ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਦੋਸਤੋ। ਅੱਜ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਆਏ ਹਾਂ ਜਲੰਧਰ ਇਲੈਕਸ਼ਨ ਦੇ ਬਾਰੇ। ਜਲੰਧਰ ਚੋਣਾਂ ਜਿਹੜੀਆਂ 10 ਤਰੀਕ ਨੂੰ ਵੋਟਾਂ ਪੈ ਗਈਆਂ, 54% ਦੇ ਕਰੀਬ ਜਿਹੜੀ VOTING ਉੱਥੇ ਹੋਈ ਆ। 13 ਤਰੀਕ ਨੂੰ ਰਿਜ਼ਲਟ ਜਿਹੜਾ ਉਹ ਆ ਜਾਣਾ ਆ ਤੇ ਕੈਂਡੀਡੇਟਸ ਦੀ ਜਿਹੜੀ ਕਿਸਮਤ ਆ ਉਹ EVM ਮਸ਼ੀਨਾਂ ਦੇ ਵਿੱਚ ਕੈਦ ਹੋ ਗਈ ਆ। ਪਰ ਕਿਹੋ ਜਿਹੇ ਪੱਖ ਹੈਗੇ ਆ, ਬਾਈਪੋਲ ਵੀ ਜਿਹੜੇ ਆ ਆਉਣੇ ਸ਼ੁਰੂ ਹੋ ਗਏ ਆ ਖਾਸ ਤੌਰ ਦੇ ਉੱਤੇ, ਕਿਉਂਕਿ ਕਰਨਾਟਕ ਦੇ ਵਿੱਚ ਵੀ ਚੋਣਾਂ ਹੋਈਆਂ ਜਿੱਥੇ ਕਿ ਕਾਂਗਰਸ ਤੇ ਭਾਜਪਾ ਦੇ ਵਿੱਚ ਬਹੁਤ ਤਕੜੀ ਜਿਹੜੀ ਟੱਕਰ ਆ ਉੱਥੇ ਹੋਈ ਆ। ਤੇ ਨਾਲ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਹੈਂਗ ਜਿਹੜੀ ਮੈਜੋਰਟੀ ਆ ਉਹ ਸਾਰਿਆਂ ਨੂੰ ਮਿਲੇ ਤੇ ਉਹਦੇ ਨਾਲ ਸ਼ਾਇਦ ਜਨਤਾ ਦਲ ਜਿਹੜਾ ਸੈਕੂਲਰ ਆ ਦੇਵੇ ਗੌੜਾ ਵਾਲਾ ਤੇ ਹੋ ਸਕਦਾ ਉਹਨੂੰ ਵੀ ਕੁਛ ਨਾ ਕੁਛ ਜਿਹੜਾ ਉਹਦੇ ਵਿੱਚੋਂ ਪ੍ਰਾਪਤ ਹੋ ਜਾਵੇ। ਉਹਦੀ ਜਿਹੜੀ ਭੂਮਿਕਾ ਆ ਉਹ ਅਹਿਮ ਹੋ ਜਾਣੀ ਆ। ਪਰ ਅੱਜ ਦਾ ਜਿਹੜਾ ਮੁੱਦਾ ਆ ਆਪਾਂ ਜਲੰਧਰ ਬਾਈਪੋਲ ਦੇ ਅਕੋਰਡਿੰਗ ਰੱਖਾਂਗੇ, ਜਿੱਥੇ ਕਿ ਮਰਹੂਮ ਸੰਤੋਖ ਚੌਧਰੀ ਜਿਹੜੇ ਕਿ ਜਿੱਤੇ ਹੋਏ ਸੀ। ਰਾਹੁਲ ਗਾਂਧੀ ਦੀ ਕੰਪੇਨ ਜਿਹੜੀ ਚੱਲ ਰਹੀ ਸੀ ਜਦੋਂ ਉਹਨਾਂ ਨੇ ਰੋਡ ਸ਼ੋਅ ਜਿਹੜੇ ਇੱਧਰ ਕਰ ਰਹੇ ਸੀ, ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗਏ ਸੀ, ਉਸ ਦੇ ਦੌਰਾਨ ਉਹਨਾਂ ਨੂੰ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਜਿਹੜੀ ਹੋ ਗਈ ਸੀ। ਉਸ ਤੋਂ ਬਾਅਦ ਇਹ ਸੀਟ ਖਾਲੀ ਸੀ, ਭਾਵੇਂ ਕਿ ਸਿਰਫ 1 ਸਾਲ ਦੇ ਕਰੀਬ ਜਿਹੜਾ ਬਚਿਆ ਹੋਇਆ ਸੀ ਸਮਾਂ। ਪਰ ਕਿਉਂਕਿ 6 ਮਹੀਨੇ ਦੇ ਵਿੱਚ ਜਿਹੜੀ ਇਲੈਕਸ਼ਨਸ ਆ ਉਹ ਕਰਾਉਣੀਆਂ ਹੁੰਦੀਆਂ ਆ, ਉਸੇ ਆਧਾਰ ਦੇ ਉੱਤੇ ਜਿਹੜੀ ਇਲੈਕਸ਼ਨ ਆ ਉਹ ਹੋਈ ਆ। ਪਰ ਲੋਕਾਂ ਦਾ ਵੀ ਏਡਾ ਕੋਈ ਤਕੜਾ ਰੁਝਾਨ ਦੇਖਣ ਨੂੰ ਜਿਹੜਾ ਨਹੀਂ ਮਿਲਿਆ, ਕਿਉਂਕਿ ਇਹ ਸ਼ੋਅ ਹੀ ਕਰਦਾ 54% ਜਿਹੜੀ VOTING ਹੋਈ ਆ। ਤੇ ਖੈਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਚਰਚਾ ਜਿਹੜੀ ਕਰਾਂਗੇ ਤੇ ਨਾਲ ਨੇ ਮੇਰੇ ਹਰਜੀਤ ਲਸਾੜਾ ਜੀ। ਹਰਜੀਤ ਲਸਾੜਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ। ਤੇ ਲਸਾੜਾ ਸਾਹਿਬ, VOTING ਦੇ ਵਿੱਚ ਕਿਉਂਕਿ ਆਪਣੇ ਹੁੰਦਾ ਆ ਵੀ ਬਹੁਤ ਜ਼ਿਆਦਾ VOTING, ਵੈਸੇ ਤਾਂ ਇਹ ਹੁੰਦਾ ਆ ਵੀ ਜਿੰਨੀ ਛੋਟੀ ਚੋਣ ਹੁੰਦੀ ਆ ਉਨੀ ਜਿਹੜੀ ਲੋਕਾਂ ਦੇ ਵਿੱਚ ਇਨਵੋਲਵਮੈਂਟ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ। ਖਾਸ ਤੌਰ ਤੇ ਜੇ ਆਪਾਂ ਸਰਪੰਚ ਦੀ ਗੱਲ ਕਰ ਲਈਏ ਉੱਥੇ ਬਹੁਤ ਜ਼ਿਆਦਾ VOTING ਹੁੰਦੀ ਆ। ਪਰ ਲੋਕ ਸਭਾ ਦੇ ਵਿੱਚ ਰੁਝਾਨ ਏਡਾ ਦੇਖਿਆ ਨਹੀਂ ਜਾਂਦਾ। ਪਰ ਬਾਈਪੋਲ ਹੋਈ ਆ ਤੇ ਏਡਾ ਰੁਝਾਨ ਜਿਹੜਾ ਆ ਬਹੁਤਾ ਚੱਲਿਆ ਨਹੀਂ ਲੋਕਾਂ ਦੇ ਵਿੱਚ, ਸ਼ਾਇਦ ਇਸ ਕਰਕੇ ਕਿ ਸਾਲ ਦੇ ਲਈ ਚਲੋ ਚੋਣਾਂ ਆ ਤੇ 54% ਜਿਹੜੀ ਕਿਹੋ ਜਿਹਾ ਲੱਗਦਾ ਬਹੁਤ ਘੱਟ ਜਿਹੜੀ ਹੋਈ ਆ। ਜੀ ਦਲਜੀਤ ਜੀ, ਤੁਸੀਂ ਸਾਲ ਦਾ ਸਮਾਂ ਬੋਲਿਆ, ਵੈਸੇ 10 ਮਹੀਨੇ ਬਚੇ ਆ। 10 ਮਹੀਨੇ ਦਾ MP ਬਣਨਾ ਹੈ, ਫਿਰ 224 ਤੁਹਾਡੀਆਂ ਬਰੂਹਾਂ ਦੇ ਉੱਪਰ ਖੜਾ ਆ। 54% ਦੀ ਤੁਸੀਂ ਗੱਲ ਕੀਤੀ ਆ। ਸੋ 54% ਰੁਝਾਨ ਕੋਈ ਐਡਾ ਨਹੀਂ ਹੈਗਾ, ਆਪਾਂ ਕਹਿੰਦੇ 50-50 ਰਹਿ ਗਿਆ ਆ। ਲੇਕਿਨ 2-3 ਚੀਜ਼ਾਂ ਇਹਦੇ ਵਿੱਚ ਦੇਖਣੇ ਵਾਲੀਆਂ ਆ ਕਿ ਲੋਕਾਂ ਨੇ ਚਾਹੇ ਰੁਝਾਨ ਘੱਟ ਲਾਇਆ, ਲੇਕਿਨ ਜਿਹੜੀਆਂ ਪਾਰਟੀਆਂ ਸੀਗੀਆਂ ਉਹਨੇ ਇਹਨਾਂ ਨੇ ਪੂਰਾ ਨਿੱਠ ਕੇ ਇਹਦੇ ਵਿੱਚ ਧਿਆਨ ਲਗਾਇਆ। ਗੱਲ ਕਿ ਵੀ ਇੱਜ਼ਤ ਦਾਅ ਤੇ ਲੱਗੀ ਹੋਈ ਸੀਗੀ। ਕੋਈ ਚਾਹੁੰਦਾ ਸੀਗਾ ਕਿ ਸਾਡੀ ਸੰਗਰੂਰ ਦੀ ਹਾਰ ਆ, ਅਸੀਂ ਇੱਥੋਂ ਦੁਬਾਰਾ ਦਾ ਹਰਾ ਨਾ ਦਈਏ। ਕਿਸੇ ਦਾ ਇਹ ਦਾਅ ਤੇ ਲੱਗਾ ਸੀਗਾ ਕਿ ਇਹ ਤਾਂ ਸਾਡੀ ਸੀਟ ਹੁੰਦੀ ਆ, ਕਿਤੇ ਅਸੀਂ ਹਾਰ ਕੇ ਤਾਂ ਨਮੋਸ਼ੀ ਬਹੁਤ ਹੋਣੀ ਆ। ਤਾਂ ਉਹਦੇ ਸੰਦਰਭ ਦੇ ਵਿੱਚ ਉਹ ਵਾਲੀ ਪਾਰਟੀ ਫਿਰ ਇਸ ਵਾਰ ਕਿਸੇ ਲੀਡਰ ਨੇ ਕੋਈ ਘਟੀਆ ਬਿਆਨ ਨਹੀਂ ਦਿੱਤਾ ਜਾਂ ਇਹ ਨਹੀਂ ਉੱਥੇ ਸ਼ੋਅ ਕੀਤਾ ਕਿ ਅਸੀਂ ਆਪਸ ਵਿੱਚ ਲੜੇ ਹੋਏ ਆ। ਚੁੱਪ ਚਪੀ ਤਾਂ ਇੱਕ ਦੂਸਰੇ ਨੂੰ ਸਮਰਥਨ ਦੇ ਕੇ ਚੋਣ ਲੜੀ। ਆਪਾਂ ਲੀਡਰ ਦੀ ਗੱਲ ਕਰ ਲਈ, ਬਿਆਨਾਂ ਦੀ ਗੱਲ ਕਰ ਲਈਏ, ਉਮੀਦਵਾਰ ਬਾਕੀ ਤਾਂ ਬੋਲਦੇ ਰਹੇ ਆ, ਜਿਹੜੇ ਵੱਡੇ ਲੀਡਰ ਆ ਉਹ ਦਿੰਦੇ ਰਹੇ ਆ ਬਿਆਨ। ਪਰ ਕੈਂਡੀਡੇਟ ਜਿੰਨੇ ਵੀ ਆ, ਚਾਹੇ ਉਹ ਕਾਂਗਰਸ ਦੇ ਸੀ, ਕਾਂਗਰਸ ਦੇ ਤੁਸੀਂ ਦੇਖੋ ਵੀ ਖਬਰਾਂ ਦੇ ਵਿੱਚ ਆਏ ਨਹੀਂ ਉਹ ਬੀਬੀ ਜੀ ਮਿਸਿਸ ਸੰਤੋਖ ਚੌਧਰੀ, ਤੇ ਉਦੋਂ ਇਲਾਵਾ ਜਿੰਨੇ ਵੀ ਚਾਹੇ ਉਹ ਅਕਾਲੀ ਦਲ ਦੇ ਨੇ ਉਹਨਾਂ ਦਾ ਜਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਨੇ, ਚਾਹੇ ਸੰਯੁਕਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੇ, ਕਿਸੇ ਦਾ ਵੀ ਬਿਆਨ ਜਿਹੜਾ ਆ ਬਿਆਨਬਾਜ਼ੀ ਆਈ ਨਹੀਂ। ਇਹ ਤੋਂ ਕੀ ਲੱਗਦੇ ਹੋ ਵੀ ਚੁੱਪ-ਚਾਪ ਜਿਹੇ ਇਹ ਚੋਣਾਂ ਦੇ ਵਿੱਚ ਮੁੱਦੇ ਜਿਹੜੇ ਰਹੇ ਆ? ਜੀ ਦਲਜੀਤ, ਬਹੁਤ ਅਹਿਮ ਤੁਸੀਂ ਵਿੱਚੋਂ ਇੱਕ ਹਿੱਸਾ ਕੱਢ ਲਿਆ ਆ ਵੀ ਸਾਰਾ ਚੁੱਪ-ਚਾਪ ਆ, ਲੇਕਿਨ ਉਸ ਚੁੱਪ-ਚਾਪ ਦੇ ਵਿੱਚ ਪੂਰਾ ਤਾਮ-ਝਾਮ ਲੱਗਿਆ ਹੋਇਆ ਸੀਗਾ। ਇਸ ਚੁੱਪ-ਚਾਪ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਦੱਸਦਾ ਕਿ ਸਾਡੇ ਕੋਲ ਕੁੱਲ 19 ਉਮੀਦਵਾਰ ਸੀ, ਜਿਹਦੇ ਵਿੱਚ ਸਾਡੇ ਕੋਲ 15 ਮੇਲ ਤੇ 4 ਔਰਤਾਂ ਸੀਗੀਆਂ। ਤਕਰੀਬਨ 16,21,800 ਵੋਟਰ, ਜਿਹਦੇ ਵਿੱਚ ਸ਼ਹਿਰੀ ਆਬਾਦੀ ਜਿਹੜੀ ਵੋਟ ਸੀ 52.93 ਤੇ ਸਾਡੇ ਕੋਲ ਪਿੰਡੂ ਸੀਗੀ 47.07। ਤੇ ਜੇ ਦਲਿਤ ਭਾਈਚਾਰੇ ਦੀ ਆਪਾਂ ਗੱਲ ਕਰੀਏ ਤਾਂ 32% ਹਿੱਸਾ ਫਿਰ ਵੀ ਉੱਥੇ ਕਾਊਂਟ ਕਰਦਾ ਆ, ਜਲੰਧਰ ਦਾ ਜਿਹੜਾ ਪੂਰਾ ਏਰੀਆ। ਤੇ ਉਮੀਦਵਾਰ ਸਾਡੇ ਕੋਲ 19 ਜਿਨ੍ਹਾਂ ਨੇ ਆਪਣੀ ਕਿਸਮਤ ਅਜਮਾਉਣੀ ਆ। ਸੋ ਫਿਲਹਾਲ ਤਾਂ ਚਲੋ ਹੁਣ ਬਟਨਾਂ ਦੇ ਵਿੱਚ ਕੈਦ ਹੋ ਗਏ ਆ। BJP ਦੇ ਸੀਗੇ ਸਾਡੇ ਕੋਲ ਇੰਦਰ ਇਕਬਾਲ ਅਟਵਾਲ ਹੋਣੀ, ਅਕਾਲੀ ਦਲ ਤੇ BSP ਦਾ ਜਿਹੜਾ ਸਾਂਝਾ ਮੋਰਚਾ ਸੀਗਾ ਡਾਕਟਰ ਸੁਖੀ, ਮੈਨੂੰ ਲੱਗਦਾ ਉਹ ਆਪਣੇ ਕਲੀਨਿਕਾਂ ਨੂੰ ਛੱਡ ਕੇ ਹੁਣ ਵੋਟਾਂ ਵਾਲੇ ਹੋ ਗਏ ਆ, ਪਤਾ ਨਹੀਂ ਹੁਣ ਕਿਸ ਤਰ੍ਹਾਂ ਦਾ ਭਵਿੱਖ ਰਹੇਗਾ। ਤੇ ਸਾਡੇ ਕੋਲ ਆਮ ਆਦਮੀ ਪਾਰਟੀ ਦੇ ਸੀਗੇ ਸੁਸ਼ੀਲ ਕੁਮਾਰ ਰਿੰਕੂ ਤੇ ਸਿਮਰਜੀਤ ਸਿੰਘ ਮਾਨ ਹੋਣਾ ਦਾ ਉਮੀਦਵਾਰ ਵੀ ਵੈਸੇ ਇਸ ਚੋਣਾਂ ਦੇ ਵਿੱਚ ਹੈਗਾ ਆ। ਮੈਨੂੰ ਨਹੀਂ ਲੱਗਦਾ ਉਹਦੀ ਬੈਕਫੁੱਟ ਤੇ ਸਪੋਰਟ ਦੇ ਉੱਪਰ ਮਾਨ ਸਾਹਿਬ ਆਪ ਆਏ ਆ ਕਦੀ ਖੁੱਲ ਕੇ, ਚਾਹੇ ਉਹ ਸੰਗਰੂਰ ਦੇ ਵਿੱਚ ਜਿੱਥੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਫਤਵਾ ਦੇ ਦਿੱਤਾ। ਉਹ ਅਸਲ ਦੇ ਵਿੱਚ ਕੀ ਆ ਕਿ ਉੱਥੇ ਪਾਰਟੀ ਨਹੀਂ ਕੋਈ ਹਰੀ ਸੀ ਦਲਜੀਤ ਜੀ, ਉੱਥੇ ਲੋਕਾਂ ਨੇ ਇੱਕ ਸੋਚ ਨੂੰ ਵੋਟ ਪਾਤੀ। ਉਹ ਸੀਗੀ ਦੀਪ ਸਿੱਧੂ ਦੀ ਮੌਤ ਐਕਸੀਡੈਂਟ ਜਿਹੜੀ ਹੋਈ ਆ, ਤੇ ਸਾਡੇ ਕੋਲ ਦੂਜੀ ਸੀਗੀ ਮੂਸੇ ਵਾਲੇ ਦੀ ਮੌਤ, ਜਿਹਦਾ ਕਹਿ ਲਓ ਕਿ ਨੰਗੀ ਅੱਖੀ ਕਤਲ ਕਰ ਦਿੱਤਾ ਗਿਆ। ਉਸ ਸੋਚ ਦਾ ਸਮਰਥਨ ਕਰ ਦਿੱਤਾ ਸੀਗਾ ਸਿਮਰਜੀਤ ਸਿੰਘ ਮਾਨ ਨੇ। ਤੇ
ਇਸੇ ਕਰਕੇ ਮੈਨੂੰ ਲੱਗਦਾ ਕਿ ਜਿੰਨੀਆਂ ਉੱਥੇ ਪਾਰਟੀਆਂ ਹਾਰ ਕੇ ਗਈਆਂ, ਅਕਾਲੀ ਦਲ ਤਾਂ ਚਲੋ ਫਾਡੀ ਤੇ ਆ ਗਿਆ, ਉਹਨਾਂ ਨੇ ਇਸ ਗੱਲ ਦਾ ਸੋਗ ਹੀ ਨਹੀਂ ਮਨਾਇਆ। ਉਹਨਾਂ ਨੇ ਇੱਕੋ ਉਹਦਾ ਕਹਿ ਲਓ ਕਿ ਉੱਤਰ ਰੱਖ ਦਿੱਤਾ ਕਿ ਨਹੀਂ, ਇੱਥੇ ਸੋਚੇ ਹੋਰ ਕੰਮ ਕਰਕੇ ਸਾਡੀ ਹਾਰ ਹੀ ਹੈ ਨਹੀਂਗੀ। ਇਸੇ ਕਰਕੇ ਲੋਕ ਚਾਹੇ ਇੱਥੇ ਥੋੜੇ ਜਿਹਾ ਸ਼ਾਂਤੀ ਰਹਿ ਗਿਆ, ਚੁੱਪ ਰਹਿ ਗਿਆ, ਘੱਟ ਵੋਟਿੰਗ ਕਰਨ ਆਏ, ਲੇਕਿਨ ਪਾਰਟੀਆਂ ਦੀ ਆਪਣੀ ਨਾ ਕਹਿ ਲਓ ਕਿ ਉੱਥੇ ਕੜਿੱਕੀ ਫਸੀ ਹੋਈ ਹੈ ਕਿ ਅਸੀਂ ਉਹ ਜਿਹੜਾ ਲਾਂਭਾ ਆ, ਜਿੱਥੇ ਸਾਨੂੰ ਕੋਈ ਪਤਾ ਹੀ ਨਹੀਂ ਲੱਗਾ ਕਿ ਸਾਨੂੰ ਨਤਾਰ ਕਿਉਂ ਦਿੱਤਾ ਗਿਆ, ਇੱਥੇ ਅਸੀਂ ਜਿੱਤਣਾ ਹੀ ਜਿੱਤਣਾ ਆ। ਤੇ ਇਹਦੇ ਵਿੱਚ ਸਾਡੇ ਕੋਲ ਕਾਂਗਰਸ ਆਪਣਾ ਪੁਰਾਣਾ ਵਕਾਰ ਬਚਾਉਣਾ ਚਾਹੁੰਦੀ ਹੈ ਕਿ ਇਹ ਤਾਂ ਸਾਡੀ ਸੀਟ ਸੀਗੀ, ਸਾਡੇ ਇੱਥੇ ਵੋਟਾਂ ਹੋਣੀਆਂ। ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਸੰਗਰੂਰ ਵਾਲਾ ਉਹ ਜਿਹੜਾ ਕਲੇਸ਼ ਆ ਉਹ ਦੁਬਾਰਾ ਗਲ ਨਾ ਪਵੇ, ਇੱਥੋਂ ਸਾਨੂੰ ਪੁਸ਼ ਮਿਲੇ ਜੀ। ਤੇ ਬੀਜੇਪੀ ਨੂੰ ਇੱਥੇ ਇੱਕ ਹਲਕੀ ਸ਼ਾਬਾਸ਼ ਦੇਣੀ ਬਣਦੀ ਹੈ ਕਿ ਉਹਨਾਂ ਨੇ ਪਿੰਡ ਜਾ ਕੇ ਨਾ ਬੂਥ ਲਾਉਣ ਤੱਕ ਦੀ ਗੱਲ ਕੀਤੀ ਆ। ਇਹਦਾ ਮਤਲਬ ਸਾਨੂੰ ਇਹ ਦੇਖਣਾ ਪਊਗਾ ਕਿ ਜਿਹੜੀ ਇਹ ਜਿਮਨੀ ਚੋਣ ਹੋ ਕੇ ਹਟੀ ਆ ਮੌਜੂਦਾ, ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਮੌਜੂਦਾ ਹਕੂਮਤ ਨੇ ਕਿਆ ਖੱਟਿਆ, ਦੂਸਰਾ ਵਿਰੋਧੀ ਧਿਰ ਇਹਦੇ ਵਿੱਚ ਕਿੰਨੀ ਕੁ ਬਾਜੀ ਮਾਰ ਕੇ ਗਏ ਆ, ਤੇ ਤੀਸਰਾ ਇੱਕ ਜਿਹੜਾ ਫੈਕਟਰ ਆ ਕਿ ਜਿਹੜਾ ਬੀਜੇਪੀ, ਅਕਾਲੀ ਦਲ ਤੇ ਬੀਐਸਪੀ ਦਾ ਆ। ਆਪਾਂ ਇਹਦੀ ਥੋੜੀ ਗਾਹਾਂ ਜਾ ਕੇ ਚਰਚਾ ਕਰਾਂਗੇ। ਜਿਹੜਾ ਵੋਟ ਬੈਂਕ ਦੀ ਕਹਿੰਦੇ ਨਾ ਰੇਸ਼ੋ ਟੁੱਟਦੀ ਆ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਮਾਰ ਬੀਜੇਪੀ, ਅਕਾਲੀ ਦਲ ਤੇ ਬੀਐਸਪੀ, ਇਹ ਤਿੰਨਾਂ ਦੇ ਜਿਹੜਾ ਵੋਟ ਬੈਂਕ ਹੈ ਨਾ, ਉੱਥੇ ਘਸਮਾਨ ਜ਼ਿਆਦਾ ਬਚਣਾ ਆ। ਤੇ ਜੇ ਇਹ ਘਸਮਾਨ ਪੇਂਡੂ ਵੋਟ ਦਾ, ਸ਼ਹਿਰੀ ਵੋਟ ਦਾ ਤੇ ਦਲਿਤ ਵੋਟ ਦਾ, ਇਹ ਜੇ ਘਸਮਾਨ ਪੈ ਗਿਆ ਤਾਂ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਬੜੇ ਆਰਾਮ ਨਾਲ ਨਿੱਤਰ ਕੇ ਬਾਹਰ ਆਣਗੇ, ਚਾਹੇ ਥੋੜੀਆਂ ਵੋਟਾਂ ਨਾਲ ਨਿੱਤਰ ਕੇ। ਪਰ ਇਹ ਤਾਂ ਇੱਕ ਜ਼ਰੂਰ ਸਾਬਤ ਹੋਇਆ ਵੀ ਅਕਾਲੀ ਦਲ ਦੇ ਲਈ ਇਹ ਇੱਕ ਕਹਿ ਲਓ ਵੀ ਇੱਕ ਖੁਸ਼ੀ ਦਾ ਪਲ ਹੀ ਕਹਿ ਲਓ ਕਿ ਉਸ ਤਰੀਕੇ ਦਾ ਵਿਰੋਧ ਨਹੀਂ ਹੋਇਆ ਜਿੰਨਾ ਕਿ 2017 ਦੀਆਂ ਚੋਣਾਂ ਤੋਂ ਲਗਾਤਾਰ ਜਿਹੜਾ ਚੱਲਦਾ ਆ ਰਿਹਾ ਕਿ ਲੋਕੀ ਬਹੁਤ ਜ਼ਿਆਦਾ ਭੰਡਦੇ ਆ। ਪਰ ਇਸ ਵਾਰ ਜਿਹੜਾ ਉਮੀਦਵਾਰ ਵੀ ਸ਼ਾਇਦ ਸੁਖਵਿੰਦਰ ਸੁੱਖੀ, ਭਾਵੇਂ ਕਿ ਚਰਚਾ ਜਿਹੜੀ ਆ ਕਈ ਹੋਰ ਨਾਮਾਂ ਦੇ ਉੱਤੇ ਵੀ ਚੱਲਦੀ ਰਹੀ ਆ, ਈਵਨ ਕਿ ਬੀਐਸਪੀ ਨੂੰ ਵੀ ਇਹ ਸੀਟ ਦੇਣ ਲਈ ਛੱਡਣ ਲਈ ਉਹ ਤਿਆਰ ਪਹਿਲਾਂ ਚੱਲ ਰਹੀ ਸੀ ਗੱਲ, ਭਾਵੇਂ ਕਿ ਸੁਖਵਿੰਦਰ ਸੁੱਖੀ ਬੇਸਿਕਲੀ ਇਹ ਵੀ ਬੀਐਸਪੀ ਦੇ ਹੀ ਰਹੇ ਆ, ਪਹਿਲਾਂ ਚੋਣਾਂ ਕਾਫੀ ਲੜੀਆਂ ਇਹਨਾਂ ਨੇ, ਲੋਕ ਸਭਾ ਦੀਆਂ ਵੀ ਤੇ ਵਿਧਾਨ ਸਭਾ ਦੀਆਂ ਵੀ ਬੀਐਸਪੀ ਦੇ ਵੱਲੋਂ, ਪਰ ਉਹਨਾਂ ਨੂੰ ਜਿਹੜਾ ਉਤਾਰਿਆ ਗਿਆ। ਪਰ ਅਕਾਲੀ ਦਲ ਲਈ ਤਾਂ ਖੁਸ਼ੀ ਦੀ ਗੱਲ ਇਹ ਹੈਗੀ ਆ ਕਿ ਖਾਸ ਤੌਰ ਦੇ ਉੱਤੇ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਵੀ ਬੀਐਸਪੀ ਇੱਕ ਬਹੁਤ ਵੱਡਾ, ਜਾਂ ਕਹਿ ਲਓ ਕਿ ਪੰਜਾਬ ਦਾ ਜੇ ਆਪਾਂ ਕੱਢਣਾ ਹੋਵੇ ਕਿ ਬੀਐਸਪੀ ਦਾ ਵੱਡਾ ਵੋਟ ਬੈਂਕ ਇਸ ਲੋਕ ਸਭਾ ਹਲਕੇ ਦੇ ਵਿੱਚ ਆ। ਕਿੱਦਾਂ ਲੱਗਦਾ ਹੈ ਕਿ ਤੁਹਾਨੂੰ ਬਈ ਟੱਕਰ ਤਾਂ ਫੇਰ ਵੀ ਮਜ਼ਬੂਤ ਹੈਗੀ ਆ ਅਕਾਲੀ ਦਲ ਦੀ? ਜੀ ਦਲਜੀਤ ਜੀ, ਅਕਾਲੀ ਦਲ ਦੇ ਉੱਪਰ ਜਾਣ ਤੋਂ ਪਹਿਲਾਂ ਨਾ ਆਪਾਂ ਸ਼ੁਰੂਆਤ ਕਰਾਂਗੇ ਮੌਜੂਦਾ ਹਕੂਮਤ ਦੇ ਉੱਪਰ, ਫਿਰ ਆਪਾਂ ਕਾਂਗਰਸ ਨੂੰ ਵੀ ਲੈ ਕੇ ਚੱਲਦੇ ਹਾਂ, ਕਿਉਂਕਿ ਜਦੋਂ ਅਕਾਲੀ ਦਲ ਨੂੰ ਆਪਾਂ ਨੂੰ ਦੱਸਣਾ ਪਏਗਾ ਨਾ, ਉਹਦੇ ਨਾਲ ਫਿਰ ਬੀਐਸਪੀ ਦਾ ਰੋਲ ਵੀ ਅਦਾ ਕਰਨਾ ਪਏਗਾ। 32% ਕਹਿੰਦੇ ਉਹਨਾਂ ਦਾ ਦਲਿਤ ਦਾ ਭਾਈਚਾਰਾ ਹੈਗਾ ਆ, ਇੱਕ ਪੱਕੀ ਵੋਟ ਬਣ ਕੇ ਚੱਲਦੇ ਆ। ਤੇ ਇੱਕ ਫੈਕਟਰ ਸਾਨੂੰ ਇਹ ਵੀ ਦੇਖਣਾ ਪਏਗਾ ਕਿ ਹੁਣ ਉਹ ਜਿਹੜਾ ਨਾਮ ਹੈ ਨਾ ਬਲਕੌਰ ਸਿੰਘ, ਹੁਣ ਮੂਹਰੇ ਬਾਪੂ ਲੱਗ ਗਿਆ ਹੈ ਕਿ ਬਾਪੂ ਬਲਕੌਰ ਸਿੰਘ ਦਾ ਜਿਹੜੀਆਂ ਉੱਥੇ ਰੈਲੀਆਂ ਕਰ ਗਿਆ ਬਈ ਵੋਟ ਜਿਹਨੂੰ ਮਰਜ਼ੀ ਪਾ ਦਿਓ, ਪਰ ਮੌਜੂਦਾ ਜਿਹੜੀ ਸੂਬਾ ਸਰਕਾਰ ਹੈ ਉਹਨੂੰ ਵੋਟ ਨਾ ਪਾ ਦਿਓ। ਇਹ ਵੀ ਇੱਕ ਰਾਜਨੀਤਿਕ ਖੇਡ ਦੇਖਣੀ ਪੈਣੀ ਆ ਕਿ ਕਿਤੇ ਇਸ ਸੋਚ ਦੇ ਮਗਰ ਲਾ ਕੇ ਉਹ ਸੰਗਰੂਰ ਵਾਲਾ ਕਿਤੇ ਸੀਨਾ ਦੌਰਾ ਦਾ ਹਰਾ ਹੋ ਜਾਵੇ। ਸੋ ਪਹਿਲੀ ਗੱਲ ਤਾਂ ਦਲਜੀਤ ਦੇ ਵਿੱਚ ਇਹ ਸਮਝਣੇ ਵਾਲੀ ਗੱਲ ਆ ਕਿ ਜਦੋਂ ਕੋਈ ਚੋਣ ਹੁੰਦੀ ਆ, ਵੈਸੇ ਜਿਹੜੀਆਂ ਇਹ ਜਿਮਨੀ ਚੋਣਾਂ ਹੁੰਦੀਆਂ ਆ ਉਹ ਵੀ ਇੰਨੇ ਘੱਟ ਸਮੇਂ ਲਈ, ਜਿਹੜਾ 10 ਮਹੀਨੇ ਲਈ ਐਮਪੀ ਬਣਨਾ ਆ, ਵੈਸੇ ਸਰਕਾਰਾਂ ਇੰਨਾ ਜ਼ੋਰ ਲਾਉਂਦੀਆਂ ਨਹੀਂ ਹੁੰਦੀਆਂ, ਪਰ ਇੱਥੇ ਇੱਜ਼ਤ ਦਾ ਸਵਾਲ ਬਣ ਗਿਆ। ਇੱਜ਼ਤ ਨਾਲੋਂ ਵੀ ਜ਼ਿਆਦਾ ਜ਼ਰੂਰੀ ਇਹ ਹੁੰਦਾ ਹੈ ਵੀ ਜੇ ਤਾਂ ਮੁਕਾਬਲਾ ਦੋ ਪਾਸੜ ਮੁਕਾਬਲਾ ਹੋਵੇ, ਜਾਂ ਆ ਜਾਂ ਆਓ ਆ, ਫਿਰ ਤਾਂ ਸੀਨ ਪੱਤੇ ਕਲੀਅਰ ਹੁੰਦੇ ਆ। ਕਈ ਵਾਰ ਮੁਕਾਬਲਾ ਹੁੰਦਾ ਤਿਕੋਣਾ, ਤਿਕੋਣੇ ਦੇ ਵਿੱਚ ਸੀਨ ਕਲੀਅਰ ਹੋ ਜਾਂਦਾ, ਲੇਕਿਨ ਤਿਲਕਣਬਾਜ਼ੀ ਬੜੀ ਨਾ ਦਿਲਚਸਪ ਜਿਹੀ ਲੱਗਦੀ ਆ, ਨਜ਼ਾਰਾ ਆਉਂਦਾ ਆ, ਵੋਟਰਾਂ ਨੂੰ ਬਹੁਤ ਨਜ਼ਾਰਾ ਆਉਂਦਾ ਕਿ ਦੇਖੋ ਹੁਣ ਕਿੱਦਾਂ ਤੁਰੇ ਫਿਰਦੇ ਆ, ਘੁੰਮਦੇ ਫਿਰਦੇ ਆ। ਇੱਥੇ ਪੰਗਾ ਕੁਛ ਹੋਰੇ ਪੈ ਗਿਆ ਦਲਜੀਤ ਜੀ, ਚੁਕਾਉਣਾ ਮੁਕਾਬਲਾ ਬਣ ਗਿਆ। 4 ਕੈਂਡੀਡੇਟ ਤੁਹਾਡੇ ਨਿੱਤਰ ਕੇ ਸਾਹਮਣੇ ਆਏ ਹੋਏ ਆ, ਔਰ 4 ਕੈਂਡੀਡੇਟ ਇਸ ਕਰਕੇ ਫਸੇ ਹੋਏ ਆ ਕਿ ਸਿੱਧਾ ਹੀ ਸਿੱਧਾ ਇਹ ਆ ਕਿ ਜਿਹਦਾ ਵੋਟ ਬੈਂਕ ਕਿਸੇ ਨੇ ਕੱਟ ਕੇ ਖਾ ਲਿਆ ਉਹ ਗਿਆ, ਤੇ ਜਿਹੜਾ ਵੋਟ ਬੈਂਕ ਨਾਲ ਲੈ ਕੇ ਗਿਆ ਬਣਦਾ ਉਹਦਾ ਵੀ ਕੁਝ ਨਹੀਂ ਦਿਸਦਾ ਹੈਗਾ, ਕਿਉਂਕਿ ਉਹਦਾ ਆਪਣਾ ਵੋਟ ਬੈਂਕ ਵੀ ਹਜੇ ਘੱਟੇ ਹੀ ਆ। ਸੋ ਹੁਣ ਆਪਾਂ ਆਮ ਆਦਮੀ ਪਾਰਟੀ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ। ਪਹਿਲੀ ਗੱਲ ਤਾਂ ਕਲੀਅਰ ਕੱਟ ਦਲਜੀਤ ਜੀ, ਕਿਉਂਕਿ ਸਾਰਿਆਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਹੋਏਗਾ ਕਿ ਇਹ ਕੀ ਬੋਲਣਗੇ ਵੀ ਕਿਹੜੀ ਪਾਰਟੀ ਜਿੱਤੂ। ਮੈਂ ਪਹਿਲਾਂ ਹੀ ਕਲੀਅਰ ਕਰ ਦਵਾਂ ਕਿ ਜਦ ਚੁਕਾਉਣਾ ਮੁਕਾਬਲਾ ਹੁੰਦਾ ਨਾ, ਕਲੀਅਰ ਕੱਟ ਕੁਝ ਨਹੀਂ ਦਿਸਦਾ ਹੈਗਾ। ਇਹ ਤਾਂ ਹੁਣ ਜੋ ਲੋਕਾਂ ਨੇ 54% ਦੀ ਲੋਕਾਂ ਨੇ ਕੈਦ ਕਰ ਦਿੱਤਾ ਨਾ, ਪਤਾ ਨਹੀਂ ਉਹਦੇ ਵਿੱਚ ਕੀ ਕੈਦ ਕਰਤਾ, ਇਹ ਵਸੋਂ ਬਾਹਰ ਦੀ ਗੱਲ ਆ। ਪਰ ਇਹ ਜ਼ਰੂਰ ਹੁੰਦਾ ਲੋਕਾਂ ਦੇ ਮਨਾਂ ਦੇ ਵਿੱਚ ਕਿ ਜਿਹੜੀ ਆਪਾਂ ਸਮੀਕਰਨਾਂ ਦਲਜੀਤ ਦੇ ਸਕਦੇ ਹਾਂ, ਉਹੀ ਮੈਂ ਸਮੀਕਰਨਾਂ ਦੇ ਵਿੱਚੋਂ ਘੁਮਾਉਣ ਦੀ ਕੋਸ਼ਿਸ਼ ਕਰਦਾ। ਤੇ ਬਾਈ ਪੋਲ ਜਦੋਂ ਹੁੰਦੀ ਆ ਉਹ 'ਚ ਕਿਹਾ ਜਾਂਦਾ ਵੀ ਸੱਤਾਧਾਰ ਜਿੱਤਣ ਦੇ ਜ਼ਿਆਦਾ ਚਾਂਸਸ ਹੁੰਦੇ ਆ, ਪਰ ਇਸ ਵਾਰ ਜਿਹੜਾ ਆ ਉਹ ਇਹ 'ਚ ਵੀ ਤਿਲਕਣ ਦਲਜੀਤ ਜੀ ਆਪਾਂ ਸੱਤਾਧਾਰ ਤੋਂ ਸ਼ੁਰੂ ਕਰ ਲੈਂਦੇ ਹਾਂ। ਫਿਰ ਸੱਤਾਧਾਰ ਜਿਹੜੀ ਮੌਜੂਦਾ ਸਰਕਾਰ ਆ ਉਹਨੇ ਆਪਣਾ ਪੂਰਾ ਤਾਮਝਾਮ ਇੱਥੇ ਲਗਾਇਆ। ਉਹਨਾਂ ਦਾ ਤਾਮਝਾਮ ਲਗਾਉਣ ਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਖ ਸਕਦੇ ਹੋ। ਕੇਜਰੀਵਾਲ ਦੇ ਅੰਦਰ ਆਏ ਨੇ, ਉਹਨਾਂ ਨੇ
ਚੁੱਪ ਚਪੀਤੇ ਕਹਿ ਸਕਦਾ ਮੈਂ, ਪਿੰਡਾਂ ਦੇ ਸਰਪੰਚਾਂ ਨੂੰ ਕਾਲਾਂ ਗਈਆਂ, ਪਿੰਡਾਂ ਦੇ ਸਰਪੰਚ ਉੱਥੇ ਆਏ ਨੇ, ਚਾਹੇ ਉਹ ਕਿਸੇ ਹੋਰ ਸਰਕਾਰ ਦੇ ਹਮਾਇਤੀ ਸੀਗੇ ਜਾਂ ਹੋਰ ਕਿਸੇ ਪਾਰਟੀ ਸੀਗੇ, ਉਹਨਾਂ ਨੂੰ ਇੱਕ ਗੱਲ ਸਪਸ਼ਟ ਮੀਡੀਆ ਦੇ ਵਿੱਚ ਸਾਹਮਣੇ ਨਿਕਲ ਕੇ ਆਈ ਹੈ, ਕਹਿੰਦੇ ਵੀ ਦੇਖੋ ਸਾਲ ਹੋਇਆ ਆ, 4 ਸਾਲ ਪਏ ਆ, 4 ਸਾਲ ਤੁਹਾਡਾ ਸਾਡੇ ਨਾਲ ਬਾਹ ਪੈਣਾ, ਹੁਣ ਤੁਸੀਂ ਦੇਖ ਲਓ ਕਿੱਦਾਂ ਕਰਨੀ ਹੈ। ਅਸੀਂ ਤਾਂ ਤੁਹਾਡਾ ਚੰਗਾ ਹੀ ਸੋਚਾਂਗੇ, ਬਾਕੀ ਤੁਸੀਂ ਦੇਖ ਲਓ। ਹੁਣ ਇਹ ਕਿ ਸਲਾਹ ਆ, ਇਹ ਤਾਂ ਫਿਰ ਉਹੀ ਪੁਰਾਣੇ ਪੈਂਤੜੇ ਜਿਹੜੇ ਆਮ ਆਦਮੀ ਪਾਰਟੀ ਜਿਹੜੀ ਅਪਣਾ ਰਹੀ ਬਸ ਉਹ ਕਹਿ ਲਓ ਕਿ ਗੁੜ ਦਿੱਤਾ ਆ ਥੋੜਾ ਜਿਹਾ, ਉਹ ਕਹਿੰਦੇ ਹੁੰਦੇ ਨਾ ਵੀ ਅੱਕ ਦਾ ਰਸ ਲਾ ਕੇ, ਤੇ ਤੁਸੀਂ ਦੇਖ ਲਓ ਵੀ ਇਹ ਗੁੜ ਆ ਕਿ ਹੁਣ ਅੱਕ ਦਾ ਰਸ ਆ। ਇਹਦਾ ਵਿਰੋਧ ਵੀ ਦੱਬੀ ਸੁਰ ਦੇ ਵਿੱਚ ਹੋਇਆ ਕਿ ਤੁਸੀਂ ਸਲਾਹ ਦੇ ਰਹੇ ਹੋ, ਤੁਸੀਂ ਮਸ਼ਵਰਾ ਦੇ ਰਹੇ ਹੋ ਕਿ ਧਮਕੀ ਦੇ ਰਹੇ ਹੋ ਕਿ 4 ਸਾਲ ਅਜੇ ਪਏ ਆ, ਸਾਡੇ ਨਾਲ ਉੱਠਣਾ ਬੈਠਣਾ ਆ, ਵੀ ਦੇਖ ਲਓ ਕਿੱਦਾਂ ਕਰਨੀ ਆ। ਸੋ ਇੱਕ ਤਾਂ ਇਹ ਸਾਰਿਆਂ ਦੇ ਕੰਨੀ ਪਾਇਆ ਗਿਆ। ਦੂਜਾ ਦਲਜੀਤ ਜੀ, ਇਹ ਚੈਲੰਜ ਆ ਆਮ ਆਦਮੀ ਪਾਰਟੀ ਦੇ ਲਈ, ਮੌਜੂਦਾ ਸੂਬਾ ਸਰਕਾਰ ਦੇ ਲਈ, ਕਿ ਜਿਹੜਾ ਸੰਗਰੂਰ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਧਕੇਲ ਕੇ ਲੋਕਾਂ ਨੇ ਇੱਕ ਸੋਚ ਦੇ ਮਗਰ ਵੋਟ ਪਾ ਕੇ ਇੱਕ ਕੈਂਡੀਡੇਟ ਨੂੰ ਜਿਤਾਤਾ, ਜਿਹੜਾ ਉੱਥੇ ਖੁਦ ਮੇਰੇ ਖਿਆਲ ਦਲਜੀਤ ਜੀ ਆਪ ਕਦੇ ਗਿਆ ਹੀ ਨਹੀਂ ਹੋਣਾ। ਇੱਕ ਕਹਿ ਲਓਗੇ ਕੰਪੇਨਿੰਗ ਕਰਨ ਜਾਣਾ ਹੁੰਦਾ ਆ, ਉਹ ਦੂਰ ਬੈਠੇ ਆਪਣੀ ਘੋੜੇ ਦੜਾ ਗਿਆ। ਉਸ ਨੂੰ ਕਵਰ ਅਪ ਕਰਨ ਦੇ ਲਈ, ਉਸ ਹਾਰ ਨੂੰ, ਵੈਸੇ ਤਾਂ ਇਹਨਾਂ ਨੇ ਹਾਰ ਉਹ ਮੰਨਿਆ ਹੀ ਨਹੀਂ, ਉਹ ਤਾਂ ਕਹਿ ਰਹੇ ਵੀ ਉਹ ਸੋਚ ਇਹੋ ਜਿਹੀ ਚੱਲ ਗਈ ਆ, ਲੇਕਿਨ ਦਿਮਾਗ ਦੇ ਵਿੱਚ ਹੈਗਾ ਕਿ ਜੇ ਅਸੀਂ ਇੱਥੇ ਹਾਰ ਜਾਂਦੇ ਆ ਫਿਰ ਸਾਡੀ ਨਮੋਸ਼ੀ ਹੈਗੀ ਆ। ਸੋ ਇਹਦੇ ਵਿੱਚ ਹੁਣ ਜੇ ਆਮ ਆਦਮੀ ਪਾਰਟੀ ਦੀ ਹੁਣ ਗੱਲ ਕਰੀਏ ਤਾਂ ਖੋਰਾ ਦਲਜੀਤ ਜੀ ਆਮ ਆਦਮੀ ਪਾਰਟੀ ਨੂੰ ਸਿਰਫ ਇਸ ਗੱਲੋਂ ਲੱਗ ਸਕਦਾ ਆ, ਜੇ ਜਿਹੜੀ ਕਹਿੰਦੇ ਹੁੰਦੇ ਨਾ ਵੀ ਅਕਾਲੀ ਦਲ ਦੇ ਨਾਲ ਬੀਐਸਪੀ ਤੇ ਉਧਰ ਬੀਜੇਪੀ ਆ, ਕਿ ਵੋਟ ਬੈਂਕ ਜੇ ਕੱਟ ਵੱਢ ਹੋ ਗਈ, ਉਹ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਜਾਏਗਾ। ਦੂਸਰਾ, ਮੌਜੂਦਾ ਜਿਹੜੀ ਸਰਕਾਰ ਹੁੰਦੀ ਆ, ਉਹ ਕੋਲ ਆਪਣੀ ਮਸ਼ੀਨਰੀ ਹੁੰਦੀ ਆ, ਉਹਦੇ ਕੋਲ ਆਪਣੀ ਪਾਵਰ ਹੁੰਦੀ ਆ। ਖਬਰਾਂ 'ਚ ਵੀ ਕੁਝ ਸੁਣਨ ਨੂੰ ਮਿਲਿਆ, ਪਰ ਸਪਸ਼ਟ ਤੌਰ ਤੇ ਜੀ ਇਹਨਾਂ ਕੋਲ ਸਾਹਮਣੇ ਨਿਕਲ ਕੇ ਵੈਸੇ ਆਇਆ ਨਹੀਂ ਹੈਗਾ ਵੱਡੀਆਂ ਅਖਬਾਰਾਂ 'ਚ ਕਿ ਧੱਕਾ ਹੋਇਆ ਹੋਵੇ, ਲੇਕਿਨ ਉਦਾਂ ਹਲਕੇ ਪੱਧਰ ਤੇ ਕਾਂਗਰਸ ਨੇ ਵੀ ਫਲੋਰ ਲੈਵਲ ਤੋਂ ਕਿਹਾ, ਤੇ ਉਹਦੇ ਹਿਸਾਬ ਨਾਲ ਆਪਾਂ ਦੇਖ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਫਿਰ ਪਲੜਾ ਭਾਰੀ ਹੋ ਹੀ ਸਕਦਾ। ਜੇ ਦੋ ਚੀਜ਼ਾਂ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਦਾ ਜਿਹੜਾ ਇੱਕ ਹਮਦਰਦੀ ਵੋਟ ਕਹਿੰਦੇ ਹੁੰਦੇ ਆ ਵੀ ਜਦੋਂ ਕਿਸੇ ਦੀ ਡੈਥ ਹੁੰਦੀ ਆ ਉਹਦੇ ਪਰਿਵਾਰ ਨੂੰ ਇਸੇ ਕਰਕੇ ਸੀਟ ਜਿਹੜੀ ਆ ਦਿੱਤੀ ਜਾਂਦੀ, ਉਹਨੇ ਧਰਮ ਪਤਨੀ ਨੂੰ ਦੇ ਦਿੱਤੀ ਸੰਤੋਸ਼ ਚੌਧਰੀ ਦੇ, ਤੇ ਉਹ ਜਿਹੜਾ ਆ ਉਹਦਾ ਸੀਨ ਕਿੱਦਾਂ ਚੱਲਦਾ ਕਿ ਉਹ ਹਮਦਰਦੀ ਵੋਟ ਜਾਂ ਇਹ ਸੁਰੱਖਿਅਤ ਮੰਨੀ ਜਾਂਦੀ ਆ ਕਾਂਗਰਸ ਦੀ। ਬਹੁਤ ਜ਼ਿਆਦਾ ਵਾਰੀ ਜਿਹੜੀ ਇੱਥੋਂ ਕਾਂਗਰਸ ਜਿਹੜੀ ਆ ਉਹੀ ਇੱਥੋਂ ਸੀਟ ਲੈ ਕੇ ਜਾਂਦੀ ਰਹੀ ਆ, ਪੱਕੀ ਜਦੋਂ ਸੀਟ ਜਿਹੜੀ ਮੰਨੀ, ਈਵਨ ਕਿ ਜਦੋਂ ਆਮ ਆਦਮੀ ਪਾਰਟੀ ਦਾ ਜਿਹੜਾ ਏਡਾ ਜ਼ਿਆਦਾ ਇੱਕ ਹਨੇਰੀ ਸੀ ਵਿਧਾਨ ਸਭਾ ਦੇ ਵਿੱਚ, ਉਸ ਵੇਲੇ ਵੀ ਇੱਥੋਂ ਜ਼ਿਆਦਾ ਸੀਟਾਂ ਜਿਹੜੀਆਂ ਕਾਂਗਰਸ ਨੂੰ ਗਈਆਂ। ਕਾਂਗਰਸ ਸੇਫ ਸਥਿਤੀ ਦੇ ਵਿੱਚ ਕਿਹੜੀ ਪਾਰਟੀ ਸੇਫ ਸਥਿਤੀ ਦੇ ਵਿੱਚ ਆ, ਉਹ ਮੈਂ ਪਹਿਲਾਂ ਹੀ ਕਿਹਾ ਵੀ ਕਲੀਅਰ ਕੱਟ ਕੁਝ ਕਹਿਣਾ ਮੁਸ਼ਕਲ ਆ। ਕਾਂਗਰਸ ਸੰਦਰਭ ਦੇ ਵਿੱਚ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਉਹਨਾਂ ਦੀ ਪੁਰਾਣੀ ਸੀਟ ਸੀਗੀ, ਸੰਤੋਖ ਚੌਧਰੀ ਉਹਨਾਂ ਦਾ ਆਪਣਾ ਇੱਕ ਰੁਤਬਾ ਸੀਗਾ, ਉਹਨਾਂ ਦਾ ਪਿੰਡਾਂ ਦੇ ਵਿੱਚ ਅੱਜ ਵੀ ਕੇਡਰ ਹੈਗਾ ਆ, ਜਿੱਦਾਂ ਅਕਾਲੀਆਂ ਦਾ ਕੇਡਰ ਆ, ਕਾਂਗਰਸ ਦਾ ਕੇਡਰ ਵੀ ਅੱਜ ਹੈਗਾ ਆ। ਉੱਥੇ ਸ਼ਾਇਦ ਆਮ ਆਦਮੀ ਪਾਰਟੀ ਵਾਲੇ ਜਾਂ ਬੀਜੇਪੀ ਵਾਲੇ ਸ਼ਾਇਦ ਕਿਤੇ ਹਜੇ ਖੁਸਦੇ ਨਜ਼ਰ ਆ ਰਹੇ ਆ, ਚਲੋ ਉਹਨਾਂ ਤੇ ਆਪਾਂ ਨੂੰ ਨਹੀਂ ਜਾਂਦੇ ਹੈਗੇ। ਸੋ ਪਹਿਲੀ ਗੱਲ ਤਾਂ ਪੁਰਾਣੀ ਸੀਟ ਹੋਣ ਕਰਕੇ ਇਹਨਾਂ ਦੇ ਸ਼ਾਬਾਸ਼ ਹੈ, ਇਹਨਾਂ ਨੇ ਇੱਕ ਜੁਟਤਾ ਦਿਖਾਈ ਆ ਉੱਥੇ, ਕਾਮਾ ਰੌਲੀ ਨਹੀਂ ਪਾਈ ਹੈਗੀ ਕਿ ਤੂੰ ਮਾੜਾ ਤੂੰ ਚੰਗਾ, ਇਹਨੂੰ ਨਹੀਂ ਖੜਾ ਕੀਤਾ ਜਾਂ ਉਹਨੂੰ ਨਹੀਂ ਖੜਾ ਕੀਤਾ। ਸੋ ਕਾਂਗਰਸ ਦੇ ਲਈ ਸਿਰਫ ਇੱਕੋ ਹੀ ਚੀਜ਼ ਆ ਕਿ ਉਹਨਾਂ ਨੂੰ ਆਪਣੀ ਸਾਖ ਬਚਾਉਣੀ ਉੱਥੇ ਪੈਣੀ ਆ। ਜੇ ਅੱਜ ਕਾਂਗਰਸ ਉੱਥੇ ਸਾਖ ਨਹੀਂ ਬਚਾਉਂਦੀ, ਇਹ ਸੀਟ ਉਹਨਾਂ ਦੇ ਹੱਥੋਂ ਨਿਕਲ ਜਾਂਦੀ ਆ, ਫਿਰ ਮੇਰੇ ਖਿਆਲ ਇਹਨਾਂ ਦੇ ਵਿੱਚ ਹੁਣ ਬਹੁਤ ਵੱਡੀਆਂ ਫਿਰ ਗੱਲਾਂ ਨਿਕਲ ਕੇ ਆਉਣਗੀਆਂ ਕਿ ਸਾਨੂੰ ਤਾਂ ਤੁਸੀਂ ਪੁੱਛਿਆ ਨਹੀਂ ਸੀਗਾ, ਜਾਂ ਐ ਤਾਂ ਚੁੱਪ ਰਹਿ ਗਏ, ਜਾਂ ਇਹਦੀ ਜਗ੍ਹਾ ਏਦਾਂ ਕਰ ਲੈਂਦੇ ਜਾਂ ਏਦਾਂ ਕਰ ਲੈਂਦੇ। ਸੋ ਫਿਲਹਾਲ ਸਾਖ ਬਚਾਉਣ ਦੀ ਗੱਲ ਆ। ਬਾਕੀ ਤੁਸੀਂ ਕਿਹਾ ਸੀਗਾ ਕਿ ਜਿਸ ਟਾਈਮ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਪੂਰੀ ਸੋਚ ਉਹਦੀ ਹਵਾ ਝੁੱਲੀ ਸੀ, ਉਹਨਾਂ ਟਾਈਮਾਂ ਦੇ ਵਿੱਚ ਵੀ ਇਹਨਾਂ ਨੇ 5 ਸੀਟਾਂ ਉਹਦੇ ਵਿੱਚੋਂ ਖਿੱਚ ਲਈਆਂ ਸੀਗੀਆਂ। ਸੋ ਕੇਡਰ ਤਾਂ ਹੈਗਾ ਆ, ਤੇ ਪਲੱਸ ਇਹਨਾਂ ਕੋਲ ਜੇ ਉਹ ਕਹਿ ਲਓ ਕਿ ਇੱਕ ਹਮਦਰਦੀ ਵੋਟ ਇਸ ਟਾਈਮ ਜੇ ਚੱਲ ਗਈ ਆ ਤਾਂ ਇਹ ਇਹਨਾਂ ਦੇ ਖਾਤੇ ਪੈ ਵੀ ਸਕਦੀ। ਖੈਰ ਜੀ, ਦਲ ਬਦਲੀਆਂ ਦੀ ਆਪਾਂ ਗੱਲ ਕਰ ਲਈਏ ਤਾਂ ਸਾਡਾ ਸਾਹਿਬ ਕਿ ਦਲ ਬਦਲੀ ਵੀ ਬਹੁਤ ਹੋਏ ਆ। ਦੇਖੋ ਤੁਹਾਨੂੰ ਕਿਤੇ ਤਿੱਖੇ ਨਾ ਹੋ ਜਾਣ, ਦਲ ਬਦਲੀ ਸਿੱਧਾ ਕਹੀ ਜਾਂਦੇ ਆ। ਨਹੀਂ ਦੇਖੋ, ਸੁਸ਼ੀਲ ਕੁਮਾਰ ਰਿੰਕੂ ਦੀ ਆਪਾਂ ਗੱਲ ਕਰ ਲਈਏ, ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਆ। ਜਿਹੜੇ ਇੰਦਰ ਅਟਵਾਲ ਹੈਗੇ ਆ, ਉਹ ਵੀ ਅਕਾਲੀ ਦਲ ਨੂੰ ਛੱਡ ਕੇ ਜਿਹੜੇ ਅਟਵਾਲ ਸਾਹਿਬ ਜਿਹੜੇ ਹਿਸਾਬ ਇੱਥੋਂ ਰਹੇ ਆ, ਤੇ ਉਹਨਾਂ ਅਕਾਲੀ ਦਲ ਨੂੰ ਛੱਡ ਕੇ ਉਹ ਭਾਜਪਾ ਦੇ ਵੱਲੋਂ ਜਿਹੜੀ ਚੋਣ ਆ ਉਹ ਲੜ ਰਹੇ ਆ। ਸੁੱਖੀ ਸਾਹਿਬ ਦੀ ਆਪਾਂ ਗੱਲ ਕਰ ਰਹੀ ਆ, ਭਾਵੇਂ ਕਿ ਸਮਝੌਤਾ ਆ ਉਹ ਬੀਐਸਪੀ ਦੇ ਵਿੱਚੋਂ ਅਕਾਲੀ ਚ ਆਏ ਆ, ਭਾਵੇਂ ਉਹ ਚਲੋ ਇੱਕੋ ਹੀ ਜਿਹੜੀ ਗੱਲ ਆ। ਤੇ ਇਹ ਜਿਹੜਾ ਇਹਦਾ ਵੀ ਖਾਮਿਆਜਾ ਲੋਕਾਂ ਦੇ ਵਿੱਚ ਹੈਗਾ ਕਿ ਜਿਹੜਾ ਵਿਰੋਧ ਹੋ ਸਕਦਾ ਇਸ ਗੱਲ ਦਾ ਵੀ, ਕਿ ਲੋਕਾਂ ਨੂੰ ਜਿਹੜਾ ਲੱਗਦਾ ਯਾਰ ਇਹ ਸਾਡਾ ਬੰਦਾ ਨਹੀਂ। ਦੇਖੋ ਦਲਜੀਤ ਜੀ, ਲੋਕਾਂ ਦਾ ਜਿਹੜਾ ਦਿਮਾਗ ਹੈ, ਸੋਚ ਹੈ ਨਾ, ਵੰਡੀ ਤਾਂ ਹੋਈ ਆ। ਕੋਈ ਪਾਰਟੀ ਦੇ ਪਿੱਛੇ ਆ, ਕੋਈ ਬੰਦੇ ਦੇ ਪਿੱਛੇ ਆ, ਲੀਡਰ ਦੇ ਪਿੱਛੇ ਆ, ਤੇ ਕੋਈ ਕਹਿ ਲਾ ਕਿ ਨਹੀਂ ਇਹ ਮੇਰੀ ਕੌਮ ਦਾ, ਇਹ ਮੇਰੀ ਜਾਤੀ ਦਾ, ਮੈਂ ਤਾਂ ਇਹਦੇ ਨਾਲ ਹੀ ਜਾਣਾ ਆ। ਬੀਜੇਪੀ
ਬੀਜੇਪੀ ਨੂੰ ਇਸ ਚੋਣਾਂ ਦੇ ਵਿੱਚ ਜੇ ਇੱਕ ਸਿੱਧੀ ਸ਼ਾਬਾਸ਼ ਦੇਣੀ ਬਣਦੀ ਹੋਵੇ, ਸਿੱਧੀ ਸ਼ਾਬਾਸ਼ ਉਹਨਾਂ ਨੂੰ ਇਹ ਨਹੀਂ ਬਣਦੀ ਕਿ ਉਹਨਾਂ ਨੇ ਜਿੱਤ ਜਾਣਾ ਆ ਜਾਂ ਉਹਨਾਂ ਨੇ ਹਾਰ ਜਾਣਾ ਆ। ਬੀਜੇਪੀ ਨੇ ਇਹ ਵਾਲੀ ਜਿਹੜੀ ਚੋਣ ਆ ਪੂਰੀ ਸ਼ਿੱਦਤ ਨਾਲ ਲੜੀ ਆ, ਇਹ 'ਚ ਕੋਈ ਅਥਕਥਨੀ ਨਹੀਂ ਹੈਗੀ। ਉਹਨਾਂ ਨੇ ਪਿੰਡੂ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ ਤੇ ਸ਼ਹਿਰੀ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ। ਇਹ ਇਹਨਾਂ ਦੀ ਮਜਬੂਰੀ ਵੀ ਬਣਦੀ ਹੈ, ਕਿਉਂਕਿ ਜੇ ਉਹ ਪਿੰਡੂ ਵੋਟ ਦੀ ਕਾਟ ਨਹੀਂ ਮਾਰਦੇ, ਸ਼ਹਿਰੀ ਵੋਟ ਦੀ ਕਾਟ ਨਹੀਂ ਮਾਰਦੇ ਹੈਗੇ, ਤਾਂ ਇਹਦਾ ਮਤਲਬ ਉਹ ਬੀਐਸਪੀ ਜਾਂ ਅਕਾਲੀ ਦਲ ਦੇ ਵਿੱਚੋਂ ਵੋਟ ਬੈਂਕ ਨਹੀਂ ਲੈ ਕੇ ਆਏ, ਫਿਰ ਤਾਂ ਫਿਰ ਵੀ ਫਾਟੀ ਚੱਲ ਜਾਣਗੇ ਫਿਰ। ਲੇਕਿਨ ਇਹ ਕਹਾਣੀ ਸੰਗਰੂਰ ਦੇ ਵਿੱਚ ਦੁਹਰਾਈ ਨਹੀਂ ਗਈ ਸੀ। ਅਕਾਲੀ ਦਲ ਬੀਜੇਪੀ ਤੋਂ ਸੰਗਰੂਰ 'ਚ ਪਿੱਛੇ ਸੀਗਾ। ਸੋ ਦੂਸਰਾ ਜਿਹੜੇ ਇਹਨਾਂ ਨੇ ਪਿੰਡ ਆਪਣੇ ਬੂਥ ਲਾਉਣ ਦੀ ਗੱਲ ਕੀਤੀ ਆ, ਮੈਨੂੰ ਨਹੀਂ ਲੱਗਦਾ ਕਦੀ ਬੀਜੇਪੀ ਨੇ ਪਿੰਡ ਬੂਥ ਲਾਏ ਆ, ਲੇਕਿਨ ਇਹਨਾਂ ਨੇ ਇਸ ਵਾਰ ਕੋਸ਼ਿਸ਼ ਕੀਤੀ ਆ। ਉਹ ਖਾਲੀ ਗਏ ਆ ਜਾਂ ਭਰੇ ਗਏ ਆ, ਇਹ ਗੱਲਾਂ ਤੁਸੀਂ ਅਖਬਾਰਾਂ 'ਚ ਖੈਰ ਇਹ ਵੀ ਜਿੱਦਾਂ ਕਿਸਾਨ ਮੋਰਚੇ ਤੋਂ ਬਾਅਦ ਜਿਸ ਤਰੀਕੇ ਦਾ ਵਿਰੋਧ ਜਿਹੜਾ ਬੀਜੇਪੀ ਦਾ ਹੋਇਆ ਸੀ ਕਿ ਲੋਕੀ ਜਿਹੜਾ ਨਾ ਸੁਣਨਾ ਨਹੀਂ ਸੀ ਪਸੰਦ ਕਰਦੇ ਭਾਜਪਾ ਦਾ ਜਾਂ ਮੋਦੀ ਦਾ, ਇਸ ਵੇਲੇ ਕਹਿ ਲਓ ਕਿ ਕਾਫੀ ਟੱਕਰ ਜਿਹੜੀ ਆ ਦੇ ਰਹੀ ਆ, ਖਾਸ ਤੌਰ ਦੇ ਉੱਤੇ ਸ਼ਹਿਰੀ ਇਲਾਕਿਆਂ ਦੇ ਵਿੱਚ ਬੜਾ ਇੱਕ ਵੋਟ ਬੈਂਕ ਪੱਕਾ ਉਹਨਾਂ ਦਾ ਹੈਗਾ ਆ। ਇਹਦਾ ਇੱਕ ਤਰ੍ਹਾਂ ਦੇ ਨਾਲ ਇਹ ਵੀ ਆ ਕਿ ਬੀਜੇਪੀ ਸ਼ਾਇਦ ਸ਼ਕਤੀ ਪ੍ਰਦਰਸ਼ਨੀ ਕਰਦੀ ਹੋਵੇ, ਕੱਲ ਨੂੰ ਅਕਾਲੀ ਦਲ ਦੇ ਨਾਲ ਜੇ ਆਪਾਂ ਸਮਝੌਤਾ ਕਰਨਾ ਆ ਤੇ ਉਹਦੇ ਕੋਲੋਂ ਜਿੱਦਾਂ ਪਹਿਲਾਂ 23 ਸੀਟਾਂ ਲੈਂਦੇ ਹੁੰਦੇ ਸੀ ਵਿਧਾਨ ਸਭਾ ਦੇ ਵਿੱਚ, ਕਿ ਹੁਣ ਅਸੀਂ ਅੱਧ ਦੇ ਵਿੱਚ ਅਸੀਂ ਲੜਾਂਗੇ, ਸ਼ਾਇਦ ਇਹ ਵੀ ਇੱਕ ਉਹਨਾਂ ਦਾ ਕਟੀਰੀਆ ਹੋ ਸਕਦਾ। ਅਕਾਲੀ ਦਲ ਜਿੱਦਾਂ ਤੁਸੀਂ ਕਿਹਾ ਨਾ ਕਿ ਅਕਾਲੀ ਦਲ ਹਜੇ ਉਸੇ ਦੁਚਿੱਤੀ 'ਚ ਫਸਿਆ ਹੋਇਆ ਕਿ ਲੋਕਾਂ ਨੇ ਉਹਨੂੰ ਮਾਫੀਨਾਮਾ ਨਹੀਂ ਦਿੱਤਾ, ਕਿਉਂਕਿ ਕੋਰਟਾਂ ਕਚਹਿਰੀਆਂ ਨੇ ਕੀ ਸਜ਼ਾਵਾਂ ਦੇਣੀਆਂ ਜਾਂ ਕੀ ਫੈਸਲੇ ਕਰਨੇ ਆ ਉਹ ਤਾਂ ਹੁਣ ਦੂਰ ਦੀ ਕੌਡੀ ਆ ਹਜੇ। ਤੇ ਕੁਛ ਤਾਂ ਹੁਣ ਤੁਹਾਡੇ ਸਾਹਮਣੇ ਜਿੱਦਾਂ ਪ੍ਰਕਾਸ਼ ਸਿੰਘ ਬਾਦਲ ਮਹਿਰੂਮ ਉਹ ਚਲੇ ਗਏ ਆ, ਕੁਛ ਵਿੱਚ ਰਹਿ ਗਿਆ ਜਿਨ੍ਹਾਂ ਦੇ ਉੱਪਰ ਇਹ ਕੇਸ ਚੱਲਦੇ ਪਏ ਆ, ਪਤਾ ਨਹੀਂ ਕਦੋਂ ਇਹਨਾਂ ਦੇ ਫੈਸਲੇ ਹੋਣੇ ਆ। ਪਰ ਦੋਨਾਂ ਜਿਹੜੀਆਂ ਪਾਰਟੀਆਂ ਸੀਗੀਆਂ ਬੀਜੇਪੀ ਜਾਂ ਅਕਾਲੀ ਦਲ, ਉਹਨਾਂ ਨੇ ਇੱਕ ਪੈਂਤੜਾ ਜ਼ਰੂਰ ਖੇਲਿਆ ਕਿ ਆਪਣੇ ਆਪ ਨੂੰ ਅਲੱਗ ਕਰ ਲਿਆ। ਅਲੱਗ ਕਰਨ ਦਾ ਇੱਕ ਦਲਜੀਤ ਜੀ ਇਹ ਵੀ ਬਣ ਸਕਦਾ ਕਿ ਅਸੀਂ ਉਹਨਾਂ ਦਾ ਦੋਸ਼ ਕਿਉਂ ਚੱਕੀਏ। ਜੇ ਪੰਜਾਬ ਦੀ ਆਵਾਮ ਦੀ ਜ਼ਿਆਦਾ ਸੋਚ ਇਸ ਗੱਲ ਚੱਲੀ ਆ ਕਿ ਅਕਾਲੀਓ ਤੁਹਾਡੇ ਰਾਜ ਦੇ ਵਿੱਚ ਸਾਰਾ ਕੁਝ ਹੋਇਆ, ਤੁਸੀਂ ਸਮੇਂ ਸਿਰ ਇਹਨਾਂ ਚੀਜ਼ਾਂ ਦਾ ਇਨਸਾਫ ਨਹੀਂ ਕੀਤਾ, ਤੁਸੀਂ ਵਿੱਚ ਸ਼ਮੂਲੀਅਤ ਕੀਤੀ ਸੀਗੀ ਤੇ ਤੁਸੀਂ ਮਾੜੇ ਆ, ਅਸੀਂ ਤੁਹਾਨੂੰ ਦੋਸ਼ੀ ਠਹਿਰਾਤਾ ਕਿ ਆਮ ਲੋਕ ਰਾਏ ਆ। ਬੀਜੇਪੀ ਨੇ ਆਪਣੇ ਆਪ ਨੂੰ ਅਲੱਗ ਕਰਕੇ ਆਪਣਾ ਝੰਡਾ ਚੱਕ ਲਿਆ ਕਿ ਨਹੀਂ, ਸਾਡੇ ਬਾਰੇ ਵੀ ਸੋਚੋ, ਅਸੀਂ ਥੋੜਾ ਸੀ ਇਹਨਾਂ ਦੇ ਨਾਲ, ਸਾਨੂੰ ਤੁਸੀਂ ਲੈ ਕੇ ਆਓਗੇ, ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਉੱਥੋਂ ਉਹ ਥੋੜੇ ਜਿੱਤਦੇ ਵੀ ਦਿਸਦੇ ਆ। ਤੀਸਰਾ, ਬੀਜੇਪੀ ਦੇ ਲੀਡਰਾਂ ਕੋ ਕਹਿਣ ਨੂੰ ਕੀ ਸੀ, ਹੋਰ ਕੋਈ ਦਲਜੀਤ ਜੀ ਕੋਈ ਖਾਸ ਗੱਲ ਨਹੀਂ ਸੀਗੀ। ਵੈਸੇ ਤਾਂ ਇਹ ਜਿਹੜੀ ਇਲੈਕਸ਼ਨ ਸੀਗੀ ਕਿਸੇ ਮੁੱਦੇ ਤੇ ਲੜੀਆਂ ਹੀ ਨਹੀਂ ਗਈਆਂ, ਮੈਂ ਸਾਫ਼ ਹੀ ਕਹਿ ਦਿੰਦਾ, ਕੋਈ ਮੁੱਦਾ ਸਾਹਮਣੇ ਨਹੀਂ ਆਇਆ। ਲੁਕਮਾ ਜਾਂ ਮਾੜਾ ਜਾਂ ਉਹ ਵੀ ਮੇਨ ਲੀਡਰ ਨੇ ਘੱਟ ਬੋਲਿਆ, ਪਿੱਛੋਂ ਆ ਕੇ ਕਿਸੇ ਨੇ ਆ ਕੇ ਬੋਲ ਦਿੱਤਾ। ਦੇਖ ਲਓ ਜੀ, ਫਿਰ ਦਿੱਲੀ ਦੇ ਵਿੱਚ ਤਾਂ ਹੁਣ ਸਾਡਾ ਫਿਰ ਰਾਜ ਆ, ਗਾਹਾਂ ਵੀ ਅਸੀਂ ਆਉਣਾ ਆ। ਇੱਕ ਦਾਬਾ ਵੋਟਰਾਂ ਦੇ ਪਾਤਾ ਕਿ ਜੇ ਤੁਸੀਂ ਸਾਨੂੰ ਇੱਥੇ ਮੌਕਾ ਦੇ ਦੋਗੇ ਤਾਲਮੇਲ ਫਿਰ ਸੋਹਣਾ ਬਣ ਜਾਊਗਾ, ਤੁਹਾਡਾ ਜੀਵਨ ਸਫਲਾ ਹੋ ਜਾਊਗਾ। ਇਸ ਤਰ੍ਹਾਂ ਦੇ ਲੱਛੇਦਾਰ ਭਾਸ਼ਣ ਵੀ ਦੇ ਦਿੱਤੇ ਆ। ਤੇ ਤੀਸਰਾ, ਜਿਹੜੀ ਇੱਕ ਅਹਿਮ ਚੀਜ਼ ਆ, ਜੇ ਬੀਜੇਪੀ ਕੋਲ ਕੁਝ ਦੇਣ ਪਾਉਣ ਇੱਥੇ ਹੈ ਨਹੀਂ ਸੀ, ਜਾਂ ਉਹਨਾਂ ਨੇ ਮੰਨਿਆ ਸੀਗਾ ਕਿ ਅਸੀਂ ਕਿਹੜਾ ਕੋਈ ਸੀਟ ਜਿੱਤਣੀ ਆ, ਫਿਰ ਵੀ ਉਹਨਾਂ ਨੇ ਇੰਨੀ ਸ਼ਿੱਦਤ ਨਾਲ ਇਹ ਚੋਣ ਕਿਉਂ ਲੜੀ ਆ, ਉਹ ਵੀ ਇੱਕ 10 ਮਹੀਨੇ ਦੇ ਕੈਂਡੀਡੇਟ ਦੇ ਉੱਪਰ। ਤੇ ਉਸ ਤੋਂ ਬਾਅਦ ਤਾਂ 2024 ਚ ਫਿਰ ਨਵੀਂ ਗੇਮ ਖੇਲਣੀ ਪੈਣੀ ਆ। ਉਹਦਾ ਦਲਜੀਤ ਜੀ ਇੱਕ ਸਿੱਧਾ ਔਰ ਸਾਫ਼ ਰੀਜ਼ਨ ਇਹੀ ਹੈ, ਇੱਕ ਰੀਜ਼ਨ ਇਹੀ ਆ ਕਿ ਆਪਣੇ ਆਪ ਨੂੰ ਅਲੱਗ ਕਰਕੇ ਦੱਸੋ ਕਿ ਭਾਈ ਜੀ ਇਹ ਦੋਸ਼ੀ ਆ ਤੇ ਇਹਨਾਂ ਨੂੰ ਮਨਾਨਾ ਸਜ਼ਾਵਾਂ ਦੇਣੀਆਂ ਦਿਓ, ਕੋਰਟ ਆਪਣੀਆਂ ਦਿੰਦੀ ਰਹਿਣਗੀਆਂ, ਸਾਡੇ ਬਾਰੇ ਥੋੜਾ ਹੋਰ ਹਿਸਾਬ ਨਾਲ ਸੋਚੋ, ਅਸੀਂ ਇਦਾਂ ਦੇ ਨਹੀਂ ਹੈਗੇ। ਦੂਸਰਾ ਇਹ ਆ, ਕੱਲ ਨੂੰ ਅਗਰ ਬੀਜੇਪੀ ਜਾਂ ਅਕਾਲੀ ਦਲ, ਜਿਸ ਤਰ੍ਹਾਂ ਦੇ ਹੁਣ ਸੁਰ ਨਿਕਲ ਕੇ ਵੀ ਆਇਆ ਸੀ, 2-3 ਲੀਡਰਾਂ ਦੇ ਬਿਆਨ ਵੀ ਆਇਆ ਕਿ ਅਸੀਂ ਇਕੱਠੇ ਹੋਣ ਜਾ ਰਹੇ ਹਾਂ, ਹੋ ਵੀ ਸਕਦੇ ਆ ਰਾਜਨੀਤਿਕ ਪਾਰਟੀਆਂ ਨੇ। ਜੇ ਬੀਐਸਪੀ ਦੇ ਨਾਲ ਅਕਾਲੀ ਦਲ ਦਾ ਮਿਲਵਰਤਨ ਸਹੀ ਨਾ ਹੋਇਆ, ਹੋ ਸਕਦਾ ਕੱਲ ਨੂੰ ਬੀਜੇਪੀ ਦੇ ਨਾਲ ਇਹਨਾਂ ਦਾ ਗੱਠਜੋੜ ਹੋ ਜਾਵੇ। ਬੀਜੇਪੀ ਨੇ ਨਾਲ ਜਾਂ ਅਕਾਲੀ ਦਲ ਦਾ ਜੇ ਗੱਠਜੋੜ ਸੰਭਵ ਹੋਇਆ ਤਾਂ ਉੱਥੇ ਇੱਕ ਸਮੀਕਰਨ ਦੇਖੀ ਜਾਊਗੀ ਕਿ ਵੋਟ ਬੈਂਕ ਕਿਹਦਾ ਜ਼ਿਆਦਾ ਆ, ਕੇਡਰ ਕਿਹਦਾ ਜ਼ਿਆਦਾ ਕੰਮ ਕਰ ਰਿਹਾ ਹੈ। ਕੇਡਰ ਜਿਹਦਾ ਕੰਮ ਕਰਦਾ ਹੋਊਗਾ ਤਾਂ ਉਹਨੂੰ ਵੋਟ ਬੈਂਕ ਜਾਏਗੀ। ਸੰਗਰੂਰ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਫਾੜੀ ਰਿਹਾ ਆ, ਅਕਾਲੀ ਦਲ ਸਾਬਤ ਨਹੀਂ ਕਰ ਸਕਿਆ ਕਿ ਅਸੀਂ ਤੁਹਾਡੇ ਨਾਲ ਖਰੇ ਹਾਂ। ਉੱਥੇ ਬੀਜੇਪੀ ਵਾਲੇ ਆਪਣੇ ਆਪ ਨੂੰ ਖਰਾ ਸਾਬਤ ਕਰ ਗਏ। ਬੀਜੇਪੀ ਨੇ ਜਾਣਬੁੱਝ ਕੇ ਇੱਥੇ ਜ਼ੋਰ ਲਾਇਆ ਹੋਇਆ, ਸੀਟ ਸ਼ਾਇਦ ਜਿੱਤਣ ਲਈ ਨਹੀਂ, ਅਕਾਲੀ ਦਲ ਨੂੰ ਇਹ ਦਿਖਾਉਣ ਲਈ ਕਿ ਅਸੀਂ ਤੁਹਾਡੇ ਨਾਲ ਇੱਥੇ ਵੀ ਬਿਹਤਰ ਹਾਂ। ਕੱਲ ਨੂੰ ਇਹ ਚਾਹੇ ਹਾਰ ਜਾਣ ਇਹ, ਲੇਕਿਨ ਚੌਥੇ ਦੇ ਵਿੱਚੋਂ ਤੀਜੇ ਨੰਬਰ ਤੇ ਬੀਜੇਪੀ ਆ ਜਾਂਦੀ ਆ ਜਾਂ ਇੱਕ ਨੰਬਰ ਅਕਾਲੀ ਦਲ ਪਿੱਛੇ ਖਿਸਕ ਜਾਂਦੇ ਆ, ਇਹ ਅਕਾਲੀ ਦਲ ਦੀ ਨਮੋਸ਼ੀ ਹੋਏਗੀ ਔਰ ਬੀਜੇਪੀ ਲਈ ਬਸ ਇੰਨੀ ਜਿੱਤ ਹੋਏਗੀ। ਜਦੋਂ ਕੱਲ ਨੂੰ ਇਹ ਮਲਵਰਤਨ ਕਰਨਗੇ, ਬੀਜੇਪੀ ਵਾਲੇ ਆਪਣੇ ਉੱਪਰ ਲੱਤ ਉੱਪਰ ਰੱਖਣਗੇ, ਸੀਟ ਮਨਮਰਜ਼ੀ ਦੀ ਲਿਆ ਕਰਨਗੇ ਕਿ ਅਸੀਂ ਤਾਂ ਤੁਹਾਡੇ ਨਾਲ ਖਰੇ ਆ। ਤੇ ਚਲੋ ਖੈਰ, ਮੈਂ ਲਾਸਟ ਦੇ ਵਿੱਚ ਇੱਕ ਤੁਸੀਂ ਦੱਸਦੇ ਆ ਵੀ ਅਹਿਮ ਇੱਕ ਕੈਂਡੀਡੇਟ ਇੱਥੇ ਹੈਗਾ ਨੀਟੂ ਸ਼ਟਰਾਂ ਵਾਲਾ, ਖਾਸ ਤੌਰ ਦੇ ਉੱਤੇ ਭਾਵੇਂ ਵੋਟਾਂ ਨਾ ਪਈਆਂ ਹੁਣ, ਪਰ ਉਹਨੇ ਦਿਲ ਬਹੁਤ ਲਾਇਆ ਸੋਸ਼ਲ ਮੀਡੀਆ ਦੇ ਉੱਤੇ ਵੀ। ਤੇ ਚਲੋ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਵਿਚਾਰੇ ਨੇ 2 ਵਾਰੀ ਕੁੱਟ ਵੀ ਖਾਧੀ ਆ, ਭਾਵੇਂ ਵੋਟਾਂ ਮਿਲਣ ਨਾ ਮਿਲਣ, ਪਰ ਇੱਕ ਤਰ੍ਹਾਂ ਦੇ ਨਾਲ ਨੀਟੂ ਸ਼ਟਰਾਂ ਵਾਲਾ ਇਹ ਜ਼ਰੂਰ ਕਹਿਣ ਦੇ ਵਿੱਚ ਸਫਲ ਹੋਇਆ
ਕਿਉਂਕਿ ਪਹਿਲਾਂ ਲੋਕਾਂ ਨੂੰ ਇਹ ਲੱਗਦਾ ਹੈ ਵੀ ਸ਼ਾਇਦ ਅਸੀਂ ਤਾਂ ਲੜੇ ਨਹੀਂ ਸਕਦੇ। ਘੱਟੋ ਘੱਟ ਜੇ ਕਹੀਏ ਆਪਾਂ ਵੀ ਉਹਨੇ ਇੱਕ ਇਹ ਜਾਗਰਤੀ ਤਾਂ ਲਿਆਂਦੀ ਆ ਵੀ ਲੋਕਾਂ ਨੂੰ ਇਹ ਲੱਗਣ ਲੱਗਾ ਹਾਂ ਆਪਾਂ ਵੀ ਪੇਪਰ ਭਰ ਸਕਦੇ ਹਾਂ, ਇੰਡੀਪੈਂਡੈਂਟਲੀ ਅਸੀਂ ਵੀ ਕੁਝ ਕਰ ਸਕਦੇ ਹਾਂ। ਇੱਕ ਤਰ੍ਹਾਂ ਦੇ ਨਾਲ ਜ਼ਰੂਰ ਇਸ ਗੱਲ ਦਾ ਪ੍ਰਚਾਰ ਜਿਹੜਾ ਹੋਇਆ ਕਿ ਆਮ ਬੰਦਾ ਜਿਹੜਾ ਆ ਉਹ ਵੀ ਇਹਨਾਂ ਨੂੰ ਜਿਹੜੇ ਵੱਡੇ ਵੱਡੇ ਧੜੱਲੇਦਾਰ ਮੰਨੇ ਜਾਂਦੇ, ਕਿਉਂਕਿ ਇਹ ਕਰੋੜਾਂ ਦੀ ਗੇਮ ਹੁੰਦੀ ਆ ਕਿ ਆਮ ਬੰਦਾ ਵੀ ਜੇ ਆ ਨਜ਼ਾਰਾ ਲੈਣ ਦੇ ਲਈ ਜ਼ਰੂਰ ਇੱਕ ਤਰ੍ਹਾਂ ਦੇ ਨਾਲ ਖੜ ਸਕਦਾ ਆ। ਜੇ ਦਲਜੀਤ ਜੀ ਮੰਨ ਲਓ ਜਦੋਂ ਸੰਗਰੂਰ ਦੀ ਇਲੈਕਸ਼ਨ ਹੋਈ ਆ ਜੀ, ਲੋਕਾਂ ਨੇ ਫਤਵਾ ਦੇ ਦਿੱਤਾ ਕਿ ਕੋਈ ਪਾਰਟੀ ਨਹੀਂ, ਨੋ ਪਾਰਟੀ, ਅਸੀਂ ਤਾਂ ਇਸ ਸੋਚ ਨੂੰ ਵੋਟ ਪਾਵਾਂਗੇ, ਉਸ ਸੋਚ ਨੂੰ ਕੱਲ੍ਹ ਸਿਮਰਜੀਤ ਸਿੰਘ ਮਾਨ ਨੇ ਕੈਸੇ ਕਰਨਾ ਕਹਿ ਸਕਦੇ ਹਾਂ, ਜਾਂ ਚਲੋ ਉਹਨਾਂ ਦੀ ਇਸ ਤਰ੍ਹਾਂ ਸੋਚ ਸੀਗੀ ਵੀ ਉਹਨਾਂ ਨਾਲ ਮੈਚ ਕਰਕੇ ਲੋਕਾਂ ਨੇ ਉਧਰ ਦੇ ਦਿੱਤਾ। ਮੰਨ ਲਓ ਉੱਥੇ ਸਿਮਰਜੀਤ ਸਿੰਘ ਮਾਨ ਨਹੀਂ ਸੀਗੇ, ਉੱਥੇ ਨੀਟੂ ਛੱਟ ਵਾਲਾ ਫਿੱਟ ਹੋ ਜਾਂਦਾ, ਜਿੱਤ ਗਿਆ ਸੀ ਨਾ। ਸੋਚ ਉਹ ਥੋੜਾ ਦੇਰ ਜਾਂ ਮਹੀਨਾ ਜਾਂ ਸਾਲ ਪਹਿਲਾਂ ਉਦਾਂ ਦੀ ਸੋਚ ਦੇ ਥੋੜੇ ਬਿਆਨ ਦਿੰਦਾ ਰਹਿੰਦਾ, ਸੋਚ ਜੁੜ ਜਾਣੀ ਸੀ, ਲੋਕਾਂ ਨੂੰ ਲੱਗਣਾ ਵੀ ਇਹ ਰਾਈਟ ਕੈਂਡੀਡੇਟ ਹੈ। ਸੋ ਇਹ ਮੌਕਾ ਮਿਲ ਸਕਦਾ ਕਿਤੇ। ਬਿਲਕੁਲ, ਕੋਈ ਨਹੀਂ, ਨੀਟੂ ਛੱਡਣ ਵਾਲੇ ਇੱਦਾਂ ਲੱਗੇ ਰਹੋ। ਘੱਟੋ ਘੱਟ ਜਿਹੜੇ ਇੱਕ ਹੁੰਦਾ ਨਹੀਂ ਕਿ ਆਪਾਂ ਇੱਕ ਫਿਲਮ ਦੇਖਦੇ ਆ ਜਾਂ ਸ਼ੇਕਸਪੀਅਰ ਦੇ ਜਿਹੜੇ ਡਰਾਮੇ ਆ ਉਹ ਦੇਖਦੇ ਆ, ਉਹ ਚ ਇੱਕ ਬੰਦਾ ਹੁੰਦਾ ਉਹ ਹਸਾਉਣ ਲਈ ਰੱਖਿਆ ਹੁੰਦਾ ਕਮੇਡੀਅਨ, ਤੇ ਇਹ ਜ਼ਰੂਰ ਨੀਟੂ ਛੱਡਣ ਵਾਲਾ ਲੋਕਾਂ ਦਾ ਵੀ ਇੰਟਰਸਟ ਜਿਹੜਾ ਵੋਟ ਪਾਉਂਦੇ ਨਹੀਂ ਪਾਉਂਦੇ ਉਹ ਬਾਅਦ ਦੀ ਗੱਲ ਹੈ, ਤੇ ਘੱਟੋ ਘੱਟ ਜਿਹੜਾ ਫਨ ਜ਼ਰੂਰ ਹੋ ਜਾਂਦਾ। ਖੈਰ ਦੋਸਤੋ 13 ਤਰੀਕ ਨੂੰ ਆਪਾਂ ਰਿਜ਼ਲਟ ਜਿਹੜੇ ਦੇਖਦੇ ਆ, ਖਾਸ ਤੌਰ ਤੇ ਅੱਜ ਜਿਹੜੇ ਇਸ ਗੱਲ ਵਿੱਚ ਡਿਸਕਸ਼ਨ ਲਸਾੜਾ ਸਾਹਿਬ ਨੇ ਜੋ ਕੁਝ ਦੱਸਿਆ ਉਹ 2024 ਦੀਆਂ ਚੋਣਾਂ ਦੇ ਵਿੱਚ ਕੀ ਹੋ ਸਕਦਾ, ਜਾਂ ਜਿਹੜੇ ਰਾਜਨੀਤਿਕ ਹਾਲਾਤ ਕਿੱਧਰ ਵੱਲ ਨੂੰ ਜਾ ਸਕਦੇ, ਕਿੱਧਰ ਵੱਲ ਨੂੰ ਕਰਵਟ ਲੈ ਸਕਦੇ ਆ। ਫਿਰ ਗੱਲਬਾਤ ਜਿਹੜੀ ਆ ਅਗਲੇ ਪ੍ਰੋਗਰਾਮ ਦੇ ਵਿੱਚ ਹੋਰ ਕਰਾਂਗੇ। ਹਰਜੀਤ ਲਸਾੜਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਟੂਡੀਓ ਦੇ ਵਿੱਚ ਆਏ। ਤੇ ਦਰਸ਼ਕੋ ਤੁਸੀਂ ਵੀ ਇੰਡੋਸ ਟੀਵੀ ਦੇ ਚੈਨਲ ਦੇ ਉੱਤੇ ਤੁਸੀਂ ਫੀਡਬੈਕ ਦੇ ਸਕਦੇ ਹੋ ਇਸ ਜਿਹੜੀ ਅੱਜ ਦੀ ਡਿਸਕਸ਼ਨ ਹੈ ਇਸ ਬਾਬਤ। ਮਿਲਾਂਗੇ ਹੁਣ ਅਗਲੇ ਪ੍ਰੋਗਰਾਮ ਦੇ ਵਿੱਚ, ਆਪਣਾ ਖਿਆਲ ਰੱਖਿਓ, ਰੱਬ ਰਾਖਾ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਦੋਸਤੋ ਅੱਜ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਆਏ ਹਾਂ ਜਲੰਧਰ ਇਲੈਕਸ਼ਨ ਦੇ ਬਾਰੇ। ਜਲੰਧਰ ਚੋਣਾਂ ਜਿਹੜੀਆਂ 10 ਤਰੀਕ ਨੂੰ ਵੋਟਾਂ ਪੈ ਗਈਆਂ, 54% ਦੇ ਕਰੀਬ ਜਿਹੜੀ VOTING ਉੱਥੇ ਹੋਈ ਆ। 13 ਤਰੀਕ ਨੂੰ ਰਿਜ਼ਲਟ ਜਿਹੜਾ ਉਹ ਆ ਜਾਣਾ ਆ, ਤੇ ਕੈਂਡੀਡੇਟਸ ਦੀ ਜਿਹੜੀ ਕਿਸਮਤ ਆ ਉਹ EVM ਮਸ਼ੀਨਾਂ ਦੇ ਵਿੱਚ ਕੈਦ ਹੋ ਗਈ ਆ। ਪਰ ਕਿਹੋ ਜਿਹੇ ਪੱਖ ਹੈਗੇ ਆ, ਬਾਈਪੋਲ ਵੀ ਜਿਹੜੇ ਆ ਆਉਣੇ ਸ਼ੁਰੂ ਹੋ ਗਏ ਆ, ਖਾਸ ਤੌਰ ਦੇ ਉੱਤੇ ਕਿਉਂਕਿ ਕਰਨਾਟਕ ਦੇ ਵਿੱਚ ਵੀ ਚੋਣਾਂ ਹੋਈਆਂ ਜਿੱਥੇ ਕਿ ਕਾਂਗਰਸ ਤੇ ਭਾਜਪਾ ਦੇ ਵਿੱਚ ਬਹੁਤ ਤਕੜੀ ਜਿਹੜੀ ਟੱਕਰ ਆ ਉੱਥੇ ਹੋਈ ਆ। ਤੇ ਨਾਲ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਹੈਂਗ ਜਿਹੜੀ ਮੈਜੋਰਟੀ ਆ ਉਹ ਸਾਰਿਆਂ ਨੂੰ ਮਿਲੇ, ਤੇ ਉਹਦੇ ਨਾਲ ਸ਼ਾਇਦ ਜਨਤਾ ਦਲ ਜਿਹੜਾ ਸੈਕੂਲਰ ਆ ਦੇਵੇ ਗੌੜਾ ਵਾਲਾ, ਤੇ ਹੋ ਸਕਦਾ ਉਹਨੂੰ ਵੀ ਕੁਛ ਨਾ ਕੁਛ ਜਿਹੜਾ ਉਹਦੇ ਵਿੱਚੋਂ ਪ੍ਰਾਪਤ ਹੋ ਜਾਵੇ, ਉਹਦੀ ਜਿਹੜੀ ਭੂਮਿਕਾ ਆ ਉਹ ਅਹਿਮ ਹੋ ਜਾਣੀ ਆ। ਪਰ ਅੱਜ ਦਾ ਜਿਹੜਾ ਮੁੱਦਾ ਆ ਆਪਾਂ ਜਲੰਧਰ ਬਾਈਪੋਲ ਦੇ ਅਕੋਰਡਿੰਗ ਰੱਖਾਂਗੇ, ਜਿੱਥੇ ਕਿ ਮਰਹੂਮ ਸੰਤੋਖ ਚੌਧਰੀ ਜਿਹੜੇ ਕਿ ਜਿੱਤੇ ਹੋਏ ਸੀ। ਰਾਹੁਲ ਗਾਂਧੀ ਦੀ ਕੰਪੇਨ ਜਿਹੜੀ ਚੱਲ ਰਹੀ ਸੀ ਜਦੋਂ ਉਹਨਾਂ ਨੇ ਰੋਡ ਸ਼ੋਅ ਜਿਹੜੇ ਇੱਧਰ ਕਰ ਰਹੇ ਸੀ, ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗਏ ਸੀ, ਉਸ ਦੇ ਦੌਰਾਨ ਉਹਨਾਂ ਨੂੰ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਜਿਹੜੀ ਹੋ ਗਈ ਸੀ। ਉਸ ਤੋਂ ਬਾਅਦ ਇਹ ਸੀਟ ਖਾਲੀ ਸੀ, ਭਾਵੇਂ ਕਿ ਸਿਰਫ 1 ਸਾਲ ਦੇ ਕਰੀਬ ਜਿਹੜਾ ਬਚਿਆ ਹੋਇਆ ਸੀ ਸਮਾਂ, ਪਰ ਕਿਉਂਕਿ 6 ਮਹੀਨੇ ਦੇ ਵਿੱਚ ਜਿਹੜੀ ਇਲੈਕਸ਼ਨਸ ਆ ਉਹ ਕਰਾਉਣੀਆਂ ਹੁੰਦੀਆਂ ਆ, ਉਸੇ ਆਧਾਰ ਦੇ ਉੱਤੇ ਜਿਹੜੀ ਇਲੈਕਸ਼ਨ ਆ ਉਹ ਹੋਈ ਆ। ਪਰ ਲੋਕਾਂ ਦਾ ਵੀ ਏਡਾ ਕੋਈ ਤਕੜਾ ਰੁਝਾਨ ਦੇਖਣ ਨੂੰ ਜਿਹੜਾ ਨਹੀਂ ਮਿਲਿਆ, ਕਿਉਂਕਿ ਇਹ ਸ਼ੋਅ ਹੀ ਕਰਦਾ 54% ਜਿਹੜੀ VOTING ਹੋਈ ਆ। ਤੇ ਖੈਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਚਰਚਾ ਜਿਹੜੀ ਕਰਾਂਗੇ, ਤੇ ਨਾਲ ਨੇ ਮੇਰੇ ਹਰਜੀਤ ਲਸਾੜਾ ਜੀ। ਹਰਜੀਤ ਲਸਾੜਾ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਤੇ ਲਸਾੜਾ ਸਾਹਿਬ VOTING ਦੇ ਵਿੱਚ ਕਿਉਂਕਿ ਆਪਣੇ ਹੁੰਦਾ ਆ ਵੀ ਬਹੁਤ ਜ਼ਿਆਦਾ VOTING, ਵੈਸੇ ਤਾਂ ਇਹ ਹੁੰਦਾ ਆ ਵੀ ਜਿੰਨੀ ਛੋਟੀ ਚੋਣ ਹੁੰਦੀ ਆ ਉਨੀ ਜਿਹੜੀ ਲੋਕਾਂ ਦੇ ਵਿੱਚ ਇਨਵੋਲਵਮੈਂਟ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ। ਖਾਸ ਤੌਰ ਤੇ ਜੇ ਆਪਾਂ ਸਰਪੰਚ ਦੀ ਗੱਲ ਕਰ ਲਈਏ ਉੱਥੇ ਬਹੁਤ ਜ਼ਿਆਦਾ VOTING ਹੁੰਦੀ ਆ, ਪਰ ਲੋਕ ਸਭਾ ਦੇ ਵਿੱਚ ਰੁਝਾਨ ਏਡਾ ਦੇਖਿਆ ਨਹੀਂ ਜਾਂਦਾ। ਪਰ ਬਾਈਪੋਲ ਹੋਈ ਆ ਤੇ ਏਡਾ ਰੁਝਾਨ ਜਿਹੜਾ ਆ ਬਹੁਤਾ ਚੱਲਿਆ ਨਹੀਂ ਲੋਕਾਂ ਦੇ ਵਿੱਚ, ਸ਼ਾਇਦ ਇਸ ਕਰਕੇ ਕਿ ਸਾਲ ਦੇ ਲਈ ਚਲੋ ਚੋਣਾਂ ਆ, ਤੇ 54% ਜਿਹੜੀ ਕਿਹੋ ਜਿਹਾ ਲੱਗਦਾ ਬਹੁਤ ਘੱਟ ਜਿਹੜੀ ਹੋਈ ਆ। ਜੀ ਦਲਜੀਤ ਜੀ, ਤੁਸੀਂ ਸਾਲ ਦਾ ਸਮਾਂ ਬੋਲਿਆ, ਵੈਸੇ 10 ਮਹੀਨੇ ਬਚੇ ਆ। 10 ਮਹੀਨੇ ਦਾ MP ਬਣਨਾ ਹੈ, 2024 ਤੁਹਾਡੀਆਂ ਬਰੂਹਾਂ ਦੇ ਉੱਪਰ ਖੜਾ ਆ। 54% ਦੀ ਤੁਸੀਂ ਗੱਲ ਕੀਤੀ ਆ, ਸੋ 54% ਰੁਝਾਨ ਕੋਈ ਐਡਾ ਨਹੀਂ ਹੈਗਾ, ਆਪਾਂ ਕਹਿੰਦੇ 50-50 ਰਹਿ ਗਿਆ ਆ। ਲੇਕਿਨ 2-3 ਚੀਜ਼ਾਂ ਇਹਦੇ ਵਿੱਚ ਦੇਖਣੇ ਵਾਲੀਆਂ ਆ ਕਿ ਲੋਕਾਂ ਨੇ ਚਾਹੇ ਰੁਝਾਨ ਘੱਟ ਲਾਇਆ, ਲੇਕਿਨ ਜਿਹੜੀਆਂ ਪਾਰਟੀਆਂ ਸੀਗੀਆਂ ਉਹਨਾਂ ਇਹਨਾਂ ਨੇ ਪੂਰਾ ਨਿੱਠ ਕੇ ਇਹਦੇ ਵਿੱਚ ਧਿਆਨ ਲਗਾਇਆ। ਗੱਲ ਕਿ ਵੀ ਇੱਜ਼ਤ ਦਾਅ ਤੇ ਲੱਗੀ ਹੋਈ ਸੀਗੀ। ਕੋਈ ਚਾਹੁੰਦਾ ਸੀਗਾ ਕਿ ਸਾਡੀ ਸੰਗਰੂਰ ਦੀ ਹਾਰ ਆ, ਅਸੀਂ ਇੱਥੋਂ ਦੁਬਾਰਾ ਦਾ ਹਰਾ ਨਾ ਦਈਏ। ਕਿਸੇ ਦਾ ਇਹ ਦਾਅ ਤੇ ਲੱਗਾ ਸੀਗਾ ਕਿ ਇਹ ਤਾਂ ਸਾਡੀ ਸੀਟ ਹੁੰਦੀ ਆ, ਕਿਤੇ ਅਸੀਂ ਹਾਰ ਕੇ ਤਾਂ ਨਮੋਸ਼ੀ ਬਹੁਤ ਹੋਣੀ ਆ। ਤਾਂ ਉਹਦੇ ਸੰਦਰਭ ਦੇ ਵਿੱਚ ਉਹ ਵਾਲੀ ਪਾਰਟੀ ਫਿਰ ਇਸ ਵਾਰ ਕਿਸੇ ਲੀਡਰ ਨੇ ਕੋਈ ਘਟੀਆ ਬਿਆਨ ਨਹੀਂ ਦਿੱਤਾ, ਜਾਂ ਇਹ ਨਹੀਂ ਉੱਥੇ ਸ਼ੋਅ ਕੀਤਾ ਕਿ ਅਸੀਂ ਆਪਸ ਵਿੱਚ ਲੜੇ ਹੋਏ ਆ।
ਚੁੱਪ ਚਪੀਤ ਇੱਕ ਦੂਸਰੇ ਨੂੰ ਸਮਰਥਨ ਦੇ ਕੇ ਜਿਹੜੇ ਚੋਣ ਲੜੀ। ਆਪਾਂ ਲੀਡਰ ਦੀ ਗੱਲ ਕਰ ਲਈ, ਬਿਆਨਾਂ ਦੀ ਗੱਲ ਕਰ ਲਈਏ, ਉਮੀਦਵਾਰ ਬਾਕੀ ਤਾਂ ਬੋਲਦੇ ਰਹੇ ਆ, ਜਿਹੜੇ ਵੱਡੇ ਲੀਡਰ ਆ ਉਹ ਦਿੰਦੇ ਰਹੇ ਆ ਬਿਆਨ, ਪਰ ਕੈਂਡੀਡੇਟ ਜਿੰਨੇ ਵੀ ਆ, ਚਾਹੇ ਉਹ ਕਾਂਗਰਸ ਦੇ ਸੀ, ਕਾਂਗਰਸ ਦੇ ਤੁਸੀਂ ਦੇਖੋ ਵੀ ਖਬਰਾਂ ਦੇ ਵਿੱਚ ਆਏ ਨਹੀਂ ਉਹ ਬੀਬੀ ਜੀ ਮਿਸਿਸ ਸੰਤੋਸ਼ ਚੌਧਰੀ, ਤੇ ਉਦੋਂ ਇਲਾਵਾ ਜਿੰਨੇ ਵੀ ਚਾਹੇ ਉਹ ਅਕਾਲੀ ਦਲ ਦੇ ਨੇ ਉਹਨਾਂ ਦਾ, ਜਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਨੇ, ਚਾਹੇ ਸੰਯੁਕਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੇ, ਕਿਸੇ ਦਾ ਵੀ ਬਿਆਨ ਜਿਹੜਾ ਆ ਬਿਆਨਬਾਜ਼ੀ ਆਈ ਨਹੀਂ। ਇਹ ਤੋਂ ਕੀ ਲੱਗਦੇ ਹੋ ਵੀ ਚੁੱਪ-ਚਾਪ ਜਿਹੇ ਇਹ ਚੋਣਾਂ ਦੇ ਵਿੱਚ ਮੁੱਦੇ ਜਿਹੜੇ ਰਹੇ ਆ? ਜੀ ਦਲਜੀਤ, ਬਹੁਤ ਅਹਿਮ ਤੁਸੀਂ ਵਿੱਚੋਂ ਇੱਕ ਹਿੱਸਾ ਕੱਢ ਲਿਆ ਆ ਵੀ ਸਾਰਾ ਚੁੱਪ-ਚਾਪ ਆ, ਲੇਕਿਨ ਉਸ ਚੁੱਪ-ਚਾਪ ਦੇ ਵਿੱਚ ਪੂਰਾ ਤਾਮਝਾਮ ਲੱਗਿਆ ਹੋਇਆ ਸੀਗਾ। ਇਸ ਚੁੱਪ-ਚਾਪ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਦੱਸਦਾ ਕਿ ਸਾਡੇ ਕੋਲ ਕੁੱਲ 19 ਉਮੀਦਵਾਰ ਸੀ, ਜਿਹਦੇ ਵਿੱਚ ਸਾਡੇ ਕੋਲ 15 ਮੇਲ ਤੇ 4 ਔਰਤਾਂ ਸੀਗੀਆਂ। ਤਕਰੀਬਨ 16,21,800 ਵੋਟਰ, ਜਿਹਦੇ ਵਿੱਚ ਸ਼ਹਿਰੀ ਆਬਾਦੀ ਜਿਹੜੀ ਵੋਟ ਸੀ 52.93 ਤੇ ਸਾਡੇ ਕੋਲ ਪਿੰਡੂ ਸੀਗੀ 47.07। ਤੇ ਜੇ ਦਲਿਤ ਭਾਈਚਾਰੇ ਦੀ ਆਪਾਂ ਗੱਲ ਕਰੀਏ ਤਾਂ 32% ਹਿੱਸਾ ਫਿਰ ਵੀ ਉੱਥੇ ਕਾਊਂਟ ਕਰਦਾ ਆ, ਜਲੰਧਰ ਦਾ ਜਿਹੜਾ ਪੂਰਾ ਏਰੀਆ। ਤੇ ਉਮੀਦਵਾਰ ਸਾਡੇ ਕੋਲ 19 ਜਿਨ੍ਹਾਂ ਨੇ ਆਪਣੀ ਕਿਸਮਤ ਅਜਮਾਉਣੀ ਆ। ਸੋ ਫਿਲਹਾਲ ਤਾਂ ਚਲੋ ਹੁਣ ਬਟਨਾਂ ਦੇ ਵਿੱਚ ਕੈਦ ਹੋ ਗਏ ਆ। ਬੀਜੇਪੀ ਦੇ ਸੀਗੇ ਸਾਡੇ ਕੋਲ ਇੰਦਰ ਇਕਬਾਲ ਅਟਵਾਲ ਹੋਣੀ, ਅਕਾਲੀ ਦਲ ਤੇ ਬੀਐਸਪੀ ਦਾ ਜਿਹੜਾ ਸਾਂਝਾ ਮੋਰਚਾ ਸੀਗਾ ਡਾਕਟਰ ਸੁਖੀ, ਮੈਨੂੰ ਲੱਗਦਾ ਉਹ ਆਪਣੇ ਕਲੀਨਿਕਾਂ ਨੂੰ ਛੱਡ ਕੇ ਹੁਣ ਵੋਟਾਂ ਵਾਲੇ ਹੋ ਗਏ ਆ, ਪਤਾ ਨਹੀਂ ਹੁਣ ਕਿਸ ਤਰ੍ਹਾਂ ਦਾ ਭਵਿੱਖ ਰਹੇਗਾ। ਤੇ ਸਾਡੇ ਕੋਲ ਆਮ ਆਦਮੀ ਪਾਰਟੀ ਦੇ ਸੀਗੇ ਸੁਸ਼ੀਲ ਕੁਮਾਰ ਰਿੰਕੂ, ਤੇ ਸਿਮਰਜੀਤ ਸਿੰਘ ਮਾਨ ਹੋਣਾ ਦਾ ਉਮੀਦਵਾਰ ਵੀ ਵੈਸੇ ਇਸ ਚੋਣਾਂ ਦੇ ਵਿੱਚ ਹੈਗਾ ਆ। ਮੈਨੂੰ ਨਹੀਂ ਲੱਗਦਾ ਉਹਦੀ ਬੈਕਫੁੱਟ ਤੇ ਸਪੋਰਟ ਦੇ ਉੱਪਰ ਮਾਨ ਸਾਹਿਬ ਆਪ ਆਏ ਆ ਕਦੀ ਖੁੱਲ ਕੇ, ਚਾਹੇ ਉਹ ਸੰਗਰੂਰ ਦੇ ਵਿੱਚ ਜਿੱਥੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਫਤਵਾ ਦੇ ਦਿੱਤਾ। ਉਹ ਅਸਲ ਦੇ ਵਿੱਚ ਕੀ ਆ ਕਿ ਉੱਥੇ ਪਾਰਟੀ ਨਹੀਂ ਕੋਈ ਹਰੀ ਸੀ ਦਲਜੀਤ ਜੀ, ਉੱਥੇ ਲੋਕਾਂ ਨੇ ਇੱਕ ਸੋਚ ਨੂੰ ਵੋਟ ਪਾਤੀ। ਉਹ ਸੀਗੀ ਦੀਪ ਸਿੱਧੂ ਦੀ ਮੌਤ ਐਕਸੀਡੈਂਟ ਜਿਹੜੀ ਹੋਈ ਆ, ਤੇ ਸਾਡੇ ਕੋਲ ਦੂਜੀ ਸੀਗੀ ਮੂਸੇਵਾਲੇ ਦੀ ਮੌਤ, ਜਿਹਦਾ ਕਹਿ ਲਓ ਕਿ ਨੰਗੀ ਅੱਖੀ ਕਤਲ ਕਰ ਦਿੱਤਾ ਗਿਆ। ਉਸ ਸੋਚ ਦਾ ਸਮਰਥਨ ਕਰ ਦਿੱਤਾ ਸੀਗਾ ਸਿਮਰਜੀਤ ਸਿੰਘ ਮਾਨ ਨੇ। ਤੇ ਇਸੇ ਹੀ ਕਰਕੇ ਮੈਨੂੰ ਲੱਗਦਾ ਕਿ ਜਿੰਨੀਆਂ ਉੱਥੇ ਪਾਰਟੀਆਂ ਹਾਰ ਕੇ ਗਈਆਂ, ਅਕਾਲੀ ਦਲ ਤਾਂ ਚਲੋ ਫਾਡੀ ਤੇ ਆ ਗਿਆ, ਉਹਨਾਂ ਨੇ ਇਸ ਗੱਲ ਦਾ ਸੋਗ ਹੀ ਨਹੀਂ ਮਨਾਇਆ। ਉਹਨਾਂ ਨੇ ਇੱਕੋ ਉਹਦਾ ਕਹਿ ਲਓ ਕਿ ਉੱਤਰ ਰੱਖ ਦਿੱਤਾ ਕਿ ਨਹੀਂ, ਇੱਥੇ ਸੋਚੇ ਹੋਰ ਕੰਮ ਕਰਕੇ ਸਾਡੀ ਹਾਰ ਹੀ ਹੈ ਨਹੀਂਗੀ। ਇਸੇ ਕਰਕੇ ਲੋਕ ਚਾਹੇ ਇੱਥੇ ਥੋੜੇ ਜਿਹਾ ਸ਼ਾਂਤੀ ਰਹਿ ਗਿਆ, ਚੁੱਪ ਰਹਿ ਗਿਆ, ਘੱਟ ਵੋਟਿੰਗ ਕਰਨ ਆਏ, ਲੇਕਿਨ ਪਾਰਟੀਆਂ ਦੀ ਆਪਣੀ ਨਾ ਕਹਿ ਲਓ ਕਿ ਉੱਥੇ ਕੜਿੱਕੀ ਫਸੀ ਹੋਈ ਹੈ ਕਿ ਅਸੀਂ ਉਹ ਜਿਹੜਾ ਲਾਂਭਾ ਆ, ਜਿੱਥੇ ਸਾਨੂੰ ਕੋਈ ਪਤਾ ਹੀ ਨਹੀਂ ਲੱਗਾ ਕਿ ਸਾਨੂੰ ਨਤਾਰ ਕਿਉਂ ਦਿੱਤਾ ਗਿਆ, ਇੱਥੇ ਅਸੀਂ ਜਿੱਤਣਾ ਹੀ ਜਿੱਤਣਾ ਆ। ਤੇ ਇਹਦੇ ਵਿੱਚ ਸਾਡੇ ਕੋਲ ਕਾਂਗਰਸ ਆਪਣਾ ਪੁਰਾਣਾ ਵਕਾਰ ਬਚਾਉਣਾ ਚਾਹੁੰਦੀ ਹੈ ਕਿ ਇਹ ਤਾਂ ਸਾਡੀ ਸੀਟ ਸੀਗੀ, ਸਾਡੇ ਇੱਥੇ ਵੋਟਾਂ ਹੋਣੀਆਂ। ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਸੰਗਰੂਰ ਵਾਲਾ ਉਹ ਜਿਹੜਾ ਕਲੇਸ਼ ਆ ਉਹ ਦੁਬਾਰਾ ਗਲ ਨਾ ਪਵੇ, ਇੱਥੋਂ ਸਾਨੂੰ ਪੁਸ਼ ਮਿਲੇ। ਤੇ ਬੀਜੇਪੀ ਨੂੰ ਇੱਥੇ ਇੱਕ ਹਲਕੀ ਸ਼ਾਬਾਸ਼ ਦੇਣੀ ਬਣਦੀ ਹੈ ਕਿ ਉਹਨਾਂ ਨੇ ਪਿੰਡ ਜਾ ਕੇ ਨਾ ਬੂਥ ਲਾਉਣ ਤੱਕ ਦੀ ਗੱਲ ਕੀਤੀ ਆ। ਇਹਦਾ ਮਤਲਬ ਸਾਨੂੰ ਇਹ ਦੇਖਣਾ ਪਊਗਾ ਕਿ ਜਿਹੜੀ ਇਹ ਜਿਮਨੀ ਚੋਣ ਹੋ ਕੇ ਹਟੀ ਆ ਮੌਜੂਦਾ, ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਮੌਜੂਦਾ ਹਕੂਮਤ ਨੇ ਕਿਆ ਖੱਟਿਆ, ਦੂਸਰਾ ਵਿਰੋਧੀ ਧਿਰ ਇਹਦੇ ਵਿੱਚ ਕਿੰਨੀ ਕੁ ਬਾਜੀ ਮਾਰ ਕੇ ਗਏ ਆ, ਤੇ ਤੀਸਰਾ ਇੱਕ ਜਿਹੜਾ ਫੈਕਟਰ ਆ ਕਿ ਜਿਹੜਾ ਬੀਜੇਪੀ, ਅਕਾਲੀ ਦਲ ਤੇ ਬੀਐਸਪੀ ਦਾ ਆ। ਆਪਾਂ ਇਹਦੀ ਥੋੜੀ ਗਾਹਾਂ ਜਾ ਕੇ ਚਰਚਾ ਕਰਾਂਗੇ। ਜਿਹੜਾ ਵੋਟ ਬੈਂਕ ਦੀ ਕਹਿੰਦੇ ਨਾ ਰੇਸ਼ੋ ਟੁੱਟਦੀ ਆ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਮਾਰ ਬੀਜੇਪੀ, ਅਕਾਲੀ ਦਲ ਤੇ ਬੀਐਸਪੀ, ਇਹ ਤਿੰਨਾਂ ਦੇ ਜਿਹੜਾ ਵੋਟ ਬੈਂਕ ਹੈ ਨਾ, ਉੱਥੇ ਘਸਮਾਨ ਜ਼ਿਆਦਾ ਬਚਣਾ ਆ। ਤੇ ਜੇ ਇਹ ਘਸਮਾਨ ਪੇਂਡੂ ਵੋਟ ਦਾ, ਸ਼ਹਿਰੀ ਵੋਟ ਦਾ ਤੇ ਦਲਿਤ ਵੋਟ ਦਾ, ਇਹ ਜੇ ਘਸਮਾਨ ਪੈ ਗਿਆ ਤਾਂ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਬੜੇ ਆਰਾਮ ਨਾਲ ਨਿੱਤਰ ਕੇ ਬਾਹਰ ਆਣਗੇ, ਚਾਹੇ ਥੋੜੀਆਂ ਵੋਟਾਂ ਨਾਲ ਨਿੱਤਰ ਕੇ। ਪਰ ਇਹ ਤਾਂ ਇੱਕ ਜ਼ਰੂਰ ਸਾਬਤ ਹੋਇਆ ਵੀ ਅਕਾਲੀ ਦਲ ਦੇ ਲਈ ਇੱਕ ਕਹਿ ਲਓ ਵੀ ਇੱਕ ਖੁਸ਼ੀ ਦਾ ਪਲ ਹੀ ਕਹਿ ਲਓ ਕਿ ਉਸ ਤਰੀਕੇ ਦਾ ਵਿਰੋਧ ਨਹੀਂ ਹੋਇਆ ਜਿੰਨਾ ਕਿ 2017 ਦੀਆਂ ਚੋਣਾਂ ਤੋਂ ਲਗਾਤਾਰ ਜਿਹੜਾ ਚੱਲਦਾ ਆ ਰਿਹਾ ਕਿ ਲੋਕੀ ਬਹੁਤ ਜ਼ਿਆਦਾ ਭੰਡਦੇ ਆ। ਪਰ ਇਸ ਵਾਰ ਜਿਹੜਾ ਉਮੀਦਵਾਰ ਵੀ ਸ਼ਾਇਦ ਸੁਖਵਿੰਦਰ ਸੁੱਖੀ, ਭਾਵੇਂ ਕਿ ਚਰਚਾ ਜਿਹੜੀ ਆ ਕਈ ਹੋਰ ਨਾਮਾਂ ਦੇ ਉੱਤੇ ਵੀ ਚੱਲਦੀ ਰਹੀ ਆ, ਈਵਨ ਕਿ ਬੀਐਸਪੀ ਨੂੰ ਵੀ ਇਹ ਸੀਟ ਦੇਣ ਲਈ, ਛੱਡਣ ਲਈ ਉਹ ਤਿਆਰ ਪਹਿਲਾਂ ਚੱਲ ਰਹੀ ਸੀ ਗੱਲ, ਭਾਵੇਂ ਕਿ ਸੁਖਵਿੰਦਰ ਸੁੱਖੀ ਬੇਸਿਕਲੀ ਇਹ ਵੀ ਬੀਐਸਪੀ ਦੇ ਹੀ ਰਹੇ ਆ। ਪਹਿਲਾਂ ਚੋਣਾਂ ਕਾਫੀ ਲੜੀਆਂ ਇਹਨਾਂ ਨੇ, ਲੋਕ ਸਭਾ ਦੀਆਂ ਵੀ ਤੇ ਵਿਧਾਨ ਸਭਾ ਦੀਆਂ ਬੀਐਸਪੀ ਦੇ ਵੱਲੋਂ, ਪਰ ਉਹਨਾਂ ਨੂੰ ਜਿਹੜਾ ਉਤਾਰਿਆ ਗਿਆ। ਪਰ ਅਕਾਲੀ ਦਲ ਲਈ ਤਾਂ ਖੁਸ਼ੀ ਦੀ ਗੱਲ ਇਹ ਹੈਗੀ ਆ ਕਿ ਖਾਸ ਤੌਰ ਦੇ ਉੱਤੇ, ਕਿਉਂਕਿ ਜਿੱਦਾਂ ਦੱਸਿਆ ਵੀ ਬੀਐਸਪੀ ਇੱਕ ਬਹੁਤ ਵੱਡਾ, ਜਾਂ ਕਹਿ ਲਓ ਕਿ ਪੰਜਾਬ ਦਾ ਜੇ ਆਪਾਂ ਕੱਢਣਾ ਹੋਵੇ ਕਿ ਬੀਐਸਪੀ ਦਾ ਵੱਡਾ ਵੋਟ ਬੈਂਕ ਇਸ ਲੋਕ ਸਭਾ ਹਲਕੇ ਦੇ ਵਿੱਚ ਆ। ਕਿੱਦਾਂ ਲੱਗਦਾ ਹੈ ਕਿ ਤੁਹਾਨੂੰ ਬਈ ਟੱਕਰ ਤਾਂ ਫੇਰ ਵੀ ਮਜ਼ਬੂਤ ਹੈਗੀ ਆ ਅਕਾਲੀ ਦਲ ਦੀ? ਜੀ ਦਲਜੀਤ ਜੀ, ਅਕਾਲੀ ਦਲ ਦੇ ਉੱਪਰ ਜਾਣ ਤੋਂ ਪਹਿਲਾਂ ਨਾ ਆਪਾਂ ਸ਼ੁਰੂਆਤ ਕਰਾਂਗੇ ਮੌਜੂਦਾ ਹਕੂਮਤ ਦੇ ਉੱਪਰ, ਫਿਰ ਆਪਾਂ ਕਾਂਗਰਸ ਨੂੰ ਵੀ ਲੈ ਕੇ ਚੱਲਦੇ ਹਾਂ, ਕਿਉਂਕਿ ਜਦੋਂ ਅਕਾਲੀ ਦਲ ਨੂੰ ਆਪਾਂ ਨੂੰ ਦੱਸਣਾ ਪਏਗਾ ਨਾ, ਉਹਦੇ ਨਾਲ ਫਿਰ ਬੀਐਸਪੀ ਦਾ ਰੋਲ ਵੀ ਅਦਾ ਕਰਨਾ ਪਏਗਾ। 32% ਕਹਿੰਦੇ ਉਹਨਾਂ ਦਾ ਦਲਿਤ ਭਾਈਚਾਰਾ ਹੈਗਾ ਆ, ਇੱਕ ਪੱਕੀ ਵੋਟ ਮਾਰ ਕੇ ਚੱਲਦੇ ਆ।
ਤੇ ਇੱਕ ਫੈਕਟਰ ਸਾਨੂੰ ਇਹ ਵੀ ਦੇਖਣਾ ਪਏਗਾ ਕਿ ਹੁਣ ਉਹ ਜਿਹੜਾ ਨਾਮ ਹੈ ਨਾ ਬਲਕੌਰ ਸਿੰਘ, ਹੁਣ ਮੂਹਰੇ ਬਾਪੂ ਲੱਗ ਗਿਆ ਹੈ ਕਿ ਬਾਪੂ ਬਲਕੌਰ ਸਿੰਘ ਦਾ ਜਿਹੜੀਆਂ ਉੱਥੇ ਰੈਲੀਆਂ ਕਰ ਗਿਆ ਵੀ ਵੋਟ ਜਿਹਨੂੰ ਮਰਜ਼ੀ ਪਾ ਦਿਓ, ਪਰ ਮੌਜੂਦਾ ਜਿਹੜੀ ਸੂਬਾ ਸਰਕਾਰ ਹੈ ਉਹਨੂੰ ਵੋਟ ਨਾ ਪਾ ਦਿਓ। ਇਹ ਵੀ ਇੱਕ ਰਾਜਨੀਤਿਕ ਖੇਡ ਦੇਖਣੀ ਪੈਣੀ ਆ ਕਿ ਕਿਤੇ ਇਸ ਸੋਚ ਦੇ ਮਗਰ ਲਾ ਕੇ ਉਹ ਸੰਗਰੂਰ ਵਾਲਾ ਕਿਤੇ ਸੀਨਾ ਦੌਰਾ ਦਾ ਹਰਾ ਹੋ ਜਾਵੇ। ਸੋ ਪਹਿਲੀ ਗੱਲ ਤਾਂ ਦਲਜੀਤ ਦੇ ਵਿੱਚ ਇਹ ਸਮਝਣੇ ਵਾਲੀ ਗੱਲ ਆ ਕਿ ਜਦੋਂ ਕੋਈ ਚੋਣ ਹੁੰਦੀ ਆ, ਵੈਸੇ ਜਿਹੜੀਆਂ ਇਹ ਜਿਮਨੀ ਚੋਣਾਂ ਹੁੰਦੀਆਂ ਆ ਉਹ ਵੀ ਇੰਨੇ ਘੱਟ ਸਮੇਂ ਲਈ, ਜਿਹੜਾ 10 ਮਹੀਨੇ ਲਈ MP ਬਣਨਾ ਆ, ਵੈਸੇ ਸਰਕਾਰਾਂ ਇੰਨਾ ਜ਼ੋਰ ਲਾਉਂਦੀਆਂ ਨਹੀਂ ਹੁੰਦੀਆਂ, ਪਰ ਇੱਥੇ ਇੱਜ਼ਤ ਦਾ ਸਵਾਲ ਬਣ ਗਿਆ। ਇੱਜ਼ਤ ਨਾਲੋਂ ਵੀ ਜ਼ਿਆਦਾ ਜ਼ਰੂਰੀ ਇਹ ਹੁੰਦਾ ਹੈ ਵੀ ਜੇ ਤਾਂ ਮੁਕਾਬਲਾ ਦੋ ਪਾਸੜ ਮੁਕਾਬਲਾ ਹੋਵੇ, ਜਾਂ ਆ ਜਾਂ ਆਓ ਆ, ਫਿਰ ਤਾਂ ਸੀਨ ਪੱਤੇ ਕਲੀਅਰ ਹੁੰਦੇ ਆ। ਕਈ ਵਾਰ ਮੁਕਾਬਲਾ ਹੁੰਦਾ ਤਿਕੋਣਾ, ਤਿਕੋਣੇ ਦੇ ਵਿੱਚ ਸੀਨ ਕਲੀਅਰ ਹੋ ਜਾਂਦਾ, ਲੇਕਿਨ ਤਿਲਕਣਬਾਜ਼ੀ ਬੜੀ ਨਾ ਦਿਲਚਸਪ ਜਿਹੀ ਲੱਗਦੀ ਆ, ਨਜ਼ਾਰਾ ਆਉਂਦਾ ਆ, ਵੋਟਰਾਂ ਨੂੰ ਬਹੁਤ ਨਜ਼ਾਰਾ ਆਉਂਦਾ ਕਿ ਦੇਖੋ ਹੁਣ ਕਿੱਦਾਂ ਤੁਰੇ ਫਿਰਦੇ ਆ, ਘੁੰਮਦੇ ਫਿਰਦੇ ਆ। ਇੱਥੇ ਪੰਗਾ ਕੁਛ ਹੋਰੇ ਪੈ ਗਿਆ ਦਲਜੀਤ ਜੀ, ਚੁਕਾਉਣਾ ਮੁਕਾਬਲਾ ਬਣ ਗਿਆ। 4 ਕੈਂਡੀਡੇਟ ਤੁਹਾਡੇ ਨਿੱਤਰ ਕੇ ਸਾਹਮਣੇ ਆਏ ਹੋਏ ਆ, ਔਰ 4 ਕੈਂਡੀਡੇਟ ਇਸ ਕਰਕੇ ਫਸੇ ਹੋਏ ਆ ਕਿ ਸਿੱਧਾ ਹੀ ਸਿੱਧਾ ਇਹ ਆ ਕਿ ਜਿਹਦਾ ਵੋਟ ਬੈਂਕ ਕਿਸੇ ਨੇ ਕੱਟ ਕੇ ਖਾ ਲਿਆ ਉਹ ਗਿਆ, ਤੇ ਜਿਹੜਾ ਵੋਟ ਬੈਂਕ ਨਾਲ ਲੈ ਕੇ ਗਿਆ ਬਣਦਾ ਉਹਦਾ ਵੀ ਕੁਝ ਨਹੀਂ ਦਿਸਦਾ ਹੈਗਾ, ਕਿਉਂਕਿ ਉਹਦਾ ਆਪਣਾ ਵੋਟ ਬੈਂਕ ਵੀ ਹਜੇ ਘੱਟੇ ਹੀ ਆ। ਸੋ ਹੁਣ ਆਪਾਂ ਆਮ ਆਦਮੀ ਪਾਰਟੀ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ। ਪਹਿਲੀ ਗੱਲ ਤਾਂ ਕਲੀਅਰ ਕੱਟ ਦਲਜੀਤ ਜੀ, ਕਿਉਂਕਿ ਸਾਰਿਆਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਹੋਏਗਾ ਕਿ ਇਹ ਕੀ ਬੋਲਣਗੇ ਵੀ ਕਿਹੜੀ ਪਾਰਟੀ ਜਿੱਤੂ। ਮੈਂ ਪਹਿਲਾਂ ਹੀ ਕਲੀਅਰ ਕਰ ਦਵਾਂ ਕਿ ਜਦ ਚੁਕਾਉਣਾ ਮੁਕਾਬਲਾ ਹੁੰਦਾ ਨਾ, ਕਲੀਅਰ ਕੱਟ ਕੁਝ ਨਹੀਂ ਦਿਸਦਾ ਹੈਗਾ। ਇਹ ਤਾਂ ਹੁਣ ਜੋ ਲੋਕਾਂ ਨੇ 54% ਲੋਕਾਂ ਨੇ ਕੈਦ ਕਰ ਦਿੱਤਾ ਨਾ, ਪਤਾ ਨਹੀਂ ਉਹਦੇ ਵਿੱਚ ਕੀ ਕੈਦ ਕਰਤਾ, ਇਹ ਵਸੋਂ ਬਾਹਰ ਦੀ ਗੱਲ ਆ। ਪਰ ਇਹ ਜ਼ਰੂਰ ਹੁੰਦਾ ਲੋਕਾਂ ਦੇ ਮਨਾਂ ਦੇ ਵਿੱਚ ਕਿ ਜਿਹੜੀ ਆਪਾਂ ਸਮੀਕਰਨਾਂ ਦਲਜੀਤ ਦੇ ਸਕਦੇ ਹਾਂ, ਉਹੀ ਮੈਂ ਸਮੀਕਰਨਾਂ ਦੇ ਵਿੱਚੋਂ ਘੁਮਾਉਣ ਦੀ ਕੋਸ਼ਿਸ਼ ਕਰਦਾ। ਤੇ ਬਾਈ ਪੋਲ ਜਦੋਂ ਹੁੰਦੀ ਆ ਉਹ ਚ ਕਿਹਾ ਜਾਂਦਾ ਵੀ ਸੱਤਾਧਾਰ ਜਿੱਤਣ ਦੇ ਜ਼ਿਆਦਾ ਚਾਂਸਸ ਹੁੰਦੇ ਆ, ਪਰ ਇਸ ਵਾਰ ਜਿਹੜਾ ਆ ਉਹ ਇਹ ਚ ਵੀ ਚਲੋ ਦਲਜੀਤ ਜੀ ਆਪਾਂ ਸੱਤਾਧਾਰ ਤੋਂ ਸ਼ੁਰੂ ਕਰ ਲੈਂਦੇ ਹਾਂ ਫਿਰ। ਸੱਤਾਧਾਰ ਜਿਹੜੀ ਮੌਜੂਦਾ ਸਰਕਾਰ ਆ ਉਹਨੇ ਆਪਣਾ ਪੂਰਾ ਤਾਮਝਾਮ ਇੱਥੇ ਲਗਾਇਆ। ਉਹਨਾਂ ਦਾ ਤਾਮਝਾਮ ਲਗਾਉਣ ਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਖ ਸਕਦੇ ਵੀ ਕੇਜਰੀਵਾਲ ਜਲੰਧਰ ਆਏ ਨੇ, ਉਹਨਾਂ ਨੇ ਚੁੱਪ ਚਪੀਤੇ ਕਹਿ ਸਕਦਾ ਮੈਂ, ਪਿੰਡਾਂ ਦੇ ਸਰਪੰਚਾਂ ਨੂੰ ਕਾਲਾਂ ਗਈਆਂ, ਪਿੰਡਾਂ ਦੇ ਸਰਪੰਚ ਉੱਥੇ ਆਏ ਨੇ, ਚਾਹੇ ਉਹ ਕਿਸੇ ਹੋਰ ਸਰਕਾਰ ਦੇ ਹਮਾਇਤੀ ਸੀਗੇ ਜਾਂ ਹੋਰ ਕਿਸੇ ਪਾਰਟੀ ਸੀਗੇ, ਉਹਨਾਂ ਨੂੰ ਇੱਕ ਗੱਲ ਸਪਸ਼ਟ ਮੀਡੀਆ ਦੇ ਵਿੱਚ ਸਾਹਮਣੇ ਨਿਕਲ ਕੇ ਆਈ ਹੈ, ਕਹਿੰਦੇ ਵੀ ਦੇਖੋ ਸਾਲ ਹੋਇਆ ਆ, 4 ਸਾਲ ਪਏ ਆ, 4 ਸਾਲ ਤੁਹਾਡਾ ਸਾਡੇ ਨਾਲ ਬਾਹ ਪੈਣਾ, ਹੁਣ ਤੁਸੀਂ ਦੇਖ ਲਓ ਕਿੱਦਾਂ ਕਰਨੀ ਆ। ਅਸੀਂ ਤਾਂ ਤੁਹਾਡਾ ਚੰਗਾ ਹੀ ਸੋਚਾਂਗੇ, ਬਾਕੀ ਤੁਸੀਂ ਦੇਖ ਲਓ। ਹੁਣ ਇਹ ਕੀ ਸਲਾਹ ਆ? ਇਹ ਤਾਂ ਫਿਰ ਉਹੀ ਪੁਰਾਣੇ ਪੈਂਤੜੇ ਜਿਹੜੇ ਆ ਆਮ ਆਦਮੀ ਪਾਰਟੀ ਜਿਹੜੀ ਅਪਣਾ ਰਹੀ ਹੈ, ਇਹਦਾ ਵੀ ਤਾਂ ਕਹਿ ਲਓ ਕਿ ਗੁੜ ਦਿੱਤਾ ਆ ਥੋੜਾ ਜਿਹਾ, ਉਹ ਕਹਿੰਦੇ ਹੁੰਦੇ ਨਾ ਵੀ ਅੱਕ ਦਾ ਰਸ ਲਾ ਕੇ ਤੁਸੀਂ ਦੇਖ ਲਓ ਵੀ ਇਹ ਗੁੜ ਆ ਕਿ ਹੁਣ ਅੱਕ ਦਾ ਰਸ ਆ। ਇਹਦਾ ਵਿਰੋਧ ਵੀ ਦੱਬੀ ਸੁਰ ਦੇ ਵਿੱਚ ਹੋਇਆ ਕਿ ਤੁਸੀਂ ਸਲਾਹ ਦੇ ਰਹੇ ਹੋ, ਤੁਸੀਂ ਮਸ਼ਵਰਾ ਦੇ ਰਹੇ ਹੋ ਕਿ ਧਮਕੀ ਦੇ ਰਹੇ ਹੋ ਕਿ 4 ਸਾਲ ਅਜੇ ਪਏ ਆ, ਸਾਡੇ ਨਾਲ ਉੱਠਣਾ ਬੈਠਣਾ ਆ, ਵੀ ਦੇਖ ਲਓ ਕਿੱਦਾਂ ਕਰਨੀ ਆ। ਸੋ ਇੱਕ ਤਾਂ ਇਹ ਸਾਰਿਆਂ ਦੇ ਕੰਨੀ ਪਾਇਆ ਗਿਆ। ਦੂਜਾ ਦਲਜੀਤ ਜੀ ਇਹ ਚੈਲੰਜ ਆ ਆਮ ਆਦਮੀ ਪਾਰਟੀ ਦੇ ਲਈ, ਮੌਜੂਦਾ ਸੂਬਾ ਸਰਕਾਰ ਦੇ ਲਈ, ਕਿ ਜਿਹੜਾ ਸੰਗਰੂਰ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਧਕੇਲ ਕੇ ਲੋਕਾਂ ਨੇ ਇੱਕ ਸੋਚ ਦੇ ਮਗਰ ਵੋਟ ਪਾ ਕੇ ਇੱਕ ਕੈਂਡੀਡੇਟ ਨੂੰ ਜਿਤਾਤਾ, ਜਿਹੜਾ ਉੱਥੇ ਖੁਦ ਮੇਰੇ ਖਿਆਲ ਦਲਜੀਤ ਜੀ ਆਪ ਕਦੇ ਗਿਆ ਹੀ ਨਹੀਂ ਹੋਣਾ। ਇੱਕ ਕਹ ਲਓਗੇ ਕੰਪੇਨਿੰਗ ਕਰਨ ਜਾਣਾ ਹੁੰਦਾ ਆ, ਉਹ ਦੂਰ ਬੈਠੇ ਆਪਣੀ ਘੋੜੇ ਦੜਾ ਗਿਆ। ਉਸ ਨੂੰ ਕਵਰ ਅਪ ਕਰਨ ਦੇ ਲਈ ਉਸ ਹਾਰ ਨੂੰ, ਵੈਸੇ ਤਾਂ ਇਹਨਾਂ ਨੇ ਹਾਰ ਉਹ ਮੰਨਿਆ ਹੀ ਨਹੀਂ, ਉਹ ਤਾਂ ਕਹਿ ਰਹੇ ਵੀ ਉਹ ਸੋਚ ਇਹੋ ਜਿਹੀ ਚੱਲ ਗਈ ਆ, ਲੇਕਿਨ ਦਿਮਾਗ ਦੇ ਵਿੱਚ ਹੈਗਾ ਕਿ ਜੇ ਅਸੀਂ ਇੱਥੇ ਹਾਰ ਜਾਂਦੇ ਆ ਫਿਰ ਸਾਡੀ ਨਮੋਸ਼ੀ ਹੈਗੀ ਆ। ਸੋ ਇਹਦੇ ਵਿੱਚ ਹੁਣ ਜੇ ਆਮ ਆਦਮੀ ਪਾਰਟੀ ਦੀ ਹੁਣ ਗੱਲ ਕਰੀਏ ਤਾਂ ਖੋਰਾ ਦਲਜੀਤ ਜੀ ਆਮ ਆਦਮੀ ਪਾਰਟੀ ਨੂੰ ਸਿਰਫ ਇਸ ਗੱਲੋਂ ਲੱਗ ਸਕਦਾ ਆ, ਜੇ ਜਿਹੜੀ ਕਹਿੰਦੇ ਹੁੰਦੇ ਨਾ ਵੀ ਅਕਾਲੀ ਦਲ ਦੇ ਨਾਲ BSP ਤੇ ਉਧਰ BJP ਆ, ਕਿ ਵੋਟ ਬੈਂਕ ਜੇ ਕੱਟ ਵੱਢ ਹੋ ਗਈ ਉਹ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਜਾਏਗਾ। ਦੂਸਰਾ, ਮੌਜੂਦਾ ਜਿਹੜੀ ਸਰਕਾਰ ਹੁੰਦੀ ਆ ਉਹ ਕੋਲ ਆਪਣੀ ਮਸ਼ੀਨਰੀ ਹੁੰਦੀ ਆ, ਉਹਦੇ ਕੋਲ ਆਪਣੀ ਪਾਵਰ ਹੁੰਦੀ ਆ। ਖਬਰਾਂ 'ਚ ਵੀ ਕੁਝ ਸੁਣਨ ਨੂੰ ਮਿਲਿਆ, ਪਰ ਸਪਸ਼ਟ ਤੌਰ ਤੇ ਜੀ ਇਹਨਾਂ ਕੋਲ ਸਾਹਮਣੇ ਨਿਕਲ ਕੇ ਵੈਸੇ ਆਇਆ ਨਹੀਂ ਹੈਗਾ ਵੱਡੀਆਂ ਅਖਬਾਰਾਂ 'ਚ ਕਿ ਧੱਕਾ ਹੋਇਆ ਹੋਵੇ, ਲੇਕਿਨ ਉਦਾਂ ਹਲਕੇ ਪੱਧਰ ਤੇ ਕਾਂਗਰਸ ਨੇ ਵੀ ਫਲੋਰ ਲੈਵਲ ਤੋਂ ਚੱਲਦਾ। ਹਾਂਜੀ, ਤੇ ਉਹਦੇ ਹਿਸਾਬ ਨਾਲ ਆਪਾਂ ਦੇਖ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਫਿਰ ਪਲੜਾ ਭਾਰੀ ਹੋ ਵੀ ਸਕਦਾ ਜੇ ਦੋ ਚੀਜ਼ਾਂ ਮੈਚ ਕਰਦੇ। ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਦਾ ਜਿਹੜਾ ਇੱਕ ਹਮਦਰਦੀ ਵੋਟ ਕਹਿੰਦੇ ਹੁੰਦੇ ਆ ਵੀ ਜਦੋਂ ਕਿਸੇ ਦੀ ਡੈਥ ਹੁੰਦੀ ਆ ਉਹਦੇ ਪਰਿਵਾਰ ਨੂੰ ਇਸੇ ਕਰਕੇ ਸੀਟ ਜਿਹੜੀ ਆ ਦਿੱਤੀ ਜਾਂਦੀ, ਉਹਨੇ ਧਰਮ ਪਤਨੀ ਨੂੰ ਦੇ ਦਿੱਤੀ ਸੰਤੋਖ ਚੌਧਰੀ ਦੇ, ਤੇ ਉਹ ਜਿਹੜਾ ਆ ਉਹਦਾ ਸੀਨ ਕਿੱਦਾਂ ਚੱਲਦਾ ਕਿ ਉਹ ਹਮਦਰਦੀ ਵੋਟ ਜਾਂ ਇਹ ਸੁਰੱਖਿਅਤ ਮੰਨੀ ਜਾਂਦੀ ਆ ਕਾਂਗਰਸ ਦੀ। ਬਹੁਤ ਜ਼ਿਆਦਾ ਵਾਰੀ ਜਿਹੜੀ ਇੱਥੋਂ ਕਾਂਗਰਸ ਜਿਹੜੀ ਆ ਉਹੀ ਇੱਥੋਂ ਸੀਟ ਲੈ ਕੇ ਜਾਂਦੀ ਰਹੀ ਆ ਪੱਕੀ, ਜਦੋਂ ਸੀਟ ਜਿਹੜੀ ਮੰਨੀ, ਈਵਨ ਕਿ ਜਦੋਂ ਆਮ ਆਦਮੀ ਪਾਰਟੀ ਦਾ ਜਿਹੜਾ ਏਡਾ ਜ਼ਿਆਦਾ ਇੱਕ ਹਨੇਰੀ ਸੀ ਵਿਧਾਨ ਸਭਾ ਦੇ ਵਿੱਚ, ਉਸ ਵੇਲੇ ਵੀ ਇੱਥੋਂ ਜ਼ਿਆਦਾ ਸੀਟਾਂ ਜਿਹੜੀਆਂ ਕਾਂਗਰਸ ਨੂੰ ਗਈਆਂ। ਕਾਂਗਰਸ ਸੇਫ ਸਥਿਤੀ ਦੇ ਵਿੱਚ
ਜਿਹੜੀ ਪਾਰਟੀ ਸੇਫ ਸਥਿਤੀ ਦੇ ਵਿੱਚ ਆ ਉਹ ਮੈਂ ਪਹਿਲਾਂ ਹੀ ਕਿਹਾ ਵੀ ਕਲੀਅਰ ਕੱਟ ਕੁਝ ਕਹਿਣਾ ਮੁਸ਼ਕਲ ਆ। ਕਾਂਗਰਸ ਸੰਦਰਭ ਦੇ ਵਿੱਚ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਉਹਨਾਂ ਦੀ ਪੁਰਾਣੀ ਸੀਟ ਸੀਗੀ, ਚੌਧਰੀ ਸੰਦੋਖ ਚੌਧਰੀ ਉਹਨਾਂ ਦਾ ਆਪਣਾ ਇੱਕ ਰੁਤਬਾ ਸੀਗਾ, ਉਹਨਾਂ ਦਾ ਪਿੰਡਾਂ ਦੇ ਵਿੱਚ ਅੱਜ ਵੀ ਕੇਡਰ ਹੈਗਾ ਆ, ਜਿੱਦਾਂ ਅਕਾਲੀਆਂ ਦਾ ਕੇਡਰ ਆ ਕਾਂਗਰਸ ਦਾ ਕੇਡਰ ਵੀ ਅੱਜ ਹੈਗਾ ਆ। ਉੱਥੇ ਸ਼ਾਇਦ ਆਮ ਆਦਮੀ ਪਾਰਟੀ ਵਾਲੇ ਜਾਂ ਬੀਜੇਪੀ ਵਾਲੇ ਸ਼ਾਇਦ ਕਿਤੇੋਂ ਹਜੇ ਖੁਸਦੇ ਨਜ਼ਰ ਆ ਰਹੇ ਆ, ਚਲੋ ਉਹਨਾਂ ਤੇ ਆਪਾਂ ਨੂੰ ਨਹੀਂ ਜਾਂਦੇ ਹੈਗੇ। ਸੋ ਪਹਿਲੀ ਗੱਲ ਤਾਂ ਪੁਰਾਣੀ ਸੀਟ ਹੋਣ ਕਰਕੇ ਇਹਨਾਂ ਦੇ ਸ਼ਾਬਾਸ਼ ਹੈ, ਇਹਨਾਂ ਨੇ ਇੱਕ ਜੁਟਤਾ ਦਿਖਾਈ ਆ ਉੱਥੇ, ਕਾਮਾ ਰੌਲੀ ਨਹੀਂ ਪਾਈ ਹੈਗੀ ਕਿ ਤੂੰ ਮਾੜਾ ਤੂੰ ਚੰਗਾ, ਇਹਨੂੰ ਨਹੀਂ ਖੜਾ ਕੀਤਾ ਜਾਂ ਉਹਨੂੰ ਨਹੀਂ ਖੜਾ ਕੀਤਾ। ਸੋ ਕਾਂਗਰਸ ਦੇ ਲਈ ਸਿਰਫ ਇੱਕੋ ਹੀ ਚੀਜ਼ ਆ ਕਿ ਉਹਨਾਂ ਨੂੰ ਆਪਣੀ ਸਾਖ ਬਚਾਉਣੀ ਉੱਥੇ ਪੈਣੀ ਆ। ਜੇ ਅੱਜ ਕਾਂਗਰਸ ਉੱਥੇ ਸਾਖ ਨਹੀਂ ਬਚਾਉਂਦੀ, ਇਹ ਸੀਟ ਉਹਨਾਂ ਦੇ ਹੱਥੋਂ ਨਿਕਲ ਜਾਂਦੀ ਆ, ਫਿਰ ਮੇਰੇ ਖਿਆਲ ਇਹਨਾਂ ਦੇ ਵਿੱਚ ਹੁਣ ਬਹੁਤ ਵੱਡੀਆਂ ਫਿਰ ਗੱਲਾਂ ਨਿਕਲ ਕੇ ਆਉਣਗੀਆਂ ਕਿ ਸਾਨੂੰ ਤਾਂ ਤੁਸੀਂ ਪੁੱਛਿਆ ਨਹੀਂ ਸੀਗਾ, ਜਾਂ ਐ ਤਾਂ ਚੁੱਪ ਰਹਿ ਗਏ, ਜਾਂ ਇਹਦੀ ਜਗ੍ਹਾ ਏਦਾਂ ਕਰ ਲੈਂਦੇ ਜਾਂ ਏਦਾਂ ਕਰ ਲੈਂਦੇ। ਸੋ ਫਿਲਹਾਲ ਸਾਖ ਬਚਾਉਣ ਦੀ ਗੱਲ ਆ। ਬਾਕੀ ਤੁਸੀਂ ਕਿਹਾ ਸੀਗਾ ਕਿ ਜਿਸ ਟਾਈਮ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਪੂਰੀ ਸੋਚ ਉਹਦੀ ਹਵਾ ਝੁੱਲੀ ਸੀ, ਉਹਨਾਂ ਟਾਈਮਾਂ ਦੇ ਵਿੱਚ ਵੀ ਇਹਨਾਂ ਨੇ 5 ਸੀਟਾਂ ਦੇ ਵਿੱਚੋਂ ਖਿੱਚ ਲਈਆਂ ਸੀਗੀਆਂ। ਸੋ ਕੇਡਰ ਤਾਂ ਹੈਗਾ ਆ, ਤੇ ਪਲੱਸ ਇਹਨਾਂ ਕੋਲ ਜੇ ਉਹ ਕਹਿ ਲਓ ਕਿ ਇੱਕ ਹਮਦਰਦੀ ਵੋਟ ਇਸ ਟਾਈਮ ਜੇ ਚੱਲ ਗਈ ਆ ਤਾਂ ਇਹ ਇਹਨਾਂ ਦੇ ਖਾਤੇ ਪੈ ਵੀ ਸਕਦੀ। ਖੈਰ ਜੀ, ਦਲ ਬਦਲੀਆਂ ਦੀ ਆਪਾਂ ਗੱਲ ਕਰ ਲਈਏ ਤਾਂ ਸਾਡਾ ਸਾਹਿਬ ਕਿ ਦਲ ਬਦਲੀ ਵੀ ਬਹੁਤ ਹੋਏ ਆ। ਦੇਖੋ ਤੁਹਾਨੂੰ ਕਿਤੇ ਤਿੱਖੇ ਨਾ ਹੋ ਜਾਣ, ਦਲ ਬਦਲੀ ਸਿੱਧਾ ਕਹੀ ਜਾਂਦੇ ਆ। ਨਹੀਂ ਦੇਖੋ, ਸੁਸ਼ੀਲ ਕੁਮਾਰ ਰਿੰਕੂ ਦੀ ਆਪਾਂ ਗੱਲ ਕਰ ਲਈਏ, ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਆ। ਜਿਹੜੇ ਇੰਦਰ ਅਟਵਾਲ ਹੈਗੇ ਆ ਉਹ ਵੀ ਅਕਾਲੀ ਦਲ ਨੂੰ ਛੱਡ ਕੇ, ਜਿਹੜੇ ਅਟਵਾਲ ਸਾਹਿਬ ਜਿਹੜੇ ਹਿਸਾਬ ਨਾਲ ਇੱਥੋਂ ਰਹੇ ਆ, ਤੇ ਉਹਨਾਂ ਅਕਾਲੀ ਦਲ ਨੂੰ ਛੱਡ ਕਿ ਉਹ ਭਾਜਪਾ ਦੇ ਵੱਲੋਂ ਜਿਹੜੀ ਚੋਣ ਆ ਉਹ ਲੜ ਰਹੇ ਆ। ਸੁੱਖੀ ਸਾਹਿਬ ਦੀ ਆਪਾਂ ਗੱਲ ਕਰ ਰਹੀ ਆ, ਭਾਵੇਂ ਕਿ ਸਮਝੌਤਾ ਆ ਉਹ BSP ਦੇ ਵਿੱਚੋਂ ਅਕਾਲੀ ਚ ਆਏ ਆ, ਭਾਵੇਂ ਉਹ ਚਲੋ ਇੱਕੋ ਹੀ ਜਿਹੜੀ ਗੱਲ ਆ। ਤੇ ਇਹ ਜਿਹੜਾ ਇਹਦਾ ਵੀ ਖਾਮਿਆਜਾ ਲੋਕਾਂ ਦੇ ਵਿੱਚ ਹੈਗਾ ਕਿ ਜਿਹੜਾ ਵਿਰੋਧ ਹੋ ਸਕਦਾ ਇਸ ਗੱਲ ਦਾ ਵੀ, ਕਿ ਲੋਕਾਂ ਨੂੰ ਜਿਹੜਾ ਲੱਗਦਾ ਯਾਰ ਇਹ ਸਾਡਾ ਬੰਦਾ ਨਹੀਂ। ਦੇਖੋ ਦਲਜੀਤ ਜੀ, ਲੋਕਾਂ ਦਾ ਜਿਹੜਾ ਦਿਮਾਗ ਹੈ, ਸੋਚ ਹੈ ਨਾ, ਵੰਡੀ ਤਾਂ ਹੋਈ ਆ। ਕੋਈ ਪਾਰਟੀ ਦੇ ਪਿੱਛੇ ਆ, ਕੋਈ ਬੰਦੇ ਦੇ ਪਿੱਛੇ ਆ, ਲੀਡਰ ਦੇ ਪਿੱਛੇ ਆ, ਤੇ ਕੋਈ ਕਹਿ ਲਾ ਕਿ ਨਹੀਂ ਇਹ ਮੇਰੀ ਕੌਮ ਦਾ, ਇਹ ਮੇਰੀ ਜਾਤੀ ਦਾ, ਮੈਂ ਤਾਂ ਇਹਦੇ ਨਾਲ ਹੀ ਜਾਣਾ ਆ। ਬੀਜੇਪੀ ਨੂੰ ਇਸ ਚੋਣਾਂ ਦੇ ਵਿੱਚ ਜੇ ਇੱਕ ਸਿੱਧੀ ਸ਼ਾਬਾਸ਼ ਦੇਣੀ ਬਣਦੀ ਹੋਵੇ, ਸਿੱਧੀ ਸ਼ਾਬਾਸ਼ ਉਹਨਾਂ ਨੇ ਇਹ ਨਹੀਂ ਬਣਦੀ ਕਿ ਉਹਨਾਂ ਨੇ ਜਿੱਤ ਜਾਣਾ ਆ ਜਾਂ ਉਹਨਾਂ ਨੇ ਹਾਰ ਜਾਣਾ ਆ। ਬੀਜੇਪੀ ਨੇ ਇਹ ਵਾਲੀ ਜਿਹੜੀ ਚੋਣ ਆ ਪੂਰੀ ਸ਼ਿੱਦਤ ਨਾਲ ਲੜੀ ਆ, ਇਹ 'ਚ ਕੋਈ ਅਥਕਤ ਨਹੀਂ ਹੈਗੀ। ਉਹਨਾਂ ਨੇ ਪੇਂਡੂ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ ਤੇ ਸ਼ਹਿਰੀ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ। ਇਹ ਇਹਨਾਂ ਦੀ ਮਜਬੂਰੀ ਵੀ ਬਣਦੀ ਹੈ, ਕਿਉਂਕਿ ਜੇ ਉਹ ਪੇਂਡੂ ਵੋਟ ਦੀ ਕਾਟ ਨਹੀਂ ਮਾਰਦੇ ਜਾਂ ਸ਼ਹਿਰੀ ਵੋਟ ਦੀ ਕਾਟ ਨਹੀਂ ਮਾਰਦੇ ਹੈਗੇ ਤਾਂ ਇਹਦਾ ਮਤਲਬ ਉਹ BSP ਜਾਂ ਅਕਾਲੀ ਦਲ ਦੇ ਵਿੱਚੋਂ ਵੋਟ ਬੈਂਕ ਨਹੀਂ ਲੈ ਕੇ ਆਏ, ਫਿਰ ਤਾਂ ਫਿਰ ਵੀ ਫਾੜੀ ਚੱਲ ਜਾਣਗੇ ਫਿਰ। ਲੇਕਿਨ ਇਹ ਕਹਾਣੀ ਸੰਗਰੂਰ ਦੇ ਵਿੱਚ ਦਹਾਈ ਨਹੀਂ ਗਈ ਸੀ। ਅਕਾਲੀ ਦਲ BJP ਤੋਂ ਸੰਗਰੂਰ 'ਚ ਪਿੱਛੇ ਸੀਗਾ। ਸੋ ਦੂਸਰਾ, ਜਿਹੜੇ ਇਹਨਾਂ ਨੇ ਪਿੰਡ ਆਪਣੇ ਬੂਥ ਲਾਉਣ ਦੀ ਗੱਲ ਕੀਤੀ ਆ, ਮੈਨੂੰ ਨਹੀਂ ਲੱਗਦਾ ਕਦੀ BJP ਨੇ ਪਿੰਡ ਬੂਥ ਲਾਏ ਆ, ਲੇਕਿਨ ਇਹਨਾਂ ਨੇ ਇਸ ਵਾਰ ਕੋਸ਼ਿਸ਼ ਕੀਤੀ ਆ। ਉਹ ਖਾਲੀ ਗਏ ਆ ਜਾਂ ਭਰੇ ਗਏ ਆ, ਇਹ ਗੱਲਾਂ ਤੁਸੀਂ ਅਖਬਾਰਾਂ 'ਚ ਖੈਰ ਇਹ ਵੀ ਜਿੱਦਾਂ ਕਿਸਾਨ ਮੋਰਚੇ ਤੋਂ ਬਾਅਦ ਜਿਸ ਤਰੀਕੇ ਦਾ ਵਿਰੋਧ ਜਿਹੜਾ BJP ਦਾ ਹੋਇਆ ਸੀ ਕਿ ਲੋਕੀ ਜਿਹੜਾ ਨਾ ਸੁਣਨਾ ਨਹੀਂ ਸੀ ਪਸੰਦ ਕਰਦੇ ਭਾਜਪਾ ਦਾ ਜਾਂ ਮੋਦੀ ਦਾ, ਇਸ ਵੇਲੇ ਕਹਿ ਲਓ ਕਿ ਕਾਫੀ ਟੱਕਰ ਜਿਹੜੀ ਆ ਦੇ ਰਹੀ ਆ, ਖਾਸ ਤੌਰ ਦੇ ਉੱਤੇ ਸ਼ਹਿਰੀ ਇਲਾਕਿਆਂ ਦੇ ਵਿੱਚ ਬੜਾ ਇੱਕ ਵੋਟ ਬੈਂਕ ਪੱਕਾ ਉਹਨਾਂ ਦਾ ਹੈਗਾ ਆ। ਇਹਦਾ ਇੱਕ ਤਰ੍ਹਾਂ ਦੇ ਨਾਲ ਇਹ ਵੀ ਆ ਕਿ BJP ਸ਼ਾਇਦ ਸ਼ਕਤੀ ਪ੍ਰਦਰਸ਼ਨੀ ਕਰਦੀ ਹੋਵੇ, ਕੱਲ ਨੂੰ ਅਕਾਲੀ ਦਲ ਦੇ ਨਾਲ ਜੇ ਆਪਾਂ ਸਮਝੌਤਾ ਕਰਨਾ ਆ ਤੇ ਉਹਦੇ ਕੋਲੋਂ ਜਿੱਦਾਂ ਪਹਿਲਾਂ 23 ਸੀਟਾਂ ਲੈਂਦੇ ਹੁੰਦੇ ਸੀ ਵਿਧਾਨ ਸਭਾ ਦੇ ਵਿੱਚ, ਕਿ ਹੁਣ ਅਸੀਂ ਅੱਧ ਦੇ ਵਿੱਚ ਅਸੀਂ ਲੜਾਂਗੇ, ਸ਼ਾਇਦ ਇਹ ਵੀ ਇੱਕ ਉਹਨਾਂ ਦਾ ਕਟੀਰੀਆ ਹੋ ਸਕਦਾ। ਅਕਾਲੀ ਦਲ, ਜਿੱਦਾਂ ਤੁਸੀਂ ਕਿਹਾ ਨਾ ਕਿ ਅਕਾਲੀ ਦਲ ਹਜੇ ਉਸੇ ਦੁਚਿੱਤੀ 'ਚ ਫਸਿਆ ਹੋਇਆ ਕਿ ਲੋਕਾਂ ਨੇ ਉਹਨੂੰ ਮਾਫੀਨਾਮਾ ਨਹੀਂ ਦਿੱਤਾ, ਕਿਉਂਕਿ ਕੋਰਟਾਂ ਕਚਹਿਰੀਆਂ ਨੇ ਕੀ ਸਜ਼ਾਵਾਂ ਦੇਣੀਆਂ ਜਾਂ ਕੀ ਫੈਸਲੇ ਕਰਨੇ ਆ ਉਹ ਤਾਂ ਹੁਣ ਦੂਰ ਦੀ ਕੌਡੀ ਹਜੇ। ਤੇ ਕੁਛ ਤਾਂ ਹੁਣ ਤੁਹਾਡੇ ਸਾਹਮਣੇ ਜਿੱਦਾਂ ਪ੍ਰਕਾਸ਼ ਸਿੰਘ ਬਾਦਲ ਮਹਿਰੂਮ ਉਹ ਚਲੇ ਗਏ ਆ, ਕੁਛ ਵਿੱਚ ਰਹਿ ਗਿਆ ਜਿਨ੍ਹਾਂ ਦੇ ਉੱਪਰ ਇਹ ਕੇਸ ਚੱਲਦੇ ਪਏ ਆ, ਪਤਾ ਨਹੀਂ ਕਦੋਂ ਇਹਨਾਂ ਦੇ ਫੈਸਲੇ ਹੋਣੇ ਆ। ਪਰ ਦੋਨਾਂ ਜਿਹੜੀਆਂ ਪਾਰਟੀਆਂ ਸੀਗੀਆਂ BJP ਜਾਂ ਅਕਾਲੀ ਦਲ, ਉਹਨਾਂ ਨੇ ਇੱਕ ਪੈਂਤੜਾ ਜ਼ਰੂਰ ਖੇਲਿਆ ਕਿ ਆਪਣੇ ਆਪ ਨੂੰ ਅਲੱਗ ਕਰ ਲਿਆ। ਅਲੱਗ ਕਰਨ ਦਾ ਇੱਕ ਦਲਜੀਤ ਜੀ ਇਹ ਵੀ ਬਣ ਸਕਦਾ ਕਿ ਅਸੀਂ ਉਹਨਾਂ ਦਾ ਦੋਸ਼ ਕਿਉਂ ਚੱਕੀਏ। ਜੇ ਪੰਜਾਬ ਦੀ ਆਵਾਮ ਦੀ ਜ਼ਿਆਦਾ ਸੋਚ ਇਸ ਗੱਲ ਚੱਲੀ ਆ ਕਿ ਅਕਾਲੀ ਉਹ ਤੁਹਾਡੇ ਰਾਜ ਦੇ ਵਿੱਚ ਸਾਰਾ ਕੁਝ ਹੋਇਆ, ਤੁਸੀਂ ਸਮੇਂ ਸਿਰ ਇਹਨਾਂ ਚੀਜ਼ਾਂ ਦਾ ਇਨਸਾਫ ਨਹੀਂ ਕੀਤਾ, ਤੁਸੀਂ ਵਿੱਚ ਸ਼ਮੂਲੀਅਤ ਕੀਤੀ ਸੀਗੀ ਤੇ ਤੁਸੀਂ ਮਾੜੇ ਆ, ਅਸੀਂ ਤੁਹਾਨੂੰ ਦੋਸ਼ੀ ਠਹਿਰਾਤਾ ਕਿ ਆਮ ਲੋਕ ਰਾਏ ਆ। BJP ਨੇ ਆਪਣੇ ਆਪ ਨੂੰ ਅਲੱਗ ਕਰਕੇ ਆਪਣਾ ਝੰਡਾ ਚੱਕ ਲਿਆ ਕਿ ਨਹੀਂ ਸਾਡੇ ਬਾਰੇ ਵੀ ਸੋਚੋ, ਅਸੀਂ ਥੋੜਾ ਸੀ ਇਹਨਾਂ ਦੇ ਨਾਲ, ਸਾਨੂੰ ਤੁਸੀਂ ਲੈ ਕੇ ਆਓਗੇ, ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਉੱਥੋਂ ਉਹ ਥੋੜੇ ਜਿੱਤਦੇ ਵੀ ਦਿਸਦੇ ਆ। ਤੀਸਰਾ, BJP ਦੇ ਲੀਡਰਾਂ ਕੋ ਕਹਿਣ ਨੂੰ ਕੀ ਸੀ, ਹੋਰ ਕੋਈ ਦਲਜੀਤ ਜੀ ਕੋਈ ਖਾਸ ਗੱਲ ਨਹੀਂ ਸੀਗੀ। ਵੈਸੇ ਤਾਂ ਇਹ ਜਿਹੜੀ ਇਲੈਕਸ਼ਨ ਸੀਗੀ ਕਿਸੇ ਮੁੱਦੇ ਤੇ ਲੜੀਆਂ ਹੀ ਨਹੀਂ ਗਈਆਂ, ਮੈਂ ਸਾਫ਼ ਹੀ ਕਹਿ ਦਿੰਦਾ, ਕੋਈ ਮੁੱਦਾ ਸਾਹਮਣੇ ਨਹੀਂ ਆਇਆ। ਲੁਕਮਾ ਜਾਂ ਮਾੜਾ ਜਾਂ ਉਹ ਵੀ ਮੇਨ ਲੀਡਰ ਨੇ ਘੱਟ ਬੋਲਿਆ, ਪਿੱਛੋਂ ਆ ਕੇ ਕਿਸੇ ਨੇ ਆ ਕੇ ਬੋਲ ਦਿੱਤਾ। ਦੇਖ ਲਓ ਜੀ, ਫਿਰ ਦਿੱਲੀ ਦੇ ਵਿੱਚ ਤਾਂ ਹੁਣ ਸਾਡਾ ਫਿਰ ਰਾਜ ਆ, ਗਾਹਾਂ ਵੀ ਅਸੀਂ ਆਉਣਾ ਆ। ਇੱਕ ਦਾਬਾ ਵੋਟਾਂ ਦੇ ਪਾਤਾ ਕਿ ਜੇ ਤੁਸੀਂ ਸਾਨੂੰ ਇੱਥੇ ਮੌਕਾ ਦੇ ਦੋਗੇ ਤਾਲਮੇਲ ਫਿਰ ਸੋਹਣਾ ਬਣ ਜਾਊਗਾ, ਤੁਹਾਡਾ ਜੀਵਨ ਸਫਲਾ ਹੋ ਜਾਊਗਾ। ਇਸ ਤਰ੍ਹਾਂ ਦੇ ਲੱਛੇਦਾਰ ਭਾਸ਼ਣ ਵੀ ਦੇ ਦਿੱਤੇ ਆ।
ਤੇ ਤੀਸਰਾ ਜਿਹੜੀ ਇੱਕ ਅਹਿਮ ਚੀਜ਼ ਆ, ਜੇ ਬੀਜੇਪੀ ਕੋਲ ਕੁਝ ਦੇਣ ਪਾਉਣ ਨੂੰ ਇੱਥੇ ਹੈ ਨਹੀਂ ਸੀ, ਜਾਂ ਉਹਨਾਂ ਨੇ ਮੰਨਿਆ ਸੀਗਾ ਕਿ ਅਸੀਂ ਕਿਹੜਾ ਕੋਈ ਸੀਟ ਜਿੱਤਣੀ ਆ, ਫਿਰ ਵੀ ਉਹਨਾਂ ਨੇ ਇੰਨੀ ਸ਼ਿੱਦਤ ਨਾਲ ਇਹ ਚੋਣ ਕਿਉਂ ਲੜੀ ਆ, ਉਹ ਵੀ ਇੱਕ 10 ਮਹੀਨੇ ਦੇ ਕੈਂਡੀਡੇਟ ਦੇ ਉੱਪਰ। ਤੇ ਉਸ ਤੋਂ ਬਾਅਦ ਤਾਂ 2024 ਚ ਫਿਰ ਨਵੀਂ ਗੇਮ ਖੇਲਣੀ ਪੈਣੀ ਆ। ਉਹਦਾ ਦਲਜੀਤ ਜੀ ਇੱਕ ਸਿੱਧਾ ਔਰ ਸਾਫ਼ ਰੀਜ਼ਨ ਇਹੀ ਹੈ ਜੀ, ਇੱਕ ਰੀਜ਼ਨ ਇਹੀ ਆ ਕਿ ਆਪਣੇ ਆਪ ਨੂੰ ਅਲੱਗ ਕਰਕੇ ਦੱਸੋ ਕਿ ਭਾਈ ਜੀ ਇਹ ਦੋਸ਼ੀ ਆ ਤੇ ਇਹਨਾਂ ਨੂੰ ਮਨਾਨਾ ਸਜ਼ਾਵਾਂ ਦੇਣੀਆਂ ਦਿਓ, ਕੋਰਟ ਆਪਣੀਆਂ ਦਿੰਦੀ ਰਹਿਣਗੀਆਂ, ਸਾਡੇ ਬਾਰੇ ਥੋੜਾ ਹੋਰ ਹਿਸਾਬ ਨਾਲ ਸੋਚੋ, ਅਸੀਂ ਇਦਾਂ ਦੇ ਨਹੀਂ ਹੈਗੇ। ਦੂਸਰਾ ਇਹ ਆ, ਕੱਲ ਨੂੰ ਅਗਰ ਬੀਜੇਪੀ ਜਾਂ ਅਕਾਲੀ ਦਲ, ਜਿਸ ਤਰ੍ਹਾਂ ਦੇ ਹੁਣ ਸੁਰ ਨਿਕਲ ਕੇ ਵੀ ਆਇਆ ਸੀ, 2-3 ਲੀਡਰਾਂ ਦੇ ਬਿਆਨ ਵੀ ਆਇਆ ਕਿ ਅਸੀਂ ਇਕੱਠੇ ਹੋਣ ਜਾ ਰਹੇ ਹਾਂ, ਹੋ ਵੀ ਸਕਦੇ ਆ ਰਾਜਨੀਤਿਕ ਪਾਰਟੀਆਂ ਨੇ, ਜੇ ਬੀਐਸਪੀ ਦੇ ਨਾਲ ਅਕਾਲੀ ਦਲ ਦਾ ਮਿਲਵਰਤਨ ਸਹੀ ਨਾ ਹੋਇਆ, ਹੋ ਸਕਦਾ ਕੱਲ ਨੂੰ ਬੀਜੇਪੀ ਦੇ ਨਾਲ ਇਹਨਾਂ ਦਾ ਗੱਠਜੋੜ ਹੋ ਜਾਵੇ। ਬੀਜੇਪੀ ਨੇ ਨਾਲ ਜਾਂ ਅਕਾਲੀ ਦਲ ਦਾ ਜੇ ਗੱਠਜੋੜ ਸੰਭਵ ਹੋਇਆ ਤਾਂ ਉੱਥੇ ਇੱਕ ਸਮੀਕਰਨ ਦੇਖੀ ਜਾਊਗੀ ਕਿ ਵੋਟ ਬੈਂਕ ਕਿਹਦਾ ਜ਼ਿਆਦਾ ਆ, ਕੇਡਰ ਕਿਹਦਾ ਜ਼ਿਆਦਾ ਕੰਮ ਕਰ ਰਿਹਾ ਹੈ। ਕੇਡਰ ਜਿਹਦਾ ਕੰਮ ਕਰਦਾ ਹੋਊਗਾ ਤਾਂ ਉਹਨੂੰ ਵੋਟ ਬੈਂਕ ਜਾਏਗੀ। ਸੰਗਰੂਰ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਫਾੜੀ ਰਿਹਾ ਆ, ਅਕਾਲੀ ਦਲ ਸਾਬਤ ਨਹੀਂ ਕਰ ਸਕਿਆ ਕਿ ਅਸੀਂ ਤੁਹਾਡੇ ਨਾਲ ਖਰੇ ਹਾਂ, ਉੱਥੇ ਬੀਜੇਪੀ ਵਾਲੇ ਆਪਣੇ ਆਪ ਨੂੰ ਖਰਾ ਸਾਬਤ ਕਰ ਗਏ। ਬੀਜੇਪੀ ਨੇ ਜਾਣਬੁੱਝ ਕੇ ਇੱਥੇ ਜ਼ੋਰ ਲਾਇਆ ਹੋਇਆ, ਸੀਟ ਸ਼ਾਇਦ ਜਿੱਤਣ ਲਈ ਨਹੀਂ, ਅਕਾਲੀ ਦਲ ਨੂੰ ਇਹ ਦਿਖਾਉਣ ਲਈ ਕਿ ਅਸੀਂ ਤੁਹਾਡੇ ਨਾਲ ਇੱਥੇ ਵੀ ਬਿਹਤਰ ਹਾਂ। ਕੱਲ ਨੂੰ ਇਹ ਚਾਹੇ ਹਾਰ ਜਾਣ ਇਹ, ਲੇਕਿਨ ਚੌਥੇ ਦੇ ਵਿੱਚੋਂ ਤੀਜੇ ਨੰਬਰ ਤੇ ਬੀਜੇਪੀ ਆ ਜਾਂਦੀ ਆ, ਜਾਂ 1 ਨੰਬਰ ਅਕਾਲੀ ਦਲ ਪਿੱਛੇ ਖਿਸਕ ਜਾਂਦੇ ਆ, ਇਹ ਅਕਾਲੀ ਦਲ ਲਈ ਨਮੋਸ਼ੀ ਹੋਏਗੀ ਔਰ ਬੀਜੇਪੀ ਲਈ ਬਸ ਇੰਨੀ ਜਿੱਤ ਹੋਏਗੀ। ਜਦੋਂ ਕੱਲ ਨੂੰ ਇਹ ਮਿਲਵਰਤਨ ਕਰਨਗੇ, ਬੀਜੇਪੀ ਵਾਲੇ ਆਪਣੇ ਉੱਪਰ ਲੱਤ ਉੱਪਰ ਰੱਖਣਗੇ, ਸੀਟ ਮਨਮਰਜ਼ੀ ਦੀ ਲਿਆ ਕਰਨਗੇ ਕਿ ਅਸੀਂ ਤਾਂ ਤੁਹਾਡੇ ਨਾਲ ਖਰੇ ਆ। ਤੇ ਚਲੋ ਖੈਰ, ਮੈਂ ਲਾਸਟ ਦੇ ਵਿੱਚ ਇੱਕ ਤੁਸੀਂ ਦੱਸਦੇ ਆ ਵੀ ਅਹਿਮ ਇੱਕ ਕੈਂਡੀਡੇਟ ਇੱਥੇ ਹੈਗਾ ਨੀਟੂ ਸ਼ਟਰਾਂ ਵਾਲਾ, ਖਾਸ ਤੌਰ ਤੇ ਭਾਵੇਂ ਵੋਟਾਂ ਨਾ ਪਈਆਂ ਹੁਣ, ਪਰ ਉਹਨੇ ਦਿਲ ਬਹੁਤ ਲਾਇਆ ਸੋਸ਼ਲ ਮੀਡੀਆ ਦੇ ਉੱਤੇ ਵੀ। ਤੇ ਚਲੋ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਵਿਚਾਰੇ ਨੇ 2 ਵਾਰੀ ਕੁੱਟ ਵੀ ਖਾਧੀ ਆ, ਭਾਵੇਂ ਵੋਟਾਂ ਮਿਲਣ ਨਾ ਮਿਲਣ, ਪਰ ਇੱਕ ਤਰ੍ਹਾਂ ਦੇ ਨਾਲ ਨੀਟੂ ਸ਼ਟਰਾਂ ਵਾਲਾ ਇਹ ਜ਼ਰੂਰ ਕਹਿਣ ਦੇ ਵਿੱਚ ਸਫਲ ਹੋਇਆ, ਕਿਉਂਕਿ ਪਹਿਲਾਂ ਲੋਕਾਂ ਨੂੰ ਇਹ ਲੱਗਦਾ ਹੈ ਵੀ ਸ਼ਾਇਦ ਅਸੀਂ ਤਾਂ ਲੜੇ ਨਹੀਂ ਸਕਦੇ। ਘੱਟੋ ਘੱਟ ਜੇ ਕਹੀਏ ਆਪਾਂ ਵੀ ਉਹਨੇ ਇੱਕ ਇਹ ਜਾਗਰਤੀ ਤਾਂ ਲਿਆਂਦੀ ਆ ਵੀ ਲੋਕਾਂ ਨੂੰ ਇਹ ਲੱਗਣ ਲੱਗਾ ਹਾਂ ਆਪਾਂ ਵੀ ਪੇਪਰ ਭਰ ਸਕਦੇ ਹਾਂ, ਇੰਡੀਪੈਂਡੈਂਟਲੀ ਅਸੀਂ ਵੀ ਕੁਝ ਕਰ ਸਕਦੇ ਹਾਂ। ਇੱਕ ਤਰ੍ਹਾਂ ਦੇ ਨਾਲ ਜ਼ਰੂਰ ਇਸ ਗੱਲ ਦਾ ਪ੍ਰਚਾਰ ਜਿਹੜਾ ਹੋਇਆ ਕਿ ਆਮ ਬੰਦਾ ਜਿਹੜਾ ਆ ਉਹ ਵੀ ਇਹਨਾਂ ਨੂੰ ਜਿਹੜੇ ਵੱਡੇ ਵੱਡੇ ਧੜੱਲੇਦਾਰ ਮੰਨੇ ਜਾਂਦੇ, ਕਿਉਂਕਿ ਇਹ ਕਰੋੜਾਂ ਦੀ ਗੇਮ ਹੁੰਦੀ ਆ, ਕਿ ਆਮ ਬੰਦਾ ਵੀ ਜੇ ਆ ਨਜ਼ਾਰਾ ਲੈਣ ਦੇ ਲਈ ਜ਼ਰੂਰ ਇੱਕ ਤਰ੍ਹਾਂ ਦੇ ਨਾਲ ਖੜ ਸਕਦਾ ਆ। ਜੇ ਦਲਜੀਤ ਜੀ ਮੰਨ ਲਓ ਜਦੋਂ ਸੰਗਰੂਰ ਦੀ ਇਲੈਕਸ਼ਨ ਹੋਈ ਆ ਜੀ, ਲੋਕਾਂ ਨੇ ਫਤਵਾ ਦੇ ਦਿੱਤਾ ਕਿ ਕੋਈ ਪਾਰਟੀ ਨਹੀਂ, ਨੋ ਪਾਰਟੀ, ਅਸੀਂ ਤਾਂ ਇਸ ਸੋਚ ਨੂੰ ਵੋਟ ਪਾਵਾਂਗੇ। ਉਸ ਸੋਚ ਨੂੰ ਕੱਲ੍ਹ ਸਿਮਰਜੀਤ ਸਿੰਘ ਮਾਨ ਨੇ ਕੈਸ਼ੇ ਕਰਨਾ ਕਹਿ ਸਕਦੇ ਹਾਂ, ਜਾਂ ਚਲੋ ਉਹਨਾਂ ਦੀ ਇਸ ਤਰ੍ਹਾਂ ਸੋਚ ਸੀਗੀ ਵੀ ਉਹਨਾਂ ਨਾਲ ਮੈਚ ਕਰਕੇ ਲੋਕਾਂ ਨੇ ਉਧਰ ਦੇ ਦਿੱਤਾ। ਮੰਨ ਲਓ ਉੱਥੇ ਸਿਮਰਜੀਤ ਸਿੰਘ ਮਾਨ ਨਹੀਂ ਸੀਗੇ, ਉੱਥੇ ਨੀਟੂ ਸ਼ਟਰ ਵਾਲਾ ਫਿੱਟ ਹੋ ਜਾਂਦਾ, ਜਿੱਤ ਗਿਆ ਸੀ ਨਾ। ਸੋਚ ਉਹ ਥੋੜਾ ਦੇਰ ਜਾਂ ਮਹੀਨਾ ਜਾਂ ਸਾਲ ਪਹਿਲਾਂ ਉਦਾਂ ਦੀ ਸੋਚ ਦੇ ਥੋੜੇ ਬਿਆਨ ਦਿੰਦਾ ਰਹਿੰਦਾ, ਸੋਚ ਜੁੜ ਜਾਣੀ ਸੀ, ਲੋਕਾਂ ਨੂੰ ਲੱਗਣਾ ਵੀ ਇਹ ਰਾਈਟ ਕੈਂਡੀਡੇਟ ਹੈ। ਸੋ ਇਹ ਮੌਕਾ ਮਿਲ ਸਕਦਾ ਕਿਤੇ। ਬਿਲਕੁਲ, ਕੋਈ ਨਹੀਂ, ਨੀਟੂ ਸ਼ਟਰ ਵਾਲੇ ਇੱਦਾਂ ਲੱਗੇ ਰਹੋ। ਘੱਟੋ ਘੱਟ ਜਿਹੜੇ ਇੱਕ ਹੁੰਦਾ ਨਹੀਂ ਕਿ ਆਪਾਂ ਇੱਕ ਫਿਲਮ ਦੇਖਦੇ ਆ ਜਾਂ ਸ਼ੇਕਸਪੀਅਰ ਦੇ ਜਿਹੜੇ ਡਰਾਮੇ ਆ ਉਹ ਦੇਖਦੇ ਆ, ਉਹ ਚ ਇੱਕ ਬੰਦਾ ਹੁੰਦਾ ਉਹ ਹਸਾਉਣ ਲਈ ਰੱਖਿਆ ਹੁੰਦਾ ਕਮੇਡੀਅਨ, ਤੇ ਇਹ ਜ਼ਰੂਰ ਨੀਟੂ ਸ਼ਟਰਾਂ ਵਾਲਾ ਲੋਕਾਂ ਦਾ ਵੀ ਇੰਟਰਸਟ ਜਿਹੜਾ ਵੋਟ ਪਾਉਂਦੇ ਨਹੀਂ ਪਾਉਂਦੇ ਉਹ ਬਾਅਦ ਦੀ ਗੱਲ ਹੈ, ਕਿ ਘੱਟੋ ਘੱਟ ਜਿਹੜਾ ਫਨ ਜ਼ਰੂਰ ਹੋ ਜਾਂਦਾ। ਖੈਰ ਦੋਸਤੋ, 13 ਤਰੀਕ ਨੂੰ ਆਪਾਂ ਰਿਜ਼ਲਟ ਜਿਹੜੇ ਦੇਖਦੇ ਆ, ਖਾਸ ਤੌਰ ਦੇ ਉੱਤੇ ਅੱਜ ਜਿਹੜੇ ਇਸ ਗੱਲ ਵਿੱਚ ਡਿਸਕਸ਼ਨ ਲਸਾੜਾ ਸਾਹਿਬ ਨੇ ਜੋ ਕੁਝ ਦੱਸਿਆ, ਉਹ 2024 ਦੀਆਂ ਚੋਣਾਂ ਦੇ ਵਿੱਚ ਕੀ ਹੋ ਸਕਦਾ, ਜਾਂ ਜਿਹੜੇ ਰਾਜਨੀਤਿਕ ਹਾਲਾਤ ਕਿੱਧਰ ਵੱਲ ਨੂੰ ਜਾ ਸਕਦੇ, ਕਿੱਧਰ ਵੱਲ ਨੂੰ ਕਰਵਟ ਲੈ ਸਕਦੇ ਆ। ਫਿਰ ਗੱਲਬਾਤ ਜਿਹੜੀ ਆ ਅਗਲੇ ਪ੍ਰੋਗਰਾਮ ਦੇ ਵਿੱਚ ਹੋਰ ਕਰਾਂਗੇ। ਹਰਜੀਤ ਲਸਾੜਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਟੂਡੀਓ ਦੇ ਵਿੱਚ ਆਏ। ਤੇ ਦਰਸ਼ਕੋ, ਤੁਸੀਂ ਵੀ ਇੰਡੋਸ ਟੀਵੀ ਦੇ ਚੈਨਲ ਦੇ ਉੱਤੇ ਤੁਸੀਂ ਫੀਡਬੈਕ ਦੇ ਸਕਦੇ ਹੋ ਇਸ ਜਿਹੜੀ ਅੱਜ ਦੀ ਡਿਸਕਸ਼ਨ ਹੈ ਇਸ ਬਾਬਤ। ਮਿਲਾਂਗੇ ਹੁਣ ਅਗਲੇ ਪ੍ਰੋਗਰਾਮ ਦੇ ਵਿੱਚ। ਆਪਣਾ ਖਿਆਲ ਰੱਖਿਓ, ਰੱਬ ਰਾਖਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਦੋਸਤੋ, ਅੱਜ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਆਏ ਹਾਂ ਜਲੰਧਰ ਇਲੈਕਸ਼ਨ ਦੇ ਬਾਰੇ। ਜਲੰਧਰ ਚੋਣਾਂ ਜਿਹੜੀਆਂ 10 ਤਰੀਕ ਨੂੰ ਵੋਟਾਂ ਪੈ ਗਈਆਂ, 54% ਦੇ ਕਰੀਬ ਜਿਹੜੀ VOTING ਉੱਥੇ ਹੋਈ ਆ। 13 ਤਰੀਕ ਨੂੰ ਰਿਜ਼ਲਟ ਜਿਹੜਾ ਉਹ ਆ ਜਾਣਾ ਆ, ਤੇ ਕੈਂਡੀਡੇਟਸ ਦੀ ਜਿਹੜੀ ਕਿਸਮਤ ਆ ਉਹ EVM ਮਸ਼ੀਨਾਂ ਦੇ ਵਿੱਚ ਕੈਦ ਹੋ ਗਈ ਆ। ਪਰ ਕਿਹੋ ਜਿਹੇ ਪੱਖ ਹੈਗੇ ਆ, ਬਾਈਪੋਲ ਵੀ ਜਿਹੜੇ ਆ ਆਉਣੇ ਸ਼ੁਰੂ ਹੋ ਗਏ ਆ, ਖਾਸ ਤੌਰ ਦੇ ਉੱਤੇ ਕਿਉਂਕਿ ਕਰਨਾਟਕ ਦੇ ਵਿੱਚ ਵੀ ਚੋਣਾਂ ਹੋਈਆਂ, ਜਿੱਥੇ ਕਿ ਕਾਂਗਰਸ ਤੇ ਭਾਜਪਾ ਦੇ ਵਿੱਚ ਬਹੁਤ ਤਕੜੀ ਜਿਹੜੀ ਟੱਕਰ ਆ ਉੱਥੇ ਹੋਈ ਆ। ਤੇ ਨਾਲ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਹੈਂਗ ਜਿਹੜੀ ਮੈਜੋਰਟੀ ਆ ਉਹ ਸਾਰਿਆਂ ਨੂੰ ਮਿਲੇ, ਤੇ ਉਹਦੇ ਨਾਲ ਸ਼ਾਇਦ ਜਨਤਾ ਦਲ ਜਿਹੜਾ ਸੈਕੂਲਰ ਆ ਦੇਵੇ ਗੌੜਾ ਵਾਲਾ, ਤੇ ਹੋ ਸਕਦਾ ਉਹਨੂੰ ਵੀ ਕੁਛ ਨਾ ਕੁਛ ਜਿਹੜਾ ਉਹਦੇ ਵਿੱਚੋਂ ਪ੍ਰਾਪਤ ਹੋ ਜਾਵੇ, ਉਹਦੀ ਜਿਹੜੀ ਭੂਮਿਕਾ ਆ ਉਹ ਅਹਿਮ ਹੋ ਜਾਣੀ ਆ। ਪਰ ਅੱਜ ਦਾ ਜਿਹੜਾ ਮੁੱਦਾ ਆ ਆਪਾਂ ਜਲੰਧਰ ਬਾਈਪੋਲ ਦੇ ਅਕੋਰਡਿੰਗ ਰੱਖਾਂਗੇ, ਜਿੱਥੇ ਕਿ ਮਰਹੂਮ ਸੰਤੋਖ ਚੌਧਰੀ ਜਿਹੜੇ ਕਿ ਜਿੱਤੇ ਹੋਏ ਸੀ,
ਰਾਹੁਲ ਗਾਂਧੀ ਦੀ ਕੰਪੇਨ ਜਿਹੜੀ ਚੱਲ ਰਹੀ ਸੀ, ਜਦੋਂ ਉਹਨਾਂ ਨੇ ਰੋਡ ਸ਼ੋਅ ਜਿਹੜੇ ਇੱਧਰ ਕਰ ਰਹੇ ਸੀ, ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗਏ ਸੀ, ਉਸ ਦੇ ਦੌਰਾਨ ਉਹਨਾਂ ਨੂੰ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਜਿਹੜੀ ਹੋ ਗਈ ਸੀ। ਉਸ ਤੋਂ ਬਾਅਦ ਇਹ ਸੀਟ ਖਾਲੀ ਸੀ, ਭਾਵੇਂ ਕਿ ਸਿਰਫ 1 ਸਾਲ ਦੇ ਕਰੀਬ ਜਿਹੜਾ ਬਚਿਆ ਹੋਇਆ ਸੀ ਸਮਾਂ, ਪਰ ਕਿਉਂਕਿ 6 ਮਹੀਨੇ ਦੇ ਵਿੱਚ ਜਿਹੜੀ ਇਲੈਕਸ਼ਨਸ ਆ ਉਹ ਕਰਾਉਣੀਆਂ ਹੁੰਦੀਆਂ ਆ, ਉਸੇ ਆਧਾਰ ਦੇ ਉੱਤੇ ਜਿਹੜੀ ਇਲੈਕਸ਼ਨ ਆ ਉਹ ਹੋਈ ਆ। ਪਰ ਲੋਕਾਂ ਦਾ ਵੀ ਏਡਾ ਕੋਈ ਤਕੜਾ ਰੁਝਾਨ ਦੇਖਣ ਨੂੰ ਜਿਹੜਾ ਨਹੀਂ ਮਿਲਿਆ, ਕਿਉਂਕਿ ਇਹ ਸ਼ੋਅ ਹੀ ਕਰਦਾ 54% ਜਿਹੜੀ VOTING ਹੋਈ ਆ। ਤੇ ਖੈਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਚਰਚਾ ਜਿਹੜੀ ਕਰਾਂਗੇ, ਤੇ ਨਾਲ ਨੇ ਮੇਰੇ ਹਰਜੀਤ ਲਸਾੜਾ ਜੀ। ਹਰਜੀਤ ਲਸਾੜਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ। ਤੇ ਲਸਾੜਾ ਸਾਹਿਬ, VOTING ਦੇ ਵਿੱਚ ਕਿਉਂਕਿ ਆਪਣੇ ਹੁੰਦਾ ਆ ਵੀ ਬਹੁਤ ਜ਼ਿਆਦਾ VOTING, ਵੈਸੇ ਤਾਂ ਇਹ ਹੁੰਦਾ ਆ ਵੀ ਜਿੰਨੀ ਛੋਟੀ ਚੋਣ ਹੁੰਦੀ ਆ ਉਨੀ ਜਿਹੜੀ ਲੋਕਾਂ ਦੇ ਵਿੱਚ ਇਨਵੋਲਵਮੈਂਟ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ। ਖਾਸ ਤੌਰ ਤੇ ਜੇ ਆਪਾਂ ਪੰਚ ਦੀ ਗੱਲ ਕਰ ਲਈਏ, ਉੱਥੇ ਬਹੁਤ ਜ਼ਿਆਦਾ VOTING ਹੁੰਦੀ ਆ। ਪਰ ਲੋਕ ਸਭਾ ਦੇ ਵਿੱਚ ਰੁਝਾਨ ਏਡਾ ਦੇਖਿਆ ਨਹੀਂ ਜਾਂਦਾ, ਪਰ ਬਾਈਪੋਲ ਹੋਈ ਆ ਤੇ ਏਡਾ ਰੁਝਾਨ ਜਿਹੜਾ ਆ ਬਹੁਤਾ ਚੱਲਿਆ ਨਹੀਂ ਲੋਕਾਂ ਦੇ ਵਿੱਚ, ਸ਼ਾਇਦ ਇਸ ਕਰਕੇ ਕਿ ਸਾਲ ਦੇ ਲਈ ਚਲੋ ਚੋਣਾਂ ਆ, ਤੇ 54% ਜਿਹੜੀ ਕਿਹੋ ਜਿਹਾ ਲੱਗਦਾ ਬਹੁਤ ਘੱਟ ਜਿਹੜੀ ਹੋਈ ਆ। ਜੀ ਦਲਜੀਤ ਜੀ, ਤੁਸੀਂ ਸਾਲ ਦਾ ਸਮਾਂ ਬੋਲਿਆ, ਵੈਸੇ 10 ਮਹੀਨੇ ਬਚੇ ਆ। 10 ਮਹੀਨੇ ਦਾ MP ਬਣਨਾ ਹੈ, 2024 ਤੁਹਾਡੀ ਅਮਰੂਹਾਂ ਦੇ ਉੱਪਰ ਖੜਾ ਆ। 54% ਦੀ ਤੁਸੀਂ ਗੱਲ ਕੀਤੀ ਆ, ਸੋ 54% ਰੁਝਾਨ ਕੋਈ ਐਡਾ ਨਹੀਂ ਹੈਗਾ, ਆਪਾਂ ਕਹਿੰਦੇ 50-50 ਰਹਿ ਗਿਆ ਆ। ਲੇਕਿਨ 2-3 ਚੀਜ਼ਾਂ ਇਹਦੇ ਵਿੱਚ ਦੇਖਣੇ ਵਾਲੀਆਂ ਆ ਕਿ ਲੋਕਾਂ ਨੇ ਚਾਹੇ ਰੁਝਾਨ ਘੱਟ ਲਾਇਆ, ਲੇਕਿਨ ਜਿਹੜੀਆਂ ਪਾਰਟੀਆਂ ਸੀਗੀਆਂ ਉਹਨੇ ਇਹਨਾਂ ਨੇ ਪੂਰਾ ਨਿੱਠ ਕੇ ਇਹਦੇ ਵਿੱਚ ਧਿਆਨ ਲਗਾਇਆ। ਗੱਲ ਕਿ ਵੀ ਇੱਜ਼ਤ ਦਾਅ ਤੇ ਲੱਗੀ ਹੋਈ ਸੀਗੀ। ਕੋਈ ਚਾਹੁੰਦਾ ਸੀਗਾ ਕਿ ਸਾਡੀ ਸੰਗਰੂਰ ਦੀ ਹਾਰ ਆ, ਅਸੀਂ ਇੱਥੋਂ ਦੁਬਾਰਾ ਦਾ ਹਰਾ ਨਾ ਦਈਏ। ਕਿਸੇ ਦਾ ਇਹ ਦਾਅ ਤੇ ਲੱਗਾ ਸੀਗਾ ਕਿ ਇਹ ਤਾਂ ਸਾਡੀ ਸੀਟ ਹੁੰਦੀ ਆ, ਕਿਤੇ ਅਸੀਂ ਹਾਰ ਕੇ ਤਾਂ ਨਮੋਸ਼ੀ ਬਹੁਤ ਹੋਣੀ ਆ। ਤਾਂ ਉਹਦੇ ਸੰਦਰਭ ਦੇ ਵਿੱਚ ਉਹ ਵਾਲੀ ਪਾਰਟੀ ਫਿਰ ਇਸ ਵਾਰ ਕਿਸੇ ਲੀਡਰ ਨੇ ਕੋਈ ਘਟੀਆ ਬਿਆਨ ਨਹੀਂ ਦਿੱਤਾ, ਜਾਂ ਇਹ ਨਹੀਂ ਉੱਥੇ ਸ਼ੋਅ ਕੀਤਾ ਕਿ ਅਸੀਂ ਆਪਸ ਵਿੱਚ ਲੜੇ ਹੋਏ ਆ। ਚੁੱਪ ਚਪੀ ਤਾਂ ਇੱਕ ਦੂਸਰੇ ਨੂੰ ਸਮਰਥਨ ਦੇ ਕੇ ਚੋਣ ਲੜੀ। ਆਪਾਂ ਲੀਡਰ ਦੀ ਗੱਲ ਕਰ ਲਈ, ਬਿਆਨਾਂ ਦੀ ਗੱਲ ਕਰ ਲਈਏ, ਉਮੀਦਵਾਰ ਬਾਕੀ ਤਾਂ ਬੋਲਦੇ ਰਹੇ ਆ, ਜਿਹੜੇ ਵੱਡੇ ਲੀਡਰ ਆ ਉਹ ਦਿੰਦੇ ਰਹੇ ਆ ਬਿਆਨ, ਪਰ ਕੈਂਡੀਡੇਟ ਜਿੰਨੇ ਵੀ ਆ, ਚਾਹੇ ਉਹ ਕਾਂਗਰਸ ਦੇ ਸੀ, ਕਾਂਗਰਸ ਦੇ ਤੁਸੀਂ ਦੇਖੋ ਵੀ ਖਬਰਾਂ ਦੇ ਵਿੱਚ ਆਏ ਨਹੀਂ ਉਹ ਬੀਬੀ ਜੀ ਮਿਸਿਸ ਸੰਤੋਸ਼ ਚੌਧਰੀ, ਤੇ ਉਦੋਂ ਇਲਾਵਾ ਜਿੰਨੇ ਵੀ, ਚਾਹੇ ਉਹ ਅਕਾਲੀ ਦਲ ਦੇ ਨੇ ਉਹਨਾਂ ਦਾ, ਜਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਨੇ, ਚਾਹੇ ਸੰਯੁਕਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੇ, ਕਿਸੇ ਦਾ ਵੀ ਬਿਆਨ ਜਿਹੜਾ ਆ ਬਿਆਨਬਾਜ਼ੀ ਆਈ ਨਹੀਂ। ਇਹ ਤੋਂ ਕੀ ਲੱਗਦੇ ਹੋ ਵੀ ਚੁੱਪ-ਚਾਪ ਜਿਹੇ ਇਹ ਚੋਣਾਂ ਦੇ ਵਿੱਚ ਮੁੱਦੇ ਜਿਹੜੇ ਰਹੇ ਆ? ਜੀ ਦਲਜੀਤ, ਬਹੁਤ ਅਹਿਮ ਤੁਸੀਂ ਵਿੱਚੋਂ ਇੱਕ ਹਿੱਸਾ ਕੱਢ ਲਿਆ ਆ ਵੀ ਸਾਰਾ ਚੁੱਪ-ਚਾਪ ਆ, ਲੇਕਿਨ ਉਸ ਚੁੱਪ-ਚਾਪ ਦੇ ਵਿੱਚ ਪੂਰਾ ਤਾਮ-ਝਾਮ ਲੱਗਿਆ ਹੋਇਆ ਸੀਗਾ। ਇਸ ਚੁੱਪ-ਚਾਪ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਦੱਸਦਾ ਕਿ ਸਾਡੇ ਕੋਲ ਕੁੱਲ 19 ਉਮੀਦਵਾਰ ਸੀ, ਜਿਹਦੇ ਵਿੱਚ ਸਾਡੇ ਕੋਲ 15 ਮੇਲ ਤੇ 4 ਔਰਤਾਂ ਸੀਗੀਆਂ। ਤਕਰੀਬਨ 16,21,800 ਵੋਟਰ, ਜਿਹਦੇ ਵਿੱਚ ਸ਼ਹਿਰੀ ਆਬਾਦੀ ਜਿਹੜੀ ਵੋਟ ਸੀ 52.93, ਤੇ ਸਾਡੇ ਕੋਲ ਪਿੰਡੂ ਸੀਗੀ 47.07। ਤੇ ਜੇ ਦਲਿਤ ਭਾਈਚਾਰੇ ਦੀ ਆਪਾਂ ਗੱਲ ਕਰੀਏ ਤਾਂ 32% ਹਿੱਸਾ ਫਿਰ ਵੀ ਉੱਥੇ ਕਾਊਂਟ ਕਰਦਾ ਆ, ਜਲੰਧਰ ਦਾ ਜਿਹੜਾ ਪੂਰਾ ਏਰੀਆ। ਤੇ ਉਮੀਦਵਾਰ ਸਾਡੇ ਕੋਲ 19 ਜਿਨ੍ਹਾਂ ਨੇ ਆਪਣੀ ਕਿਸਮਤ ਅਜਮਾਉਣੀ ਆ। ਸੋ ਫਿਲਹਾਲ ਤਾਂ ਚਲੋ ਹੁਣ ਬਟਨਾਂ ਦੇ ਵਿੱਚ ਕੈਦ ਹੋ ਗਏ ਆ। BJP ਦੇ ਸੀਗੇ ਸਾਡੇ ਕੋਲ ਇੰਦਰ ਇਕਬਾਲ ਅਟਵਾਲ ਹੋਣੀ, ਅਕਾਲੀ ਦਲ ਤੇ BSP ਦਾ ਜਿਹੜਾ ਸਾਂਝਾ ਮੋਰਚਾ ਸੀਗਾ ਡਾਕਟਰ ਸੁਖੀ, ਮੈਨੂੰ ਲੱਗਦਾ ਉਹ ਆਪਣੇ ਕਲੀਨਿਕਾਂ ਨੂੰ ਛੱਡ ਕੇ ਹੁਣ ਵੋਟਾਂ ਵਾਲੇ ਹੋ ਗਏ ਆ, ਪਤਾ ਨਹੀਂ ਹੁਣ ਕਿਸ ਤਰ੍ਹਾਂ ਦਾ ਭਵਿੱਖ ਰਹੇਗਾ। ਤੇ ਸਾਡੇ ਕੋਲ ਆਮ ਆਦਮੀ ਪਾਰਟੀ ਦੇ ਸੀਗੇ ਸੁਸ਼ੀਲ ਕੁਮਾਰ ਰਿੰਕੂ, ਤੇ ਸਿਮਰਜੀਤ ਸਿੰਘ ਮਾਨ ਹੋਣਾ ਦਾ ਉਮੀਦਵਾਰ ਵੀ ਵੈਸੇ ਇਸ ਚੋਣਾਂ ਦੇ ਵਿੱਚ ਹੈਗਾ ਆ। ਮੈਨੂੰ ਨਹੀਂ ਲੱਗਦਾ ਉਹਦੀ ਬੈਕਫੁੱਟ ਤੇ ਸਪੋਰਟ ਦੇ ਉੱਪਰ ਮਾਨ ਸਾਹਿਬ ਆਪ ਆਏ ਆ ਕਦੀ ਖੁੱਲ ਕੇ, ਚਾਹੇ ਉਹ ਸੰਗਰੂਰ ਦੇ ਵਿੱਚ ਜਿੱਥੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਫਤਵਾ ਦੇ ਦਿੱਤਾ। ਉਹ ਅਸਲ ਦੇ ਵਿੱਚ ਕੀ ਆ ਕਿ ਉੱਥੇ ਪਾਰਟੀ ਨਹੀਂ ਕੋਈ ਹਰੀ ਸੀ ਦਲਜੀਤ ਜੀ, ਉੱਥੇ ਲੋਕਾਂ ਨੇ ਇੱਕ ਸੋਚ ਨੂੰ ਵੋਟ ਪਾਤੀ। ਉਹ ਸੀਗੀ ਦੀਪ ਸਿੱਧੂ ਦੀ ਮੌਤ ਐਕਸੀਡੈਂਟ ਜਿਹੜੀ ਹੋਈ ਆ, ਤੇ ਸਾਡੇ ਕੋਲ ਦੂਜੀ ਸੀਗੀ ਮੂਸੇਵਾਲੇ ਦੀ ਮੌਤ, ਜਿਹਦਾ ਕਹਿ ਲਓ ਕਿ ਨੰਗੀ ਅੱਖੀ ਕਤਲ ਕਰ ਦਿੱਤਾ ਗਿਆ। ਉਸ ਸੋਚ ਦਾ ਸਮਰਥਨ ਕਰ ਦਿੱਤਾ ਸੀਗਾ ਸਿਮਰਜੀਤ ਸਿੰਘ ਮਾਨ ਨੇ। ਤੇ ਇਸੇ ਹੀ ਕਰਕੇ ਮੈਨੂੰ ਲੱਗਦਾ ਕਿ ਜਿੰਨੀਆਂ ਉੱਥੇ ਪਾਰਟੀਆਂ ਹਾਰ ਕੇ ਗਈਆਂ, ਅਕਾਲੀ ਦਲ ਤਾਂ ਚਲੋ ਫਾਡੀ ਤੇ ਆ ਗਿਆ, ਉਹਨਾਂ ਨੇ ਇਸ ਗੱਲ ਦਾ ਸੋਗ ਹੀ ਨਹੀਂ ਮਨਾਇਆ। ਉਹਨਾਂ ਨੇ ਇੱਕੋ ਹੀ ਉਹਦਾ ਕਹਿ ਲਓ ਕਿ ਉੱਤਰ ਰੱਖ ਦਿੱਤਾ ਕਿ ਨਹੀਂ, ਇੱਥੇ ਸੋਚੇ ਹੋਰ ਕੰਮ ਕਰਕੇ ਸਾਡੀ ਹਾਰ ਹੀ ਹੈ ਨਹੀਂਗੀ। ਇਸੇ ਕਰਕੇ ਲੋਕ ਚਾਹੇ ਇੱਥੇ ਥੋੜੇ ਜਿਹਾ ਸ਼ਾਂਤੀ ਰਹਿ ਗਏ, ਚੁੱਪ ਰਹਿ ਗਏ, ਘੱਟ VOTING ਕਰਨ ਆਏ, ਲੇਕਿਨ ਪਾਰਟੀਆਂ ਦੀ ਆਪਣੀ ਨਾ ਕਹਿ ਲਓ ਕਿ ਉੱਥੇ ਕੜਿੱਕੀ ਫਸੀ ਹੋਈ ਆ ਕਿ ਅਸੀਂ ਉਹ ਜਿਹੜਾ ਲਾਂਭਾ ਆ, ਜਿੱਥੇ ਸਾਨੂੰ ਕੋਈ ਪਤਾ ਹੀ ਨਹੀਂ ਲੱਗਾ ਕਿ ਸਾਨੂੰ ਨਤਾਰ ਕਿਉਂ ਦਿੱਤਾ ਗਿਆ, ਇੱਥੇ ਅਸੀਂ ਜਿੱਤਣਾ ਹੀ ਜਿੱਤਣਾ ਆ। ਤੇ ਇਹਦੇ ਵਿੱਚ ਸਾਡੇ ਕੋਲ ਕਾਂਗਰਸ ਆਪਣਾ ਪੁਰਾਣਾ ਵਕਾਰ ਬਚਾਉਣਾ ਚਾਹੁੰਦੀ ਹੈ ਕਿ ਇਹ ਤਾਂ ਸਾਡੀ ਸੀਟ ਸੀਗੀ, ਸਾਡੇ ਇੱਥੇ ਵੋਟਾਂ ਹੋਣੀਆਂ। ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਸੰਗਰੂਰ ਵਾਲਾ ਉਹ ਜਿਹੜਾ ਕਲੇਸ਼ ਆ ਉਹ ਦੁਬਾਰਾ ਗੜ ਨਾ ਪਵੇ, ਇੱਥੋਂ ਸਾਨੂੰ ਪੁਸ਼ ਮਿਲੇ। ਤੇ ਬੀਜੇਪੀ ਨੂੰ ਇੱਥੇ ਇੱਕ ਹਲਕੀ ਸ਼ਾਬਾਸ਼ ਦੇਣੀ ਬਣਦੀ ਹੈ ਕਿ ਉਹਨਾਂ ਨੇ ਪਿੰਡ ਜਾ ਕੇ ਨਾ ਬੂਥ ਲਾਉਣ ਤੱਕ ਦੀ ਗੱਲ ਕੀਤੀ ਆ। ਇਹਦਾ ਮਤਲਬ ਸਾਨੂੰ ਇਹ ਦੇਖਣਾ ਪਊਗਾ
ਕਿ ਜਿਹੜੀ ਇਹ ਜਿਮਨੀ ਚੋਣ ਹੋ ਕੇ ਹਟੀ ਆ ਮੌਜੂਦਾ, ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਮੌਜੂਦਾ ਹਕੂਮਤ ਨੇ ਕਿਆ ਖੱਟਿਆ, ਦੂਸਰਾ ਵਿਰੋਧੀ ਧਿਰ ਇਹਦੇ ਵਿੱਚ ਕਿੰਨੀ ਕੁ ਬਾਜੀ ਮਾਰ ਕੇ ਗਏ ਆ, ਤੇ ਤੀਸਰਾ ਇੱਕ ਜਿਹੜਾ ਫੈਕਟਰ ਹੈ ਕਿ ਜਿਹੜਾ ਬੀਜੇਪੀ, ਅਕਾਲੀ ਦਲ ਤੇ ਬੀਐਸਪੀ ਦਾ ਆਪਾਂ ਇਹਦੀ ਥੋੜੀ ਗਾਹਾਂ ਜਾ ਕੇ ਚਰਚਾ ਕਰਾਂਗੇ। ਜਿਹੜਾ ਵੋਟ ਬੈਂਕ ਦੀ ਕਹਿੰਦੇ ਨਾ ਰੇਸ਼ੋ ਟੁੱਟਦੀ ਆ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਮਾਰ ਬੀਜੇਪੀ, ਅਕਾਲੀ ਦਲ ਤੇ ਬੀਐਸਪੀ, ਇਹ ਤਿੰਨਾਂ ਦੇ ਜਿਹੜਾ ਵੋਟ ਬੈਂਕ ਹੈ ਨਾ, ਉੱਥੇ ਘਸਮਾਨ ਜ਼ਿਆਦਾ ਬਚਣਾ ਆ। ਤੇ ਜੇ ਇਹੀ ਘਸਮਾਨ ਪੇਂਡੂ ਵੋਟ ਦਾ, ਸ਼ਹਿਰੀ ਵੋਟ ਦਾ ਤੇ ਦਲਿਤ ਵੋਟ ਦਾ, ਇਹ ਜੇ ਘਸਮਾਨ ਪੈ ਗਿਆ ਤਾਂ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਬੜੇ ਆਰਾਮ ਨਾਲ ਨਿੱਤਰ ਕੇ ਬਾਹਰ ਆਣਗੇ, ਚਾਹੇ ਥੋੜੀਆਂ ਵੋਟਾਂ ਨਾਲ ਨਿੱਤਰ ਕੇ। ਪਰ ਇਹ ਤਾਂ ਇੱਕ ਜ਼ਰੂਰ ਸਾਬਤ ਹੋਇਆ ਵੀ ਅਕਾਲੀ ਦਲ ਦੇ ਲਈ ਇਹ ਇੱਕ ਕਹਿ ਲਓ ਵੀ ਇੱਕ ਖੁਸ਼ੀ ਦਾ ਪਲ ਹੀ ਕਹਿ ਲਓ ਕਿ ਉਸ ਤਰੀਕੇ ਦਾ ਵਿਰੋਧ ਨਹੀਂ ਹੋਇਆ ਜਿੰਨਾ ਕਿ 2017 ਦੀਆਂ ਚੋਣਾਂ ਤੋਂ ਲਗਾਤਾਰ ਜਿਹੜਾ ਚੱਲਦਾ ਆ ਰਿਹਾ ਕਿ ਲੋਕੀ ਬਹੁਤ ਜ਼ਿਆਦਾ ਭੰਡਦੇ ਆ। ਪਰ ਇਸ ਵਾਰ ਜਿਹੜਾ ਉਮੀਦਵਾਰ ਵੀ ਸ਼ਾਇਦ ਸੁਖਵਿੰਦਰ ਸੁੱਖੀ, ਭਾਵੇਂ ਕਿ ਚਰਚਾ ਜਿਹੜੀ ਆ ਕਈ ਹੋਰ ਨਾਮਾਂ ਦੇ ਉੱਤੇ ਵੀ ਚੱਲਦੀ ਰਹੀ ਆ, ਈਵਨ ਕਿ ਬੀਐਸਪੀ ਨੂੰ ਵੀ ਇਹ ਸੀਟ ਦੇਣ ਲਈ, ਛੱਡਣ ਲਈ ਉਹ ਤਿਆਰ ਪਹਿਲਾਂ ਚੱਲ ਰਹੀ ਸੀ ਗੱਲ, ਭਾਵੇਂ ਕਿ ਸੁਖਵਿੰਦਰ ਸੁੱਖੀ ਬੇਸਿਕਲੀ ਇਹ ਵੀ ਬੀਐਸਪੀ ਦੇ ਹੀ ਰਹੇ ਆ, ਪਹਿਲਾਂ ਚੋਣਾਂ ਕਾਫੀ ਲੜੀਆਂ ਇਹਨਾਂ ਨੇ, ਲੋਕ ਸਭਾ ਦੀਆਂ ਵੀ ਤੇ ਵਿਧਾਨ ਸਭਾ ਦੀਆਂ ਵੀ ਬੀਐਸਪੀ ਦੇ ਵੱਲੋਂ, ਪਰ ਉਹਨਾਂ ਨੂੰ ਜਿਹੜਾ ਉਤਾਰਿਆ ਗਿਆ। ਪਰ ਅਕਾਲੀ ਦਲ ਲਈ ਤਾਂ ਖੁਸ਼ੀ ਦੀ ਗੱਲ ਇਹ ਹੈਗੀ ਆ ਕਿ ਖਾਸ ਤੌਰ ਦੇ ਉੱਤੇ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਵੀ ਬੀਐਸਪੀ ਇੱਕ ਬਹੁਤ ਵੱਡਾ, ਜਾਂ ਕਹਿ ਲਓ ਕਿ ਪੰਜਾਬ ਦਾ ਜੇ ਆਪਾਂ ਕੱਢਣਾ ਹੋਵੇ ਕਿ ਬੀਐਸਪੀ ਦਾ ਵੱਡਾ ਵੋਟ ਬੈਂਕ ਇਸ ਲੋਕ ਸਭਾ ਹਲਕੇ ਦੇ ਵਿੱਚ ਆ, ਕਿੱਦਾਂ ਲੱਗਦਾ ਹੈ ਕਿ ਤੁਹਾਨੂੰ ਬਈ ਟੱਕਰ ਤਾਂ ਫੇਰ ਵੀ ਮਜ਼ਬੂਤ ਹੈਗੀ ਆ ਅਕਾਲੀ ਦਲ ਦੀ? ਜੀ ਦਲਜੀਤ ਜੀ, ਅਕਾਲੀ ਦਲ ਦੇ ਉੱਪਰ ਜਾਣ ਤੋਂ ਪਹਿਲਾਂ ਨਾ ਆਪਾਂ ਸ਼ੁਰੂਆਤ ਕਰਾਂਗੇ ਮੌਜੂਦਾ ਹਕੂਮਤ ਦੇ ਉੱਪਰ, ਫਿਰ ਆਪਾਂ ਕਾਂਗਰਸ ਨੂੰ ਵੀ ਲੈ ਕੇ ਚੱਲਦੇ ਹਾਂ, ਕਿਉਂਕਿ ਜਦੋਂ ਅਕਾਲੀ ਦਲ ਨੂੰ ਆਪਾਂ ਨੂੰ ਦੱਸਣਾ ਪਏਗਾ ਨਾ, ਉਹਦੇ ਨਾਲ ਫਿਰ ਬੀਐਸਪੀ ਦਾ ਰੋਲ ਵੀ ਅਦਾ ਕਰਨਾ ਪਏਗਾ। 32% ਕਹਿੰਦੇ ਉਹਨਾਂ ਦਾ ਦਲਿਤ ਭਾਈਚਾਰਾ ਹੈਗਾ ਆ, ਇੱਕ ਪੱਕੀ ਵੋਟ ਮਾਰ ਕੇ ਚੱਲਦੇ ਆ। ਤੇ ਇੱਕ ਫੈਕਟਰ ਸਾਨੂੰ ਇਹ ਵੀ ਦੇਖਣਾ ਪਏਗਾ ਕਿ ਹੁਣ ਉਹ ਜਿਹੜਾ ਨਾਮ ਹੈ ਨਾ ਬਲਕੌਰ ਸਿੰਘ, ਹੁਣ ਮੂਹਰੇ ਬਾਪੂ ਲੱਗ ਗਿਆ ਹੈ ਕਿ ਬਾਪੂ ਬਲਕੌਰ ਸਿੰਘ ਦਾ ਜਿਹੜੀਆਂ ਉੱਥੇ ਰੈਲੀਆਂ ਕਰ ਗਿਆ ਬਈ ਵੋਟ ਜਿਹਨੂੰ ਮਰਜ਼ੀ ਪਾ ਦਿਓ, ਪਰ ਮੌਜੂਦਾ ਜਿਹੜੀ ਸੂਬਾ ਸਰਕਾਰ ਹੈ ਉਹਨੂੰ ਵੋਟ ਨਾ ਪਾ ਦਿਓ। ਇਹ ਵੀ ਇੱਕ ਰਾਜਨੀਤਿਕ ਖੇਡ ਦੇਖਣੀ ਪੈਣੀ ਆ ਕਿ ਕਿਤੇ ਇਸ ਸੋਚ ਦੇ ਮਗਰ ਲਾ ਕੇ ਉਹ ਸੰਗਰੂਰ ਵਾਲਾ ਕਿਤੇ ਸੀਨ ਨਾ ਦੁਆਰਾ ਦੁਹਰਾ ਹੋ ਜਾਵੇ। ਸੋ ਪਹਿਲੀ ਗੱਲ ਤਾਂ ਦਲਜੀਤ ਦੇ ਵਿੱਚ ਇਹ ਸਮਝਣੇ ਵਾਲੀ ਗੱਲ ਆ ਕਿ ਜਦੋਂ ਕੋਈ ਚੋਣ ਹੁੰਦੀ ਆ, ਵੈਸੇ ਜਿਹੜੀਆਂ ਜਿਮਨੀ ਚੋਣਾਂ ਹੁੰਦੀਆਂ ਆ ਉਹ ਵੀ ਇੰਨੇ ਘੱਟ ਸਮੇਂ ਲਈ, ਜਿਹੜਾ 10 ਮਹੀਨੇ ਲਈ ਐਮਪੀ ਬਣਨਾ ਆ, ਵੈਸੇ ਸਰਕਾਰਾਂ ਇੰਨਾ ਜ਼ੋਰ ਲਾਉਂਦੀਆਂ ਨਹੀਂ ਹੁੰਦੀਆਂ, ਪਰ ਇੱਥੇ ਇੱਜ਼ਤ ਦਾ ਸਵਾਲ ਬਣ ਗਿਆ। ਇੱਜ਼ਤ ਨਾਲੋਂ ਵੀ ਜ਼ਿਆਦਾ ਜ਼ਰੂਰੀ ਇਹ ਹੁੰਦਾ ਹੈ ਵੀ ਜੇ ਤਾਂ ਮੁਕਾਬਲਾ ਦੋ ਪਾਸੜ ਮੁਕਾਬਲਾ ਹੋਵੇ, ਜਾਂ ਆ ਜਾਂ ਆਓ ਆ, ਫਿਰ ਤਾਂ ਸੀਨ ਪੱਤੇ ਕਲੀਅਰ ਹੁੰਦੇ ਆ। ਕਈ ਵਾਰ ਮੁਕਾਬਲਾ ਹੁੰਦਾ ਤਿਕੋਣਾ, ਤਿਕੋਣੇ ਦੇ ਵਿੱਚ ਸੀਨ ਕਲੀਅਰ ਹੋ ਜਾਂਦਾ, ਲੇਕਿਨ ਤਿਲਕਣਬਾਜ਼ੀ ਬੜੀ ਨਾ ਦਿਲਚਸਪ ਜਿਹੀ ਲੱਗਦੀ ਆ, ਨਜ਼ਾਰਾ ਆਉਂਦਾ ਆ, ਵੋਟਰਾਂ ਨੂੰ ਬਹੁਤ ਨਜ਼ਾਰਾ ਆਉਂਦਾ ਕਿ ਦੇਖੋ ਹੁਣ ਕਿੱਦਾਂ ਤੁਰੇ ਫਿਰਦੇ ਆ, ਘੁੰਮਦੇ ਫਿਰਦੇ ਆ। ਇੱਥੇ ਪੰਗਾ ਕੁਛ ਹੋਰੇ ਪੈ ਗਿਆ ਦਲਜੀਤ ਜੀ, ਚੁਕਾਉਣਾ ਮੁਕਾਬਲਾ ਬਣ ਗਿਆ। 4 ਕੈਂਡੀਡੇਟ ਤੁਹਾਡੇ ਨਿੱਤਰ ਕੇ ਸਾਹਮਣੇ ਆਏ ਹੋਏ ਆ, ਔਰ 4 ਕੈਂਡੀਡੇਟ ਇਸ ਕਰਕੇ ਫਸੇ ਹੋਏ ਆ ਕਿ ਸਿੱਧਾ ਹੀ ਸਿੱਧਾ ਇਹ ਆ ਕਿ ਜਿਹਦਾ ਵੋਟ ਬੈਂਕ ਕਿਸੇ ਨੇ ਕੱਟ ਕੇ ਖਾ ਲਿਆ ਉਹ ਗਿਆ, ਤੇ ਜਿਹੜਾ ਵੋਟ ਬੈਂਕ ਨਾਲ ਲੈ ਕੇ ਗਿਆ ਬਣਦਾ ਉਹਦਾ ਵੀ ਕੁਝ ਨਹੀਂ ਦਿਸਦਾ ਹੈਗਾ, ਕਿਉਂਕਿ ਉਹਦਾ ਆਪਣਾ ਵੋਟ ਬੈਂਕ ਵੀ ਹਜੇ ਘੱਟੇ ਹੀ ਆ। ਸੋ ਹੁਣ ਆਪਾਂ ਆਮ ਆਦਮੀ ਪਾਰਟੀ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ। ਪਹਿਲੀ ਗੱਲ ਤਾਂ ਕਲੀਅਰ ਕੱਟ ਦਲਜੀਤ ਜੀ, ਕਿਉਂਕਿ ਸਾਰਿਆਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਹੋਏਗਾ ਕਿ ਇਹ ਕੀ ਬੋਲਣਗੇ ਵੀ ਕਿਹੜੀ ਪਾਰਟੀ ਜਿੱਤੂ। ਮੈਂ ਪਹਿਲਾਂ ਹੀ ਕਲੀਅਰ ਕਰ ਦਵਾਂ ਕਿ ਜਦ ਚੁਕਾਉਣਾ ਮੁਕਾਬਲਾ ਹੁੰਦਾ ਨਾ, ਕਲੀਅਰ ਕੱਟ ਕੁਝ ਨਹੀਂ ਦਿਸਦਾ ਹੈਗਾ। ਇਹ ਤਾਂ ਹੁਣ ਜੋ ਲੋਕਾਂ ਨੇ 54% ਦੀ ਲੋਕਾਂ ਨੇ ਕੈਦ ਕਰ ਦਿੱਤਾ ਨਾ, ਪਤਾ ਨਹੀਂ ਉਹਦੇ ਵਿੱਚ ਕੀ ਕੈਦ ਕਰਤਾ, ਇਹ ਵਸੋਂ ਬਾਹਰ ਦੀ ਗੱਲ ਆ। ਪਰ ਇਹ ਜ਼ਰੂਰ ਹੁੰਦਾ ਲੋਕਾਂ ਦੇ ਮਨਾਂ ਦੇ ਵਿੱਚ ਕਿ ਜਿਹੜੀ ਆਪਾਂ ਸਮੀਕਰਨਾਂ ਦਲਜੀਤ ਦੇ ਸਕਦੇ ਹਾਂ, ਉਹੀ ਮੈਂ ਸਮੀਕਰਨਾਂ ਦੇ ਵਿੱਚੋਂ ਘੁਮਾਉਣ ਦੀ ਕੋਸ਼ਿਸ਼ ਕਰਦਾ। ਤੇ ਬਾਈ ਪੋਲ ਜਦੋਂ ਹੁੰਦੀ ਆ ਉਹ ਚ ਕਿਹਾ ਜਾਂਦਾ ਵੀ ਸੱਤਾਧਾਰ ਜਿੱਤਣ ਦੇ ਜ਼ਿਆਦਾ ਚਾਂਸਸ ਹੁੰਦੇ ਆ, ਪਰ ਇਸ ਵਾਰ ਜਿਹੜਾ ਆ ਉਹ ਇਹ ਚ ਵੀ ਤਿਲਕਣ। ਚਲੋ ਦਲਜੀਤ ਜੀ ਆਪਾਂ ਸੱਤਾਧਾਰ ਤੋਂ ਸ਼ੁਰੂ ਕਰ ਲੈਂਦੇ ਹਾਂ ਫਿਰ। ਸੱਤਾਧਾਰ ਜਿਹੜੀ ਮੌਜੂਦਾ ਸਰਕਾਰ ਆ ਉਹਨੇ ਆਪਣਾ ਪੂਰਾ ਤਾਮਝਾਮ ਇੱਥੇ ਲਗਾਇਆ। ਉਹਨਾਂ ਦਾ ਤਾਮਝਾਮ ਲਗਾਉਣ ਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਖ ਸਕਦੇ ਵੀ ਕੇਜਰੀਵਾਲ ਜਲੰਧਰ ਆਏ ਨੇ, ਉਹਨਾਂ ਨੇ ਚੁੱਪ ਚਪੀਤੇ ਕਹਿ ਸਕਦਾ ਮੈਂ, ਪਿੰਡਾਂ ਦੇ ਸਰਪੰਚਾਂ ਨੂੰ ਕਾਲਾਂ ਗਈਆਂ, ਪਿੰਡਾਂ ਦੇ ਸਰਪੰਚ ਉੱਥੇ ਆਏ ਨੇ, ਚਾਹੇ ਉਹ ਕਿਸੇ ਹੋਰ ਸਰਕਾਰ ਦੇ ਹਮਾਇਤੀ ਸੀਗੇ ਜਾਂ ਹੋਰ ਕਿਸੇ ਪਾਰਟੀ ਸੀਗੇ, ਉਹਨਾਂ ਨੂੰ ਇੱਕ ਗੱਲ ਸਪਸ਼ਟ ਮੀਡੀਆ ਦੇ ਵਿੱਚ ਸਾਹਮਣੇ ਨਿਕਲ ਕੇ ਆਈ ਹੈ, ਕਹਿੰਦੇ ਵੀ ਦੇਖੋ ਸਾਲ ਹੋਇਆ ਆ, 4 ਸਾਲ ਪਏ ਆ, 4 ਸਾਲ ਤੁਹਾਡਾ ਸਾਡੇ ਨੇ ਬਾਹ ਪੈਣਾ, ਹੁਣ ਤੁਸੀਂ ਦੇਖ ਲਓ ਕਿੱਦਾਂ ਕਰਨੀ ਆ। ਅਸੀਂ ਤਾਂ ਤੁਹਾਡਾ ਚੰਗਾ ਹੀ ਸੋਚਾਂਗੇ, ਬਾਕੀ ਤੁਸੀਂ ਦੇਖ ਲਓ। ਹੁਣ ਇਹ ਕੀ ਸਲਾਹ ਆ? ਇਹ ਤਾਂ ਫਿਰ ਉਹੀ ਪੁਰਾਣੇ ਪੈਂਤੜੇ ਜਿਹੜੇ ਆ ਆਮ ਆਦਮੀ ਪਾਰਟੀ ਜਿਹੜੀ ਅਪਣਾ ਰਹੀ ਹੈ, ਕਹਿ ਲਓ ਕਿ ਗੁੜ ਦਿੱਤਾ ਆ ਥੋੜਾ ਜਿਹਾ, ਉਹ ਕਹਿੰਦੇ ਹੁੰਦੇ ਨਾ ਵੀ ਅੱਕ ਦਾ ਰਸ ਲਾ ਕੇ, ਤੁਸੀਂ ਦੇਖ ਲਓ ਵੀ ਇਹ ਗੁੜ ਆ ਕਿ ਹੁਣ ਅੱਕ ਦਾ ਰਸ ਆ। ਇਹਦਾ ਵਿਰੋਧ ਵੀ ਦੱਬੀ ਸੁਰ ਦੇ ਵਿੱਚ ਹੋਇਆ ਕਿ ਤੁਸੀਂ ਸਲਾਹ ਦੇ ਰਹੇ ਹੋ, ਤੁਸੀਂ ਮਸ਼ਵਰਾ ਦੇ ਰਹੇ ਹੋ ਕਿ ਧਮਕੀ ਦੇ ਰਹੇ ਹੋ ਕਿ 4 ਸਾਲ ਅਜੇ ਪਏ ਆ, ਸਾਡੇ ਨਾਲ ਉੱਠਣਾ ਬੈਠਣਾ ਆ, ਵੀ ਦੇਖ ਲਓ ਕਿੱਦਾਂ ਕਰਨੀ ਆ। ਸੋ
ਇੱਕ ਤਾਂ ਇਹ ਸਾਰਿਆਂ ਦੇ ਕੰਨੀ ਪਾਇਆ ਗਿਆ। ਦੂਜਾ ਦਲਜੀਤ ਜੀ, ਇਹ ਚੈਲੰਜ ਆ ਆਮ ਆਦਮੀ ਪਾਰਟੀ ਦੇ ਲਈ, ਮੌਜੂਦਾ ਸੂਬਾ ਸਰਕਾਰ ਦੇ ਲਈ, ਕਿ ਜਿਹੜਾ ਸੰਗਰੂਰ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਧਕੇਲ ਕੇ ਲੋਕਾਂ ਨੇ ਇੱਕ ਸੋਚ ਦੇ ਮਗਰ ਵੋਟ ਪਾ ਕੇ ਇੱਕ ਕੈਂਡੀਡੇਟ ਨੂੰ ਜਿਤਾਤਾ, ਜਿਹੜਾ ਉੱਥੇ ਖੁਦ ਮੇਰੇ ਖਿਆਲ ਦਲਜੀਤ ਜੀ ਆਪ ਕਦੇ ਗਿਆ ਹੀ ਨਹੀਂ ਹੋਣਾ। ਇੱਕ ਕਹ ਲਓਗੇ ਕੰਪੇਨਿੰਗ ਕਰਨ ਜਾਣਾ ਹੁੰਦਾ ਆ, ਉਹ ਦੂਰ ਬੈਠੇ ਆਪਣੀ ਘੋੜੇ ਦੜਾ ਗਿਆ। ਉਸ ਨੂੰ ਕਵਰ ਅਪ ਕਰਨ ਦੇ ਲਈ, ਉਸ ਹਾਰ ਨੂੰ, ਵੈਸੇ ਤਾਂ ਇਹਨਾਂ ਨੇ ਹਾਰ ਉਹ ਮੰਨਿਆ ਹੀ ਨਹੀਂ, ਉਹ ਤਾਂ ਕਹਿ ਰਹੇ ਵੀ ਉਹ ਸੋਚ ਇਹੋ ਜਿਹੀ ਚੱਲ ਗਈ ਆ, ਲੇਕਿਨ ਦਿਮਾਗ ਦੇ ਵਿੱਚ ਹੈਗਾ ਕਿ ਜੇ ਅਸੀਂ ਇੱਥੇ ਹਾਰ ਜਾਂਦੇ ਆ ਫਿਰ ਸਾਡੀ ਨਮੋਸ਼ੀ ਹੈਗੀ ਆ। ਸੋ ਇਹਦੇ ਵਿੱਚ ਹੁਣ ਜੇ ਆਮ ਆਦਮੀ ਪਾਰਟੀ ਦੀ ਹੁਣ ਗੱਲ ਕਰੀਏ ਤਾਂ ਖੋਰਾ ਦਲਜੀਤ ਜੀ ਆਮ ਆਦਮੀ ਪਾਰਟੀ ਨੂੰ ਸਿਰਫ ਇਸ ਗੱਲੋਂ ਲੱਗ ਸਕਦਾ ਆ, ਜੇ ਜਿਹੜੀ ਕਹਿੰਦੇ ਹੁੰਦੇ ਨਾ ਵੀ ਅਕਾਲੀ ਦਲ ਦੇ ਨਾਲ ਬੀਐਸਪੀ ਤੇ ਉਧਰ ਬੀਜੇਪੀ ਆ, ਕਿ ਵੋਟ ਬੈਂਕ ਜੇ ਕੱਟ ਵੱਢ ਹੋ ਗਈ, ਉਹ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਜਾਏਗਾ। ਦੂਸਰਾ, ਮੌਜੂਦਾ ਜਿਹੜੀ ਸਰਕਾਰ ਹੁੰਦੀ ਆ ਉਹ ਕੋਲ ਆਪਣੀ ਮਸ਼ੀਨਰੀ ਹੁੰਦੀ ਆ, ਉਹਦੇ ਕੋਲ ਆਪਣੀ ਪਾਵਰ ਹੁੰਦੀ ਆ। ਖਬਰਾਂ 'ਚ ਵੀ ਕੁਝ ਸੁਣਨ ਨੂੰ ਮਿਲਿਆ, ਪਰ ਸਪਸ਼ਟ ਤੌਰ ਤੇ ਜੀ ਇਹਨਾਂ ਕੋਲ ਸਾਹਮਣੇ ਨਿਕਲ ਕੇ ਵੈਸੇ ਆਇਆ ਨਹੀਂ ਹੈਗਾ ਵੱਡੀਆਂ ਅਖਬਾਰਾਂ 'ਚ ਕਿ ਧੱਕਾ ਹੋਇਆ ਹੋਵੇ, ਲੇਕਿਨ ਉਦਾਂ ਹਲਕੇ ਪੱਧਰ ਤੇ ਕਾਂਗਰਸ ਨੇ ਵੀ ਫਲੋਰ ਲੈਵਲ ਤੋਂ ਚੱਲਦਾ। ਹਾਂਜੀ, ਤੇ ਉਹਦੇ ਹਿਸਾਬ ਨਾਲ ਆਪਾਂ ਦੇਖ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਫਿਰ ਪਲੜਾ ਭਾਰੀ ਹੋ ਵੀ ਸਕਦਾ ਜੇ ਦੋ ਚੀਜ਼ਾਂ ਮੈਚ ਕਰਨ। ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਦਾ ਜਿਹੜਾ ਇੱਕ ਹਮਦਰਦੀ ਵੋਟ ਕਹਿੰਦੇ ਹੁੰਦੇ ਆ ਵੀ ਜਦੋਂ ਕਿਸੇ ਦੀ ਡੈਥ ਹੁੰਦੀ ਆ ਉਹਦੇ ਪਰਿਵਾਰ ਨੂੰ ਇਸੇ ਕਰਕੇ ਸੀਟ ਜਿਹੜੀ ਆ ਦਿੱਤੀ ਜਾਂਦੀ, ਉਹਨੇ ਧਰਮ ਪਤਨੀ ਨੂੰ ਦੇ ਦਿੱਤੀ ਸੰਤੋਖ ਚੌਧਰੀ ਦੇ, ਤੇ ਉਹ ਜਿਹੜਾ ਆ ਉਹਦਾ ਸੀਨ ਕਿੱਦਾਂ ਚੱਲਦਾ ਕਿ ਉਹ ਹਮਦਰਦੀ ਵੋਟ ਜਾਂ ਇਹ ਸੁਰੱਖਿਅਤ ਮੰਨੀ ਜਾਂਦੀ ਆ ਕਾਂਗਰਸ ਦੀ। ਬਹੁਤ ਜ਼ਿਆਦਾ ਵਾਰੀ ਜਿਹੜੀ ਇੱਥੋਂ ਕਾਂਗਰਸ ਜਿਹੜੀ ਆ ਉਹੀ ਇੱਥੋਂ ਸੀਟ ਲੈ ਕੇ ਜਾਂਦੀ ਰਹੀ ਆ ਪੱਕੀ, ਜਦੋਂ ਸੀਟ ਜਿਹੜੀ ਮੰਨੀ, ਈਵਨ ਕਿ ਜਦੋਂ ਆਮ ਆਦਮੀ ਪਾਰਟੀ ਦਾ ਜਿਹੜਾ ਏਡਾ ਜ਼ਿਆਦਾ ਇੱਕ ਹਨੇਰੀ ਸੀ ਵਿਧਾਨ ਸਭਾ ਦੇ ਵਿੱਚ, ਉਸ ਵੇਲੇ ਵੀ ਇੱਥੋਂ ਜ਼ਿਆਦਾ ਸੀਟਾਂ ਜਿਹੜੀਆਂ ਕਾਂਗਰਸ ਨੂੰ ਗਈਆਂ। ਕਾਂਗਰਸ ਸੇਫ ਸਥਿਤੀ ਦੇ ਵਿੱਚ ਕਿਹੜੀ ਪਾਰਟੀ ਸੇਫ ਸਥਿਤੀ ਦੇ ਵਿੱਚ ਆ, ਉਹ ਮੈਂ ਪਹਿਲਾਂ ਹੀ ਕਿਹਾ ਵੀ ਕਲੀਅਰ ਕੱਟ ਕੁਝ ਕਹਿਣਾ ਮੁਸ਼ਕਲ ਆ। ਕਾਂਗਰਸ ਸੰਦਰਭ ਦੇ ਵਿੱਚ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਉਹਨਾਂ ਦੀ ਪੁਰਾਣੀ ਸੀਟ ਸੀਗੀ, ਚੌਧਰੀ ਸੰਤੋਖ ਚੌਧਰੀ ਉਹਨਾਂ ਦਾ ਆਪਣਾ ਇੱਕ ਰੁਤਬਾ ਸੀਗਾ, ਉਹਨਾਂ ਦਾ ਪਿੰਡਾਂ ਦੇ ਵਿੱਚ ਅੱਜ ਵੀ ਕੇਡਰ ਹੈਗਾ ਆ, ਜਿੱਦਾਂ ਅਕਾਲੀਆਂ ਦਾ ਕੇਡਰ ਆ, ਕਾਂਗਰਸ ਦਾ ਕੇਡਰ ਵੀ ਅੱਜ ਹੈਗਾ ਆ। ਉੱਥੇ ਸ਼ਾਇਦ ਆਮ ਆਦਮੀ ਪਾਰਟੀ ਵਾਲੇ ਜਾਂ ਬੀਜੇਪੀ ਵਾਲੇ ਸ਼ਾਇਦ ਕਿਤੇ ਹਜੇ ਖੁਸਦੇ ਨਜ਼ਰ ਆ ਰਹੇ ਆ, ਚਲੋ ਉਹਨਾਂ ਤੇ ਆਪਾਂ ਨਹੀਂ ਜਾਂਦੇ ਹੈਗੇ। ਸੋ ਪਹਿਲੀ ਗੱਲ ਤਾਂ ਪੁਰਾਣੀ ਸੀਟ ਹੋਣ ਕਰਕੇ ਇਹਨਾਂ ਦੇ ਸ਼ਾਬਾਸ਼ ਹੈ, ਇਹਨਾਂ ਨੇ ਇੱਕ ਜੁਟਤਾ ਦਿਖਾਈ ਆ ਉੱਥੇ, ਕਾਮਾ ਰੌਲੀ ਨਹੀਂ ਪਾਈ ਹੈਗੀ ਕਿ ਤੂੰ ਮਾੜਾ ਤੂੰ ਚੰਗਾ, ਇਹਨੂੰ ਨਹੀਂ ਖੜਾ ਕੀਤਾ ਜਾਂ ਉਹਨੂੰ ਨਹੀਂ ਖੜਾ ਕੀਤਾ। ਸੋ ਕਾਂਗਰਸ ਦੇ ਲਈ ਸਿਰਫ ਇੱਕੋ ਹੀ ਚੀਜ਼ ਆ ਕਿ ਉਹਨਾਂ ਨੂੰ ਆਪਣੀ ਸਾਖ ਬਚਾਉਣੀ ਉੱਥੇ ਪੈਣੀ ਆ। ਜੇ ਅੱਜ ਕਾਂਗਰਸ ਉੱਥੇ ਸਾਖ ਨਹੀਂ ਬਚਾਉਂਦੀ, ਇਹ ਸੀਟ ਉਹਨਾਂ ਦੇ ਹੱਥੋਂ ਨਿਕਲ ਜਾਂਦੀ ਆ, ਫਿਰ ਮੇਰੇ ਖਿਆਲ ਇਹਨਾਂ ਦੇ ਵਿੱਚ ਹੁਣ ਬਹੁਤ ਵੱਡੀਆਂ ਫਿਰ ਗੱਲਾਂ ਨਿਕਲ ਕੇ ਆਉਣਗੀਆਂ ਕਿ ਸਾਨੂੰ ਤਾਂ ਤੁਸੀਂ ਪੁੱਛਿਆ ਨਹੀਂ ਸੀਗਾ, ਜਾਂ ਐ ਤਾਂ ਚੁੱਪ ਰਹਿ ਗਏ, ਜਾਂ ਇਹਦੀ ਜਗ੍ਹਾ ਏਦਾਂ ਕਰ ਲੈਂਦੇ ਜਾਂ ਏਦਾਂ ਕਰ ਲੈਂਦੇ। ਸੋ ਫਿਲਹਾਲ ਸਾਖ ਬਚਾਉਣ ਦੀ ਗੱਲ ਆ। ਬਾਕੀ ਤੁਸੀਂ ਕਿਹਾ ਸੀਗਾ ਕਿ ਜਿਸ ਟਾਈਮ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਪੂਰੀ ਸੋਚ ਉਹਦੀ ਹਵਾ ਝੁੱਲੀ ਸੀ, ਉਹਨਾਂ ਟਾਈਮਾਂ ਦੇ ਵਿੱਚ ਵੀ ਇਹਨਾਂ ਨੇ 5 ਸੀਟਾਂ ਉਹਦੇ ਵਿੱਚੋਂ ਖਿੱਚ ਲਈਆਂ ਸੀਗੀਆਂ। ਸੋ ਕੇਡਰ ਤਾਂ ਹੈਗਾ ਆ, ਤੇ ਪਲੱਸ ਇਹਨਾਂ ਕੋਲ ਜੇ ਉਹ ਕਹਿ ਲਓ ਕਿ ਇੱਕ ਹਮਦਰਦੀ ਵੋਟ ਇਸ ਟਾਈਮ ਜੇ ਚੱਲ ਗਈ ਆ ਤਾਂ ਇਹ ਇਹਨਾਂ ਦੇ ਖਾਤੇ ਪੈ ਵੀ ਸਕਦੀ। ਖੈਰ ਜੀ, ਦਲ ਬਦਲੀਆਂ ਦੀ ਆਪਾਂ ਗੱਲ ਕਰ ਲਈਏ ਤਾਂ ਸਾਡਾ ਸਾਹਿਬ ਕਿ ਦਲ ਬਦਲੀ ਵੀ ਬਹੁਤ ਹੋਏ ਆ। ਦੇਖੋ ਤੁਹਾਨੂੰ ਕਿਤੇ ਤਿੱਖੇ ਨਾ ਹੋ ਜਾਣ, ਦਲ ਬਦਲੀ ਸਿੱਧਾ ਕਹੀ ਜਾਂਦੇ ਆ। ਨਹੀਂ ਦੇਖੋ, ਸੁਸ਼ੀਲ ਕੁਮਾਰ ਰਿੰਕੂ ਦੀ ਆਪਾਂ ਗੱਲ ਕਰ ਲਈਏ, ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਆ। ਜਿਹੜੇ ਇੰਦਰ ਅਟਵਾਲ ਹੈਗੇ ਆ, ਉਹ ਵੀ ਅਕਾਲੀ ਦਲ ਨੂੰ ਛੱਡ ਕੇ ਜਿਹੜੇ ਅਟਵਾਲ ਸਾਹਿਬ ਜਿਹੜੇ ਹਿਸਾਬ ਨਾਲ ਇੱਥੋਂ ਰਹੇ ਆ, ਤੇ ਉਹਨਾਂ ਅਕਾਲੀ ਦਲ ਨੂੰ ਛੱਡ ਕਿ ਉਹ ਭਾਜਪਾ ਦੇ ਵੱਲੋਂ ਜਿਹੜੀ ਚੋਣ ਆ ਉਹ ਲੜ ਰਹੇ ਆ। ਸੁੱਖੀ ਸਾਹਿਬ ਦੀ ਆਪਾਂ ਗੱਲ ਕਰ ਰਹੀ ਆ, ਭਾਵੇਂ ਕਿ ਸਮਝੌਤਾ ਆ ਉਹ ਬੀਐਸਪੀ ਦੇ ਵਿੱਚੋਂ ਅਕਾਲੀ ਚ ਆਏ ਆ, ਭਾਵੇਂ ਉਹ ਚਲੋ ਇੱਕੋ ਹੀ ਜਿਹੜੀ ਗੱਲ ਆ। ਤੇ ਇਹ ਜਿਹੜਾ ਇਹਦਾ ਵੀ ਖਾਮਿਆਜਾ ਲੋਕਾਂ ਦੇ ਵਿੱਚ ਹੈਗਾ ਕਿ ਜਿਹੜਾ ਵਿਰੋਧ ਹੋ ਸਕਦਾ ਇਸ ਗੱਲ ਦਾ ਵੀ, ਕਿ ਲੋਕਾਂ ਨੂੰ ਜਿਹੜਾ ਲੱਗਦਾ ਯਾਰ ਇਹ ਸਾਡਾ ਬੰਦਾ ਨਹੀਂ। ਦੇਖੋ ਦਲਜੀਤ ਜੀ, ਲੋਕਾਂ ਦਾ ਜਿਹੜਾ ਦਿਮਾਗ ਹੈ, ਸੋਚ ਹੈ ਨਾ, ਵੰਡੀ ਤਾਂ ਹੋਈ ਆ। ਕੋਈ ਪਾਰਟੀ ਦੇ ਪਿੱਛੇ ਆ, ਕੋਈ ਬੰਦੇ ਦੇ ਪਿੱਛੇ ਆ, ਲੀਡਰ ਦੇ ਪਿੱਛੇ ਆ, ਤੇ ਕੋਈ ਕਹਿ ਕਿ ਨਹੀਂ ਇਹ ਮੇਰੀ ਕੌਮ ਦਾ, ਇਹ ਮੇਰੀ ਜਾਤੀ ਦਾ, ਮੈਂ ਤਾਂ ਇਹਦੇ ਨਾਲ ਹੀ ਜਾਣਾ ਆ। ਬੀਜੇਪੀ ਨੂੰ ਇਸ ਚੋਣਾਂ ਦੇ ਵਿੱਚ ਜੇ ਇੱਕ ਸਿੱਧੀ ਸ਼ਾਬਾਸ਼ ਦੇਣੀ ਬਣਦੀ ਹੋਵੇ, ਸਿੱਧੀ ਸ਼ਾਬਾਸ਼ ਉਹਨਾਂ ਨੂੰ ਇਹ ਨਹੀਂ ਬਣਦੀ ਕਿ ਉਹਨਾਂ ਨੇ ਜਿੱਤ ਜਾਣਾ ਆ ਜਾਂ ਉਹਨਾਂ ਨੇ ਹਾਰ ਜਾਣਾ ਆ। ਬੀਜੇਪੀ ਨੇ ਇਹ ਵਾਲੀ ਜਿਹੜੀ ਚੋਣ ਆ ਪੂਰੀ ਸ਼ਿੱਦਤ ਨਾਲ ਲੜੀ ਆ, ਇਹ 'ਚ ਕੋਈ ਅਥਕਤ ਨਹੀਂ ਹੈਗੀ। ਉਹਨਾਂ ਨੇ ਪੇਂਡੂ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ ਤੇ ਸ਼ਹਿਰੀ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ। ਇਹ ਇਹਨਾਂ ਦੀ ਮਜਬੂਰੀ ਵੀ ਬਣਦੀ ਹੈ, ਕਿਉਂਕਿ ਜੇ ਉਹ ਪੇਂਡੂ ਵੋਟ ਦੀ ਕਾਟ ਨਹੀਂ ਮਾਰਦੇ ਜਾਂ ਸ਼ਹਿਰੀ ਵੋਟ ਦੀ ਕਾਟ ਨਹੀਂ ਮਾਰਦੇ ਹੈਗੇ ਤਾਂ ਇਹਦਾ ਮਤਲਬ ਉਹ ਬੀਐਸਪੀ ਜਾਂ ਅਕਾਲੀ ਦਲ ਦੇ ਵਿੱਚੋਂ ਵੋਟ ਬੈਂਕ ਨਹੀਂ ਲੈ ਕੇ ਆਏ, ਫਿਰ ਤਾਂ ਫਿਰ ਵੀ ਫਾੜੀ ਚੱਲ ਜਾਣਗੇ ਫਿਰ। ਲੇਕਿਨ ਇਹ ਕਹਾਣੀ ਸੰਗਰੂਰ ਦੇ ਵਿੱਚ ਦਿਖਾਈ ਨਹੀਂ ਗਈ ਸੀ। ਅਕਾਲੀ ਦਲ ਬੀਜੇਪੀ ਤੋਂ ਸੰਗਰੂਰ ਚ ਪਿੱਛੇ ਸੀਗਾ। ਸੋ ਦੂਸਰਾ, ਜਿਹੜੇ ਇਹਨਾਂ ਨੇ ਪਿੰਡ ਆਪਣੇ ਬੂਥ ਲਾਉਣ ਦੀ ਗੱਲ ਕੀਤੀ ਆ, ਮੈਨੂੰ ਨਹੀਂ ਲੱਗਦਾ ਕਦੀ ਬੀਜੇਪੀ ਨੇ ਪਿੰਡ ਬੂਥ ਲਾਏ ਆ, ਲੇਕਿਨ ਇਹਨਾਂ ਨੇ ਇਸ ਵਾਰ ਕੋਸ਼ਿਸ਼ ਕੀਤੀ ਆ। ਉਹ ਖਾਲੀ ਗਏ ਆ ਜਾਂ ਭਰੇ ਗਏ ਆ,
ਇਹ ਗੱਲਾਂ ਤੁਸੀਂ ਅਖਬਾਰਾਂ 'ਚ ਖੈਰ ਇਹ ਦੇਖ ਵੀ ਚੁੱਕੇ ਆ। ਜਿੱਦਾਂ ਕਿਸਾਨ ਮੋਰਚੇ ਤੋਂ ਬਾਅਦ ਜਿਸ ਤਰੀਕੇ ਦਾ ਵਿਰੋਧ ਜਿਹੜਾ ਬੀਜੇਪੀ ਦਾ ਹੋਇਆ ਸੀ ਕਿ ਲੋਕੀ ਜਿਹੜਾ ਨਾਂ ਸੁਣਨਾ ਨਹੀਂ ਸੀ ਪਸੰਦ ਕਰਦੇ ਭਾਜਪਾ ਦਾ ਜਾਂ ਮੋਦੀ ਦਾ, ਇਸ ਵੇਲੇ ਕਹਿ ਲਓ ਕਿ ਕਾਫੀ ਟੱਕਰ ਜਿਹੜੀ ਆ ਦੇ ਰਹੀ ਆ, ਖਾਸ ਤੌਰ ਦੇ ਉੱਤੇ ਸ਼ਹਿਰੀ ਇਲਾਕਿਆਂ ਦੇ ਵਿੱਚ ਬੜਾ ਇੱਕ ਵੋਟ ਬੈਂਕ ਪੱਕਾ ਉਹਨਾਂ ਦਾ ਹੈਗਾ ਆ। ਇਹਦਾ ਇੱਕ ਤਰ੍ਹਾਂ ਦੇ ਨਾਲ ਇਹ ਵੀ ਆ ਕਿ ਬੀਜੇਪੀ ਸ਼ਾਇਦ ਸ਼ਕਤੀ ਪ੍ਰਦਰਸ਼ਨੀ ਕਰਦੀ ਹੋਵੇ, ਕੱਲ ਨੂੰ ਅਕਾਲੀ ਦਲ ਦੇ ਨਾਲ ਜੇ ਆਪਾਂ ਸਮਝੌਤਾ ਕਰਨਾ ਆ ਤੇ ਉਹਦੇ ਕੋਲੋਂ ਜਿੱਦਾਂ ਪਹਿਲਾਂ 23 ਸੀਟਾਂ ਲੈਂਦੇ ਹੁੰਦੇ ਸੀ ਵਿਧਾਨ ਸਭਾ ਦੇ ਵਿੱਚ, ਕਿ ਹੁਣ ਅਸੀਂ ਅੱਧ ਦੇ ਵਿੱਚ ਅਸੀਂ ਲੜਾਂਗੇ, ਸ਼ਾਇਦ ਇਹ ਵੀ ਇੱਕ ਉਹਨਾਂ ਦਾ ਕ੍ਰਾਈਟੇਰੀਆ ਹੋ ਸਕਦਾ। ਅਕਾਲੀ ਦਲ ਜਿੱਦਾਂ ਤੁਸੀਂ ਕਿਹਾ ਨਾ ਕਿ ਅਕਾਲੀ ਦਲ ਹਜੇ ਉਸੇ ਦੁਚਿੱਤੀ 'ਚ ਫਸਿਆ ਹੋਇਆ ਕਿ ਲੋਕਾਂ ਨੇ ਉਹਨੂੰ ਮਾਫੀਨਾਮਾ ਨਹੀਂ ਦਿੱਤਾ, ਕਿਉਂਕਿ ਕੋਰਟਾਂ ਕਚਹਿਰੀਆਂ ਨੇ ਕੀ ਸਜ਼ਾਵਾਂ ਦੇਣੀਆਂ ਜਾਂ ਕੀ ਫੈਸਲੇ ਕਰਨੇ ਆ ਉਹ ਤਾਂ ਹੁਣ ਦੂਰ ਦੀ ਕੌਡੀ ਹਜੇ। ਤੇ ਕੁਛ ਤਾਂ ਹੁਣ ਤੁਹਾਡੇ ਸਾਹਮਣੇ ਜਿੱਦਾਂ ਪ੍ਰਕਾਸ਼ ਸਿੰਘ ਬਾਦਲ ਮਹਿਰੂਮ ਉਹ ਚਲੇ ਗਏ ਆ, ਕੁਛ ਵਿੱਚ ਰਹਿ ਗਿਆ ਜਿਨ੍ਹਾਂ ਦੇ ਉੱਪਰ ਇਹ ਕੇਸ ਚੱਲਦੇ ਪਏ ਆ, ਪਤਾ ਨਹੀਂ ਕਦੋਂ ਇਹਨਾਂ ਦੇ ਫੈਸਲੇ ਹੋਣੇ ਆ। ਪਰ ਦੋਨਾਂ ਜਿਹੜੀਆਂ ਪਾਰਟੀਆਂ ਸੀਗੀਆਂ ਬੀਜੇਪੀ ਜਾਂ ਅਕਾਲੀ ਦਲ, ਉਹਨਾਂ ਨੇ ਇੱਕ ਪੈਂਤੜਾ ਜ਼ਰੂਰ ਖੇਲਿਆ ਕਿ ਆਪਣੇ ਆਪ ਨੂੰ ਅਲੱਗ ਕਰ ਲਿਆ। ਅਲੱਗ ਕਰਨ ਦਾ ਇੱਕ ਦਲਜੀਤ ਜੀ ਇਹ ਵੀ ਬਣ ਸਕਦਾ ਕਿ ਅਸੀਂ ਉਹਨਾਂ ਦਾ ਦੋਸ਼ ਕਿਉਂ ਚੱਕੀਏ। ਜੇ ਪੰਜਾਬ ਦੀ ਆਵਾਮ ਦੀ ਜ਼ਿਆਦਾ ਸੋਚ ਇਸ ਗੱਲ ਚੱਲੀ ਆ ਕਿ ਅਕਾਲੀਓ ਤੁਹਾਡੇ ਰਾਜ ਦੇ ਵਿੱਚ ਸਾਰਾ ਕੁਝ ਹੋਇਆ, ਤੁਸੀਂ ਸਮੇਂ ਸਿਰ ਇਹਨਾਂ ਚੀਜ਼ਾਂ ਦਾ ਇਨਸਾਫ ਨਹੀਂ ਕੀਤਾ, ਤੁਸੀਂ ਵਿੱਚ ਸ਼ਮੂਲੀਅਤ ਕੀਤੀ ਸੀਗੀ ਤੇ ਤੁਸੀਂ ਮਾੜੇ ਆ, ਅਸੀਂ ਤੁਹਾਨੂੰ ਦੋਸ਼ੀ ਠਹਿਰਾਤਾ ਕਿ ਆਮ ਲੋਕ ਰਾਏ ਆ। ਬੀਜੇਪੀ ਨੇ ਆਪਣੇ ਆਪ ਨੂੰ ਅਲੱਗ ਕਰਕੇ ਆਪਣਾ ਝੰਡਾ ਚੱਕ ਲਿਆ ਕਿ ਨਹੀਂ ਸਾਡੇ ਬਾਰੇ ਵੀ ਸੋਚੋ, ਅਸੀਂ ਥੋੜਾ ਸੀ ਇਹਨਾਂ ਦੇ ਨਾਲ, ਸਾਨੂੰ ਤੁਸੀਂ ਲੈ ਕੇ ਆਓਗੇ, ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਉੱਥੋਂ ਉਹ ਥੋੜੇ ਜਿੱਤਦੇ ਵੀ ਦਿਸਦੇ ਆ। ਤੀਸਰਾ, ਬੀਜੇਪੀ ਦੇ ਲੀਡਰਾਂ ਕੋ ਕਹਿਣ ਨੂੰ ਕੀ ਸੀ, ਹੋਰ ਕੋਈ ਦਲਜੀਤ ਜੀ ਕੋਈ ਖਾਸ ਗੱਲ ਨਹੀਂ ਸੀਗੀ। ਵੈਸੇ ਤਾਂ ਇਹ ਜਿਹੜੀ ਇਲੈਕਸ਼ਨ ਸੀਗੀ ਕਿਸੇ ਮੁੱਦੇ ਤੇ ਲੜੀਆਂ ਹੀ ਨਹੀਂ ਗਈਆਂ, ਮੈਂ ਸਾਫ਼ ਹੀ ਕਹਿ ਦਿੰਦਾ, ਕੋਈ ਮੁੱਦਾ ਸਾਹਮਣੇ ਨਹੀਂ ਆਇਆ। ਲੁਕਮਾ ਜਾਂ ਮਾੜਾ ਜਾਂ ਉਹ ਵੀ ਮੇਨ ਲੀਡਰ ਨੇ ਘੱਟ ਬੋਲਿਆ, ਪਿੱਛੋਂ ਆ ਕੇ ਕਿਸੇ ਨੇ ਆ ਕੇ ਬੋਲ ਦਿੱਤਾ। ਦੇਖ ਲਓ ਜੀ, ਫਿਰ ਦਿੱਲੀ ਦੇ ਵਿੱਚ ਤਾਂ ਹੁਣ ਸਾਡਾ ਫਿਰ ਰਾਜ ਆ, ਗਾਹਾਂ ਵੀ ਅਸੀਂ ਆਉਣਾ ਆ, ਇੱਕ ਦਾਬਾ ਵੋਟਾਂ ਦੇ ਪਾਤਾ ਕਿ ਜੇ ਤੁਸੀਂ ਸਾਨੂੰ ਇੱਥੇ ਮੌਕਾ ਦੇ ਦੋਗੇ ਤਾਲਮੇਲ ਫਿਰ ਸੋਹਣਾ ਬਣ ਜਾਊਗਾ, ਤੁਹਾਡਾ ਜੀਵਨ ਸਫਲਾ ਹੋ ਜਾਊਗਾ। ਇਸ ਤਰ੍ਹਾਂ ਦੇ ਲੱਛੇਦਾਰ ਭਾਸ਼ਣ ਵੀ ਦੇ ਦਿੱਤੇ ਆ। ਤੇ ਤੀਸਰਾ ਜਿਹੜੀ ਇੱਕ ਅਹਿਮ ਚੀਜ਼ ਆ, ਜੇ ਬੀਜੇਪੀ ਕੋਲ ਕੁਝ ਦੇਣ ਪਾਉਣ ਇੱਥੇ ਹੈ ਨਹੀਂ ਸੀ ਜਾਂ ਉਹਨਾਂ ਨੇ ਮੰਨਿਆ ਸੀਗਾ ਕਿ ਅਸੀਂ ਕਿਹੜਾ ਕੋਈ ਸੀਟ ਜਿੱਤਣੀ ਆ, ਫਿਰ ਵੀ ਉਹਨਾਂ ਨੇ ਇੰਨੀ ਸ਼ਿੱਦਤ ਨਾਲ ਇਹ ਚੋਣ ਕਿਉਂ ਲੜੀ ਆ, ਉਹ ਵੀ ਇੱਕ 10 ਮਹੀਨੇ ਦੇ ਕੈਂਡੀਡੇਟ ਦੇ ਉੱਪਰ। ਤੇ ਉਸ ਤੋਂ ਬਾਅਦ ਤਾਂ 2024 'ਚ ਫਿਰ ਨਵੀਂ ਗੇਮ ਖੇਲਣੀ ਪੈਣੀ ਆ। ਉਹਦਾ ਦਲਜੀਤ ਜੀ ਇੱਕ ਸਿੱਧਾ ਔਰ ਸਾਫ਼ ਰੀਜ਼ਨ ਇਹੀ ਹੈ, ਇੱਕ ਰੀਜ਼ਨ ਇਹੀ ਆ ਕਿ ਆਪਣੇ ਆਪ ਨੂੰ ਅਲੱਗ ਕਰਕੇ ਦੱਸੋ ਕਿ ਭਾਈ ਜੀ ਇਹ ਦੋਸ਼ੀ ਆ ਤੇ ਇਹਨਾਂ ਨੂੰ ਮਨਾਨਾ ਸਜ਼ਾਵਾਂ ਦੇਣੀਆਂ ਦਿਓ, ਕੋਰਟ ਆਪਣੀਆਂ ਦਿੰਦੀ ਰਹਿਣਗੀਆਂ, ਸਾਡੇ ਬਾਰੇ ਥੋੜਾ ਹੋਰ ਹਿਸਾਬ ਨਾਲ ਸੋਚੋ, ਅਸੀਂ ਇਦਾਂ ਦੇ ਨਹੀਂ ਹੈਗੇ। ਦੂਸਰਾ ਇਹ ਆ, ਕੱਲ ਨੂੰ ਅਗਰ ਬੀਜੇਪੀ ਜਾਂ ਅਕਾਲੀ ਦਲ, ਜਿਸ ਤਰ੍ਹਾਂ ਦੇ ਹੁਣ ਸੁਰ ਨਿਕਲ ਕੇ ਵੀ ਆਇਆ ਸੀ, 2-3 ਲੀਡਰਾਂ ਦੇ ਬਿਆਨ ਵੀ ਆਇਆ ਕਿ ਅਸੀਂ ਇਕੱਠੇ ਹੋਣ ਜਾ ਰਹੇ ਹਾਂ, ਹੋ ਵੀ ਸਕਦੇ ਆ ਰਾਜਨੀਤਿਕ ਪਾਰਟੀਆਂ ਨੇ। ਜੇ ਬੀਐਸਪੀ ਦੇ ਨਾਲ ਅਕਾਲੀ ਦਲ ਦਾ ਮਿਲਵਰਤਨ ਸਹੀ ਨਾ ਹੋਇਆ, ਹੋ ਸਕਦਾ ਕੱਲ ਨੂੰ ਬੀਜੇਪੀ ਦੇ ਨਾਲ ਇਹਨਾਂ ਦਾ ਗੱਠਜੋੜ ਹੋ ਜਾਵੇ। ਬੀਜੇਪੀ ਨੇ ਨਾਲ ਜਾਂ ਅਕਾਲੀ ਦਲ ਦਾ ਜੇ ਗੱਠਜੋੜ ਸੰਭਵ ਹੋਇਆ ਤਾਂ ਉੱਥੇ ਇੱਕ ਸਮੀਕਰਨ ਦੇਖੀ ਜਾਊਗੀ ਕਿ ਵੋਟ ਬੈਂਕ ਕਿਹਦਾ ਜ਼ਿਆਦਾ ਆ, ਕੇਡਰ ਕਿਹਦਾ ਜ਼ਿਆਦਾ ਕੰਮ ਕਰ ਰਿਹਾ। ਕੇਡਰ ਜਿਹਦਾ ਕੰਮ ਕਰਦਾ ਹੋਊਗਾ ਤਾਂ ਉਹਨੂੰ ਵੋਟ ਬੈਂਕ ਜਾਏਗੀ। ਸੰਗਰੂਰ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਫਾੜੀ ਰਿਹਾ ਆ, ਅਕਾਲੀ ਦਲ ਸਾਬਤ ਨਹੀਂ ਕਰ ਸਕਿਆ ਕਿ ਅਸੀਂ ਤੁਹਾਡੇ ਨਾਲ ਖਰੇ ਹਾਂ। ਉੱਥੇ ਬੀਜੇਪੀ ਵਾਲੇ ਆਪਣੇ ਆਪ ਨੂੰ ਖਰਾ ਸਾਬਤ ਕਰ ਗਏ। ਬੀਜੇਪੀ ਨੇ ਜਾਣਬੁੱਝ ਕੇ ਇੱਥੇ ਜ਼ੋਰ ਲਾਇਆ ਹੋਇਆ, ਸੀਟ ਸ਼ਾਇਦ ਜਿੱਤਣ ਲਈ ਨਹੀਂ, ਅਕਾਲੀ ਦਲ ਨੂੰ ਇਹ ਦਿਖਾਉਣ ਦੇ ਲਈ ਕਿ ਅਸੀਂ ਤੁਹਾਡੇ ਨਾਲ ਇੱਥੇ ਵੀ ਬਿਹਤਰ ਹਾਂ। ਕੱਲ ਨੂੰ ਇਹ ਚਾਹੇ ਹਾਰ ਜਾਣ ਇਹ, ਲੇਕਿਨ ਚੌਥੇ ਦੇ ਵਿੱਚੋਂ ਤੀਜੇ ਨੰਬਰ ਤੇ ਬੀਜੇਪੀ ਆ ਜਾਂਦੀ ਹੈ ਜਾਂ ਇੱਕ ਨੰਬਰ ਅਕਾਲੀ ਦਲ ਦੇ ਪਿੱਛੇ ਖਿਸਕ ਜਾਂਦੇ ਆ, ਇਹ ਅਕਾਲੀ ਦਲ ਲਈ ਨਮੋਸ਼ੀ ਹੋਏਗੀ ਔਰ ਬੀਜੇਪੀ ਲਈ ਬਸ ਇੰਨੀ ਜਿੱਤ ਹੋਏਗੀ। ਜਦੋਂ ਕੱਲ ਨੂੰ ਇਹ ਮਲਵਰਤਨ ਕਰਨਗੇ, ਬੀਜੇਪੀ ਵਾਲੇ ਆਪਣੇ ਉੱਪਰ ਲੱਤ ਉੱਪਰ ਰੱਖਣਗੇ, ਸੀਟ ਮਨਮਰਜ਼ੀ ਦੀ ਲਿਆ ਕਰਨਗੇ ਕਿ ਅਸੀਂ ਤਾਂ ਤੁਹਾਡੇ ਨਾਲ ਖਰੇ ਆ। ਤੇ ਚਲੋ ਖੈਰ, ਮੈਂ ਲਾਸਟ ਦੇ ਵਿੱਚ ਇੱਕ ਤੁਸੀਂ ਦੱਸਦੇ ਆ ਵੀ ਅਹਿਮ ਇੱਕ ਕੈਂਡੀਡੇਟ ਇੱਥੇ ਹੈਗਾ ਨੀਟੂ ਸ਼ਟਰਾਂ ਵਾਲਾ। ਖਾਸ ਤੌਰ ਦੇ ਉੱਤੇ ਭਾਵੇਂ ਵੋਟਾਂ ਨਾ ਪਈਆਂ ਹੁਣ, ਪਰ ਉਹਨੇ ਦਿਲ ਬਹੁਤ ਲਾਇਆ ਸੋਸ਼ਲ ਮੀਡੀਆ ਦੇ ਉੱਤੇ ਵੀ। ਤੇ ਚਲੋ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਵਿਚਾਰੇ ਨੇ 2 ਵਾਰੀ ਕੁੱਟ ਵੀ ਖਾਧੀ ਆ, ਭਾਵੇਂ ਵੋਟਾਂ ਮਿਲਣ ਨਾ ਮਿਲਣ। ਪਰ ਇੱਕ ਤਰ੍ਹਾਂ ਦੇ ਨਾਲ ਨੀਟੂ ਸ਼ਟਰਾਂ ਵਾਲਾ ਇਹ ਜ਼ਰੂਰ ਕਹਿਣ ਦੇ ਵਿੱਚ ਸਫਲ ਹੋਇਆ, ਕਿਉਂਕਿ ਪਹਿਲਾਂ ਲੋਕਾਂ ਨੂੰ ਇਹ ਲੱਗਦਾ ਹੈ ਵੀ ਸ਼ਾਇਦ ਅਸੀਂ ਤਾਂ ਲੜੇ ਨਹੀਂ ਸਕਦੇ। ਘੱਟੋ ਘੱਟ ਜੇ ਕਹੀਏ ਆਪਾਂ ਵੀ ਉਹਨੇ ਇੱਕ ਇਹ ਜਾਗਰਤੀ ਤਾਂ ਲਿਆਂਦੀ ਆ ਵੀ ਲੋਕਾਂ ਨੂੰ ਇਹ ਲੱਗਣ ਲੱਗਾ ਹਾਂ ਆਪਾਂ ਵੀ ਪੇਪਰ ਭਰ ਸਕਦੇ ਹਾਂ, ਇੰਡੀਪੈਂਡੈਂਟਲੀ ਅਸੀਂ ਵੀ ਕੁਝ ਕਰ ਸਕਦੇ ਹਾਂ। ਇੱਕ ਤਰ੍ਹਾਂ ਦੇ ਨਾਲ ਜ਼ਰੂਰ ਇਸ ਗੱਲ ਦਾ ਪ੍ਰਚਾਰ ਜਿਹੜਾ ਹੋਇਆ ਕਿ ਆਮ ਬੰਦਾ ਜਿਹੜਾ ਆ ਉਹ ਵੀ ਇਹਨਾਂ ਨੂੰ ਜਿਹੜੇ ਵੱਡੇ ਵੱਡੇ ਧੜੱਲੇਦਾਰ ਮੰਨੇ ਜਾਂਦੇ, ਕਿਉਂਕਿ ਇਹ ਕਰੋੜਾਂ ਦੀ ਗੇਮ ਹੁੰਦੀ ਆ, ਕਿ ਆਮ ਬੰਦਾ ਵੀ ਜੇ ਆ ਨਜ਼ਾਰਾ ਲੈਣ ਦੇ ਲਈ ਜ਼ਰੂਰ ਇੱਕ ਤਰ੍ਹਾਂ ਦੇ ਨਾਲ ਖੜ ਸਕਦਾ ਆ। ਜੇ ਦਲਜੀਤ ਜੀ ਮੰਨ ਲਓ ਜਦੋਂ ਸੰਗਰੂਰ ਦੀ ਇਲੈਕਸ਼ਨ ਹੋਈ ਆ ਜੀ, ਲੋਕਾਂ ਨੇ ਫਤਵਾ ਦੇ ਦਿੱਤਾ ਕਿ ਕੋਈ ਪਾਰਟੀ ਨਹੀਂ, ਨੋ ਪਾਰਟੀ, ਅਸੀਂ ਤਾਂ ਇਸ ਸੋਚ ਨੂੰ ਵੋਟ ਪਾਵਾਂਗੇ। ਉਸ ਸੋਚ ਨੂੰ ਕੱਲ੍ਹ ਸਿਮਰਜੀਤ ਸਿੰਘ ਮਾਨ ਨੇ ਕੈਸ਼ੇ ਕਰਨਾ ਕਹਿ ਸਕਦੇ ਹਾਂ, ਜਾਂ ਚਲੋ ਉਹਨਾਂ ਦੀ ਇਸ ਤਰ੍ਹਾਂ ਸੋਚ ਸੀਗੀ ਵੀ ਉਹਨਾਂ ਨਾਲ ਮੈਚ ਕਰਕੇ ਲੋਕਾਂ ਨੇ ਉਧਰ ਦੇ ਦਿੱਤਾ। ਮੰਨ ਲਓ ਉੱਥੇ ਸਿਮਰਜੀਤ ਸਿੰਘ ਮਾਨ ਨਹੀਂ ਸੀਗੇ, ਉੱਥੇ ਨੀਟੂ ਸ਼ਟਰ ਵਾਲਾ ਫਿੱਟ ਹੋ ਜਾਂਦਾ, ਜਿੱਤ ਗਿਆ ਸੀ ਨਾ।
ਸੋਚ ਉਹ ਥੋੜਾ ਦੇਰ ਜਾਂ ਮਹੀਨਾ ਜਾਂ ਸਾਲ ਪਹਿਲਾਂ ਉਦਾਂ ਦੀ ਸੋਚ ਦੇ ਥੋੜੇ ਬਿਆਨ ਦਿੰਦਾ ਰਹਿੰਦਾ, ਸੋਚ ਜੁੜ ਜਾਣੀ ਸੀ, ਲੋਕਾਂ ਨੂੰ ਲੱਗਣਾ ਵੀ ਇਹ ਰਾਈਟ ਕੈਂਡੀਡੇਟ ਹੈ। ਸੋ ਇਹ ਮੌਕਾ ਮਿਲ ਸਕਦਾ ਕਿਤੇ। ਬਿਲਕੁਲ, ਕੋਈ ਨਹੀਂ, ਨੀਟੂ ਸ਼ਟਰ ਵਾਲੇ ਇੱਦਾਂ ਲੱਗੇ ਰਹੋ। ਘੱਟੋ ਘੱਟ ਜਿਹੜੇ ਇੱਕ ਹੁੰਦਾ ਨਹੀਂ ਕਿ ਆਪਾਂ ਇੱਕ ਫਿਲਮ ਦੇਖਦੇ ਆ ਜਾਂ ਸ਼ੇਕਸਪੀਅਰ ਦੇ ਜਿਹੜੇ ਡਰਾਮੇ ਆ ਉਹ ਦੇਖਦੇ ਆ, ਉਹ ਚ ਇੱਕ ਬੰਦਾ ਹੁੰਦਾ ਉਹ ਹਸਾਉਣ ਲਈ ਰੱਖਿਆ ਹੁੰਦਾ ਕਮੇਡੀਅਨ, ਤੇ ਇਹ ਜ਼ਰੂਰ ਨੀਟੂ ਸ਼ਟਰਾਂ ਵਾਲਾ ਲੋਕਾਂ ਦਾ ਵੀ ਇੰਟਰਸਟ ਜਿਹੜਾ ਵੋਟ ਪਾਉਂਦੇ ਨਹੀਂ ਪਾਉਂਦੇ ਉਹ ਬਾਅਦ ਦੀ ਗੱਲ ਹੈ, ਕਿ ਘੱਟੋ ਘੱਟ ਜਿਹੜਾ ਫਨ ਜ਼ਰੂਰ ਹੋ ਜਾਂਦਾ। ਖੈਰ ਦੋਸਤੋ 13 ਤਰੀਕ ਨੂੰ ਆਪਾਂ ਰਿਜ਼ਲਟ ਜਿਹੜੇ ਦੇਖਦੇ ਆ, ਖਾਸ ਤੌਰ ਤੇ ਅੱਜ ਜਿਹੜੇ ਇਸ ਗੱਲ ਵਿੱਚ ਡਿਸਕਸ਼ਨ ਲਸਾੜਾ ਸਾਹਿਬ ਨੇ ਜੋ ਕੁਝ ਦੱਸਿਆ ਉਹ 2024 ਦੀਆਂ ਚੋਣਾਂ ਦੇ ਵਿੱਚ ਕੀ ਹੋ ਸਕਦਾ, ਜਾਂ ਜਿਹੜੇ ਰਾਜਨੀਤਿਕ ਹਾਲਾਤ ਕਿੱਧਰ ਵੱਲ ਨੂੰ ਜਾ ਸਕਦੇ, ਕਿੱਧਰ ਵੱਲ ਨੂੰ ਕਰਵਟ ਲੈ ਸਕਦੇ ਆ। ਫਿਰ ਗੱਲਬਾਤ ਜਿਹੜੀ ਆ ਅਗਲੇ ਪ੍ਰੋਗਰਾਮ ਦੇ ਵਿੱਚ ਹੋਰ ਕਰਾਂਗੇ। ਹਰਜੀਤ ਲਸਾੜਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਟੂਡੀਓ ਦੇ ਵਿੱਚ ਆਏ। ਤੇ ਦਰਸ਼ਕੋ ਤੁਸੀਂ ਵੀ ਇੰਡੋਸ ਟੀਵੀ ਦੇ ਚੈਨਲ ਦੇ ਉੱਤੇ ਤੁਸੀਂ ਫੀਡਬੈਕ ਦੇ ਸਕਦੇ ਹੋ ਇਸ ਜਿਹੜੀ ਅੱਜ ਦੀ ਡਿਸਕਸ਼ਨ ਹੈ ਇਸ ਬਾਬਤ। ਮਿਲਾਂਗੇ ਹੁਣ ਅਗਲੇ ਪ੍ਰੋਗਰਾਮ ਦੇ ਵਿੱਚ। ਆਪਣਾ ਖਿਆਲ ਰੱਖਿਓ, ਰੱਬ ਰਾਖਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਦੋਸਤੋ ਅੱਜ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਆਏ ਹਾਂ ਜਲੰਧਰ ਇਲੈਕਸ਼ਨ ਦੇ ਬਾਰੇ। ਜਲੰਧਰ ਚੋਣਾਂ ਜਿਹੜੀਆਂ 10 ਤਰੀਕ ਨੂੰ ਵੋਟਾਂ ਪੈ ਗਈਆਂ, 54% ਦੇ ਕਰੀਬ ਜਿਹੜੀ VOTING ਉੱਥੇ ਹੋਈ ਆ। 13 ਤਰੀਕ ਨੂੰ ਰਿਜ਼ਲਟ ਜਿਹੜਾ ਉਹ ਆ ਜਾਣਾ ਆ, ਤੇ ਕੈਂਡੀਡੇਟਸ ਦੀ ਜਿਹੜੀ ਕਿਸਮਤ ਆ ਉਹ EVM ਮਸ਼ੀਨਾਂ ਦੇ ਵਿੱਚ ਕੈਦ ਹੋ ਗਈ ਆ। ਪਰ ਕਿਹੋ ਜਿਹਾ ਪੱਖ ਹੈਗੇ ਆ, ਬਾਈਪੋਲ ਵੀ ਜਿਹੜੇ ਆ ਆਉਣੇ ਸ਼ੁਰੂ ਹੋ ਗਏ ਆ, ਖਾਸ ਤੌਰ ਦੇ ਉੱਤੇ ਕਿਉਂਕਿ ਕਰਨਾਟਕ ਦੇ ਵਿੱਚ ਵੀ ਚੋਣਾਂ ਹੋਈਆਂ, ਜਿੱਥੇ ਕਿ ਕਾਂਗਰਸ ਤੇ ਭਾਜਪਾ ਦੇ ਵਿੱਚ ਬਹੁਤ ਤਕੜੀ ਜਿਹੜੀ ਟੱਕਰ ਆ ਉੱਥੇ ਹੋਈ ਆ। ਤੇ ਨਾਲ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਹੈਂਗ ਜਿਹੜੀ ਮੈਜੋਰਟੀ ਆ ਉਹ ਸਾਰਿਆਂ ਨੂੰ ਮਿਲੇ, ਤੇ ਉਹਦੇ ਨਾਲ ਸ਼ਾਇਦ ਜਨਤਾ ਦਲ ਜਿਹੜਾ ਸੈਕੂਲਰ ਆ ਦੇਵੇ ਗੌੜਾ ਵਾਲਾ, ਤੇ ਹੋ ਸਕਦਾ ਉਹਨੂੰ ਵੀ ਕੁਛ ਨਾ ਕੁਛ ਜਿਹੜਾ ਉਹਦੇ ਵਿੱਚੋਂ ਪ੍ਰਾਪਤ ਹੋ ਜਾਵੇ। ਉਹਦੀ ਜਿਹੜੀ ਭੂਮਿਕਾ ਆ ਉਹ ਅਹਿਮ ਹੋ ਜਾਣੀ ਆ। ਪਰ ਅੱਜ ਦਾ ਜਿਹੜਾ ਮੁੱਦਾ ਆ ਆਪਾਂ ਜਲੰਧਰ ਬਾਈਪੋਲ ਦੇ ਅਕੋਰਡਿੰਗ ਰੱਖਾਂਗੇ, ਜਿੱਥੇ ਕਿ ਮਰਹੂਮ ਸੰਤੋਖ ਚੌਧਰੀ ਜਿਹੜੇ ਕਿ ਜਿੱਤੇ ਹੋਏ ਸੀ। ਰਾਹੁਲ ਗਾਂਧੀ ਦੀ ਕੰਪੇਨ ਜਿਹੜੀ ਚੱਲ ਰਹੀ ਸੀ, ਜਦੋਂ ਉਹਨਾਂ ਨੇ ਰੋਡ ਸ਼ੋਅ ਜਿਹੜੇ ਇੱਧਰ ਕਰ ਰਹੇ ਸੀ, ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗਏ ਸੀ, ਉਸ ਦੇ ਦੌਰਾਨ ਉਹਨਾਂ ਨੂੰ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਜਿਹੜੀ ਹੋ ਗਈ ਸੀ। ਉਸ ਤੋਂ ਬਾਅਦ ਇਹ ਸੀਟ ਖਾਲੀ ਸੀ, ਭਾਵੇਂ ਕਿ ਸਿਰਫ 1 ਸਾਲ ਦੇ ਕਰੀਬ ਜਿਹੜਾ ਬਚਿਆ ਹੋਇਆ ਸੀ ਸਮਾਂ, ਪਰ ਕਿਉਂਕਿ 6 ਮਹੀਨੇ ਦੇ ਵਿੱਚ ਜਿਹੜੀ ਇਲੈਕਸ਼ਨਸ ਆ ਉਹ ਕਰਾਉਣੀਆਂ ਹੁੰਦੀਆਂ ਆ, ਉਸੇ ਆਧਾਰ ਦੇ ਉੱਤੇ ਜਿਹੜੀ ਇਲੈਕਸ਼ਨ ਆ ਉਹ ਹੋਈ ਆ। ਪਰ ਲੋਕਾਂ ਦਾ ਵੀ ਏਡਾ ਕੋਈ ਤਕੜਾ ਰੁਝਾਨ ਦੇਖਣ ਨੂੰ ਜਿਹੜਾ ਨਹੀਂ ਮਿਲਿਆ, ਕਿਉਂਕਿ ਇਹ ਸ਼ੋਅ ਹੀ ਕਰਦਾ 54% ਜਿਹੜੀ VOTING ਹੋਈ ਆ। ਤੇ ਖੈਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਚਰਚਾ ਜਿਹੜੀ ਕਰਾਂਗੇ, ਤੇ ਨਾਲ ਨੇ ਮੇਰੇ ਹਰਜੀਤ ਲਸਾੜਾ ਜੀ। ਹਰਜੀਤ ਲਸਾੜਾ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਤੇ ਲਸਾੜਾ ਸਾਹਿਬ VOTING ਦੇ ਵਿੱਚ ਕਿਉਂਕਿ ਆਪਣੇ ਹੁੰਦਾ ਆ ਵੀ ਬਹੁਤ ਜ਼ਿਆਦਾ VOTING, ਵੈਸੇ ਤਾਂ ਇਹ ਹੁੰਦਾ ਆ ਵੀ ਜਿੰਨੀ ਛੋਟੀ ਚੋਣ ਹੁੰਦੀ ਆ ਉਨੀ ਜਿਹੜੀ ਲੋਕਾਂ ਦੇ ਵਿੱਚ ਇਨਵੋਲਵਮੈਂਟ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ। ਖਾਸ ਤੌਰ ਤੇ ਜੇ ਆਪਾਂ ਸਰਪੰਚ ਦੀ ਗੱਲ ਕਰ ਲਈਏ, ਉੱਥੇ ਬਹੁਤ ਜ਼ਿਆਦਾ VOTING ਹੁੰਦੀ ਆ। ਪਰ ਲੋਕ ਸਭਾ ਦੇ ਵਿੱਚ ਰੁਝਾਨ ਏਡਾ ਦੇਖਿਆ ਨਹੀਂ ਜਾਂਦਾ, ਪਰ ਬਾਈਪੋਲ ਹੋਈ ਆ ਤੇ ਏਡਾ ਰੁਝਾਨ ਜਿਹੜਾ ਆ ਬਹੁਤਾ ਚੱਲਿਆ ਨਹੀਂ ਲੋਕਾਂ ਦੇ ਵਿੱਚ, ਸ਼ਾਇਦ ਇਸ ਕਰਕੇ ਕਿ ਸਾਲ ਦੇ ਲਈ ਚਲੋ ਚੋਣਾਂ ਆ, ਤੇ 54% ਜਿਹੜੀ ਕਿਹੋ ਜਿਹਾ ਲੱਗਦਾ ਬਹੁਤ ਘੱਟ ਜਿਹੜੀ ਹੋਈ ਆ। ਜੀ ਦਲਜੀਤ ਜੀ, ਤੁਸੀਂ ਸਾਲ ਦਾ ਸਮਾਂ ਬੋਲਿਆ, ਵੈਸੇ 10 ਮਹੀਨੇ ਬਚੇ ਆ। 10 ਮਹੀਨੇ ਦਾ MP ਬਣਨਾ ਹੈ, ਫਿਰ 224 ਤੁਹਾਡੀਆਂ ਬਰੂਹਾਂ ਦੇ ਉੱਪਰ ਖੜਾ ਆ। 54% ਦੀ ਤੁਸੀਂ ਗੱਲ ਕੀਤੀ ਆ। ਸੋ 54% ਰੁਝਾਨ ਕੋਈ ਐਡਾ ਨਹੀਂ ਹੈਗਾ, ਆਪਾਂ ਕਹਿੰਦੇ 50-50 ਰਹਿ ਗਿਆ ਆ। ਲੇਕਿਨ 2-3 ਚੀਜ਼ਾਂ ਇਹਦੇ ਵਿੱਚ ਦੇਖਣੇ ਵਾਲੀਆਂ ਆ ਕਿ ਲੋਕਾਂ ਨੇ ਚਾਹੇ ਰੁਝਾਨ ਘੱਟ ਲਾਇਆ, ਲੇਕਿਨ ਜਿਹੜੀਆਂ ਪਾਰਟੀਆਂ ਸੀਗੀਆਂ ਉਹਨਾਂ ਇਹਨਾਂ ਨੇ ਪੂਰਾ ਨਿੱਠ ਕੇ ਇਹਦੇ ਵਿੱਚ ਧਿਆਨ ਲਗਾਇਆ। ਗੱਲ ਵੀ ਇੱਜ਼ਤ ਦਾਅ ਤੇ ਲੱਗੀ ਹੋਈ ਸੀਗੀ। ਕੋਈ ਚਾਹੁੰਦਾ ਸੀਗਾ ਕਿ ਸਾਡੀ ਸੰਗਰੂਰ ਦੀ ਹਾਰ ਆ, ਅਸੀਂ ਇੱਥੋਂ ਦੁਬਾਰਾ ਦਾ ਹਰਾ ਨਾ ਦਈਏ। ਕਿਸੇ ਦਾ ਇਹ ਦਾਅ ਤੇ ਲੱਗਾ ਸੀਗਾ ਕਿ ਇਹ ਤਾਂ ਸਾਡੀ ਸੀਟ ਹੁੰਦੀ ਆ, ਕਿਤੇ ਅਸੀਂ ਹਾਰ ਕੇ ਤਾਂ ਨਮੋਸ਼ੀ ਬਹੁਤ ਹੋਣੀ ਆ। ਤਾਂ ਉਹਦੇ ਸੰਦਰਭ ਦੇ ਵਿੱਚ ਉਹ ਵਾਲੀ ਪਾਰਟੀ ਫਿਰ ਇਸ ਵਾਰ ਕਿਸੇ ਲੀਡਰ ਨੇ ਕੋਈ ਘਟੀਆ ਬਿਆਨ ਨਹੀਂ ਦਿੱਤਾ, ਜਾਂ ਇਹ ਨਹੀਂ ਉੱਥੇ ਸ਼ੋਅ ਕੀਤਾ ਕਿ ਅਸੀਂ ਆਪਸ ਵਿੱਚ ਲੜੇ ਹੋਏ ਆ। ਚੁੱਪ ਚਪੀ ਤੇ ਇੱਕ ਦੂਸਰੇ ਨੂੰ ਸਮਰਥਨ ਦੇ ਕੇ ਚੋਣ ਲੜੀ। ਆਪਾਂ ਲੀਡਰ ਦੀ ਗੱਲ ਕਰ ਲਈ, ਬਿਆਨਾਂ ਦੀ ਗੱਲ ਕਰ ਲਈਏ, ਉਮੀਦਵਾਰ ਬਾਕੀ ਤਾਂ ਬੋਲਦੇ ਰਹੇ ਆ, ਜਿਹੜੇ ਵੱਡੇ ਲੀਡਰ ਆ ਉਹ ਦਿੰਦੇ ਰਹੇ ਆ ਬਿਆਨ, ਪਰ ਕੈਂਡੀਡੇਟ ਜਿੰਨੇ ਵੀ ਆ, ਚਾਹੇ ਉਹ ਕਾਂਗਰਸ ਦੇ ਸੀ, ਕਾਂਗਰਸ ਦੇ ਤੁਸੀਂ ਦੇਖੋ ਵੀ ਖਬਰਾਂ ਦੇ ਵਿੱਚ ਆਏ ਨਹੀਂ ਉਹ ਬੀਬੀ ਜੀ ਮਿਸਿਸ ਸੰਤੋਖ ਚੌਧਰੀ, ਤੇ ਉਦੋਂ ਇਲਾਵਾ ਜਿੰਨੇ ਵੀ ਚਾਹੇ ਉਹ ਅਕਾਲੀ ਦਲ ਦੇ ਨੇ ਉਹਨਾਂ ਦਾ, ਜਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਨੇ, ਚਾਹੇ ਸੰਯੁਕਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੇ, ਕਿਸੇ ਦਾ ਵੀ ਬਿਆਨ ਜਿਹੜਾ ਆ ਬਿਆਨਬਾਜ਼ੀ ਆਈ ਨਹੀਂ। ਇਹ ਤੋਂ ਕੀ ਲੱਗਦੇ ਹੋ ਵੀ ਚੁੱਪ-ਚਾਪ ਜਿਹੇ ਇਹ ਚੋਣਾਂ ਦੇ ਵਿੱਚ ਮੁੱਦੇ ਜਿਹੜੇ ਰਹੇ ਆ? ਜੀ ਦਲਜੀਤ, ਬਹੁਤ ਅਹਿਮ ਤੁਸੀਂ ਵਿੱਚੋਂ ਇੱਕ ਹਿੱਸਾ ਕੱਢ ਲਿਆ ਆ ਵੀ ਸਾਰਾ ਚੁੱਪ-ਚਾਪ ਆ, ਲੇਕਿਨ ਉਸ ਚੁੱਪ-ਚਾਪ ਦੇ ਵਿੱਚ ਪੂਰਾ ਤਾਮ-ਝਾਮ ਲੱਗਿਆ ਹੋਇਆ ਸੀਗਾ। ਇਸ ਚੁੱਪ-ਚਾਪ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਦੱਸਦਾ ਕਿ ਸਾਡੇ ਕੋਲ ਕੁੱਲ 19 ਉਮੀਦਵਾਰ ਸੀ, ਜਿਹਦੇ ਵਿੱਚ ਸਾਡੇ ਕੋਲ 15 ਮੇਲ ਤੇ 4 ਔਰਤਾਂ ਸੀਗੀਆਂ। ਤਕਰੀਬਨ 16,21,800 ਵੋਟਰ, ਜਿਹਦੇ ਵਿੱਚ ਸ਼ਹਿਰੀ ਆਬਾਦੀ ਜਿਹੜੀ ਵੋਟ ਸੀ 52.93, ਤੇ ਸਾਡੇ ਕੋਲ ਪਿੰਡੂ ਸੀਗੀ 47.07।
ਤੇ ਜੇ ਦਲਿਤ ਭਾਈਚਾਰੇ ਦੀ ਆਪਾਂ ਗੱਲ ਕਰੀਏ ਤਾਂ 32% ਹਿੱਸਾ ਫਿਰ ਵੀ ਉੱਥੇ ਕਾਊਂਟ ਕਰਦਾ ਆ ਜਲੰਧਰ ਦਾ ਜਿਹੜਾ ਪੂਰਾ ਏਰੀਆ, ਤੇ ਉਮੀਦਵਾਰ ਸਾਡੇ ਕੋਲ 19 ਜਿਨ੍ਹਾਂ ਨੇ ਆਪਣੀ ਕਿਸਮਤ ਅਜਮਾਉਣੀ ਆ। ਸੋ ਫਿਲਹਾਲ ਤਾਂ ਚਲੋ ਹੁਣ ਬਟਨਾਂ ਦੇ ਵਿੱਚ ਕੈਦ ਹੋ ਗਏ ਆ। ਬੀਜੇਪੀ ਦੇ ਸੀਗੇ ਸਾਡੇ ਕੋਲ ਇੰਦਰ ਇਕਬਾਲ ਅਟਵਾਲ ਹੋਣੀ, ਅਕਾਲੀ ਦਲ ਤੇ ਬੀਐਸਪੀ ਦਾ ਜਿਹੜਾ ਸਾਂਝਾ ਮੋਰਚਾ ਸੀਗਾ ਡਾਕਟਰ ਸੁਖੀ, ਮੈਨੂੰ ਲੱਗਦਾ ਉਹ ਆਪਣੇ ਕਲੀਨਿਕਾਂ ਨੂੰ ਛੱਡ ਕੇ ਹੁਣ ਵੋਟਾਂ ਵਾਲੇ ਹੋ ਗਏ ਆ, ਪਤਾ ਨਹੀਂ ਹੁਣ ਕਿਸ ਤਰ੍ਹਾਂ ਦਾ ਭਵਿੱਖ ਰਹੇਗਾ। ਤੇ ਸਾਡੇ ਕੋਲ ਆਮ ਆਦਮੀ ਪਾਰਟੀ ਸੀਗੇ ਸੁਸ਼ੀਲ ਕੁਮਾਰ ਰਿੰਕੂ, ਤੇ ਸਿਮਰਜੀਤ ਸਿੰਘ ਮਾਨ ਹੋਣਾ ਦਾ ਉਮੀਦਵਾਰ ਵੀ ਵੈਸੇ ਇਸ ਚੋਣਾਂ ਦੇ ਵਿੱਚ ਹੈਗਾ ਆ। ਮੈਨੂੰ ਨਹੀਂ ਲੱਗਦਾ ਉਹਦੀ ਬੈਕਫੁੱਟ ਤੇ ਸਪੋਰਟ ਦੇ ਉੱਪਰ ਮਾਨ ਸਾਹਿਬ ਆਪ ਆਏ ਆ ਕਦੀ ਖੁੱਲ ਕੇ, ਚਾਹੇ ਉਹ ਸੰਗਰੂਰ ਦੇ ਵਿੱਚ ਜਿੱਥੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਫਤਵਾ ਦੇ ਦਿੱਤਾ। ਉਹ ਅਸਲ ਦੇ ਵਿੱਚ ਕੀ ਆ ਕਿ ਉੱਥੇ ਪਾਰਟੀ ਨਹੀਂ ਕੋਈ ਹਰੀ ਸੀ ਦਲਜੀਤ ਜੀ, ਉੱਥੇ ਲੋਕਾਂ ਨੇ ਇੱਕ ਸੋਚ ਨੂੰ ਵੋਟ ਪਾਤੀ। ਉਹ ਸੀਗੀ ਦੀਪ ਸਿੱਧੂ ਦੀ ਮੌਤ ਐਕਸੀਡੈਂਟ ਜਿਹੜੀ ਹੋਈ ਆ, ਤੇ ਸਾਡੇ ਕੋਲ ਦੂਜੀ ਸੀਗੀ ਮੂਸੇ ਵਾਲੇ ਦੀ ਮੌਤ, ਜਿਹਦਾ ਕਹਿ ਲਓ ਕਿ ਨੰਗੀ ਅੱਖੀ ਕਤਲ ਕਰ ਦਿੱਤਾ ਗਿਆ। ਉਸ ਸੋਚ ਦਾ ਸਮਰਥਨ ਕਰ ਦਿੱਤਾ ਸੀਗਾ ਸਿਮਰਜੀਤ ਸਿੰਘ ਮਾਨ ਨੇ। ਤੇ ਇਸੇ ਕਰਕੇ ਮੈਨੂੰ ਲੱਗਦਾ ਕਿ ਜਿੰਨੀਆਂ ਉੱਥੇ ਪਾਰਟੀਆਂ ਹਾਰ ਕੇ ਗਈਆਂ, ਅਕਾਲੀ ਦਲ ਤਾਂ ਚਲੋ ਫਾਡੀ ਤੇ ਆ ਗਿਆ, ਉਹਨਾਂ ਨੇ ਇਸ ਗੱਲ ਦਾ ਸੋਗ ਹੀ ਨਹੀਂ ਮਨਾਇਆ। ਉਹਨਾਂ ਨੇ ਇੱਕੋ ਹੀ ਉਹਦਾ ਕਹਿ ਲਓ ਕਿ ਉੱਤਰ ਰੱਖ ਦਿੱਤਾ ਕਿ ਨਹੀਂ, ਇੱਥੇ ਸੋਚੇ ਹੋਰ ਕੰਮ ਕਰਕੇ ਸਾਡੀ ਹਾਰ ਹੀ ਹੈ ਨਹੀਂਗੀ। ਇਸੇ ਕਰਕੇ ਲੋਕ ਚਾਹੇ ਇੱਥੇ ਥੋੜੇ ਜਿਹਾ ਸ਼ਾਂਤੀ ਰਹਿ ਗਏ, ਚੁੱਪ ਰਹਿ ਗਏ, ਘੱਟ ਵੋਟਿੰਗ ਕਰਨ ਆਏ, ਲੇਕਿਨ ਪਾਰਟੀਆਂ ਦੀ ਆਪਣੀ ਨਾ ਕਹਿ ਲਓ ਕਿ ਉੱਥੇ ਕੜਿੱਕੀ ਫਸੀ ਹੋਈ ਹੈ ਕਿ ਅਸੀਂ ਉਹ ਜਿਹੜਾ ਲਾਂਭਾ ਆ ਜਿੱਥੇ ਸਾਨੂੰ ਕੋਈ ਪਤਾ ਹੀ ਨਹੀਂ ਲੱਗਾ ਕਿ ਸਾਨੂੰ ਨਤਾਰ ਕਿਉਂ ਦਿੱਤਾ ਗਿਆ, ਇੱਥੇ ਅਸੀਂ ਜਿੱਤਣਾ ਹੀ ਜਿੱਤਣਾ ਆ। ਤੇ ਇਹਦੇ ਵਿੱਚ ਸਾਡੇ ਕੋਲ ਕਾਂਗਰਸ ਆਪਣਾ ਪੁਰਾਣਾ ਵਕਾਰ ਬਚਾਉਣਾ ਚਾਹੁੰਦੀ ਹੈ ਕਿ ਇਹ ਤਾਂ ਸਾਡੀ ਸੀਟ ਸੀਗੀ, ਸਾਡੇ ਇੱਥੇ ਵੋਟਾਂ ਹੋਣੀਆਂ। ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਸੰਗਰੂਰ ਵਾਲਾ ਉਹ ਜਿਹੜਾ ਕਲੇਸ਼ ਆ ਉਹ ਦੁਬਾਰਾ ਗੜ ਨਾ ਪਵੇ, ਇੱਥੋਂ ਸਾਨੂੰ ਪੁਸ਼ ਮਿਲੇ ਜੀ। ਤੇ ਬੀਜੇਪੀ ਨੂੰ ਇੱਥੇ ਇੱਕ ਹਲਕੀ ਸ਼ਾਬਾਸ਼ ਦੇਣੀ ਬਣਦੀ ਹੈ ਕਿ ਉਹਨਾਂ ਨੇ ਪਿੰਡ ਜਾ ਕੇ ਨਾ ਬੂਥ ਲਾਉਣ ਤੱਕ ਦੀ ਗੱਲ ਕੀਤੀ ਆ। ਇਹਦਾ ਮਤਲਬ ਸਾਨੂੰ ਇਹ ਦੇਖਣਾ ਪਊਗਾ ਕਿ ਜਿਹੜੀ ਇਹ ਜਿਮਨੀ ਚੋਣ ਹੋ ਕੇ ਹਟੀ ਆ ਮੌਜੂਦਾ, ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਮੌਜੂਦਾ ਹਕੂਮਤ ਨੇ ਕਿਆ ਖੱਟਿਆ, ਦੂਸਰਾ ਵਿਰੋਧੀ ਧਿਰ ਇਹਦੇ ਵਿੱਚ ਕਿੰਨੀ ਕੁ ਬਾਜੀ ਮਾਰ ਕੇ ਗਏ ਆ, ਤੇ ਤੀਸਰਾ ਇੱਕ ਜਿਹੜਾ ਫੈਕਟਰ ਆ ਕਿ ਜਿਹੜਾ ਬੀਜੇਪੀ ਅਕਾਲੀ ਦਲ ਤੇ ਬੀਐਸਪੀ ਦਾ ਆ। ਆਪਾਂ ਇਹਦੀ ਥੋੜੀ ਗਾਹਾਂ ਜਾ ਕੇ ਚਰਚਾ ਕਰਾਂਗੇ। ਜਿਹੜਾ ਵੋਟ ਬੈਂਕ ਦੀ ਕਹਿੰਦੇ ਨਾ ਰੇਸ਼ੋ ਟੁੱਟਦੀ ਆ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਮਾਰ ਬੀਜੇਪੀ ਅਕਾਲੀ ਦਲ ਤੇ ਬੀਐਸਪੀ ਇਹ ਤਿੰਨਾਂ ਦੇ ਜਿਹੜਾ ਵੋਟ ਬੈਂਕ ਹੈ ਨਾ, ਉੱਥੇ ਘਸਮਾਨ ਜ਼ਿਆਦਾ ਬਚਣਾ ਆ। ਤੇ ਜੇ ਇਹ ਘਸਮਾਨ ਪੇਂਡੂ ਵੋਟ ਦਾ, ਸ਼ਹਿਰੀ ਵੋਟ ਦਾ ਤੇ ਦਲਿਤ ਵੋਟ ਦਾ, ਇਹ ਜੇ ਘਸਮਾਨ ਪੈ ਗਿਆ ਤਾਂ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਬੜੇ ਆਰਾਮ ਨਾਲ ਨਿੱਤਰ ਕੇ ਬਾਹਰ ਆਣਗੇ, ਚਾਹੇ ਥੋੜੀਆਂ ਵੋਟਾਂ ਨਾਲ ਨਿੱਤਰ ਕੇ। ਪਰ ਇਹ ਤਾਂ ਇੱਕ ਜ਼ਰੂਰ ਸਾਬਤ ਹੋਇਆ ਵੀ ਅਕਾਲੀ ਦਲ ਦੇ ਲਈ ਇਹ ਇੱਕ ਕਹਿ ਲਓ ਵੀ ਇੱਕ ਖੁਸ਼ੀ ਦਾ ਪਲ ਹੀ ਕਹਿ ਲਓ ਕਿ ਉਸ ਤਰੀਕੇ ਦਾ ਵਿਰੋਧ ਨਹੀਂ ਹੋਇਆ ਜਿੰਨਾ ਕਿ 2017 ਦੀਆਂ ਚੋਣਾਂ ਤੋਂ ਲਗਾਤਾਰ ਜਿਹੜਾ ਚੱਲਦਾ ਆ ਰਿਹਾ ਕਿ ਲੋਕੀ ਬਹੁਤ ਜ਼ਿਆਦਾ ਭੰਡਦੇ ਆ। ਪਰ ਇਸ ਵਾਰ ਜਿਹੜਾ ਉਮੀਦਵਾਰ ਵੀ ਸ਼ਾਇਦ ਸੁਖਵਿੰਦਰ ਸੁੱਖੀ, ਭਾਵੇਂ ਕਿ ਚਰਚਾ ਜਿਹੜੀ ਆ ਕਈ ਹੋਰ ਨਾਮਾਂ ਦੇ ਉੱਤੇ ਵੀ ਚੱਲਦੀ ਰਹੀ ਆ, ਈਵਨ ਕਿ ਬੀਐਸਪੀ ਨੂੰ ਵੀ ਇਹ ਸੀਟ ਦੇਣ ਲਈ ਛੱਡਣ ਲਈ ਉਹ ਤਿਆਰ ਪਹਿਲਾਂ ਚੱਲ ਰਹੀ ਸੀ ਗੱਲ, ਭਾਵੇਂ ਕਿ ਸੁਖਵਿੰਦਰ ਸੁੱਖੀ ਬੇਸਿਕਲੀ ਇਹ ਵੀ ਬੀਐਸਪੀ ਦੇ ਹੀ ਰਹੇ ਆ। ਪਹਿਲਾਂ ਚੋਣਾਂ ਕਾਫੀ ਲੜੀਆਂ ਇਹਨਾਂ ਨੇ, ਲੋਕ ਸਭਾ ਦੀਆਂ ਵੀ ਤੇ ਵਿਧਾਨ ਸਭਾ ਦੀਆਂ ਵੀ ਬੀਐਸਪੀ ਦੇ ਵੱਲੋਂ, ਪਰ ਉਹਨਾਂ ਨੂੰ ਜਿਹੜਾ ਉਤਾਰਿਆ ਗਿਆ। ਪਰ ਅਕਾਲੀ ਦਲ ਲਈ ਤਾਂ ਖੁਸ਼ੀ ਦੀ ਗੱਲ ਇਹ ਹੈਗੀ ਆ ਕਿ ਖਾਸ ਤੌਰ ਦੇ ਉੱਤੇ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਵੀ ਬੀਐਸਪੀ ਇੱਕ ਬਹੁਤ ਵੱਡਾ, ਜਾਂ ਕਹਿ ਲਓ ਕਿ ਪੰਜਾਬ ਦਾ ਜੇ ਆਪਾਂ ਕੱਢਣਾ ਹੋਵੇ ਕਿ ਬੀਐਸਪੀ ਦਾ ਵੱਡਾ ਵੋਟ ਬੈਂਕ ਇਸ ਲੋਕ ਸਭਾ ਹਲਕੇ ਦੇ ਵਿੱਚ ਆ। ਕਿੱਦਾਂ ਲੱਗਦਾ ਹੈ ਕਿ ਤੁਹਾਨੂੰ ਬਈ ਟੱਕਰ ਤਾਂ ਫੇਰ ਵੀ ਮਜ਼ਬੂਤ ਹੈਗੀ ਆ ਅਕਾਲੀ ਦਲ ਦੀ? ਜੀ ਦਲਜੀਤ ਜੀ, ਅਕਾਲੀ ਦਲ ਦੇ ਉੱਪਰ ਜਾਣ ਤੋਂ ਪਹਿਲਾਂ ਨਾ ਆਪਾਂ ਸ਼ੁਰੂਆਤ ਕਰਾਂਗੇ ਮੌਜੂਦਾ ਹਕੂਮਤ ਦੇ ਉੱਪਰ, ਫਿਰ ਆਪਾਂ ਕਾਂਗਰਸ ਨੂੰ ਵੀ ਲੈ ਕੇ ਚੱਲਦੇ ਹਾਂ, ਕਿਉਂਕਿ ਜਦੋਂ ਅਕਾਲੀ ਦਲ ਨੂੰ ਆਪਾਂ ਨੂੰ ਦੱਸਣਾ ਪਏਗਾ ਨਾ, ਉਹਦੇ ਨਾਲ ਫਿਰ ਬੀਐਸਪੀ ਦਾ ਰੋਲ ਵੀ ਅਦਾ ਕਰਨਾ ਪਏਗਾ। 32% ਕਹਿੰਦੇ ਉਹਨਾਂ ਦਾ ਦਲਿਤ ਦਾ ਭਾਈਚਾਰਾ ਹੈਗਾ ਆ, ਇੱਕ ਪੱਕੀ ਵੋਟ ਮਾਰ ਕੇ ਚੱਲਦੇ ਆ। ਤੇ ਇੱਕ ਫੈਕਟਰ ਸਾਨੂੰ ਇਹ ਵੀ ਦੇਖਣਾ ਪਏਗਾ ਕਿ ਹੁਣ ਉਹ ਜਿਹੜਾ ਨਾਮ ਹੈ ਨਾ ਬਲਕੌਰ ਸਿੰਘ, ਹੁਣ ਮੂਹਰੇ ਬਾਪੂ ਲੱਗ ਗਿਆ ਹੈ ਕਿ ਬਾਪੂ ਬਲਕੌਰ ਸਿੰਘ ਦਾ ਜਿਹੜੀਆਂ ਉੱਥੇ ਰੈਲੀਆਂ ਕਰ ਗਿਆ ਵੀ ਵੋਟ ਜਿਹਨੂੰ ਮਰਜ਼ੀ ਪਾ ਦਿਓ, ਪਰ ਮੌਜੂਦਾ ਜਿਹੜੀ ਸੂਬਾ ਸਰਕਾਰ ਹੈ ਉਹਨੂੰ ਵੋਟ ਨਾ ਪਾ ਦਿਓ। ਇਹ ਵੀ ਇੱਕ ਰਾਜਨੀਤਿਕ ਖੇਡ ਦੇਖਣੀ ਪੈਣੀ ਆ ਕਿ ਕਿਤੇ ਇਸ ਸੋਚ ਦੇ ਮਗਰ ਲਾ ਕੇ ਉਹ ਸੰਗਰੂਰ ਵਾਲਾ ਕਿਤੇ ਸੀਨਾ ਦੁਆਰਾ ਦਾ ਹਰਾ ਹੋ ਜਾਵੇ। ਸੋ ਪਹਿਲੀ ਗੱਲ ਤਾਂ ਦਲਜੀਤ ਦੇ ਵਿੱਚ ਇਹ ਸਮਝਣੇ ਵਾਲੀ ਗੱਲ ਆ ਕਿ ਜਦੋਂ ਕੋਈ ਚੋਣ ਹੁੰਦੀ ਆ, ਵੈਸੇ ਜਿਹੜੀਆਂ ਜਿਮਨੀ ਚੋਣਾਂ ਹੁੰਦੀਆਂ ਆ ਉਹ ਵੀ ਇੰਨੇ ਘੱਟ ਸਮੇਂ ਲਈ, ਜਿਹੜਾ 10 ਮਹੀਨੇ ਲਈ ਐਮਪੀ ਬਣਨਾ ਆ, ਵੈਸੇ ਸਰਕਾਰਾਂ ਇੰਨਾ ਜ਼ੋਰ ਲਾਉਂਦੀਆਂ ਨਹੀਂ ਹੁੰਦੀਆਂ, ਪਰ ਇੱਥੇ ਇੱਜ਼ਤ ਦਾ ਸਵਾਲ ਬਣ ਗਿਆ। ਇੱਜ਼ਤ ਨਾਲੋਂ ਵੀ ਜ਼ਿਆਦਾ ਜ਼ਰੂਰੀ ਇਹ ਹੁੰਦਾ ਹੈ ਵੀ ਜੇ ਤਾਂ ਮੁਕਾਬਲਾ ਦੋ ਪਾਸੜ ਮੁਕਾਬਲਾ ਹੋਵੇ, ਜਾਂ ਆ ਜਾਂ ਆਓ ਆ, ਫਿਰ ਤਾਂ ਸੀਨ ਪੱਤੇ ਕਲੀਅਰ ਹੁੰਦੇ ਆ। ਕਈ ਵਾਰ ਮੁਕਾਬਲਾ ਹੁੰਦਾ ਤਿਕੋਣਾ, ਤਿਕੋਣੇ ਦੇ ਵਿੱਚ ਸੀਨ ਕਲੀਅਰ ਹੋ ਜਾਂਦਾ, ਲੇਕਿਨ ਤਿਲਕਣਬਾਜ਼ੀ ਬੜੀ ਨਾ ਦਿਲਚਸਪ ਜਿਹੀ ਲੱਗਦੀ ਆ, ਨਜ਼ਾਰਾ ਆਉਂਦਾ ਆ, ਵੋਟਰਾਂ ਨੂੰ ਬਹੁਤ ਨਜ਼ਾਰਾ ਆਉਂਦਾ ਕਿ ਦੇਖੋ ਹੁਣ ਕਿੱਦਾਂ ਤੁਰੇ ਫਿਰਦੇ ਆ, ਘੁੰਮਦੇ ਫਿਰਦੇ ਆ। ਇੱਥੇ ਪੰਗਾ ਕੁਛ ਹੋਰੇ ਪੈ ਗਿਆ ਦਲਜੀਤ ਜੀ, ਚੁਕਾਉਣਾ ਮੁਕਾਬਲਾ ਬਣ ਗਿਆ।
4 ਕੈਂਡੀਡੇਟ ਤੁਹਾਡੇ ਨਿੱਤਰ ਕੇ ਸਾਹਮਣੇ ਆਏ ਹੋਏ ਆ, ਔਰ 4 ਕੈਂਡੀਡੇਟ ਇਸ ਕਰਕੇ ਫਸੇ ਹੋਏ ਆ ਕਿ ਸਿੱਧਾ ਹੀ ਸਿੱਧਾ ਇਹ ਆ ਕਿ ਜਿਹਦਾ ਵੋਟ ਬੈਂਕ ਕਿਸੇ ਨੇ ਕੱਟ ਕੇ ਖਾ ਲਿਆ ਉਹ ਗਿਆ, ਤੇ ਜਿਹੜਾ ਵੋਟ ਬੈਂਕ ਨਾਲ ਲੈ ਕੇ ਗਿਆ ਬਣਦਾ ਉਹਦਾ ਵੀ ਕੁਝ ਨਹੀਂ ਦਿਸਦਾ ਹੈਗਾ, ਕਿਉਂਕਿ ਉਹਦਾ ਆਪਣਾ ਵੋਟ ਬੈਂਕ ਵੀ ਹਜੇ ਘੱਟੇ ਹੀ ਆ। ਸੋ ਹੁਣ ਆਪਾਂ ਆਮ ਆਦਮੀ ਪਾਰਟੀ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ। ਪਹਿਲੀ ਗੱਲ ਤਾਂ ਕਲੀਅਰ ਕੱਟ ਦਲਜੀਤ ਜੀ, ਕਿਉਂਕਿ ਸਾਰਿਆਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਹੋਏਗਾ ਕਿ ਇਹ ਕੀ ਬੋਲਣਗੇ ਵੀ ਕਿਹੜੀ ਪਾਰਟੀ ਜਿੱਤੂ। ਮੈਂ ਪਹਿਲਾਂ ਹੀ ਕਲੀਅਰ ਕਰ ਦਵਾਂ ਕਿ ਜਦ ਚੁਕਾਉਣਾ ਮੁਕਾਬਲਾ ਹੁੰਦਾ ਨਾ, ਕਲੀਅਰ ਕੱਟ ਕੁਝ ਨਹੀਂ ਦਿਸਦਾ ਹੈਗਾ। ਇਹ ਤਾਂ ਹੁਣ ਜੋ ਲੋਕਾਂ ਨੇ 54% ਲੋਕਾਂ ਨੇ ਕੈਦ ਕਰ ਦਿੱਤਾ ਨਾ, ਪਤਾ ਨਹੀਂ ਉਹਦੇ ਵਿੱਚ ਕੀ ਕੈਦ ਕਰਤਾ, ਇਹ ਵਸੋਂ ਬਾਹਰ ਦੀ ਗੱਲ ਆ। ਪਰ ਇਹ ਜ਼ਰੂਰ ਹੁੰਦਾ ਲੋਕਾਂ ਦੇ ਮਨਾਂ ਦੇ ਵਿੱਚ ਕਿ ਜਿਹੜੀ ਆਪਾਂ ਸਮੀਕਰਨਾਂ ਦਲਜੀਤ ਦੇ ਸਕਦੇ ਹਾਂ, ਉਹੀ ਮੈਂ ਸਮੀਕਰਨਾਂ ਦੇ ਵਿੱਚੋਂ ਘੁਮਾਉਣ ਦੀ ਕੋਸ਼ਿਸ਼ ਕਰਦਾ। ਤੇ ਬਾਈ ਪੋਲ ਜਦੋਂ ਹੁੰਦੀ ਆ ਉਹ ਚ ਕਿਹਾ ਜਾਂਦਾ ਵੀ ਸੱਤਾਧਾਰ ਜਿੱਤਣ ਦੇ ਜ਼ਿਆਦਾ ਚਾਂਸਸ ਹੁੰਦੇ ਆ, ਪਰ ਇਸ ਵਾਰ ਜਿਹੜਾ ਆ ਉਹ ਇਹ ਚ ਵੀ ਤਲਕਣ। ਚਲੋ ਦਲਜੀਤ ਜੀ ਆਪਾਂ ਸੱਤਾਧਾਰ ਤੋਂ ਸ਼ੁਰੂ ਕਰ ਲੈਂਦੇ ਹਾਂ ਫਿਰ। ਸੱਤਾਧਾਰ ਜਿਹੜੀ ਮੌਜੂਦਾ ਸਰਕਾਰ ਆ ਉਹਨੇ ਆਪਣਾ ਪੂਰਾ ਤਾਮਝਾਮ ਇੱਥੇ ਲਗਾਇਆ। ਉਹਨਾਂ ਦਾ ਤਾਮਝਾਮ ਲਗਾਉਣ ਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਖ ਸਕਦੇ ਵੀ ਕੇਜਰੀਵਾਲ ਦੇ ਅੰਦਰ ਆਏ ਨੇ, ਉਹਨਾਂ ਨੇ ਚੁੱਪ ਚਪੀਤੇ ਕਹਿ ਸਕਦਾ ਮੈਂ, ਪਿੰਡਾਂ ਦੇ ਸਰਪੰਚਾਂ ਨੂੰ ਕਾਲਾਂ ਗਈਆਂ, ਪਿੰਡਾਂ ਦੇ ਸਰਪੰਚ ਉੱਥੇ ਆਏ ਨੇ, ਚਾਹੇ ਉਹ ਕਿਸੇ ਹੋਰ ਸਰਕਾਰ ਦੇ ਹਮਾਇਤੀ ਸੀਗੇ ਜਾਂ ਹੋਰ ਕਿਸੇ ਪਾਰਟੀ ਸੀਗੇ। ਉਹਨਾਂ ਨੂੰ ਇੱਕ ਗੱਲ ਸਪਸ਼ਟ ਮੀਡੀਆ ਦੇ ਵਿੱਚ ਸਾਹਮਣੇ ਨਿਕਲ ਕੇ ਆਈ ਹੈ, ਕਹਿੰਦੇ ਵੀ ਦੇਖੋ ਸਾਲ ਹੋਇਆ ਆ, 4 ਸਾਲ ਪਏ ਆ, 4 ਸਾਲ ਤੁਹਾਡਾ ਸਾਡੇ ਨੇ ਬਾਹ ਪੈਣਾ, ਹੁਣ ਤੁਸੀਂ ਦੇਖ ਲਓ ਕਿੱਦਾਂ ਕਰਨੀ ਆ। ਅਸੀਂ ਤਾਂ ਤੁਹਾਡਾ ਚੰਗਾ ਹੀ ਸੋਚਾਂਗੇ, ਬਾਕੀ ਤੁਸੀਂ ਦੇਖ ਲਓ। ਹੁਣ ਇਹ ਕੀ ਸਲਾਹ ਆ? ਇਹ ਤਾਂ ਫਿਰ ਉਹੀ ਪੁਰਾਣੇ ਪੈਂਤੜੇ ਜਿਹੜੇ ਆਮ ਆਦਮੀ ਪਾਰਟੀ ਜਿਹੜੀ ਅਪਣਾ ਰਹੀ ਹੈ, ਕਹਿ ਲਓ ਕਿ ਗੁੜ ਦਿੱਤਾ ਆ ਥੋੜਾ ਜਿਹਾ, ਉਹ ਕਹਿੰਦੇ ਹੁੰਦੇ ਨਾ ਵੀ ਅੱਕ ਦਾ ਰਸ ਲਾ ਕੇ ਤੁਸੀਂ ਦੇਖ ਲਓ ਵੀ ਇਹ ਗੁੜ ਆ ਕਿ ਹੁਣ ਅੱਕ ਦਾ ਰਸ ਆ। ਇਹਦਾ ਵਿਰੋਧ ਵੀ ਦੱਬੀ ਸੁਰ ਦੇ ਵਿੱਚ ਹੋਇਆ ਕਿ ਤੁਸੀਂ ਸਲਾਹ ਦੇ ਰਹੇ ਹੋ, ਤੁਸੀਂ ਮਸ਼ਵਰਾ ਦੇ ਰਹੇ ਹੋ ਕਿ ਧਮਕੀ ਦੇ ਰਹੇ ਹੋ ਕਿ 4 ਸਾਲ ਅਜੇ ਪਏ ਆ, ਸਾਡੇ ਨਾਲ ਉੱਠਣਾ ਬੈਠਣਾ ਆ, ਵੀ ਦੇਖ ਲਓ ਕਿੱਦਾਂ ਕਰਨੀ ਆ। ਸੋ ਇੱਕ ਤਾਂ ਇਹ ਸਾਰਿਆਂ ਦੇ ਕੰਨੀ ਪਾਇਆ ਗਿਆ। ਦੂਜਾ ਦਲਜੀਤ ਜੀ, ਇਹ ਚੈਲੰਜ ਆ ਆਮ ਆਦਮੀ ਪਾਰਟੀ ਦੇ ਲਈ, ਮੌਜੂਦਾ ਸੂਬਾ ਸਰਕਾਰ ਦੇ ਲਈ, ਕਿ ਜਿਹੜਾ ਸੰਗਰੂਰ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਧਕੇਲ ਕੇ ਲੋਕਾਂ ਨੇ ਇੱਕ ਸੋਚ ਦੇ ਮਗਰ ਵੋਟ ਪਾ ਕੇ ਇੱਕ ਕੈਂਡੀਡੇਟ ਨੂੰ ਜਿਤਾਤਾ, ਜਿਹੜਾ ਉੱਥੇ ਖੁਦ ਮੇਰੇ ਖਿਆਲ ਦਲਜੀਤ ਜੀ ਆਪ ਕਦੇ ਗਿਆ ਹੀ ਨਹੀਂ ਹੋਣਾ। ਇੱਕ ਕਹਿ ਲਓਗੇ ਕੰਪੇਨਿੰਗ ਕਰਨ ਜਾਣਾ ਹੁੰਦਾ ਆ, ਉਹ ਦੂਰ ਬੈਠੇ ਆਪਣੀ ਘੋੜੇ ਦੜਾ ਗਿਆ। ਉਸ ਨੂੰ ਕਵਰ ਅਪ ਕਰਨ ਦੇ ਲਈ ਉਸ ਹਾਰ ਨੂੰ, ਵੈਸੇ ਤਾਂ ਇਹਨਾਂ ਨੇ ਹਾਰ ਉਹ ਮੰਨਿਆ ਹੀ ਨਹੀਂ, ਉਹ ਤਾਂ ਕਹਿ ਰਹੇ ਵੀ ਉਹ ਸੋਚ ਇਹੋ ਜਿਹੀ ਚੱਲ ਗਈ ਆ, ਲੇਕਿਨ ਦਿਮਾਗ ਦੇ ਵਿੱਚ ਹੈਗਾ ਕਿ ਜੇ ਅਸੀਂ ਇੱਥੇ ਹਾਰ ਜਾਂਦੇ ਆ ਫਿਰ ਸਾਡੀ ਨਮੋਸ਼ੀ ਹੈਗੀ ਆ। ਸੋ ਇਹਦੇ ਵਿੱਚ ਹੁਣ ਜੇ ਆਮ ਆਦਮੀ ਪਾਰਟੀ ਦੀ ਹੁਣ ਗੱਲ ਕਰੀਏ ਤਾਂ ਖੋਰਾ ਦਲਜੀਤ ਜੀ ਆਮ ਆਦਮੀ ਪਾਰਟੀ ਨੂੰ ਸਿਰਫ ਇਸ ਗੱਲੋਂ ਲੱਗ ਸਕਦਾ ਆ, ਜੇ ਜਿਹੜੀ ਕਹਿੰਦੇ ਹੁੰਦੇ ਨਾ ਵੀ ਅਕਾਲੀ ਦਲ ਦੇ ਨਾਲ ਬੀਐਸਪੀ ਤੇ ਉਧਰ ਬੀਜੇਪੀ ਆ, ਕਿ ਵੋਟ ਬੈਂਕ ਜੇ ਕੱਟ ਵੱਢ ਹੋ ਗਈ ਉਹ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਜਾਏਗਾ। ਦੂਸਰਾ, ਮੌਜੂਦਾ ਜਿਹੜੀ ਸਰਕਾਰ ਹੁੰਦੀ ਆ ਉਹਦੇ ਕੋਲ ਆਪਣੀ ਮਸ਼ੀਨਰੀ ਹੁੰਦੀ ਆ, ਉਹਦੇ ਕੋਲ ਆਪਣੀ ਪਾਵਰ ਹੁੰਦੀ ਆ। ਖਬਰਾਂ 'ਚ ਵੀ ਕੁਝ ਸੁਣਨ ਨੂੰ ਮਿਲਿਆ, ਪਰ ਸਪਸ਼ਟ ਤੌਰ ਤੇ ਜੀ ਇਹਨਾਂ ਕੋਲ ਸਾਹਮਣੇ ਨਿਕਲ ਕੇ ਵੈਸੇ ਆਇਆ ਨਹੀਂ ਹੈਗਾ ਵੱਡੀਆਂ ਅਖਬਾਰਾਂ 'ਚ ਕਿ ਧੱਕਾ ਹੋਇਆ ਹੋਵੇ, ਲੇਕਿਨ ਉਦਾਂ ਹਲਕੇ ਪੱਧਰ ਤੇ ਕਾਂਗਰਸ ਨੇ ਵੀ ਫਲੋਰ ਲੈਵਲ ਤੋਂ ਕਿਹਾ, ਤੇ ਉਹਦੇ ਹਿਸਾਬ ਨਾਲ ਆਪਾਂ ਦੇਖ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਫਿਰ ਪਲੜਾ ਭਾਰੀ ਹੋ ਵੀ ਸਕਦਾ ਜੇ ਦੋ ਚੀਜ਼ਾਂ। ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਦਾ ਜਿਹੜਾ ਇੱਕ ਹਮਦਰਦੀ ਵੋਟ ਕਹਿੰਦੇ ਹੁੰਦੇ ਆ ਵੀ ਜਦੋਂ ਕਿਸੇ ਦੀ ਡੈਥ ਹੁੰਦੀ ਆ ਉਹਦੇ ਪਰਿਵਾਰ ਨੂੰ ਇਸੇ ਕਰਕੇ ਸੀਟ ਜਿਹੜੀ ਆ ਦਿੱਤੀ ਜਾਂਦੀ, ਉਹਨੇ ਧਰਮ ਪਤਨੀ ਨੂੰ ਦੇ ਦਿੱਤੀ ਸੰਤੋਸ਼ ਚੌਧਰੀ ਦੇ, ਤੇ ਉਹ ਜਿਹੜਾ ਆ ਉਹਦਾ ਸੀਨ ਕਿੱਦਾਂ ਚੱਲਦਾ ਕਿ ਉਹ ਹਮਦਰਦੀ ਵੋਟ ਜਾਂ ਇਹ ਸੁਰੱਖਿਅਤ ਮੰਨੀ ਜਾਂਦੀ ਆ ਕਾਂਗਰਸ ਦੀ। ਬਹੁਤ ਜ਼ਿਆਦਾ ਵਾਰੀ ਜਿਹੜੀ ਇੱਥੋਂ ਕਾਂਗਰਸ ਜਿਹੜੀ ਆ ਉਹੀ ਇੱਥੋਂ ਸੀਟ ਲੈ ਕੇ ਜਾਂਦੀ ਰਹੀ ਆ, ਪੱਕੀ ਜਦੋਂ ਸੀਟ ਜਿਹੜੀ ਮੰਨੀ, ਈਵਨ ਕਿ ਜਦੋਂ ਆਮ ਆਦਮੀ ਪਾਰਟੀ ਦਾ ਜਿਹੜਾ ਏਡਾ ਜ਼ਿਆਦਾ ਇੱਕ ਹਨੇਰੀ ਸੀ ਵਿਧਾਨ ਸਭਾ ਦੇ ਵਿੱਚ, ਉਸ ਵੇਲੇ ਵੀ ਇੱਥੋਂ ਜ਼ਿਆਦਾ ਸੀਟਾਂ ਜਿਹੜੀਆਂ ਕਾਂਗਰਸ ਨੂੰ ਗਈਆਂ। ਕਾਂਗਰਸ ਸੇਫ ਸਥਿਤੀ ਦੇ ਵਿੱਚ, ਜਿਹੜੀ ਪਾਰਟੀ ਸੇਫ ਸਥਿਤੀ ਦੇ ਵਿੱਚ ਆ ਉਹ ਮੈਂ ਪਹਿਲਾਂ ਹੀ ਕਿਹਾ ਵੀ ਕਲੀਅਰ ਕੱਟ ਕੁਝ ਕਹਿਣਾ ਮੁਸ਼ਕਿਲ ਆ। ਕਾਂਗਰਸ ਸੰਦਰਭ ਦੇ ਵਿੱਚ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਉਹਨਾਂ ਦੀ ਪੁਰਾਣੀ ਸੀਟ ਸੀਗੀ, ਸੰਤੋਖ ਚੌਧਰੀ ਉਹਨਾਂ ਦਾ ਆਪਣਾ ਇੱਕ ਰੁਤਬਾ ਸੀਗਾ, ਉਹਨਾਂ ਦਾ ਪਿੰਡਾਂ ਦੇ ਵਿੱਚ ਅੱਜ ਵੀ ਕੇਡਰ ਹੈਗਾ ਆ, ਜਿੱਦਾਂ ਅਕਾਲੀਆਂ ਦਾ ਕੇਡਰ ਆ, ਕਾਂਗਰਸ ਦਾ ਕੇਡਰ ਵੀ ਅੱਜ ਹੈਗਾ ਆ। ਉੱਥੇ ਸ਼ਾਇਦ ਆਮ ਆਦਮੀ ਪਾਰਟੀ ਵਾਲੇ ਜਾਂ ਬੀਜੇਪੀ ਵਾਲੇ ਸ਼ਾਇਦ ਕਿਤੇ ਹਜੇ ਖੁਸਦੇ ਨਜ਼ਰ ਆ ਰਹੇ ਆ, ਚਲੋ ਉਹਨਾਂ ਤੇ ਆਪਾਂ ਨੂੰ ਨਹੀਂ ਜਾਂਦੇ ਹੈਗੇ। ਸੋ ਪਹਿਲੀ ਗੱਲ ਤਾਂ ਪੁਰਾਣੀ ਸੀਟ ਹੋਣ ਕਰਕੇ ਇਹਨਾਂ ਦੀ ਸ਼ਾਬਾਸ਼ ਹੈ, ਇਹਨਾਂ ਨੇ ਇੱਕ ਜੁਟਤਾ ਦਿਖਾਈ ਆ ਉੱਥੇ, ਕਾਮਾ ਰੌਲੀ ਨਹੀਂ ਪਾਈ ਹੈਗੀ ਕਿ ਤੂੰ ਮਾੜਾ ਤੂੰ ਚੰਗਾ, ਇਹਨੂੰ ਨਹੀਂ ਖੜਾ ਕੀਤਾ ਜਾਂ ਉਹਨੂੰ ਨਹੀਂ ਖੜਾ ਕੀਤਾ। ਸੋ ਕਾਂਗਰਸ ਦੇ ਲਈ ਸਿਰਫ ਇੱਕੋ ਹੀ ਚੀਜ਼ ਆ ਕਿ ਉਹਨਾਂ ਨੂੰ ਆਪਣੀ ਸਾਖ ਬਚਾਉਣੀ ਉੱਥੇ ਪੈਣੀ ਆ। ਜੇ ਅੱਜ ਕਾਂਗਰਸ ਉੱਥੇ ਸਾਖ ਨਹੀਂ ਬਚਾਉਂਦੀ, ਇਹ ਸੀਟ ਉਹਨਾਂ ਦੇ ਹੱਥੋਂ ਨਿਕਲ ਜਾਂਦੀ ਆ, ਫਿਰ ਮੇਰੇ ਖਿਆਲ ਇਹਨਾਂ ਦੇ ਵਿੱਚ ਹੁਣ ਬਹੁਤ ਵੱਡੀਆਂ ਫਿਰ ਗੱਲਾਂ ਨਿਕਲ ਕੇ ਆਉਣਗੀਆਂ ਕਿ ਸਾਨੂੰ ਤਾਂ ਤੁਸੀਂ ਪੁੱਛਿਆ ਨਹੀਂ ਸੀਗਾ, ਜਾਂ ਐ ਤਾਂ ਚੁੱਪ ਰਹਿ ਗਏ, ਜਾਂ ਇਹਦੀ ਜਗ੍ਹਾ ਏਦਾਂ ਕਰ ਲੈਂਦੇ ਜਾਂ ਏਦਾਂ ਕਰ ਲੈਂਦੇ। ਸੋ ਫਿਲਹਾਲ ਸਾਖ ਬਚਾਉਣ ਦੀ ਗੱਲ ਆ। ਬਾਕੀ ਤੁਸੀਂ ਕਿਹਾ ਸੀਗਾ ਕਿ ਜਿਸ ਟਾਈਮ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਪੂਰੀ ਸੋਚ ਉਹਦੀ ਹਵਾ ਝੁੱਲੀ ਸੀ, ਉਹਨਾਂ ਟਾਈਮਾਂ ਦੇ ਵਿੱਚ ਵੀ ਇਹਨਾਂ ਨੇ 5 ਸੀਟਾਂ ਉਹਦੇ ਵਿੱਚੋਂ ਖਿੱਚ ਲਈਆਂ ਸੀਗੀਆਂ। ਸੋ ਕੇਡਰ ਤਾਂ ਹੈਗਾ ਆ,
ਤੇ ਪਲੱਸ ਇਹਨਾਂ ਕੋਲ ਜੇ ਉਹ ਕਹਿ ਲਓ ਕਿ ਇੱਕ ਹਮਦਰਦੀ ਵੋਟ ਇਸ ਟਾਈਮ ਜੇ ਚੱਲ ਗਈ ਆ ਤਾਂ ਇਹ ਇਹਨਾਂ ਦੇ ਖਾਤੇ ਪੈ ਵੀ ਸਕਦੀ ਖੈਰ ਜੀ। ਦਲ ਬਦਲੀਆਂ ਦੀ ਆਪਾਂ ਗੱਲ ਕਰ ਲਈਏ ਤਾਂ ਸਾਡਾ ਸਾਹਿਬ ਕਿ ਦਲ ਬਦਲੀ ਵੀ ਬਹੁਤ ਹੋਈ ਆ। ਦੇਖੋ ਤੁਹਾਨੂੰ ਕਿਤੇ ਤਿੱਖੇ ਨਾ ਹੋ ਜਾਣ, ਦਲ ਬਦਲੀ ਸਿੱਧਾ ਕਹੀ ਜਾਂਦੇ ਆ। ਨਹੀਂ ਦੇਖੋ ਸੁਸ਼ੀਲ ਕੁਮਾਰ ਰਿੰਕੂ ਦੀ ਆਪਾਂ ਗੱਲ ਕਰ ਲਈਏ, ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਆ। ਜਿਹੜੇ ਇੰਦਰ ਅਟਵਾਲ ਹੈਗੇ ਆ ਉਹ ਵੀ ਅਕਾਲੀ ਦਲ ਨੂੰ ਛੱਡ ਕੇ ਜਿਹੜੇ ਅਟਵਾਲ ਸਾਹਿਬ ਜਿਹੜੇ ਹਿਸਾਬ ਇੱਥੋਂ ਰਹੇ ਆ ਤੇ ਉਹਨਾਂ ਅਕਾਲੀ ਦਲ ਨੂੰ ਛੱਡ ਕੇ ਉਹ ਭਾਜਪਾ ਦੇ ਵੱਲੋਂ ਜਿਹੜੀ ਚੋਣ ਆ ਉਹ ਲੜ ਰਹੇ ਆ। ਸੁੱਖੀ ਸਾਹਿਬ ਦੀ ਆਪਾਂ ਗੱਲ ਕਰ ਰਹੀ ਆ, ਭਾਵੇਂ ਕਿ ਸਮਝੌਤਾ ਆ ਉਹ BSP ਦੇ ਵਿੱਚੋਂ ਅਕਾਲੀ ਚ ਆਏ ਆ, ਭਾਵੇਂ ਉਹ ਚਲੋ ਇੱਕੋ ਹੀ ਜਿਹੜੀ ਗੱਲ ਆ। ਤੇ ਇਹ ਜਿਹੜਾ ਇਹਦਾ ਵੀ ਖਾਮਿਆਜਾ ਲੋਕਾਂ ਦੇ ਵਿੱਚ ਹੈਗਾ ਕਿ ਜਿਹੜਾ ਵਿਰੋਧ ਹੋ ਸਕਦਾ ਇਸ ਗੱਲ ਦਾ ਵੀ ਕਿ ਲੋਕਾਂ ਨੂੰ ਜਿਹੜਾ ਲੱਗਦਾ ਯਾਰ ਇਹ ਸਾਡਾ ਬੰਦਾ ਨਹੀਂ। ਦੇਖੋ ਦਲਜੀਤ ਜੀ, ਲੋਕਾਂ ਦਾ ਜਿਹੜਾ ਦਿਮਾਗ ਹੈ, ਸੋਚ ਹੈ ਨਾ, ਵੰਡੀ ਤਾਂ ਹੋਈ ਹੈ। ਕੋਈ ਪਾਰਟੀ ਦੇ ਪਿੱਛੇ ਆ, ਕੋਈ ਬੰਦੇ ਦੇ ਪਿੱਛੇ ਆ, ਲੀਡਰ ਦੇ ਪਿੱਛੇ ਆ, ਤੇ ਕੋਈ ਕਹਿ ਕਿ ਨਹੀਂ ਇਹ ਮੇਰੀ ਕੌਮ ਦਾ, ਇਹ ਮੇਰੀ ਜਾਤੀ ਦਾ, ਮੈਂ ਤਾਂ ਇਹਦੇ ਨਾਲ ਹੀ ਜਾਣਾ ਆ। ਬੀਜੇਪੀ ਨੂੰ ਇਸ ਚੋਣਾਂ ਦੇ ਵਿੱਚ ਜੇ ਇੱਕ ਸਿੱਧੀ ਸ਼ਾਬਾਸ਼ ਦੇਣੀ ਬਣਦੀ ਹੋਵੇ, ਸਿੱਧੀ ਸ਼ਾਬਾਸ਼ ਉਹਨਾਂ ਨੂੰ ਇਹ ਨਹੀਂ ਬਣਦੀ ਕਿ ਉਹਨਾਂ ਨੇ ਜਿੱਤ ਜਾਣਾ ਆ ਜਾਂ ਉਹਨਾਂ ਨੇ ਹਾਰ ਜਾਣਾ ਆ। ਬੀਜੇਪੀ ਨੇ ਇਹ ਵਾਲੀ ਜਿਹੜੀ ਚੋਣ ਆ ਪੂਰੀ ਸ਼ਿੱਦਤ ਨਾਲ ਲੜੀ ਆ, ਇਹ 'ਚ ਕੋਈ ਅਥਕਥਨੀ ਨਹੀਂ ਹੈਗੀ। ਉਹਨਾਂ ਨੇ ਪੇਂਡੂ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ ਤੇ ਸ਼ਹਿਰੀ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ। ਇਹ ਇਹਨਾਂ ਦੀ ਮਜਬੂਰੀ ਵੀ ਬਣਦੀ ਹੈ, ਕਿਉਂਕਿ ਜੇ ਉਹ ਪੇਂਡੂ ਵੋਟ ਦੀ ਕਾਟ ਨਹੀਂ ਮਾਰਦੇ, ਸ਼ਹਿਰੀ ਵੋਟ ਦੀ ਕਾਟ ਨਹੀਂ ਮਾਰਦੇ ਹੈਗੇ, ਤਾਂ ਇਹਦਾ ਮਤਲਬ ਉਹ BSP ਜਾਂ ਅਕਾਲੀ ਦਲ ਦੇ ਵਿੱਚੋਂ ਵੋਟ ਬੈਂਕ ਨਹੀਂ ਲੈ ਕੇ ਆਏ, ਫਿਰ ਵੀ ਫਾਟੀ ਚੱਲ ਜਾਣਗੇ ਫਿਰ। ਲੇਕਿਨ ਇਹ ਕਹਾਣੀ ਸੰਗਰੂਰ ਦੇ ਵਿੱਚ ਤਾਂ ਆਈ ਨਹੀਂ ਗਈ ਸੀ। ਅਕਾਲੀ ਦਲ BJP ਤੋਂ ਸੰਗਰੂਰ ਚ ਪਿੱਛੇ ਸੀਗਾ। ਸੋ ਦੂਸਰਾ ਜਿਹੜੇ ਇਹਨਾਂ ਨੇ ਪਿੰਡ ਆਪਣੇ ਬੂਥ ਲਾਉਣ ਦੀ ਗੱਲ ਕੀਤੀ ਆ, ਮੈਨੂੰ ਨਹੀਂ ਲੱਗਦਾ ਕਦੀ BJP ਨੇ ਪਿੰਡ ਬੂਥ ਲਾਏ ਆ, ਲੇਕਿਨ ਇਹਨਾਂ ਨੇ ਇਸ ਵਾਰ ਕੋਸ਼ਿਸ਼ ਕੀਤੀ ਆ। ਉਹ ਖਾਲੀ ਗਏ ਆ ਜਾਂ ਭਰੇ ਗਏ ਆ, ਇਹ ਗੱਲਾਂ ਤੁਸੀਂ ਅਖਬਾਰਾਂ 'ਚ ਖੈਰ ਇਹ ਵੀ ਜਿੱਦਾਂ ਕਿਸਾਨ ਮੋਰਚੇ ਤੋਂ ਬਾਅਦ ਜਿਸ ਤਰੀਕੇ ਦਾ ਵਿਰੋਧ ਜਿਹੜਾ BJP ਦਾ ਹੋਇਆ ਸੀ ਕਿ ਲੋਕੀ ਜਿਹੜਾ ਨਾ ਸੁਣਨਾ ਨਹੀਂ ਸੀ ਪਸੰਦ ਕਰਦੇ ਭਾਜਪਾ ਦਾ ਜਾਂ ਮੋਦੀ ਦਾ, ਇਸ ਵੇਲੇ ਕਹਿ ਲਓ ਕਿ ਕਾਫੀ ਟੱਕਰ ਜਿਹੜੀ ਆ ਦੇ ਰਹੀ ਆ, ਖਾਸ ਤੌਰ ਦੇ ਉੱਤੇ ਸ਼ਹਿਰੀ ਇਲਾਕਿਆਂ ਦੇ ਵਿੱਚ ਬੜਾ ਇੱਕ ਵੋਟ ਬੈਂਕ ਪੱਕਾ ਉਹਨਾਂ ਦਾ ਹੈਗਾ ਆ। ਇਹਦਾ ਇੱਕ ਤਰ੍ਹਾਂ ਦੇ ਨਾਲ ਇਹ ਵੀ ਆ ਕਿ BJP ਸ਼ਾਇਦ ਸ਼ਕਤੀ ਪ੍ਰਦਰਸ਼ਨੀ ਕਰਦੀ ਹੋਵੇ ਕੱਲ ਨੂੰ ਅਕਾਲੀ ਦਲ ਦੇ ਨਾਲ ਜੇ ਆਪਾਂ ਸਮਝੌਤਾ ਕਰਨਾ ਆ ਤੇ ਉਹਦੇ ਕੋਲ ਜਿੱਦਾਂ ਪਹਿਲਾਂ 23 ਸੀਟਾਂ ਲੈਂਦੇ ਹੁੰਦੇ ਸੀ ਵਿਧਾਨ ਸਭਾ ਦੇ ਵਿੱਚ ਕਿ ਹੁਣ ਅਸੀਂ ਅੱਧ ਦੇ ਵਿੱਚ ਅਸੀਂ ਲੜਾਂਗੇ, ਸ਼ਾਇਦ ਇਹ ਵੀ ਇੱਕ ਉਹਨਾਂ ਦਾ ਕ੍ਰਾਈਟੇਰੀਆ ਹੋ ਸਕਦਾ। ਅਕਾਲੀ ਦਲ ਜਿੱਦਾਂ ਤੁਸੀਂ ਕਿਹਾ ਨਾ ਕਿ ਅਕਾਲੀ ਦਲ ਹਜੇ ਉਸੇ ਦੁਚਿੱਤੀ 'ਚ ਫਸਿਆ ਹੋਇਆ ਕਿ ਲੋਕਾਂ ਨੇ ਉਹਨੂੰ ਮਾਫੀਨਾਮਾ ਨਹੀਂ ਦਿੱਤਾ, ਕਿਉਂਕਿ ਕੋਰਟਾਂ ਕਚਹਿਰੀਆਂ ਨੇ ਕੀ ਸਜ਼ਾਵਾਂ ਦੇਣੀਆਂ ਜਾਂ ਕੀ ਫੈਸਲੇ ਕਰਨੇ ਆ ਉਹ ਤਾਂ ਹੁਣ ਦੂਰ ਦੀ ਕੌਡੀ ਹਜੇ। ਤੇ ਕੁਛ ਤਾਂ ਹੁਣ ਤੁਹਾਡੇ ਸਾਹਮਣੇ ਜਿੱਦਾਂ ਪ੍ਰਕਾਸ਼ ਸਿੰਘ ਬਾਦਲ ਮਹਿਰੂਮ ਉਹ ਚਲੇ ਗਏ ਆ, ਕੁਛ ਵਿੱਚ ਰਹਿ ਗਿਆ ਜਿਨ੍ਹਾਂ ਦੇ ਉੱਪਰ ਇਹ ਕੇਸ ਚੱਲਦੇ ਪਏ ਆ, ਪਤਾ ਨਹੀਂ ਕਦੋਂ ਇਹਨਾਂ ਦੇ ਫੈਸਲੇ ਹੋਣੇ ਆ। ਪਰ ਦੋਨਾਂ ਜਿਹੜੀਆਂ ਪਾਰਟੀਆਂ ਸੀਗੀਆਂ BJP ਜਾਂ ਅਕਾਲੀ ਦਲ, ਉਹਨਾਂ ਨੇ ਇੱਕ ਪੈਂਤੜਾ ਜ਼ਰੂਰ ਖੇਲਿਆ ਕਿ ਆਪਣੇ ਆਪ ਨੂੰ ਅਲੱਗ ਕਰ ਲਿਆ। ਅਲੱਗ ਕਰਨ ਦਾ ਇੱਕ ਦਲਜੀਤ ਜੀ ਇਹ ਵੀ ਬਣ ਸਕਦਾ ਕਿ ਅਸੀਂ ਉਹਨਾਂ ਦਾ ਦੋਸ਼ ਕਿਉਂ ਚੱਕੀਏ। ਜੇ ਪੰਜਾਬ ਦੀ ਆਵਾਮ ਦੀ ਜ਼ਿਆਦਾ ਸੋਚ ਇਸ ਗੱਲ ਚੱਲੀ ਆ ਕਿ ਅਕਾਲੀਓ ਤੁਹਾਡੇ ਰਾਜ ਦੇ ਵਿੱਚ ਸਾਰਾ ਕੁਝ ਹੋਇਆ, ਤੁਸੀਂ ਸਮੇਂ ਸਿਰ ਇਹਨਾਂ ਚੀਜ਼ਾਂ ਦਾ ਇਨਸਾਫ ਨਹੀਂ ਕੀਤਾ, ਤੁਸੀਂ ਵਿੱਚ ਸ਼ਮੂਲੀਅਤ ਕੀਤੀ ਸੀਗੀ ਤੇ ਤੁਸੀਂ ਮਾੜੇ ਆ, ਅਸੀਂ ਤੁਹਾਨੂੰ ਦੋਸ਼ੀ ਠਹਿਰਾਤਾ ਕਿ ਆਮ ਲੋਕ ਰਾਏ ਆ। BJP ਨੇ ਆਪਣੇ ਆਪ ਨੂੰ ਅਲੱਗ ਕਰਕੇ ਆਪਣਾ ਝੰਡਾ ਚੱਕ ਲਿਆ ਕਿ ਨਹੀਂ ਸਾਡੇ ਬਾਰੇ ਵੀ ਸੋਚੋ, ਅਸੀਂ ਥੋੜਾ ਸੀ ਇਹਨਾਂ ਦੇ ਨਾਲ, ਸਾਨੂੰ ਤੁਸੀਂ ਲੈ ਕੇ ਆਓਗੇ, ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਉੱਥੋਂ ਉਹ ਥੋੜੇ ਜਿੱਤਦੇ ਵੀ ਦਿਸਦੇ ਆ। ਤੀਸਰਾ, BJP ਦੇ ਲੀਡਰਾਂ ਕੋ ਕਹਿਣ ਨੂੰ ਕੀ ਸੀ, ਹੋਰ ਕੋਈ ਦਲਜੀਤ ਜੀ ਕੋਈ ਖਾਸ ਗੱਲ ਨਹੀਂ ਸੀਗੀ। ਵੈਸੇ ਤਾਂ ਇਹ ਜਿਹੜੀ ਇਲੈਕਸ਼ਨ ਸੀਗੀ ਕਿਸੇ ਮੁੱਦੇ ਤੇ ਲੜੀਆਂ ਹੀ ਨਹੀਂ ਗਈਆਂ, ਮੈਂ ਸਾਫ਼ ਹੀ ਕਹਿ ਦਿੰਦਾ, ਕੋਈ ਮੁੱਦਾ ਸਾਹਮਣੇ ਨਹੀਂ ਆਇਆ। ਲੁਕਮਾ ਜਾਂ ਮਾੜਾ ਜਾਂ ਉਹ ਵੀ ਮੇਨ ਲੀਡਰ ਨੇ ਘੱਟ ਬੋਲਿਆ, ਪਿੱਛੋਂ ਆ ਕੇ ਕਿਸੇ ਨੇ ਆ ਕੇ ਬੋਲ ਦਿੱਤਾ। ਦੇਖ ਲਓ ਜੀ, ਫਿਰ ਦਿੱਲੀ ਦੇ ਵਿੱਚ ਤਾਂ ਹੁਣ ਸਾਡਾ ਫਿਰ ਰਾਜ ਆ, ਗਾਹਾਂ ਵੀ ਅਸੀਂ ਆਉਣਾ ਆ। ਇੱਕ ਦਾਬਾ ਵੋਟਾਂ ਦੇ ਪਾਤਾ ਕਿ ਜੇ ਤੁਸੀਂ ਸਾਨੂੰ ਇੱਥੇ ਮੌਕਾ ਦੇ ਦੋਗੇ ਤਾਲਮੇਲ ਫਿਰ ਸੋਹਣਾ ਬਣ ਜਾਊਗਾ, ਤੁਹਾਡਾ ਜੀਵਨ ਸਫਲਾ ਹੋ ਜਾਊਗਾ। ਇਸ ਤਰ੍ਹਾਂ ਦੇ ਲੱਛੇਦਾਰ ਭਾਸ਼ਣ ਵੀ ਦੇ ਦਿੱਤੇ ਆ। ਤੇ ਤੀਸਰਾ ਜਿਹੜੀ ਇੱਕ ਅਹਿਮ ਚੀਜ਼ ਆ, ਜੇ BJP ਕੋਲ ਕੁਝ ਦੇਣ ਪਾਉਣ ਇੱਥੇ ਹੈ ਨਹੀਂ ਸੀ ਜਾਂ ਉਹਨਾਂ ਨੇ ਮੰਨਿਆ ਸੀਗਾ ਕਿ ਅਸੀਂ ਕਿਹੜਾ ਕੋਈ ਸੀਟ ਜਿੱਤਣੀ ਆ, ਫਿਰ ਵੀ ਉਹਨਾਂ ਨੇ ਇੰਨੀ ਸ਼ਿੱਦਤ ਨਾਲ ਇਹ ਚੋਣ ਕਿਉਂ ਲੜੀ ਆ, ਉਹ ਵੀ ਇੱਕ 10 ਮਹੀਨੇ ਦੇ ਕੈਂਡੀਡੇਟ ਦੇ ਉੱਪਰ। ਤੇ ਉਸ ਤੋਂ ਬਾਅਦ ਤਾਂ 2024 ਚ ਫਿਰ ਨਵੀਂ ਗੇਮ ਖੇਲਣੀ ਪੈਣੀ ਆ। ਉਹਦਾ ਦਲਜੀਤ ਜੀ ਇੱਕ ਸਿੱਧਾ ਔਰ ਸਾਫ਼ ਰੀਜ਼ਨ ਇਹੀ ਹੈ, ਇੱਕ ਰੀਜ਼ਨ ਇਹੀ ਆ ਕਿ ਆਪਣੇ ਆਪ ਨੂੰ ਅਲੱਗ ਕਰਕੇ ਦੱਸੋ ਕਿ ਭਾਈ ਜੀ ਇਹ ਦੋਸ਼ੀ ਆ ਤੇ ਇਹਨਾਂ ਨੂੰ ਮਨਾਨਾ ਸਜ਼ਾਵਾਂ ਦੇਣੀਆਂ ਦਿਓ, ਕੋਰਟ ਆਪਣੀਆਂ ਦਿੰਦੀ ਰਹਿਣਗੀਆਂ, ਸਾਡੇ ਬਾਰੇ ਥੋੜਾ ਹੋਰ ਹਿਸਾਬ ਨਾਲ ਸੋਚੋ, ਅਸੀਂ ਇਦਾਂ ਦੇ ਨਹੀਂ ਹੈਗੇ। ਦੂਸਰਾ ਇਹ ਆ, ਕੱਲ ਨੂੰ ਅਗਰ BJP ਜਾਂ ਅਕਾਲੀ ਦਲ, ਜਿਸ ਤਰ੍ਹਾਂ ਦੇ ਹੁਣ ਸੁਰ ਨਿਕਲ ਕੇ ਵੀ ਆਇਆ ਸੀ, 2-3 ਲੀਡਰਾਂ ਦੇ ਬਿਆਨ ਵੀ ਆਇਆ ਕਿ ਅਸੀਂ ਇਕੱਠੇ ਹੋਣ ਜਾ ਰਹੇ ਹਾਂ, ਹੋ ਵੀ ਸਕਦੇ ਆ ਰਾਜਨੀਤਿਕ ਪਾਰਟੀਆਂ ਨੇ। ਜੇ BSP ਦੇ ਨਾਲ ਅਕਾਲੀ ਦਲ ਦਾ ਮਿਲਵਰਤਨ ਸਹੀ ਨਾ ਹੋਇਆ, ਹੋ ਸਕਦਾ ਕੱਲ ਨੂੰ BJP ਦੇ ਨਾਲ ਇਹਨਾਂ ਦਾ ਗੱਠਜੋੜ ਹੋ ਜਾਵੇ। BJP ਨੇ ਨਾਲ ਜਾਂ ਅਕਾਲੀ ਦਲ ਦਾ ਜੇ ਗੱਠਜੋੜ ਸੰਭਵ ਹੋਇਆ ਤਾਂ ਉੱਥੇ ਇੱਕ ਸਮੀਕਰਨ ਦੇਖੀ ਜਾਊਗੀ ਕਿ ਵੋਟ ਬੈਂਕ ਕਿਹਦਾ ਜ਼ਿਆਦਾ ਆ, ਕੇਡਰ ਕਿਹਦਾ ਜ਼ਿਆਦਾ ਕੰਮ ਕਰ ਰਿਹਾ ਹੈ। ਕੇਡਰ ਜਿਹਦਾ ਕੰਮ ਕਰਦਾ ਹੋਊਗਾ ਤਾਂ ਉਹਨੂੰ ਵੋਟ ਬੈਂਕ ਜਾਏਗੀ। ਸੰਗਰੂਰ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਫਾੜੀ ਰਿਹਾ ਆ,
ਅਕਾਲੀ ਦਲ ਸਾਬਤ ਨਹੀਂ ਕਰ ਸਕਿਆ ਕਿ ਅਸੀਂ ਤੁਹਾਡੇ ਨਾਲ ਖਰੇ ਹਾਂ। ਉੱਥੇ ਬੀਜੇਪੀ ਵਾਲੇ ਆਪਣੇ ਆਪ ਨੂੰ ਖਰਾ ਸਾਬਤ ਕਰ ਗਏ। ਬੀਜੇਪੀ ਨੇ ਜਾਣਬੁੱਝ ਕੇ ਇੱਥੇ ਜ਼ੋਰ ਲਾਇਆ ਹੋਇਆ, ਸੀਟ ਸ਼ਾਇਦ ਜਿੱਤਣ ਲਈ ਨਹੀਂ, ਅਕਾਲੀ ਦਲ ਨੂੰ ਇਹ ਦਿਖਾਉਣ ਦੇ ਲਈ ਕਿ ਅਸੀਂ ਤੁਹਾਡੇ ਨਾਲ ਇੱਥੇ ਵੀ ਬਿਹਤਰ ਹਾਂ। ਕੱਲ ਨੂੰ ਇਹ ਚਾਹੇ ਹਾਰ ਜਾਣ ਇਹ, ਲੇਕਿਨ ਚੌਥੇ ਦੇ ਵਿੱਚੋਂ ਤੀਜੇ ਨੰਬਰ ਤੇ ਬੀਜੇਪੀ ਆ ਜਾਂਦੀ ਹੈ ਜਾਂ ਇੱਕ ਨੰਬਰ ਅਕਾਲੀ ਦਲ ਪਿੱਛੇ ਖਿਸਕ ਜਾਂਦੇ ਆ। ਇਹ ਅਕਾਲੀ ਦਲ ਦੀ ਨਮੋਸ਼ੀ ਹੋਏਗੀ ਔਰ ਬੀਜੇਪੀ ਲਈ ਬਸ ਇੰਨੀ ਜਿੱਤ ਹੋਏਗੀ। ਜਦੋਂ ਕੱਲ ਨੂੰ ਇਹ ਮਲਬਾਤਨ ਕਰਨਗੇ, ਬੀਜੇਪੀ ਵਾਲੇ ਆਪਣੇ ਉੱਪਰ ਲੱਤ ਉੱਪਰ ਰੱਖਣਗੇ, ਸੀਟ ਮਨਮਰਜ਼ੀ ਦੀ ਲਿਆ ਕਰਨਗੇ ਕਿ ਅਸੀਂ ਤਾਂ ਤੁਹਾਡੇ ਨਾਲ ਖਰੇ ਆ। ਤੇ ਚਲੋ ਖੈਰ, ਮੈਂ ਲਾਸਟ ਦੇ ਵਿੱਚ ਇੱਕ ਤੁਸੀਂ ਦੱਸਦੇ ਆ ਵੀ ਅਹਿਮ ਇੱਕ ਕੈਂਡੀਡੇਟ ਇੱਥੇ ਹੈਗਾ ਨੀਟੂ ਸ਼ਟਰਾਂ ਵਾਲਾ। ਖਾਸ ਤੌਰ ਤੇ ਉੱਤੇ ਭਾਵੇਂ ਵੋਟਾਂ ਨਾ ਪਈਆਂ ਹੋਣ, ਪਰ ਉਹਨੇ ਦਿਲ ਬਹੁਤ ਲਾਇਆ ਸੋਸ਼ਲ ਮੀਡੀਆ ਦੇ ਉੱਤੇ ਵੀ। ਤੇ ਚਲੋ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਵਿਚਾਰੇ ਨੇ 2 ਵਾਰੀ ਕੁੱਟ ਵੀ ਖਾਧੀ ਆ, ਭਾਵੇਂ ਵੋਟਾਂ ਮਿਲਣ ਨਾ ਮਿਲਣ। ਪਰ ਇੱਕ ਤਰ੍ਹਾਂ ਦੇ ਨਾਲ ਨੀਟੂ ਸ਼ਟਰਾਂ ਵਾਲਾ ਇਹ ਜ਼ਰੂਰ ਕਹਿਣ ਦੇ ਵਿੱਚ ਸਫਲ ਹੋਇਆ, ਕਿਉਂਕਿ ਪਹਿਲਾਂ ਲੋਕਾਂ ਨੂੰ ਇਹ ਲੱਗਦਾ ਹੈ ਵੀ ਸ਼ਾਇਦ ਅਸੀਂ ਤਾਂ ਲੜੇ ਨਹੀਂ ਸਕਦੇ। ਘੱਟੋ ਘੱਟ ਜੇ ਕਹੀਏ ਆਪਾਂ ਵੀ ਉਹਨੇ ਇੱਕ ਇਹ ਜਾਗਰਤੀ ਤਾਂ ਲਿਆਂਦੀ ਆ ਵੀ ਲੋਕਾਂ ਨੂੰ ਇਹ ਲੱਗਣ ਲੱਗਾ ਹਾਂ ਆਪਾਂ ਵੀ ਪੇਪਰ ਭਰ ਸਕਦੇ ਹਾਂ, ਇੰਡੀਪੈਂਡੈਂਟਲੀ ਅਸੀਂ ਵੀ ਕੁਝ ਕਰ ਸਕਦੇ ਹਾਂ। ਇੱਕ ਤਰ੍ਹਾਂ ਦੇ ਨਾਲ ਜ਼ਰੂਰ ਇਸ ਗੱਲ ਦਾ ਪ੍ਰਚਾਰ ਜਿਹੜਾ ਹੋਇਆ ਕਿ ਆਮ ਬੰਦਾ ਜਿਹੜਾ ਆ ਉਹ ਵੀ ਇਹਨਾਂ ਨੂੰ ਜਿਹੜੇ ਵੱਡੇ ਵੱਡੇ ਧੜੱਲੇਦਾਰ ਮੰਨੇ ਜਾਂਦੇ, ਕਿਉਂਕਿ ਇਹ ਕਰੋੜਾਂ ਦੀ ਗੇਮ ਹੁੰਦੀ ਆ, ਕਿ ਆਮ ਬੰਦਾ ਵੀ ਜੇ ਆ ਨਜ਼ਾਰਾ ਲੈਣ ਦੇ ਲਈ ਜ਼ਰੂਰ ਇੱਕ ਤਰ੍ਹਾਂ ਦੇ ਨਾਲ ਖੜ ਸਕਦਾ ਆ। ਜੇ ਦਲਜੀਤ ਜੀ ਮੰਨ ਲਓ ਜਦੋਂ ਸੰਗਰੂਰ ਦੀ ਇਲੈਕਸ਼ਨ ਹੋਈ ਆ, ਲੋਕਾਂ ਨੇ ਫਤਵਾ ਦੇ ਦਿੱਤਾ ਕਿ ਕੋਈ ਪਾਰਟੀ ਨਹੀਂ, ਨੋ ਪਾਰਟੀ, ਅਸੀਂ ਤਾਂ ਇਸ ਸੋਚ ਨੂੰ ਵੋਟ ਪਾਵਾਂਗੇ। ਉਸ ਸੋਚ ਨੂੰ ਕੱਲ੍ਹ ਸਿਮਰਜੀਤ ਸਿੰਘ ਮਾਨ ਨੇ ਕੈਸ਼ੀ ਕਰਨਾ ਕਹਿ ਸਕਦੇ ਹਾਂ, ਜਾਂ ਚਲੋ ਉਹਨਾਂ ਦੀ ਇਸ ਤਰ੍ਹਾਂ ਸੋਚ ਸੀਗੀ ਵੀ ਉਹਨਾਂ ਨਾਲ ਮੈਚ ਕਰਕੇ ਲੋਕਾਂ ਨੇ ਉਧਰ ਦੇ ਦਿੱਤਾ। ਮੰਨ ਲਓ ਉੱਥੇ ਸਿਮਰਜੀਤ ਸਿੰਘ ਮਾਨ ਨਹੀਂ ਸੀਗੇ, ਉੱਥੇ ਨੀਟੂ ਸ਼ਟਰ ਵਾਲਾ ਫਿੱਟ ਹੋ ਜਾਂਦਾ, ਜਿੱਤ ਗਿਆ ਸੀ ਨਾ। ਸੋਚ ਉਹ ਥੋੜਾ ਦੇਰ ਜਾਂ ਮਹੀਨਾ ਜਾਂ ਸਾਲ ਪਹਿਲਾਂ ਉਦਾਂ ਦੀ ਸੋਚ ਦੇ ਥੋੜੇ ਬਿਆਨ ਦਿੰਦਾ ਰਹਿੰਦਾ, ਸੋਚ ਜੁੜ ਜਾਣੀ ਸੀ, ਲੋਕਾਂ ਨੂੰ ਲੱਗਣਾ ਵੀ ਇਹ ਰਾਈਟ ਕੈਂਡੀਡੇਟ ਹੈ। ਸੋ ਇਹ ਮੌਕਾ ਮਿਲ ਸਕਦਾ ਕਿਤੇ। ਬਿਲਕੁਲ, ਕੋਈ ਨਹੀਂ, ਨੀਟੂ ਸ਼ਟਰ ਵਾਲੇ ਇੱਧਰ ਲੱਗੇ ਰਹੋ। ਘੱਟੋ ਘੱਟ ਜਿਹੜੇ ਇੱਕ ਹੁੰਦਾ ਨਹੀਂ ਕਿ ਆਪਾਂ ਇੱਕ ਫਿਲਮ ਦੇਖਦੇ ਆ ਜਾਂ ਸ਼ੇਕਸਪੀਅਰ ਦੇ ਜਿਹੜੇ ਡਰਾਮੇ ਆ ਉਹ ਦੇਖਦੇ ਆ, ਉਹ ਚ ਇੱਕ ਬੰਦਾ ਹੁੰਦਾ ਉਹ ਹਸਾਉਣ ਲਈ ਰੱਖਿਆ ਹੁੰਦਾ ਕਮੇਡੀਅਨ, ਤੇ ਇਹ ਜ਼ਰੂਰ ਨੀਟੂ ਸ਼ਟਰਾਂ ਵਾਲਾ ਲੋਕਾਂ ਦਾ ਵੀ ਇੰਟਰਸਟ ਜਿਹੜਾ ਵੋਟ ਪਾਉਂਦੇ ਨਹੀਂ ਪਾਉਂਦੇ ਉਹ ਬਾਅਦ ਦੀ ਗੱਲ ਹੈ, ਤੇ ਘੱਟੋ ਘੱਟ ਜਿਹੜਾ ਫਨ ਜ਼ਰੂਰ ਹੋ ਜਾਂਦਾ। ਖੈਰ ਦੋਸਤੋ, 13 ਤਰੀਕ ਨੂੰ ਆਪਾਂ ਰਿਜ਼ਲਟ ਜਿਹੜੇ ਦੇਖਦੇ ਆ, ਖਾਸ ਤੌਰ ਤੇ ਅੱਜ ਜਿਹੜੇ ਇਸ ਗੱਲ ਵਿੱਚ ਡਿਸਕਸ਼ਨ ਲਸਾੜਾ ਸਾਹਿਬ ਨੇ ਜੋ ਕੁਝ ਦੱਸਿਆ ਉਹ 2024 ਦੀਆਂ ਚੋਣਾਂ ਦੇ ਵਿੱਚ ਕੀ ਹੋ ਸਕਦਾ, ਜਾਂ ਜਿਹੜੇ ਰਾਜਨੀਤਿਕ ਹਾਲਾਤ ਕਿੱਧਰ ਵੱਲ ਨੂੰ ਜਾ ਸਕਦੇ, ਕਿੱਧਰ ਵੱਲ ਨੂੰ ਕਰਵਟ ਲੈ ਸਕਦੇ ਆ। ਫਿਰ ਗੱਲਬਾਤ ਜਿਹੜੀ ਆ ਅਗਲੇ ਪ੍ਰੋਗਰਾਮ ਦੇ ਵਿੱਚ ਹੋਰ ਕਰਾਂਗੇ। ਹਰਜੀਤ ਲਸਾੜਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਟੂਡੀਓ ਦੇ ਵਿੱਚ ਆਏ। ਤੇ ਦਰਸ਼ਕੋ, ਤੁਸੀਂ ਵੀ ਇੰਡੋਸ ਟੀਵੀ ਦੇ ਚੈਨਲ ਦੇ ਉੱਤੇ ਤੁਸੀਂ ਫੀਡਬੈਕ ਦੇ ਸਕਦੇ ਹੋ ਇਸ ਜਿਹੜੀ ਅੱਜ ਦੀ ਡਿਸਕਸ਼ਨ ਹੈ ਇਸ ਬਾਬਤ। ਮਿਲਾਂਗੇ ਹੁਣ ਅਗਲੇ ਪ੍ਰੋਗਰਾਮ ਦੇ ਵਿੱਚ। ਆਪਣਾ ਖਿਆਲ ਰੱਖਿਓ, ਰੱਬ ਰਾਖਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਦੋਸਤੋ, ਅੱਜ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਆਏ ਹਾਂ ਜਲੰਧਰ ਇਲੈਕਸ਼ਨ ਦੇ ਬਾਰੇ। ਜਲੰਧਰ ਚੋਣਾਂ ਜਿਹੜੀਆਂ 10 ਤਰੀਕ ਨੂੰ ਵੋਟਾਂ ਪੈ ਗਈਆਂ, 54% ਦੇ ਕਰੀਬ ਜਿਹੜੀ VOTING ਉੱਥੇ ਹੋਈ ਆ। 13 ਤਰੀਕ ਨੂੰ ਰਿਜ਼ਲਟ ਜਿਹੜਾ ਉਹ ਆ ਜਾਣਾ ਆ, ਤੇ ਕੈਂਡੀਡੇਟਸ ਦੀ ਜਿਹੜੀ ਕਿਸਮਤ ਆ ਉਹ EVM ਮਸ਼ੀਨਾਂ ਦੇ ਵਿੱਚ ਕੈਦ ਹੋ ਗਈ ਆ। ਪਰ ਕਿਹੋ ਜਿਹੇ ਪੱਖ ਹੈਗੇ ਆ, ਬਾਈਪੋਲ ਵੀ ਜਿਹੜੇ ਆ ਆਉਣੇ ਸ਼ੁਰੂ ਹੋ ਗਏ ਆ, ਖਾਸ ਤੌਰ ਦੇ ਉੱਤੇ ਕਿਉਂਕਿ ਕਰਨਾਟਕ ਦੇ ਵਿੱਚ ਵੀ ਚੋਣਾਂ ਹੋਈਆਂ, ਜਿੱਥੇ ਕਿ ਕਾਂਗਰਸ ਤੇ ਭਾਜਪਾ ਦੇ ਵਿੱਚ ਬਹੁਤ ਤਕੜੀ ਜਿਹੜੀ ਟੱਕਰ ਆ ਉੱਥੇ ਹੋਈ ਆ। ਤੇ ਨਾਲ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਹੈਂਗ ਜਿਹੜੀ ਮੈਜੋਰਟੀ ਆ ਉਹ ਸਾਰਿਆਂ ਨੂੰ ਮਿਲੇ, ਤੇ ਉਹਦੇ ਨਾਲ ਸ਼ਾਇਦ ਜਨਤਾ ਦਲ ਜਿਹੜਾ ਸੈਕੂਲਰ ਆ ਦੇਵੇ ਗੌੜਾ ਵਾਲਾ, ਤੇ ਹੋ ਸਕਦਾ ਉਹਨੂੰ ਵੀ ਕੁਛ ਨਾ ਕੁਛ ਜਿਹੜਾ ਉਹਦੇ ਵਿੱਚੋਂ ਪ੍ਰਾਪਤ ਹੋ ਜਾਵੇ। ਉਹਦੀ ਜਿਹੜੀ ਭੂਮਿਕਾ ਆ ਉਹ ਅਹਿਮ ਹੋ ਜਾਣੀ ਆ। ਪਰ ਅੱਜ ਦਾ ਜਿਹੜਾ ਮੁੱਦਾ ਆ ਆਪਾਂ ਜਲੰਧਰ ਬਾਈਪੋਲ ਦੇ ਅਕੋਰਡਿੰਗ ਰੱਖਾਂਗੇ, ਜਿੱਥੇ ਕਿ ਮਰਹੂਮ ਸੰਤੋਖ ਚੌਧਰੀ ਜਿਹੜੇ ਕਿ ਜਿੱਤੇ ਹੋਏ ਸੀ। ਰਾਹੁਲ ਗਾਂਧੀ ਦੀ ਕੰਪੇਨ ਜਿਹੜੀ ਚੱਲ ਰਹੀ ਸੀ, ਜਦੋਂ ਉਹਨਾਂ ਨੇ ਰੋਡ ਸ਼ੋਅ ਜਿਹੜੇ ਇੱਧਰ ਕਰ ਰਹੇ ਸੀ, ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗਏ ਸੀ, ਉਸ ਦੇ ਦੌਰਾਨ ਉਹਨਾਂ ਨੂੰ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਜਿਹੜੀ ਹੋ ਗਈ ਸੀ। ਉਸ ਤੋਂ ਬਾਅਦ ਇਹ ਸੀਟ ਖਾਲੀ ਸੀ, ਭਾਵੇਂ ਕਿ ਸਿਰਫ 1 ਸਾਲ ਦੇ ਕਰੀਬ ਜਿਹੜਾ ਬਚਿਆ ਹੋਇਆ ਸੀ ਸਮਾਂ, ਪਰ ਕਿਉਂਕਿ 6 ਮਹੀਨੇ ਦੇ ਵਿੱਚ ਜਿਹੜੀ ਇਲੈਕਸ਼ਨਸ ਆ ਉਹ ਕਰਾਉਣੀਆਂ ਹੁੰਦੀਆਂ ਆ, ਉਸੇ ਆਧਾਰ ਦੇ ਉੱਤੇ ਜਿਹੜੀ ਇਲੈਕਸ਼ਨ ਆ ਉਹ ਹੋਈ ਆ। ਪਰ ਲੋਕਾਂ ਦਾ ਵੀ ਏਡਾ ਕੋਈ ਤਕੜਾ ਰੁਝਾਨ ਦੇਖਣ ਨੂੰ ਜਿਹੜਾ ਨਹੀਂ ਮਿਲਿਆ, ਕਿਉਂਕਿ ਇਹ ਸ਼ੋਅ ਹੀ ਕਰਦਾ 54% ਜਿਹੜੀ VOTING ਹੋਈ ਆ। ਤੇ ਖੈਰ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਚਰਚਾ ਜਿਹੜੀ ਕਰਾਂਗੇ, ਤੇ ਨਾਲ ਨੇ ਮੇਰੇ ਹਰਜੀਤ ਲਸਾੜਾ ਜੀ। ਹਰਜੀਤ ਲਸਾੜਾ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਤੇ ਲਸਾੜਾ ਸਾਹਿਬ, VOTING ਦੇ ਵਿੱਚ ਕਿਉਂਕਿ ਆਪਣੇ ਹੁੰਦਾ ਆ ਵੀ ਬਹੁਤ ਜ਼ਿਆਦਾ VOTING, ਵੈਸੇ ਤਾਂ ਇਹ ਹੁੰਦਾ ਆ ਵੀ ਜਿੰਨੀ ਛੋਟੀ ਚੋਣ ਹੁੰਦੀ ਆ ਉਨੀ ਜਿਹੜੀ ਲੋਕਾਂ ਦੇ ਵਿੱਚ ਇਨਵੋਲਵਮੈਂਟ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ। ਖਾਸ ਤੌਰ ਤੇ ਜੇ ਆਪਾਂ ਸਰਪੰਚ ਦੀ ਗੱਲ ਕਰ ਲਈਏ, ਉੱਥੇ ਬਹੁਤ ਜ਼ਿਆਦਾ VOTING ਹੁੰਦੀ ਆ। ਪਰ ਲੋਕ ਸਭਾ ਦੇ ਵਿੱਚ ਰੁਝਾਨ ਏਡਾ ਦੇਖਿਆ ਨਹੀਂ ਜਾਂਦਾ, ਪਰ ਬਾਈਪੋਲ ਹੋਈ ਆ ਤੇ ਏਡਾ ਰੁਝਾਨ ਜਿਹੜਾ ਆ ਬਹੁਤਾ ਚੱਲਿਆ ਨਹੀਂ ਲੋਕਾਂ ਦੇ ਵਿੱਚ, ਸ਼ਾਇਦ ਇਸ ਕਰਕੇ ਕਿ ਸਾਲ ਦੇ ਲਈ ਚਲੋ ਚੋਣਾਂ ਆ, ਤੇ 54% ਜਿਹੜੀ ਕਿਹੋ ਜਿਹਾ ਲੱਗਦਾ ਬਹੁਤ ਘੱਟ ਜਿਹੜੀ ਹੋਈ ਆ। ਜੀ ਦਲਜੀਤ ਜੀ, ਤੁਸੀਂ ਸਾਲ ਦਾ ਸਮਾਂ ਬੋਲਿਆ, ਵੈਸੇ 10 ਮਹੀਨੇ ਬਚੇ ਆ। 10 ਮਹੀਨੇ ਦਾ MP ਬਣਨਾ ਹੈ, 2024 ਤੁਹਾਡੀਆਂ ਬਰੂਹਾਂ ਦੇ ਉੱਪਰ ਖੜਾ ਆ।
54% ਦੀ ਤੁਸੀਂ ਗੱਲ ਕੀਤੀ ਆ। ਸੋ 54% ਰੁਝਾਨ ਕੋਈ ਐਡਾ ਨਹੀਂ ਹੈਗਾ, ਆਪਾਂ ਕਹਿੰਦੇ 50-50 ਰਹਿ ਗਿਆ ਆ ਜੀ। ਲੇਕਿਨ ਦੋ ਤਿੰਨ ਚੀਜ਼ਾਂ ਇਹਦੇ ਵਿੱਚ ਦੇਖਣੇ ਵਾਲੀਆਂ ਆ ਕਿ ਲੋਕਾਂ ਨੇ ਚਾਹੇ ਰੁਝਾਨ ਘੱਟ ਲਾਇਆ, ਲੇਕਿਨ ਜਿਹੜੀਆਂ ਪਾਰਟੀਆਂ ਸੀਗੀਆਂ ਉਹਨੇ ਇਹਨਾਂ ਨੇ ਪੂਰਾ ਨਿੱਠ ਕੇ ਇਹਦੇ ਵਿੱਚ ਧਿਆਨ ਲਗਾਇਆ। ਗੱਲ ਕਿ ਵੀ ਇੱਜ਼ਤ ਦਾਅ ਤੇ ਲੱਗੀ ਹੋਈ ਸੀਗੀ। ਕੋਈ ਚਾਹੁੰਦਾ ਸੀਗਾ ਕਿ ਸਾਡੀ ਸੰਗਰੂਰ ਦੀ ਹਾਰ ਆ, ਅਸੀਂ ਇੱਥੋਂ ਦੁਬਾਰਾ ਦੁਹਰਾ ਨਾ ਦਈਏ। ਕਿਸੇ ਦਾ ਇਹ ਦਾਅ ਤੇ ਲੱਗਾ ਸੀਗਾ ਕਿ ਇਹ ਤਾਂ ਸਾਡੀ ਸੀਟ ਹੁੰਦੀ ਆ, ਕਿਤੇ ਅਸੀਂ ਹਾਰ ਕੇ ਤਾਂ ਨਮੋਸ਼ੀ ਬਹੁਤ ਹੋਣੀ ਆ। ਤਾਂ ਉਹਦੇ ਸੰਦਰਭ ਦੇ ਵਿੱਚ ਉਹ ਵਾਲੀ ਪਾਰਟੀ ਫਿਰ ਇਸ ਵਾਰ ਕਿਸੇ ਲੀਡਰ ਨੇ ਕੋਈ ਘਟੀਆ ਬਿਆਨ ਨਹੀਂ ਦਿੱਤਾ ਜਾਂ ਇਹ ਨਹੀਂ ਉੱਥੇ ਸ਼ੋਅ ਕੀਤਾ ਕਿ ਅਸੀਂ ਆਪਸ ਵਿੱਚ ਲੜੇ ਹੋਏ ਆ। ਚੁੱਪ ਚਪੀ ਤੇ ਇੱਕ ਦੂਸਰੇ ਨੂੰ ਸਮਰਥਨ ਦੇ ਕੇ ਚੋਣ ਲੜੀ। ਆਪਾਂ ਲੀਡਰ ਦੀ ਗੱਲ ਕਰ ਲਈ, ਬਿਆਨਾਂ ਦੀ ਗੱਲ ਕਰ ਲਈਏ, ਉਮੀਦਵਾਰ ਬਾਕੀ ਤਾਂ ਬੋਲਦੇ ਰਹੇ ਆ, ਜਿਹੜੇ ਵੱਡੇ ਲੀਡਰ ਆ ਉਹ ਦਿੰਦੇ ਰਹੇ ਆ ਬਿਆਨ, ਪਰ ਕੈਂਡੀਡੇਟ ਜਿੰਨੇ ਵੀ ਆ, ਚਾਹੇ ਉਹ ਕਾਂਗਰਸ ਦੇ ਸੀ, ਕਾਂਗਰਸ ਦੇ ਤੁਸੀਂ ਦੇਖੋ ਵੀ ਖਬਰਾਂ ਦੇ ਵਿੱਚ ਆਏ ਨਹੀਂ ਉਹ ਬੀਬੀ ਜੀ ਮਿਸਿਸ ਸੰਤੋਸ਼ ਚੌਧਰੀ, ਤੇ ਉਦੋਂ ਇਲਾਵਾ ਜਿੰਨੇ ਵੀ ਚਾਹੇ ਉਹ ਅਕਾਲੀ ਦਲ ਦੇ ਨੇ ਉਹਨਾਂ ਦਾ ਜਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਨੇ, ਚਾਹੇ ਸੰਯੁਕਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੇ, ਕਿਸੇ ਦਾ ਵੀ ਬਿਆਨ ਜਿਹੜਾ ਆ ਬਿਆਨਬਾਜ਼ੀ ਆਈ ਨਹੀਂ। ਇਹ ਤੋਂ ਕੀ ਲੱਗਦੇ ਹੋ ਵੀ ਚੁੱਪ-ਚਾਪ ਜਿਹੇ ਇਹ ਚੋਣਾਂ ਦੇ ਵਿੱਚ ਮੁੱਦੇ ਜਿਹੜੇ ਰਹੇ ਆ? ਜੀ ਦਲਜੀਤ, ਬਹੁਤ ਅਹਿਮ ਤੁਸੀਂ ਵਿੱਚੋਂ ਇੱਕ ਹਿੱਸਾ ਕੱਢ ਲਿਆ ਆ ਵੀ ਸਾਰਾ ਚੁੱਪ-ਚਾਪ ਆ, ਲੇਕਿਨ ਉਸ ਚੁੱਪ-ਚਾਪ ਦੇ ਵਿੱਚ ਪੂਰਾ ਤਾਮਝਾਮ ਲੱਗਿਆ ਹੋਇਆ ਸੀਗਾ। ਇਸ ਚੁੱਪ-ਚਾਪ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਦੱਸਦਾ ਕਿ ਸਾਡੇ ਕੋਲ ਕੁੱਲ 19 ਉਮੀਦਵਾਰ ਸੀ, ਜਿਹਦੇ ਵਿੱਚ ਸਾਡੇ ਕੋਲ 15 ਮੇਲ ਤੇ 4 ਔਰਤਾਂ ਸੀਗੀਆਂ। ਤਕਰੀਬਨ 16,21,800 ਵੋਟਰ, ਜਿਹਦੇ ਵਿੱਚ ਸ਼ਹਿਰੀ ਆਬਾਦੀ ਜਿਹੜੀ ਵੋਟ ਸੀ 52.93 ਤੇ ਸਾਡੇ ਕੋਲ ਪਿੰਡੂ ਸੀਗੀ 47.07। ਤੇ ਜੇ ਦਲਿਤ ਭਾਈਚਾਰੇ ਦੀ ਆਪਾਂ ਗੱਲ ਕਰੀਏ ਤਾਂ 32% ਹਿੱਸਾ ਫਿਰ ਵੀ ਉੱਥੇ ਕਾਊਂਟ ਕਰਦਾ ਆ, ਜਲੰਧਰ ਦਾ ਜਿਹੜਾ ਪੂਰਾ ਏਰੀਆ। ਤੇ ਉਮੀਦਵਾਰ ਸਾਡੇ ਕੋਲ 19 ਜਿਨ੍ਹਾਂ ਨੇ ਆਪਣੀ ਕਿਸਮਤ ਅਜਮਾਉਣੀ ਆ। ਸੋ ਫਿਲਹਾਲ ਤਾਂ ਚਲੋ ਹੁਣ ਬਟਨਾਂ ਦੇ ਵਿੱਚ ਕੈਦ ਹੋ ਗਏ ਆ। ਬੀਜੇਪੀ ਦੇ ਸੀਗੇ ਸਾਡੇ ਕੋਲ ਇੰਦਰ ਇਕਬਾਲ ਅਟਵਾਲ ਹੋਣੀ, ਅਕਾਲੀ ਦਲ ਤੇ ਬੀਐਸਪੀ ਦਾ ਜਿਹੜਾ ਸਾਂਝਾ ਮੋਰਚਾ ਸੀਗਾ ਡਾਕਟਰ ਸੁਖੀ, ਮੈਨੂੰ ਲੱਗਦਾ ਉਹ ਆਪਣੇ ਕਲੀਨਿਕਾਂ ਨੂੰ ਛੱਡ ਕੇ ਹੁਣ ਵੋਟਾਂ ਵਾਲੇ ਹੋ ਗਏ ਆ, ਪਤਾ ਨਹੀਂ ਹੁਣ ਕਿਸ ਤਰ੍ਹਾਂ ਦਾ ਭਵਿੱਖ ਰਹੇਗਾ। ਤੇ ਸਾਡੇ ਕੋਲ ਆਮ ਆਦਮੀ ਪਾਰਟੀ ਦੇ ਸੀਗੇ ਸੁਸ਼ੀਲ ਕੁਮਾਰ ਰਿੰਕੂ, ਤੇ ਸਿਮਰਜੀਤ ਸਿੰਘ ਮਾਨ ਹੋਣਾ ਦਾ ਉਮੀਦਵਾਰ ਵੀ ਵੈਸੇ ਇਸ ਚੋਣਾਂ ਦੇ ਵਿੱਚ ਹੈਗਾ ਆ। ਮੈਨੂੰ ਨਹੀਂ ਲੱਗਦਾ ਉਹਦੀ ਬੈਕਫੁੱਟ ਤੇ ਸਪੋਰਟ ਦੇ ਉੱਪਰ ਇਹ ਮਾਨ ਸਾਹਿਬ ਆਪ ਆਏ ਆ ਕਦੀ ਖੁੱਲ ਕੇ, ਚਾਹੇ ਉਹ ਸੰਗਰੂਰ ਦੇ ਵਿੱਚ ਜਿੱਥੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਫਤਵਾ ਦੇ ਦਿੱਤਾ। ਉਹ ਅਸਲ ਦੇ ਵਿੱਚ ਕੀ ਆ ਕਿ ਉੱਥੇ ਪਾਰਟੀ ਨਹੀਂ ਕੋਈ ਹਰੀ ਸੀ ਦਲਜੀਤ ਜੀ, ਉੱਥੇ ਲੋਕਾਂ ਨੇ ਇੱਕ ਸੋਚ ਨੂੰ ਵੋਟ ਪਾਤੀ। ਉਹ ਸੀਗੀ ਦੀਪ ਸਿੱਧੂ ਦੀ ਮੌਤ ਐਕਸੀਡੈਂਟ ਜਿਹੜੀ ਹੋਈ ਆ, ਤੇ ਸਾਡੇ ਕੋਲ ਦੂਜੀ ਸੀਗੀ ਮੂਸੇਵਾਲੇ ਦੀ ਮੌਤ, ਜਿਹਦਾ ਕਹਿ ਲਓ ਕਿ ਨੰਗੀ ਅੱਖੀ ਕਤਲ ਕਰ ਦਿੱਤਾ ਗਿਆ। ਉਸ ਸੋਚ ਦਾ ਸਮਰਥਨ ਕਰ ਦਿੱਤਾ ਸੀਗਾ ਸਿਮਰਜੀਤ ਸਿੰਘ ਮਾਨ ਨੇ। ਤੇ ਇਸੇ ਕਰਕੇ ਮੈਨੂੰ ਲੱਗਦਾ ਕਿ ਜਿੰਨੀਆਂ ਉੱਥੇ ਪਾਰਟੀਆਂ ਹਾਰ ਕੇ ਗਈਆਂ, ਅਕਾਲੀ ਦਲ ਤਾਂ ਚਲੋ ਫਾਡੀ ਦੇ ਆ ਗਿਆ, ਉਹਨਾਂ ਨੇ ਇਸ ਗੱਲ ਦਾ ਸੋਗ ਹੀ ਨਹੀਂ ਮਨਾਇਆ। ਉਹਨਾਂ ਨੇ ਇੱਕੋ ਉਹਦਾ ਕਹਿ ਲਓ ਕਿ ਉੱਤਰ ਰੱਖ ਦਿੱਤਾ ਕਿ ਨਹੀਂ, ਇੱਥੇ ਸੋਚੇ ਹੋਰ ਕੰਮ ਕਰਕੇ ਸਾਡੀ ਹਾਰ ਹੀ ਹੈ ਨਹੀਂਗੀ। ਇਸੇ ਕਰਕੇ ਲੋਕ ਚਾਹੇ ਇੱਥੇ ਥੋੜੇ ਜਿਹਾ ਸ਼ਾਂਤੀ ਰਹਿ ਗਿਆ, ਚੁੱਪ ਰਹਿ ਗਿਆ, ਘੱਟ ਵੋਟਿੰਗ ਕਰਨ ਆਏ, ਲੇਕਿਨ ਪਾਰਟੀਆਂ ਦੀ ਆਪਣੀ ਨਾ ਕਹਿ ਲਓ ਕਿ ਉੱਥੇ ਕੜਿੱਕੀ ਫਸੀ ਹੋਈ ਹੈ ਕਿ ਅਸੀਂ ਉਹ ਜਿਹੜਾ ਲਾਂਭਾ ਆ, ਜਿੱਥੇ ਸਾਨੂੰ ਕੋਈ ਪਤਾ ਹੀ ਨਹੀਂ ਲੱਗਾ ਕਿ ਸਾਨੂੰ ਨਤਾਰ ਕਿਉਂ ਦਿੱਤਾ ਗਿਆ, ਇੱਥੇ ਅਸੀਂ ਜਿੱਤਣਾ ਹੀ ਜਿੱਤਣਾ ਆ। ਤੇ ਇਹਦੇ ਵਿੱਚ ਸਾਡੇ ਕੋਲ ਕਾਂਗਰਸ ਆਪਣਾ ਪੁਰਾਣਾ ਵਕਾਰ ਬਚਾਉਣਾ ਚਾਹੁੰਦੀ ਹੈ ਕਿ ਇਹ ਤਾਂ ਸਾਡੀ ਸੀਟ ਸੀਗੀ, ਸਾਡੇ ਇੱਥੇ ਵੋਟਾਂ ਹੋਣੀਆਂ। ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਸੰਗਰੂਰ ਵਾਲਾ ਉਹ ਜਿਹੜਾ ਕਲੇਸ਼ ਆ ਉਹ ਦੁਬਾਰਾ ਗਲ ਨਾ ਪਵੇ, ਇੱਥੋਂ ਸਾਨੂੰ ਪੁਸ਼ ਮਿਲੇ। ਤੇ ਬੀਜੇਪੀ ਨੂੰ ਇੱਥੇ ਇੱਕ ਹਲਕੀ ਸ਼ਾਬਾਸ਼ ਦੇਣੀ ਬਣਦੀ ਹੈ ਕਿ ਉਹਨਾਂ ਨੇ ਪਿੰਡ ਜਾ ਕੇ ਨਾ ਬੂਥ ਲਾਉਣ ਤੱਕ ਦੀ ਗੱਲ ਕੀਤੀ ਆ। ਇਹਦਾ ਮਤਲਬ ਸਾਨੂੰ ਇਹ ਦੇਖਣਾ ਪਊਗਾ ਕਿ ਜਿਹੜੀ ਇਹ ਜਿਮਨੀ ਚੋਣ ਹੋ ਕੇ ਹਟੀ ਆ ਮੌਜੂਦਾ, ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਮੌਜੂਦਾ ਹਕੂਮਤ ਨੇ ਕਿਆ ਖੱਟਿਆ, ਦੂਸਰਾ ਵਿਰੋਧੀ ਧਿਰ ਇਹਦੇ ਵਿੱਚ ਕਿੰਨੀ ਕੁ ਬਾਜੀ ਮਾਰ ਕੇ ਗਏ ਆ, ਤੇ ਤੀਸਰਾ ਇੱਕ ਜਿਹੜਾ ਫੈਕਟਰ ਆ ਕਿ ਜਿਹੜਾ ਬੀਜੇਪੀ, ਅਕਾਲੀ ਦਲ ਤੇ ਬੀਐਸਪੀ ਦਾ ਆ। ਆਪਾਂ ਇਹਦੀ ਥੋੜੀ ਗਾਹਾਂ ਜਾ ਕੇ ਚਰਚਾ ਕਰਾਂਗੇ। ਜਿਹੜਾ ਵੋਟ ਬੈਂਕ ਦੀ ਕਹਿੰਦੇ ਨਾ ਰੇਸ਼ੋ ਟੁੱਟਦੀ ਆ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਮਾਰ ਬੀਜੇਪੀ, ਅਕਾਲੀ ਦਲ ਤੇ ਬੀਐਸਪੀ, ਇਹ ਤਿੰਨਾਂ ਦੇ ਜਿਹੜਾ ਵੋਟ ਬੈਂਕ ਹੈ ਨਾ, ਉੱਥੇ ਘਸਮਾਨ ਜ਼ਿਆਦਾ ਬਚਣਾ ਆ। ਤੇ ਜੇ ਇਹ ਘਸਮਾਨ ਪੇਂਡੂ ਵੋਟ ਦਾ, ਸ਼ਹਿਰੀ ਵੋਟ ਦਾ ਤੇ ਦਲਿਤ ਵੋਟ ਦਾ, ਇਹ ਜੇ ਘਸਮਾਨ ਪੈ ਗਿਆ ਤਾਂ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਬੜੇ ਆਰਾਮ ਨਾਲ ਨਿੱਤਰ ਕੇ ਬਾਹਰ ਆਣਗੇ, ਚਾਹੇ ਥੋੜੀਆਂ ਵੋਟਾਂ ਨਾਲ ਨਿੱਤਰ ਕੇ। ਪਰ ਇਹ ਤਾਂ ਇੱਕ ਜ਼ਰੂਰ ਸਾਬਤ ਹੋਇਆ ਵੀ ਅਕਾਲੀ ਦਲ ਦੇ ਲਈ ਇਹ ਇੱਕ ਕਹਿ ਲਓ ਵੀ ਇੱਕ ਖੁਸ਼ੀ ਦਾ ਪਲ ਹੀ ਕਹਿ ਲਓ ਕਿ ਉਸ ਤਰੀਕੇ ਦਾ ਵਿਰੋਧ ਨਹੀਂ ਹੋਇਆ ਜਿੰਨਾ ਕਿ 2017 ਦੀਆਂ ਚੋਣਾਂ ਤੋਂ ਲਗਾਤਾਰ ਜਿਹੜਾ ਚੱਲਦਾ ਆ ਰਿਹਾ ਕਿ ਲੋਕੀ ਬਹੁਤ ਜ਼ਿਆਦਾ ਭੰਡਦੇ ਆ। ਪਰ ਇਸ ਵਾਰ ਜਿਹੜਾ ਉਮੀਦਵਾਰ ਵੀ ਸ਼ਾਇਦ ਸੁਖਵਿੰਦਰ ਸੁੱਖੀ, ਭਾਵੇਂ ਕਿ ਚਰਚਾ ਜਿਹੜੀ ਆ ਕਈ ਹੋਰ ਨਾਮਾਂ ਦੇ ਉੱਤੇ ਵੀ ਚੱਲਦੀ ਰਹੀ ਆ, ਈਵਨ ਕਿ ਬੀਐਸਪੀ ਨੂੰ ਵੀ ਇਹ ਸੀਟ ਦੇਣ ਲਈ ਛੱਡਣ ਲਈ ਉਹ ਤਿਆਰ ਪਹਿਲਾਂ ਚੱਲ ਰਹੀ ਸੀ ਗੱਲ, ਭਾਵੇਂ ਕਿ ਸੁਖਵਿੰਦਰ ਸੁੱਖੀ ਬੇਸਿਕਲੀ ਇਹ ਵੀ ਬੀਐਸਪੀ ਦੇ ਹੀ ਰਹੇ ਆ,
ਪਹਿਲਾਂ ਚੋਣਾਂ ਕਾਫੀ ਲੜੀਆਂ ਇਹਨਾਂ ਨੇ, ਲੋਕ ਸਭਾ ਦੀਆਂ ਵੀ ਤੇ ਵਿਧਾਨ ਸਭਾ ਦੀਆਂ ਬੀਐਸਪੀ ਦੇ ਵੱਲੋਂ, ਪਰ ਉਹਨਾਂ ਨੂੰ ਜਿਹੜਾ ਉਤਾਰਿਆ ਗਿਆ। ਪਰ ਅਕਾਲੀ ਦਲ ਲਈ ਤਾਂ ਖੁਸ਼ੀ ਦੀ ਗੱਲ ਇਹ ਹੈਗੀ ਆ ਕਿ ਖਾਸ ਤੌਰ ਦੇ ਉੱਤੇ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਵੀ ਬੀਐਸਪੀ ਇੱਕ ਬਹੁਤ ਵੱਡਾ, ਜਾਂ ਕਹਿ ਲਓ ਕਿ ਪੰਜਾਬ ਦਾ ਜੇ ਆਪਾਂ ਕੱਢਣਾ ਹੋਵੇ ਕਿ ਬੀਐਸਪੀ ਦਾ ਵੱਡਾ ਵੋਟ ਬੈਂਕ ਇਸ ਲੋਕ ਸਭਾ ਹਲਕੇ ਦੇ ਵਿੱਚ ਆ। ਕਿੱਦਾਂ ਲੱਗਦਾ ਹੈ ਕਿ ਤੁਹਾਨੂੰ ਬਈ ਟੱਕਰ ਤਾਂ ਫੇਰ ਵੀ ਮਜ਼ਬੂਤ ਹੈਗੀ ਆ ਅਕਾਲੀ ਦਲ ਦੀ? ਜੀ ਦਲਜੀਤ ਜੀ, ਅਕਾਲੀ ਦਲ ਦੇ ਉੱਪਰ ਜਾਣ ਤੋਂ ਪਹਿਲਾਂ ਨਾ ਆਪਾਂ ਸ਼ੁਰੂਆਤ ਕਰਾਂਗੇ ਮੌਜੂਦਾ ਹਕੂਮਤ ਦੇ ਉੱਪਰ, ਫਿਰ ਆਪਾਂ ਕਾਂਗਰਸ ਨੂੰ ਵੀ ਲੈ ਕੇ ਚੱਲਦੇ ਹਾਂ, ਕਿਉਂਕਿ ਜਦੋਂ ਅਕਾਲੀ ਦਲ ਨੂੰ ਆਪਾਂ ਨੂੰ ਦੱਸਣਾ ਪਏਗਾ ਨਾ, ਉਹਦੇ ਨਾਲ ਫਿਰ ਬੀਐਸਪੀ ਦਾ ਰੋਲ ਵੀ ਅਦਾ ਕਰਨਾ ਪਏਗਾ। 32% ਕਹਿੰਦੇ ਉਹਨਾਂ ਦਾ ਦਲਿਤ ਦਾ ਭਾਈਚਾਰਾ ਹੈਗਾ ਆ, ਇੱਕ ਪੱਕੀ ਵੋਟ ਮਾਰ ਕੇ ਚੱਲਦੇ ਆ। ਤੇ ਇੱਕ ਫੈਕਟਰ ਸਾਨੂੰ ਇਹ ਵੀ ਦੇਖਣਾ ਪਏਗਾ ਕਿ ਹੁਣ ਉਹ ਜਿਹੜਾ ਨਾਮ ਹੈ ਨਾ ਬਲਕੌਰ ਸਿੰਘ, ਹੁਣ ਮੂਹਰੇ ਬਾਪੂ ਲੱਗ ਗਿਆ ਹੈ ਕਿ ਬਾਪੂ ਬਲਕੌਰ ਸਿੰਘ ਦਾ ਜਿਹੜੀਆਂ ਉੱਥੇ ਰੈਲੀਆਂ ਕਰ ਗਿਆ ਵੀ ਵੋਟ ਜਿਹਨੂੰ ਮਰਜ਼ੀ ਪਾ ਦਿਓ, ਪਰ ਮੌਜੂਦਾ ਜਿਹੜੀ ਸੂਬਾ ਸਰਕਾਰ ਹੈ ਉਹਨੂੰ ਵੋਟ ਨਾ ਪਾ ਦਿਓ। ਇਹ ਵੀ ਇੱਕ ਰਾਜਨੀਤਿਕ ਖੇਡ ਦੇਖਣੀ ਪੈਣੀ ਆ ਕਿ ਕਿਤੇ ਇਸ ਸੋਚ ਦੇ ਮਗਰ ਲਾ ਕੇ ਉਹ ਸੰਗਰੂਰ ਵਾਲਾ ਕਿਤੇ ਸੀਨਾ ਦੌਰਾ ਦਾ ਹਰਾ ਹੋ ਜਾਵੇ। ਸੋ ਪਹਿਲੀ ਗੱਲ ਤਾਂ ਦਲਜੀਤ ਦੇ ਵਿੱਚ ਇਹ ਸਮਝਣੇ ਵਾਲੀ ਗੱਲ ਆ ਕਿ ਜਦੋਂ ਕੋਈ ਚੋਣ ਹੁੰਦੀ ਆ, ਵੈਸੇ ਜਿਹੜੀਆਂ ਇਹ ਜਿਮਨੀ ਚੋਣਾਂ ਹੁੰਦੀਆਂ ਆ ਉਹ ਵੀ ਇੰਨੇ ਘੱਟ ਸਮੇਂ ਲਈ, ਜਿਹੜਾ 10 ਮਹੀਨੇ ਲਈ ਐਮਪੀ ਬਣਨਾ ਆ, ਵੈਸੇ ਸਰਕਾਰਾਂ ਇੰਨਾ ਜ਼ੋਰ ਲਾਉਂਦੀਆਂ ਨਹੀਂ ਹੁੰਦੀਆਂ, ਪਰ ਇੱਥੇ ਇੱਜ਼ਤ ਦਾ ਸਵਾਲ ਬਣ ਗਿਆ। ਇੱਜ਼ਤ ਨਾਲੋਂ ਵੀ ਜ਼ਿਆਦਾ ਜ਼ਰੂਰੀ ਇਹ ਹੁੰਦਾ ਹੈ ਵੀ ਜੇ ਤਾਂ ਮੁਕਾਬਲਾ ਦੋ ਪਾਸੜ ਮੁਕਾਬਲਾ ਹੋਵੇ, ਜਾਂ ਆ ਜਾਂ ਆਓ ਆ, ਫਿਰ ਤਾਂ ਸੀਨ ਪੱਤੇ ਕਲੀਅਰ ਹੁੰਦੇ ਆ। ਕਈ ਵਾਰ ਮੁਕਾਬਲਾ ਹੁੰਦਾ ਤਿਕੋਣਾ, ਤਿਕੋਣੇ ਦੇ ਵਿੱਚ ਸੀਨ ਕਲੀਅਰ ਹੋ ਜਾਂਦਾ, ਲੇਕਿਨ ਤਿਲਕਣਬਾਜ਼ੀ ਬੜੀ ਨਾ ਦਿਲਚਸਪ ਜਿਹੀ ਲੱਗਦੀ ਆ, ਨਜ਼ਾਰਾ ਆਉਂਦਾ ਆ, ਵੋਟਰਾਂ ਨੂੰ ਬਹੁਤ ਨਜ਼ਾਰਾ ਆਉਂਦਾ ਕਿ ਦੇਖੋ ਹੁਣ ਕਿੱਦਾਂ ਤੁਰੇ ਫਿਰਦੇ ਆ, ਘੁੰਮਦੇ ਫਿਰਦੇ ਆ। ਇੱਥੇ ਪੰਗਾ ਕੁਛ ਹੋਰੇ ਪੈ ਗਿਆ ਦਲਜੀਤ ਜੀ, ਚੁਕਾਉਣਾ ਮੁਕਾਬਲਾ ਬਣ ਗਿਆ। 4 ਕੈਂਡੀਡੇਟ ਤੁਹਾਡੇ ਨਿੱਤਰ ਕੇ ਸਾਹਮਣੇ ਆਏ ਹੋਏ ਆ, ਔਰ 4 ਕੈਂਡੀਡੇਟ ਇਸ ਕਰਕੇ ਫਸੇ ਹੋਏ ਆ ਕਿ ਸਿੱਧਾ ਹੀ ਸਿੱਧਾ ਇਹ ਆ ਕਿ ਜਿਹਦਾ ਵੋਟ ਬੈਂਕ ਕਿਸੇ ਨੇ ਕੱਟ ਕੇ ਖਾ ਲਿਆ ਉਹ ਗਿਆ, ਤੇ ਜਿਹੜਾ ਵੋਟ ਬੈਂਕ ਨਾਲ ਲੈ ਕੇ ਗਿਆ ਬਣਦਾ ਉਹਦਾ ਵੀ ਕੁਝ ਨਹੀਂ ਦਿਸਦਾ ਹੈਗਾ, ਕਿਉਂਕਿ ਉਹਦਾ ਆਪਣਾ ਵੋਟ ਬੈਂਕ ਵੀ ਹਜੇ ਘੱਟੇ ਹੀ ਆ। ਸੋ ਹੁਣ ਆਪਾਂ ਆਮ ਆਦਮੀ ਪਾਰਟੀ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ। ਪਹਿਲੀ ਗੱਲ ਤਾਂ ਕਲੀਅਰ ਕੱਟ ਦਲਜੀਤ ਜੀ, ਕਿਉਂਕਿ ਸਾਰਿਆਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਹੋਏਗਾ ਕਿ ਇਹ ਕੀ ਬੋਲਣਗੇ ਵੀ ਕਿਹੜੀ ਪਾਰਟੀ ਜਿੱਤੂ। ਮੈਂ ਪਹਿਲਾਂ ਹੀ ਕਲੀਅਰ ਕਰ ਦਵਾਂ ਕਿ ਜਦ ਚੁਕਾਉਣਾ ਮੁਕਾਬਲਾ ਹੁੰਦਾ ਨਾ, ਕਲੀਅਰ ਕੱਟ ਕੁਝ ਨਹੀਂ ਦਿਸਦਾ ਹੈਗਾ। ਇਹ ਤਾਂ ਹੁਣ ਜੋ ਲੋਕਾਂ ਨੇ 54% ਦੀ ਲੋਕਾਂ ਨੇ ਕੈਦ ਕਰ ਦਿੱਤਾ ਨਾ, ਪਤਾ ਨਹੀਂ ਉਹਦੇ ਵਿੱਚ ਕੀ ਕੈਦ ਕਰਤਾ, ਇਹ ਵਸੋਂ ਬਾਹਰ ਦੀ ਗੱਲ ਆ। ਪਰ ਇਹ ਜ਼ਰੂਰ ਹੁੰਦਾ ਲੋਕਾਂ ਦੇ ਮਨਾਂ ਦੇ ਵਿੱਚ ਕਿ ਜਿਹੜੀ ਆਪਾਂ ਸਮੀਕਰਨਾਂ ਦਲਜੀਤ ਦੇ ਸਕਦੇ ਹਾਂ, ਉਹੀ ਮੈਂ ਸਮੀਕਰਨਾਂ ਦੇ ਵਿੱਚੋਂ ਘੁਮਾਉਣ ਦੀ ਕੋਸ਼ਿਸ਼ ਕਰਦਾ। ਤੇ ਬਾਈ ਪੋਲ ਜਦੋਂ ਹੁੰਦੀ ਆ ਉਹ 'ਚ ਕਿਹਾ ਜਾਂਦਾ ਵੀ ਸੱਤਾਧਾਰ ਜਿੱਤਣ ਦੇ ਜ਼ਿਆਦਾ ਚਾਂਸਸ ਹੁੰਦੇ ਆ, ਪਰ ਇਸ ਵਾਰ ਜਿਹੜਾ ਆ ਉਹ ਇਹ 'ਚ ਵੀ ਚਲੋ ਦਲਜੀਤ ਜੀ ਆਪਾਂ ਸੱਤਾਧਾਰ ਤੋਂ ਸ਼ੁਰੂ ਕਰ ਲੈਂਦੇ ਹਾਂ ਫਿਰ। ਸੱਤਾਧਾਰ ਜਿਹੜੀ ਮੌਜੂਦਾ ਸਰਕਾਰ ਆ ਉਹਨੇ ਆਪਣਾ ਪੂਰਾ ਤਾਮਝਾਮ ਇੱਥੇ ਲਗਾਇਆ। ਉਹਨਾਂ ਦਾ ਤਾਮਝਾਮ ਲਗਾਉਣ ਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਖ ਸਕਦੇ, ਕੇਜਰੀਵਾਲ ਦੇ ਅੰਦਰ ਆਏ ਨੇ, ਉਹਨਾਂ ਨੇ ਚੁੱਪ ਚਪੀਤੇ ਕਹਿ ਸਕਦਾ ਮੈਂ, ਪਿੰਡਾਂ ਦੇ ਸਰਪੰਚਾਂ ਨੂੰ ਕਾਲਾਂ ਗਈਆਂ, ਪਿੰਡਾਂ ਦੇ ਸਰਪੰਚ ਉੱਥੇ ਆਏ ਨੇ, ਚਾਹੇ ਉਹ ਕਿਸੇ ਹੋਰ ਸਰਕਾਰ ਦੇ ਹਮਾਇਤੀ ਸੀਗੇ ਜਾਂ ਹੋਰ ਕਿਸੇ ਪਾਰਟੀ ਸੀਗੇ। ਉਹਨਾਂ ਨੂੰ ਇੱਕ ਗੱਲ ਸਪਸ਼ਟ ਮੀਡੀਆ ਦੇ ਵਿੱਚ ਸਾਹਮਣੇ ਨਿਕਲ ਕੇ ਆਈ ਹੈ, ਕਹਿੰਦੇ ਵੀ ਦੇਖੋ ਸਾਲ ਹੋਇਆ ਆ, 4 ਸਾਲ ਪਏ ਆ, 4 ਸਾਲ ਤੁਹਾਡਾ ਸਾਡੇ ਨਾਲ ਬਾਹ ਪੈਣਾ, ਹੁਣ ਤੁਸੀਂ ਦੇਖ ਲਓ ਕਿੱਦਾਂ ਕਰਨੀ ਆ। ਅਸੀਂ ਤਾਂ ਤੁਹਾਡਾ ਚੰਗਾ ਹੀ ਸੋਚਾਂਗੇ, ਬਾਕੀ ਤੁਸੀਂ ਦੇਖ ਲਓ। ਹੁਣ ਇਹ ਕਿ ਸਲਾਹ ਆ, ਇਹ ਤਾਂ ਫਿਰ ਉਹੀ ਪੁਰਾਣੇ ਪੈਂਤੜੇ ਜਿਹੜੇ ਆ ਆਮ ਆਦਮੀ ਪਾਰਟੀ ਜਿਹੜੀ ਅਪਣਾ ਰਹੀ ਹੈ, ਇਹਦਾ ਵੀ ਤਾਂ ਕਹਿ ਲਓ ਕਿ ਗੁੜ ਦਿੱਤਾ ਆ ਥੋੜਾ ਜਿਹਾ, ਉਹ ਕਹਿੰਦੇ ਹੁੰਦੇ ਨਾ ਵੀ ਅੱਕ ਦਾ ਰਸ ਲਾ ਕੇ ਤੁਸੀਂ ਦੇਖ ਲਓ ਵੀ ਇਹ ਗੁੜ ਆ ਕਿ ਹੁਣ ਅੱਕ ਦਾ ਰਸ ਆ। ਇਹਦਾ ਵਿਰੋਧ ਵੀ ਦੱਬੀ ਸੁਰ ਦੇ ਵਿੱਚ ਹੋਇਆ ਕਿ ਤੁਸੀਂ ਸਲਾਹ ਦੇ ਰਹੇ ਹੋ, ਤੁਸੀਂ ਮਸ਼ਵਰਾ ਦੇ ਰਹੇ ਹੋ ਕਿ ਧਮਕੀ ਦੇ ਰਹੇ ਹੋ ਕਿ 4 ਸਾਲ ਅਜੇ ਪਏ ਆ, ਸਾਡੇ ਨਾਲ ਉੱਠਣਾ ਬੈਠਣਾ ਆ, ਵੀ ਦੇਖ ਲਓ ਕਿੱਦਾਂ ਕਰਨੀ ਆ। ਸੋ ਇੱਕ ਤਾਂ ਇਹ ਸਾਰਿਆਂ ਦੇ ਕੰਨੀ ਪਾਇਆ ਗਿਆ। ਦੂਜਾ ਦਲਜੀਤ ਜੀ, ਇਹ ਚੈਲੰਜ ਆ ਆਮ ਆਦਮੀ ਪਾਰਟੀ ਦੇ ਲਈ, ਮੌਜੂਦਾ ਸੂਬਾ ਸਰਕਾਰ ਦੇ ਲਈ, ਕਿ ਜਿਹੜਾ ਸੰਗਰੂਰ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਧਕੇਲ ਕੇ ਲੋਕਾਂ ਨੇ ਇੱਕ ਸੋਚ ਦੇ ਮਗਰ ਵੋਟ ਪਾ ਕੇ ਇੱਕ ਕੈਂਡੀਡੇਟ ਨੂੰ ਜਿਤਾਤਾ, ਜਿਹੜਾ ਉੱਥੇ ਖੁਦ ਮੇਰੇ ਖਿਆਲ ਦਲਜੀਤ ਜੀ ਆਪ ਕਦੇ ਗਿਆ ਹੀ ਨਹੀਂ ਹੋਣਾ। ਇੱਕ ਕਹਿ ਲਓਗੇ ਕੰਪੇਨਿੰਗ ਕਰਨ ਜਾਣਾ ਹੁੰਦਾ ਆ, ਉਹ ਦੂਰ ਬੈਠੇ ਆਪਣੀ ਘੋੜੇ ਦੜਾ ਗਿਆ। ਉਸ ਨੂੰ ਕਵਰ ਅਪ ਕਰਨ ਦੇ ਲਈ ਉਸ ਹਾਰ ਨੂੰ, ਵੈਸੇ ਤਾਂ ਇਹਨਾਂ ਨੇ ਹਾਰ ਉਹ ਮੰਨਿਆ ਹੀ ਨਹੀਂ, ਉਹ ਤਾਂ ਕਹਿ ਰਹੇ ਵੀ ਉਹ ਸੋਚ ਇਹੋ ਜਿਹੀ ਚੱਲ ਗਈ ਆ, ਲੇਕਿਨ ਦਿਮਾਗ ਦੇ ਵਿੱਚ ਹੈਗਾ ਕਿ ਜੇ ਅਸੀਂ ਇੱਥੇ ਹਾਰ ਜਾਂਦੇ ਆ ਫੇਰ ਸਾਡੀ ਨਮੋਸ਼ੀ ਹੈਗੀ ਆ। ਸੋ ਇਹਦੇ ਵਿੱਚ ਹੁਣ ਜੇ ਆਮ ਆਦਮੀ ਪਾਰਟੀ ਦੀ ਹੁਣ ਗੱਲ ਕਰੀਏ ਤਾਂ ਖੋਰਾ ਦਲਜੀਤ ਜੀ ਆਮ ਆਦਮੀ ਪਾਰਟੀ ਨੂੰ ਸਿਰਫ ਇਸ ਗੱਲੋਂ ਲੱਗ ਸਕਦਾ ਆ, ਜੇ ਜਿਹੜੀ ਕਹਿੰਦੇ ਹੁੰਦੇ ਨਾ ਵੀ ਅਕਾਲੀ ਦਲ ਦੇ ਨਾਲ ਬੀਐਸਪੀ ਤੇ ਉਧਰ ਬੀਜੇਪੀ ਆ, ਕਿ ਵੋਟ ਬੈਂਕ ਜੇ ਕੱਟ ਵੱਢ ਹੋ ਗਈ ਉਹ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਜਾਏਗਾ। ਦੂਸਰਾ, ਮੌਜੂਦਾ ਜਿਹੜੀ ਸਰਕਾਰ ਹੁੰਦੀ ਆ ਉਹਦੇ ਕੋਲ ਆਪਣੀ ਮਸ਼ੀਨਰੀ ਹੁੰਦੀ ਆ, ਉਹਦੇ ਕੋਲ ਆਪਣੀ ਪਾਵਰ ਹੁੰਦੀ ਆ। ਖਬਰਾਂ 'ਚ ਵੀ ਕੁਝ ਸੁਣਨ ਨੂੰ ਮਿਲਿਆ, ਪਰ ਸਪਸ਼ਟ ਤੌਰ ਤੇ ਜੀ ਇਹਨਾਂ ਕੋਲ ਸਾਹਮਣੇ ਨਿਕਲ ਕੇ ਵੈਸੇ ਆਇਆ ਨਹੀਂ ਹੈਗਾ ਵੱਡੀਆਂ ਅਖਬਾਰਾਂ 'ਚ ਕਿ ਧੱਕਾ ਹੋਇਆ ਹੋਵੇ, ਲੇਕਿਨ ਉਦਾਂ ਹਲਕੇ ਪੱਧਰ ਤੇ ਕਾਂਗਰਸ ਨੇ ਵੀ ਫਲੋਰ ਲੈਵਲ ਤੋਂ ਕਿਹਾ ਤੇ
ਉਹਦੇ ਹਿਸਾਬ ਨਾਲ ਆਪਾਂ ਦੇਖ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਫਿਰ ਪਲੜਾ ਭਾਰੀ ਹੋ ਵੀ ਸਕਦਾ ਜੇ ਦੋ ਚੀਜ਼ਾਂ ਆਪਾਂ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਦਾ ਜਿਹੜਾ ਇੱਕ ਹਮਦਰਦੀ ਵੋਟ ਕਹਿੰਦੇ ਹੁੰਦੇ ਆ ਵੀ ਜਦੋਂ ਕਿਸੇ ਦੀ ਡੈਥ ਹੁੰਦੀ ਆ ਉਹਦੇ ਪਰਿਵਾਰ ਨੂੰ ਇਸੇ ਕਰਕੇ ਸੀਟ ਜਿਹੜੀ ਆ ਦਿੱਤੀ ਜਾਂਦੀ, ਉਹਨੇ ਧਰਮ ਪਤਨੀ ਨੂੰ ਦੇ ਦਿੱਤੀ ਸੰਤੋਸ਼ ਚੌਧਰੀ ਦੇ, ਤੇ ਉਹ ਜਿਹੜਾ ਆ ਉਹਦਾ ਸੀਨ ਕਿੱਦਾਂ ਚੱਲਦਾ ਕਿ ਉਹ ਹਮਦਰਦੀ ਵੋਟ ਜਾਂ ਇਹ ਸੁਰੱਖਿਅਤ ਮੰਨੀ ਜਾਂਦੀ ਆ ਕਾਂਗਰਸ ਦੀ? ਬਹੁਤ ਜ਼ਿਆਦਾ ਵਾਰੀ ਜਿਹੜੀ ਇੱਥੋਂ ਕਾਂਗਰਸ ਜਿਹੜੀ ਆ ਉਹੀ ਇੱਥੋਂ ਸੀਟ ਲੈ ਕੇ ਜਾਂਦੀ ਰਹੀ ਆ ਪੱਕੀ, ਜਦੋਂ ਸੀਟ ਜਿਹੜੀ ਮੰਨੀ, ਈਵਨ ਕਿ ਜਦੋਂ ਆਮ ਆਦਮੀ ਪਾਰਟੀ ਦਾ ਜਿਹੜਾ ਏਡਾ ਜ਼ਿਆਦਾ ਇੱਕ ਹਨੇਰੀ ਸੀ ਵਿਧਾਨ ਸਭਾ ਦੇ ਵਿੱਚ, ਉਸ ਵੇਲੇ ਵੀ ਇੱਥੋਂ ਜ਼ਿਆਦਾ ਸੀਟਾਂ ਜਿਹੜੀਆਂ ਕਾਂਗਰਸ ਨੂੰ ਗਈਆਂ। ਕਾਂਗਰਸ ਸੇਫ ਸਥਿਤੀ ਦੇ ਵਿੱਚ? ਕਿਹੜੀ ਪਾਰਟੀ ਸੇਫ ਸਥਿਤੀ ਦੇ ਵਿੱਚ ਆ ਉਹ ਮੈਂ ਪਹਿਲਾਂ ਹੀ ਕਿਹਾ ਵੀ ਕਲੀਅਰ ਕੱਟ ਕੁਝ ਕਹਿਣਾ ਮੁਸ਼ਕਲ ਆ। ਕਾਂਗਰਸ ਸੰਦਰਭ ਦੇ ਵਿੱਚ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਉਹਨਾਂ ਦੀ ਪੁਰਾਣੀ ਸੀਟ ਸੀਗੀ, ਸੰਤੋਖ ਚੌਧਰੀ ਉਹਨਾਂ ਦਾ ਆਪਣਾ ਇੱਕ ਰੁਤਬਾ ਸੀਗਾ, ਉਹਨਾਂ ਦਾ ਪਿੰਡਾਂ ਦੇ ਵਿੱਚ ਅੱਜ ਵੀ ਕੇਡਰ ਹੈਗਾ ਆ, ਜਿੱਦਾਂ ਅਕਾਲੀਆਂ ਦਾ ਕੇਡਰ ਆ ਕਾਂਗਰਸ ਦਾ ਕੇਡਰ ਵੀ ਅੱਜ ਹੈਗਾ ਆ। ਉੱਥੇ ਸ਼ਾਇਦ ਆਮ ਆਦਮੀ ਪਾਰਟੀ ਵਾਲੇ ਜਾਂ ਬੀਜੇਪੀ ਵਾਲੇ ਸ਼ਾਇਦ ਕਿਤੇ ਹਜੇ ਖੁਸ਼ਤੇ ਨਜ਼ਰ ਆ ਰਹੇ ਆ, ਚਲੋ ਉਹਨਾਂ ਤੇ ਆਪਾਂ ਨੂੰ ਨਹੀਂ ਜਾਂਦੇ ਹੈਗੇ। ਸੋ ਪਹਿਲੀ ਗੱਲ ਤਾਂ ਪੁਰਾਣੀ ਸੀਟ ਹੋਣ ਕਰਕੇ ਇਹਨਾਂ ਦੇ ਸ਼ਾਬਾਸ਼ ਹੈ, ਇਹਨਾਂ ਨੇ ਇੱਕ ਜੁਟਤਾ ਦਿਖਾਈ ਆ ਉੱਥੇ, ਕਾਮਾ ਰੌਲੀ ਨਹੀਂ ਪਾਈ ਹੈਗੀ ਕਿ ਤੂੰ ਮਾੜਾ ਤੂੰ ਚੰਗਾ, ਇਹਨੂੰ ਨਹੀਂ ਖੜਾ ਕੀਤਾ ਜਾਂ ਉਹਨੂੰ ਨਹੀਂ ਖੜਾ ਕੀਤਾ। ਸੋ ਕਾਂਗਰਸ ਦੇ ਲਈ ਸਿਰਫ ਇੱਕੋ ਹੀ ਚੀਜ਼ ਆ ਕਿ ਉਹਨਾਂ ਨੂੰ ਆਪਣੀ ਸਾਖ ਬਚਾਉਣੀ ਉੱਥੇ ਪੈਣੀ ਆ। ਜੇ ਅੱਜ ਕਾਂਗਰਸ ਉੱਥੇ ਸਾਖ ਨਹੀਂ ਬਚਾਉਂਦੀ, ਇਹ ਸੀਟ ਉਹਨਾਂ ਦੇ ਹੱਥੋਂ ਨਿਕਲ ਜਾਂਦੀ ਆ, ਫਿਰ ਮੇਰੇ ਖਿਆਲ ਇਹਨਾਂ ਦੇ ਵਿੱਚ ਹੁਣ ਬਹੁਤ ਵੱਡੀਆਂ ਫਿਰ ਗੱਲਾਂ ਨਿਕਲ ਕੇ ਆਉਣਗੀਆਂ ਕਿ ਸਾਨੂੰ ਤਾਂ ਤੁਸੀਂ ਪੁੱਛਿਆ ਨਹੀਂ ਸੀਗਾ ਜਾਂ ਐ ਤਾਂ ਚੁੱਪ ਰਹਿ ਗਏ, ਜਾਂ ਇਹਦੀ ਜਗ੍ਹਾ ਏਦਾਂ ਕਰ ਲੈਂਦੇ ਜਾਂ ਏਦਾਂ ਕਰ ਲੈਂਦੇ। ਸੋ ਫਿਲਹਾਲ ਸਾਖ ਬਚਾਉਣ ਦੀ ਗੱਲ ਆ। ਬਾਕੀ ਤੁਸੀਂ ਕਿਹਾ ਸੀਗਾ ਕਿ ਜਿਸ ਟਾਈਮ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਪੂਰੀ ਸੋਚ ਉਹਦੀ ਹਵਾ ਝੁੱਲੀ ਸੀ, ਉਹਨਾਂ ਟਾਈਮਾਂ ਦੇ ਵਿੱਚ ਵੀ ਇਹਨਾਂ ਨੇ 5 ਸੀਟਾਂ ਉਹਦੇ ਵਿੱਚੋਂ ਖਿੱਚ ਲਈਆਂ ਸੀਗੀਆਂ। ਸੋ ਕੇਡਰ ਤਾਂ ਹੈਗਾ ਆ, ਤੇ ਪਲੱਸ ਇਹਨਾਂ ਕੋਲ ਜੇ ਉਹ ਕਹਿ ਲਓ ਕਿ ਇੱਕ ਹਮਦਰਦੀ ਵੋਟ ਇਸ ਟਾਈਮ ਜੇ ਚੱਲ ਗਈ ਆ ਤਾਂ ਇਹ ਇਹਨਾਂ ਦੇ ਖਾਤੇ ਪੈ ਵੀ ਸਕਦੀ। ਖੈਰ ਜੀ, ਦਲ ਬਦਲੀਆਂ ਦੀ ਆਪਾਂ ਗੱਲ ਕਰ ਲਈਏ ਤਾਂ ਸਾਡਾ ਸਾਹਿਬ ਕਿ ਦਲ ਬਦਲੀ ਵੀ ਬਹੁਤ ਹੋਏ ਆ। ਦੇਖੋ ਤੁਹਾਨੂੰ ਫਿਰ ਤਿੱਖੇ ਨਾ ਹੋ ਜਾਣ, ਦਲ ਬਦਲੀ ਸਿੱਧਾ ਕਹੀ ਜਾਂਦੇ ਆ। ਨਹੀਂ ਦੇਖੋ, ਸੁਸ਼ੀਲ ਕੁਮਾਰ ਰਿੰਕੂ ਦੀ ਆਪਾਂ ਗੱਲ ਕਰ ਲਈਏ, ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਆ। ਜਿਹੜੇ ਇੰਦਰ ਅਟਵਾਲ ਹੈਗੇ ਆ ਉਹ ਵੀ ਅਕਾਲੀ ਦਲ ਨੂੰ ਛੱਡ ਕੇ, ਜਿਹੜੇ ਅਟਵਾਲ ਸਾਹਿਬ ਜਿਹੜੇ ਹਿਸਾਬ ਇੱਥੋਂ ਰਹੇ ਆ, ਤੇ ਉਹਨਾਂ ਅਕਾਲੀ ਦਲ ਨੂੰ ਛੱਡ ਕੇ ਉਹ ਭਾਜਪਾ ਦੇ ਵੱਲੋਂ ਜਿਹੜੀ ਚੋਣ ਆ ਉਹ ਲੜ ਰਹੇ ਆ। ਸੁੱਖੀ ਸਾਹਿਬ ਦੀ ਆਪਾਂ ਗੱਲ ਕਰ ਰਹੀ ਆ, ਭਾਵੇਂ ਕਿ ਸਮਝੌਤਾ ਆ ਉਹ BSP ਦੇ ਵਿੱਚੋਂ ਅਕਾਲੀ ਚ ਆਏ ਆ, ਭਾਵੇਂ ਉਹ ਚਲੋ ਇੱਕੋ ਹੀ ਜਿਹੜੀ ਗੱਲ ਆ। ਤੇ ਇਹ ਜਿਹੜਾ ਇਹਦਾ ਵੀ ਖਾਮਿਆਜਾ ਲੋਕਾਂ ਦੇ ਵਿੱਚ ਹੈਗਾ ਕਿ ਜਿਹੜਾ ਵਿਰੋਧ ਹੋ ਸਕਦਾ ਇਸ ਗੱਲ ਦਾ ਵੀ ਕਿ ਲੋਕਾਂ ਨੂੰ ਜਿਹੜਾ ਲੱਗਦਾ ਯਾਰ ਇਹ ਸਾਡਾ ਬੰਦਾ ਨਹੀਂ। ਦੇਖੋ ਦਲਜੀਤ ਜੀ, ਲੋਕਾਂ ਦਾ ਜਿਹੜਾ ਦਿਮਾਗ ਹੈ, ਸੋਚ ਹੈ ਨਾ, ਵੰਡੀ ਤਾਂ ਹੋਈ ਆ। ਕੋਈ ਪਾਰਟੀ ਦੇ ਪਿੱਛੇ ਆ, ਕੋਈ ਬੰਦੇ ਦੇ ਪਿੱਛੇ ਆ, ਲੀਡਰ ਦੇ ਪਿੱਛੇ ਆ, ਤੇ ਕੋਈ ਕਹਿ ਲਾ ਕਿ ਨਹੀਂ ਇਹ ਮੇਰੀ ਕੌਮ ਦਾ, ਇਹ ਮੇਰੀ ਜਾਤੀ ਦਾ, ਮੈਂ ਤਾਂ ਇਹਦੇ ਨਾਲ ਹੀ ਜਾਣਾ ਆ। ਬੀਜੇਪੀ ਨੂੰ ਇਸ ਚੋਣਾਂ ਦੇ ਵਿੱਚ ਜੇ ਇੱਕ ਸਿੱਧੀ ਸ਼ਾਬਾਸ਼ ਦੇਣੀ ਬਣਦੀ ਹੋਵੇ, ਸਿੱਧੀ ਸ਼ਾਬਾਸ਼ ਉਹਨਾਂ ਨੂੰ ਇਹ ਨਹੀਂ ਬਣਦੀ ਕਿ ਉਹਨਾਂ ਨੇ ਜਿੱਤ ਜਾਣਾ ਆ ਜਾਂ ਉਹਨਾਂ ਨੇ ਹਾਰ ਜਾਣਾ ਆ। ਬੀਜੇਪੀ ਨੇ ਇਹ ਵਾਲੀ ਜਿਹੜੀ ਚੋਣ ਆ ਪੂਰੀ ਸ਼ਿੱਦਤ ਨਾਲ ਲੜੀ ਆ, ਇਹ 'ਚ ਕੋਈ ਅਥਕਤਨੀ ਨਹੀਂ ਹੈਗੀ। ਉਹਨਾਂ ਨੇ ਪੇਂਡੂ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ ਤੇ ਸ਼ਹਿਰੀ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ। ਇਹ ਇਹਨਾਂ ਦੀ ਮਜਬੂਰੀ ਵੀ ਬਣਦੀ ਹੈ, ਕਿਉਂਕਿ ਜੇ ਉਹ ਪੇਂਡੂ ਵੋਟ ਦੀ ਕਾਟ ਨਹੀਂ ਮਾਰਦੇ, ਸ਼ਹਿਰੀ ਵੋਟ ਦੀ ਕਾਟ ਨਹੀਂ ਮਾਰਦੇ ਹੈਗੇ, ਤਾਂ ਇਹਦਾ ਮਤਲਬ ਉਹ BSP ਜਾਂ ਅਕਾਲੀ ਦਲ ਦੇ ਵਿੱਚੋਂ ਵੋਟ ਬੈਂਕ ਨਹੀਂ ਲੈ ਕੇ ਆਏ, ਫਿਰ ਤਾਂ ਫਿਰ ਵੀ ਫਾਟੀ ਚੱਲ ਜਾਣਗੇ ਫਿਰ। ਲੇਕਿਨ ਇਹ ਕਹਾਣੀ ਸੰਗਰੂਰ ਦੇ ਵਿੱਚ ਦੁਹਰਾਈ ਨਹੀਂ ਗਈ ਸੀ। ਅਕਾਲੀ ਦਲ BJP ਤੋਂ ਸੰਗਰੂਰ ਚ ਪਿੱਛੇ ਸੀਗਾ। ਸੋ ਦੂਸਰਾ ਜਿਹੜੇ ਇਹਨਾਂ ਨੇ ਪਿੰਡ ਆਪਣੇ ਬੂਥ ਲਾਉਣ ਦੀ ਗੱਲ ਕੀਤੀ ਆ, ਮੈਨੂੰ ਨਹੀਂ ਲੱਗਦਾ ਕਦੀ BJP ਨੇ ਪਿੰਡ ਬੂਥ ਲਾਏ ਆ, ਲੇਕਿਨ ਇਹਨਾਂ ਨੇ ਇਸ ਵਾਰ ਕੋਸ਼ਿਸ਼ ਕੀਤੀ ਆ। ਉਹ ਖਾਲੀ ਗਏ ਆ ਜਾਂ ਭਰੇ ਗਏ ਆ, ਇਹ ਗੱਲਾਂ ਤੁਸੀਂ ਅਖਬਾਰਾਂ 'ਚ ਖੈਰ ਇਹ ਵੀ ਜਿੱਦਾਂ ਕਿਸਾਨ ਮੋਰਚੇ ਤੋਂ ਬਾਅਦ ਜਿਸ ਤਰੀਕੇ ਦਾ ਵਿਰੋਧ ਜਿਹੜਾ BJP ਦਾ ਹੋਇਆ ਸੀ ਕਿ ਲੋਕੀ ਜਿਹੜਾ ਨਾ ਸੁਣਨਾ ਨਹੀਂ ਸੀ ਪਸੰਦ ਕਰਦੇ ਭਾਜਪਾ ਦਾ ਜਾਂ ਮੋਦੀ ਦਾ, ਇਸ ਵੇਲੇ ਕਹਿ ਲਓ ਕਿ ਕਾਫੀ ਟੱਕਰ ਜਿਹੜੀ ਆ ਦੇ ਰਹੀ ਆ, ਖਾਸ ਤੌਰ ਤੇ ਸ਼ਹਿਰੀ ਇਲਾਕਿਆਂ ਦੇ ਵਿੱਚ ਬੜਾ ਇੱਕ ਵੋਟ ਬੈਂਕ ਪੱਕਾ ਉਹਨਾਂ ਦਾ ਹੈਗਾ ਆ। ਇਹਦਾ ਇੱਕ ਤਰ੍ਹਾਂ ਦੇ ਨਾਲ ਇਹ ਵੀ ਆ ਕਿ BJP ਸ਼ਾਇਦ ਸ਼ਕਤੀ ਪ੍ਰਦਰਸ਼ਨੀ ਕਰਦੀ ਹੋਵੇ ਕੱਲ ਨੂੰ ਅਕਾਲੀ ਦਲ ਦੇ ਨਾਲ ਜੇ ਆਪਾਂ ਸਮਝੌਤਾ ਕਰਨਾ ਆ ਤੇ ਉਹਦੇ ਕੋਲੋਂ ਜਿੱਦਾਂ ਪਹਿਲਾਂ 23 ਸੀਟਾਂ ਲੈਂਦੇ ਹੁੰਦੇ ਸੀ ਵਿਧਾਨ ਸਭਾ ਦੇ ਵਿੱਚ ਕਿ ਹੁਣ ਅਸੀਂ ਅੱਧ ਦੇ ਵਿੱਚ ਅਸੀਂ ਲੜਾਂਗੇ, ਸ਼ਾਇਦ ਇਹ ਵੀ ਇੱਕ ਉਹਨਾਂ ਦਾ ਕਟੀਰੀਆ ਹੋ ਸਕਦਾ। ਅਕਾਲੀ ਦਲ ਜਿੱਦਾਂ ਤੁਸੀਂ ਕਿਹਾ ਨਾ ਕਿ ਅਕਾਲੀ ਦਲ ਹਜੇ ਉਸੇ ਦੁਚਿੱਤੀ 'ਚ ਫਸਿਆ ਹੋਇਆ ਕਿ ਲੋਕਾਂ ਨੇ ਉਹਨੂੰ ਮਾਫੀਨਾਮਾ ਨਹੀਂ ਦਿੱਤਾ, ਕਿਉਂਕਿ ਕੋਰਟਾਂ ਕਚਹਿਰੀਆਂ ਨੇ ਕੀ ਸਜ਼ਾਵਾਂ ਦੇਣੀਆਂ ਜਾਂ ਕੀ ਫੈਸਲੇ ਕਰਨੇ ਆ ਉਹ ਤਾਂ ਹੁਣ ਦੂਰ ਦੀ ਕੌਡੀ ਹਜੇ। ਤੇ ਕੁਛ ਤਾਂ ਹੁਣ ਤੁਹਾਡੇ ਸਾਹਮਣੇ ਜਿੱਦਾਂ ਪ੍ਰਕਾਸ਼ ਸਿੰਘ ਬਾਦਲ ਮਹਿਰੂਮ ਉਹ ਚਲੇ ਗਏ ਆ, ਕੁਛ ਵਿੱਚ ਰਹਿ ਗਿਆ ਜਿਨ੍ਹਾਂ ਦੇ ਉੱਪਰ ਇਹ ਕੇਸ ਚੱਲਦੇ ਪਏ ਆ, ਪਤਾ ਨਹੀਂ ਕਦੋਂ ਇਹਨਾਂ ਦੇ ਫੈਸਲੇ ਹੋਣੇ ਆ। ਪਰ ਦੋਨਾਂ ਜਿਹੜੀਆਂ ਪਾਰਟੀਆਂ ਸੀਗੀਆਂ BJP ਜਾਂ ਅਕਾਲੀ ਦਲ, ਉਹਨਾਂ ਨੇ ਇੱਕ ਪੈਂਤੜਾ ਜ਼ਰੂਰ ਖੇਲਿਆ ਕਿ ਆਪਣੇ ਆਪ ਨੂੰ ਅਲੱਗ ਕਰ ਲਿਆ। ਅਲੱਗ ਕਰਨ ਦਾ ਇੱਕ ਦਲਜੀਤ ਜੀ ਇਹ ਵੀ ਬਣ ਸਕਦਾ ਕਿ ਅਸੀਂ ਉਹਨਾਂ ਦਾ ਦੋਸ਼ ਕਿਉਂ ਚੱਕੀਏ। ਜੇ ਪੰਜਾਬ ਦੀ ਆਵਾਮ ਦੀ ਜ਼ਿਆਦਾ ਸੋਚ ਇਸ ਗੱਲ ਚੱਲੀ ਆ ਕਿ ਅਕਾਲੀਓ ਤੁਹਾਡੇ ਰਾਜ ਦੇ ਵਿੱਚ ਸਾਰਾ ਕੁਝ ਹੋਇਆ, ਤੁਸੀਂ ਸਮੇਂ ਸਿਰ ਇਹਨਾਂ ਚੀਜ਼ਾਂ ਦਾ ਇਨਸਾਫ ਨਹੀਂ ਕੀਤਾ, ਤੁਸੀਂ ਵਿੱਚ ਸ਼ਮੂਲੀਅਤ ਕੀਤੀ ਸੀਗੀ
ਤੇ ਤੁਸੀਂ ਮਾੜੇ ਆ, ਅਸੀਂ ਤੁਹਾਨੂੰ ਦੋਸ਼ੀ ਠਹਿਰਾਤਾ ਕਿ ਆਮ ਲੋਕ ਰਾਏ ਆ। ਬੀਜੇਪੀ ਨੇ ਆਪਣੇ ਆਪ ਨੂੰ ਅਲੱਗ ਕਰਕੇ ਆਪਣਾ ਝੰਡਾ ਚੱਕ ਲਿਆ ਕਿ ਨਹੀਂ, ਸਾਡੇ ਬਾਰੇ ਵੀ ਸੋਚੋ, ਅਸੀਂ ਥੋੜਾ ਸੀ ਇਹਨਾਂ ਦੇ ਨਾਲ, ਸਾਨੂੰ ਤੁਸੀਂ ਲੈ ਕੇ ਆਉਂਗੇ, ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਉੱਥੋਂ ਉਹ ਥੋੜੇ ਜਿੱਤਦੇ ਵੀ ਦਿਸਦੇ ਆ। ਤੀਸਰਾ, ਬੀਜੇਪੀ ਦੇ ਲੀਡਰਾਂ ਕੋ ਕਹਿਣ ਨੂੰ ਕੀ ਸੀ, ਹੋਰ ਕੋਈ ਦਲਜੀਤ ਜੀ ਕੋਈ ਖਾਸ ਗੱਲ ਨਹੀਂ ਸੀਗੀ। ਵੈਸੇ ਤਾਂ ਇਹ ਜਿਹੜੀ ਇਲੈਕਸ਼ਨ ਸੀਗੀ ਕਿਸੇ ਮੁੱਦੇ ਤੇ ਲੜੀਆਂ ਹੀ ਨਹੀਂ ਗਈਆਂ, ਮੈਂ ਸਾਫ਼ ਹੀ ਕਹਿ ਦਿੰਦਾ, ਕੋਈ ਮੁੱਦਾ ਸਾਹਮਣੇ ਨਹੀਂ ਆਇਆ। ਲੁਕਮਾ ਜਾਂ ਮਾੜਾ ਜਾਂ ਉਹ ਵੀ ਮੇਨ ਲੀਡਰ ਨੇ ਘੱਟ ਬੋਲਿਆ, ਪਿੱਛੋਂ ਆ ਕੇ ਕਿਸੇ ਨੇ ਆ ਕੇ ਬੋਲ ਦਿੱਤਾ। ਦੇਖ ਲਓ ਜੀ, ਫਿਰ ਦਿੱਲੀ ਦੇ ਵਿੱਚ ਤਾਂ ਹੁਣ ਸਾਡਾ ਫਿਰ ਰਾਜ ਆ, ਗਾਹਾਂ ਵੀ ਅਸੀਂ ਆਉਣਾ ਆ। ਇੱਕ ਦਾਬਾ ਵੋਟਾਂ ਦੇ ਪਾਤਾ ਕਿ ਜੇ ਤੁਸੀਂ ਸਾਨੂੰ ਇੱਥੇ ਮੌਕਾ ਦੇ ਦੋਗੇ ਤਾਲਮੇਲ ਫਿਰ ਸੋਹਣਾ ਬਣ ਜਾਊਗਾ, ਤੁਹਾਡਾ ਜੀਵਨ ਸਫਲਾ ਹੋ ਜਾਊਗਾ। ਇਸ ਤਰ੍ਹਾਂ ਦੇ ਲੱਛੇਦਾਰ ਭਾਸ਼ਣ ਵੀ ਦੇ ਦਿੱਤੇ ਆ। ਤੇ ਤੀਸਰਾ, ਜਿਹੜੀ ਇੱਕ ਅਹਿਮ ਚੀਜ਼ ਆ, ਜੇ ਬੀਜੇਪੀ ਕੋਲ ਕੁਝ ਦੇਣ ਪਾਉਣ ਨੂੰ ਇੱਥੇ ਹੈ ਨਹੀਂ ਸੀ, ਜਾਂ ਉਹਨਾਂ ਨੇ ਮੰਨਿਆ ਸੀਗਾ ਕਿ ਅਸੀਂ ਕਿਹੜਾ ਕੋਈ ਸੀਟ ਜਿੱਤਣੀ ਆ, ਫਿਰ ਵੀ ਉਹਨਾਂ ਨੇ ਇੰਨੀ ਸ਼ਿੱਦਤ ਨਾਲ ਇਹ ਚੋਣ ਕਿਉਂ ਲੜੀ ਆ, ਉਹ ਵੀ ਇੱਕ 10 ਮਹੀਨੇ ਦੇ ਕੈਂਡੀਡੇਟ ਦੇ ਉੱਪਰ। ਤੇ ਉਸ ਤੋਂ ਬਾਅਦ ਤਾਂ 2024 ਚ ਫਿਰ ਨਵੀਂ ਗੇਮ ਖੇਲਣੀ ਪੈਣੀ ਆ। ਉਹਦਾ ਦਲਜੀਤ ਜੀ ਇੱਕ ਸਿੱਧਾ ਔਰ ਸਾਫ਼ ਰੀਜ਼ਨ ਇਹੀ ਹੈ ਜੀ, ਇੱਕ ਰੀਜ਼ਨ ਇਹੀ ਆ ਕਿ ਆਪਣੇ ਆਪ ਨੂੰ ਅਲੱਗ ਕਰਕੇ ਦੱਸੋ ਕਿ ਭਾਈ ਜੀ ਇਹ ਦੋਸ਼ੀ ਆ ਤੇ ਇਹਨਾਂ ਨੂੰ ਮਨਾਂ ਨਾਲ ਸਜ਼ਾਵਾਂ ਦੇਣੀਆਂ ਦਿਓ, ਕੋਰਟ ਆਪਣੀਆਂ ਦਿੰਦੀ ਰਹਿਣਗੀਆਂ, ਸਾਡੇ ਬਾਰੇ ਥੋੜਾ ਹੋਰ ਹਿਸਾਬ ਨਾਲ ਸੋਚੋ, ਅਸੀਂ ਇਦਾਂ ਦੇ ਨਹੀਂ ਹੈਗੇ। ਦੂਸਰਾ ਇਹ ਆ, ਕੱਲ ਨੂੰ ਅਗਰ ਬੀਜੇਪੀ ਜਾਂ ਅਕਾਲੀ ਦਲ, ਜਿਸ ਤਰ੍ਹਾਂ ਦੇ ਹੁਣ ਸੁਰ ਨਿਕਲ ਕੇ ਵੀ ਆਇਆ ਸੀ, 2-3 ਲੀਡਰਾਂ ਦੇ ਬਿਆਨ ਵੀ ਆਇਆ ਕਿ ਅਸੀਂ ਇਕੱਠੇ ਹੋਣ ਜਾ ਰਹੇ ਹਾਂ, ਹੋ ਵੀ ਸਕਦੇ ਆ ਰਾਜਨੀਤਿਕ ਪਾਰਟੀਆਂ ਨੇ। ਜੇ ਬੀਐਸਪੀ ਦੇ ਨਾਲ ਅਕਾਲੀ ਦਲ ਦਾ ਮਿਲਵਰਤਨ ਸਹੀ ਨਾ ਹੋਇਆ, ਹੋ ਸਕਦਾ ਕੱਲ ਨੂੰ ਬੀਜੇਪੀ ਦੇ ਨਾਲ ਇਹਨਾਂ ਦਾ ਗੱਠਜੋੜ ਹੋ ਜਾਵੇ। ਬੀਜੇਪੀ ਨੇ ਨਾਲ ਜਾਂ ਅਕਾਲੀ ਦਲ ਦਾ ਜੇ ਗੱਠਜੋੜ ਸੰਭਵ ਹੋਇਆ ਤਾਂ ਉੱਥੇ ਇੱਕ ਸਮੀਕਰਨ ਦੇਖੀ ਜਾਊਗੀ ਕਿ ਵੋਟ ਬੈਂਕ ਕਿਹਦਾ ਜ਼ਿਆਦਾ ਆ, ਕੇਡਰ ਕਿਹਦਾ ਜ਼ਿਆਦਾ ਕੰਮ ਕਰ ਰਿਹਾ। ਕੇਡਰ ਜਿਹਦਾ ਕੰਮ ਕਰਦਾ ਹੋਊਗਾ ਤਾਂ ਉਹਨੂੰ ਵੋਟ ਬੈਂਕ ਜਾਏਗੀ। ਸੰਗਰੂਰ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਫਾੜੀ ਰਿਹਾ ਆ, ਅਕਾਲੀ ਦਲ ਸਾਬਤ ਨਹੀਂ ਕਰ ਸਕਿਆ ਕਿ ਅਸੀਂ ਤੁਹਾਡੇ ਨਾਲ ਖਰੇ ਹਾਂ। ਉੱਥੇ ਬੀਜੇਪੀ ਵਾਲੇ ਆਪਣੇ ਆਪ ਨੂੰ ਖਰਾ ਸਾਬਤ ਕਰ ਗਏ। ਬੀਜੇਪੀ ਨੇ ਜਾਣਬੁੱਝ ਕੇ ਇੱਥੇ ਜ਼ੋਰ ਲਾਇਆ ਹੋਇਆ, ਸੀਟ ਸ਼ਾਇਦ ਜਿੱਤਣ ਲਈ ਨਹੀਂ, ਅਕਾਲੀ ਦਲ ਨੂੰ ਇਹ ਦਿਖਾਉਣ ਲਈ ਕਿ ਅਸੀਂ ਤੁਹਾਡੇ ਨਾਲ ਇੱਥੇ ਵੀ ਬਿਹਤਰ ਹਾਂ। ਕੱਲ ਨੂੰ ਇਹ ਚਾਹੇ ਹਾਰ ਜਾਣ ਇਹ, ਲੇਕਿਨ ਚੌਥੇ ਦੇ ਵਿੱਚੋਂ ਤੀਜੇ ਨੰਬਰ ਤੇ ਬੀਜੇਪੀ ਆ ਜਾਂਦੀ ਆ, ਜਾਂ ਇੱਕ ਨੰਬਰ ਅਕਾਲੀ ਦਲ ਪਿੱਛੇ ਖਿਸਕ ਜਾਂਦੇ ਆ, ਇਹ ਅਕਾਲੀ ਦਲ ਦੀ ਨਮੋਸ਼ੀ ਹੋਏਗੀ ਔਰ ਬੀਜੇਪੀ ਲਈ ਬਸ ਇੰਨੀ ਜਿੱਤ ਹੋਏਗੀ। ਜਦੋਂ ਕੱਲ ਨੂੰ ਇਹ ਮਿਲਵਰਤਨ ਕਰਨਗੇ, ਬੀਜੇਪੀ ਵਾਲੇ ਆਪਣੇ ਉੱਪਰ ਲੱਤ ਉੱਪਰ ਰੱਖਣਗੇ, ਸੀਟ ਮਨਮਰਜ਼ੀ ਦੀ ਲਿਆ ਕਰਨਗੇ ਕਿ ਅਸੀਂ ਤਾਂ ਤੁਹਾਡੇ ਨਾਲ ਖਰੇ ਆ। ਤੇ ਚਲੋ ਖੈਰ, ਮੈਂ ਲਾਸਟ ਦੇ ਵਿੱਚ ਇੱਕ ਤੁਸੀਂ ਦੱਸਦੇ ਆ ਵੀ ਅਹਿਮ ਇੱਕ ਕੈਂਡੀਡੇਟ ਇੱਥੇ ਹੈਗਾ ਨੀਟੂ ਸ਼ਟਰਾਂ ਵਾਲਾ, ਖਾਸ ਤੌਰ ਤੇ ਭਾਵੇਂ ਵੋਟਾਂ ਨਾ ਪਈਆਂ ਹੁਣ, ਪਰ ਉਹਨੇ ਦਿਲ ਬਹੁਤ ਲਾਇਆ ਸੋਸ਼ਲ ਮੀਡੀਆ ਦੇ ਉੱਤੇ ਵੀ। ਤੇ ਚਲੋ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਵਿਚਾਰੇ ਨੇ 2 ਵਾਰੀ ਕੁੱਟ ਵੀ ਖਾਧੀ ਆ, ਭਾਵੇਂ ਵੋਟਾਂ ਮਿਲਣ ਨਾ ਮਿਲਣ, ਪਰ ਇੱਕ ਤਰ੍ਹਾਂ ਦੇ ਨਾਲ ਨੀਟੂ ਸ਼ਟਰਾਂ ਵਾਲਾ ਇਹ ਜ਼ਰੂਰ ਕਹਿਣ ਦੇ ਵਿੱਚ ਸਫਲ ਹੋਇਆ, ਕਿਉਂਕਿ ਪਹਿਲਾਂ ਲੋਕਾਂ ਨੂੰ ਇਹ ਲੱਗਦਾ ਹੈ ਵੀ ਸ਼ਾਇਦ ਅਸੀਂ ਤਾਂ ਲੜੇ ਨਹੀਂ ਸਕਦੇ। ਘੱਟੋ ਘੱਟ ਜੇ ਕਹੀਏ ਆਪਾਂ ਵੀ ਉਹਨੇ ਇੱਕ ਇਹ ਜਾਗਰਤੀ ਤਾਂ ਲਿਆਂਦੀ ਆ ਵੀ ਲੋਕਾਂ ਨੂੰ ਇਹ ਲੱਗਣ ਲੱਗਾ ਹਾਂ ਆਪਾਂ ਵੀ ਪੇਪਰ ਭਰ ਸਕਦੇ ਹਾਂ, ਇੰਡੀਪੈਂਡੈਂਟਲੀ ਅਸੀਂ ਵੀ ਕੁਝ ਕਰ ਸਕਦੇ ਹਾਂ। ਇੱਕ ਤਰ੍ਹਾਂ ਦੇ ਨਾਲ ਜ਼ਰੂਰ ਇਸ ਗੱਲ ਦਾ ਪ੍ਰਚਾਰ ਜਿਹੜਾ ਹੋਇਆ ਕਿ ਆਮ ਬੰਦਾ ਜਿਹੜਾ ਆ ਉਹ ਵੀ ਇਹਨਾਂ ਨੂੰ ਜਿਹੜੇ ਵੱਡੇ ਵੱਡੇ ਧੜੱਲੇਦਾਰ ਮੰਨੇ ਜਾਂਦੇ, ਕਿਉਂਕਿ ਇਹ ਕਰੋੜਾਂ ਦੀ ਗੇਮ ਹੁੰਦੀ ਆ, ਕਿ ਆਮ ਬੰਦਾ ਵੀ ਜੇ ਆ ਨਜ਼ਾਰਾ ਲੈਣ ਦੇ ਲਈ ਜ਼ਰੂਰ ਇੱਕ ਤਰ੍ਹਾਂ ਦੇ ਨਾਲ ਖੜ ਸਕਦਾ ਆ। ਜੇ ਦਲਜੀਤ ਜੀ ਮੰਨ ਲਓ ਜਦੋਂ ਸੰਗਰੂਰ ਦੀ ਇਲੈਕਸ਼ਨ ਹੋਈ ਆ ਜੀ, ਲੋਕਾਂ ਨੇ ਫਤਵਾ ਦੇ ਦਿੱਤਾ ਕਿ ਕੋਈ ਪਾਰਟੀ ਨਹੀਂ, ਨੋ ਪਾਰਟੀ, ਅਸੀਂ ਤਾਂ ਇਸ ਸੋਚ ਨੂੰ ਵੋਟ ਪਾਵਾਂਗੇ। ਉਸ ਸੋਚ ਨੂੰ ਕੱਲ੍ਹ ਸਿਮਰਜੀਤ ਸਿੰਘ ਮਾਨ ਨੇ ਕੈਸ਼ੇ ਕਰਨਾ ਕਹਿ ਸਕਦੇ ਹਾਂ, ਜਾਂ ਚਲੋ ਉਹਨਾਂ ਦੀ ਇਸ ਤਰ੍ਹਾਂ ਸੋਚ ਸੀਗੀ ਵੀ ਉਹਨਾਂ ਨਾਲ ਮੈਚ ਕਰਕੇ ਲੋਕਾਂ ਨੇ ਉਧਰ ਦੇ ਦਿੱਤਾ। ਮੰਨ ਲਓ ਉੱਥੇ ਸਿਮਰਜੀਤ ਸਿੰਘ ਮਾਨ ਨਹੀਂ ਸੀਗੇ, ਉੱਥੇ ਨੀਟੂ ਸ਼ਟਰ ਵਾਲਾ ਫਿੱਟ ਹੋ ਜਾਂਦਾ, ਜਿੱਤ ਗਿਆ ਸੀ ਨਾ। ਸੋਚ ਉਹ ਥੋੜਾ ਦੇਰ ਜਾਂ ਮਹੀਨਾ ਜਾਂ ਸਾਲ ਪਹਿਲਾਂ ਉਦਾਂ ਦੀ ਸੋਚ ਦੇ ਥੋੜੇ ਬਿਆਨ ਦਿੰਦਾ ਰਹਿੰਦਾ, ਸੋਚ ਜੁੜ ਜਾਣੀ ਸੀ, ਲੋਕਾਂ ਨੂੰ ਲੱਗਣਾ ਵੀ ਇਹ ਰਾਈਟ ਕੈਂਡੀਡੇਟ ਹੈ। ਸੋ ਇਹ ਮੌਕਾ ਮਿਲ ਸਕਦਾ ਕਿਤੇ। ਬਿਲਕੁਲ, ਕੋਈ ਨਹੀਂ, ਨੀਟੂ ਸ਼ਟਰ ਵਾਲੇ ਇੱਦਾਂ ਲੱਗੇ ਰਹੋ। ਘੱਟੋ ਘੱਟ ਜਿਹੜੇ ਇੱਕ ਹੁੰਦਾ ਨਹੀਂ ਕਿ ਆਪਾਂ ਇੱਕ ਫਿਲਮ ਦੇਖਦੇ ਆ ਜਾਂ ਸ਼ੇਕਸਪੀਅਰ ਦੇ ਜਿਹੜੇ ਡਰਾਮੇ ਆ ਉਹ ਦੇਖਦੇ ਆ, ਉਹ ਚ ਇੱਕ ਬੰਦਾ ਹੁੰਦਾ ਉਹ ਹਸਾਉਣ ਲਈ ਰੱਖਿਆ ਹੁੰਦਾ ਕਮੇਡੀਅਨ, ਤੇ ਇਹ ਜ਼ਰੂਰ ਨੀਟੂ ਸ਼ਟਰਾਂ ਵਾਲਾ ਲੋਕਾਂ ਦਾ ਵੀ ਇੰਟਰਸਟ ਜਿਹੜਾ ਵੋਟ ਪਾਉਂਦੇ ਨਹੀਂ ਪਾਉਂਦੇ ਉਹ ਬਾਅਦ ਦੀ ਗੱਲ ਹੈ, ਤੇ ਘੱਟੋ ਘੱਟ ਜਿਹੜਾ ਫਨ ਜ਼ਰੂਰ ਹੋ ਜਾਂਦਾ। ਖੈਰ ਦੋਸਤੋ, 13 ਤਰੀਕ ਨੂੰ ਆਪਾਂ ਰਿਜ਼ਲਟ ਜਿਹੜੇ ਦੇਖਦੇ ਆ, ਖਾਸ ਤੌਰ ਦੇ ਉੱਤੇ ਅੱਜ ਜਿਹੜੇ ਇਸ ਗੱਲ ਵਿੱਚ ਡਿਸਕਸ਼ਨ ਦਸਾਲਾ ਸਾਹਿਬ ਨੇ ਜੋ ਕੁਝ ਦੱਸਿਆ, ਉਹ 2024 ਦੀਆਂ ਚੋਣਾਂ ਦੇ ਵਿੱਚ ਕੀ ਹੋ ਸਕਦਾ, ਜਾਂ ਜਿਹੜੇ ਰਾਜਨੀਤਿਕ ਹਾਲਾਤ ਕਿੱਧਰ ਵੱਲ ਨੂੰ ਜਾ ਸਕਦੇ, ਕਿੱਧਰ ਵੱਲ ਨੂੰ ਕਰਵਟ ਲੈ ਸਕਦੇ ਆ। ਫਿਰ ਗੱਲਬਾਤ ਜਿਹੜੀ ਆ ਅਗਲੇ ਪ੍ਰੋਗਰਾਮ ਦੇ ਵਿੱਚ ਹੋਰ ਕਰਾਂਗੇ। ਹਰਜੀਤ ਦਸਾਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਟੂਡੀਓ ਦੇ ਵਿੱਚ ਆਏ। ਤੇ ਦਰਸ਼ਕੋ, ਤੁਸੀਂ ਵੀ ਇੰਡੋਸ ਟੀਵੀ ਦੇ ਚੈਨਲ ਦੇ ਉੱਤੇ ਤੁਸੀਂ ਫੀਡਬੈਕ ਦੇ ਸਕਦੇ ਹੋ ਇਸ ਜਿਹੜੀ ਅੱਜ ਦੀ ਡਿਸਕਸ਼ਨ ਹੈ ਇਸ ਬਾਬਤ। ਮਿਲਾਂਗੇ ਹੁਣ ਅਗਲੇ ਪ੍ਰੋਗਰਾਮ ਦੇ ਵਿੱਚ। ਆਪਣਾ ਖਿਆਲ ਰੱਖਿਓ, ਰੱਬ ਰਾਖਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਦੋਸਤੋ, ਅੱਜ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਆਏ ਹਾਂ ਜਲੰਧਰ ਇਲੈਕਸ਼ਨ ਦੇ ਬਾਰੇ। ਜਲੰਧਰ ਚੋਣਾਂ ਜਿਹੜੀਆਂ 10 ਤਰੀਕ ਨੂੰ ਵੋਟਾਂ ਪੈ ਗਈਆਂ,
54% ਦੇ ਕਰੀਬ ਜਿਹੜੀ VOTING ਉੱਥੇ ਹੋਈ ਆ। 13 ਤਰੀਕ ਨੂੰ ਰਿਜ਼ਲਟ ਜਿਹੜਾ ਉਹ ਆ ਜਾਣਾ ਆ ਤੇ ਕੈਂਡੀਡੇਟਸ ਦੀ ਜਿਹੜੀ ਕਿਸਮਤ ਆ ਉਹ EVM ਮਸ਼ੀਨਾਂ ਦੇ ਵਿੱਚ ਕੈਦ ਹੋ ਗਈ ਆ। ਪਰ ਕਿਹੋ ਜਿਹੇ ਪੱਖ ਹੈਗੇ ਆ ਬਾਈਪੋਲ ਵੀ ਜਿਹੜੇ ਆ ਆਉਣੇ ਸ਼ੁਰੂ ਹੋ ਗਏ ਆ, ਖਾਸ ਤੌਰ ਦੇ ਉੱਤੇ ਕਿਉਂਕਿ ਕਰਨਾਟਕ ਦੇ ਵਿੱਚ ਵੀ ਚੋਣਾਂ ਹੋਈਆਂ ਜਿੱਥੇ ਕਿ ਕਾਂਗਰਸ ਤੇ ਭਾਜਪਾ ਦੇ ਵਿੱਚ ਬਹੁਤ ਤਕੜੀ ਜਿਹੜੀ ਟੱਕਰ ਆ ਉੱਥੇ ਹੋਈ ਆ। ਤੇ ਨਾਲ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਹੈਂਗ ਜਿਹੜੀ ਮੈਜੋਰਟੀ ਆ ਉਹ ਸਾਰਿਆਂ ਨੂੰ ਮਿਲੇ ਤੇ ਉਹਦੇ ਨਾਲ ਸ਼ਾਇਦ ਜਨਤਾ ਦਲ ਜਿਹੜਾ ਸੈਕੂਲਰ ਆ ਦੇਵੇ ਗੌੜਾ ਵਾਲਾ ਤੇ ਹੋ ਸਕਦਾ ਉਹਨੂੰ ਵੀ ਕੁਛ ਨਾ ਕੁਛ ਜਿਹੜਾ ਉਹਦੇ ਵਿੱਚੋਂ ਪ੍ਰਾਪਤ ਹੋ ਜਾਵੇ। ਉਹਦੀ ਜਿਹੜੀ ਭੂਮਿਕਾ ਆ ਉਹ ਅਹਿਮ ਹੋ ਜਾਣੀ ਆ। ਪਰ ਅੱਜ ਦਾ ਜਿਹੜਾ ਮੁੱਦਾ ਆ ਆਪਾਂ ਜਲੰਧਰ ਬਾਈਪੋਲ ਦੇ ਅਕੋਰਡਿੰਗ ਰੱਖਾਂਗੇ ਜਿੱਥੇ ਕਿ ਮਰਹੂਮ ਸੰਤੋਖ ਚੌਧਰੀ ਜਿਹੜੇ ਕਿ ਜਿੱਤੇ ਹੋਏ ਸੀ। ਰਾਹੁਲ ਗਾਂਧੀ ਦੀ ਕੰਪੇਨ ਜਿਹੜੀ ਚੱਲ ਰਹੀ ਸੀ ਜਦੋਂ ਉਹਨਾਂ ਨੇ ਰੋਡ ਸ਼ੋਅ ਜਿਹੜੇ ਇੱਧਰ ਕਰ ਰਹੇ ਸੀ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗਏ ਸੀ, ਉਸ ਦੇ ਦੌਰਾਨ ਉਹਨਾਂ ਨੂੰ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਜਿਹੜੀ ਹੋ ਗਈ ਸੀ। ਉਸ ਤੋਂ ਬਾਅਦ ਇਹ ਸੀਟ ਖਾਲੀ ਸੀ ਭਾਵੇਂ ਕਿ ਸਿਰਫ 1 ਸਾਲ ਦੇ ਕਰੀਬ ਜਿਹੜਾ ਬਚਿਆ ਹੋਇਆ ਸੀ ਸਮਾਂ, ਪਰ ਕਿਉਂਕਿ 6 ਮਹੀਨੇ ਦੇ ਵਿੱਚ ਜਿਹੜੀ ਇਲੈਕਸ਼ਨਸ ਆ ਉਹ ਕਰਾਉਣੀਆਂ ਹੁੰਦੀਆਂ ਆ, ਉਸੇ ਆਧਾਰ ਦੇ ਉੱਤੇ ਜਿਹੜੀ ਇਲੈਕਸ਼ਨ ਆ ਉਹ ਹੋਈ ਆ। ਪਰ ਲੋਕਾਂ ਦਾ ਵੀ ਏਡਾ ਕੋਈ ਤਕੜਾ ਰੁਝਾਨ ਦੇਖਣ ਨੂੰ ਜਿਹੜਾ ਨਹੀਂ ਮਿਲਿਆ ਕਿਉਂਕਿ ਇਹ ਸ਼ੋਅ ਹੀ ਕਰਦਾ 54% ਜਿਹੜੀ VOTING ਹੋਈ ਆ। ਤੇ ਖੈਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਚਰਚਾ ਜਿਹੜੀ ਕਰਾਂਗੇ ਤੇ ਨਾਲ ਨੇ ਮੇਰੇ ਹਰਜੀਤ ਲਸਾੜਾ ਜੀ। ਹਰਜੀਤ ਲਸਾੜਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ। ਤੇ ਲਸਾੜਾ ਸਾਹਿਬ, VOTING ਦੇ ਵਿੱਚ ਕਿਉਂਕਿ ਆਪਣੇ ਹੁੰਦਾ ਆ ਵੀ ਬਹੁਤ ਜ਼ਿਆਦਾ VOTING, ਵੈਸੇ ਤਾਂ ਇਹ ਹੁੰਦਾ ਆ ਵੀ ਜਿੰਨੀ ਛੋਟੀ ਚੋਣ ਹੁੰਦੀ ਆ ਉਨੀ ਜਿਹੜੀ ਲੋਕਾਂ ਦੇ ਵਿੱਚ ਇਨਵੋਲਵਮੈਂਟ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ। ਖਾਸ ਤੌਰ ਤੇ ਜੇ ਆਪਾਂ ਸਰਪੰਚ ਦੀ ਗੱਲ ਕਰ ਲਈਏ ਉੱਥੇ ਬਹੁਤ ਜ਼ਿਆਦਾ VOTING ਹੁੰਦੀ ਆ। ਪਰ ਲੋਕ ਸਭਾ ਦੇ ਵਿੱਚ ਰੁਝਾਨ ਏਡਾ ਦੇਖਿਆ ਨਹੀਂ ਜਾਂਦਾ, ਪਰ ਬਾਈਪੋਲ ਹੋਈ ਆ ਤੇ ਏਡਾ ਰੁਝਾਨ ਜਿਹੜਾ ਆ ਬਹੁਤਾ ਚੱਲਿਆ ਨਹੀਂ ਲੋਕਾਂ ਦੇ ਵਿੱਚ, ਸ਼ਾਇਦ ਇਸ ਕਰਕੇ ਕਿ ਸਾਲ ਦੇ ਲਈ ਚਲੋ ਚੋਣਾਂ ਆ ਤੇ 54% ਜਿਹੜੀ ਕਿਹੋ ਜਿਹਾ ਲੱਗਦਾ ਬਹੁਤ ਘੱਟ ਜਿਹੜੀ ਹੋਈ ਆ। ਜੀ ਦਲਜੀਤ ਜੀ, ਤੁਸੀਂ ਸਾਲ ਦਾ ਸਮਾਂ ਬੋਲਿਆ, ਵੈਸੇ 10 ਮਹੀਨੇ ਬਚੇ ਆ। 10 ਮਹੀਨੇ ਦਾ MP ਬਣਨਾ ਹੈ, ਫਿਰ 2024 ਤੁਹਾਡੀਆਂ ਬਰੂਹਾਂ ਦੇ ਉੱਪਰ ਖੜਾ ਆ। 54% ਦੀ ਤੁਸੀਂ ਗੱਲ ਕੀਤੀ ਆ। ਸੋ 54% ਰੁਝਾਨ ਕੋਈ ਐਡਾ ਨਹੀਂ ਹੈਗਾ, ਆਪਾਂ ਕਹਿੰਦੇ 50-50 ਰਹਿ ਗਿਆ ਆ। ਲੇਕਿਨ 2-3 ਚੀਜ਼ਾਂ ਇਹਦੇ ਵਿੱਚ ਦੇਖਣੇ ਵਾਲੀਆਂ ਆ ਕਿ ਲੋਕਾਂ ਨੇ ਚਾਹੇ ਰੁਝਾਨ ਘੱਟ ਲਾਇਆ ਲੇਕਿਨ ਜਿਹੜੀਆਂ ਪਾਰਟੀਆਂ ਸੀਗੀਆਂ ਉਹਨੇ ਇਹਨਾਂ ਨੇ ਪੂਰਾ ਨਿੱਠ ਕੇ ਇਹਦੇ ਵਿੱਚ ਧਿਆਨ ਲਗਾਇਆ। ਗੱਲ ਕਿ ਵੀ ਇੱਜ਼ਤ ਦਾਅ ਤੇ ਲੱਗੀ ਹੋਈ ਸੀਗੀ। ਕੋਈ ਚਾਹੁੰਦਾ ਸੀਗਾ ਕਿ ਸਾਡੀ ਸੰਗਰੂਰ ਦੀ ਹਾਰ ਆ, ਅਸੀਂ ਇੱਥੋਂ ਦੁਬਾਰਾ ਦਾ ਹਰਾ ਨਾ ਦਈਏ। ਕਿਸੇ ਦਾ ਇਹ ਦਾਅ ਤੇ ਲੱਗਾ ਸੀਗਾ ਕਿ ਇਹ ਤਾਂ ਸਾਡੀ ਸੀਟ ਹੁੰਦੀ ਆ, ਕਿਤੇ ਅਸੀਂ ਜੇ ਹਾਰ ਗਏ ਤਾਂ ਨਮੋਸ਼ੀ ਬਹੁਤ ਹੋਣੀ ਆ। ਤਾਂ ਉਹਦੇ ਸੰਦਰਭ ਦੇ ਵਿੱਚ ਉਹ ਵਾਲੀ ਪਾਰਟੀ ਫਿਰ ਇਸ ਵਾਰ ਕਿਸੇ ਲੀਡਰ ਨੇ ਕੋਈ ਘਟੀਆ ਬਿਆਨ ਨਹੀਂ ਦਿੱਤਾ ਜਾਂ ਇਹ ਨਹੀਂ ਉੱਥੇ ਸ਼ੋਅ ਕੀਤਾ ਕਿ ਅਸੀਂ ਆਪਸ ਵਿੱਚ ਲੜੇ ਹੋਏ ਆ। ਚੁੱਪ ਚਪੀ ਤੇ ਇੱਕ ਦੂਸਰੇ ਨੂੰ ਸਮਰਥਨ ਦੇ ਕੇ ਚੋਣ ਲੜੀ। ਆਪਾਂ ਲੀਡਰ ਦੀ ਗੱਲ ਕਰ ਲਈ, ਬਿਆਨਾਂ ਦੀ ਗੱਲ ਕਰ ਲਈਏ, ਉਮੀਦਵਾਰ ਬਾਕੀ ਤਾਂ ਬੋਲਦੇ ਰਹੇ ਆ, ਜਿਹੜੇ ਵੱਡੇ ਲੀਡਰ ਆ ਉਹ ਦਿੰਦੇ ਰਹੇ ਆ ਬਿਆਨ, ਪਰ ਕੈਂਡੀਡੇਟ ਜਿੰਨੇ ਵੀ ਆ ਚਾਹੇ ਉਹ ਕਾਂਗਰਸ ਦੇ ਸੀ, ਕਾਂਗਰਸ ਦੇ ਤੁਸੀਂ ਦੇਖੋ ਵੀ ਖਬਰਾਂ ਦੇ ਵਿੱਚ ਆਏ ਨਹੀਂ ਉਹ ਬੀਬੀ ਜੀ ਮਿਸਿਸ ਸੰਤੋਖ ਚੌਧਰੀ, ਤੇ ਉਦੋਂ ਇਲਾਵਾ ਜਿੰਨੇ ਵੀ ਚਾਹੇ ਉਹ ਅਕਾਲੀ ਦਲ ਦੇ ਨੇ ਉਹਨਾਂ ਦਾ ਜਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਨੇ, ਚਾਹੇ ਸੰਯੁਕਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੇ, ਕਿਸੇ ਦਾ ਵੀ ਬਿਆਨ ਜਿਹੜਾ ਆ ਬਿਆਨਬਾਜ਼ੀ ਆਈ ਨਹੀਂ। ਇਹ ਤੋਂ ਕੀ ਲੱਗਦੇ ਹੋ ਵੀ ਚੁੱਪ-ਚਾਪ ਜਿਹੇ ਇਹ ਚੋਣਾਂ ਦੇ ਵਿੱਚ ਮੁੱਦੇ ਜਿਹੜੇ ਰਹੇ ਆ? ਜੀ ਦਲਜੀਤ, ਬਹੁਤ ਅਹਿਮ ਤੁਸੀਂ ਵਿੱਚੋਂ ਇੱਕ ਹਿੱਸਾ ਕੱਢ ਲਿਆ ਆ ਵੀ ਸਾਰਾ ਚੁੱਪ-ਚਾਪ ਆ, ਲੇਕਿਨ ਉਸ ਚੁੱਪ-ਚਾਪ ਦੇ ਵਿੱਚ ਪੂਰਾ ਤਾਮ-ਝਾਮ ਲੱਗਿਆ ਹੋਇਆ ਸੀਗਾ। ਇਸ ਚੁੱਪ-ਚਾਪ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਦੱਸਦਾ ਕਿ ਸਾਡੇ ਕੋਲ ਕੁੱਲ 19 ਉਮੀਦਵਾਰ ਸੀ, ਜਿਹਦੇ ਵਿੱਚ ਸਾਡੇ ਕੋਲ 15 ਮੇਲ ਤੇ 4 ਔਰਤਾਂ ਸੀਗੀਆਂ। ਤਕਰੀਬਨ 16,21,800 ਵੋਟਰ, ਜਿਹਦੇ ਵਿੱਚ ਸ਼ਹਿਰੀ ਆਬਾਦੀ ਜਿਹੜੀ ਵੋਟ ਸੀ 52.93 ਤੇ ਸਾਡੇ ਕੋਲ ਪਿੰਡੂ ਸੀਗੀ 47.07। ਤੇ ਜੇ ਦਲਿਤ ਭਾਈਚਾਰੇ ਦੀ ਆਪਾਂ ਗੱਲ ਕਰੀਏ ਤਾਂ 32% ਹਿੱਸਾ ਫਿਰ ਵੀ ਉੱਥੇ ਕਾਊਂਟ ਕਰਦਾ ਆ ਜਲੰਧਰ ਦਾ ਜਿਹੜਾ ਪੂਰਾ ਏਰੀਆ। ਤੇ ਉਮੀਦਵਾਰ ਸਾਡੇ ਕੋਲ 19 ਜਿਨ੍ਹਾਂ ਨੇ ਆਪਣੀ ਕਿਸਮਤ ਅਜਮਾਉਣੀ ਆ। ਸੋ ਫਿਲਹਾਲ ਤਾਂ ਚਲੋ ਹੁਣ ਬਟਨਾਂ ਦੇ ਵਿੱਚ ਕੈਦ ਹੋ ਗਏ ਆ। BJP ਦੇ ਸੀਗੇ ਸਾਡੇ ਕੋਲ ਇੰਦਰ ਇਕਬਾਲ ਅਟਵਾਲ ਹੋਣੀ, ਅਕਾਲੀ ਦਲ ਤੇ BSP ਦਾ ਜਿਹੜਾ ਸਾਂਝਾ ਮੋਰਚਾ ਸੀਗਾ ਡਾਕਟਰ ਸੁਖੀ, ਮੈਨੂੰ ਲੱਗਦਾ ਉਹ ਆਪਣੇ ਕਲੀਨਿਕਾਂ ਨੂੰ ਛੱਡ ਕੇ ਹੁਣ ਵੋਟਾਂ ਵਾਲੇ ਹੋ ਗਏ ਆ, ਪਤਾ ਨਹੀਂ ਹੁਣ ਕਿਸ ਤਰ੍ਹਾਂ ਦਾ ਭਵਿੱਖ ਰਹੇਗਾ। ਤੇ ਸਾਡੇ ਕੋਲ ਆਮ ਆਦਮੀ ਪਾਰਟੀ ਦੇ ਸੀਗੇ ਸੁਸ਼ੀਲ ਕੁਮਾਰ ਰਿੰਕੂ ਤੇ ਸਿਮਰਜੀਤ ਸਿੰਘ ਮਾਨ ਹੋਣਾ ਦਾ ਉਮੀਦਵਾਰ ਵੀ ਵੈਸੇ ਇਸ ਚੋਣਾਂ ਦੇ ਵਿੱਚ ਹੈਗਾ ਆ। ਮੈਨੂੰ ਨਹੀਂ ਲੱਗਦਾ ਉਹਦੀ ਬੈਕਫੁੱਟ ਤੇ ਸਪੋਰਟ ਦੇ ਉੱਪਰ ਮਾਨ ਸਾਹਿਬ ਆਪ ਆਏ ਆ ਕਦੀ ਖੁੱਲ ਕੇ, ਚਾਹੇ ਉਹ ਸੰਗਰੂਰ ਦੇ ਵਿੱਚ ਜਿੱਥੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਫਤਵਾ ਦੇ ਦਿੱਤਾ। ਉਹ ਅਸਲ ਦੇ ਵਿੱਚ ਕੀ ਆ ਕਿ ਉੱਥੇ ਪਾਰਟੀ ਨਹੀਂ ਕੋਈ ਹਰੀ ਸੀ ਦਲਜੀਤ ਜੀ, ਉੱਥੇ ਲੋਕਾਂ ਨੇ ਇੱਕ ਸੋਚ ਨੂੰ ਵੋਟ ਪਾਤੀ। ਉਹ ਸੀਗੀ ਦੀਪ ਸਿੱਧੂ ਦੀ ਮੌਤ ਐਕਸੀਡੈਂਟ ਜਿਹੜੀ ਹੋਈ ਆ, ਤੇ ਸਾਡੇ ਕੋਲ ਦੂਜੀ ਸੀਗੀ ਮੂਸੇਵਾਲੇ ਦੀ ਮੌਤ, ਜਿਹਦਾ ਕਹਿ ਲਓ ਕਿ ਨੰਗੀ ਅੱਖੀ ਕਤਲ ਕਰ ਦਿੱਤਾ ਗਿਆ। ਉਸ ਸੋਚ ਦਾ ਸਮਰਥਨ ਕਰ ਦਿੱਤਾ ਸੀਗਾ ਸਿਮਰਜੀਤ ਸਿੰਘ ਮਾਨ ਨੇ। ਤੇ ਇਸੇ ਹੀ ਕਰਕੇ ਮੈਨੂੰ ਲੱਗਦਾ ਕਿ ਜਿੰਨੀਆਂ ਉੱਥੇ ਪਾਰਟੀਆਂ ਹਾਰ ਕੇ ਗਈਆਂ, ਅਕਾਲੀ ਦਲ ਤਾਂ ਚਲੋ ਫਾਡੀ ਤੇ ਆ ਗਿਆ,
ਉਹਨਾਂ ਨੇ ਇਸ ਗੱਲ ਦਾ ਸੋਗ ਨਹੀਂ ਮਨਾਇਆ। ਉਹਨਾਂ ਨੇ ਇੱਕੋ ਹੀ ਉਹਦਾ ਕਹਿ ਲਓ ਕਿ ਉੱਤਰ ਰੱਖ ਦਿੱਤਾ ਕਿ ਨਹੀਂ, ਇੱਥੇ ਸੋਚੇ ਹੋਰ ਕੰਮ ਕਰਕੇ ਸਾਡੀ ਹਾਰ ਹੀ ਹੈ ਨਹੀਂਗੀ। ਇਸੇ ਕਰਕੇ ਲੋਕ ਚਾਹੇ ਇੱਥੇ ਥੋੜੇ ਜਿਹਾ ਸ਼ਾਂਤੀ ਰਹਿ ਗਿਆ, ਚੁੱਪ ਰਹਿ ਗਿਆ, ਘੱਟ VOTING ਕਰਨ ਆਏ, ਲੇਕਿਨ ਪਾਰਟੀਆਂ ਦੀ ਆਪਣੀ ਨਾ ਕਹਿ ਲਓ ਕਿ ਉੱਥੇ ਕੜਿੱਕੀ ਫਸੀ ਹੋਈ ਹੈ ਕਿ ਅਸੀਂ ਉਹ ਜਿਹੜਾ ਲਾਂਭਾ ਆਇਆ ਜਿੱਥੇ ਸਾਨੂੰ ਕੋਈ ਪਤਾ ਹੀ ਨਹੀਂ ਲੱਗਾ ਕਿ ਸਾਨੂੰ ਨਤਾਰ ਕਿਉਂ ਦਿੱਤਾ ਗਿਆ, ਇੱਥੇ ਅਸੀਂ ਜਿੱਤਣਾ ਹੀ ਜਿੱਤਣਾ ਆ। ਤੇ ਇਹਦੇ ਵਿੱਚ ਸਾਡੇ ਕੋਲ ਕਾਂਗਰਸ ਆਪਣਾ ਪੁਰਾਣਾ ਵਕਾਰ ਬਚਾਉਣਾ ਚਾਹੁੰਦੀ ਹੈ ਕਿ ਇਹ ਤਾਂ ਸਾਡੀ ਸੀਟ ਸੀਗੀ, ਸਾਡੇ ਇੱਥੇ ਵੋਟਾਂ ਹੋਣੀਆਂ। ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਸੰਗਰੂਰ ਵਾਲਾ ਉਹ ਜਿਹੜਾ ਕਲੇਸ਼ ਆ ਉਹ ਦੁਬਾਰਾ ਗਲ ਨਾ ਪਵੇ, ਇੱਥੋਂ ਸਾਨੂੰ ਪੁਸ਼ ਮਿਲੇ ਜੀ। ਤੇ ਬੀਜੇਪੀ ਨੂੰ ਇੱਥੇ ਇੱਕ ਹਲਕੀ ਸ਼ਾਬਾਸ਼ ਦੇਣੀ ਬਣਦੀ ਹੈ ਕਿ ਉਹਨਾਂ ਨੇ ਪਿੰਡ ਜਾ ਕੇ ਨਾ ਬੂਥ ਲਾਉਣ ਤੱਕ ਦੀ ਗੱਲ ਕੀਤੀ ਆ। ਇਹਦਾ ਮਤਲਬ ਸਾਨੂੰ ਇਹ ਦੇਖਣਾ ਪਊਗਾ ਕਿ ਜਿਹੜੀ ਇਹ ਜ਼ਿਮਨੀ ਚੋਣ ਹੋ ਕੇ ਹਟੀ ਆ ਮੌਜੂਦਾ, ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਮੌਜੂਦਾ ਹਕੂਮਤ ਨੇ ਕਿਆ ਖੱਟਿਆ, ਦੂਸਰਾ ਵਿਰੋਧੀ ਧਿਰ ਇਹਦੇ ਵਿੱਚ ਕਿੰਨੀ ਕੁ ਬਾਜੀ ਮਾਰ ਕੇ ਗਏ ਆ, ਤੇ ਤੀਸਰਾ ਇੱਕ ਜਿਹੜਾ ਫੈਕਟਰ ਹੈ ਕਿ ਜਿਹੜਾ ਬੀਜੇਪੀ, ਅਕਾਲੀ ਦਲ ਤੇ BSP ਦਾ ਆ। ਆਪਾਂ ਇਹਦੀ ਥੋੜੀ ਗਾਹਾਂ ਜਾ ਕੇ ਚਰਚਾ ਕਰਾਂਗੇ। ਜਿਹੜਾ ਵੋਟ ਬੈਂਕ ਦੀ ਕਹਿੰਦੇ ਨਾ ਰੇਸ਼ੋ ਟੁੱਟਦੀ ਆ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਮਾਰ BJP, ਅਕਾਲੀ ਦਲ ਤੇ BSP, ਇਹ ਤਿੰਨਾਂ ਦੇ ਜਿਹੜਾ ਵੋਟ ਬੈਂਕ ਹੈ ਨਾ, ਉੱਥੇ ਘਸਮਾਨ ਜ਼ਿਆਦਾ ਬਚਣਾ ਆ। ਤੇ ਜੇ ਇਹ ਘਸਮਾਨ ਪੇਂਡੂ ਵੋਟ ਦਾ, ਸ਼ਹਿਰੀ ਵੋਟ ਦਾ ਤੇ ਦਲਿਤ ਵੋਟ ਦਾ, ਇਹ ਜੇ ਘਸਮਾਨ ਪੈ ਗਿਆ ਤਾਂ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਬੜੇ ਆਰਾਮ ਨਾਲ ਨਿੱਤਰ ਕੇ ਬਾਹਰ ਆਣਗੇ, ਚਾਹੇ ਥੋੜੀਆਂ ਵੋਟਾਂ ਨਾਲ ਨਿੱਤਰ ਕੇ। ਪਰ ਇਹ ਤਾਂ ਇੱਕ ਜ਼ਰੂਰ ਸਾਬਤ ਹੋਇਆ ਵੀ ਅਕਾਲੀ ਦਲ ਦੇ ਲਈ ਇਹ ਇੱਕ ਕਹਿ ਲਓ ਵੀ ਇੱਕ ਖੁਸ਼ੀ ਦਾ ਪਲ ਹੀ ਕਹਿ ਲਓ ਕਿ ਉਸ ਤਰੀਕੇ ਦਾ ਵਿਰੋਧ ਨਹੀਂ ਹੋਇਆ ਜਿੰਨਾ ਕਿ 2017 ਦੀਆਂ ਚੋਣਾਂ ਤੋਂ ਲਗਾਤਾਰ ਜਿਹੜਾ ਚੱਲਦਾ ਆ ਰਿਹਾ ਕਿ ਲੋਕੀ ਬਹੁਤ ਜ਼ਿਆਦਾ ਭੰਡਦੇ ਆ। ਪਰ ਇਸ ਵਾਰ ਜਿਹੜਾ ਉਮੀਦਵਾਰ ਵੀ ਸ਼ਾਇਦ ਸੁਖਵਿੰਦਰ ਸੁੱਖੀ, ਭਾਵੇਂ ਕਿ ਚਰਚਾ ਜਿਹੜੀ ਆ ਕਈ ਹੋਰ ਨਾਮਾਂ ਦੇ ਉੱਤੇ ਵੀ ਚੱਲਦੀ ਰਹੀ ਆ, ਈਵਨ ਕਿ BSP ਨੂੰ ਵੀ ਇਹ ਸੀਟ ਦੇਣ ਲਈ ਛੱਡਣ ਲਈ ਉਹ ਤਿਆਰ ਪਹਿਲਾਂ ਚੱਲ ਰਹੀ ਸੀ ਗੱਲ, ਭਾਵੇਂ ਕਿ ਸੁਖਵਿੰਦਰ ਸੁੱਖੀ ਬੇਸਿਕਲੀ ਇਹ ਵੀ BSP ਦੇ ਹੀ ਰਹੇ ਆ। ਪਹਿਲਾਂ ਚੋਣਾਂ ਕਾਫੀ ਲੜੀਆਂ ਇਹਨਾਂ ਨੇ, ਲੋਕ ਸਭਾ ਦੀਆਂ ਵੀ ਤੇ ਵਿਧਾਨ ਸਭਾ ਦੀਆਂ ਵੀ BSP ਦੇ ਵੱਲੋਂ, ਪਰ ਉਹਨਾਂ ਨੂੰ ਜਿਹੜਾ ਉਤਾਰਿਆ ਗਿਆ। ਪਰ ਅਕਾਲੀ ਦਲ ਲਈ ਤਾਂ ਖੁਸ਼ੀ ਦੀ ਗੱਲ ਇਹ ਹੈਗੀ ਆ ਕਿ ਖਾਸ ਤੌਰ ਦੇ ਉੱਤੇ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਵੀ BSP ਇੱਕ ਬਹੁਤ ਵੱਡਾ, ਜਾਂ ਕਹਿ ਲਓ ਕਿ ਪੰਜਾਬ ਦਾ ਜੇ ਆਪਾਂ ਕੱਢਣਾ ਹੋਵੇ ਕਿ BSP ਦਾ ਵੱਡਾ ਵੋਟ ਬੈਂਕ ਇਸ ਲੋਕ ਸਭਾ ਹਲਕੇ ਦੇ ਵਿੱਚ ਆ। ਕਿੱਦਾਂ ਲੱਗਦਾ ਹੈ ਕਿ ਤੁਹਾਨੂੰ ਬਈ ਟੱਕਰ ਤਾਂ ਫੇਰ ਵੀ ਮਜ਼ਬੂਤ ਹੈਗੀ ਆ ਅਕਾਲੀ ਦਲ ਦੀ? ਜੀ ਦਲਜੀਤ ਜੀ, ਅਕਾਲੀ ਦਲ ਦੇ ਉੱਪਰ ਜਾਣ ਤੋਂ ਪਹਿਲਾਂ ਨਾ ਆਪਾਂ ਸ਼ੁਰੂਆਤ ਕਰਾਂਗੇ ਮੌਜੂਦਾ ਹਕੂਮਤ ਦੇ ਉੱਪਰ, ਫਿਰ ਆਪਾਂ ਕਾਂਗਰਸ ਨੂੰ ਵੀ ਲੈ ਕੇ ਚੱਲਦੇ ਹਾਂ, ਕਿਉਂਕਿ ਜਦੋਂ ਅਕਾਲੀ ਦਲ ਨੂੰ ਆਪਾਂ ਨੂੰ ਦੱਸਣਾ ਪਏਗਾ ਨਾ, ਉਹਦੇ ਨਾਲ ਫਿਰ BSP ਦਾ ਰੋਲ ਵੀ ਅਦਾ ਕਰਨਾ ਪਏਗਾ। 32% ਕਹਿੰਦੇ ਉਹਨਾਂ ਦਾ ਦਲਿਤ ਭਾਈਚਾਰਾ ਹੈਗਾ ਆ, ਇੱਕ ਪੱਕੀ ਵੋਟ ਮਾਰ ਕੇ ਚੱਲਦੇ ਆ। ਤੇ ਇੱਕ ਫੈਕਟਰ ਸਾਨੂੰ ਇਹ ਵੀ ਦੇਖਣਾ ਪਏਗਾ ਕਿ ਹੁਣ ਉਹ ਜਿਹੜਾ ਨਾਮ ਹੈ ਨਾ ਬਲਕੌਰ ਸਿੰਘ, ਹੁਣ ਮੂਹਰੇ ਬਾਪੂ ਲੱਗ ਗਿਆ ਹੈ ਕਿ ਬਾਪੂ ਬਲਕੌਰ ਸਿੰਘ ਦਾ ਜਿਹੜੀਆਂ ਉੱਥੇ ਰੈਲੀਆਂ ਕਰ ਗਿਆ ਬਈ ਵੋਟ ਜਿਹਨੂੰ ਮਰਜ਼ੀ ਪਾ ਦਿਓ, ਪਰ ਮੌਜੂਦਾ ਜਿਹੜੀ ਸੂਬਾ ਸਰਕਾਰ ਹੈ ਉਹਨੂੰ ਵੋਟ ਨਾ ਪਾ ਦਿਓ। ਇਹ ਵੀ ਇੱਕ ਰਾਜਨੀਤਿਕ ਖੇਡ ਦੇਖਣੀ ਪੈਣੀ ਆ ਕਿ ਕਿਤੇ ਇਸ ਸੋਚ ਦੇ ਮਗਰ ਲਾ ਕੇ ਉਹ ਸੰਗਰੂਰ ਵਾਲਾ ਕਿਤੇ ਸੀਨ ਨਾ ਦੁਆਰਾ ਦੁਹਰਾ ਹੋ ਜਾਵੇ। ਸੋ ਪਹਿਲੀ ਗੱਲ ਤਾਂ ਦਲਜੀਤ ਦੇ ਵਿੱਚ ਇਹ ਸਮਝਣੇ ਵਾਲੀ ਗੱਲ ਆ ਕਿ ਜਦੋਂ ਕੋਈ ਚੋਣ ਹੁੰਦੀ ਆ, ਵੈਸੇ ਜਿਹੜੀਆਂ ਇਹ ਜ਼ਿਮਨੀ ਚੋਣਾਂ ਹੁੰਦੀਆਂ ਆ ਉਹ ਵੀ ਇੰਨੇ ਘੱਟ ਸਮੇਂ ਲਈ, ਜਿਹੜਾ 10 ਮਹੀਨੇ ਲਈ MP ਬਣਨਾ ਆ, ਵੈਸੇ ਸਰਕਾਰਾਂ ਇੰਨਾ ਜ਼ੋਰ ਲਾਉਂਦੀਆਂ ਨਹੀਂ ਹੁੰਦੀਆਂ, ਪਰ ਇੱਥੇ ਇੱਜ਼ਤ ਦਾ ਸਵਾਲ ਬਣ ਗਿਆ। ਇੱਜ਼ਤ ਨਾਲੋਂ ਵੀ ਜ਼ਿਆਦਾ ਜ਼ਰੂਰੀ ਇਹ ਹੁੰਦਾ ਹੈ ਵੀ ਜੇ ਤਾਂ ਮੁਕਾਬਲਾ ਦੋ ਪਾਸੜ ਮੁਕਾਬਲਾ ਹੋਵੇ, ਜਾਂ ਆ ਜਾਂ ਆਓ ਆ, ਫਿਰ ਤਾਂ ਸੀਨ ਪੱਤੇ ਕਲੀਅਰ ਹੁੰਦੇ ਆ। ਕਈ ਵਾਰ ਮੁਕਾਬਲਾ ਹੁੰਦਾ ਤਿਕੋਣਾ, ਤਿਕੋਣੇ ਦੇ ਵਿੱਚ ਸੀਨ ਕਲੀਅਰ ਹੋ ਜਾਂਦਾ, ਲੇਕਿਨ ਤਿਲਕਣਬਾਜ਼ੀ ਬੜੀ ਨਾ ਦਿਲਚਸਪ ਜਿਹੀ ਲੱਗਦੀ ਆ, ਨਜ਼ਾਰਾ ਆਉਂਦਾ ਆ, ਵੋਟਰਾਂ ਨੂੰ ਬਹੁਤ ਨਜ਼ਾਰਾ ਆਉਂਦਾ ਕਿ ਦੇਖੋ ਹੁਣ ਕਿੱਦਾਂ ਤੁਰੇ ਫਿਰਦੇ ਆ, ਘੁੰਮਦੇ ਫਿਰਦੇ ਆ। ਇੱਥੇ ਪੰਗਾ ਕੁਛ ਹੋਰੇ ਪੈ ਗਿਆ ਦਲਜੀਤ ਜੀ, ਚੁਕਾਉਣਾ ਮੁਕਾਬਲਾ ਬਣ ਗਿਆ। 4 ਕੈਂਡੀਡੇਟ ਤੁਹਾਡੇ ਨਿੱਤਰ ਕੇ ਸਾਹਮਣੇ ਆਏ ਹੋਏ ਆ, ਔਰ 4 ਕੈਂਡੀਡੇਟ ਇਸ ਕਰਕੇ ਫਸੇ ਹੋਏ ਆ ਕਿ ਸਿੱਧਾ ਹੀ ਸਿੱਧਾ ਇਹ ਆ ਕਿ ਜਿਹਦਾ ਵੋਟ ਬੈਂਕ ਕਿਸੇ ਨੇ ਕੱਟ ਕੇ ਖਾ ਲਿਆ ਉਹ ਗਿਆ, ਤੇ ਜਿਹੜਾ ਵੋਟ ਬੈਂਕ ਨਾਲ ਲੈ ਕੇ ਗਿਆ ਬਣਦਾ ਉਹਦਾ ਵੀ ਕੁਝ ਨਹੀਂ ਦਿਸਦਾ ਹੈਗਾ, ਕਿਉਂਕਿ ਉਹਦਾ ਆਪਣਾ ਵੋਟ ਬੈਂਕ ਵੀ ਹਜੇ ਘੱਟੇ ਹੀ ਆ। ਸੋ ਹੁਣ ਆਪਾਂ ਆਮ ਆਦਮੀ ਪਾਰਟੀ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ। ਪਹਿਲੀ ਗੱਲ ਤਾਂ ਕਲੀਅਰ ਕੱਟ ਦਲਜੀਤ ਜੀ, ਕਿਉਂਕਿ ਸਾਰਿਆਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਹੋਏਗਾ ਕਿ ਇਹ ਕੀ ਬੋਲਣਗੇ ਵੀ ਕਿਹੜੀ ਪਾਰਟੀ ਜਿੱਤੂ। ਮੈਂ ਪਹਿਲਾਂ ਹੀ ਕਲੀਅਰ ਕਰ ਦਵਾਂ ਕਿ ਜਦ ਚੁਕਾਉਣਾ ਮੁਕਾਬਲਾ ਹੁੰਦਾ ਨਾ, ਕਲੀਅਰ ਕੱਟ ਕੁਝ ਨਹੀਂ ਦਿਸਦਾ ਹੈਗਾ। ਇਹ ਤਾਂ ਹੁਣ ਜੋ ਲੋਕਾਂ ਨੇ 54% ਲੋਕਾਂ ਨੇ ਕੈਦ ਕਰ ਦਿੱਤਾ ਨਾ, ਪਤਾ ਨਹੀਂ ਉਹਦੇ ਵਿੱਚ ਕੀ ਕੈਦ ਕਰਤਾ, ਇਹ ਵਸੋਂ ਬਾਹਰ ਦੀ ਗੱਲ ਆ। ਪਰ ਇਹ ਜ਼ਰੂਰ ਹੁੰਦਾ ਲੋਕਾਂ ਦੇ ਮਨਾਂ ਦੇ ਵਿੱਚ ਕਿ ਜਿਹੜੀ ਆਪਾਂ ਸਮੀਕਰਨਾਂ ਦਲਜੀਤ ਦੇ ਸਕਦੇ ਹਾਂ, ਉਹੀ ਮੈਂ ਸਮੀਕਰਨਾਂ ਦੇ ਵਿੱਚੋਂ ਘੁਮਾਉਣ ਦੀ ਕੋਸ਼ਿਸ਼ ਕਰਦਾ। ਤੇ ਬਾਈ ਪੋਲ ਜਦੋਂ ਹੁੰਦੀ ਆ ਉਹ ਚ ਕਿਹਾ ਜਾਂਦਾ ਵੀ ਸੱਤਾਧਾਰ ਜਿੱਤਣ ਦੇ ਜ਼ਿਆਦਾ ਚਾਂਸਸ ਹੁੰਦੇ ਆ, ਪਰ ਇਸ ਵਾਰ ਜਿਹੜਾ ਆ ਉਹ ਇਹ ਚ ਵੀ ਤਿਲਕਣ ਦਲਜੀਤ ਜੀ ਆਪਾਂ ਸੱਤਾਧਾਰ ਤੋਂ ਸ਼ੁਰੂ ਕਰ ਲੈਂਦੇ ਹਾਂ। ਸੱਤਾਧਾਰ ਜਿਹੜੀ ਮੌਜੂਦਾ ਸਰਕਾਰ ਆ ਉਹਨੇ ਆਪਣਾ ਪੂਰਾ ਤਾਮਝਾਮ ਇੱਥੇ ਲਗਾਇਆ। ਉਹਨਾਂ ਦਾ ਤਾਮਝਾਮ ਲਗਾਉਣ ਜਿਵੇਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਖ ਸਕਦੇ ਵੀ ਕੇਜਰੀਵਾਲ ਦੇ ਅੰਦਰ ਆਏ ਨੇ, ਉਹਨਾਂ ਨੇ ਚੁੱਪ ਚਪੀਤੇ ਕਹਿ ਸਕਦਾ ਮੈਂ, ਪਿੰਡਾਂ ਦੇ ਸਰਪੰਚਾਂ ਨੂੰ ਕਾਲਾਂ ਗਈਆਂ, ਪਿੰਡਾਂ ਦੇ ਸਰਪੰਚ ਉੱਥੇ ਆਏ ਨੇ,
ਚਾਹੇ ਉਹ ਕਿਸੇ ਹੋਰ ਸਰਕਾਰ ਦੇ ਹਮਾਇਤੀ ਸੀਗੇ ਜਾਂ ਹੋਰ ਕਿਸੇ ਪਾਰਟੀ ਸੀਗੇ, ਉਹਨਾਂ ਨੂੰ ਇੱਕ ਗੱਲ ਸਪਸ਼ਟ ਮੀਡੀਆ ਦੇ ਵਿੱਚ ਸਾਹਮਣੇ ਨਿਕਲ ਕੇ ਆਈ ਹੈ, ਕਹਿੰਦੇ ਵੀ ਦੇਖੋ ਸਾਲ ਹੋਇਆ ਆ, 4 ਸਾਲ ਪਏ ਆ, 4 ਸਾਲ ਤੁਹਾਡਾ ਸਾਡੇ ਨਾਲ ਬਾਹ ਪੈਣਾ, ਹੁਣ ਤੁਸੀਂ ਦੇਖ ਲਓ ਕਿੱਦਾਂ ਕਰਨੀ ਆ। ਅਸੀਂ ਤਾਂ ਤੁਹਾਡਾ ਚੰਗਾ ਹੀ ਸੋਚਾਂਗੇ, ਬਾਕੀ ਤੁਸੀਂ ਦੇਖ ਲਓ। ਹੁਣ ਇਹ ਇੱਕ ਸਲਾਹ ਆ, ਇਹ ਤਾਂ ਫਿਰ ਉਹੀ ਪੁਰਾਣੇ ਪੈਂਤੜੇ ਜਿਹੜੇ ਆ ਆਮ ਆਦਮੀ ਪਾਰਟੀ ਜਿਹੜੀ ਅਪਣਾ ਰਹੀ ਹੈ, ਬਸ ਉਹ ਕਹਿ ਲਓ ਕਿ ਗੁੜ ਦਿੱਤਾ ਆ ਥੋੜਾ ਜਿਹਾ, ਉਹ ਕਹਿੰਦੇ ਹੁੰਦੇ ਨਾ ਵੀ ਅੱਕ ਦਾ ਰਸ ਲਾ ਕੇ, ਤੇ ਤੁਸੀਂ ਦੇਖ ਲਓ ਵੀ ਇਹ ਗੁੜ ਆ ਕਿ ਹੁਣ ਅੱਕ ਦਾ ਰਸ ਆ। ਇਹਦਾ ਵਿਰੋਧ ਵੀ ਦੱਬੀ ਸੁਰ ਦੇ ਵਿੱਚ ਹੋਇਆ ਕਿ ਤੁਸੀਂ ਸਲਾਹ ਦੇ ਰਹੇ ਹੋ, ਤੁਸੀਂ ਮਸ਼ਵਰਾ ਦੇ ਰਹੇ ਹੋ ਕਿ ਧਮਕੀ ਦੇ ਰਹੇ ਹੋ ਕਿ 4 ਸਾਲ ਅਜੇ ਪਏ ਆ, ਸਾਡੇ ਨਾਲ ਉੱਠਣਾ ਬੈਠਣਾ ਆ, ਵੀ ਦੇਖ ਲਓ ਕਿੱਦਾਂ ਕਰਨੀ ਆ। ਸੋ ਇੱਕ ਤਾਂ ਇਹ ਸਾਰਿਆਂ ਦੇ ਕੰਨੀ ਪਾਇਆ ਗਿਆ। ਦੂਜਾ ਦਲਜੀਤ ਜੀ, ਇਹ ਚੈਲੰਜ ਆ ਆਮ ਆਦਮੀ ਪਾਰਟੀ ਦੇ ਲਈ, ਮੌਜੂਦਾ ਸੂਬਾ ਸਰਕਾਰ ਦੇ ਲਈ, ਕਿ ਜਿਹੜਾ ਸੰਗਰੂਰ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਧਕੇਲ ਕੇ ਲੋਕਾਂ ਨੇ ਇੱਕ ਸੋਚ ਦੇ ਮਗਰ ਵੋਟ ਪਾ ਕੇ ਇੱਕ ਕੈਂਡੀਡੇਟ ਨੂੰ ਜਿਤਾਤਾ, ਜਿਹੜਾ ਉੱਥੇ ਖੁਦ ਮੇਰੇ ਖਿਆਲ ਦਲਜੀਤ ਜੀ ਆਪ ਕਦੇ ਗਿਆ ਹੀ ਨਹੀਂ ਹੋਣਾ। ਇੱਕ ਕਹਿ ਲਓਗੇ ਕੰਪੇਨਿੰਗ ਕਰਨ ਜਾਣਾ ਹੁੰਦਾ ਆ, ਉਹ ਦੂਰ ਬੈਠੇ ਆਪਣੀ ਘੋੜੇ ਦੜਾ ਗਿਆ। ਉਸ ਨੂੰ ਕਵਰ ਅਪ ਕਰਨ ਦੇ ਲਈ, ਉਸ ਹਾਰ ਨੂੰ, ਵੈਸੇ ਤਾਂ ਇਹਨਾਂ ਨੇ ਹਾਰ ਉਹ ਮੰਨਿਆ ਹੀ ਨਹੀਂ, ਉਹ ਤਾਂ ਕਹਿ ਰਹੇ ਵੀ ਉਹ ਸੋਚ ਇਹੋ ਜਿਹੀ ਚੱਲ ਗਈ ਆ, ਲੇਕਿਨ ਦਿਮਾਗ ਦੇ ਵਿੱਚ ਹੈਗਾ ਕਿ ਜੇ ਅਸੀਂ ਇੱਥੇ ਹਾਰ ਜਾਂਦੇ ਆ ਫਿਰ ਸਾਡੀ ਨਮੋਸ਼ੀ ਹੈਗੀ ਆ। ਸੋ ਇਹਦੇ ਵਿੱਚ ਹੁਣ ਜੇ ਆਮ ਆਦਮੀ ਪਾਰਟੀ ਦੀ ਹੁਣ ਗੱਲ ਕਰੀਏ ਤਾਂ ਖੋਰਾ ਦਲਜੀਤ ਜੀ ਆਮ ਆਦਮੀ ਪਾਰਟੀ ਨੂੰ ਸਿਰਫ ਇਸ ਗੱਲੋਂ ਲੱਗ ਸਕਦਾ ਆ, ਜੇ ਜਿਹੜੀ ਕਹਿੰਦੇ ਹੁੰਦੇ ਨਾ ਵੀ ਅਕਾਲੀ ਦਲ ਦੇ ਨਾਲ ਬੀਐਸਪੀ ਤੇ ਉਧਰ ਬੀਜੇਪੀ ਆ, ਕਿ ਵੋਟ ਬੈਂਕ ਜੇ ਕੱਟ ਵੱਢ ਹੋ ਗਈ, ਉਹ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਜਾਏਗਾ। ਦੂਸਰਾ, ਮੌਜੂਦਾ ਜਿਹੜੀ ਸਰਕਾਰ ਹੁੰਦੀ ਆ, ਉਹ ਕੋਲ ਆਪਣੀ ਮਸ਼ੀਨਰੀ ਹੁੰਦੀ ਆ, ਉਹਦੇ ਕੋਲ ਆਪਣੀ ਪਾਵਰ ਹੁੰਦੀ ਆ। ਖਬਰਾਂ 'ਚ ਵੀ ਕੁਝ ਸੁਣਨ ਨੂੰ ਮਿਲਿਆ, ਪਰ ਸਪਸ਼ਟ ਤੌਰ ਤੇ ਜੀ ਇਹਨਾਂ ਕੋਲ ਸਾਹਮਣੇ ਨਿਕਲ ਕੇ ਵੈਸੇ ਆਇਆ ਨਹੀਂ ਹੈਗਾ ਵੱਡੀਆਂ ਅਖਬਾਰਾਂ 'ਚ ਕਿ ਧੱਕਾ ਹੋਇਆ ਹੋਵੇ, ਲੇਕਿਨ ਉਦਾਂ ਹਲਕੇ ਪੱਧਰ ਤੇ ਕਾਂਗਰਸ ਨੇ ਵੀ ਫਲੋਰ ਲੈਵਲ ਤੋਂ ਤੇ ਉਹਦੇ ਹਿਸਾਬ ਨਾਲ ਆਪਾਂ ਦੇਖ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਫਿਰ ਪਲੜਾ ਭਾਰੀ ਹੋ ਵੀ ਸਕਦਾ ਜੇ ਦੋ ਚੀਜ਼ਾਂ ਮੈਚ ਕਰਦੇ। ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਦਾ ਜਿਹੜਾ ਇੱਕ ਹਮਦਰਦੀ ਵੋਟ ਕਹਿੰਦੇ ਹੁੰਦੇ ਆ ਵੀ ਜਦੋਂ ਕਿਸੇ ਦੀ ਡੈਥ ਹੁੰਦੀ ਆ ਉਹਦੇ ਪਰਿਵਾਰ ਨੂੰ ਇਸੇ ਕਰਕੇ ਸੀਟ ਜਿਹੜੀ ਆ ਦਿੱਤੀ ਜਾਂਦੀ, ਉਹਨੇ ਧਰਮ ਪਤਨੀ ਨੂੰ ਦੇ ਦਿੱਤੀ ਸੰਤੋਖ ਚੌਧਰੀ ਦੇ, ਤੇ ਉਹ ਜਿਹੜਾ ਆ ਉਹਦਾ ਸੀਨ ਕਿੱਦਾਂ ਚੱਲਦਾ ਕਿ ਉਹ ਹਮਦਰਦੀ ਵੋਟ ਜਾਂ ਇਹ ਸੁਰੱਖਿਅਤ ਮੰਨੀ ਜਾਂਦੀ ਆ ਕਾਂਗਰਸ ਦੀ। ਬਹੁਤ ਜ਼ਿਆਦਾ ਵਾਰੀ ਜਿਹੜੀ ਇੱਥੋਂ ਕਾਂਗਰਸ ਜਿਹੜੀ ਆ ਉਹੀ ਇੱਥੋਂ ਸੀਟ ਲੈ ਕੇ ਜਾਂਦੀ ਰਹੀ ਆ ਪੱਕੀ, ਜਦੋਂ ਸੀਟ ਜਿਹੜੀ ਮੰਨੀ, ਈਵਨ ਕਿ ਜਦੋਂ ਆਮ ਆਦਮੀ ਪਾਰਟੀ ਦਾ ਜਿਹੜਾ ਏਡਾ ਜ਼ਿਆਦਾ ਇੱਕ ਹਨੇਰੀ ਸੀ ਵਿਧਾਨ ਸਭਾ ਦੇ ਵਿੱਚ, ਉਸ ਵੇਲੇ ਵੀ ਇੱਥੋਂ ਜ਼ਿਆਦਾ ਸੀਟਾਂ ਜਿਹੜੀਆਂ ਕਾਂਗਰਸ ਨੂੰ ਗਈਆਂ। ਕਾਂਗਰਸ ਸੇਫ ਸਥਿਤੀ ਦੇ ਵਿੱਚ ਕਿਹੜੀ ਪਾਰਟੀ ਸੇਫ ਸਥਿਤੀ ਦੇ ਵਿੱਚ ਆ, ਉਹ ਮੈਂ ਪਹਿਲਾਂ ਹੀ ਕਿਹਾ ਵੀ ਕਲੀਅਰ ਕੱਟ ਕੁਝ ਕਹਿਣਾ ਮੁਸ਼ਕਲ ਆ। ਕਾਂਗਰਸ ਸੰਦਰਭ ਦੇ ਵਿੱਚ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਉਹਨਾਂ ਦੀ ਪੁਰਾਣੀ ਸੀਟ ਸੀਗੀ, ਚੌਧਰੀ ਸੰਤੋਖ ਚੌਧਰੀ ਉਹਨਾਂ ਦਾ ਆਪਣਾ ਇੱਕ ਰੁਤਬਾ ਸੀਗਾ, ਉਹਨਾਂ ਦਾ ਪਿੰਡਾਂ ਦੇ ਵਿੱਚ ਅੱਜ ਵੀ ਕੇਡਰ ਹੈਗਾ ਆ, ਜਿੱਦਾਂ ਅਕਾਲੀਆਂ ਦਾ ਕੇਡਰ ਆ, ਕਾਂਗਰਸ ਦਾ ਕੇਡਰ ਵੀ ਅੱਜ ਹੈਗਾ ਆ। ਉੱਥੇ ਸ਼ਾਇਦ ਆਮ ਆਦਮੀ ਪਾਰਟੀ ਵਾਲੇ ਜਾਂ ਬੀਜੇਪੀ ਵਾਲੇ ਸ਼ਾਇਦ ਕਿਤੇ ਹਜੇ ਖੁਸਦੇ ਨਜ਼ਰ ਆ ਰਹੇ ਆ, ਚਲੋ ਉਹਨਾਂ ਤੇ ਆਪਾਂ ਨੂੰ ਨਹੀਂ ਜਾਂਦੇ ਹੈਗੇ। ਸੋ ਪਹਿਲੀ ਗੱਲ ਤਾਂ ਪੁਰਾਣੀ ਸੀਟ ਹੋਣ ਕਰਕੇ ਇਹਨਾਂ ਦੀ ਸ਼ਾਬਾਸ਼ ਹੈ, ਇਹਨਾਂ ਨੇ ਇੱਕ ਜੁਟਤਾ ਦਿਖਾਈ ਆ ਉੱਥੇ, ਕਾਮਾ ਰੌਲੀ ਨਹੀਂ ਪਾਈ ਹੈਗੀ ਕਿ ਤੂੰ ਮਾੜਾ ਤੂੰ ਚੰਗਾ, ਇਹਨੂੰ ਨਹੀਂ ਖੜਾ ਕੀਤਾ ਜਾਂ ਉਹਨੂੰ ਨਹੀਂ ਖੜਾ ਕੀਤਾ। ਸੋ ਕਾਂਗਰਸ ਦੇ ਲਈ ਸਿਰਫ ਇੱਕੋ ਹੀ ਚੀਜ਼ ਆ ਕਿ ਉਹਨਾਂ ਨੂੰ ਆਪਣੀ ਸਾਖ ਬਚਾਉਣੀ ਉੱਥੇ ਪੈਣੀ ਆ। ਜੇ ਅੱਜ ਕਾਂਗਰਸ ਉੱਥੇ ਸਾਖ ਨਹੀਂ ਬਚਾਉਂਦੀ, ਇਹ ਸੀਟ ਉਹਨਾਂ ਦੇ ਹੱਥੋਂ ਨਿਕਲ ਜਾਂਦੀ ਆ, ਫਿਰ ਮੇਰੇ ਖਿਆਲ ਇਹਨਾਂ ਦੇ ਵਿੱਚ ਹੁਣ ਬਹੁਤ ਵੱਡੀਆਂ ਫਿਰ ਗੱਲਾਂ ਨਿਕਲ ਕੇ ਆਉਣਗੀਆਂ ਕਿ ਸਾਨੂੰ ਤਾਂ ਤੁਸੀਂ ਪੁੱਛਿਆ ਨਹੀਂ ਸੀਗਾ, ਜਾਂ ਐ ਤਾਂ ਚੁੱਪ ਰਹਿ ਗਏ, ਜਾਂ ਇਹਦੀ ਜਗ੍ਹਾ ਏਦਾਂ ਕਰ ਲੈਂਦੇ ਜਾਂ ਏਦਾਂ ਕਰ ਲੈਂਦੇ। ਸੋ ਫਿਲਹਾਲ ਸਾਖ ਬਚਾਉਣ ਦੀ ਗੱਲ ਆ। ਬਾਕੀ ਤੁਸੀਂ ਕਿਹਾ ਸੀਗਾ ਕਿ ਜਿਸ ਟਾਈਮ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਪੂਰੀ ਸੋਚ ਉਹਦੀ ਹਵਾ ਝੁੱਲੀ ਸੀ, ਉਹਨਾਂ ਟਾਈਮਾਂ ਦੇ ਵਿੱਚ ਵੀ ਇਹਨਾਂ ਨੇ 5 ਸੀਟਾਂ ਉਹਦੇ ਵਿੱਚੋਂ ਖਿੱਚ ਲਈਆਂ ਸੀਗੀਆਂ। ਸੋ ਕੇਡਰ ਤਾਂ ਹੈਗਾ ਆ, ਤੇ ਪਲੱਸ ਇਹਨਾਂ ਕੋਲ ਜੇ ਉਹ ਕਹਿ ਲਓ ਕਿ ਇੱਕ ਹਮਦਰਦੀ ਵੋਟ ਇਸ ਟਾਈਮ ਜੇ ਚੱਲ ਗਈ ਆ ਤਾਂ ਇਹ ਇਹਨਾਂ ਦੇ ਖਾਤੇ ਪੈ ਵੀ ਸਕਦੀ। ਖੈਰ ਜੀ, ਦਲ ਬਦਲੀਆਂ ਦੀ ਆਪਾਂ ਗੱਲ ਕਰ ਲਈਏ ਤਾਂ ਸਾਡਾ ਸਾਹਿਬ ਕਿ ਦਲ ਬਦਲੀ ਵੀ ਬਹੁਤ ਹੋਏ ਆ। ਦੇਖੋ ਤੁਹਾਨੂੰ ਕਿਤੇ ਤਿੱਖੇ ਨਾ ਹੋ ਜਾਣ, ਦਲ ਬਦਲੀ ਸਿੱਧਾ ਕਹੀ ਜਾਂਦੇ ਆ। ਨਹੀਂ ਦੇਖੋ, ਸੁਸ਼ੀਲ ਕੁਮਾਰ ਰਿੰਕੂ ਦੀ ਆਪਾਂ ਗੱਲ ਕਰ ਲਈਏ, ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਆ। ਜਿਹੜੇ ਇੰਦਰ ਅਟਵਾਲ ਹੈਗੇ ਆ, ਉਹ ਵੀ ਅਕਾਲੀ ਦਲ ਨੂੰ ਛੱਡ ਕੇ, ਜਿਹੜੇ ਅਟਵਾਲ ਸਾਹਿਬ ਜਿਹੜੇ ਹਿਸਾਬ ਨਾਲ ਇੱਥੋਂ ਰਹੇ ਆ, ਤੇ ਉਹਨਾਂ ਅਕਾਲੀ ਦਲ ਨੂੰ ਛੱਡ ਕਿ ਉਹ ਭਾਜਪਾ ਦੇ ਵੱਲੋਂ ਜਿਹੜੀ ਚੋਣ ਆ ਉਹ ਲੜ ਰਹੇ ਆ। ਸੁੱਖੀ ਸਾਹਿਬ ਦੀ ਆਪਾਂ ਗੱਲ ਕਰ ਰਹੀ ਆ, ਭਾਵੇਂ ਕਿ ਸਮਝੌਤਾ ਆ ਉਹ ਬੀਐਸਪੀ ਦੇ ਵਿੱਚੋਂ ਅਕਾਲੀ ਚ ਆਏ ਆ, ਭਾਵੇਂ ਉਹ ਚਲੋ ਇੱਕੋ ਹੀ ਜਿਹੜੀ ਗੱਲ ਆ। ਤੇ ਇਹ ਜਿਹੜਾ ਇਹਦਾ ਵੀ ਖਾਮਿਆਜਾ ਲੋਕਾਂ ਦੇ ਵਿੱਚ ਹੈਗਾ ਕਿ ਜਿਹੜਾ ਵਿਰੋਧ ਹੋ ਸਕਦਾ ਇਸ ਗੱਲ ਦਾ ਵੀ ਕਿ ਲੋਕਾਂ ਨੂੰ ਜਿਹੜਾ ਲੱਗਦਾ ਯਾਰ ਇਹ ਸਾਡਾ ਬੰਦਾ ਨਹੀਂ। ਦੇਖੋ ਦਲਜੀਤ ਜੀ, ਲੋਕਾਂ ਦਾ ਜਿਹੜਾ ਦਿਮਾਗ ਹੈ, ਸੋਚ ਹੈ ਨਾ, ਵੰਡੀ ਤਾਂ ਹੋਈ ਆ। ਕੋਈ ਪਾਰਟੀ ਦੇ ਪਿੱਛੇ ਆ, ਕੋਈ ਬੰਦੇ ਦੇ ਪਿੱਛੇ ਆ, ਲੀਡਰ ਦੇ ਪਿੱਛੇ ਆ, ਤੇ ਕੋਈ ਕਹਿ ਲਾ ਕਿ ਨਹੀਂ ਇਹ ਮੇਰੀ ਕੌਮ ਦਾ, ਇਹ ਮੇਰੀ ਜਾਤੀ ਦਾ, ਮੈਂ ਤਾਂ ਇਹਦੇ ਨਾਲ ਹੀ ਜਾਣਾ ਆ। ਬੀਜੇਪੀ ਨੂੰ ਇਸ ਚੋਣਾਂ ਦੇ ਵਿੱਚ ਜੇ ਇੱਕ ਸਿੱਧੀ ਸ਼ਾਬਾਸ਼ ਦੇਣੀ ਬਣਦੀ ਹੋਵੇ, ਸਿੱਧੀ ਸ਼ਾਬਾਸ਼ ਉਹਨਾਂ ਨੂੰ ਇਹ ਨਹੀਂ ਬਣਦੀ ਕਿ ਉਹਨਾਂ ਨੇ ਜਿੱਤ ਜਾਣਾ ਆ ਜਾਂ ਉਹਨਾਂ ਨੇ ਹਾਰ ਜਾਣਾ ਆ।
ਬੀਜੇਪੀ ਨੇ ਇਹ ਵਾਲੀ ਜਿਹੜੀ ਚੋਣ ਆ ਪੂਰੀ ਸ਼ਿੱਦਤ ਨਾਲ ਲੜੀ ਆ, ਇਹ 'ਚ ਕੋਈ ਅਥਕਥਨੀ ਨਹੀਂ ਹੈਗੀ। ਉਹਨਾਂ ਨੇ ਪਿੰਡੂ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ ਤੇ ਸ਼ਹਿਰੀ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ। ਇਹ ਇਹਨਾਂ ਦੀ ਮਜਬੂਰੀ ਵੀ ਬਣਦੀ ਹੈ, ਕਿਉਂਕਿ ਜੇ ਉਹ ਪਿੰਡੂ ਵੋਟ ਦੀ ਕਾਟ ਨਹੀਂ ਮਾਰਦੇ, ਸ਼ਹਿਰੀ ਵੋਟ ਦੀ ਕਾਟ ਨਹੀਂ ਮਾਰਦੇ ਹੈਗੇ, ਤਾਂ ਇਹਦਾ ਮਤਲਬ ਉਹ ਬੀਐਸਪੀ ਜਾਂ ਅਕਾਲੀ ਦਲ ਦੇ ਵਿੱਚੋਂ ਵੋਟ ਬੈਂਕ ਨਹੀਂ ਲੈ ਕੇ ਆਏ, ਫਿਰ ਤਾਂ ਫਿਰ ਵੀ ਫਾੜੀ ਚੱਲ ਜਾਣਗੇ ਫਿਰ। ਲੇਕਿਨ ਇਹ ਕਹਾਣੀ ਸੰਗਰੂਰ ਦੇ ਵਿੱਚ ਤਾਂ ਰਾਜ ਨਹੀਂ ਗਈ ਸੀ। ਅਕਾਲੀ ਦਲ ਬੀਜੇਪੀ ਤੋਂ ਸੰਗਰੂਰ 'ਚ ਪਿੱਛੇ ਸੀਗਾ। ਸੋ ਦੂਸਰਾ ਜਿਹੜੇ ਇਹਨਾਂ ਨੇ ਪਿੰਡ ਆਪਣੇ ਬੂਥ ਲਾਉਣ ਦੀ ਗੱਲ ਕੀਤੀ ਆ, ਮੈਨੂੰ ਨਹੀਂ ਲੱਗਦਾ ਕਦੀ ਬੀਜੇਪੀ ਨੇ ਪਿੰਡ ਬੂਥ ਲਾਏ ਆ, ਲੇਕਿਨ ਇਹਨਾਂ ਨੇ ਇਸ ਵਾਰ ਕੋਸ਼ਿਸ਼ ਕੀਤੀ ਆ। ਉਹ ਖਾਲੀ ਗਏ ਆ ਜਾਂ ਭਰੇ ਗਏ ਆ, ਇਹ ਗੱਲਾਂ ਤੁਸੀਂ ਅਖਬਾਰਾਂ 'ਚ ਖੈਰ ਇਹ ਵੀ ਜਿੱਦਾਂ ਕਿਸਾਨ ਮੋਰਚੇ ਤੋਂ ਬਾਅਦ ਜਿਸ ਤਰੀਕੇ ਦਾ ਵਿਰੋਧ ਜਿਹੜਾ ਬੀਜੇਪੀ ਦਾ ਹੋਇਆ ਸੀ ਕਿ ਲੋਕੀ ਜਿਹੜਾ ਨਾ ਸੁਣਨਾ ਨਹੀਂ ਸੀ ਪਸੰਦ ਕਰਦੇ ਭਾਜਪਾ ਦਾ ਜਾਂ ਮੋਦੀ ਦਾ, ਇਸ ਵੇਲੇ ਕਹਿ ਲਓ ਕਿ ਕਾਫੀ ਟੱਕਰ ਜਿਹੜੀ ਆ ਦੇ ਰਹੀ ਆ, ਖਾਸ ਤੌਰ ਦੇ ਉੱਤੇ ਸ਼ਹਿਰੀ ਇਲਾਕਿਆਂ ਦੇ ਵਿੱਚ ਬੜਾ ਇੱਕ ਵੋਟ ਬੈਂਕ ਪੱਕਾ ਉਹਨਾਂ ਦਾ ਹੈਗਾ ਆ। ਇਹਦਾ ਇੱਕ ਤਰ੍ਹਾਂ ਦੇ ਨਾਲ ਇਹ ਵੀ ਆ ਕਿ ਬੀਜੇਪੀ ਸ਼ਾਇਦ ਸ਼ਕਤੀ ਪ੍ਰਦਰਸ਼ਨੀ ਕਰਦੀ ਹੋਵੇ, ਕੱਲ ਨੂੰ ਅਕਾਲੀ ਦਲ ਦੇ ਨਾਲ ਜੇ ਆਪਾਂ ਸਮਝੌਤਾ ਕਰਨਾ ਆ ਤੇ ਉਹਦੇ ਕੋਲੋਂ ਜਿੱਦਾਂ ਪਹਿਲਾਂ 23 ਸੀਟਾਂ ਲੈਂਦੇ ਹੁੰਦੇ ਸੀ ਵਿਧਾਨ ਸਭਾ ਦੇ ਵਿੱਚ, ਕਿ ਹੁਣ ਅਸੀਂ ਅੱਧ ਦੇ ਵਿੱਚ ਅਸੀਂ ਲੜਾਂਗੇ, ਸ਼ਾਇਦ ਇਹ ਵੀ ਇੱਕ ਉਹਨਾਂ ਦਾ ਕ੍ਰਾਈਟੇਰੀਆ ਹੋ ਸਕਦਾ। ਅਕਾਲੀ ਦਲ ਜਿੱਦਾਂ ਤੁਸੀਂ ਕਿਹਾ ਨਾ ਕਿ ਅਕਾਲੀ ਦਲ ਹਜੇ ਉਸੇ ਦੁਚਿੱਤੀ 'ਚ ਫਸਿਆ ਹੋਇਆ ਕਿ ਲੋਕਾਂ ਨੇ ਉਹਨੂੰ ਮਾਫੀਨਾਮਾ ਨਹੀਂ ਦਿੱਤਾ, ਕਿਉਂਕਿ ਕੋਰਟਾਂ ਕਚਹਿਰੀਆਂ ਨੇ ਕੀ ਸਜ਼ਾਵਾਂ ਦੇਣੀਆਂ ਜਾਂ ਕੀ ਫੈਸਲੇ ਕਰਨੇ ਆ ਉਹ ਤਾਂ ਹੁਣ ਦੂਰ ਦੀ ਕੌਡੀ ਹਜੇ। ਤੇ ਕੁਛ ਤਾਂ ਹੁਣ ਤੁਹਾਡੇ ਸਾਹਮਣੇ ਜਿੱਦਾਂ ਪ੍ਰਕਾਸ਼ ਸਿੰਘ ਬਾਦਲ ਮਹਿਰੂਮ ਉਹ ਚਲੇ ਗਏ ਆ, ਕੁਛ ਵਿੱਚ ਰਹਿ ਗਿਆ ਜਿਨ੍ਹਾਂ ਦੇ ਉੱਪਰ ਇਹ ਕੇਸ ਚੱਲਦੇ ਪਏ ਆ, ਪਤਾ ਨਹੀਂ ਕਦੋਂ ਇਹਨਾਂ ਦੇ ਫੈਸਲੇ ਹੋਣੇ ਆ। ਪਰ ਦੋਨਾਂ ਜਿਹੜੀਆਂ ਪਾਰਟੀਆਂ ਸੀਗੀਆਂ ਬੀਜੇਪੀ ਜਾਂ ਅਕਾਲੀ ਦਲ, ਉਹਨਾਂ ਨੇ ਇੱਕ ਪੈਂਤੜਾ ਜ਼ਰੂਰ ਖੇਲਿਆ ਕਿ ਆਪਣੇ ਆਪ ਨੂੰ ਅਲੱਗ ਕਰ ਲਿਆ। ਅਲੱਗ ਕਰਨ ਦਾ ਇੱਕ ਦਲਜੀਤ ਜੀ ਇਹ ਵੀ ਬਣ ਸਕਦਾ ਕਿ ਅਸੀਂ ਉਹਨਾਂ ਦਾ ਦੋਸ਼ ਕਿਉਂ ਚੱਕੀਏ। ਜੇ ਪੰਜਾਬ ਦੀ ਆਵਾਮ ਦੀ ਜ਼ਿਆਦਾ ਸੋਚ ਇਸ ਗੱਲ ਚੱਲੀ ਆ ਕਿ ਅਕਾਲੀ ਉਹ ਤੁਹਾਡੇ ਰਾਜ ਦੇ ਵਿੱਚ ਸਾਰਾ ਕੁਝ ਹੋਇਆ, ਤੁਸੀਂ ਸਮੇਂ ਸਿਰ ਇਹਨਾਂ ਚੀਜ਼ਾਂ ਦਾ ਇਨਸਾਫ ਨਹੀਂ ਕੀਤਾ, ਤੁਸੀਂ ਵਿੱਚ ਸ਼ਮੂਲੀਅਤ ਕੀਤੀ ਸੀਗੀ ਤੇ ਤੁਸੀਂ ਮਾੜੇ ਆ, ਅਸੀਂ ਤੁਹਾਨੂੰ ਦੋਸ਼ੀ ਠਹਿਰਾਤਾ ਕਿ ਆਮ ਲੋਕ ਰਾਏ ਆ। ਬੀਜੇਪੀ ਨੇ ਆਪਣੇ ਆਪ ਨੂੰ ਅਲੱਗ ਕਰਕੇ ਆਪਣਾ ਝੰਡਾ ਚੱਕ ਲਿਆ ਕਿ ਨਹੀਂ ਸਾਡੇ ਬਾਰੇ ਵੀ ਸੋਚੋ, ਅਸੀਂ ਥੋੜਾ ਸੀ ਇਹਨਾਂ ਦੇ ਨਾਲ, ਸਾਨੂੰ ਤੁਸੀਂ ਲੈ ਕੇ ਆਓਗੇ, ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਉੱਥੋਂ ਉਹ ਥੋੜੇ ਜਿੱਤਦੇ ਵੀ ਦਿਸਦੇ ਆ। ਤੀਸਰਾ, ਬੀਜੇਪੀ ਦੇ ਲੀਡਰਾਂ ਕੋ ਕਹਿਣ ਨੂੰ ਕੀ ਸੀ, ਹੋਰ ਕੋਈ ਦਲਜੀਤ ਜੀ ਕੋਈ ਖਾਸ ਗੱਲ ਨਹੀਂ ਸੀਗੀ। ਵੈਸੇ ਤਾਂ ਇਹ ਜਿਹੜੀ ਇਲੈਕਸ਼ਨ ਸੀਗੀ ਕਿਸੇ ਮੁੱਦੇ ਤੇ ਲੜੀਆਂ ਹੀ ਨਹੀਂ ਗਈਆਂ, ਮੈਂ ਸਾਫ਼ ਹੀ ਕਹਿ ਦਿੰਦਾ, ਕੋਈ ਮੁੱਦਾ ਸਾਹਮਣੇ ਨਹੀਂ ਆਇਆ। ਲੁਕਮਾ ਜਾਂ ਮਾੜਾ ਜਾਂ ਉਹ ਵੀ ਮੇਨ ਲੀਡਰ ਨੇ ਘੱਟ ਬੋਲਿਆ, ਪਿੱਛੋਂ ਆ ਕੇ ਕਿਸੇ ਨੇ ਆ ਕੇ ਬੋਲ ਦਿੱਤਾ। ਦੇਖ ਲਓ ਜੀ, ਫਿਰ ਦਿੱਲੀ ਦੇ ਵਿੱਚ ਤਾਂ ਹੁਣ ਸਾਡਾ ਫਿਰ ਰਾਜ ਆ, ਗਾਹਾਂ ਵੀ ਅਸੀਂ ਆਉਣਾ ਆ। ਇੱਕ ਦਾਬਾ ਵੋਟਾਂ ਦੇ ਪਾਤਾ ਕਿ ਜੇ ਤੁਸੀਂ ਸਾਨੂੰ ਇੱਥੇ ਮੌਕਾ ਦੇ ਦੋਗੇ ਤਾਲਮੇਲ ਫਿਰ ਸੋਹਣਾ ਬਣ ਜਾਊਗਾ, ਤੁਹਾਡਾ ਜੀਵਨ ਸਫਲਾ ਹੋ ਜਾਊਗਾ। ਇਸ ਤਰ੍ਹਾਂ ਦੇ ਲੱਛੇਦਾਰ ਭਾਸ਼ਣ ਵੀ ਦੇ ਦਿੱਤੇ ਆ। ਤੇ ਤੀਸਰਾ ਜਿਹੜੀ ਇੱਕ ਅਹਿਮ ਚੀਜ਼ ਆ, ਜੇ ਬੀਜੇਪੀ ਕੋਲ ਕੁਝ ਦੇਣ ਪਾਉਣ ਇੱਥੇ ਹੈ ਨਹੀਂ ਸੀ, ਜਾਂ ਉਹਨਾਂ ਨੇ ਮੰਨਿਆ ਸੀਗਾ ਕਿ ਅਸੀਂ ਕਿਹੜਾ ਕੋਈ ਸੀਟ ਜਿੱਤਣੀ ਆ, ਫਿਰ ਵੀ ਉਹਨਾਂ ਨੇ ਇੰਨੀ ਸ਼ਿੱਦਤ ਨਾਲ ਇਹ ਚੋਣ ਕਿਉਂ ਲੜੀ ਆ, ਉਹ ਵੀ ਇੱਕ 10 ਮਹੀਨੇ ਦੇ ਕੈਂਡੀਡੇਟ ਦੇ ਉੱਪਰ। ਤੇ ਉਸ ਤੋਂ ਬਾਅਦ ਤਾਂ 2024 ਚ ਫਿਰ ਨਵੀਂ ਗੇਮ ਖੇਲਣੀ ਪੈਣੀ ਆ। ਉਹਦਾ ਦਲਜੀਤ ਜੀ ਇੱਕ ਸਿੱਧਾ ਔਰ ਸਾਫ਼ ਰੀਜ਼ਨ ਇਹੀ ਹੈ, ਇੱਕ ਰੀਜ਼ਨ ਇਹੀ ਆ ਕਿ ਆਪਣੇ ਆਪ ਨੂੰ ਅਲੱਗ ਕਰਕੇ ਦੱਸੋ ਕਿ ਭਾਈ ਜੀ ਇਹ ਦੋਸ਼ੀ ਆ ਤੇ ਇਹਨਾਂ ਨੂੰ ਮਨਾਨਾ ਸਜ਼ਾਵਾਂ ਦੇਣੀਆਂ ਦਿਓ, ਕੋਰਟ ਆਪਣੀਆਂ ਦਿੰਦੀ ਰਹਿਣਗੇ, ਸਾਡੇ ਬਾਰੇ ਥੋੜਾ ਹੋਰ ਹਿਸਾਬ ਨਾਲ ਸੋਚੋ, ਅਸੀਂ ਇਦਾਂ ਦੇ ਨਹੀਂ ਹੈਗੇ। ਦੂਸਰਾ ਇਹ ਆ, ਕੱਲ ਨੂੰ ਅਗਰ ਬੀਜੇਪੀ ਜਾਂ ਅਕਾਲੀ ਦਲ, ਜਿਸ ਤਰ੍ਹਾਂ ਦੇ ਹੁਣ ਸੁਰ ਨਿਕਲ ਕੇ ਵੀ ਆਇਆ ਸੀ, 2-3 ਲੀਡਰਾਂ ਦੇ ਬਿਆਨ ਵੀ ਆਇਆ ਕਿ ਅਸੀਂ ਇਕੱਠੇ ਹੋਣ ਜਾ ਰਹੇ ਹਾਂ, ਹੋ ਵੀ ਸਕਦੇ ਆ ਰਾਜਨੀਤਿਕ ਪਾਰਟੀਆਂ ਨੇ। ਜੇ ਬੀਐਸਪੀ ਦੇ ਨਾਲ ਅਕਾਲੀ ਦਲ ਦਾ ਮਿਲਵਰਤਨ ਸਹੀ ਨਾ ਹੋਇਆ, ਹੋ ਸਕਦਾ ਕੱਲ ਨੂੰ ਬੀਜੇਪੀ ਦੇ ਨਾਲ ਇਹਨਾਂ ਦਾ ਗੱਠਜੋੜ ਹੋ ਜਾਵੇ। ਬੀਜੇਪੀ ਨੇ ਨਾਲ ਜਾਂ ਅਕਾਲੀ ਦਲ ਦਾ ਜੇ ਗੱਠਜੋੜ ਸੰਭਵ ਹੋਇਆ ਤਾਂ ਉੱਥੇ ਇੱਕ ਸਮੀਕਰਨ ਦੇਖੀ ਜਾਊਗੀ ਕਿ ਵੋਟ ਬੈਂਕ ਕਿਹਦਾ ਜ਼ਿਆਦਾ ਆ, ਕੇਡਰ ਕਿਹਦਾ ਜ਼ਿਆਦਾ ਕੰਮ ਕਰ ਰਿਹਾ ਹੈ। ਕੇਡਰ ਜਿਹਦਾ ਕੰਮ ਕਰਦਾ ਹੋਊਗਾ ਤਾਂ ਉਹਨੂੰ ਵੋਟ ਬੈਂਕ ਜਾਏਗੀ। ਸੰਗਰੂਰ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਫਾੜੀ ਰਿਹਾ ਆ, ਅਕਾਲੀ ਦਲ ਸਾਬਤ ਨਹੀਂ ਕਰ ਸਕਿਆ ਕਿ ਅਸੀਂ ਤੁਹਾਡੇ ਨਾਲ ਖਰੇ ਹਾਂ। ਉੱਥੇ ਬੀਜੇਪੀ ਵਾਲੇ ਆਪਣੇ ਆਪ ਨੂੰ ਖਰਾ ਸਾਬਤ ਕਰ ਗਏ। ਬੀਜੇਪੀ ਨੇ ਜਾਣਬੁੱਝ ਕੇ ਇੱਥੇ ਜ਼ੋਰ ਲਾਇਆ ਹੋਇਆ, ਸੀਟ ਸ਼ਾਇਦ ਜਿੱਤਣ ਲਈ ਨਹੀਂ, ਅਕਾਲੀ ਦਲ ਨੂੰ ਇਹ ਦਿਖਾਉਣ ਲਈ ਕਿ ਅਸੀਂ ਤੁਹਾਡੇ ਨਾਲ ਇੱਥੇ ਵੀ ਬਿਹਤਰ ਹਾਂ। ਕੱਲ ਨੂੰ ਇਹ ਚਾਹੇ ਹਾਰ ਜਾਣ ਇਹ, ਲੇਕਿਨ ਚੌਥੇ ਦੇ ਵਿੱਚੋਂ ਤੀਜੇ ਨੰਬਰ ਤੇ ਬੀਜੇਪੀ ਆ ਜਾਂਦੀ ਆ, ਜਾਂ ਇੱਕ ਨੰਬਰ ਅਕਾਲੀ ਦਲ ਪਿੱਛੇ ਖਿਸਕ ਜਾਂਦੇ ਆ। ਇਹ ਅਕਾਲੀ ਦਲ ਲਈ ਨਮੋਸ਼ੀ ਹੋਏਗੀ ਔਰ ਬੀਜੇਪੀ ਲਈ ਬਸ ਇੰਨੀ ਜਿੱਤ ਹੋਏਗੀ। ਜਦੋਂ ਕੱਲ ਨੂੰ ਇਹ ਮਲਬਾਤਨ ਕਰਨਗੇ, ਬੀਜੇਪੀ ਵਾਲੇ ਆਪਣੇ ਉੱਪਰ ਲੱਤ ਉੱਪਰ ਰੱਖਣਗੇ, ਸੀਟ ਮਨਮਰਜ਼ੀ ਦੀ ਲਿਆ ਕਰਨਗੇ ਕਿ ਅਸੀਂ ਤਾਂ ਤੁਹਾਡੇ ਨਾਲ ਖੜੇ ਆ। ਤੇ ਚਲੋ ਖੈਰ, ਮੈਂ ਲਾਸਟ ਦੇ ਵਿੱਚ ਇੱਕ ਤੁਸੀਂ ਦੱਸਦੇ ਆ ਵੀ ਅਹਿਮ ਇੱਕ ਕੈਂਡੀਡੇਟ ਇੱਥੇ ਹੈਗਾ ਨੀਟੂ ਸ਼ਟਰਾਂ ਵਾਲਾ। ਖਾਸ ਤੌਰ ਤੇ ਭਾਵੇਂ ਵੋਟਾਂ ਨਾ ਪਈਆਂ ਹੋਣ, ਪਰ ਉਹਨੇ ਦਿਲ ਬਹੁਤ ਲਾਇਆ ਸੋਸ਼ਲ ਮੀਡੀਆ ਦੇ ਉੱਤੇ ਵੀ। ਤੇ ਚਲੋ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਵਿਚਾਰੇ ਨੇ 2 ਵਾਰੀ ਕੁੱਟ ਵੀ ਖਾਧੀ ਆ, ਭਾਵੇਂ ਵੋਟਾਂ ਮਿਲਣ ਨਾ ਮਿਲਣ। ਪਰ ਇੱਕ ਤਰ੍ਹਾਂ ਦੇ ਨਾਲ ਨੀਟੂ ਸ਼ਟਰਾਂ ਵਾਲਾ ਇਹ ਜ਼ਰੂਰ ਕਹਿਣ ਦੇ ਵਿੱਚ ਸਫਲ ਹੋਇਆ
ਕਿਉਂਕਿ ਪਹਿਲਾਂ ਲੋਕਾਂ ਨੂੰ ਇਹ ਲੱਗਦਾ ਹੈ ਵੀ ਸ਼ਾਇਦ ਅਸੀਂ ਤਾਂ ਲੜੇ ਨਹੀਂ ਸਕਦੇ। ਘੱਟੋ ਘੱਟ ਜੇ ਕਹੀਏ ਆਪਾਂ ਵੀ ਉਹਨੇ ਇੱਕ ਇਹ ਜਾਗਰਤੀ ਤਾਂ ਲਿਆਂਦੀ ਆ ਵੀ ਲੋਕਾਂ ਨੂੰ ਇਹ ਲੱਗਣ ਲੱਗਾ ਹਾਂ ਆਪਾਂ ਵੀ ਪੇਪਰ ਭਰ ਸਕਦੇ ਹਾਂ, ਇੰਡੀਪੈਂਡੈਂਟਲੀ ਅਸੀਂ ਵੀ ਕੁਝ ਕਰ ਸਕਦੇ ਹਾਂ। ਇੱਕ ਤਰ੍ਹਾਂ ਦੇ ਨਾਲ ਜ਼ਰੂਰ ਇਸ ਗੱਲ ਦਾ ਪ੍ਰਚਾਰ ਜਿਹੜਾ ਹੋਇਆ ਕਿ ਆਮ ਬੰਦਾ ਜਿਹੜਾ ਆ ਉਹ ਵੀ ਇਹਨਾਂ ਨੂੰ ਜਿਹੜੇ ਵੱਡੇ ਵੱਡੇ ਧੜੱਲੇਦਾਰ ਮੰਨੇ ਜਾਂਦੇ, ਕਿਉਂਕਿ ਇਹ ਕਰੋੜਾਂ ਦੀ ਗੇਮ ਹੁੰਦੀ ਆ ਕਿ ਆਮ ਬੰਦਾ ਵੀ ਜੇ ਆ ਨਜ਼ਾਰਾ ਲੈਣ ਦੇ ਲਈ ਜ਼ਰੂਰ ਇੱਕ ਤਰ੍ਹਾਂ ਦੇ ਨਾਲ ਖੜ ਸਕਦਾ ਆ। ਜੇ ਦਲਜੀਤ ਜੀ ਮੰਨ ਲਓ ਜਦੋਂ ਸੰਗਰੂਰ ਦੀ ਇਲੈਕਸ਼ਨ ਹੋਈ ਆ ਜੀ, ਲੋਕਾਂ ਨੇ ਫਤਵਾ ਦੇ ਦਿੱਤਾ ਕਿ ਕੋਈ ਪਾਰਟੀ ਨਹੀਂ, ਨੋ ਪਾਰਟੀ, ਅਸੀਂ ਤਾਂ ਇਸ ਸੋਚ ਨੂੰ ਵੋਟ ਪਾਵਾਂਗੇ। ਉਸ ਸੋਚ ਨੂੰ ਕੱਲ੍ਹ ਸਿਮਰਜੀਤ ਸਿੰਘ ਮਾਨ ਨੇ ਕੈਸ਼ੇ ਕਰਨਾ ਕਹਿ ਸਕਦੇ ਹਾਂ, ਜਾਂ ਚਲੋ ਉਹਨਾਂ ਦੀ ਇਸ ਤਰ੍ਹਾਂ ਸੋਚ ਸੀਗੀ ਵੀ ਉਹਨਾਂ ਨਾਲ ਮੈਚ ਕਰਕੇ ਲੋਕਾਂ ਨੇ ਉਧਰ ਦੇ ਦਿੱਤਾ। ਮੰਨ ਲਓ ਉੱਥੇ ਸਿਮਰਜੀਤ ਸਿੰਘ ਮਾਨ ਨਹੀਂ ਸੀਗੇ, ਉੱਥੇ ਨੀਟੂ ਛੱਟ ਵਾਲਾ ਫਿੱਟ ਹੋ ਜਾਂਦਾ, ਜਿੱਤ ਗਿਆ ਸੀ ਨਾ। ਸੋਚ ਉਹ ਥੋੜਾ ਦੇਰ ਜਾਂ ਮਹੀਨਾ ਜਾਂ ਸਾਲ ਪਹਿਲਾਂ ਉਦਾਂ ਦੀ ਸੋਚ ਦੇ ਥੋੜੇ ਬਿਆਨ ਦਿੰਦਾ ਰਹਿੰਦਾ, ਸੋਚ ਜੁੜ ਜਾਣੀ ਸੀ, ਲੋਕਾਂ ਨੂੰ ਲੱਗਣਾ ਵੀ ਇਹ ਰਾਈਟ ਕੈਂਡੀਡੇਟ ਹੈ। ਸੋ ਇਹ ਮੌਕਾ ਮਿਲ ਸਕਦਾ ਕਿਤੇ। ਬਿਲਕੁਲ, ਕੋਈ ਨਹੀਂ, ਨੀਟੂ ਛੱਡਣ ਵਾਲੇ ਇੱਦਾਂ ਲੱਗੇ ਰਹੋ। ਘੱਟੋ ਘੱਟ ਜਿਹੜੇ ਇੱਕ ਹੁੰਦਾ ਨਹੀਂ ਕਿ ਆਪਾਂ ਇੱਕ ਫਿਲਮ ਦੇਖਦੇ ਆ ਜਾਂ ਸ਼ੇਕਸਪੀਅਰ ਦੇ ਜਿਹੜੇ ਡਰਾਮੇ ਆ ਉਹ ਦੇਖਦੇ ਆ, ਉਹ ਚ ਇੱਕ ਬੰਦਾ ਹੁੰਦਾ ਉਹ ਹਸਾਉਣ ਲਈ ਰੱਖਿਆ ਹੁੰਦਾ ਕਮੇਡੀਅਨ, ਤੇ ਇਹ ਜ਼ਰੂਰ ਨੀਟੂ ਛੱਡਣ ਵਾਲਾ ਲੋਕਾਂ ਦਾ ਵੀ ਇੰਟਰਸਟ ਜਿਹੜਾ ਵੋਟ ਪਾਉਂਦੇ ਨਹੀਂ ਪਾਉਂਦੇ ਉਹ ਬਾਅਦ ਦੀ ਗੱਲ ਆ, ਕਿ ਘੱਟੋ ਘੱਟ ਜਿਹੜਾ ਫਨ ਜ਼ਰੂਰ ਹੋ ਜਾਂਦਾ। ਖੈਰ ਦੋਸਤੋ 13 ਤਰੀਕ ਨੂੰ ਆਪਾਂ ਰਿਜ਼ਲਟ ਜਿਹੜੇ ਦੇਖਦੇ ਆ, ਖਾਸ ਤੌਰ ਦੇ ਉੱਤੇ ਅੱਜ ਜਿਹੜੇ ਇਸ ਗੱਲ ਵਿੱਚ ਡਿਸਕਸ਼ਨ ਲਸਾੜਾ ਸਾਹਿਬ ਨੇ ਜੋ ਕੁਝ ਦੱਸਿਆ ਉਹ 2024 ਦੀਆਂ ਚੋਣਾਂ ਦੇ ਵਿੱਚ ਕੀ ਹੋ ਸਕਦਾ, ਜਾਂ ਜਿਹੜੇ ਰਾਜਨੀਤਿਕ ਹਾਲਾਤ ਕਿੱਧਰ ਵੱਲ ਨੂੰ ਜਾ ਸਕਦੇ, ਕਿੱਧਰ ਵੱਲ ਨੂੰ ਕਰਵਟ ਲੈ ਸਕਦੇ ਆ। ਫਿਰ ਗੱਲਬਾਤ ਜਿਹੜੀ ਆ ਅਗਲੇ ਪ੍ਰੋਗਰਾਮ ਦੇ ਵਿੱਚ ਹੋਰ ਕਰਾਂਗੇ। ਹਰਜੀਤ ਲਸਾੜਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਟੂਡੀਓ ਦੇ ਵਿੱਚ ਆਏ। ਤੇ ਦਰਸ਼ਕੋ ਤੁਸੀਂ ਵੀ ਇੰਡੋਸ ਟੀਵੀ ਦੇ ਚੈਨਲ ਦੇ ਉੱਤੇ ਤੁਸੀਂ ਫੀਡਬੈਕ ਦੇ ਸਕਦੇ ਹੋ ਇਸ ਜਿਹੜੀ ਅੱਜ ਦੀ ਡਿਸਕਸ਼ਨ ਹੈ ਇਸ ਬਾਬਤ। ਮਿਲਾਂਗੇ ਹੁਣ ਅਗਲੇ ਪ੍ਰੋਗਰਾਮ ਦੇ ਵਿੱਚ। ਆਪਣਾ ਖਿਆਲ ਰੱਖਿਓ, ਰੱਬ ਰਾਖਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਦੋਸਤੋ ਅੱਜ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਆਏ ਹਾਂ ਜਲੰਧਰ ਇਲੈਕਸ਼ਨ ਦੇ ਬਾਰੇ। ਜਲੰਧਰ ਚੋਣਾਂ ਜਿਹੜੀਆਂ 10 ਤਰੀਕ ਨੂੰ ਵੋਟਾਂ ਪੈ ਗਈਆਂ, 54% ਦੇ ਕਰੀਬ ਜਿਹੜੀ VOTING ਉੱਥੇ ਹੋਈ ਆ। 13 ਤਰੀਕ ਨੂੰ ਰਿਜ਼ਲਟ ਜਿਹੜਾ ਉਹ ਆ ਜਾਣਾ ਆ, ਤੇ ਕੈਂਡੀਡੇਟਸ ਦੀ ਜਿਹੜੀ ਕਿਸਮਤ ਆ ਉਹ EVM ਮਸ਼ੀਨਾਂ ਦੇ ਵਿੱਚ ਕੈਦ ਹੋ ਗਈ ਆ। ਪਰ ਕਿਹੋ ਜਿਹੇ ਪੱਖ ਹੈਗੇ ਆ, ਬਾਈਪੋਲ ਵੀ ਜਿਹੜੇ ਆ ਆਉਣੇ ਸ਼ੁਰੂ ਹੋ ਗਏ ਆ, ਖਾਸ ਤੌਰ ਦੇ ਉੱਤੇ ਕਿਉਂਕਿ ਕਰਨਾਟਕ ਦੇ ਵਿੱਚ ਵੀ ਚੋਣਾਂ ਹੋਈਆਂ ਜਿੱਥੇ ਕਿ ਕਾਂਗਰਸ ਤੇ ਭਾਜਪਾ ਦੇ ਵਿੱਚ ਬਹੁਤ ਤਕੜੀ ਜਿਹੜੀ ਟੱਕਰ ਆ ਉੱਥੇ ਹੋਈ ਆ। ਤੇ ਨਾਲ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਹੈਂਗ ਜਿਹੜੀ ਮੈਜੋਰਟੀ ਆ ਉਹ ਸਾਰਿਆਂ ਨੂੰ ਮਿਲੇ, ਤੇ ਉਹਦੇ ਨਾਲ ਸ਼ਾਇਦ ਜਨਤਾ ਦਲ ਜਿਹੜਾ ਸੈਕੂਲਰ ਆ ਦੇਵੇ ਗੌੜਾ ਵਾਲਾ, ਤੇ ਹੋ ਸਕਦਾ ਉਹਨੂੰ ਵੀ ਕੁਛ ਨਾ ਕੁਛ ਜਿਹੜਾ ਉਹਦੇ ਵਿੱਚੋਂ ਪ੍ਰਾਪਤ ਹੋ ਜਾਵੇ। ਉਹਦੀ ਜਿਹੜੀ ਭੂਮਿਕਾ ਆ ਉਹ ਅਹਿਮ ਹੋ ਜਾਣੀ ਆ। ਪਰ ਅੱਜ ਦਾ ਜਿਹੜਾ ਮੁੱਦਾ ਆ ਆਪਾਂ ਜਲੰਧਰ ਬਾਈਪੋਲ ਦੇ ਅਕੋਰਡਿੰਗ ਰੱਖਾਂਗੇ, ਜਿੱਥੇ ਕਿ ਮਰਹੂਮ ਸੰਤੋਖ ਚੌਧਰੀ ਜਿਹੜੇ ਕਿ ਜਿੱਤੇ ਹੋਏ ਸੀ। ਰਾਹੁਲ ਗਾਂਧੀ ਦੀ ਕੰਪੇਨ ਜਿਹੜੀ ਚੱਲ ਰਹੀ ਸੀ ਜਦੋਂ ਉਹਨਾਂ ਨੇ ਰੋਡ ਸ਼ੋਅ ਜਿਹੜੇ ਇੱਧਰ ਕਰ ਰਹੇ ਸੀ, ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗਏ ਸੀ, ਉਸ ਦੇ ਦੌਰਾਨ ਉਹਨਾਂ ਨੂੰ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਜਿਹੜੀ ਹੋ ਗਈ ਸੀ। ਉਸ ਤੋਂ ਬਾਅਦ ਇਹ ਸੀਟ ਖਾਲੀ ਸੀ, ਭਾਵੇਂ ਕਿ ਸਿਰਫ 1 ਸਾਲ ਦੇ ਕਰੀਬ ਜਿਹੜਾ ਬਚਿਆ ਹੋਇਆ ਸੀ ਸਮਾਂ, ਪਰ ਕਿਉਂਕਿ 6 ਮਹੀਨੇ ਦੇ ਵਿੱਚ ਜਿਹੜੀ ਇਲੈਕਸ਼ਨਸ ਆ ਉਹ ਕਰਾਉਣੀਆਂ ਹੁੰਦੀਆਂ ਆ, ਉਸੇ ਆਧਾਰ ਦੇ ਉੱਤੇ ਜਿਹੜੀ ਇਲੈਕਸ਼ਨ ਆ ਉਹ ਹੋਈ ਆ। ਪਰ ਲੋਕਾਂ ਦਾ ਵੀ ਏਡਾ ਕੋਈ ਤਕੜਾ ਰੁਝਾਨ ਦੇਖਣ ਨੂੰ ਜਿਹੜਾ ਨਹੀਂ ਮਿਲਿਆ, ਕਿਉਂਕਿ ਇਹ ਸ਼ੋਅ ਹੀ ਕਰਦਾ 54% ਜਿਹੜੀ VOTING ਹੋਈ ਆ। ਤੇ ਖੈਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਚਰਚਾ ਜਿਹੜੀ ਕਰਾਂਗੇ, ਤੇ ਨਾਲ ਨੇ ਮੇਰੇ ਹਰਜੀਤ ਲਸਾੜਾ ਜੀ। ਹਰਜੀਤ ਲਸਾੜਾ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਤੇ ਲਸਾੜਾ ਸਾਹਿਬ VOTING ਦੇ ਵਿੱਚ ਕਿਉਂਕਿ ਆਪਣੇ ਹੁੰਦਾ ਆ ਵੀ ਬਹੁਤ ਜ਼ਿਆਦਾ VOTING, ਵੈਸੇ ਤਾਂ ਇਹ ਹੁੰਦਾ ਆ ਵੀ ਜਿੰਨੀ ਛੋਟੀ ਚੋਣ ਹੁੰਦੀ ਆ ਉਨੀ ਜਿਹੜੀ ਲੋਕਾਂ ਦੇ ਵਿੱਚ ਇਨਵੋਲਵਮੈਂਟ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ। ਖਾਸ ਤੌਰ ਤੇ ਜੇ ਆਪਾਂ ਸਰਪੰਚ ਦੀ ਗੱਲ ਕਰ ਲਈਏ ਉੱਥੇ ਬਹੁਤ ਜ਼ਿਆਦਾ VOTING ਹੁੰਦੀ ਆ, ਪਰ ਲੋਕ ਸਭਾ ਦੇ ਵਿੱਚ ਰੁਝਾਨ ਏਡਾ ਦੇਖਿਆ ਨਹੀਂ ਜਾਂਦਾ। ਪਰ ਬਾਈਪੋਲ ਹੋਈ ਆ ਤੇ ਏਡਾ ਰੁਝਾਨ ਜਿਹੜਾ ਆ ਬਹੁਤਾ ਚੱਲਿਆ ਨਹੀਂ ਲੋਕਾਂ ਦੇ ਵਿੱਚ, ਸ਼ਾਇਦ ਇਸ ਕਰਕੇ ਕਿ ਸਾਲ ਦੇ ਲਈ ਚਲੋ ਚੋਣਾਂ ਆ, ਤੇ 54% ਜਿਹੜੀ ਕਿਹੋ ਜਿਹਾ ਲੱਗਦਾ ਬਹੁਤ ਘੱਟ ਜਿਹੜੀ ਹੋਈ ਆ। ਜੀ ਦਲਜੀਤ ਜੀ, ਤੁਸੀਂ ਸਾਲ ਦਾ ਸਮਾਂ ਬੋਲਿਆ, ਵੈਸੇ 10 ਮਹੀਨੇ ਬਚੇ ਆ। 10 ਮਹੀਨੇ ਦਾ MP ਬਣਨਾ ਹੈ, 2024 ਤੁਹਾਡੀਆਂ ਬਰੂਹਾਂ ਦੇ ਉੱਪਰ ਖੜਾ ਆ। 54% ਦੀ ਤੁਸੀਂ ਗੱਲ ਕੀਤੀ ਆ, ਸੋ 54% ਰੁਝਾਨ ਕੋਈ ਐਡਾ ਨਹੀਂ ਹੈਗਾ, ਆਪਾਂ ਕਹਿੰਦੇ 50-50 ਰਹਿ ਗਿਆ ਆ। ਲੇਕਿਨ 2-3 ਚੀਜ਼ਾਂ ਇਹਦੇ ਵਿੱਚ ਦੇਖਣੇ ਵਾਲੀਆਂ ਆ ਕਿ ਲੋਕਾਂ ਨੇ ਚਾਹੇ ਰੁਝਾਨ ਘੱਟ ਲਾਇਆ, ਲੇਕਿਨ ਜਿਹੜੀਆਂ ਪਾਰਟੀਆਂ ਸੀਗੀਆਂ ਉਹਨਾਂ ਇਹਨਾਂ ਨੇ ਪੂਰਾ ਨਿੱਠ ਕੇ ਇਹਦੇ ਵਿੱਚ ਧਿਆਨ ਲਗਾਇਆ। ਗੱਲ ਵੀ ਇੱਜ਼ਤ ਦਾਅ ਤੇ ਲੱਗੀ ਹੋਈ ਸੀਗੀ। ਕੋਈ ਚਾਹੁੰਦਾ ਸੀਗਾ ਕਿ ਸਾਡੀ ਸੰਗਰੂਰ ਦੀ ਹਾਰ ਆ, ਅਸੀਂ ਇੱਥੋਂ ਦੁਬਾਰਾ ਦਾ ਹਰਾ ਨਾ ਦਈਏ। ਕਿਸੇ ਦਾ ਇਹ ਦਾਅ ਤੇ ਲੱਗਾ ਸੀਗਾ ਕਿ ਇਹ ਤਾਂ ਸਾਡੀ ਸੀਟ ਹੁੰਦੀ ਆ, ਕਿਤੇ ਅਸੀਂ ਹਾਰ ਕੇ ਤਾਂ ਨਮੋਸ਼ੀ ਬਹੁਤ ਹੋਣੀ ਆ। ਤਾਂ ਉਹਦੇ ਸੰਦਰਭ ਦੇ ਵਿੱਚ ਉਹ ਵਾਲੀ ਪਾਰਟੀ ਫਿਰ ਇਸ ਵਾਰ ਕਿਸੇ ਲੀਡਰ ਨੇ ਕੋਈ ਘਟੀਆ ਬਿਆਨ ਨਹੀਂ ਦਿੱਤਾ, ਜਾਂ ਇਹ ਨਹੀਂ ਉੱਥੇ ਸ਼ੋਅ ਕੀਤਾ ਕਿ ਅਸੀਂ ਆਪਸ ਵਿੱਚ ਲੜੇ ਹੋਏ ਆ।
ਚੁੱਪ ਚਪੀਤ ਇੱਕ ਦੂਸਰੇ ਨੂੰ ਸਮਰਥਨ ਦੇ ਕੇ ਉਹਨਾਂ ਨੇ ਚੋਣ ਲੜੀ। ਆਪਾਂ ਲੀਡਰ ਦੀ ਗੱਲ ਕਰ ਲਈ, ਬਿਆਨਾਂ ਦੀ ਗੱਲ ਕਰ ਲਈਏ, ਉਮੀਦਵਾਰ ਬਾਕੀ ਤਾਂ ਬੋਲਦੇ ਰਹੇ ਆ, ਜਿਹੜੇ ਵੱਡੇ ਲੀਡਰ ਆ ਉਹ ਦਿੰਦੇ ਰਹੇ ਆ ਬਿਆਨ, ਪਰ ਕੈਂਡੀਡੇਟ ਜਿੰਨੇ ਵੀ ਆ, ਚਾਹੇ ਉਹ ਕਾਂਗਰਸ ਦੇ ਸੀ, ਕਾਂਗਰਸ ਦੇ ਤੁਸੀਂ ਦੇਖੋ ਵੀ ਖਬਰਾਂ ਦੇ ਵਿੱਚ ਆਏ ਨਹੀਂ ਉਹ ਬੀਬੀ ਜੀ ਮਿਸਿਸ ਸੰਤੋਸ਼ ਚੌਧਰੀ, ਤੇ ਉਦੋਂ ਇਲਾਵਾ ਜਿੰਨੇ ਵੀ, ਚਾਹੇ ਉਹ ਅਕਾਲੀ ਦਲ ਦੇ ਨੇ ਉਹਨਾਂ ਦਾ, ਜਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਨੇ, ਚਾਹੇ ਸੰਯੁਕਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੇ, ਕਿਸੇ ਦਾ ਵੀ ਬਿਆਨ ਜਿਹੜਾ ਆ ਬਿਆਨਬਾਜ਼ੀ ਆਈ ਨਹੀਂ। ਇਹ ਤੋਂ ਕੀ ਲੱਗਦੇ ਹੋ ਵੀ ਚੁੱਪ-ਚਾਪ ਜਿਹੇ ਇਹ ਚੋਣਾਂ ਦੇ ਵਿੱਚ ਮੁੱਦੇ ਜਿਹੜੇ ਰਹੇ ਆ? ਜੀ ਦਲਜੀਤ, ਬਹੁਤ ਅਹਿਮ ਤੁਸੀਂ ਵਿੱਚੋਂ ਇੱਕ ਹਿੱਸਾ ਕੱਢ ਲਿਆ ਆ ਵੀ ਸਾਰਾ ਚੁੱਪ-ਚਾਪ ਆ, ਲੇਕਿਨ ਉਸ ਚੁੱਪ-ਚਾਪ ਦੇ ਵਿੱਚ ਪੂਰਾ ਤਾਮ-ਝਾਮ ਲੱਗਿਆ ਹੋਇਆ ਸੀਗਾ। ਇਸ ਚੁੱਪ-ਚਾਪ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਦੱਸਦਾ ਕਿ ਸਾਡੇ ਕੋਲ ਕੁੱਲ 19 ਉਮੀਦਵਾਰ ਸੀ, ਜਿਹਦੇ ਵਿੱਚ ਸਾਡੇ ਕੋਲ 15 ਮੇਲ ਤੇ 4 ਔਰਤਾਂ ਸੀਗੀਆਂ। ਤਕਰੀਬਨ 16,21,800 ਵੋਟਰ, ਜਿਹਦੇ ਵਿੱਚ ਸ਼ਹਿਰੀ ਆਬਾਦੀ ਜਿਹੜੀ ਵੋਟ ਸੀ 52.93 ਤੇ ਸਾਡੇ ਕੋਲ ਪਿੰਡੂ ਸੀਗੀ 47.07। ਤੇ ਜੇ ਦਲਿਤ ਭਾਈਚਾਰੇ ਦੀ ਆਪਾਂ ਗੱਲ ਕਰੀਏ ਤਾਂ 32% ਹਿੱਸਾ ਫਿਰ ਵੀ ਉੱਥੇ ਕਾਊਂਟ ਕਰਦਾ ਆ, ਜਲੰਧਰ ਦਾ ਜਿਹੜਾ ਪੂਰਾ ਏਰੀਆ। ਤੇ ਉਮੀਦਵਾਰ ਸਾਡੇ ਕੋਲ 19 ਜਿਨ੍ਹਾਂ ਨੇ ਆਪਣੀ ਕਿਸਮਤ ਅਜਮਾਉਣੀ ਆ। ਸੋ ਫਿਲਹਾਲ ਤਾਂ ਚਲੋ ਹੁਣ ਬਟਨਾਂ ਦੇ ਵਿੱਚ ਕੈਦ ਹੋ ਗਏ ਆ। ਬੀਜੇਪੀ ਦੇ ਸੀਗੇ ਸਾਡੇ ਕੋਲ ਇੰਦਰ ਇਕਬਾਲ ਅਟਵਾਲ ਹੋਣੀ, ਅਕਾਲੀ ਦਲ ਤੇ ਬੀਐਸਪੀ ਦਾ ਜਿਹੜਾ ਸਾਂਝਾ ਮੋਰਚਾ ਸੀਗਾ ਡਾਕਟਰ ਸੁਖੀ, ਮੈਨੂੰ ਲੱਗਦਾ ਉਹ ਆਪਣੇ ਕਲੀਨਿਕਾਂ ਨੂੰ ਛੱਡ ਕੇ ਹੁਣ ਵੋਟਾਂ ਵਾਲੇ ਹੋ ਗਏ ਆ, ਪਤਾ ਨਹੀਂ ਹੁਣ ਕਿਸ ਤਰ੍ਹਾਂ ਦਾ ਭਵਿੱਖ ਰਹੇਗਾ। ਤੇ ਸਾਡੇ ਕੋਲ ਆਮ ਆਦਮੀ ਪਾਰਟੀ ਦੇ ਸੀਗੇ ਸੁਸ਼ੀਲ ਕੁਮਾਰ ਰਿੰਕੂ, ਤੇ ਸਿਮਰਜੀਤ ਸਿੰਘ ਮਾਨ ਹੋਣਾ ਦਾ ਉਮੀਦਵਾਰ ਵੀ ਵੈਸੇ ਇਸ ਚੋਣਾਂ ਦੇ ਵਿੱਚ ਹੈਗਾ ਆ। ਮੈਨੂੰ ਨਹੀਂ ਲੱਗਦਾ ਉਹਦੀ ਬੈਕਫੁੱਟ ਤੇ ਸਪੋਰਟ ਦੇ ਉੱਪਰ ਮਾਨ ਸਾਹਿਬ ਆਪ ਆਏ ਆ ਕਦੀ ਖੁੱਲ ਕੇ, ਚਾਹੇ ਉਹ ਸੰਗਰੂਰ ਦੇ ਵਿੱਚ ਜਿੱਥੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਫਤਵਾ ਦੇ ਦਿੱਤਾ। ਉਹ ਅਸਲ ਦੇ ਵਿੱਚ ਕੀ ਆ ਕਿ ਉੱਥੇ ਪਾਰਟੀ ਨਹੀਂ ਕੋਈ ਹਰੀ ਸੀ ਦਲਜੀਤ ਜੀ, ਉੱਥੇ ਲੋਕਾਂ ਨੇ ਇੱਕ ਸੋਚ ਨੂੰ ਵੋਟ ਪਾਤੀ। ਉਹ ਸੀਗੀ ਦੀਪ ਸਿੱਧੂ ਦੀ ਮੌਤ ਐਕਸੀਡੈਂਟ ਜਿਹੜੀ ਹੋਈ ਆ, ਤੇ ਸਾਡੇ ਕੋਲ ਦੂਜੀ ਸੀਗੀ ਮੂਸੇਵਾਲੇ ਦੀ ਮੌਤ, ਜਿਹਦਾ ਕਹਿ ਲਓ ਕਿ ਨੰਗੀ ਅੱਖੀ ਕਤਲ ਕਰ ਦਿੱਤਾ ਗਿਆ। ਉਸ ਸੋਚ ਦਾ ਸਮਰਥਨ ਕਰ ਦਿੱਤਾ ਸੀਗਾ ਸਿਮਰਜੀਤ ਸਿੰਘ ਮਾਨ ਨੇ। ਤੇ ਇਸੇ ਕਰਕੇ ਮੈਨੂੰ ਲੱਗਦਾ ਕਿ ਜਿੰਨੀਆਂ ਉੱਥੇ ਪਾਰਟੀਆਂ ਹਾਰ ਕੇ ਗਈਆਂ, ਅਕਾਲੀ ਦਲ ਤਾਂ ਚਲੋ ਫਾਡੀ ਤੇ ਆ ਗਿਆ, ਉਹਨਾਂ ਨੇ ਇਸ ਗੱਲ ਦਾ ਸੋਗ ਹੀ ਨਹੀਂ ਮਨਾਇਆ। ਉਹਨਾਂ ਨੇ ਇੱਕੋ ਉਹਦਾ ਕਹਿ ਲਓ ਕਿ ਉੱਤਰ ਰੱਖ ਦਿੱਤਾ ਕਿ ਨਹੀਂ, ਇੱਥੇ ਸੋਚੇ ਹੋਰ ਕੰਮ ਕਰਕੇ ਸਾਡੀ ਹਾਰ ਹੀ ਹੈ ਨਹੀਂਗੀ। ਇਸੇ ਕਰਕੇ ਲੋਕ ਚਾਹੇ ਇੱਥੇ ਥੋੜੇ ਜਿਹਾ ਸ਼ਾਂਤੀ ਰਹਿ ਗਏ, ਚੁੱਪ ਰਹਿ ਗਏ, ਘੱਟ ਵੋਟਿੰਗ ਕਰਨ ਆਏ, ਲੇਕਿਨ ਪਾਰਟੀਆਂ ਦੀ ਆਪਣੀ ਨਾ ਕਹਿ ਲਓ ਕਿ ਉੱਥੇ ਕੜਕੀ ਫਸੀ ਹੋਈ ਹੈ ਕਿ ਅਸੀਂ ਉਹ ਜਿਹੜਾ ਲਾਂਭਾ ਆਇਆ, ਜਿੱਥੇ ਸਾਨੂੰ ਕੋਈ ਪਤਾ ਹੀ ਨਹੀਂ ਲੱਗਾ ਕਿ ਸਾਨੂੰ ਨਤਾਰ ਕਿਉਂ ਦਿੱਤਾ ਗਿਆ, ਇੱਥੇ ਅਸੀਂ ਜਿੱਤਣਾ ਹੀ ਜਿੱਤਣਾ ਆ। ਤੇ ਇਹਦੇ ਵਿੱਚ ਸਾਡੇ ਕੋਲ ਕਾਂਗਰਸ ਆਪਣਾ ਪੁਰਾਣਾ ਵਕਾਰ ਬਚਾਉਣਾ ਚਾਹੁੰਦੀ ਹੈ ਕਿ ਇਹ ਤਾਂ ਸਾਡੀ ਸੀਟ ਸੀਗੀ, ਸਾਡੇ ਇੱਥੇ ਵੋਟਾਂ ਹੋਣੀਆਂ। ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਸੰਗਰੂਰ ਵਾਲਾ ਉਹ ਜਿਹੜਾ ਕਲੇਸ਼ ਆ ਉਹ ਦੁਬਾਰਾ ਗੜ ਨਾ ਪਵੇ, ਇੱਥੋਂ ਸਾਨੂੰ ਪੁਸ਼ ਮਿਲੇ। ਤੇ ਬੀਜੇਪੀ ਨੂੰ ਇੱਥੇ ਇੱਕ ਹਲਕੀ ਸ਼ਾਬਾਸ਼ ਦੇਣੀ ਬਣਦੀ ਹੈ ਕਿ ਉਹਨਾਂ ਨੇ ਪਿੰਡ ਪਿੰਡ ਜਾ ਕੇ ਨਾ ਬੂਥ ਲਾਉਣ ਤੱਕ ਦੀ ਗੱਲ ਕੀਤੀ ਆ। ਇਹਦਾ ਮਤਲਬ ਸਾਨੂੰ ਇਹ ਦੇਖਣਾ ਪਊਗਾ ਕਿ ਜਿਹੜੀ ਇਹ ਜਿਮਨੀ ਚੋਣ ਹੋ ਕੇ ਹਟੀ ਆ ਮੌਜੂਦਾ, ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਮੌਜੂਦਾ ਹਕੂਮਤ ਨੇ ਕਿਆ ਖੱਟਿਆ, ਦੂਸਰਾ ਵਿਰੋਧੀ ਧਿਰ ਇਹਦੇ ਵਿੱਚ ਕਿੰਨੀ ਕੁ ਬਾਜੀ ਮਾਰ ਕੇ ਗਏ ਆ, ਤੇ ਤੀਸਰਾ ਇੱਕ ਜਿਹੜਾ ਫੈਕਟਰ ਆ ਕਿ ਜਿਹੜਾ ਬੀਜੇਪੀ ਅਕਾਲੀ ਦਲ ਤੇ ਬੀਐਸਪੀ ਦਾ ਆ। ਆਪਾਂ ਇਹਦੀ ਥੋੜੀ ਗਾਹਾਂ ਜਾ ਕੇ ਚਰਚਾ ਕਰਾਂਗੇ। ਜਿਹੜਾ ਵੋਟ ਬੈਂਕ ਦੀ ਕਹਿੰਦੇ ਨਾ ਰੇਸ਼ੋ ਟੁੱਟਦੀ ਆ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਮਾਰ ਬੀਜੇਪੀ, ਅਕਾਲੀ ਦਲ ਤੇ ਬੀਐਸਪੀ, ਇਹ ਤਿੰਨਾਂ ਦੇ ਜਿਹੜਾ ਵੋਟ ਬੈਂਕ ਹੈ ਨਾ, ਉੱਥੇ ਘਸਮਾਨ ਜ਼ਿਆਦਾ ਬਚਣਾ ਆ। ਤੇ ਜੇ ਇਹ ਘਸਮਾਨ ਪੇਂਡੂ ਵੋਟ ਦਾ, ਸ਼ਹਿਰੀ ਵੋਟ ਦਾ ਤੇ ਦਲਿਤ ਵੋਟ ਦਾ, ਇਹ ਜੇ ਘਸਮਾਨ ਪੈ ਗਿਆ ਤਾਂ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਬੜੇ ਆਰਾਮ ਨਾਲ ਨਿੱਤਰ ਕੇ ਬਾਹਰ ਆਣਗੇ, ਚਾਹੇ ਥੋੜੀਆਂ ਵੋਟਾਂ ਨਾਲ ਨਿੱਤਰ ਕੇ। ਪਰ ਇਹ ਤਾਂ ਇੱਕ ਜ਼ਰੂਰ ਸਾਬਤ ਹੋਇਆ ਵੀ ਅਕਾਲੀ ਦਲ ਦੇ ਲਈ ਇੱਕ ਕਹਿ ਲਓ ਵੀ ਇੱਕ ਖੁਸ਼ੀ ਦਾ ਪਲ ਹੀ ਕਹਿ ਲਓ ਕਿ ਉਸ ਤਰੀਕੇ ਦਾ ਵਿਰੋਧ ਨਹੀਂ ਹੋਇਆ ਜਿੰਨਾ ਕਿ 2017 ਦੀਆਂ ਚੋਣਾਂ ਤੋਂ ਲਗਾਤਾਰ ਜਿਹੜਾ ਚੱਲਦਾ ਆ ਰਿਹਾ ਕਿ ਲੋਕੀ ਬਹੁਤ ਜ਼ਿਆਦਾ ਭੰਡਦੇ ਆ। ਪਰ ਇਸ ਵਾਰ ਜਿਹੜਾ ਉਮੀਦਵਾਰ ਵੀ ਸ਼ਾਇਦ ਸੁਖਵਿੰਦਰ ਸੁੱਖੀ, ਭਾਵੇਂ ਕਿ ਚਰਚਾ ਜਿਹੜੀ ਆ ਕਈ ਹੋਰ ਨਾਵਾਂ ਦੇ ਉੱਤੇ ਵੀ ਚੱਲਦੀ ਰਹੀ ਆ, ਈਵਨ ਕਿ ਬੀਐਸਪੀ ਨੂੰ ਵੀ ਇਹ ਸੀਟ ਦੇਣ ਲਈ ਛੱਡਣ ਲਈ ਉਹ ਤਿਆਰ ਪਹਿਲਾਂ ਚੱਲ ਰਹੀ ਸੀ ਗੱਲ, ਭਾਵੇਂ ਕਿ ਸੁਖਵਿੰਦਰ ਸੁੱਖੀ ਬੇਸਿਕਲੀ ਇਹ ਵੀ ਬੀਐਸਪੀ ਦੇ ਹੀ ਰਹੇ ਆ। ਪਹਿਲਾਂ ਚੋਣਾਂ ਕਾਫੀ ਲੜੀਆਂ ਇਹਨਾਂ ਨੇ, ਲੋਕ ਸਭਾ ਦੀਆਂ ਵੀ ਤੇ ਵਿਧਾਨ ਸਭਾ ਦੀਆਂ ਵੀ ਬੀਐਸਪੀ ਦੇ ਵੱਲੋਂ, ਪਰ ਉਹਨਾਂ ਨੂੰ ਜਿਹੜਾ ਉਤਾਰਿਆ ਗਿਆ। ਪਰ ਅਕਾਲੀ ਦਲ ਲਈ ਤਾਂ ਖੁਸ਼ੀ ਦੀ ਗੱਲ ਇਹ ਹੈਗੀ ਆ ਕਿ ਖਾਸ ਤੌਰ ਦੇ ਉੱਤੇ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਵੀ ਬੀਐਸਪੀ ਇੱਕ ਬਹੁਤ ਵੱਡਾ, ਜਾਂ ਕਹਿ ਲਓ ਕਿ ਪੰਜਾਬ ਦਾ ਜੇ ਆਪਾਂ ਕੱਢਣਾ ਹੋਵੇ ਕਿ ਬੀਐਸਪੀ ਦਾ ਵੱਡਾ ਵੋਟ ਬੈਂਕ ਇਸ ਲੋਕ ਸਭਾ ਹਲਕੇ ਦੇ ਵਿੱਚ ਆ। ਕਿੱਦਾਂ ਲੱਗਦਾ ਹੈ ਕਿ ਤੁਹਾਨੂੰ ਬਈ ਟੱਕਰ ਤਾਂ ਫੇਰ ਵੀ ਮਜ਼ਬੂਤ ਹੈਗੀ ਆ ਅਕਾਲੀ ਦਲ ਦੀ? ਜੀ ਦਲਜੀਤ ਜੀ, ਅਕਾਲੀ ਦਲ ਦੇ ਉੱਪਰ ਜਾਣ ਤੋਂ ਪਹਿਲਾਂ ਨਾ ਆਪਾਂ ਸ਼ੁਰੂਆਤ ਕਰਾਂਗੇ ਮੌਜੂਦਾ ਹਕੂਮਤ ਦੇ ਉੱਪਰ, ਫਿਰ ਆਪਾਂ ਕਾਂਗਰਸ ਨੂੰ ਵੀ ਲੈ ਕੇ ਚੱਲਦੇ ਹਾਂ, ਕਿਉਂਕਿ ਜਦੋਂ ਅਕਾਲੀ ਦਲ ਨੂੰ ਆਪਾਂ ਨੂੰ ਦੱਸਣਾ ਪਏਗਾ ਨਾ, ਉਹਦੇ ਨਾਲ ਫਿਰ ਬੀਐਸਪੀ ਦਾ ਰੋਲ ਵੀ ਅਦਾ ਕਰਨਾ ਪਏਗਾ। 32% ਕਹਿੰਦੇ ਉਹਨਾਂ ਦਾ ਦਲਿਤ ਦਾ ਭਾਈਚਾਰਾ ਹੈਗਾ ਆ, ਇੱਕ ਪੱਕੀ ਵੋਟ ਮੰਨ ਕੇ ਚੱਲਦੇ ਆ।
ਤੇ ਇੱਕ ਫੈਕਟਰ ਸਾਨੂੰ ਇਹ ਵੀ ਦੇਖਣਾ ਪਏਗਾ ਕਿ ਹੁਣ ਉਹ ਜਿਹੜਾ ਨਾਮ ਹੈ ਨਾ ਬਲਕੌਰ ਸਿੰਘ, ਹੁਣ ਮੂਹਰੇ ਬਾਪੂ ਲੱਗ ਗਿਆ ਹੈ ਕਿ ਬਾਪੂ ਬਲਕੌਰ ਸਿੰਘ ਦਾ ਜਿਹੜੀਆਂ ਉੱਥੇ ਰੈਲੀਆਂ ਕਰ ਗਿਆ ਵੀ ਵੋਟ ਜਿਹਨੂੰ ਮਰਜ਼ੀ ਪਾ ਦਿਓ, ਪਰ ਮੌਜੂਦਾ ਜਿਹੜੀ ਸੂਬਾ ਸਰਕਾਰ ਹੈ ਉਹਨੂੰ ਵੋਟ ਨਾ ਪਾ ਦਿਓ। ਇਹ ਵੀ ਇੱਕ ਰਾਜਨੀਤਿਕ ਖੇਡ ਦੇਖਣੀ ਪੈਣੀ ਆ ਕਿ ਕਿਤੇ ਇਸ ਸੋਚ ਦੇ ਮਗਰ ਲਾ ਕੇ ਉਹ ਸੰਗਰੂਰ ਵਾਲਾ ਕਿਤੇ ਸੀਨ ਨਾ ਦੁਆਰਾ ਦੁਹਰਾ ਹੋ ਜਾਵੇ। ਸੋ ਪਹਿਲੀ ਗੱਲ ਤਾਂ ਦਲਜੀਤ ਦੇ ਵਿੱਚ ਇਹ ਸਮਝਣੇ ਵਾਲੀ ਗੱਲ ਆ ਕਿ ਜਦੋਂ ਕੋਈ ਚੋਣ ਹੁੰਦੀ ਆ, ਵੈਸੇ ਜਿਹੜੀਆਂ ਜਿਮਨੀ ਚੋਣਾਂ ਹੁੰਦੀਆਂ ਆ ਉਹ ਵੀ ਇੰਨੇ ਘੱਟ ਸਮੇਂ ਲਈ, ਜਿਹੜਾ 10 ਮਹੀਨੇ ਲਈ MP ਬਣਨਾ ਆ, ਵੈਸੇ ਸਰਕਾਰਾਂ ਇੰਨਾ ਜ਼ੋਰ ਲਾਉਂਦੀਆਂ ਨਹੀਂ ਹੁੰਦੀਆਂ, ਪਰ ਇੱਥੇ ਇੱਜ਼ਤ ਦਾ ਸਵਾਲ ਬਣ ਗਿਆ। ਇੱਜ਼ਤ ਨਾਲੋਂ ਵੀ ਜ਼ਿਆਦਾ ਜ਼ਰੂਰੀ ਇਹ ਹੁੰਦਾ ਹੈ ਵੀ ਜੇ ਤਾਂ ਮੁਕਾਬਲਾ ਦੋ ਪਾਸੜ ਮੁਕਾਬਲਾ ਹੋਵੇ, ਜਾਂ ਆ ਜਾਂ ਆਓ ਆ, ਫਿਰ ਤਾਂ ਸੀਨ ਪੱਤੇ ਕਲੀਅਰ ਹੁੰਦੇ ਆ। ਕਈ ਵਾਰ ਮੁਕਾਬਲਾ ਹੁੰਦਾ ਤਿਕੋਣਾ, ਤਿਕੋਣੇ ਦੇ ਵਿੱਚ ਸੀਨ ਕਲੀਅਰ ਹੋ ਜਾਂਦਾ, ਲੇਕਿਨ ਤਿਲਕਣਬਾਜ਼ੀ ਬੜੀ ਨਾ ਦਿਲਚਸਪ ਜਿਹੀ ਲੱਗਦੀ ਆ, ਨਜ਼ਾਰਾ ਆਉਂਦਾ ਆ, ਵੋਟਰਾਂ ਨੂੰ ਬਹੁਤ ਨਜ਼ਾਰਾ ਆਉਂਦਾ ਕਿ ਦੇਖੋ ਹੁਣ ਕਿੱਦਾਂ ਤੁਰੇ ਫਿਰਦੇ ਆ, ਘੁੰਮਦੇ ਫਿਰਦੇ ਆ। ਇੱਥੇ ਪੰਗਾ ਕੁਛ ਹੋਰੇ ਪੈ ਗਿਆ ਦਲਜੀਤ ਜੀ, ਚੁਕਾਉਣਾ ਮੁਕਾਬਲਾ ਬਣ ਗਿਆ। 4 ਕੈਂਡੀਡੇਟ ਤੁਹਾਡੇ ਨਿੱਤਰ ਕੇ ਸਾਹਮਣੇ ਆਏ ਹੋਏ ਆ, ਔਰ 4 ਕੈਂਡੀਡੇਟ ਇਸ ਕਰਕੇ ਫਸੇ ਹੋਏ ਆ ਕਿ ਸਿੱਧਾ ਹੀ ਸਿੱਧਾ ਇਹ ਆ ਕਿ ਜਿਹਦਾ ਵੋਟ ਬੈਂਕ ਕਿਸੇ ਨੇ ਕੱਟ ਕੇ ਖਾ ਲਿਆ ਉਹ ਗਿਆ, ਤੇ ਜਿਹੜਾ ਵੋਟ ਬੈਂਕ ਨਾਲ ਲੈ ਕੇ ਗਿਆ ਬਣਦਾ ਉਹਦਾ ਵੀ ਕੁਝ ਨਹੀਂ ਦਿਸਦਾ ਹੈਗਾ, ਕਿਉਂਕਿ ਉਹਦਾ ਆਪਣਾ ਵੋਟ ਬੈਂਕ ਵੀ ਹਜੇ ਘੱਟੇ ਹੀ ਆ। ਸੋ ਹੁਣ ਆਪਾਂ ਆਮ ਆਦਮੀ ਪਾਰਟੀ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ। ਪਹਿਲੀ ਗੱਲ ਤਾਂ ਕਲੀਅਰ ਕੱਟ ਦਲਜੀਤ ਜੀ, ਕਿਉਂਕਿ ਸਾਰਿਆਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਹੋਏਗਾ ਕਿ ਇਹ ਕੀ ਬੋਲਣਗੇ ਵੀ ਕਿਹੜੀ ਪਾਰਟੀ ਜਿੱਤੂ। ਮੈਂ ਪਹਿਲਾਂ ਹੀ ਕਲੀਅਰ ਕਰ ਦਵਾਂ ਕਿ ਜਦ ਚੁਕਾਉਣਾ ਮੁਕਾਬਲਾ ਹੁੰਦਾ ਨਾ, ਕਲੀਅਰ ਕੱਟ ਕੁਝ ਨਹੀਂ ਦਿਸਦਾ ਹੈਗਾ। ਇਹ ਤਾਂ ਹੁਣ ਜੋ ਲੋਕਾਂ ਨੇ 54% ਲੋਕਾਂ ਨੇ ਕੈਦ ਕਰ ਦਿੱਤਾ ਨਾ, ਪਤਾ ਨਹੀਂ ਉਹਦੇ ਵਿੱਚ ਕੀ ਕੈਦ ਕਰਤਾ, ਇਹ ਵਸੋਂ ਬਾਹਰ ਦੀ ਗੱਲ ਆ। ਪਰ ਇਹ ਜ਼ਰੂਰ ਹੁੰਦਾ ਲੋਕਾਂ ਦੇ ਮਨਾਂ ਦੇ ਵਿੱਚ ਕਿ ਜਿਹੜੀ ਆਪਾਂ ਸਮੀਕਰਨਾਂ ਦਲਜੀਤ ਦੇ ਸਕਦੇ ਹਾਂ, ਉਹੀ ਮੈਂ ਸਮੀਕਰਨਾਂ ਦੇ ਵਿੱਚੋਂ ਘੁਮਾਉਣ ਦੀ ਕੋਸ਼ਿਸ਼ ਕਰਦਾ। ਤੇ ਬਾਈ ਪੋਲ ਜਦੋਂ ਹੁੰਦੀ ਆ ਉਹ ਚ ਕਿਹਾ ਜਾਂਦਾ ਵੀ ਸੱਤਾਧਾਰ ਜਿੱਤਣ ਦੇ ਜ਼ਿਆਦਾ ਚਾਂਸਸ ਹੁੰਦੇ ਆ, ਪਰ ਇਸ ਵਾਰ ਜਿਹੜਾ ਆ ਉਹ ਇਹ ਚ ਵੀ ਤਿਲਕਣ। ਦਲਜੀਤ ਜੀ ਆਪਾਂ ਸੱਤਾਧਾਰ ਤੋਂ ਸ਼ੁਰੂ ਕਰ ਲੈਂਦੇ ਹਾਂ। ਸੱਤਾਧਾਰ ਜਿਹੜੀ ਮੌਜੂਦਾ ਸਰਕਾਰ ਆ ਉਹਨੇ ਆਪਣਾ ਪੂਰਾ ਤਾਮਝਾਮ ਇੱਥੇ ਲਗਾਇਆ। ਉਹਨਾਂ ਦਾ ਤਾਮਝਾਮ ਲਗਾਉਣ ਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਖ ਸਕਦੇ ਵੀ ਕੇਜਰੀਵਾਲ ਜਲੰਧਰ ਆਏ ਨੇ, ਉਹਨਾਂ ਨੇ ਚੁੱਪ ਚਪੀਤੇ ਕਹਿ ਸਕਦਾ ਮੈਂ, ਪਿੰਡਾਂ ਦੇ ਸਰਪੰਚਾਂ ਨੂੰ ਕਾਲਾਂ ਗਈਆਂ, ਪਿੰਡਾਂ ਦੇ ਸਰਪੰਚ ਉੱਥੇ ਆਏ ਨੇ, ਚਾਹੇ ਉਹ ਕਿਸੇ ਹੋਰ ਸਰਕਾਰ ਦੇ ਹਮਾਇਤੀ ਸੀਗੇ ਜਾਂ ਹੋਰ ਕਿਸੇ ਪਾਰਟੀ ਸੀਗੇ। ਉਹਨਾਂ ਨੂੰ ਇੱਕ ਗੱਲ ਸਪਸ਼ਟ ਮੀਡੀਆ ਦੇ ਵਿੱਚ ਸਾਹਮਣੇ ਨਿਕਲ ਕੇ ਆਈ ਹੈ, ਕਹਿੰਦੇ ਵੀ ਦੇਖੋ ਸਾਲ ਹੋਇਆ ਆ, 4 ਸਾਲ ਪਏ ਆ, 4 ਸਾਲ ਤੁਹਾਡਾ ਸਾਡੇ ਨੇ ਬਾਹ ਪੈਣਾ, ਹੁਣ ਤੁਸੀਂ ਦੇਖ ਲਓ ਕਿੱਦਾਂ ਕਰਨੀ ਆ। ਅਸੀਂ ਤਾਂ ਤੁਹਾਡਾ ਚੰਗਾ ਹੀ ਸੋਚਾਂਗੇ, ਬਾਕੀ ਤੁਸੀਂ ਦੇਖ ਲਓ। ਹੁਣ ਇਹ ਕੀ ਸਲਾਹ ਆ? ਇਹ ਤਾਂ ਫਿਰ ਉਹੀ ਪੁਰਾਣੇ ਪੈਂਤੜੇ ਜਿਹੜੇ ਆ ਆਮ ਆਦਮੀ ਪਾਰਟੀ ਜਿਹੜੀ ਅਪਣਾ ਰਹੀ ਬਸ ਉਹ ਕਹਿ ਲਓ ਕਿ ਗੁੜ ਦਿੱਤਾ ਆ ਥੋੜਾ ਜਿਹਾ, ਉਹ ਕਹਿੰਦੇ ਹੁੰਦੇ ਨਾ ਵੀ ਅੱਕ ਦਾ ਰਸ ਲਾ ਕੇ, ਤੁਸੀਂ ਦੇਖ ਲਓ ਵੀ ਇਹ ਗੁੜ ਆ ਕਿ ਹੁਣ ਅੱਕ ਦਾ ਰਸ ਆ। ਇਹਦਾ ਵਿਰੋਧ ਵੀ ਦੱਬੀ ਸੁਰ ਦੇ ਵਿੱਚ ਹੋਇਆ ਕਿ ਤੁਸੀਂ ਸਲਾਹ ਦੇ ਰਹੇ ਹੋ, ਤੁਸੀਂ ਮਸ਼ਵਰਾ ਦੇ ਰਹੇ ਹੋ ਕਿ ਧਮਕੀ ਦੇ ਰਹੇ ਹੋ ਕਿ 4 ਸਾਲ ਅਜੇ ਪਏ ਆ, ਸਾਡੇ ਨਾਲ ਉੱਠਣਾ ਬੈਠਣਾ ਆ, ਵੀ ਦੇਖ ਲਓ ਕਿੱਦਾਂ ਕਰਨੀ ਆ। ਸੋ ਇੱਕ ਤਾਂ ਇਹ ਸਾਰਿਆਂ ਦੇ ਕੰਨੀ ਪਾਇਆ ਗਿਆ। ਦੂਜਾ ਦਲਜੀਤ ਜੀ ਇਹ ਚੈਲੰਜ ਆ ਆਮ ਆਦਮੀ ਪਾਰਟੀ ਦੇ ਲਈ, ਮੌਜੂਦਾ ਸੂਬਾ ਸਰਕਾਰ ਦੇ ਲਈ, ਕਿ ਜਿਹੜਾ ਸੰਗਰੂਰ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਧਕੇਲ ਕੇ ਲੋਕਾਂ ਨੇ ਇੱਕ ਸੋਚ ਦੇ ਮਗਰ ਵੋਟ ਪਾ ਕੇ ਇੱਕ ਕੈਂਡੀਡੇਟ ਨੂੰ ਜਿਤਾਤਾ, ਜਿਹੜਾ ਉੱਥੇ ਖੁਦ ਮੇਰੇ ਖਿਆਲ ਦਲਜੀਤ ਜੀ ਆਪ ਕਦੇ ਗਿਆ ਹੀ ਨਹੀਂ ਹੋਣਾ। ਇੱਕ ਕਹਿ ਲਓਗੇ ਕੰਪੇਨਿੰਗ ਕਰਨ ਜਾਣਾ ਹੁੰਦਾ ਆ, ਉਹ ਦੂਰ ਬੈਠੇ ਆਪਣੀ ਘੋੜੇ ਦੜਾ ਗਿਆ। ਉਸ ਨੂੰ ਕਵਰ ਅਪ ਕਰਨ ਦੇ ਲਈ ਉਸ ਹਾਰ ਨੂੰ, ਵੈਸੇ ਤਾਂ ਇਹਨਾਂ ਨੇ ਹਾਰ ਉਹ ਮੰਨਿਆ ਹੀ ਨਹੀਂ, ਉਹ ਤਾਂ ਕਹਿ ਰਹੇ ਵੀ ਉਹ ਸੋਚ ਇਹੋ ਜਿਹੀ ਚੱਲ ਗਈ ਆ, ਲੇਕਿਨ ਦਿਮਾਗ ਦੇ ਵਿੱਚ ਹੈਗਾ ਕਿ ਜੇ ਅਸੀਂ ਇੱਥੇ ਹਾਰ ਜਾਂਦੇ ਆ ਫੇਰ ਸਾਡੀ ਨਮੋਸ਼ੀ ਹੈਗੀ ਆ। ਸੋ ਇਹਦੇ ਵਿੱਚ ਹੁਣ ਜੇ ਆਮ ਆਦਮੀ ਪਾਰਟੀ ਦੀ ਹੁਣ ਗੱਲ ਕਰੀਏ ਤਾਂ ਖੋਰਾ ਦਲਜੀਤ ਜੀ ਆਮ ਆਦਮੀ ਪਾਰਟੀ ਨੂੰ ਸਿਰਫ ਇਸ ਗੱਲੋਂ ਲੱਗ ਸਕਦਾ ਆ ਜੇ ਜਿਹੜੀ ਕਹਿੰਦੇ ਹੁੰਦੇ ਨਾ ਵੀ ਅਕਾਲੀ ਦਲ ਦੇ ਨਾਲ BSP ਤੇ ਉਧਰ BJP ਆ, ਕਿ ਵੋਟ ਬੈਂਕ ਜੇ ਕੱਟ ਵੱਢ ਹੋ ਗਈ ਉਹ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਜਾਏਗਾ। ਦੂਸਰਾ, ਮੌਜੂਦਾ ਜਿਹੜੀ ਸਰਕਾਰ ਹੁੰਦੀ ਆ ਉਹ ਕੋਲ ਆਪਣੀ ਮਸ਼ੀਨਰੀ ਹੁੰਦੀ ਆ, ਉਹਦੇ ਕੋਲ ਆਪਣੀ ਪਾਵਰ ਹੁੰਦੀ ਆ। ਖਬਰਾਂ 'ਚ ਵੀ ਕੁਝ ਸੁਣਨ ਨੂੰ ਮਿਲਿਆ, ਪਰ ਸਪਸ਼ਟ ਤੌਰ ਤੇ ਜੀ ਇਹਨਾਂ ਕੋਲ ਸਾਹਮਣੇ ਨਿਕਲ ਕੇ ਵੈਸੇ ਆਇਆ ਨਹੀਂ ਹੈਗਾ ਵੱਡੀਆਂ ਅਖਬਾਰਾਂ 'ਚ ਕਿ ਧੱਕਾ ਹੋਇਆ ਹੋਵੇ, ਲੇਕਿਨ ਉਦਾਂ ਹਲਕੇ ਪੱਧਰ ਤੇ ਕਾਂਗਰਸ ਨੇ ਵੀ ਫਲੋਰ ਲੈਵਲ ਤੋਂ ਕਿਹਾ, ਤੇ ਉਹਦੇ ਹਿਸਾਬ ਨਾਲ ਆਪਾਂ ਦੇਖ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਫਿਰ ਪਲੜਾ ਭਾਰੀ ਹੋ ਵੀ ਸਕਦਾ ਜੇ ਦੋ ਚੀਜ਼ਾਂ। ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਦਾ ਜਿਹੜਾ ਇੱਕ ਹਮਦਰਦੀ ਵੋਟ ਕਹਿੰਦੇ ਹੁੰਦੇ ਆ ਵੀ ਜਦੋਂ ਕਿਸੇ ਦੀ ਡੈਥ ਹੁੰਦੀ ਆ ਉਹਦੇ ਪਰਿਵਾਰ ਨੂੰ ਇਸੇ ਕਰਕੇ ਸੀਟ ਜਿਹੜੀ ਆ ਦਿੱਤੀ ਜਾਂਦੀ, ਉਹਨੇ ਧਰਮ ਪਤਨੀ ਨੂੰ ਦੇ ਦਿੱਤੀ ਸੰਤੋਸ਼ ਚੌਧਰੀ ਦੇ, ਤੇ ਉਹ ਜਿਹੜਾ ਆ ਉਹਦਾ ਸੀਨ ਕਿੱਦਾਂ ਚੱਲਦਾ ਕਿ ਉਹ ਹਮਦਰਦੀ ਵੋਟ ਜਾਂ ਇਹ ਸੁਰੱਖਿਅਤ ਮੰਨੀ ਜਾਂਦੀ ਆ ਕਾਂਗਰਸ ਦੀ। ਬਹੁਤ ਜ਼ਿਆਦਾ ਵਾਰੀ ਜਿਹੜੀ ਇੱਥੋਂ ਕਾਂਗਰਸ ਜਿਹੜੀ ਆ ਉਹੀ ਇੱਥੋਂ ਸੀਟ ਲੈ ਕੇ ਜਾਂਦੀ ਰਹੀ ਆ। ਪੱਕੀ ਜਦੋਂ ਸੀਟ ਜਿਹੜੀ ਮੰਨੀ, ਈਵਨ ਕਿ ਜਦੋਂ ਆਮ ਆਦਮੀ ਪਾਰਟੀ ਦਾ ਜਿਹੜਾ ਏਡਾ ਜ਼ਿਆਦਾ ਇੱਕ ਹਨੇਰੀ ਸੀ ਵਿਧਾਨ ਸਭਾ ਦੇ ਵਿੱਚ, ਉਸ ਵੇਲੇ ਵੀ ਇੱਥੋਂ ਜ਼ਿਆਦਾ ਸੀਟਾਂ ਜਿਹੜੀਆਂ ਕਾਂਗਰਸ ਨੂੰ ਗਈਆਂ। ਕਾਂਗਰਸ ਸੇਫ ਸਥਿਤੀ ਦੇ ਵਿੱਚ
ਕਿਹੜੀ ਪਾਰਟੀ ਸੇਫ ਸਥਿਤੀ ਦੇ ਵਿੱਚ ਆ ਉਹ ਮੈਂ ਪਹਿਲਾਂ ਹੀ ਕਿਹਾ ਵੀ ਕਲੀਅਰ ਕੱਟ ਕੁਝ ਕਹਿਣਾ ਮੁਸ਼ਕਲ ਆ। ਕਾਂਗਰਸ ਸੰਦਰਭ ਦੇ ਵਿੱਚ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਉਹਨਾਂ ਦੀ ਪੁਰਾਣੀ ਸੀਟ ਸੀਗੀ, ਚੌਧਰੀ ਸੰਦੋਖ ਚੌਧਰੀ ਉਹਨਾਂ ਦਾ ਆਪਣਾ ਇੱਕ ਰੁਤਬਾ ਸੀਗਾ, ਉਹਨਾਂ ਦਾ ਪਿੰਡਾਂ ਦੇ ਵਿੱਚ ਅੱਜ ਵੀ ਕੇਡਰ ਹੈਗਾ ਆ, ਜਿੱਦਾਂ ਅਕਾਲੀਆਂ ਦਾ ਕੇਡਰ ਆ ਕਾਂਗਰਸ ਦਾ ਕੇਡਰ ਵੀ ਅੱਜ ਹੈਗਾ ਆ। ਉੱਥੇ ਸ਼ਾਇਦ ਆਮ ਆਦਮੀ ਪਾਰਟੀ ਵਾਲੇ ਜਾਂ ਬੀਜੇਪੀ ਵਾਲੇ ਸ਼ਾਇਦ ਕਿਤੇ ਹਜੇ ਖੁਸਦੇ ਨਜ਼ਰ ਆ ਰਹੇ ਆ, ਚਲੋ ਉਹਨਾਂ ਤੇ ਆਪਾਂ ਨੂੰ ਨਹੀਂ ਜਾਂਦੇ ਹੈਗੇ। ਸੋ ਪਹਿਲੀ ਗੱਲ ਤਾਂ ਪੁਰਾਣੀ ਸੀਟ ਹੋਣ ਕਰਕੇ ਇਹਨਾਂ ਦੀ ਸ਼ਾਬਾਸ਼ ਹੈ, ਇਹਨਾਂ ਨੇ ਇੱਕ ਜੁਟਤਾ ਦਿਖਾਈ ਆ ਉੱਥੇ, ਕਾਮਾ ਰੌਲੀ ਨਹੀਂ ਪਾਈ ਹੈਗੀ ਕਿ ਤੂੰ ਮਾੜਾ ਤੂੰ ਚੰਗਾ, ਇਹਨੂੰ ਨਹੀਂ ਖੜਾ ਕੀਤਾ ਜਾਂ ਉਹਨੂੰ ਨਹੀਂ ਖੜਾ ਕੀਤਾ। ਸੋ ਕਾਂਗਰਸ ਦੇ ਲਈ ਸਿਰਫ ਇੱਕੋ ਹੀ ਚੀਜ਼ ਆ ਕਿ ਉਹਨਾਂ ਨੂੰ ਆਪਣੀ ਸਾਖ ਬਚਾਉਣੀ ਉੱਥੇ ਪੈਣੀ ਆ। ਜੇ ਅੱਜ ਕਾਂਗਰਸ ਉੱਥੇ ਸਾਖ ਨਹੀਂ ਬਚਾਉਂਦੀ, ਇਹ ਸੀਟ ਉਹਨਾਂ ਦੇ ਹੱਥੋਂ ਨਿਕਲ ਜਾਂਦੀ ਆ, ਫਿਰ ਮੇਰੇ ਖਿਆਲ ਇਹਨਾਂ ਦੇ ਵਿੱਚ ਹੁਣ ਬਹੁਤ ਵੱਡੀਆਂ ਫਿਰ ਗੱਲਾਂ ਨਿਕਲ ਕੇ ਆਉਣੀਆਂ ਕਿ ਸਾਨੂੰ ਤਾਂ ਤੁਸੀਂ ਪੁੱਛਿਆ ਨਹੀਂ ਸੀਗਾ, ਜਾਂ ਐ ਤਾਂ ਚੁੱਪ ਰਹਿ ਗਏ, ਜਾਂ ਇਹਦੀ ਜਗ੍ਹਾ ਏਦਾਂ ਕਰ ਲੈਂਦੇ ਜਾਂ ਏਦਾਂ ਕਰ ਲੈਂਦੇ। ਸੋ ਫਿਲਹਾਲ ਸਾਖ ਬਚਾਉਣ ਦੀ ਗੱਲ ਆ। ਬਾਕੀ ਤੁਸੀਂ ਕਿਹਾ ਸੀਗਾ ਕਿ ਜਿਸ ਟਾਈਮ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਪੂਰੀ ਸੋਚ ਉਹਦੀ ਹਵਾ ਝੁੱਲੀ ਸੀ, ਉਹਨਾਂ ਟਾਈਮਾਂ ਦੇ ਵਿੱਚ ਵੀ ਇਹਨਾਂ ਨੇ 5 ਸੀਟਾਂ ਉਹਦੇ ਵਿੱਚੋਂ ਖਿੱਚ ਲਈਆਂ ਸੀਗੀਆਂ। ਸੋ ਕੇਡਰ ਤਾਂ ਹੈਗਾ ਆ, ਤੇ ਪਲੱਸ ਇਹਨਾਂ ਕੋਲ ਜੇ ਉਹ ਕਹਿ ਲਓ ਕਿ ਇੱਕ ਹਮਦਰਦੀ ਵੋਟ ਇਸ ਟਾਈਮ ਜੇ ਚੱਲ ਗਈ ਆ ਤਾਂ ਇਹ ਇਹਨਾਂ ਦੇ ਖਾਤੇ ਪੈ ਵੀ ਸਕਦੀ। ਖੈਰ ਜੀ, ਦਲ ਬਦਲੀਆਂ ਦੀ ਆਪਾਂ ਗੱਲ ਕਰ ਲਈਏ ਤਾਂ ਸਾਡਾ ਸਾਹਿਬ ਕਿ ਦਲ ਬਦਲੀ ਵੀ ਬਹੁਤ ਹੋਏ ਆ। ਦੇਖੋ ਤੁਹਾਨੂੰ ਕਿਤੇ ਤਿੱਖੇ ਨਾ ਹੋ ਜਾਣ, ਦਲ ਬਦਲੀ ਸਿੱਧਾ ਕਹੀ ਜਾਂਦੇ ਆ। ਨਹੀਂ ਦੇਖੋ, ਸੁਸ਼ੀਲ ਕੁਮਾਰ ਰਿੰਕੂ ਦੀ ਆਪਾਂ ਗੱਲ ਕਰ ਲਈਏ, ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਆ। ਜਿਹੜੇ ਇੰਦਰ ਅਟਵਾਲ ਹੈਗੇ ਆ ਉਹ ਵੀ ਅਕਾਲੀ ਦਲ ਨੂੰ ਛੱਡ ਕੇ, ਜਿਹੜੇ ਅਟਵਾਲ ਸਾਹਿਬ ਜਿਹੜੇ ਹਿਸਾਬ ਇੱਥੋਂ ਰਹੇ ਆ, ਤੇ ਉਹਨਾਂ ਅਕਾਲੀ ਦਲ ਨੂੰ ਛੱਡ ਕੇ ਉਹ ਭਾਜਪਾ ਦੇ ਵੱਲੋਂ ਜਿਹੜੀ ਚੋਣ ਆ ਉਹ ਲੜ ਰਹੇ ਆ। ਸੁੱਖੀ ਸਾਹਿਬ ਦੀ ਆਪਾਂ ਗੱਲ ਕਰ ਰਹੀ ਆ, ਭਾਵੇਂ ਕਿ ਸਮਝੌਤਾ ਆ ਉਹ BSP ਦੇ ਵਿੱਚੋਂ ਅਕਾਲੀ ਚ ਆਏ ਆ, ਭਾਵੇਂ ਉਹ ਚਲੋ ਇੱਕੋ ਹੀ ਜਿਹੜੀ ਗੱਲ ਆ। ਤੇ ਇਹ ਜਿਹੜਾ ਇਹਦਾ ਵੀ ਖਾਮਿਆਜਾ ਲੋਕਾਂ ਦੇ ਵਿੱਚ ਹੈਗਾ ਕਿ ਜਿਹੜਾ ਵਿਰੋਧ ਹੋ ਸਕਦਾ ਇਸ ਗੱਲ ਦਾ ਵੀ, ਕਿ ਲੋਕਾਂ ਨੂੰ ਜਿਹੜਾ ਲੱਗਦਾ ਯਾਰ ਇਹ ਸਾਡਾ ਬੰਦਾ ਨਹੀਂ। ਦੇਖੋ ਦਲਜੀਤ ਜੀ, ਲੋਕਾਂ ਦਾ ਜਿਹੜਾ ਦਿਮਾਗ ਹੈ, ਸੋਚ ਹੈ ਨਾ, ਵੰਡੀ ਤਾਂ ਹੋਈ ਆ। ਕੋਈ ਪਾਰਟੀ ਦੇ ਪਿੱਛੇ ਆ, ਕੋਈ ਬੰਦੇ ਦੇ ਪਿੱਛੇ ਆ, ਲੀਡਰ ਦੇ ਪਿੱਛੇ ਆ, ਤੇ ਕੋਈ ਕਹਿ ਕਿ ਨਹੀਂ ਇਹ ਮੇਰੀ ਕੌਮ ਦਾ, ਇਹ ਮੇਰੀ ਜਾਤੀ ਦਾ, ਮੈਂ ਤਾਂ ਇਹਦੇ ਨਾਲ ਹੀ ਜਾਣਾ ਆ। ਬੀਜੇਪੀ ਨੂੰ ਇਸ ਚੋਣਾਂ ਦੇ ਵਿੱਚ ਜੇ ਇੱਕ ਸਿੱਧੀ ਸ਼ਾਬਾਸ਼ ਦੇਣੀ ਬਣਦੀ ਹੋਵੇ, ਸਿੱਧੀ ਸ਼ਾਬਾਸ਼ ਉਹਨਾਂ ਨੂੰ ਇਹ ਨਹੀਂ ਬਣਦੀ ਕਿ ਉਹਨਾਂ ਨੇ ਜਿੱਤ ਜਾਣਾ ਆ ਜਾਂ ਉਹਨਾਂ ਨੇ ਹਾਰ ਜਾਣਾ ਆ। ਬੀਜੇਪੀ ਨੇ ਇਹ ਵਾਲੀ ਜਿਹੜੀ ਚੋਣ ਆ ਪੂਰੀ ਸ਼ਿੱਦਤ ਨਾਲ ਲੜੀ ਆ, ਇਹ 'ਚ ਕੋਈ ਅਥਕਤਨੀ ਨਹੀਂ ਹੈਗੀ। ਉਹਨਾਂ ਨੇ ਪੇਂਡੂ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ ਤੇ ਸ਼ਹਿਰੀ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ। ਇਹ ਇਹਨਾਂ ਦੀ ਮਜਬੂਰੀ ਵੀ ਬਣਦੀ ਹੈ, ਕਿਉਂਕਿ ਜੇ ਉਹ ਪੇਂਡੂ ਵੋਟ ਦੀ ਕਾਟ ਨਹੀਂ ਮਾਰਦੇ ਜਾਂ ਸ਼ਹਿਰੀ ਵੋਟ ਦੀ ਕਾਟ ਨਹੀਂ ਮਾਰਦੇ ਹੈਗੇ ਤਾਂ ਇਹਦਾ ਮਤਲਬ ਉਹ BSP ਜਾਂ ਅਕਾਲੀ ਦਲ ਦੇ ਵਿੱਚੋਂ ਵੋਟ ਬੈਂਕ ਨਹੀਂ ਲੈ ਕੇ ਆਏ, ਫਿਰ ਵੀ ਫਾੜੀ ਚੱਲ ਜਾਣਗੇ ਫਿਰ। ਲੇਕਿਨ ਇਹ ਕਹਾਣੀ ਸੰਗਰੂਰ ਦੇ ਵਿੱਚ ਦਿਖਾਈ ਨਹੀਂ ਗਈ ਸੀ। ਅਕਾਲੀ ਦਲ BJP ਤੋਂ ਸੰਗਰੂਰ ਚ ਪਿੱਛੇ ਸੀਗਾ। ਸੋ ਦੂਸਰਾ, ਜਿਹੜੇ ਇਹਨਾਂ ਨੇ ਪਿੰਡ ਆਪਣੇ ਬੂਥ ਲਾਉਣ ਦੀ ਗੱਲ ਕੀਤੀ ਆ, ਮੈਨੂੰ ਨਹੀਂ ਲੱਗਦਾ ਕਦੀ BJP ਨੇ ਪਿੰਡ ਬੂਥ ਲਾਏ ਆ, ਲੇਕਿਨ ਇਹਨਾਂ ਨੇ ਇਸ ਵਾਰ ਕੋਸ਼ਿਸ਼ ਕੀਤੀ ਆ। ਉਹ ਖਾਲੀ ਗਏ ਆ ਜਾਂ ਭਰੇ ਗਏ ਆ, ਇਹ ਗੱਲਾਂ ਤੁਸੀਂ ਅਖਬਾਰਾਂ 'ਚ ਖੈਰ ਇਹ ਵੀ ਜਿੱਦਾਂ ਕਿਸਾਨ ਮੋਰਚੇ ਤੋਂ ਬਾਅਦ ਜਿਸ ਤਰੀਕੇ ਦਾ ਵਿਰੋਧ ਜਿਹੜਾ BJP ਦਾ ਹੋਇਆ ਸੀ ਕਿ ਲੋਕੀ ਜਿਹੜਾ ਨਾ ਸੁਣਨਾ ਨਹੀਂ ਸੀ ਪਸੰਦ ਕਰਦੇ ਭਾਜਪਾ ਦਾ ਜਾਂ ਮੋਦੀ ਦਾ, ਇਸ ਵੇਲੇ ਕਹਿ ਲਓ ਕਿ ਕਾਫੀ ਟੱਕਰ ਜਿਹੜੀ ਆ ਦੇ ਰਹੀ ਆ, ਖਾਸ ਤੌਰ ਦੇ ਉੱਤੇ ਸ਼ਹਿਰੀ ਇਲਾਕਿਆਂ ਦੇ ਵਿੱਚ ਬੜਾ ਇੱਕ ਵੋਟ ਬੈਂਕ ਪੱਕਾ ਉਹਨਾਂ ਦਾ ਹੈਗਾ ਆ। ਇਹਦਾ ਇੱਕ ਤਰ੍ਹਾਂ ਦੇ ਨਾਲ ਇਹ ਵੀ ਆ ਕਿ BJP ਸ਼ਾਇਦ ਸ਼ਕਤੀ ਪ੍ਰਦਰਸ਼ਨੀ ਕਰਦੀ ਹੋਵੇ, ਕੱਲ ਨੂੰ ਅਕਾਲੀ ਦਲ ਦੇ ਨਾਲ ਜੇ ਆਪਾਂ ਸਮਝੌਤਾ ਕਰਨਾ ਆ ਤੇ ਉਹਦੇ ਕੋਲ ਜਿੱਦਾਂ ਪਹਿਲਾਂ 23 ਸੀਟਾਂ ਲੈਂਦੇ ਹੁੰਦੇ ਸੀ ਵਿਧਾਨ ਸਭਾ ਦੇ ਵਿੱਚ, ਕਿ ਹੁਣ ਅਸੀਂ ਅੱਧ ਦੇ ਵਿੱਚ ਅਸੀਂ ਲੜਾਂਗੇ, ਸ਼ਾਇਦ ਇਹ ਵੀ ਇੱਕ ਉਹਨਾਂ ਦਾ ਕ੍ਰਾਈਟੇਰੀਆ ਹੋ ਸਕਦਾ। ਅਕਾਲੀ ਦਲ ਜਿੱਦਾਂ ਤੁਸੀਂ ਕਿਹਾ ਨਾ ਕਿ ਅਕਾਲੀ ਦਲ ਹਜੇ ਉਸੇ ਦੁਚਿੱਤੀ 'ਚ ਫਸਿਆ ਹੋਇਆ ਕਿ ਲੋਕਾਂ ਨੇ ਉਹਨੂੰ ਮਾਫੀਨਾਮਾ ਨਹੀਂ ਦਿੱਤਾ, ਕਿਉਂਕਿ ਕੋਰਟਾਂ ਕਚਹਿਰੀਆਂ ਨੇ ਕੀ ਸਜ਼ਾਵਾਂ ਦੇਣੀਆਂ ਜਾਂ ਕੀ ਫੈਸਲੇ ਕਰਨੇ ਆ ਉਹ ਤਾਂ ਹੁਣ ਦੂਰ ਦੀ ਕੌਡੀ ਹਜੇ। ਤੇ ਕੁਛ ਤਾਂ ਹੁਣ ਤੁਹਾਡੇ ਸਾਹਮਣੇ ਜਿੱਦਾਂ ਪ੍ਰਕਾਸ਼ ਸਿੰਘ ਬਾਦਲ ਮਹਿਰੂਮ ਉਹ ਚਲੇ ਗਏ ਆ, ਕੁਛ ਵਿੱਚ ਰਹਿ ਗਿਆ ਜਿਨ੍ਹਾਂ ਦੇ ਉੱਪਰ ਇਹ ਕੇਸ ਚੱਲਦੇ ਪਏ ਆ, ਪਤਾ ਨਹੀਂ ਕਦੋਂ ਇਹਨਾਂ ਦੇ ਫੈਸਲੇ ਹੋਣੇ ਆ। ਪਰ ਦੋਨਾਂ ਜਿਹੜੀਆਂ ਪਾਰਟੀਆਂ ਸੀਗੀਆਂ BJP ਜਾਂ ਅਕਾਲੀ ਦਲ, ਉਹਨਾਂ ਨੇ ਇੱਕ ਪੈਂਤੜਾ ਜ਼ਰੂਰ ਖੇਲਿਆ ਕਿ ਆਪਣੇ ਆਪ ਨੂੰ ਅਲੱਗ ਕਰ ਲਿਆ। ਅਲੱਗ ਕਰਨ ਦਾ ਇੱਕ ਦਲਜੀਤ ਜੀ ਇਹ ਵੀ ਬਣ ਸਕਦਾ ਕਿ ਅਸੀਂ ਉਹਨਾਂ ਦਾ ਦੋਸ਼ ਕਿਉਂ ਚੱਕੀਏ। ਜੇ ਪੰਜਾਬ ਦੀ ਆਵਾਮ ਦੀ ਜ਼ਿਆਦਾ ਸੋਚ ਇਸ ਗੱਲ ਚੱਲੀ ਆ ਕਿ ਅਕਾਲੀਓ ਤੁਹਾਡੇ ਰਾਜ ਦੇ ਵਿੱਚ ਸਾਰਾ ਕੁਝ ਹੋਇਆ, ਤੁਸੀਂ ਸਮੇਂ ਸਿਰ ਇਹਨਾਂ ਚੀਜ਼ਾਂ ਦਾ ਇਨਸਾਫ ਨਹੀਂ ਕੀਤਾ, ਤੁਸੀਂ ਵਿੱਚ ਸ਼ਮੂਲੀਅਤ ਕੀਤੀ ਸੀਗੀ ਤੇ ਤੁਸੀਂ ਮਾੜੇ ਆ, ਅਸੀਂ ਤੁਹਾਨੂੰ ਦੋਸ਼ੀ ਠਹਿਰਾਤਾ ਕਿ ਆਮ ਲੋਕ ਰਾਏ ਆ। BJP ਨੇ ਆਪਣੇ ਆਪ ਨੂੰ ਅਲੱਗ ਕਰਕੇ ਆਪਣਾ ਝੰਡਾ ਚੱਕ ਲਿਆ ਕਿ ਨਹੀਂ ਸਾਡੇ ਬਾਰੇ ਵੀ ਸੋਚੋ, ਅਸੀਂ ਥੋੜਾ ਸੀ ਇਹਨਾਂ ਦੇ ਨਾਲ, ਸਾਨੂੰ ਤੁਸੀਂ ਲੈ ਕੇ ਆਓਗੇ, ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਉੱਥੋਂ ਉਹ ਥੋੜੇ ਜਿੱਤਦੇ ਵੀ ਦਿਸਦੇ ਆ। ਤੀਸਰਾ, BJP ਦੇ ਲੀਡਰਾਂ ਕੋ ਕਹਿਣ ਨੂੰ ਕੀ ਸੀ, ਹੋਰ ਕੋਈ ਦਲਜੀਤ ਜੀ ਕੋਈ ਖਾਸ ਗੱਲ ਨਹੀਂ ਸੀਗੀ। ਵੈਸੇ ਤਾਂ ਇਹ ਜਿਹੜੀ ਇਲੈਕਸ਼ਨ ਸੀਗੀ ਕਿਸੇ ਮੁੱਦੇ ਤੇ ਲੜੀਆਂ ਹੀ ਨਹੀਂ ਗਈਆਂ, ਮੈਂ ਸਾਫ਼ ਹੀ ਕਹਿ ਦਿੰਦਾ, ਕੋਈ ਮੁੱਦਾ ਸਾਹਮਣੇ ਨਹੀਂ ਆਇਆ। ਲੁਕਮਾ ਜਾ ਮਾੜਾ ਜਾ ਉਹ ਵੀ ਮੇਨ ਲੀਡਰ ਨੇ ਘੱਟ ਬੋਲਿਆ, ਪਿੱਛੋਂ ਆ ਕੇ ਕਿਸੇ ਨੇ ਆ ਕੇ ਬੋਲ ਦਿੱਤਾ। ਦੇਖ ਲਓ ਜੀ, ਫਿਰ ਦਿੱਲੀ ਦੇ ਵਿੱਚ ਤਾਂ ਹੁਣ ਸਾਡਾ ਫਿਰ ਰਾਜ ਆ, ਗਾਹਾਂ ਵੀ ਅਸੀਂ ਆਉਣਾ ਆ। ਇੱਕ ਦਾਬਾ ਵੋਟਾਂ ਦੇ ਪਾਤਾ ਕਿ ਜੇ ਤੁਸੀਂ ਸਾਨੂੰ ਇੱਥੇ ਮੌਕਾ ਦੇ ਦੋਗੇ ਤਾਲਮੇਲ ਫਿਰ ਸੋਹਣਾ ਬਣ ਜਾਊਗਾ, ਤੁਹਾਡਾ ਜੀਵਨ ਸਫਲਾ ਹੋ ਜਾਊਗਾ। ਇਸ ਤਰ੍ਹਾਂ ਦੇ ਲੱਛੇਦਾਰ ਭਾਸ਼ਣ ਵੀ ਦੇ ਦਿੱਤੇ ਆ।
ਤੇ ਤੀਸਰਾ ਜਿਹੜੀ ਇੱਕ ਅਹਿਮ ਚੀਜ਼ ਆ, ਜੇ ਬੀਜੇਪੀ ਕੋਲ ਕੁਝ ਦੇਣ ਪਾਉਣ ਇੱਥੇ ਹੈ ਨਹੀਂ ਸੀ ਜਾਂ ਉਹਨਾਂ ਨੇ ਮੰਨਿਆ ਸੀਗਾ ਕਿ ਅਸੀਂ ਕਿਹੜਾ ਕੋਈ ਸੀਟ ਜਿੱਤਣੀ ਆ, ਫਿਰ ਵੀ ਉਹਨਾਂ ਨੇ ਇੰਨੀ ਸ਼ਿੱਦਤ ਨਾਲ ਇਹ ਚੋਣ ਕਿਉਂ ਲੜੀ ਆ, ਉਹ ਵੀ ਇੱਕ 10 ਮਹੀਨੇ ਦੇ ਕੈਂਡੀਡੇਟ ਦੇ ਉੱਪਰ। ਤੇ ਉਸ ਤੋਂ ਬਾਅਦ ਤਾਂ 2024 ਚ ਫਿਰ ਨਵੀਂ ਗੇਮ ਖੇਲਣੀ ਪੈਣੀ ਆ। ਉਹਦਾ ਦਲਜੀਤ ਜੀ ਇੱਕ ਸਿੱਧਾ ਔਰ ਸਾਫ਼ ਰੀਜ਼ਨ ਇਹੀ ਹੈ ਜੀ, ਇੱਕ ਰੀਜ਼ਨ ਇਹੀ ਆ ਕਿ ਆਪਣੇ ਆਪ ਨੂੰ ਅਲੱਗ ਕਰਕੇ ਦੱਸੋ ਕਿ ਭਾਈ ਜੀ ਇਹ ਦੋਸ਼ੀ ਆ ਤੇ ਇਹਨਾਂ ਨੂੰ ਮਨਾਂ ਨਾਲ ਸਜ਼ਾਵਾਂ ਦੇਣੀਆਂ ਦਿਓ, ਕੋਰਟ ਆਪਣੀਆਂ ਦਿੰਦੀ ਰਹਿਣਗੇ, ਸਾਡੇ ਬਾਰੇ ਥੋੜਾ ਹੋਰ ਹਿਸਾਬ ਨਾਲ ਸੋਚੋ, ਅਸੀਂ ਇਦਾਂ ਦੇ ਨਹੀਂ ਹੈਗੇ। ਦੂਸਰਾ ਇਹ ਆ, ਕੱਲ ਨੂੰ ਅਗਰ ਬੀਜੇਪੀ ਜਾਂ ਅਕਾਲੀ ਦਲ, ਜਿਸ ਤਰ੍ਹਾਂ ਦੇ ਹੁਣ ਸੁਰ ਨਿਕਲ ਕੇ ਵੀ ਆਇਆ ਸੀ, 2-3 ਲੀਡਰਾਂ ਦੇ ਬਿਆਨ ਵੀ ਆਇਆ ਕਿ ਅਸੀਂ ਇਕੱਠੇ ਹੋਣ ਜਾ ਰਹੇ ਹਾਂ, ਹੋ ਵੀ ਸਕਦੇ ਆ ਰਾਜਨੀਤਿਕ ਪਾਰਟੀਆਂ ਨੇ। ਜੇ ਬੀਐਸਪੀ ਦੇ ਨਾਲ ਅਕਾਲੀ ਦਲ ਦਾ ਮਿਲਵਰਤਨ ਸਹੀ ਨਾ ਹੋਇਆ, ਹੋ ਸਕਦਾ ਕੱਲ ਨੂੰ ਬੀਜੇਪੀ ਦੇ ਨਾਲ ਇਹਨਾਂ ਦਾ ਗੱਠਜੋੜ ਹੋ ਜਾਵੇ। ਬੀਜੇਪੀ ਨੇ ਨਾਲ ਜਾਂ ਅਕਾਲੀ ਦਲ ਦਾ ਜੇ ਗੱਠਜੋੜ ਸੰਭਵ ਹੋਇਆ ਤਾਂ ਉੱਥੇ ਇੱਕ ਸਮੀਕਰਨ ਦੇਖੀ ਜਾਊਗੀ ਕਿ ਵੋਟ ਬੈਂਕ ਕਿਹਦਾ ਜ਼ਿਆਦਾ ਆ, ਕੇਡਰ ਕਿਹਦਾ ਜ਼ਿਆਦਾ ਕੰਮ ਕਰ ਰਿਹਾ ਹੈ। ਕੇਡਰ ਜਿਹਦਾ ਕੰਮ ਕਰਦਾ ਹੋਊਗਾ ਤਾਂ ਉਹਨੂੰ ਵੋਟ ਬੈਂਕ ਜਾਏਗੀ। ਸੰਗਰੂਰ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਫਾੜੀ ਰਿਹਾ ਆ, ਅਕਾਲੀ ਦਲ ਸਾਬਤ ਨਹੀਂ ਕਰ ਸਕਿਆ ਕਿ ਅਸੀਂ ਤੁਹਾਡੇ ਨਾਲ ਖਰੇ ਹਾਂ। ਉੱਥੇ ਬੀਜੇਪੀ ਵਾਲੇ ਆਪਣੇ ਆਪ ਨੂੰ ਖਰਾ ਸਾਬਤ ਕਰ ਗਏ। ਬੀਜੇਪੀ ਨੇ ਜਾਣਬੁੱਝ ਕੇ ਇੱਥੇ ਜ਼ੋਰ ਲਾਇਆ ਹੋਇਆ, ਸੀਟ ਸ਼ਾਇਦ ਜਿੱਤਣ ਲਈ ਨਹੀਂ, ਅਕਾਲੀ ਦਲ ਨੂੰ ਇਹ ਦਿਖਾਉਣ ਦੇ ਲਈ ਕਿ ਅਸੀਂ ਤੁਹਾਡੇ ਨਾਲ ਇੱਥੇ ਵੀ ਬਿਹਤਰ ਹਾਂ। ਕੱਲ ਨੂੰ ਇਹ ਚਾਹੇ ਹਾਰ ਜਾਣ ਇਹ, ਲੇਕਿਨ ਚੌਥੇ ਦੇ ਵਿੱਚੋਂ ਤੀਜੇ ਨੰਬਰ ਤੇ ਬੀਜੇਪੀ ਆ ਜਾਂਦੀ ਆ ਜਾਂ ਇੱਕ ਨੰਬਰ ਅਕਾਲੀ ਦਲ ਪਿੱਛੇ ਖਿਸਕ ਜਾਂਦੇ ਆ, ਇਹ ਅਕਾਲੀ ਦਲ ਲਈ ਨਮੋਸ਼ੀ ਹੋਏਗੀ ਔਰ ਬੀਜੇਪੀ ਲਈ ਬਸ ਇੰਨੀ ਜਿੱਤ ਹੋਏਗੀ। ਜਦੋਂ ਕੱਲ ਨੂੰ ਇਹ ਮਿਲਵਰਤਨ ਕਰਨਗੇ, ਬੀਜੇਪੀ ਵਾਲੇ ਆਪਣੇ ਉੱਪਰ ਲੱਤ ਉੱਪਰ ਰੱਖਣਗੇ, ਸੀਟ ਮਨਮਰਜ਼ੀ ਦੀ ਲਿਆ ਕਰਨਗੇ ਕਿ ਅਸੀਂ ਤਾਂ ਤੁਹਾਡੇ ਨਾਲ ਖਰੇ ਆ। ਤੇ ਚਲੋ ਖੈਰ, ਮੈਂ ਲਾਸਟ ਦੇ ਵਿੱਚ ਇੱਕ ਤੁਸੀਂ ਦੱਸਦੇ ਆ ਵੀ ਅਹਿਮ ਇੱਕ ਕੈਂਡੀਡੇਟ ਇੱਥੇ ਹੈਗਾ ਨੀਟੂ ਸ਼ਟਰਾਂ ਵਾਲਾ, ਖਾਸ ਤੌਰ ਤੇ ਭਾਵੇਂ ਵੋਟਾਂ ਨਾ ਪਈਆਂ ਹੁਣ ਪਰ ਉਹਨੇ ਦਿਲ ਬਹੁਤ ਲਾਇਆ ਸੋਸ਼ਲ ਮੀਡੀਆ ਦੇ ਉੱਤੇ ਵੀ। ਤੇ ਚਲੋ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਵਿਚਾਰੇ ਨੇ 2 ਵਾਰੀ ਕੁੱਟ ਵੀ ਖਾਧੀ ਆ, ਭਾਵੇਂ ਵੋਟਾਂ ਮਿਲਣ ਨਾ ਮਿਲਣ, ਪਰ ਇੱਕ ਤਰ੍ਹਾਂ ਦੇ ਨਾਲ ਨੀਟੂ ਸ਼ਟਰਾਂ ਵਾਲਾ ਇਹ ਜ਼ਰੂਰ ਕਹਿਣ ਦੇ ਵਿੱਚ ਸਫਲ ਹੋਇਆ, ਕਿਉਂਕਿ ਪਹਿਲਾਂ ਲੋਕਾਂ ਨੂੰ ਇਹ ਲੱਗਦਾ ਹੈ ਵੀ ਸ਼ਾਇਦ ਅਸੀਂ ਤਾਂ ਲੜੇ ਨਹੀਂ ਸਕਦੇ। ਘੱਟੋ ਘੱਟ ਜੇ ਕਹੀਏ ਆਪਾਂ ਵੀ ਉਹਨੇ ਇੱਕ ਇਹ ਜਾਗਰਤੀ ਤਾਂ ਲਿਆਂਦੀ ਆ ਵੀ ਲੋਕਾਂ ਨੂੰ ਇਹ ਲੱਗਣ ਲੱਗਾ ਹਾਂ ਆਪਾਂ ਵੀ ਪੇਪਰ ਭਰ ਸਕਦੇ ਹਾਂ, ਇੰਡੀਪੈਂਡੈਂਟਲੀ ਅਸੀਂ ਵੀ ਕੁਝ ਕਰ ਸਕਦੇ ਹਾਂ। ਇੱਕ ਤਰ੍ਹਾਂ ਦੇ ਨਾਲ ਜ਼ਰੂਰ ਇਸ ਗੱਲ ਦਾ ਪ੍ਰਚਾਰ ਜਿਹੜਾ ਹੋਇਆ ਕਿ ਆਮ ਬੰਦਾ ਜਿਹੜਾ ਆ ਉਹ ਵੀ ਇਹਨਾਂ ਨੂੰ ਜਿਹੜੇ ਵੱਡੇ ਵੱਡੇ ਧੜੱਲੇਦਾਰ ਮੰਨੇ ਜਾਂਦੇ, ਕਿਉਂਕਿ ਇਹ ਕਰੋੜਾਂ ਦੀ ਗੇਮ ਹੁੰਦੀ ਆ, ਕਿ ਆਮ ਬੰਦਾ ਵੀ ਜੇ ਆ ਨਜ਼ਾਰਾ ਲੈਣ ਦੇ ਲਈ ਜ਼ਰੂਰ ਇੱਕ ਤਰ੍ਹਾਂ ਦੇ ਨਾਲ ਖੜ ਸਕਦਾ ਆ। ਜੇ ਦਲਜੀਤ ਜੀ ਮੰਨ ਲਓ ਜਦੋਂ ਸੰਗਰੂਰ ਦੀ ਇਲੈਕਸ਼ਨ ਹੋਈ ਆ ਜੀ, ਲੋਕਾਂ ਨੇ ਫਤਵਾ ਦੇ ਦਿੱਤਾ ਕਿ ਕੋਈ ਪਾਰਟੀ ਨਹੀਂ, ਨੋ ਪਾਰਟੀ, ਅਸੀਂ ਤਾਂ ਇਸ ਸੋਚ ਨੂੰ ਵੋਟ ਪਾਵਾਂਗੇ। ਉਸ ਸੋਚ ਨੂੰ ਕੱਲ੍ਹ ਸਿਮਰਜੀਤ ਸਿੰਘ ਮਾਨ ਨੇ ਕੈਸ਼ੇ ਕਰਨਾ ਕਹਿ ਸਕਦੇ ਹਾਂ, ਜਾਂ ਚਲੋ ਉਹਨਾਂ ਦੀ ਇਸ ਤਰ੍ਹਾਂ ਸੋਚ ਸੀਗੀ ਵੀ ਉਹਨਾਂ ਨਾਲ ਮੈਚ ਕਰਕੇ ਲੋਕਾਂ ਨੇ ਉਧਰ ਦੇ ਦਿੱਤਾ। ਮੰਨ ਲਓ ਉੱਥੇ ਸਿਮਰਜੀਤ ਸਿੰਘ ਮਾਨ ਨਹੀਂ ਸੀਗੇ, ਉੱਥੇ ਨੀਟੂ ਸ਼ਟਰ ਵਾਲਾ ਫਿੱਟ ਹੋ ਜਾਂਦਾ, ਜਿੱਤ ਗਿਆ ਸੀ ਨਾ ਸੋਚ। ਉਹ ਥੋੜਾ ਦੇਰ ਜਾਂ ਮਹੀਨਾ ਜਾਂ ਸਾਲ ਪਹਿਲਾਂ ਉਦਾਂ ਦੀ ਸੋਚ ਦੇ ਥੋੜੇ ਬਿਆਨ ਦਿੰਦਾ ਰਹਿੰਦਾ, ਸੋਚ ਜੁੜ ਜਾਣੀ ਸੀ, ਲੋਕਾਂ ਨੂੰ ਲੱਗਣਾ ਵੀ ਇਹ ਰਾਈਟ ਕੈਂਡੀਡੇਟ ਹੈ। ਸੋ ਇਹ ਮੌਕਾ ਮਿਲ ਸਕਦਾ ਕਿਤੇ। ਬਿਲਕੁਲ, ਕੋਈ ਨਹੀਂ, ਨੀਟੂ ਸ਼ਟਰ ਵਾਲੇ ਇੱਦਾਂ ਲੱਗੇ ਰਹੋ। ਘੱਟੋ ਘੱਟ ਜਿਹੜੇ ਇੱਕ ਹੁੰਦਾ ਨਹੀਂ ਕਿ ਆਪਾਂ ਇੱਕ ਫਿਲਮ ਦੇਖਦੇ ਆ ਜਾਂ ਸ਼ੇਕਸਪੀਅਰ ਦੇ ਜਿਹੜੇ ਡਰਾਮੇ ਆ ਉਹ ਦੇਖਦੇ ਆ, ਉਹ ਚ ਇੱਕ ਬੰਦਾ ਹੁੰਦਾ ਉਹ ਹਸਾਉਣ ਲਈ ਰੱਖਿਆ ਹੁੰਦਾ ਕਮੇਡੀਅਨ, ਤੇ ਇਹ ਜ਼ਰੂਰ ਨੀਟੂ ਸ਼ਟਰਾਂ ਵਾਲਾ ਲੋਕਾਂ ਦਾ ਵੀ ਇੰਟਰਸਟ ਜਿਹੜਾ ਵੋਟ ਪਾਉਂਦੇ ਨਹੀਂ ਪਾਉਂਦੇ ਉਹ ਬਾਅਦ ਦੀ ਗੱਲ ਆ, ਕਿ ਘੱਟੋ ਘੱਟ ਜਿਹੜਾ ਫਨ ਜ਼ਰੂਰ ਹੋ ਜਾਂਦਾ। ਖੈਰ ਦੋਸਤੋ, 13 ਤਰੀਕ ਨੂੰ ਆਪਾਂ ਰਿਜ਼ਲਟ ਜਿਹੜੇ ਦੇਖਦੇ ਆ, ਖਾਸ ਤੌਰ ਤੇ ਅੱਜ ਜਿਹੜੇ ਇਸ ਗੱਲ ਵਿੱਚ ਡਿਸਕਸ਼ਨ ਲਸਾੜਾ ਸਾਹਿਬ ਨੇ ਜੋ ਕੁਝ ਦੱਸਿਆ, ਉਹ 2024 ਦੀਆਂ ਚੋਣਾਂ ਦੇ ਵਿੱਚ ਕੀ ਹੋ ਸਕਦਾ ਜਾਂ ਜਿਹੜੇ ਰਾਜਨੀਤਿਕ ਹਾਲਾਤ ਕਿੱਧਰ ਵੱਲ ਨੂੰ ਜਾ ਸਕਦੇ, ਕਿੱਧਰ ਵੱਲ ਨੂੰ ਕਰਵਟ ਲੈ ਸਕਦੇ ਆ। ਫਿਰ ਗੱਲਬਾਤ ਜਿਹੜੀ ਆ ਅਗਲੇ ਪ੍ਰੋਗਰਾਮ ਦੇ ਵਿੱਚ ਹੋਰ ਕਰਾਂਗੇ। ਹਰਜੀਤ ਲਸਾੜਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਟੂਡੀਓ ਦੇ ਵਿੱਚ ਆਏ। ਤੇ ਦਰਸ਼ਕੋ, ਤੁਸੀਂ ਵੀ ਇੰਡੋਸ ਟੀਵੀ ਦੇ ਚੈਨਲ ਦੇ ਉੱਤੇ ਤੁਸੀਂ ਫੀਡਬੈਕ ਦੇ ਸਕਦੇ ਹੋ ਇਸ ਜਿਹੜੀ ਅੱਜ ਦੀ ਡਿਸਕਸ਼ਨ ਹੈ ਇਸ ਬਾਬਤ। ਮਿਲਾਂਗੇ ਹੁਣ ਅਗਲੇ ਪ੍ਰੋਗਰਾਮ ਦੇ ਵਿੱਚ। ਆਪਣਾ ਖਿਆਲ ਰੱਖਿਓ, ਰੱਬ ਰਾਖਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਦੋਸਤੋ, ਅੱਜ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਆਏ ਹਾਂ ਜਲੰਧਰ ਇਲੈਕਸ਼ਨ ਦੇ ਬਾਰੇ। ਜਲੰਧਰ ਚੋਣਾਂ ਜਿਹੜੀਆਂ 10 ਤਰੀਕ ਨੂੰ ਵੋਟਾਂ ਪੈ ਗਈਆਂ, 54% ਦੇ ਕਰੀਬ ਜਿਹੜੀ VOTING ਉੱਥੇ ਹੋਈ ਆ। 13 ਤਰੀਕ ਨੂੰ ਰਿਜ਼ਲਟ ਜਿਹੜਾ ਉਹ ਆ ਜਾਣਾ ਆ, ਤੇ ਕੈਂਡੀਡੇਟਸ ਦੀ ਜਿਹੜੀ ਕਿਸਮਤ ਆ ਉਹ EVM ਮਸ਼ੀਨਾਂ ਦੇ ਵਿੱਚ ਕੈਦ ਹੋ ਗਈ ਆ। ਪਰ ਕਿਹੋ ਜਿਹੇ ਪੱਖ ਹੈਗੇ ਆ, ਬਾਈਪੋਲ ਵੀ ਜਿਹੜੇ ਆ ਆਉਣੇ ਸ਼ੁਰੂ ਹੋ ਗਏ ਆ, ਖਾਸ ਤੌਰ ਦੇ ਉੱਤੇ ਕਿਉਂਕਿ ਕਰਨਾਟਕ ਦੇ ਵਿੱਚ ਵੀ ਚੋਣਾਂ ਹੋਈਆਂ, ਜਿੱਥੇ ਕਿ ਕਾਂਗਰਸ ਤੇ ਭਾਜਪਾ ਦੇ ਵਿੱਚ ਬਹੁਤ ਤਕੜੀ ਜਿਹੜੀ ਟੱਕਰ ਆ ਉੱਥੇ ਹੋਈ ਆ। ਤੇ ਨਾਲ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਹੈਂਗ ਜਿਹੜੀ ਮੈਜੋਰਟੀ ਆ ਉਹ ਸਾਰਿਆਂ ਨੂੰ ਮਿਲੇ, ਤੇ ਉਹਦੇ ਨਾਲ ਸ਼ਾਇਦ ਜਨਤਾ ਦਲ ਜਿਹੜਾ ਸੈਕੂਲਰ ਆ ਦੇਵੇ ਗੌੜਾ ਵਾਲਾ, ਤੇ ਹੋ ਸਕਦਾ ਉਹਨੂੰ ਵੀ ਕੁਛ ਨਾ ਕੁਛ ਜਿਹੜਾ ਉਹਦੇ ਵਿੱਚੋਂ ਪ੍ਰਾਪਤ ਹੋ ਜਾਵੇ। ਉਹਦੀ ਜਿਹੜੀ ਭੂਮਿਕਾ ਆ ਉਹ ਅਹਿਮ ਹੋ ਜਾਣੀ ਆ। ਪਰ ਅੱਜ ਦਾ ਜਿਹੜਾ ਮੁੱਦਾ ਆ ਆਪਾਂ ਜਲੰਧਰ ਬਾਈਪੋਲ ਦੇ ਅਕੋਰਡਿੰਗ ਰੱਖਾਂਗੇ, ਜਿੱਥੇ ਕਿ ਮਰਹੂਮ ਸੰਤੋਖ ਚੌਧਰੀ ਜਿਹੜੇ ਕਿ ਜਿੱਤੇ ਹੋਏ ਸੀ,
ਰਾਹੁਲ ਗਾਂਧੀ ਦੀ ਕੰਪੇਨ ਜਿਹੜੀ ਚੱਲ ਰਹੀ ਸੀ, ਜਦੋਂ ਉਹਨਾਂ ਨੇ ਰੋਡ ਸ਼ੋਅ ਜਿਹੜੇ ਇੱਧਰ ਕਰ ਰਹੇ ਸੀ, ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗਏ ਸੀ, ਉਸ ਦੇ ਦੌਰਾਨ ਉਹਨਾਂ ਨੂੰ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਜਿਹੜੀ ਹੋ ਗਈ ਸੀ। ਉਸ ਤੋਂ ਬਾਅਦ ਇਹ ਸੀਟ ਖਾਲੀ ਸੀ, ਭਾਵੇਂ ਕਿ ਸਿਰਫ 1 ਸਾਲ ਦੇ ਕਰੀਬ ਜਿਹੜਾ ਬਚਿਆ ਹੋਇਆ ਸੀ ਸਮਾਂ, ਪਰ ਕਿਉਂਕਿ 6 ਮਹੀਨੇ ਦੇ ਵਿੱਚ ਜਿਹੜੀ ਇਲੈਕਸ਼ਨਸ ਆ ਉਹ ਕਰਾਉਣੀਆਂ ਹੁੰਦੀਆਂ ਆ, ਉਸੇ ਆਧਾਰ ਦੇ ਉੱਤੇ ਜਿਹੜੀ ਇਲੈਕਸ਼ਨ ਆ ਉਹ ਹੋਈ ਆ। ਪਰ ਲੋਕਾਂ ਦਾ ਵੀ ਏਡਾ ਕੋਈ ਤਕੜਾ ਰੁਝਾਨ ਦੇਖਣ ਨੂੰ ਜਿਹੜਾ ਨਹੀਂ ਮਿਲਿਆ, ਕਿਉਂਕਿ ਇਹ ਸ਼ੋਅ ਹੀ ਕਰਦਾ 54% ਜਿਹੜੀ VOTING ਹੋਈ ਆ। ਤੇ ਖੈਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਚਰਚਾ ਜਿਹੜੀ ਕਰਾਂਗੇ, ਤੇ ਨਾਲ ਨੇ ਮੇਰੇ ਹਰਜੀਤ ਲਸਾੜਾ ਜੀ। ਹਰਜੀਤ ਲਸਾੜਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ। ਤੇ ਲਸਾੜਾ ਸਾਹਿਬ, VOTING ਦੇ ਵਿੱਚ ਕਿਉਂਕਿ ਆਪਣੇ ਹੁੰਦਾ ਆ ਵੀ ਬਹੁਤ ਜ਼ਿਆਦਾ VOTING, ਵੈਸੇ ਤਾਂ ਇਹ ਹੁੰਦਾ ਆ ਵੀ ਜਿੰਨੀ ਛੋਟੀ ਚੋਣ ਹੁੰਦੀ ਆ ਉਨੀ ਜਿਹੜੀ ਲੋਕਾਂ ਦੇ ਵਿੱਚ ਇਨਵੋਲਵਮੈਂਟ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ। ਖਾਸ ਤੌਰ ਤੇ ਜੇ ਆਪਾਂ ਸਰਪੰਚ ਦੀ ਗੱਲ ਕਰ ਲਈਏ, ਉੱਥੇ ਬਹੁਤ ਜ਼ਿਆਦਾ VOTING ਹੁੰਦੀ ਆ। ਪਰ ਲੋਕ ਸਭਾ ਦੇ ਵਿੱਚ ਰੁਝਾਨ ਏਡਾ ਦੇਖਿਆ ਨਹੀਂ ਜਾਂਦਾ, ਪਰ ਬਾਈਪੋਲ ਹੋਈ ਆ ਤੇ ਏਡਾ ਰੁਝਾਨ ਜਿਹੜਾ ਆ ਬਹੁਤਾ ਚੱਲਿਆ ਨਹੀਂ ਲੋਕਾਂ ਦੇ ਵਿੱਚ, ਸ਼ਾਇਦ ਇਸ ਕਰਕੇ ਕਿ ਸਾਲ ਦੇ ਲਈ ਚਲੋ ਚੋਣਾਂ ਆ, ਤੇ 54% ਜਿਹੜੀ ਕਿਹੋ ਜਿਹਾ ਲੱਗਦਾ ਬਹੁਤ ਘੱਟ ਜਿਹੜੀ ਹੋਈ ਆ। ਜੀ ਦਲਜੀਤ ਜੀ, ਤੁਸੀਂ ਸਾਲ ਦਾ ਸਮਾਂ ਬੋਲਿਆ, ਵੈਸੇ 10 ਮਹੀਨੇ ਬਚੇ ਆ। 10 ਮਹੀਨੇ ਦਾ MP ਬਣਨਾ ਹੈ, ਫਿਰ 2024 ਤੁਹਾਡੀਆਂ ਬਰੂਹਾਂ ਦੇ ਉੱਪਰ ਖੜਾ ਆ ਜੀ। 54% ਦੀ ਤੁਸੀਂ ਗੱਲ ਕੀਤੀ ਆ, ਸੋ 54% ਰੁਝਾਨ ਕੋਈ ਐਡਾ ਨਹੀਂ ਹੈਗਾ, ਆਪਾਂ ਕਹਿੰਦੇ 50-50 ਰਹਿ ਗਿਆ ਆ ਜੀ। ਲੇਕਿਨ 2-3 ਚੀਜ਼ਾਂ ਇਹਦੇ ਵਿੱਚ ਦੇਖਣੇ ਵਾਲੀਆਂ ਆ ਕਿ ਲੋਕਾਂ ਨੇ ਚਾਹੇ ਰੁਝਾਨ ਘੱਟ ਲਾਇਆ, ਲੇਕਿਨ ਜਿਹੜੀਆਂ ਪਾਰਟੀਆਂ ਸੀਗੀਆਂ ਉਹਨੇ ਇਹਨਾਂ ਨੇ ਪੂਰਾ ਨਿੱਠ ਕੇ ਇਹਦੇ ਵਿੱਚ ਧਿਆਨ ਲਗਾਇਆ। ਗੱਲ ਕਿ ਵੀ ਇੱਜ਼ਤ ਦਾਅ ਤੇ ਲੱਗੀ ਹੋਈ ਸੀਗੀ। ਕੋਈ ਚਾਹੁੰਦਾ ਸੀਗਾ ਕਿ ਸਾਡੀ ਸੰਗਰੂਰ ਦੀ ਹਾਰ ਆ, ਅਸੀਂ ਇੱਥੋਂ ਦੁਬਾਰਾ ਦਾ ਹਰਾ ਨਾ ਦਈਏ। ਕਿਸੇ ਦਾ ਇਹ ਦਾਅ ਤੇ ਲੱਗਾ ਸੀਗਾ ਕਿ ਇਹ ਤਾਂ ਸਾਡੀ ਸੀਟ ਹੁੰਦੀ ਆ, ਕਿਤੇ ਅਸੀਂ ਹਾਰ ਕੇ ਤਾਂ ਨਮੋਸ਼ੀ ਬਹੁਤ ਹੋਣੀ ਆ। ਤਾਂ ਉਹਦੇ ਸੰਦਰਭ ਦੇ ਵਿੱਚ ਉਹ ਵਾਲੀ ਪਾਰਟੀ ਫਿਰ ਇਸ ਵਾਰ ਕਿਸੇ ਲੀਡਰ ਨੇ ਕੋਈ ਘਟੀਆ ਬਿਆਨ ਨਹੀਂ ਦਿੱਤਾ, ਜਾਂ ਇਹ ਨਹੀਂ ਉੱਥੇ ਸ਼ੋਅ ਕੀਤਾ ਕਿ ਅਸੀਂ ਆਪਸ ਵਿੱਚ ਲੜੇ ਹੋਏ ਆ। ਚੁੱਪ ਚਪੀ ਤੇ ਇੱਕ ਦੂਸਰੇ ਨੂੰ ਸਮਰਥਨ ਦੇ ਕੇ ਚੋਣ ਲੜੀ। ਆਪਾਂ ਲੀਡਰ ਦੀ ਗੱਲ ਕਰ ਲਈ, ਬਿਆਨਾਂ ਦੀ ਗੱਲ ਕਰ ਲਈਏ, ਉਮੀਦਵਾਰ ਬਾਕੀ ਤਾਂ ਬੋਲਦੇ ਰਹੇ ਆ, ਜਿਹੜੇ ਵੱਡੇ ਲੀਡਰ ਆ ਉਹ ਦਿੰਦੇ ਰਹੇ ਆ ਬਿਆਨ, ਪਰ ਕੈਂਡੀਡੇਟ ਜਿੰਨੇ ਵੀ ਆ, ਚਾਹੇ ਉਹ ਕਾਂਗਰਸ ਦੇ ਸੀ, ਕਾਂਗਰਸ ਦੇ ਤੁਸੀਂ ਦੇਖੋ ਵੀ ਖਬਰਾਂ ਦੇ ਵਿੱਚ ਆਏ ਨਹੀਂ ਉਹ ਬੀਬੀ ਜੀ ਮਿਸਿਸ ਸੰਤੋਸ਼ ਚੌਧਰੀ, ਤੇ ਉਦੋਂ ਇਲਾਵਾ ਜਿੰਨੇ ਵੀ ਚਾਹੇ ਉਹ ਅਕਾਲੀ ਦਲ ਦੇ ਨੇ ਉਹਨਾਂ ਦਾ, ਜਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਨੇ, ਚਾਹੇ ਸੰਯੁਕਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੇ, ਕਿਸੇ ਦਾ ਵੀ ਬਿਆਨ ਜਿਹੜਾ ਆ ਬਿਆਨਬਾਜ਼ੀ ਆਈ ਨਹੀਂ। ਇਹ ਤੋਂ ਕੀ ਲੱਗਦੇ ਹੋ ਵੀ ਚੁੱਪ-ਚਾਪ ਜਿਹੇ ਇਹ ਚੋਣਾਂ ਦੇ ਵਿੱਚ ਮੁੱਦੇ ਜਿਹੜੇ ਰਹੇ ਆ? ਜੀ ਦਲਜੀਤ, ਬਹੁਤ ਅਹਿਮ ਤੁਸੀਂ ਵਿੱਚੋਂ ਇੱਕ ਹਿੱਸਾ ਕੱਢ ਲਿਆ ਆ ਵੀ ਸਾਰਾ ਚੁੱਪ-ਚਾਪ ਆ, ਲੇਕਿਨ ਉਸ ਚੁੱਪ-ਚਾਪ ਦੇ ਵਿੱਚ ਪੂਰਾ ਤਾਮ-ਝਾਮ ਲੱਗਿਆ ਹੋਇਆ ਸੀਗਾ। ਇਸ ਚੁੱਪ-ਚਾਪ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਦੱਸਦਾ ਕਿ ਸਾਡੇ ਕੋਲ ਕੁੱਲ 19 ਉਮੀਦਵਾਰ ਸੀ, ਜਿਹਦੇ ਵਿੱਚ ਸਾਡੇ ਕੋਲ 15 ਮੇਲ ਤੇ 4 ਔਰਤਾਂ ਸੀਗੀਆਂ। ਤਕਰੀਬਨ 16,21,800 ਵੋਟਰ, ਜਿਹਦੇ ਵਿੱਚ ਸ਼ਹਿਰੀ ਆਬਾਦੀ ਜਿਹੜੀ ਵੋਟ ਸੀ 52.93, ਤੇ ਸਾਡੇ ਕੋਲ ਪਿੰਡੂ ਸੀਗੀ 47.07। ਤੇ ਜੇ ਦਲਿਤ ਭਾਈਚਾਰੇ ਦੀ ਆਪਾਂ ਗੱਲ ਕਰੀਏ ਤਾਂ 32% ਹਿੱਸਾ ਫਿਰ ਵੀ ਉੱਥੇ ਕਾਊਂਟ ਕਰਦਾ ਆ, ਜਲੰਧਰ ਦਾ ਜਿਹੜਾ ਪੂਰਾ ਏਰੀਆ। ਤੇ ਉਮੀਦਵਾਰ ਸਾਡੇ ਕੋਲ 19 ਜਿਨ੍ਹਾਂ ਨੇ ਆਪਣੀ ਕਿਸਮਤ ਅਜਮਾਉਣੀ ਆ। ਸੋ ਫਿਲਹਾਲ ਤਾਂ ਚਲੋ ਹੁਣ ਬਟਨਾਂ ਦੇ ਵਿੱਚ ਕੈਦ ਹੋ ਗਏ ਆ। BJP ਦੇ ਸੀਗੇ ਸਾਡੇ ਕੋਲ ਇੰਦਰ ਇਕਬਾਲ ਅਟਵਾਲ ਹੋਣੀ, ਅਕਾਲੀ ਦਲ ਤੇ BSP ਦਾ ਜਿਹੜਾ ਸਾਂਝਾ ਮੋਰਚਾ ਸੀਗਾ ਡਾਕਟਰ ਸੁਖੀ, ਮੈਨੂੰ ਲੱਗਦਾ ਉਹ ਆਪਣੇ ਕਲੀਨਿਕਾਂ ਨੂੰ ਛੱਡ ਕੇ ਹੁਣ ਵੋਟਾਂ ਵਾਲੇ ਹੋ ਗਏ ਆ, ਪਤਾ ਨਹੀਂ ਹੁਣ ਕਿਸ ਤਰ੍ਹਾਂ ਦਾ ਭਵਿੱਖ ਰਹੇਗਾ। ਤੇ ਸਾਡੇ ਕੋਲ ਆਮ ਆਦਮੀ ਪਾਰਟੀ ਦੇ ਸੀਗੇ ਸੁਸ਼ੀਲ ਕੁਮਾਰ ਰਿੰਕੂ, ਤੇ ਸਿਮਰਜੀਤ ਸਿੰਘ ਮਾਨ ਹੋਣਾ ਦਾ ਉਮੀਦਵਾਰ ਵੀ ਵੈਸੇ ਇਸ ਚੋਣਾਂ ਦੇ ਵਿੱਚ ਹੈਗਾ ਆ। ਮੈਨੂੰ ਨਹੀਂ ਲੱਗਦਾ ਉਹਦੀ ਬੈਕਫੁੱਟ ਤੇ ਸਪੋਰਟ ਦੇ ਉੱਪਰ ਮਾਨ ਸਾਹਿਬ ਆਪ ਆਏ ਆ ਕਦੀ ਖੁੱਲ ਕੇ, ਚਾਹੇ ਉਹ ਸੰਗਰੂਰ ਦੇ ਵਿੱਚ ਜਿੱਥੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਫਤਵਾ ਦੇ ਦਿੱਤਾ। ਉਹ ਅਸਲ ਦੇ ਵਿੱਚ ਕੀ ਆ ਕਿ ਉੱਥੇ ਪਾਰਟੀ ਨਹੀਂ ਕੋਈ ਹਰੀ ਸੀ ਦਲਜੀਤ ਜੀ, ਉੱਥੇ ਲੋਕਾਂ ਨੇ ਇੱਕ ਸੋਚ ਨੂੰ ਵੋਟ ਪਾਤੀ। ਉਹ ਸੀਗੀ ਦੀਪ ਸਿੱਧੂ ਦੀ ਮੌਤ ਐਕਸੀਡੈਂਟ ਜਿਹੜੀ ਹੋਈ ਆ, ਤੇ ਸਾਡੇ ਕੋਲ ਦੂਜੀ ਸੀਗੀ ਮੂਸੇਵਾਲੇ ਦੀ ਮੌਤ, ਜਿਹਦਾ ਕਹਿ ਲਓ ਕਿ ਨੰਗੀ ਅੱਖੀ ਕਤਲ ਕਰ ਦਿੱਤਾ ਗਿਆ। ਉਸ ਸੋਚ ਦਾ ਸਮਰਥਨ ਕਰ ਦਿੱਤਾ ਸੀਗਾ ਸਿਮਰਜੀਤ ਸਿੰਘ ਮਾਨ ਨੇ। ਤੇ ਇਸੇ ਕਰਕੇ ਮੈਨੂੰ ਲੱਗਦਾ ਕਿ ਜਿੰਨੀਆਂ ਉੱਥੇ ਪਾਰਟੀਆਂ ਹਾਰ ਕੇ ਗਈਆਂ, ਅਕਾਲੀ ਦਲ ਤਾਂ ਚਲੋ ਫਾਡੀ ਤੇ ਆ ਗਿਆ, ਉਹਨਾਂ ਨੇ ਇਸ ਗੱਲ ਦਾ ਸੋਗ ਹੀ ਨਹੀਂ ਮਨਾਇਆ। ਉਹਨਾਂ ਨੇ ਇੱਕੋ ਉਹਦਾ ਕਹਿ ਲਓ ਕਿ ਉੱਤਰ ਰੱਖ ਦਿੱਤਾ ਕਿ ਨਹੀਂ, ਇੱਥੇ ਸੋਚੇ ਹੋਰ ਕੰਮ ਕਰਕੇ ਸਾਡੀ ਹਾਰ ਹੀ ਹੈ ਨਹੀਂਗੀ। ਇਸੇ ਕਰਕੇ ਲੋਕ ਚਾਹੇ ਇੱਥੇ ਥੋੜੇ ਜਿਹਾ ਸ਼ਾਂਤੀ ਰਹਿ ਗਿਆ, ਚੁੱਪ ਰਹਿ ਗਿਆ, ਘੱਟ ਵੋਟਿੰਗ ਕਰਨ ਆਏ, ਲੇਕਿਨ ਪਾਰਟੀਆਂ ਦੀ ਆਪਣੀ ਨਾ ਕਹਿ ਲਓ ਕਿ ਉੱਥੇ ਕੜਿੱਕੀ ਫਸੀ ਹੋਈ ਹੈ ਕਿ ਅਸੀਂ ਉਹ ਜਿਹੜਾ ਲਾਂਭਾ ਆ, ਜਿੱਥੇ ਸਾਨੂੰ ਕੋਈ ਪਤਾ ਹੀ ਨਹੀਂ ਲੱਗਾ ਕਿ ਸਾਨੂੰ ਨਤਾਰ ਕਿਉਂ ਦਿੱਤਾ ਗਿਆ, ਇੱਥੇ ਅਸੀਂ ਜਿੱਤਣਾ ਹੀ ਜਿੱਤਣਾ ਆ। ਤੇ ਇਹਦੇ ਵਿੱਚ ਸਾਡੇ ਕੋਲ ਕਾਂਗਰਸ ਆਪਣਾ ਪੁਰਾਣਾ ਵਕਾਰ ਬਚਾਉਣਾ ਚਾਹੁੰਦੀ ਹੈ ਕਿ ਇਹ ਤਾਂ ਸਾਡੀ ਸੀਟ ਸੀਗੀ, ਸਾਡੇ ਇੱਥੇ ਵੋਟਾਂ ਹੋਣੀਆਂ। ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਸੰਗਰੂਰ ਵਾਲਾ ਉਹ ਜਿਹੜਾ ਕਲੇਸ਼ ਆ ਉਹ ਦੁਬਾਰਾ ਗੜ ਨਾ ਪਵੇ, ਇੱਥੋਂ ਸਾਨੂੰ ਪੁਸ਼ ਮਿਲੇ। ਤੇ ਬੀਜੇਪੀ ਨੂੰ ਇੱਥੇ ਇੱਕ ਹਲਕੀ ਸ਼ਾਬਾਸ਼ ਦੇਣੀ ਬਣਦੀ ਹੈ ਕਿ ਉਹਨਾਂ ਨੇ ਪਿੰਡ ਜਾ ਕੇ ਨਾ ਬੂਥ ਲਾਉਣ ਤੱਕ ਦੀ ਗੱਲ ਕੀਤੀ ਆ। ਇਹਦਾ ਮਤਲਬ ਸਾਨੂੰ ਇਹ ਦੇਖਣਾ ਪਊਗਾ
ਕਿ ਜਿਹੜੀ ਇਹ ਜਿਮਨੀ ਚੋਣ ਹੋ ਕੇ ਹਟੀ ਆ ਮੌਜੂਦਾ, ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਮੌਜੂਦਾ ਹਕੂਮਤ ਨੇ ਕਿਆ ਖੱਟਿਆ, ਦੂਸਰਾ ਵਿਰੋਧੀ ਧਿਰ ਇਹਦੇ ਵਿੱਚ ਕਿੰਨੀ ਕੁ ਬਾਜੀ ਮਾਰ ਕੇ ਗਏ ਆ, ਤੇ ਤੀਸਰਾ ਇੱਕ ਜਿਹੜਾ ਫੈਕਟਰ ਆ ਕਿ ਜਿਹੜਾ ਬੀਜੇਪੀ, ਅਕਾਲੀ ਦਲ ਤੇ ਬੀਐਸਪੀ ਦਾ ਆ। ਆਪਾਂ ਇਹਦੀ ਥੋੜੀ ਗਾਹਾਂ ਜਾ ਕੇ ਚਰਚਾ ਕਰਾਂਗੇ। ਜਿਹੜਾ ਵੋਟ ਬੈਂਕ ਦੀ ਕਹਿੰਦੇ ਨਾ ਰੇਸ਼ੋ ਟੁੱਟਦੀ ਆ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਮਾਰ ਬੀਜੇਪੀ, ਅਕਾਲੀ ਦਲ ਤੇ ਬੀਐਸਪੀ, ਇਹ ਤਿੰਨਾਂ ਦੇ ਜਿਹੜਾ ਵੋਟ ਬੈਂਕ ਹੈ ਨਾ, ਉੱਥੇ ਘਸਮਾਨ ਜ਼ਿਆਦਾ ਬਚਣਾ ਆ। ਤੇ ਜੇ ਇਹ ਘਸਮਾਨ ਪੇਂਡੂ ਵੋਟ ਦਾ, ਸ਼ਹਿਰੀ ਵੋਟ ਦਾ ਤੇ ਦਲਿਤ ਵੋਟ ਦਾ, ਇਹ ਜੇ ਘਸਮਾਨ ਪੈ ਗਿਆ ਤਾਂ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਬੜੇ ਆਰਾਮ ਨਾਲ ਨਿੱਤਰ ਕੇ ਬਾਹਰ ਆਣਗੇ, ਚਾਹੇ ਥੋੜੀਆਂ ਵੋਟਾਂ ਨਾਲ ਨਿੱਤਰ ਕੇ। ਪਰ ਇਹ ਤਾਂ ਇੱਕ ਜ਼ਰੂਰ ਸਾਬਤ ਹੋਇਆ ਵੀ ਅਕਾਲੀ ਦਲ ਦੇ ਲਈ ਇਹ ਇੱਕ ਕਹਿ ਲਓ ਵੀ ਇੱਕ ਖੁਸ਼ੀ ਦਾ ਪਲ ਹੀ ਕਹਿ ਲਓ ਕਿ ਉਸ ਤਰੀਕੇ ਦਾ ਵਿਰੋਧ ਨਹੀਂ ਹੋਇਆ ਜਿੰਨਾ ਕਿ 2017 ਦੀਆਂ ਚੋਣਾਂ ਤੋਂ ਲਗਾਤਾਰ ਜਿਹੜਾ ਚੱਲਦਾ ਆ ਰਿਹਾ ਕਿ ਲੋਕੀ ਬਹੁਤ ਜ਼ਿਆਦਾ ਭੰਡਦੇ ਆ। ਪਰ ਇਸ ਵਾਰ ਜਿਹੜਾ ਉਮੀਦਵਾਰ ਵੀ ਸ਼ਾਇਦ ਸੁਖਵਿੰਦਰ ਸੁੱਖੀ, ਭਾਵੇਂ ਕਿ ਚਰਚਾ ਜਿਹੜੀ ਆ ਕਈ ਹੋਰ ਨਾਮਾਂ ਦੇ ਉੱਤੇ ਵੀ ਚੱਲਦੀ ਰਹੀ ਆ, ਈਵਨ ਕਿ ਬੀਐਸਪੀ ਨੂੰ ਵੀ ਇਹ ਸੀਟ ਦੇਣ ਲਈ ਛੱਡਣ ਲਈ ਉਹ ਤਿਆਰ ਪਹਿਲਾਂ ਚੱਲ ਰਹੀ ਸੀ ਗੱਲ, ਭਾਵੇਂ ਕਿ ਸੁਖਵਿੰਦਰ ਸੁੱਖੀ ਬੇਸਿਕਲੀ ਇਹ ਵੀ ਬੀਐਸਪੀ ਦੇ ਹੀ ਰਹੇ ਆ, ਪਹਿਲਾਂ ਚੋਣਾਂ ਕਾਫੀ ਲੜੀਆਂ ਇਹਨਾਂ ਨੇ, ਲੋਕ ਸਭਾ ਦੀਆਂ ਵੀ ਤੇ ਵਿਧਾਨ ਸਭਾ ਦੀਆਂ ਵੀ ਬੀਐਸਪੀ ਦੇ ਵੱਲੋਂ, ਪਰ ਉਹਨਾਂ ਨੂੰ ਜਿਹੜਾ ਉਤਾਰਿਆ ਗਿਆ। ਪਰ ਅਕਾਲੀ ਦਲ ਲਈ ਤਾਂ ਖੁਸ਼ੀ ਦੀ ਗੱਲ ਇਹ ਹੈਗੀ ਆ ਕਿ ਖਾਸ ਤੌਰ ਦੇ ਉੱਤੇ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਵੀ ਬੀਐਸਪੀ ਇੱਕ ਬਹੁਤ ਵੱਡਾ, ਜਾਂ ਕਹਿ ਲਓ ਕਿ ਪੰਜਾਬ ਦਾ ਜੇ ਆਪਾਂ ਕੱਢਣਾ ਹੋਵੇ ਕਿ ਬੀਐਸਪੀ ਦਾ ਵੱਡਾ ਵੋਟ ਬੈਂਕ ਇਸ ਲੋਕ ਸਭਾ ਹਲਕੇ ਦੇ ਵਿੱਚ ਆ। ਕਿੱਦਾਂ ਲੱਗਦਾ ਹੈ ਕਿ ਤੁਹਾਨੂੰ ਬਈ ਟੱਕਰ ਤਾਂ ਫੇਰ ਵੀ ਮਜ਼ਬੂਤ ਹੈਗੀ ਆ ਅਕਾਲੀ ਦਲ ਦੀ? ਜੀ ਦਲਜੀਤ ਜੀ, ਅਕਾਲੀ ਦਲ ਦੇ ਉੱਪਰ ਜਾਣ ਤੋਂ ਪਹਿਲਾਂ ਨਾ ਆਪਾਂ ਸ਼ੁਰੂਆਤ ਕਰਾਂਗੇ ਮੌਜੂਦਾ ਹਕੂਮਤ ਦੇ ਉੱਪਰ, ਫਿਰ ਆਪਾਂ ਕਾਂਗਰਸ ਨੂੰ ਵੀ ਲੈ ਕੇ ਚੱਲਦੇ ਹਾਂ, ਕਿਉਂਕਿ ਜਦੋਂ ਅਕਾਲੀ ਦਲ ਨੂੰ ਆਪਾਂ ਨੂੰ ਦੱਸਣਾ ਪਏਗਾ ਨਾ, ਉਹਦੇ ਨਾਲ ਫਿਰ ਬੀਐਸਪੀ ਦਾ ਰੋਲ ਵੀ ਅਦਾ ਕਰਨਾ ਪਏਗਾ। 32% ਕਹਿੰਦੇ ਉਹਨਾਂ ਦਾ ਦਲਿਤ ਦਾ ਭਾਈਚਾਰਾ ਹੈਗਾ ਆ, ਇੱਕ ਪੱਕੀ ਵੋਟ ਮਾਰ ਕੇ ਚੱਲਦੇ ਆ। ਤੇ ਇੱਕ ਫੈਕਟਰ ਸਾਨੂੰ ਇਹ ਵੀ ਦੇਖਣਾ ਪਏਗਾ ਕਿ ਹੁਣ ਉਹ ਜਿਹੜਾ ਨਾਮ ਹੈ ਨਾ ਬਲਕੌਰ ਸਿੰਘ, ਹੁਣ ਮੋਰੇ ਬਾਪੂ ਲੱਗ ਗਿਆ ਹੈ ਕਿ ਬਾਪੂ ਬਲਕੌਰ ਸਿੰਘ ਦਾ ਜਿਹੜੀਆਂ ਉੱਥੇ ਰੈਲੀਆਂ ਕਰ ਗਿਆ ਬਈ ਵੋਟ ਜਿਹਨੂੰ ਮਰਜ਼ੀ ਪਾ ਦਿਓ, ਪਰ ਮੌਜੂਦਾ ਜਿਹੜੀ ਸੂਬਾ ਸਰਕਾਰ ਹੈ ਉਹਨੂੰ ਵੋਟ ਨਾ ਪਾ ਦਿਓ। ਇਹ ਵੀ ਇੱਕ ਰਾਜਨੀਤਿਕ ਖੇਡ ਦੇਖਣੀ ਪੈਣੀ ਆ ਕਿ ਕਿਤੇ ਇਸ ਸੋਚ ਦੇ ਮਗਰ ਲਾ ਕੇ ਉਹ ਸੰਗਰੂਰ ਵਾਲਾ ਕਿਤੇ ਸੀਨ ਨਾ ਦੁਆਰਾ ਦਾ ਹਰਾ ਹੋ ਜਾਵੇ। ਸੋ ਪਹਿਲੀ ਗੱਲ ਤਾਂ ਦਲਜੀਤ ਦੇ ਵਿੱਚ ਇਹ ਸਮਝਣੇ ਵਾਲੀ ਗੱਲ ਆ ਕਿ ਜਦੋਂ ਕੋਈ ਚੋਣ ਹੁੰਦੀ ਆ, ਵੈਸੇ ਜਿਹੜੀਆਂ ਇਹ ਜਿਮਨੀ ਚੋਣਾਂ ਹੁੰਦੀਆਂ ਆ ਉਹ ਵੀ ਇੰਨੇ ਘੱਟ ਸਮੇਂ ਲਈ, ਜਿਹੜਾ 10 ਮਹੀਨੇ ਲਈ ਐਮਪੀ ਬਣਨਾ ਆ, ਵੈਸੇ ਸਰਕਾਰਾਂ ਇੰਨਾ ਜ਼ੋਰ ਲਾਉਂਦੀਆਂ ਨਹੀਂ ਹੁੰਦੀਆਂ, ਪਰ ਇੱਥੇ ਇੱਜ਼ਤ ਦਾ ਸਵਾਲ ਬਣ ਗਿਆ। ਇੱਜ਼ਤ ਨਾਲੋਂ ਵੀ ਜ਼ਿਆਦਾ ਜ਼ਰੂਰੀ ਇਹ ਹੁੰਦਾ ਹੈ ਵੀ ਜੇ ਤਾਂ ਮੁਕਾਬਲਾ ਦੋ ਪਾਸੜ ਮੁਕਾਬਲਾ ਹੋਵੇ, ਜਾਂ ਆ ਜਾਂ ਆਓ ਆ, ਫਿਰ ਤਾਂ ਸੀਨ ਪੱਤੇ ਕਲੀਅਰ ਹੁੰਦੇ ਆ। ਕਈ ਵਾਰ ਮੁਕਾਬਲਾ ਹੁੰਦਾ ਤਿਕੋਣਾ, ਤਿਕੋਣੇ ਦੇ ਵਿੱਚ ਸੀਨ ਕਲੀਅਰ ਹੋ ਜਾਂਦਾ, ਲੇਕਿਨ ਤਿਲਕਣਬਾਜ਼ੀ ਬੜੀ ਨਾ ਦਿਲਚਸਪ ਜਿਹੀ ਲੱਗਦੀ ਆ, ਨਜ਼ਾਰਾ ਆਉਂਦਾ ਆ, ਵੋਟਰਾਂ ਨੂੰ ਬਹੁਤ ਨਜ਼ਾਰਾ ਆਉਂਦਾ ਕਿ ਦੇਖੋ ਹੁਣ ਕਿੱਦਾਂ ਤੁਰੇ ਫਿਰਦੇ ਆ, ਘੁੰਮਦੇ ਫਿਰਦੇ ਆ। ਇੱਥੇ ਪੰਗਾ ਕੁਛ ਹੋਰੇ ਪੈ ਗਿਆ ਦਲਜੀਤ ਜੀ, ਚੁਕਾਉਣਾ ਮੁਕਾਬਲਾ ਬਣ ਗਿਆ। 4 ਕੈਂਡੀਡੇਟ ਤੁਹਾਡੇ ਨਿੱਤਰ ਕੇ ਸਾਹਮਣੇ ਆਏ ਹੋਏ ਆ, ਔਰ 4 ਕੈਂਡੀਡੇਟ ਇਸ ਕਰਕੇ ਫਸੇ ਹੋਏ ਆ ਕਿ ਸਿੱਧਾ ਹੀ ਸਿੱਧਾ ਇਹ ਆ ਕਿ ਜਿਹਦਾ ਵੋਟ ਬੈਂਕ ਕਿਸੇ ਨੇ ਕੱਟ ਕੇ ਖਾ ਲਿਆ ਉਹ ਗਿਆ, ਤੇ ਜਿਹੜਾ ਵੋਟ ਬੈਂਕ ਨਾਲ ਲੈ ਕੇ ਗਿਆ ਬਣਦਾ ਉਹਦਾ ਵੀ ਕੁਝ ਨਹੀਂ ਦਿਸਦਾ ਹੈਗਾ, ਕਿਉਂਕਿ ਉਹਦਾ ਆਪਣਾ ਵੋਟ ਬੈਂਕ ਵੀ ਹਜੇ ਘੱਟੇ ਹੀ ਆ। ਸੋ ਹੁਣ ਆਪਾਂ ਆਮ ਆਦਮੀ ਪਾਰਟੀ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ। ਪਹਿਲੀ ਗੱਲ ਤਾਂ ਕਲੀਅਰ ਕੱਟ ਦਲਜੀਤ ਜੀ, ਕਿਉਂਕਿ ਸਾਰਿਆਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਹੋਏਗਾ ਕਿ ਇਹ ਕੀ ਬੋਲਣਗੇ ਵੀ ਕਿਹੜੀ ਪਾਰਟੀ ਜਿੱਤੂ। ਮੈਂ ਪਹਿਲਾਂ ਹੀ ਕਲੀਅਰ ਕਰ ਦਵਾਂ ਕਿ ਜਦ ਚੁਕਾਉਣਾ ਮੁਕਾਬਲਾ ਹੁੰਦਾ ਨਾ, ਕਲੀਅਰ ਕੱਟ ਕੁਝ ਨਹੀਂ ਦਿਸਦਾ ਹੈਗਾ। ਇਹ ਤਾਂ ਹੁਣ ਜੋ ਲੋਕਾਂ ਨੇ 54% ਦੀ ਲੋਕਾਂ ਨੇ ਕੈਦ ਕਰ ਦਿੱਤਾ ਨਾ, ਪਤਾ ਨਹੀਂ ਉਹਦੇ ਵਿੱਚ ਕੀ ਕੈਦ ਕਰਤਾ, ਇਹ ਵਸੋਂ ਬਾਹਰ ਦੀ ਗੱਲ ਆ। ਪਰ ਇਹ ਜ਼ਰੂਰ ਹੁੰਦਾ ਲੋਕਾਂ ਦੇ ਮਨਾਂ ਦੇ ਵਿੱਚ ਕਿ ਜਿਹੜੀ ਆਪਾਂ ਸਮੀਕਰਨਾਂ ਦਲਜੀਤ ਦੇ ਸਕਦੇ ਹਾਂ, ਉਹੀ ਮੈਂ ਸਮੀਕਰਨਾਂ ਦੇ ਵਿੱਚੋਂ ਘੁਮਾਉਣ ਦੀ ਕੋਸ਼ਿਸ਼ ਕਰਦਾ। ਤੇ ਬਾਈ ਪੋਲ ਜਦੋਂ ਹੁੰਦੀ ਆ ਉਹ ਚ ਕਿਹਾ ਜਾਂਦਾ ਵੀ ਸੱਤਾਧਾਰ ਜਿੱਤਣ ਦੇ ਜ਼ਿਆਦਾ ਚਾਂਸਸ ਹੁੰਦੇ ਆ, ਪਰ ਇਸ ਵਾਰ ਜਿਹੜਾ ਆ ਉਹ ਇਹ ਚ ਵੀ ਤਿਲਕਣ ਦਲਜੀਤ ਜੀ ਆਪਾਂ ਸੱਤਾਧਾਰ ਤੋਂ ਸ਼ੁਰੂ ਕਰ ਲੈਂਦੇ ਹਾਂ। ਜੀ ਸੱਤਾਧਾਰ ਜਿਹੜੀ ਮੌਜੂਦਾ ਸਰਕਾਰ ਆ ਉਹਨੇ ਆਪਣਾ ਪੂਰਾ ਤਾਮਝਾਮ ਇੱਥੇ ਲਗਾਇਆ। ਉਹਨਾਂ ਦਾ ਤਾਮਝਾਮ ਲਗਾਉਣ ਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਖ ਸਕਦੇ, ਕੇਜਰੀਵਾਲ ਜਲੰਧਰ ਆਏ ਨੇ, ਉਹਨਾਂ ਨੇ ਚੁੱਪ ਚਪੀਤੇ ਕਹਿ ਸਕਦਾ ਮੈਂ, ਪਿੰਡਾਂ ਦੇ ਸਰਪੰਚਾਂ ਨੂੰ ਕਾਲਾਂ ਗਈਆਂ, ਪਿੰਡਾਂ ਦੇ ਸਰਪੰਚ ਉੱਥੇ ਆਏ ਨੇ, ਚਾਹੇ ਉਹ ਕਿਸੇ ਹੋਰ ਸਰਕਾਰ ਦੇ ਹਮਾਇਤੀ ਸੀਗੇ ਜਾਂ ਹੋਰ ਕਿਸੇ ਪਾਰਟੀ ਸੀਗੇ। ਉਹਨਾਂ ਨੂੰ ਇੱਕ ਗੱਲ ਸਪਸ਼ਟ ਮੀਡੀਆ ਦੇ ਵਿੱਚ ਸਾਹਮਣੇ ਨਿਕਲ ਕੇ ਆਈ ਹੈ, ਕਹਿੰਦੇ ਵੀ ਦੇਖੋ ਸਾਲ ਹੋਇਆ ਆ, 4 ਸਾਲ ਪਏ ਆ, 4 ਸਾਲ ਤੁਹਾਡਾ ਸਾਡੇ ਨੇ ਬਾਹ ਪੈਣਾ, ਹੁਣ ਤੁਸੀਂ ਦੇਖ ਲਓ ਕਿੱਦਾਂ ਕਰਨੀ ਆ। ਅਸੀਂ ਤਾਂ ਤੁਹਾਡਾ ਚੰਗਾ ਹੀ ਸੋਚਾਂਗੇ, ਬਾਕੀ ਤੁਸੀਂ ਦੇਖ ਲਓ। ਹੁਣ ਇਹ ਕੀ ਸਲਾਹ ਆ? ਇਹ ਤਾਂ ਫਿਰ ਉਹੀ ਪੁਰਾਣੇ ਪੈਂਤੜੇ ਜਿਹੜੇ ਆਮ ਆਦਮੀ ਪਾਰਟੀ ਜਿਹੜੀ ਅਪਣਾ ਰਹੀ ਹੈ, ਵੀ ਤਾਂ ਕਹਿ ਲਓ ਕਿ ਗੁੜ ਦਿੱਤਾ ਆ ਥੋੜਾ ਜਿਹਾ, ਉਹ ਕਹਿੰਦੇ ਹੁੰਦੇ ਨਾ ਵੀ ਅੱਕ ਦਾ ਰਸ ਲਾ ਕੇ, ਤੁਸੀਂ ਦੇਖ ਲਓ ਵੀ ਇਹ ਗੁੜ ਆ ਕਿ ਹੁਣ ਅੱਕ ਦਾ ਰਸ ਆ। ਇਹਦਾ ਵਿਰੋਧ ਵੀ ਦੱਬੀ ਸੁਰ ਦੇ ਵਿੱਚ ਹੋਇਆ ਕਿ ਤੁਸੀਂ ਸਲਾਹ ਦੇ ਰਹੇ ਹੋ, ਤੁਸੀਂ ਮਸ਼ਵਰਾ ਦੇ ਰਹੇ ਹੋ ਕਿ ਧਮਕੀ ਦੇ ਰਹੇ ਹੋ ਕਿ 4 ਸਾਲ ਅਜੇ ਪਏ ਆ, ਸਾਡੇ ਨਾਲ ਉੱਠਣਾ ਬੈਠਣਾ ਆ, ਵੀ ਦੇਖ ਲਓ ਕਿੱਦਾਂ ਕਰਨੀ ਆ। ਸੋ
ਇੱਕ ਤਾਂ ਇਹ ਸਾਰਿਆਂ ਦੇ ਕੰਨੀ ਪਾਇਆ ਗਿਆ। ਦੂਜਾ ਦਲਜੀਤ ਜੀ, ਇਹ ਚੈਲੰਜ ਆ ਆਮ ਆਦਮੀ ਪਾਰਟੀ ਦੇ ਲਈ, ਮੌਜੂਦਾ ਸੂਬਾ ਸਰਕਾਰ ਦੇ ਲਈ, ਕਿ ਜਿਹੜਾ ਸੰਗਰੂਰ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਧਕੇਲ ਕੇ ਲੋਕਾਂ ਨੇ ਇੱਕ ਸੋਚ ਦੇ ਮਗਰ ਵੋਟ ਪਾ ਕੇ ਇੱਕ ਕੈਂਡੀਡੇਟ ਨੂੰ ਜਿਤਾਤਾ, ਜਿਹੜਾ ਉੱਥੇ ਖੁਦ ਮੇਰੇ ਖਿਆਲ ਦਲਜੀਤ ਜੀ ਆਪ ਕਦੇ ਗਿਆ ਹੀ ਨਹੀਂ ਹੋਣਾ। ਇੱਕ ਕਹ ਲਓਗੇ ਕੰਪੇਨਿੰਗ ਕਰਨ ਜਾਣਾ ਹੁੰਦਾ ਆ, ਉਹ ਦੂਰ ਬੈਠੇ ਆਪਣੀ ਘੋੜੇ ਦੜਾ ਗਿਆ। ਉਸ ਨੂੰ ਕਵਰ ਅਪ ਕਰਨ ਦੇ ਲਈ ਉਸ ਹਾਰ ਨੂੰ, ਵੈਸੇ ਤਾਂ ਇਹਨਾਂ ਨੇ ਹਾਰ ਉਹ ਮੰਨਿਆ ਹੀ ਨਹੀਂ, ਉਹ ਤਾਂ ਕਹਿ ਰਹੇ ਵੀ ਉਹ ਸੋਚ ਇਹੋ ਜਿਹੀ ਚੱਲ ਗਈ ਆ, ਲੇਕਿਨ ਦਿਮਾਗ ਦੇ ਵਿੱਚ ਹੈਗਾ ਕਿ ਜੇ ਅਸੀਂ ਇੱਥੇ ਹਾਰ ਜਾਂਦੇ ਆ ਫਿਰ ਸਾਡੀ ਨਮੋਸ਼ੀ ਹੈਗੀ ਆ। ਸੋ ਇਹਦੇ ਵਿੱਚ ਹੁਣ ਜੇ ਆਮ ਆਦਮੀ ਪਾਰਟੀ ਦੀ ਹੁਣ ਗੱਲ ਕਰੀਏ ਤਾਂ ਖੋਰਾ ਦਲਜੀਤ ਜੀ ਆਮ ਆਦਮੀ ਪਾਰਟੀ ਨੂੰ ਸਿਰਫ ਇਸ ਗੱਲੋਂ ਲੱਗ ਸਕਦਾ ਆ, ਜੇ ਜਿਹੜੀ ਕਹਿੰਦੇ ਹੁੰਦੇ ਨਾ ਵੀ ਅਕਾਲੀ ਦਲ ਦੇ ਨਾਲ ਬੀਐਸਪੀ ਤੇ ਉਧਰ ਬੀਜੇਪੀ ਆ, ਕਿ ਵੋਟ ਬੈਂਕ ਜੇ ਕੱਟ ਵੱਢ ਹੋ ਗਈ ਉਹ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਜਾਏਗਾ। ਦੂਸਰਾ, ਮੌਜੂਦਾ ਜਿਹੜੀ ਸਰਕਾਰ ਹੁੰਦੀ ਆ ਉਹਦੇ ਕੋਲ ਆਪਣੀ ਮਸ਼ੀਨਰੀ ਹੁੰਦੀ ਆ, ਉਹਦੇ ਕੋਲ ਆਪਣੀ ਪਾਵਰ ਹੁੰਦੀ ਆ। ਖਬਰਾਂ 'ਚ ਵੀ ਕੁਝ ਸੁਣਨ ਨੂੰ ਮਿਲਿਆ, ਪਰ ਸਪਸ਼ਟ ਤੌਰ ਤੇ ਜੀ ਇਹਨਾਂ ਕੋਲ ਸਾਹਮਣੇ ਨਿਕਲ ਕੇ ਵੈਸੇ ਆਇਆ ਨਹੀਂ ਹੈਗਾ ਵੱਡੀਆਂ ਅਖਬਾਰਾਂ 'ਚ ਕਿ ਧੱਕਾ ਹੋਇਆ ਹੋਵੇ, ਲੇਕਿਨ ਉਦਾਂ ਹਲਕੇ ਪੱਧਰ ਤੇ ਕਾਂਗਰਸ ਨੇ ਵੀ ਫਲੋਰ ਲੈਵਲ ਤੋਂ ਕਿਹਾ, ਤੇ ਉਹਦੇ ਹਿਸਾਬ ਨਾਲ ਆਪਾਂ ਦੇਖ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਫਿਰ ਪਲੜਾ ਭਾਰੀ ਹੋ ਵੀ ਸਕਦਾ। ਜੇ ਦੋ ਚੀਜ਼ਾਂ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਦਾ ਜਿਹੜਾ ਇੱਕ ਹਮਦਰਦੀ ਵੋਟ ਕਹਿੰਦੇ ਹੁੰਦੇ ਆ ਵੀ ਜਦੋਂ ਕਿਸੇ ਦੀ ਡੈਥ ਹੁੰਦੀ ਆ ਉਹਦੇ ਪਰਿਵਾਰ ਨੂੰ ਇਸੇ ਕਰਕੇ ਸੀਟ ਜਿਹੜੀ ਆ ਦਿੱਤੀ ਜਾਂਦੀ, ਉਹਨੇ ਧਰਮ ਪਤਨੀ ਨੂੰ ਦੇ ਦਿੱਤੀ ਸੰਤੋਸ਼ ਚੌਧਰੀ ਦੇ, ਤੇ ਉਹ ਜਿਹੜਾ ਆ ਉਹਦਾ ਸੀਨ ਕਿੱਦਾਂ ਚੱਲਦਾ ਕਿ ਉਹ ਹਮਦਰਦੀ ਵੋਟ ਜਾਂ ਇਹ ਸੁਰੱਖਿਅਤ ਮੰਨੀ ਜਾਂਦੀ ਆ ਕਾਂਗਰਸ ਦੀ। ਬਹੁਤ ਜ਼ਿਆਦਾ ਵਾਰੀ ਜਿਹੜੀ ਇੱਥੋਂ ਕਾਂਗਰਸ ਜਿਹੜੀ ਆ ਉਹੀ ਇੱਥੋਂ ਸੀਟ ਲੈ ਕੇ ਜਾਂਦੀ ਰਹੀ ਆ, ਪੱਕੀ ਜਦੋਂ ਸੀਟ ਜਿਹੜੀ ਮੰਨੀ, ਈਵਨ ਕਿ ਜਦੋਂ ਆਮ ਆਦਮੀ ਪਾਰਟੀ ਦਾ ਜਿਹੜਾ ਏਡਾ ਜ਼ਿਆਦਾ ਇੱਕ ਹਨੇਰੀ ਸੀ ਵਿਧਾਨ ਸਭਾ ਦੇ ਵਿੱਚ, ਉਸ ਵੇਲੇ ਵੀ ਇੱਥੋਂ ਜ਼ਿਆਦਾ ਸੀਟਾਂ ਜਿਹੜੀਆਂ ਕਾਂਗਰਸ ਨੂੰ ਗਈਆਂ। ਕਾਂਗਰਸ ਸੇਫ ਸਥਿਤੀ ਦੇ ਵਿੱਚ ਕਿਹੜੀ ਪਾਰਟੀ ਸੇਫ ਸਥਿਤੀ ਦੇ ਵਿੱਚ ਆ ਉਹ ਮੈਂ ਪਹਿਲਾਂ ਹੀ ਕਿਹਾ ਵੀ ਕਲੀਅਰ ਕੱਟ ਕੁਝ ਕਹਿਣਾ ਮੁਸ਼ਕਲ ਆ। ਕਾਂਗਰਸ ਸੰਦਰਭ ਦੇ ਵਿੱਚ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਉਹਨਾਂ ਦੀ ਪੁਰਾਣੀ ਸੀਟ ਸੀਗੀ, ਸੰਤੋਖ ਚੌਧਰੀ ਉਹਨਾਂ ਦਾ ਆਪਣਾ ਇੱਕ ਰੁਤਬਾ ਸੀਗਾ, ਉਹਨਾਂ ਦਾ ਪਿੰਡਾਂ ਦੇ ਵਿੱਚ ਅੱਜ ਵੀ ਕੇਡਰ ਹੈਗਾ ਆ, ਜਿੱਦਾਂ ਅਕਾਲੀਆਂ ਦਾ ਕੇਡਰ ਆ, ਕਾਂਗਰਸ ਦਾ ਕੇਡਰ ਵੀ ਅੱਜ ਹੈਗਾ ਆ। ਉੱਥੇ ਸ਼ਾਇਦ ਆਮ ਆਦਮੀ ਪਾਰਟੀ ਵਾਲੇ ਜਾਂ ਬੀਜੇਪੀ ਵਾਲੇ ਸ਼ਾਇਦ ਕਿਤੇ ਹਜੇ ਖੁਸਦੇ ਨਜ਼ਰ ਆ ਰਹੇ ਆ, ਚਲੋ ਉਹਨਾਂ ਤੇ ਆਪਾਂ ਨੂੰ ਨਹੀਂ ਜਾਂਦੇ ਹੈਗੇ। ਸੋ ਪਹਿਲੀ ਗੱਲ ਤਾਂ ਪੁਰਾਣੀ ਸੀਟ ਹੋਣ ਕਰਕੇ ਇਹਨਾਂ ਦੇ ਸ਼ਾਬਾਸ਼ ਹੈ, ਇਹਨਾਂ ਨੇ ਇੱਕ ਜੁਟਤਾ ਦਿਖਾਈ ਆ ਉੱਥੇ, ਕਾਮਾ ਰੌਲੀ ਨਹੀਂ ਪਾਈ ਹੈਗੀ ਕਿ ਤੂੰ ਮਾੜਾ ਤੂੰ ਚੰਗਾ, ਇਹਨੂੰ ਨਹੀਂ ਖੜਾ ਕੀਤਾ ਜਾਂ ਉਹਨੂੰ ਨਹੀਂ ਖੜਾ ਕੀਤਾ। ਸੋ ਕਾਂਗਰਸ ਦੇ ਲਈ ਸਿਰਫ ਇੱਕੋ ਹੀ ਚੀਜ਼ ਆ ਕਿ ਉਹਨਾਂ ਨੂੰ ਆਪਣੀ ਸਾਖ ਬਚਾਉਣੀ ਉੱਥੇ ਪੈਣੀ ਆ। ਜੇ ਅੱਜ ਕਾਂਗਰਸ ਉੱਥੇ ਸਾਖ ਨਹੀਂ ਬਚਾਉਂਦੀ, ਇਹ ਸੀਟ ਉਹਨਾਂ ਦੇ ਹੱਥੋਂ ਨਿਕਲ ਜਾਂਦੀ ਆ, ਫਿਰ ਮੇਰੇ ਖਿਆਲ ਇਹਨਾਂ ਦੇ ਵਿੱਚ ਹੁਣ ਬਹੁਤ ਵੱਡੀਆਂ ਫਿਰ ਗੱਲਾਂ ਨਿਕਲ ਕੇ ਆਉਣਗੀਆਂ ਕਿ ਸਾਨੂੰ ਤਾਂ ਤੁਸੀਂ ਪੁੱਛਿਆ ਨਹੀਂ ਸੀਗਾ, ਜਾਂ ਐ ਤਾਂ ਚੁੱਪ ਰਹਿ ਗਏ, ਜਾਂ ਇਹਦੀ ਜਗ੍ਹਾ ਏਦਾਂ ਕਰ ਲੈਂਦੇ ਜਾਂ ਏਦਾਂ ਕਰ ਲੈਂਦੇ। ਸੋ ਫਿਲਹਾਲ ਸਾਖ ਬਚਾਉਣ ਦੀ ਗੱਲ ਆ। ਬਾਕੀ ਤੁਸੀਂ ਕਿਹਾ ਸੀਗਾ ਕਿ ਜਿਸ ਟਾਈਮ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਪੂਰੀ ਸੋਚ ਉਹਦੀ ਹਵਾ ਝੁੱਲੀ ਸੀ, ਉਹਨਾਂ ਟਾਈਮਾਂ ਦੇ ਵਿੱਚ ਵੀ ਇਹਨਾਂ ਨੇ 5 ਸੀਟਾਂ ਉਹਦੇ ਵਿੱਚੋਂ ਖਿੱਚ ਲਈਆਂ ਸੀਗੀਆਂ। ਸੋ ਕੇਡਰ ਤਾਂ ਹੈਗਾ ਆ, ਤੇ ਪਲੱਸ ਇਹਨਾਂ ਕੋਲ ਜੇ ਉਹ ਕਹਿ ਲਓ ਕਿ ਇੱਕ ਹਮਦਰਦੀ ਵੋਟ ਇਸ ਟਾਈਮ ਜੇ ਚੱਲ ਗਈ ਆ ਤਾਂ ਇਹ ਇਹਨਾਂ ਦੇ ਖਾਤੇ ਪੈ ਵੀ ਸਕਦੀ। ਖੈਰ ਜੀ, ਦਲ ਬਦਲੀਆਂ ਦੀ ਆਪਾਂ ਗੱਲ ਕਰ ਲਈਏ ਤਾਂ ਸਾਡਾ ਸਾਹਿਬ ਕਿ ਦਲ ਬਦਲੀ ਵੀ ਬਹੁਤ ਹੋਏ ਆ। ਦੇਖੋ ਤੁਹਾਨੂੰ ਕਿਤੇ ਤਿੱਖੇ ਨਾ ਹੋ ਜਾਣ, ਦਲ ਬਦਲੀ ਸਿੱਧਾ ਕਹੀ ਜਾਂਦੇ ਆ। ਨਹੀਂ ਦੇਖੋ, ਸੁਸ਼ੀਲ ਕੁਮਾਰ ਰਿੰਕੂ ਦੀ ਆਪਾਂ ਗੱਲ ਕਰ ਲਈਏ, ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਆ। ਜਿਹੜੇ ਇੰਦਰ ਅਟਵਾਲ ਹੈਗੇ ਆ ਉਹ ਵੀ ਅਕਾਲੀ ਦਲ ਨੂੰ ਛੱਡ ਕੇ, ਜਿਹੜੇ ਅਟਵਾਲ ਸਾਹਿਬ ਜਿਹੜੇ ਹਿਸਾਬ ਇੱਥੋਂ ਰਹੇ ਆ, ਤੇ ਉਹਨਾਂ ਅਕਾਲੀ ਦਲ ਨੂੰ ਛੱਡ ਕੇ ਉਹ ਭਾਜਪਾ ਦੇ ਵੱਲੋਂ ਜਿਹੜੀ ਚੋਣ ਆ ਉਹ ਲੜ ਰਹੇ ਆ। ਸੁੱਖੀ ਸਾਹਿਬ ਦੀ ਆਪਾਂ ਗੱਲ ਕਰ ਰਹੀ ਆ, ਭਾਵੇਂ ਕਿ ਸਮਝੌਤਾ ਆ ਉਹ ਬੀਐਸਪੀ ਦੇ ਵਿੱਚੋਂ ਅਕਾਲੀ ਚ ਆਏ ਆ, ਭਾਵੇਂ ਉਹ ਚਲੋ ਇੱਕੋ ਹੀ ਜਿਹੜੀ ਗੱਲ ਆ। ਤੇ ਇਹ ਜਿਹੜਾ ਇਹਦਾ ਵੀ ਖਾਮਿਆਜਾ ਲੋਕਾਂ ਦੇ ਵਿੱਚ ਹੈਗਾ ਕਿ ਜਿਹੜਾ ਵਿਰੋਧ ਹੋ ਸਕਦਾ ਇਸ ਗੱਲ ਦਾ ਵੀ, ਕਿ ਲੋਕਾਂ ਨੂੰ ਜਿਹੜਾ ਲੱਗਦਾ ਯਾਰ ਇਹ ਸਾਡਾ ਬੰਦਾ ਨਹੀਂ। ਦੇਖੋ ਦਲਜੀਤ ਜੀ, ਲੋਕਾਂ ਦਾ ਜਿਹੜਾ ਦਿਮਾਗ ਹੈ, ਸੋਚ ਹੈ ਨਾ, ਵੰਡੀ ਤਾਂ ਹੋਈ ਆ। ਕੋਈ ਪਾਰਟੀ ਦੇ ਪਿੱਛੇ ਆ, ਕੋਈ ਬੰਦੇ ਦੇ ਪਿੱਛੇ ਆ, ਲੀਡਰ ਦੇ ਪਿੱਛੇ ਆ, ਤੇ ਕੋਈ ਕਹਿ ਕਿ ਨਹੀਂ ਇਹ ਮੇਰੀ ਕੌਮ ਦਾ, ਇਹ ਮੇਰੀ ਜਾਤੀ ਦਾ, ਮੈਂ ਤਾਂ ਇਹਦੇ ਨਾਲ ਹੀ ਜਾਣਾ ਆ। ਬੀਜੇਪੀ ਨੂੰ ਇਸ ਚੋਣਾਂ ਦੇ ਵਿੱਚ ਜੇ ਇੱਕ ਸਿੱਧੀ ਸ਼ਾਬਾਸ਼ ਦੇਣੀ ਬਣਦੀ ਹੋਵੇ, ਸਿੱਧੀ ਸ਼ਾਬਾਸ਼ ਉਹਨਾਂ ਨੂੰ ਇਹ ਨਹੀਂ ਬਣਦੀ ਕਿ ਉਹਨਾਂ ਨੇ ਜਿੱਤ ਜਾਣਾ ਆ ਜਾਂ ਉਹਨਾਂ ਨੇ ਹਾਰ ਜਾਣਾ ਆ। ਬੀਜੇਪੀ ਨੇ ਇਹ ਵਾਲੀ ਜਿਹੜੀ ਚੋਣ ਆ ਪੂਰੀ ਸ਼ਿੱਦਤ ਨਾਲ ਲੜੀ ਆ, ਇਹ 'ਚ ਕੋਈ ਅਥਕਥਨੀ ਨਹੀਂ ਹੈਗੀ। ਉਹਨਾਂ ਨੇ ਪੇਂਡੂ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ ਤੇ ਸ਼ਹਿਰੀ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ। ਇਹ ਇਹਨਾਂ ਦੀ ਮਜਬੂਰੀ ਵੀ ਬਣਦੀ ਹੈ, ਕਿਉਂਕਿ ਜੇ ਉਹ ਪੇਂਡੂ ਵੋਟ ਦੀ ਕਾਟ ਨਹੀਂ ਮਾਰਦੇ, ਸ਼ਹਿਰੀ ਵੋਟ ਦੀ ਕਾਟ ਨਹੀਂ ਮਾਰਦੇ ਹੈਗੇ, ਤਾਂ ਇਹਦਾ ਮਤਲਬ ਉਹ ਬੀਐਸਪੀ ਜਾਂ ਅਕਾਲੀ ਦਲ ਦੇ ਵਿੱਚੋਂ ਵੋਟ ਬੈਂਕ ਨਹੀਂ ਲੈ ਕੇ ਆਏ, ਫਿਰ ਵੀ ਪਾਰਟੀ ਚੱਲ ਜਾਣਗੇ ਫਿਰ। ਲੇਕਿਨ ਇਹ ਕਹਾਣੀ ਸੰਗਰੂਰ ਦੇ ਵਿੱਚ ਦੁਹਰਾਈ ਨਹੀਂ ਗਈ ਸੀ। ਅਕਾਲੀ ਦਲ ਬੀਜੇਪੀ ਤੋਂ ਸੰਗਰੂਰ ਚ ਪਿੱਛੇ ਸੀਗਾ। ਸੋ ਦੂਸਰਾ, ਜਿਹੜੇ ਇਹਨਾਂ ਨੇ ਪਿੰਡ ਆਪਣੇ ਬੂਥ ਲਾਉਣ ਦੀ ਗੱਲ ਕੀਤੀ ਆ, ਮੈਨੂੰ ਨਹੀਂ ਲੱਗਦਾ ਕਦੀ ਬੀਜੇਪੀ ਨੇ ਪਿੰਡ ਬੂਥ ਲਾਏ ਆ, ਲੇਕਿਨ ਇਹਨਾਂ ਨੇ ਇਸ ਵਾਰ ਕੋਸ਼ਿਸ਼ ਕੀਤੀ ਆ। ਉਹ ਖਾਲੀ ਗਏ ਆ ਜਾਂ ਭਰੇ ਗਏ ਆ,
ਇਹ ਗੱਲਾਂ ਤੁਸੀਂ ਅਖਬਾਰਾਂ 'ਚ ਖੈਰ ਇਹ ਵੀ ਜਿੱਦਾਂ ਕਿਸਾਨ ਮੋਰਚੇ ਤੋਂ ਬਾਅਦ ਜਿਸ ਤਰੀਕੇ ਦਾ ਵਿਰੋਧ ਜਿਹੜਾ ਬੀਜੇਪੀ ਦਾ ਹੋਇਆ ਸੀ ਕਿ ਲੋਕੀ ਜਿਹੜਾ ਨਾ ਸੁਣਨਾ ਨਹੀਂ ਸੀ ਪਸੰਦ ਕਰਦੇ ਭਾਜਪਾ ਦਾ ਜਾਂ ਮੋਦੀ ਦਾ, ਇਸ ਵੇਲੇ ਕਹਿ ਲਓ ਕਿ ਕਾਫੀ ਟੱਕਰ ਜਿਹੜੀ ਆ ਦੇ ਰਹੀ ਆ, ਖਾਸ ਤੌਰ ਦੇ ਉੱਤੇ ਸ਼ਹਿਰੀ ਇਲਾਕਿਆਂ ਦੇ ਵਿੱਚ ਬੜਾ ਇੱਕ ਵੋਟ ਬੈਂਕ ਪੱਕਾ ਉਹਨਾਂ ਦਾ ਹੈਗਾ ਆ। ਇਹਦਾ ਇੱਕ ਤਰ੍ਹਾਂ ਦੇ ਨਾਲ ਇਹ ਵੀ ਆ ਕਿ ਬੀਜੇਪੀ ਸ਼ਾਇਦ ਸ਼ਕਤੀ ਪ੍ਰਦਰਸ਼ਨੀ ਕਰਦੀ ਹੋਵੇ ਕੱਲ ਨੂੰ ਅਕਾਲੀ ਦਲ ਦੇ ਨਾਲ ਜੇ ਆਪਾਂ ਸਮਝੌਤਾ ਕਰਨਾ ਆ ਤੇ ਉਹਦੇ ਕੋਲੋਂ ਜਿੱਦਾਂ ਪਹਿਲਾਂ 23 ਸੀਟਾਂ ਲੈਂਦੇ ਹੁੰਦੇ ਸੀ ਵਿਧਾਨ ਸਭਾ ਦੇ ਵਿੱਚ ਕਿ ਹੁਣ ਅਸੀਂ ਅੱਧ ਦੇ ਵਿੱਚ ਅਸੀਂ ਲੜਾਂਗੇ, ਸ਼ਾਇਦ ਇਹ ਵੀ ਇੱਕ ਉਹਨਾਂ ਦਾ ਕਟੀਰੀਆ ਹੋ ਸਕਦਾ। ਅਕਾਲੀ ਦਲ ਜਿੱਦਾਂ ਤੁਸੀਂ ਕਿਹਾ ਨਾ ਕਿ ਅਕਾਲੀ ਦਲ ਹਜੇ ਉਸੇ ਦੁਚਿੱਤੀ 'ਚ ਫਸਿਆ ਹੋਇਆ ਕਿ ਲੋਕਾਂ ਨੇ ਉਹਨੂੰ ਮਾਫੀਨਾਮਾ ਨਹੀਂ ਦਿੱਤਾ, ਕਿਉਂਕਿ ਕੋਰਟਾਂ ਕਚਹਿਰੀਆਂ ਨੇ ਕੀ ਸਜ਼ਾਵਾਂ ਦੇਣੀਆਂ ਜਾਂ ਕੀ ਫੈਸਲੇ ਕਰਨੇ ਆ ਉਹ ਤਾਂ ਹੁਣ ਦੂਰ ਦੀ ਕੌਡੀ ਹਜੇ। ਤੇ ਕੁਛ ਤਾਂ ਹੁਣ ਤੁਹਾਡੇ ਸਾਹਮਣੇ ਜਿੱਦਾਂ ਪ੍ਰਕਾਸ਼ ਸਿੰਘ ਬਾਦਲ ਮਹਿਰੂਮ ਉਹ ਚਲੇ ਗਏ ਆ, ਕੁਛ ਵਿੱਚ ਰਹਿ ਗਿਆ ਜਿਨ੍ਹਾਂ ਦੇ ਉੱਪਰ ਇਹ ਕੇਸ ਚੱਲਦੇ ਪਏ ਆ, ਪਤਾ ਨਹੀਂ ਕਦੋਂ ਇਹਨਾਂ ਦੇ ਫੈਸਲੇ ਹੋਣੇ ਆ। ਪਰ ਦੋਨਾਂ ਜਿਹੜੀਆਂ ਪਾਰਟੀਆਂ ਸੀਗੀਆਂ ਬੀਜੇਪੀ ਜਾਂ ਅਕਾਲੀ ਦਲ, ਉਹਨਾਂ ਨੇ ਇੱਕ ਪੈਂਤੜਾ ਜ਼ਰੂਰ ਖੇਲਿਆ ਕਿ ਆਪਣੇ ਆਪ ਨੂੰ ਅਲੱਗ ਕਰ ਲਿਆ। ਅਲੱਗ ਕਰਨ ਦਾ ਇੱਕ ਦਲਜੀਤ ਜੀ ਇਹ ਵੀ ਬਣ ਸਕਦਾ ਕਿ ਅਸੀਂ ਉਹਨਾਂ ਦਾ ਦੋਸ਼ ਕਿਉਂ ਚੱਕੀਏ। ਜੇ ਪੰਜਾਬ ਦੀ ਆਵਾਮ ਦੀ ਜ਼ਿਆਦਾ ਸੋਚ ਇਸ ਗੱਲ ਚੱਲੀ ਆ ਕਿ ਅਕਾਲੀਓ ਤੁਹਾਡੇ ਰਾਜ ਦੇ ਵਿੱਚ ਸਾਰਾ ਕੁਝ ਹੋਇਆ, ਤੁਸੀਂ ਸਮੇਂ ਸਿਰ ਇਹਨਾਂ ਚੀਜ਼ਾਂ ਦਾ ਇਨਸਾਫ ਨਹੀਂ ਕੀਤਾ, ਤੁਸੀਂ ਵਿੱਚ ਸ਼ਮੂਲੀਅਤ ਕੀਤੀ ਸੀਗੀ ਤੇ ਤੁਸੀਂ ਮਾੜੇ ਆ, ਅਸੀਂ ਤੁਹਾਨੂੰ ਦੋਸ਼ੀ ਠਹਿਰਾਤਾ ਕਿ ਆਮ ਲੋਕ ਰਾਏ ਆ। ਬੀਜੇਪੀ ਨੇ ਆਪਣੇ ਆਪ ਨੂੰ ਅਲੱਗ ਕਰਕੇ ਆਪਣਾ ਝੰਡਾ ਚੱਕ ਲਿਆ ਕਿ ਨਹੀਂ ਸਾਡੇ ਬਾਰੇ ਵੀ ਸੋਚੋ, ਅਸੀਂ ਥੋੜਾ ਸੀ ਇਹਨਾਂ ਦੇ ਨਾਲ, ਸਾਨੂੰ ਤੁਸੀਂ ਲੈ ਕੇ ਆਓਗੇ ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਉੱਥੋਂ ਉਹ ਥੋੜੇ ਜਿੱਤਦੇ ਵੀ ਦਿਸਦੇ ਆ। ਤੀਸਰਾ, ਬੀਜੇਪੀ ਦੇ ਲੀਡਰਾਂ ਕੋ ਕਹਿਣ ਨੂੰ ਕੀ ਸੀ, ਹੋਰ ਕੋਈ ਦਲਜੀਤ ਜੀ ਕੋਈ ਖਾਸ ਗੱਲ ਨਹੀਂ ਸੀਗੀ। ਵੈਸੇ ਤਾਂ ਇਹ ਜਿਹੜੀ ਇਲੈਕਸ਼ਨ ਸੀਗੀ ਕਿਸੇ ਮੁੱਦੇ ਤੇ ਲੜੀਆਂ ਹੀ ਨਹੀਂ ਗਈਆਂ, ਮੈਂ ਸਾਫ਼ ਹੀ ਕਹਿ ਦਿੰਦਾ, ਕੋਈ ਮੁੱਦਾ ਸਾਹਮਣੇ ਨਹੀਂ ਆਇਆ। ਲੁਕਮਾ ਜਾਂ ਮਾੜਾ ਜਾਂ ਉਹ ਵੀ ਮੇਨ ਲੀਡਰ ਨੇ ਘੱਟ ਬੋਲਿਆ, ਪਿੱਛੋਂ ਆ ਕੇ ਕਿਸੇ ਨੇ ਆ ਕੇ ਬੋਲ ਦਿੱਤਾ। ਦੇਖ ਲਓ ਜੀ ਫਿਰ ਦਿੱਲੀ ਦੇ ਵਿੱਚ ਤਾਂ ਹੁਣ ਸਾਡਾ ਫਿਰ ਰਾਜ ਆ, ਗਾਹਾਂ ਵੀ ਅਸੀਂ ਆਉਣਾ ਆ। ਇੱਕ ਦਾਬਾ ਵੋਟਰਾਂ ਦੇ ਪਾਤਾ ਕਿ ਜੇ ਤੁਸੀਂ ਸਾਨੂੰ ਇੱਥੇ ਮੌਕਾ ਦੇ ਦੋਗੇ ਤਾਲਮੇਲ ਫਿਰ ਸੋਹਣਾ ਬਣ ਜਾਊਗਾ, ਤੁਹਾਡਾ ਜੀਵਨ ਸਫਲਾ ਹੋ ਜਾਊਗਾ। ਇਸ ਤਰ੍ਹਾਂ ਦੇ ਲੱਛੇਦਾਰ ਭਾਸ਼ਣ ਵੀ ਦੇ ਦਿੱਤੇ ਆ। ਤੇ ਤੀਸਰਾ ਜਿਹੜੀ ਇੱਕ ਅਹਿਮ ਚੀਜ਼ ਆ, ਜੇ ਬੀਜੇਪੀ ਕੋਲ ਕੁਝ ਦੇਣ ਪਾਉਣ ਉੱਥੇ ਹੈ ਨਹੀਂ ਸੀ ਜਾਂ ਉਹਨਾਂ ਨੇ ਮੰਨਿਆ ਸੀਗਾ ਕਿ ਅਸੀਂ ਕਿਹੜਾ ਕੋਈ ਸੀਟ ਜਿੱਤਣੀ ਆ, ਫਿਰ ਵੀ ਉਹਨਾਂ ਨੇ ਇੰਨੀ ਸ਼ਿੱਦਤ ਨਾਲ ਇਹ ਚੋਣ ਕਿਉਂ ਲੜੀ ਆ, ਉਹ ਵੀ ਇੱਕ 10 ਮਹੀਨੇ ਦੇ ਕੈਂਡੀਡੇਟ ਦੇ ਉੱਪਰ। ਤੇ ਉਸ ਤੋਂ ਬਾਅਦ ਤਾਂ 2024 'ਚ ਫਿਰ ਨਵੀਂ ਗੇਮ ਖੇਲਣੀ ਪੈਣੀ ਆ। ਉਹਦਾ ਦਲਜੀਤ ਜੀ ਇੱਕ ਸਿੱਧਾ ਔਰ ਸਾਫ਼ ਰੀਜ਼ਨ ਇਹੀ ਹੈ, ਇੱਕ ਰੀਜ਼ਨ ਇਹੀ ਆ ਕਿ ਆਪਣੇ ਆਪ ਨੂੰ ਅਲੱਗ ਕਰਕੇ ਦੱਸੋ ਕਿ ਭਾਈ ਜੀ ਇਹ ਦੋਸ਼ੀ ਆ ਤੇ ਇਹਨਾਂ ਨੂੰ ਮਨਾਂ ਨਾਲ ਸਜ਼ਾਵਾਂ ਦੇਣੀਆਂ ਦਿਓ, ਕੋਰਟ ਆਪਣੀਆਂ ਦਿੰਦੀ ਰਹਿਣਗੀਆਂ, ਸਾਡੇ ਬਾਰੇ ਥੋੜਾ ਹੋਰ ਹਿਸਾਬ ਨਾਲ ਸੋਚੋ, ਅਸੀਂ ਇਦਾਂ ਦੇ ਨਹੀਂ ਹੈਗੇ। ਦੂਸਰਾ ਇਹ ਆ, ਕੱਲ ਨੂੰ ਅਗਰ ਬੀਜੇਪੀ ਜਾਂ ਅਕਾਲੀ ਦਲ ਜਿਸ ਤਰ੍ਹਾਂ ਦੇ ਹੁਣ ਸੁਰ ਨਿਕਲ ਕੇ ਵੀ ਆਇਆ ਸੀ, 2-3 ਲੀਡਰਾਂ ਦੇ ਬਿਆਨ ਵੀ ਆਇਆ ਕਿ ਅਸੀਂ ਇਕੱਠੇ ਹੋਣ ਜਾ ਰਹੇ ਹਾਂ, ਹੋ ਵੀ ਸਕਦੇ ਆ ਰਾਜਨੀਤਿਕ ਪਾਰਟੀਆਂ ਨੇ। ਜੇ ਬੀਐਸਪੀ ਦੇ ਨਾਲ ਅਕਾਲੀ ਦਲ ਦਾ ਮਿਲਵਰਤਨ ਸਹੀ ਨਾ ਹੋਇਆ, ਹੋ ਸਕਦਾ ਕੱਲ ਨੂੰ ਬੀਜੇਪੀ ਦੇ ਨਾਲ ਇਹਨਾਂ ਦਾ ਗੱਠਜੋੜ ਹੋ ਜਾਵੇ। ਬੀਜੇਪੀ ਨੇ ਨਾਲ ਜਾਂ ਅਕਾਲੀ ਦਲ ਦਾ ਜੇ ਗੱਠਜੋੜ ਸੰਭਵ ਹੋਇਆ ਤਾਂ ਉੱਥੇ ਇੱਕ ਸਮੀਕਰਨ ਦੇਖੀ ਜਾਊਗੀ ਕਿ ਵੋਟ ਬੈਂਕ ਕਿਹਦਾ ਜ਼ਿਆਦਾ ਆ, ਕੇਡਰ ਕਿਹਦਾ ਜ਼ਿਆਦਾ ਕੰਮ ਕਰ ਰਿਹਾ ਹੈ। ਕੇਡਰ ਜਿਹਦਾ ਕੰਮ ਕਰਦਾ ਹੋਊਗਾ ਤਾਂ ਉਹਨੂੰ ਵੋਟ ਬੈਂਕ ਜਾਏਗੀ। ਸੰਗਰੂਰ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਫਾੜੀ ਰਿਹਾ ਆ, ਅਕਾਲੀ ਦਲ ਸਾਬਤ ਨਹੀਂ ਕਰ ਸਕਿਆ ਕਿ ਅਸੀਂ ਤੁਹਾਡੇ ਨਾਲ ਖਰੇ ਹਾਂ। ਉੱਥੇ ਬੀਜੇਪੀ ਵਾਲੇ ਆਪਣੇ ਆਪ ਨੂੰ ਖਰਾ ਸਾਬਤ ਕਰ ਗਏ। ਬੀਜੇਪੀ ਨੇ ਜਾਣਬੁੱਝ ਕੇ ਇੱਥੇ ਜ਼ੋਰ ਲਾਇਆ ਹੋਇਆ, ਸੀਟ ਸ਼ਾਇਦ ਜਿੱਤਣ ਲਈ ਨਹੀਂ, ਅਕਾਲੀ ਦਲ ਨੂੰ ਇਹ ਦਿਖਾਉਣ ਦੇ ਲਈ ਕਿ ਅਸੀਂ ਤੁਹਾਡੇ ਨਾਲ ਇੱਥੇ ਵੀ ਬਿਹਤਰ ਹਾਂ। ਕੱਲ ਨੂੰ ਇਹ ਚਾਹੇ ਹਾਰ ਜਾਣ ਇਹ, ਲੇਕਿਨ ਚੌਥੇ ਦੇ ਵਿੱਚੋਂ ਤੀਜੇ ਨੰਬਰ ਤੇ ਬੀਜੇਪੀ ਆ ਜਾਂਦੀ ਹੈ ਜਾਂ ਇੱਕ ਨੰਬਰ ਅਕਾਲੀ ਦਲ ਪਿੱਛੇ ਖਿਸਕ ਜਾਂਦੇ ਆ, ਇਹ ਅਕਾਲੀ ਦਲ ਦੀ ਨਮੋਸ਼ੀ ਹੋਏਗੀ ਔਰ ਬੀਜੇਪੀ ਲਈ ਬਸ ਇੰਨੀ ਜਿੱਤ ਹੋਏਗੀ। ਜਦੋਂ ਕੱਲ ਨੂੰ ਇਹ ਮਲਵਰਤਨ ਕਰਨਗੇ, ਬੀਜੇਪੀ ਵਾਲੇ ਆਪਣੇ ਉੱਪਰ ਲੱਤ ਉੱਪਰ ਰੱਖਣਗੇ, ਸੀਟ ਮਨਮਰਜ਼ੀ ਦੀ ਲਿਆ ਕਰਨਗੇ ਕਿ ਅਸੀਂ ਤਾਂ ਤੁਹਾਡੇ ਨਾਲ ਖਰੇ ਆ। ਤੇ ਚਲੋ ਖੈਰ, ਮੈਂ ਲਾਸਟ ਦੇ ਵਿੱਚ ਇੱਕ ਤੁਸੀਂ ਦੱਸਦੇ ਆ ਵੀ ਅਹਿਮ ਇੱਕ ਕੈਂਡੀਡੇਟ ਇੱਥੇ ਹੈਗਾ ਨੀਟੂ ਸ਼ਟਰਾਂ ਵਾਲਾ, ਖਾਸ ਤੌਰ ਦੇ ਉੱਤੇ ਭਾਵੇਂ ਵੋਟਾਂ ਨਾ ਪਈਆਂ ਹੁਣ ਪਰ ਉਹਨੇ ਦਿਲ ਬਹੁਤ ਲਾਇਆ ਸੋਸ਼ਲ ਮੀਡੀਆ ਦੇ ਉੱਤੇ ਵੀ। ਤੇ ਚਲੋ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਵਿਚਾਰੇ ਨੇ 2 ਵਾਰੀ ਕੁੱਟ ਵੀ ਖਾਧੀ ਆ, ਭਾਵੇਂ ਵੋਟਾਂ ਮਿਲਣ ਨਾ ਮਿਲਣ, ਪਰ ਇੱਕ ਤਰ੍ਹਾਂ ਦੇ ਨਾਲ ਨੀਟੂ ਸ਼ਟਰਾਂ ਵਾਲਾ ਇਹ ਜ਼ਰੂਰ ਕਹਿਣ ਦੇ ਵਿੱਚ ਸਫਲ ਹੋਇਆ ਕਿਉਂਕਿ ਪਹਿਲਾਂ ਲੋਕਾਂ ਨੂੰ ਇਹ ਲੱਗਦਾ ਹੈ ਵੀ ਸ਼ਾਇਦ ਅਸੀਂ ਤਾਂ ਲੜੇ ਨਹੀਂ ਸਕਦੇ। ਘੱਟੋ ਘੱਟ ਜੇ ਕਹੀਏ ਆਪਾਂ ਵੀ ਉਹਨੇ ਇੱਕ ਇਹ ਜਾਗਰਤੀ ਤਾਂ ਲਿਆਂਦੀ ਆ ਵੀ ਲੋਕਾਂ ਨੂੰ ਇਹ ਲੱਗਣ ਲੱਗਾ ਹਾਂ ਆਪਾਂ ਵੀ ਪੇਪਰ ਭਰ ਸਕਦੇ ਹਾਂ, ਇੰਡੀਪੈਂਡੈਂਟਲੀ ਅਸੀਂ ਵੀ ਕੁਝ ਕਰ ਸਕਦੇ ਹਾਂ। ਇੱਕ ਤਰ੍ਹਾਂ ਦੇ ਨਾਲ ਜ਼ਰੂਰ ਇਸ ਗੱਲ ਦਾ ਪ੍ਰਚਾਰ ਜਿਹੜਾ ਹੋਇਆ ਕਿ ਆਮ ਬੰਦਾ ਜਿਹੜਾ ਆ ਉਹ ਵੀ ਇਹਨਾਂ ਨੂੰ ਜਿਹੜੇ ਵੱਡੇ ਵੱਡੇ ਧੜੱਲੇਦਾਰ ਮੰਨੇ ਜਾਂਦੇ, ਕਿਉਂਕਿ ਇਹ ਕਰੋੜਾਂ ਦੀ ਗੇਮ ਹੁੰਦੀ ਆ, ਕਿ ਆਮ ਬੰਦਾ ਵੀ ਜੇ ਆ ਨਜ਼ਾਰਾ ਲੈਣ ਦੇ ਲਈ ਜ਼ਰੂਰ ਇੱਕ ਤਰ੍ਹਾਂ ਦੇ ਨਾਲ ਖੜ ਸਕਦਾ ਆ। ਜੇ ਦਲਜੀਤ ਜੀ ਮੰਨ ਲਓ ਜਦੋਂ ਸੰਗਰੂਰ ਦੀ ਇਲੈਕਸ਼ਨ ਹੋਈ ਆ, ਲੋਕਾਂ ਨੇ ਫਤਵਾ ਦੇ ਦਿੱਤਾ ਕਿ ਕੋਈ ਪਾਰਟੀ ਨਹੀਂ, ਨੋ ਪਾਰਟੀ, ਅਸੀਂ ਤਾਂ ਇਸ ਸੋਚ ਨੂੰ ਵੋਟ ਪਾਵਾਂਗੇ। ਉਸ ਸੋਚ ਨੂੰ ਕੱਲ੍ਹ ਸਿਮਰਜੀਤ ਸਿੰਘ ਮਾਨ ਨੇ ਕੈਸ਼ੀ ਕਰਨਾ ਕਹਿ ਸਕਦੇ ਹਾਂ, ਜਾਂ ਚਲੋ ਉਹਨਾਂ ਦੀ ਇਸ ਤਰ੍ਹਾਂ ਸੋਚ ਸੀਗੀ ਵੀ ਉਹਨਾਂ ਨਾਲ ਮੈਚ ਕਰਕੇ ਲੋਕਾਂ ਨੇ ਉਧਰ ਦੇ ਦਿੱਤਾ। ਮੰਨ ਲਓ ਉੱਥੇ ਸਿਮਰਜੀਤ ਸਿੰਘ ਮਾਨ ਨਹੀਂ ਸੀਗੇ, ਉੱਥੇ ਨੀਟੂ ਸ਼ਟਰ ਵਾਲਾ ਫਿੱਟ ਹੋ ਜਾਂਦਾ, ਜਿੱਤ ਗਿਆ ਸੀ ਨਾ।
ਸੋਚ ਉਹ ਥੋੜਾ ਦੇਰ ਜਾਂ ਮਹੀਨਾ ਜਾਂ ਸਾਲ ਪਹਿਲਾਂ ਉਦਾਂ ਦੀ ਸੋਚ ਦੇ ਥੋੜੇ ਬਿਆਨ ਦਿੰਦਾ ਰਹਿੰਦਾ, ਸੋਚ ਜੁੜ ਜਾਣੀ ਸੀ, ਲੋਕਾਂ ਨੂੰ ਲੱਗਣਾ ਵੀ ਇਹ ਰਾਈਟ ਕੈਂਡੀਡੇਟ ਹੈ। ਸੋ ਇਹ ਮੌਕਾ ਮਿਲ ਸਕਦਾ ਕਿਤੇ। ਬਿਲਕੁਲ, ਕੋਈ ਨਹੀਂ, ਨੀਟੂ ਸ਼ਟਰ ਵਾਲੇ ਇੱਦਾਂ ਲੱਗੇ ਰਹੋ। ਘੱਟੋ ਘੱਟ ਜਿਹੜੇ ਇੱਕ ਹੁੰਦਾ ਨਹੀਂ ਕਿ ਆਪਾਂ ਇੱਕ ਫਿਲਮ ਦੇਖਦੇ ਆ ਜਾਂ ਸ਼ੇਕਸਪੀਅਰ ਦੇ ਜਿਹੜੇ ਡਰਾਮੇ ਆ ਉਹ ਦੇਖਦੇ ਆ, ਉਹ ਚ ਇੱਕ ਬੰਦਾ ਹੁੰਦਾ ਉਹ ਹਸਾਉਣ ਲਈ ਰੱਖਿਆ ਹੁੰਦਾ ਕਮੇਡੀਅਨ, ਤੇ ਇਹ ਜ਼ਰੂਰ ਨੀਟੂ ਸ਼ਟਰਾਂ ਵਾਲਾ ਲੋਕਾਂ ਦਾ ਵੀ ਇੰਟਰਸਟ ਜਿਹੜਾ ਵੋਟ ਪਾਉਂਦੇ ਨਹੀਂ ਪਾਉਂਦੇ ਉਹ ਬਾਅਦ ਦੀ ਗੱਲ ਹੈ, ਤੇ ਘੱਟੋ ਘੱਟ ਜਿਹੜਾ ਫਨ ਜ਼ਰੂਰ ਹੋ ਜਾਂਦਾ। ਖੈਰ ਦੋਸਤੋ 13 ਤਰੀਕ ਨੂੰ ਆਪਾਂ ਰਿਜ਼ਲਟ ਜਿਹੜੇ ਦੇਖਦੇ ਆ, ਖਾਸ ਤੌਰ ਤੇ ਅੱਜ ਜਿਹੜੇ ਇਸ ਗੱਲ ਵਿੱਚ ਡਿਸਕਸ਼ਨ ਲਸਾੜਾ ਸਾਹਿਬ ਨੇ ਜੋ ਕੁਝ ਦੱਸਿਆ ਉਹ 2024 ਦੀਆਂ ਚੋਣਾਂ ਦੇ ਵਿੱਚ ਕੀ ਹੋ ਸਕਦਾ, ਜਾਂ ਜਿਹੜੇ ਰਾਜਨੀਤਿਕ ਹਾਲਾਤ ਕਿੱਧਰ ਵੱਲ ਨੂੰ ਜਾ ਸਕਦੇ, ਕਿੱਧਰ ਵੱਲ ਨੂੰ ਕਰਵਟ ਲੈ ਸਕਦੇ ਆ। ਫਿਰ ਗੱਲਬਾਤ ਜਿਹੜੀ ਆ ਅਗਲੇ ਪ੍ਰੋਗਰਾਮ ਦੇ ਵਿੱਚ ਹੋਰ ਕਰਾਂਗੇ। ਹਰਜੀਤ ਲਸਾੜਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਟੂਡੀਓ ਦੇ ਵਿੱਚ ਆਏ। ਤੇ ਦਰਸ਼ਕੋ ਤੁਸੀਂ ਵੀ ਇੰਡੋਸ ਟੀਵੀ ਦੇ ਚੈਨਲ ਦੇ ਉੱਤੇ ਤੁਸੀਂ ਫੀਡਬੈਕ ਦੇ ਸਕਦੇ ਹੋ ਇਸ ਜਿਹੜੀ ਅੱਜ ਦੀ ਡਿਸਕਸ਼ਨ ਹੈ ਇਸ ਬਾਬਤ। ਮਿਲਾਂਗੇ ਹੁਣ ਅਗਲੇ ਪ੍ਰੋਗਰਾਮ ਦੇ ਵਿੱਚ, ਆਪਣਾ ਖਿਆਲ ਰੱਖਿਓ, ਰੱਬ ਰਾਖਾ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਦੋਸਤੋ ਅੱਜ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਆਏ ਹਾਂ ਜਲੰਧਰ ਇਲੈਕਸ਼ਨ ਦੇ ਬਾਰੇ। ਜਲੰਧਰ ਚੋਣਾਂ ਜਿਹੜੀਆਂ 10 ਤਰੀਕ ਨੂੰ ਵੋਟਾਂ ਪੈ ਗਈਆਂ, 54% ਦੇ ਕਰੀਬ ਜਿਹੜੀ VOTING ਉੱਥੇ ਹੋਈ ਆ। 13 ਤਰੀਕ ਨੂੰ ਰਿਜ਼ਲਟ ਜਿਹੜਾ ਉਹ ਆ ਜਾਣਾ ਆ, ਤੇ ਕੈਂਡੀਡੇਟਸ ਦੀ ਜਿਹੜੀ ਕਿਸਮਤ ਆ ਉਹ EVM ਮਸ਼ੀਨਾਂ ਦੇ ਵਿੱਚ ਕੈਦ ਹੋ ਗਈ ਆ। ਪਰ ਕਿਹੋ ਜਿਹੇ ਪੱਖ ਹੈਗੇ ਆ, ਬਾਈਪੋਲ ਵੀ ਜਿਹੜੇ ਆ ਆਉਣੇ ਸ਼ੁਰੂ ਹੋ ਗਏ ਆ, ਖਾਸ ਤੌਰ ਦੇ ਉੱਤੇ ਕਿਉਂਕਿ ਕਰਨਾਟਕ ਦੇ ਵਿੱਚ ਵੀ ਚੋਣਾਂ ਹੋਈਆਂ ਜਿੱਥੇ ਕਿ ਕਾਂਗਰਸ ਤੇ ਭਾਜਪਾ ਦੇ ਵਿੱਚ ਬਹੁਤ ਤਕੜੀ ਜਿਹੜੀ ਟੱਕਰ ਆ ਉੱਥੇ ਹੋਈ ਆ। ਤੇ ਨਾਲ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਹੈਂਗ ਜਿਹੜੀ ਮੈਜੋਰਟੀ ਆ ਉਹ ਸਾਰਿਆਂ ਨੂੰ ਮਿਲੇ, ਤੇ ਉਹਦੇ ਨਾਲ ਸ਼ਾਇਦ ਜਨਤਾ ਦਲ ਜਿਹੜਾ ਸੈਕੂਲਰ ਆ ਦੇਵੇ ਗੌੜਾ ਵਾਲਾ, ਤੇ ਹੋ ਸਕਦਾ ਉਹਨੂੰ ਵੀ ਕੁਛ ਨਾ ਕੁਛ ਜਿਹੜਾ ਉਹਦੇ ਵਿੱਚੋਂ ਪ੍ਰਾਪਤ ਹੋ ਜਾਵੇ, ਉਹਦੀ ਜਿਹੜੀ ਭੂਮਿਕਾ ਆ ਉਹ ਅਹਿਮ ਹੋ ਜਾਣੀ ਆ। ਪਰ ਅੱਜ ਦਾ ਜਿਹੜਾ ਮੁੱਦਾ ਆ ਆਪਾਂ ਜਲੰਧਰ ਬਾਈਪੋਲ ਦੇ ਅਕੋਰਡਿੰਗ ਰੱਖਾਂਗੇ, ਜਿੱਥੇ ਕਿ ਮਰਹੂਮ ਸੰਤੋਖ ਚੌਧਰੀ ਜਿਹੜੇ ਕਿ ਜਿੱਤੇ ਹੋਏ ਸੀ। ਰਾਹੁਲ ਗਾਂਧੀ ਦੀ ਕੰਪੇਨ ਜਿਹੜੀ ਚੱਲ ਰਹੀ ਸੀ ਜਦੋਂ ਉਹਨਾਂ ਨੇ ਰੋਡ ਸ਼ੋਅ ਜਿਹੜੇ ਇੱਧਰ ਕਰ ਰਹੇ ਸੀ, ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗਏ ਸੀ, ਉਸ ਦੇ ਦੌਰਾਨ ਉਹਨਾਂ ਨੂੰ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਜਿਹੜੀ ਹੋ ਗਈ ਸੀ। ਉਸ ਤੋਂ ਬਾਅਦ ਇਹ ਸੀਟ ਖਾਲੀ ਸੀ, ਭਾਵੇਂ ਕਿ ਸਿਰਫ 1 ਸਾਲ ਦੇ ਕਰੀਬ ਜਿਹੜਾ ਬਚਿਆ ਹੋਇਆ ਸੀ ਸਮਾਂ, ਪਰ ਕਿਉਂਕਿ 6 ਮਹੀਨੇ ਦੇ ਵਿੱਚ ਜਿਹੜੀ ਇਲੈਕਸ਼ਨਸ ਆ ਉਹ ਕਰਾਉਣੀਆਂ ਹੁੰਦੀਆਂ ਆ, ਉਸੇ ਆਧਾਰ ਦੇ ਉੱਤੇ ਜਿਹੜੀ ਇਲੈਕਸ਼ਨ ਆ ਉਹ ਹੋਈ ਆ। ਪਰ ਲੋਕਾਂ ਦਾ ਵੀ ਏਡਾ ਕੋਈ ਤਕੜਾ ਰੁਝਾਨ ਦੇਖਣ ਨੂੰ ਜਿਹੜਾ ਨਹੀਂ ਮਿਲਿਆ, ਕਿਉਂਕਿ ਇਹ ਸ਼ੋਅ ਹੀ ਕਰਦਾ 54% ਜਿਹੜੀ VOTING ਹੋਈ ਆ। ਤੇ ਖੈਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਚਰਚਾ ਜਿਹੜੀ ਕਰਾਂਗੇ, ਤੇ ਨਾਲ ਨੇ ਮੇਰੇ ਹਰਜੀਤ ਲਸਾੜਾ ਜੀ। ਹਰਜੀਤ ਲਸਾੜਾ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਤੇ ਲਸਾੜਾ ਸਾਹਿਬ VOTING ਦੇ ਵਿੱਚ ਕਿਉਂਕਿ ਆਪਣੇ ਹੁੰਦਾ ਆ ਵੀ ਬਹੁਤ ਜ਼ਿਆਦਾ VOTING, ਵੈਸੇ ਤਾਂ ਇਹ ਹੁੰਦਾ ਆ ਵੀ ਜਿੰਨੀ ਛੋਟੀ ਚੋਣ ਹੁੰਦੀ ਆ ਉਨੀ ਜਿਹੜੀ ਲੋਕਾਂ ਦੇ ਵਿੱਚ ਇਨਵੋਲਵਮੈਂਟ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ। ਖਾਸ ਤੌਰ ਤੇ ਜੇ ਆਪਾਂ ਸਰਪੰਚ ਦੀ ਗੱਲ ਕਰ ਲਈਏ ਉੱਥੇ ਬਹੁਤ ਜ਼ਿਆਦਾ VOTING ਹੁੰਦੀ ਆ, ਪਰ ਲੋਕ ਸਭਾ ਦੇ ਵਿੱਚ ਰੁਝਾਨ ਏਡਾ ਦੇਖਿਆ ਨਹੀਂ ਜਾਂਦਾ। ਪਰ ਬਾਈਪੋਲ ਹੋਈ ਆ ਤੇ ਏਡਾ ਰੁਝਾਨ ਜਿਹੜਾ ਆ ਬਹੁਤਾ ਚੱਲਿਆ ਨਹੀਂ ਲੋਕਾਂ ਦੇ ਵਿੱਚ, ਸ਼ਾਇਦ ਇਸ ਕਰਕੇ ਕਿ ਸਾਲ ਦੇ ਲਈ ਚਲੋ ਚੋਣਾਂ ਆ, ਤੇ 54% ਜਿਹੜੀ ਕਿਹੋ ਜਿਹਾ ਲੱਗਦਾ ਬਹੁਤ ਘੱਟ ਜਿਹੜੀ ਹੋਈ ਆ। ਜੀ ਦਲਜੀਤ ਜੀ, ਤੁਸੀਂ ਸਾਲ ਦਾ ਸਮਾਂ ਬੋਲਿਆ, ਵੈਸੇ 10 ਮਹੀਨੇ ਬਚੇ ਆ। 10 ਮਹੀਨੇ ਦਾ MP ਬਣਨਾ ਹੈ, 2024 ਤੁਹਾਡੀਆਂ ਬਰੂਹਾਂ ਦੇ ਉੱਪਰ ਖੜਾ ਆ। 54% ਦੀ ਤੁਸੀਂ ਗੱਲ ਕੀਤੀ ਆ, ਸੋ 54% ਰੁਝਾਨ ਕੋਈ ਐਡਾ ਨਹੀਂ ਹੈਗਾ, ਆਪਾਂ ਕਹਿੰਦੇ 50-50 ਰਹਿ ਗਿਆ ਆ। ਲੇਕਿਨ 2-3 ਚੀਜ਼ਾਂ ਇਹਦੇ ਵਿੱਚ ਦੇਖਣੇ ਵਾਲੀਆਂ ਆ ਕਿ ਲੋਕਾਂ ਨੇ ਚਾਹੇ ਰੁਝਾਨ ਘੱਟ ਲਾਇਆ, ਲੇਕਿਨ ਜਿਹੜੀਆਂ ਪਾਰਟੀਆਂ ਸੀਗੀਆਂ ਉਹਨਾਂ ਇਹਨਾਂ ਨੇ ਪੂਰਾ ਨਿੱਠ ਕੇ ਇਹਦੇ ਵਿੱਚ ਧਿਆਨ ਲਗਾਇਆ। ਗੱਲ ਕਿ ਵੀ ਇੱਜ਼ਤ ਦਾਅ ਤੇ ਲੱਗੀ ਹੋਈ ਸੀਗੀ। ਕੋਈ ਚਾਹੁੰਦਾ ਸੀਗਾ ਕਿ ਸਾਡੀ ਸੰਗਰੂਰ ਦੀ ਹਾਰ ਆ, ਅਸੀਂ ਇੱਥੋਂ ਦੁਬਾਰਾ ਦਾ ਹਰਾ ਨਾ ਦਈਏ। ਕਿਸੇ ਦਾ ਇਹ ਦਾਅ ਤੇ ਲੱਗਾ ਸੀਗਾ ਕਿ ਇਹ ਤਾਂ ਸਾਡੀ ਸੀਟ ਹੁੰਦੀ ਆ, ਕਿਤੇ ਅਸੀਂ ਹਾਰ ਕੇ ਤਾਂ ਨਮੋਸ਼ੀ ਬਹੁਤ ਹੋਣੀ ਆ। ਤਾਂ ਉਹਦੇ ਸੰਦਰਭ ਦੇ ਵਿੱਚ ਉਹ ਵਾਲੀ ਪਾਰਟੀ ਫਿਰ ਇਸ ਵਾਰ ਕਿਸੇ ਲੀਡਰ ਨੇ ਕੋਈ ਘਟੀਆ ਬਿਆਨ ਨਹੀਂ ਦਿੱਤਾ, ਜਾਂ ਇਹ ਨਹੀਂ ਉੱਥੇ ਸ਼ੋਅ ਕੀਤਾ ਕਿ ਅਸੀਂ ਆਪਸ ਵਿੱਚ ਲੜੇ ਹੋਏ ਆ। ਚੁੱਪ ਚਪੀ ਤੇ ਇੱਕ ਦੂਸਰੇ ਨੂੰ ਸਮਰਥਨ ਦੇ ਕੇ ਚੋਣ ਲੜੀ। ਆਪਾਂ ਲੀਡਰ ਦੀ ਗੱਲ ਕਰ ਲਈ, ਬਿਆਨਾਂ ਦੀ ਗੱਲ ਕਰ ਲਈਏ, ਉਮੀਦਵਾਰ ਬਾਕੀ ਤਾਂ ਬੋਲਦੇ ਰਹੇ ਆ, ਜਿਹੜੇ ਵੱਡੇ ਲੀਡਰ ਆ ਉਹ ਦਿੰਦੇ ਰਹੇ ਆ ਬਿਆਨ, ਪਰ ਕੈਂਡੀਡੇਟ ਜਿੰਨੇ ਵੀ ਆ, ਚਾਹੇ ਉਹ ਕਾਂਗਰਸ ਦੇ ਸੀ, ਕਾਂਗਰਸ ਦੇ ਤੁਸੀਂ ਦੇਖੋ ਵੀ ਖਬਰਾਂ ਦੇ ਵਿੱਚ ਆਏ ਨਹੀਂ ਉਹ ਬੀਬੀ ਜੀ ਮਿਸਿਸ ਸੰਤੋਖ ਚੌਧਰੀ, ਤੇ ਉਦੋਂ ਇਲਾਵਾ ਜਿੰਨੇ ਵੀ ਚਾਹੇ ਉਹ ਅਕਾਲੀ ਦਲ ਦੇ ਨੇ ਉਹਨਾਂ ਦਾ, ਜਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਨੇ, ਚਾਹੇ ਸੰਯੁਕਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੇ, ਕਿਸੇ ਦਾ ਵੀ ਬਿਆਨ ਜਿਹੜਾ ਆ ਬਿਆਨਬਾਜ਼ੀ ਆਈ ਨਹੀਂ। ਇਹ ਤੋਂ ਕੀ ਲੱਗਦੇ ਹੋ ਵੀ ਚੁੱਪ-ਚਾਪ ਜਿਹੇ ਇਹ ਚੋਣਾਂ ਦੇ ਵਿੱਚ ਮੁੱਦੇ ਜਿਹੜੇ ਰਹੇ ਆ? ਜੀ ਦਲਜੀਤ, ਬਹੁਤ ਅਹਿਮ ਤੁਸੀਂ ਵਿੱਚੋਂ ਇੱਕ ਹਿੱਸਾ ਕੱਢ ਲਿਆ ਆ ਵੀ ਸਾਰਾ ਚੁੱਪ-ਚਾਪ ਆ, ਲੇਕਿਨ ਉਸ ਚੁੱਪ-ਚਾਪ ਦੇ ਵਿੱਚ ਪੂਰਾ ਤਾਮਝਾਮ ਲੱਗਿਆ ਹੋਇਆ ਸੀਗਾ। ਇਸ ਚੁੱਪ-ਚਾਪ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਦੱਸਦਾ ਕਿ ਸਾਡੇ ਕੋਲ ਕੁੱਲ 19 ਉਮੀਦਵਾਰ ਸੀ, ਜਿਹਦੇ ਵਿੱਚ ਸਾਡੇ ਕੋਲ 15 ਮੇਲ ਤੇ 4 ਔਰਤਾਂ ਸੀਗੀਆਂ। ਤਕਰੀਬਨ 16,21,800 ਵੋਟਰ, ਜਿਹਦੇ ਵਿੱਚ ਸ਼ਹਿਰੀ ਆਬਾਦੀ ਜਿਹੜੀ ਵੋਟ ਸੀ 52.93, ਤੇ ਸਾਡੇ ਕੋਲ ਪਿੰਡੂ ਸੀਗੀ 47.07।
ਤੇ ਜੇ ਦਲਿਤ ਭਾਈਚਾਰੇ ਦੀ ਆਪਾਂ ਗੱਲ ਕਰੀਏ ਤਾਂ 32% ਹਿੱਸਾ ਫਿਰ ਵੀ ਉੱਥੇ ਕਾਊਂਟ ਕਰਦਾ ਆ ਜਲੰਧਰ ਦਾ ਜਿਹੜਾ ਪੂਰਾ ਏਰੀਆ। ਤੇ ਉਮੀਦਵਾਰ ਸਾਡੇ ਕੋਲ 19 ਜਿਨ੍ਹਾਂ ਨੇ ਆਪਣੀ ਕਿਸਮਤ ਅਜਮਾਉਣੀ ਆ। ਸੋ ਫਿਲਹਾਲ ਤਾਂ ਚਲੋ ਹੁਣ ਬਟਨਾਂ ਦੇ ਵਿੱਚ ਕੈਦ ਹੋ ਗਏ ਆ। ਬੀਜੇਪੀ ਦੇ ਸੀਗੇ ਸਾਡੇ ਕੋਲ ਇੰਦਰ ਇਕਬਾਲ ਅਟਵਾਲ ਹੋਣੀ, ਅਕਾਲੀ ਦਲ ਤੇ ਬੀਐਸਪੀ ਦਾ ਜਿਹੜਾ ਸਾਂਝਾ ਮੋਰਚਾ ਸੀਗਾ ਡਾਕਟਰ ਸੁਖੀ, ਮੈਨੂੰ ਲੱਗਦਾ ਉਹ ਆਪਣੇ ਕਲੀਨਿਕਾਂ ਨੂੰ ਛੱਡ ਕੇ ਹੁਣ ਵੋਟਾਂ ਵਾਲੇ ਹੋ ਗਏ ਆ, ਪਤਾ ਨਹੀਂ ਹੁਣ ਕਿਸ ਤਰ੍ਹਾਂ ਦਾ ਭਵਿੱਖ ਰਹੇਗਾ। ਤੇ ਸਾਡੇ ਕੋਲ ਆਮ ਆਦਮੀ ਪਾਰਟੀ ਦੇ ਸੀਗੇ ਸੁਸ਼ੀਲ ਕੁਮਾਰ ਰਿੰਕੂ ਤੇ ਸਿਮਰਜੀਤ ਸਿੰਘ ਮਾਨ ਹੋਣਾ ਦਾ ਉਮੀਦਵਾਰ ਵੀ ਵੈਸੇ ਇਸ ਚੋਣਾਂ ਦੇ ਵਿੱਚ ਹੈਗਾ ਆ। ਮੈਨੂੰ ਨਹੀਂ ਲੱਗਦਾ ਉਹਦੀ ਬੈਕਫੁੱਟ ਤੇ ਸਪੋਰਟ ਦੇ ਉੱਪਰ ਇਹ ਮਾਨ ਸਾਹਿਬ ਆਪ ਆਏ ਆ ਕਦੀ ਖੁੱਲ ਕੇ, ਚਾਹੇ ਉਹ ਸੰਗਰੂਰ ਦੇ ਵਿੱਚ ਜਿੱਥੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਫਤਵਾ ਦੇ ਦਿੱਤਾ। ਉਹ ਅਸਲ ਦੇ ਵਿੱਚ ਕੀ ਆ ਕਿ ਉੱਥੇ ਪਾਰਟੀ ਨਹੀਂ ਕੋਈ ਹਰੀ ਸੀ ਦਲਜੀਤ ਜੀ, ਉੱਥੇ ਲੋਕਾਂ ਨੇ ਇੱਕ ਸੋਚ ਨੂੰ ਵੋਟ ਪਾਤੀ। ਉਹ ਸੀਗੀ ਦੀਪ ਸਿੱਧੂ ਦੀ ਮੌਤ ਐਕਸੀਡੈਂਟ ਜਿਹੜੀ ਹੋਈ ਆ, ਤੇ ਸਾਡੇ ਕੋਲ ਦੂਜੀ ਸੀਗੀ ਮੂਸੇਵਾਲੇ ਦੀ ਮੌਤ, ਜਿਹਦਾ ਕਹਿ ਲਓ ਕਿ ਨੰਗੀ ਅੱਖੀ ਕਤਲ ਕਰ ਦਿੱਤਾ ਗਿਆ। ਉਸ ਸੋਚ ਦਾ ਸਮਰਥਨ ਕਰ ਦਿੱਤਾ ਸੀਗਾ ਸਿਮਰਜੀਤ ਸਿੰਘ ਮਾਨ ਨੇ। ਤੇ ਇਸੇ ਕਰਕੇ ਮੈਨੂੰ ਲੱਗਦਾ ਕਿ ਜਿੰਨੀਆਂ ਉੱਥੇ ਪਾਰਟੀਆਂ ਹਾਰ ਕੇ ਗਈਆਂ, ਅਕਾਲੀ ਦਲ ਤਾਂ ਚਲੋ ਫਾਡੀ ਤੇ ਆ ਗਿਆ, ਉਹਨਾਂ ਨੇ ਇਸ ਗੱਲ ਦਾ ਸੋਗ ਹੀ ਨਹੀਂ ਮਨਾਇਆ। ਉਹਨਾਂ ਨੇ ਇੱਕੋ ਉਹਦਾ ਕਹਿ ਲਓ ਕਿ ਉੱਤਰ ਰੱਖ ਦਿੱਤਾ ਕਿ ਨਹੀਂ, ਇੱਥੇ ਸੋਚੇ ਹੋਰ ਕੰਮ ਕਰਕੇ ਸਾਡੀ ਹਾਰ ਹੀ ਹੈ ਨਹੀਂਗੀ। ਇਸੇ ਕਰਕੇ ਲੋਕ ਚਾਹੇ ਇੱਥੇ ਥੋੜੇ ਜਿਹਾ ਸ਼ਾਂਤੀ ਰਹਿ ਗਿਆ, ਚੁੱਪ ਰਹਿ ਗਿਆ, ਘੱਟ ਵੋਟਿੰਗ ਕਰਨ ਆਏ, ਲੇਕਿਨ ਪਾਰਟੀਆਂ ਦੀ ਆਪਣੀ ਨਾ ਕਹਿ ਲਓ ਕਿ ਉੱਥੇ ਕੜਿੱਕੀ ਫਸੀ ਹੋਈ ਆ ਕਿ ਅਸੀਂ ਉਹ ਜਿਹੜਾ ਲਾਂਭਾ ਆ ਜਿੱਥੇ ਸਾਨੂੰ ਕੋਈ ਪਤਾ ਹੀ ਨਹੀਂ ਲੱਗਾ ਕਿ ਸਾਨੂੰ ਨਤਾਰ ਕਿਉਂ ਦਿੱਤਾ ਗਿਆ, ਇੱਥੇ ਅਸੀਂ ਜਿੱਤਣਾ ਹੀ ਜਿੱਤਣਾ ਆ। ਤੇ ਇਹਦੇ ਵਿੱਚ ਸਾਡੇ ਕੋਲ ਕਾਂਗਰਸ ਆਪਣਾ ਪੁਰਾਣਾ ਵਕਾਰ ਬਚਾਉਣਾ ਚਾਹੁੰਦੀ ਹੈ ਕਿ ਇਹ ਤਾਂ ਸਾਡੀ ਸੀਟ ਸੀਗੀ, ਸਾਡੇ ਇੱਥੇ ਵੋਟਾਂ ਹੋਣੀਆਂ। ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਸੰਗਰੂਰ ਵਾਲਾ ਉਹ ਜਿਹੜਾ ਕਲੇਸ਼ ਆ ਉਹ ਦੁਬਾਰਾ ਗਲ ਨਾ ਪਵੇ, ਇੱਥੋਂ ਸਾਨੂੰ ਪੁਸ਼ ਮਿਲੇ। ਤੇ ਬੀਜੇਪੀ ਨੂੰ ਇੱਥੇ ਇੱਕ ਹਲਕੀ ਸ਼ਾਬਾਸ਼ ਦੇਣੀ ਬਣਦੀ ਹੈ ਕਿ ਉਹਨਾਂ ਨੇ ਪਿੰਡ ਪਿੰਡ ਜਾ ਕੇ ਨਾ ਬੂਥ ਲਾਉਣ ਤੱਕ ਦੀ ਗੱਲ ਕੀਤੀ ਆ। ਇਹਦਾ ਮਤਲਬ ਸਾਨੂੰ ਇਹ ਦੇਖਣਾ ਪਊਗਾ ਕਿ ਜਿਹੜੀ ਇਹ ਜਿਮਨੀ ਚੋਣ ਹੋ ਕੇ ਹਟੀ ਆ ਮੌਜੂਦਾ, ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਮੌਜੂਦਾ ਹਕੂਮਤ ਨੇ ਕਿਆ ਖੱਟਿਆ, ਦੂਸਰਾ ਵਿਰੋਧੀ ਧਿਰ ਇਹਦੇ ਵਿੱਚ ਕਿੰਨੀ ਕੁ ਬਾਜੀ ਮਾਰ ਕੇ ਗਏ ਆ, ਤੇ ਤੀਸਰਾ ਇੱਕ ਜਿਹੜਾ ਫੈਕਟਰ ਆ ਕਿ ਜਿਹੜਾ ਬੀਜੇਪੀ, ਅਕਾਲੀ ਦਲ ਤੇ ਬੀਐਸਪੀ ਦਾ ਆ। ਆਪਾਂ ਇਹਦੀ ਥੋੜੀ ਗਾਹਾਂ ਜਾ ਕੇ ਚਰਚਾ ਕਰਾਂਗੇ। ਜਿਹੜਾ ਵੋਟ ਬੈਂਕ ਦੀ ਕਹਿੰਦੇ ਨਾ ਰੇਸ਼ੋ ਟੁੱਟਦੀ ਆ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਮਾਰ ਬੀਜੇਪੀ, ਅਕਾਲੀ ਦਲ ਤੇ ਬੀਐਸਪੀ, ਇਹ ਤਿੰਨਾਂ ਦੇ ਜਿਹੜਾ ਵੋਟ ਬੈਂਕ ਹੈ ਨਾ, ਉੱਥੇ ਘਸਮਾਨ ਜ਼ਿਆਦਾ ਬਚਣਾ ਆ। ਤੇ ਜੇ ਇਹ ਘਸਮਾਨ ਪੇਂਡੂ ਵੋਟ ਦਾ, ਸ਼ਹਿਰੀ ਵੋਟ ਦਾ ਤੇ ਦਲਿਤ ਵੋਟ ਦਾ, ਇਹ ਜੇ ਘਸਮਾਨ ਪੈ ਗਿਆ ਤਾਂ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਬੜੇ ਆਰਾਮ ਨਾਲ ਨਿੱਤਰ ਕੇ ਬਾਹਰ ਆਣਗੇ, ਚਾਹੇ ਥੋੜੀਆਂ ਵੋਟਾਂ ਨਾਲ ਨਿੱਤਰ ਕੇ। ਪਰ ਇਹ ਤਾਂ ਇੱਕ ਜ਼ਰੂਰ ਸਾਬਤ ਹੋਇਆ ਵੀ ਅਕਾਲੀ ਦਲ ਦੇ ਲਈ ਇੱਕ ਕਹਿ ਲਓ ਵੀ ਇੱਕ ਖੁਸ਼ੀ ਦਾ ਪਲ ਹੀ ਕਹਿ ਲਓ ਕਿ ਉਸ ਤਰੀਕੇ ਦਾ ਵਿਰੋਧ ਨਹੀਂ ਹੋਇਆ ਜਿੰਨਾ ਕਿ 2017 ਦੀਆਂ ਚੋਣਾਂ ਤੋਂ ਲਗਾਤਾਰ ਜਿਹੜਾ ਚੱਲਦਾ ਆ ਰਿਹਾ ਕਿ ਲੋਕੀ ਬਹੁਤ ਜ਼ਿਆਦਾ ਭੰਡਦੇ ਆ। ਪਰ ਇਸ ਵਾਰ ਜਿਹੜਾ ਉਮੀਦਵਾਰ ਵੀ ਸ਼ਾਇਦ ਸੁਖਵਿੰਦਰ ਸੁੱਖੀ, ਭਾਵੇਂ ਕਿ ਚਰਚਾ ਜਿਹੜੀ ਆ ਕਈ ਹੋਰ ਨਾਮਾਂ ਦੇ ਉੱਤੇ ਵੀ ਚੱਲਦੀ ਰਹੀ ਆ, ਈਵਨ ਕਿ ਬੀਐਸਪੀ ਨੂੰ ਵੀ ਇਹ ਸੀਟ ਦੇਣ ਲਈ ਛੱਡਣ ਲਈ ਉਹ ਤਿਆਰ ਪਹਿਲਾਂ ਚੱਲ ਰਹੀ ਸੀ ਗੱਲ, ਭਾਵੇਂ ਕਿ ਸੁਖਵਿੰਦਰ ਸੁੱਖੀ ਬੇਸਿਕਲੀ ਇਹ ਵੀ ਬੀਐਸਪੀ ਦੇ ਹੀ ਰਹੇ ਆ। ਪਹਿਲਾਂ ਚੋਣਾਂ ਕਾਫੀ ਲੜੀਆਂ ਇਹਨਾਂ ਨੇ, ਲੋਕ ਸਭਾ ਦੀਆਂ ਵੀ ਤੇ ਵਿਧਾਨ ਸਭਾ ਦੀਆਂ ਵੀ ਬੀਐਸਪੀ ਦੇ ਵੱਲੋਂ, ਪਰ ਉਹਨਾਂ ਨੂੰ ਜਿਹੜਾ ਉਤਾਰਿਆ ਗਿਆ। ਪਰ ਅਕਾਲੀ ਦਲ ਲਈ ਤਾਂ ਖੁਸ਼ੀ ਦੀ ਗੱਲ ਇਹ ਹੈਗੀ ਆ ਕਿ ਖਾਸ ਤੌਰ ਦੇ ਉੱਤੇ, ਕਿਉਂਕਿ ਜਿੱਦਾਂ ਦੱਸਿਆ ਵੀ ਬੀਐਸਪੀ ਇੱਕ ਬਹੁਤ ਵੱਡਾ, ਜਾਂ ਕਹਿ ਲਓ ਕਿ ਪੰਜਾਬ ਦਾ ਜੇ ਆਪਾਂ ਕੱਢਣਾ ਹੋਵੇ ਕਿ ਬੀਐਸਪੀ ਦਾ ਵੱਡਾ ਵੋਟ ਬੈਂਕ ਇਸ ਲੋਕ ਸਭਾ ਹਲਕੇ ਦੇ ਵਿੱਚ ਆ। ਕਿੱਦਾਂ ਲੱਗਦਾ ਹੈ ਕਿ ਤੁਹਾਨੂੰ ਬਈ ਟੱਕਰ ਤਾਂ ਫੇਰ ਵੀ ਮਜ਼ਬੂਤ ਹੈਗੀ ਆ ਅਕਾਲੀ ਦਲ ਦੀ? ਜੀ ਦਲਜੀਤ ਜੀ, ਅਕਾਲੀ ਦਲ ਦੇ ਉੱਪਰ ਜਾਣ ਤੋਂ ਪਹਿਲਾਂ ਨਾ ਆਪਾਂ ਸ਼ੁਰੂਆਤ ਕਰਾਂਗੇ ਮੌਜੂਦਾ ਹਕੂਮਤ ਦੇ ਉੱਪਰ, ਫਿਰ ਆਪਾਂ ਕਾਂਗਰਸ ਨੂੰ ਵੀ ਲੈ ਕੇ ਚੱਲਦੇ ਹਾਂ, ਕਿਉਂਕਿ ਜਦੋਂ ਅਕਾਲੀ ਦਲ ਨੂੰ ਆਪਾਂ ਨੂੰ ਦੱਸਣਾ ਪਏਗਾ ਨਾ, ਉਹਦੇ ਨਾਲ ਫਿਰ ਬੀਐਸਪੀ ਦਾ ਰੋਲ ਵੀ ਅਦਾ ਕਰਨਾ ਪਏਗਾ। 32% ਕਹਿੰਦੇ ਉਹਨਾਂ ਦਾ ਦਲਿਤ ਭਾਈਚਾਰਾ ਹੈਗਾ ਆ, ਇੱਕ ਪੱਕੀ ਵੋਟ ਮਾਰ ਕੇ ਚੱਲਦੇ ਆ। ਤੇ ਇੱਕ ਫੈਕਟਰ ਸਾਨੂੰ ਇਹ ਵੀ ਦੇਖਣਾ ਪਏਗਾ ਕਿ ਹੁਣ ਉਹ ਜਿਹੜਾ ਨਾਮ ਹੈ ਨਾ ਬਲਕੌਰ ਸਿੰਘ, ਹੁਣ ਮੂਹਰੇ ਬਾਪੂ ਲੱਗ ਗਿਆ ਹੈ ਕਿ ਬਾਪੂ ਬਲਕੌਰ ਸਿੰਘ ਦਾ ਜਿਹੜੀਆਂ ਉੱਥੇ ਰੈਲੀਆਂ ਕਰ ਗਿਆ ਵੀ ਵੋਟ ਜਿਹਨੂੰ ਮਰਜ਼ੀ ਪਾ ਦਿਓ, ਪਰ ਮੌਜੂਦਾ ਜਿਹੜੀ ਸੂਬਾ ਸਰਕਾਰ ਹੈ ਉਹਨੂੰ ਵੋਟ ਨਾ ਪਾ ਦਿਓ। ਇਹ ਵੀ ਇੱਕ ਰਾਜਨੀਤਿਕ ਖੇਡ ਦੇਖਣੀ ਪੈਣੀ ਆ ਕਿ ਕਿਤੇ ਇਸ ਸੋਚ ਦੇ ਮਗਰ ਲਾ ਕੇ ਉਹ ਸੰਗਰੂਰ ਵਾਲਾ ਕਿਤੇ ਸੀਨਾ ਦੁਆਰਾ ਦਾ ਹਰਾ ਹੋ ਜਾਵੇ। ਸੋ ਪਹਿਲੀ ਗੱਲ ਤਾਂ ਦਲਜੀਤ ਦੇ ਵਿੱਚ ਇਹ ਸਮਝਣੇ ਵਾਲੀ ਗੱਲ ਆ ਕਿ ਜਦੋਂ ਕੋਈ ਚੋਣ ਹੁੰਦੀ ਆ, ਵੈਸੇ ਜਿਹੜੀਆਂ ਇਹ ਜਿਮਨੀ ਚੋਣਾਂ ਹੁੰਦੀਆਂ ਆ ਉਹ ਵੀ ਇੰਨੇ ਘੱਟ ਸਮੇਂ ਲਈ, ਜਿਹੜਾ 10 ਮਹੀਨੇ ਲਈ ਐਮਪੀ ਬਣਨਾ ਆ, ਵੈਸੇ ਸਰਕਾਰਾਂ ਇੰਨਾ ਜ਼ੋਰ ਲਾਉਂਦੀਆਂ ਨਹੀਂ ਹੁੰਦੀਆਂ, ਪਰ ਇੱਥੇ ਇੱਜ਼ਤ ਦਾ ਸਵਾਲ ਬਣ ਗਿਆ। ਇੱਜ਼ਤ ਨਾਲੋਂ ਵੀ ਜ਼ਿਆਦਾ ਜ਼ਰੂਰੀ ਇਹ ਹੁੰਦਾ ਹੈ ਵੀ ਜੇ ਤਾਂ ਮੁਕਾਬਲਾ ਦੋ ਪਾਸੜ ਮੁਕਾਬਲਾ ਹੋਵੇ, ਜਾਂ ਆ ਜਾਂ ਆਓ ਆ, ਫਿਰ ਤਾਂ ਸੀਨ ਪੱਤੇ ਕਲੀਅਰ ਹੁੰਦੇ ਆ। ਕਈ ਵਾਰ ਮੁਕਾਬਲਾ ਹੁੰਦਾ ਤਿਕੋਣਾ, ਤਿਕੋਣੇ ਦੇ ਵਿੱਚ ਸੀਨ ਕਲੀਅਰ ਹੋ ਜਾਂਦਾ, ਲੇਕਿਨ ਤਿਲਕਣਬਾਜ਼ੀ ਬੜੀ ਨਾ ਦਿਲਚਸਪ ਜਿਹੀ ਲੱਗਦੀ ਆ, ਨਜ਼ਾਰਾ ਆਉਂਦਾ ਆ, ਵੋਟਰਾਂ ਨੂੰ ਬਹੁਤ ਨਜ਼ਾਰਾ ਆਉਂਦਾ ਕਿ ਦੇਖੋ ਹੁਣ ਕਿੱਦਾਂ ਤੁਰੇ ਫਿਰਦੇ ਆ, ਘੁੰਮਦੇ ਫਿਰਦੇ ਆ। ਇੱਥੇ ਪੰਗਾ ਕੁਛ ਹੋਰੇ ਪੈ ਗਿਆ ਦਲਜੀਤ ਜੀ, ਚੁਕਾਉਣਾ ਮੁਕਾਬਲਾ ਬਣ ਗਿਆ।
4 ਕੈਂਡੀਡੇਟ ਤੁਹਾਡੇ ਨਿੱਤਰ ਕੇ ਸਾਹਮਣੇ ਆਏ ਹੋਏ ਆ, ਔਰ 4 ਕੈਂਡੀਡੇਟ ਇਸ ਕਰਕੇ ਫਸੇ ਹੋਏ ਆ ਕਿ ਸਿੱਧਾ ਹੀ ਸਿੱਧਾ ਇਹ ਆ ਕਿ ਜਿਹਦਾ ਵੋਟ ਬੈਂਕ ਕਿਸੇ ਨੇ ਕੱਟ ਕੇ ਖਾ ਲਿਆ ਉਹ ਗਿਆ, ਤੇ ਜਿਹੜਾ ਵੋਟ ਬੈਂਕ ਨਾਲ ਲੈ ਕੇ ਗਿਆ ਬਣਦਾ ਉਹਦਾ ਵੀ ਕੁਝ ਨਹੀਂ ਦਿਸਦਾ ਹੈਗਾ, ਕਿਉਂਕਿ ਉਹਦਾ ਆਪਣਾ ਵੋਟ ਬੈਂਕ ਵੀ ਹਜੇ ਘੱਟੇ ਹੀ ਆ। ਸੋ ਹੁਣ ਆਪਾਂ ਆਮ ਆਦਮੀ ਪਾਰਟੀ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ। ਪਹਿਲੀ ਗੱਲ ਤਾਂ ਕਲੀਅਰ ਕੱਟ ਦਲਜੀਤ ਜੀ, ਕਿਉਂਕਿ ਸਾਰਿਆਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਹੋਏਗਾ ਕਿ ਇਹ ਕੀ ਬੋਲਣਗੇ ਵੀ ਕਿਹੜੀ ਪਾਰਟੀ ਜਿੱਤੂ। ਮੈਂ ਪਹਿਲਾਂ ਹੀ ਕਲੀਅਰ ਕਰ ਦਵਾਂ ਕਿ ਜਦ ਚੁਕਾਉਣਾ ਮੁਕਾਬਲਾ ਹੁੰਦਾ ਨਾ, ਕਲੀਅਰ ਕੱਟ ਕੁਝ ਨਹੀਂ ਦਿਸਦਾ ਹੈਗਾ। ਇਹ ਤਾਂ ਹੁਣ ਜੋ ਲੋਕਾਂ ਨੇ 54% ਦੀ ਲੋਕਾਂ ਨੇ ਕੈਦ ਕਰ ਦਿੱਤਾ ਨਾ, ਪਤਾ ਨਹੀਂ ਉਹਦੇ ਵਿੱਚ ਕੀ ਕੈਦ ਕਰਤਾ, ਇਹ ਵਸੋਂ ਬਾਹਰ ਦੀ ਗੱਲ ਆ। ਪਰ ਇਹ ਜ਼ਰੂਰ ਹੁੰਦਾ ਲੋਕਾਂ ਦੇ ਮਨਾਂ ਦੇ ਵਿੱਚ ਕਿ ਜਿਹੜੀ ਆਪਾਂ ਸਮੀਕਰਨਾਂ ਦਲਜੀਤ ਦੇ ਸਕਦੇ ਹਾਂ, ਉਹੀ ਮੈਂ ਸਮੀਕਰਨਾਂ ਦੇ ਵਿੱਚੋਂ ਘੁਮਾਉਣ ਦੀ ਕੋਸ਼ਿਸ਼ ਕਰਦਾ। ਤੇ ਬਾਈ ਪੋਲ ਜਦੋਂ ਹੁੰਦੀ ਆ ਉਹ ਚ ਕਿਹਾ ਜਾਂਦਾ ਵੀ ਸੱਤਾਧਾਰ ਜਿੱਤਣ ਦੇ ਜ਼ਿਆਦਾ ਚਾਂਸਸ ਹੁੰਦੇ ਆ, ਪਰ ਇਸ ਵਾਰ ਜਿਹੜਾ ਆ ਉਹ ਇਹ ਚ ਵੀ ਤਿਲਕਣ ਦਲਜੀਤ ਜੀ ਆਪਾਂ ਸੱਤਾਧਾਰ ਤੋਂ ਸ਼ੁਰੂ ਕਰ ਲੈਂਦੇ ਹਾਂ ਫਿਰ। ਸੱਤਾਧਾਰ ਜਿਹੜੀ ਮੌਜੂਦਾ ਸਰਕਾਰ ਆ ਉਹਨੇ ਆਪਣਾ ਪੂਰਾ ਤਾਮਝਾਮ ਇੱਥੇ ਲਗਾਇਆ। ਉਹਨਾਂ ਦਾ ਤਾਮਝਾਮ ਲਗਾਉਣ ਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਖ ਸਕਦੇ ਵੀ ਕੇਜਰੀਵਾਲ ਜਲੰਧਰ ਆਏ ਨੇ, ਉਹਨਾਂ ਨੇ ਚੁੱਪ ਚਪੀਤੇ ਕਹਿ ਸਕਦਾ ਮੈਂ, ਪਿੰਡਾਂ ਦੇ ਸਰਪੰਚਾਂ ਨੂੰ ਕਾਲਾਂ ਗਈਆਂ, ਪਿੰਡਾਂ ਦੇ ਸਰਪੰਚ ਉੱਥੇ ਆਏ ਨੇ, ਚਾਹੇ ਉਹ ਕਿਸੇ ਹੋਰ ਸਰਕਾਰ ਦੇ ਹਮਾਇਤੀ ਸੀਗੇ ਜਾਂ ਹੋਰ ਕਿਸੇ ਪਾਰਟੀ ਸੀਗੇ, ਉਹਨਾਂ ਨੂੰ ਇੱਕ ਗੱਲ ਸਪਸ਼ਟ ਮੀਡੀਆ ਦੇ ਵਿੱਚ ਸਾਹਮਣੇ ਨਿਕਲ ਕੇ ਆਈ ਹੈ, ਕਹਿੰਦੇ ਵੀ ਦੇਖੋ ਸਾਲ ਹੋਇਆ ਆ, 4 ਸਾਲ ਪਏ ਆ, 4 ਸਾਲ ਤੁਹਾਡਾ ਸਾਡੇ ਨਾਲ ਬਾਹ ਪੈਣਾ, ਹੁਣ ਤੁਸੀਂ ਦੇਖ ਲਓ ਕਿੱਦਾਂ ਕਰਨੀ ਆ। ਅਸੀਂ ਤਾਂ ਤੁਹਾਡਾ ਚੰਗਾ ਹੀ ਸੋਚਾਂਗੇ, ਬਾਕੀ ਤੁਸੀਂ ਦੇਖ ਲਓ। ਹੁਣ ਇਹ ਕਿ ਸਲਾਹ ਆ, ਇਹ ਤਾਂ ਫਿਰ ਉਹੀ ਪੁਰਾਣੇ ਪੈਂਤੜੇ ਜਿਹੜੇ ਆ ਆਮ ਆਦਮੀ ਪਾਰਟੀ ਜਿਹੜੀ ਅਪਣਾ ਰਹੀ ਹੈ, ਇਹਦਾ ਵੀ ਤਾਂ ਕਹਿ ਲਓ ਕਿ ਗੁੜ ਦਿੱਤਾ ਆ ਥੋੜਾ ਜਿਹਾ, ਉਹ ਕਹਿੰਦੇ ਹੁੰਦੇ ਨਾ ਵੀ ਅੱਕ ਦਾ ਰਸ ਲਾ ਕੇ, ਤੁਸੀਂ ਦੇਖ ਲਓ ਵੀ ਇਹ ਗੁੜ ਆ ਕਿ ਹੁਣ ਅੱਕ ਦਾ ਰਸ ਆ। ਇਹਦਾ ਵਿਰੋਧ ਵੀ ਦੱਬੀ ਸੁਰ ਦੇ ਵਿੱਚ ਹੋਇਆ ਕਿ ਤੁਸੀਂ ਸਲਾਹ ਦੇ ਰਹੇ ਹੋ, ਤੁਸੀਂ ਮਸ਼ਵਰਾ ਦੇ ਰਹੇ ਹੋ ਕਿ ਧਮਕੀ ਦੇ ਰਹੇ ਹੋ ਕਿ 4 ਸਾਲ ਅਜੇ ਪਏ ਆ, ਸਾਡੇ ਨਾਲ ਉੱਠਣਾ ਬੈਠਣਾ ਆ, ਵੀ ਦੇਖ ਲਓ ਕਿੱਦਾਂ ਕਰਨੀ ਆ। ਸੋ ਇੱਕ ਤਾਂ ਇਹ ਸਾਰਿਆਂ ਦੇ ਕੰਨੀ ਪਾਇਆ ਗਿਆ। ਦੂਜਾ ਦਲਜੀਤ ਜੀ, ਇਹ ਚੈਲੰਜ ਆ ਆਮ ਆਦਮੀ ਪਾਰਟੀ ਦੇ ਲਈ, ਮੌਜੂਦਾ ਸੂਬਾ ਸਰਕਾਰ ਦੇ ਲਈ, ਕਿ ਜਿਹੜਾ ਸੰਗਰੂਰ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਧਕੇਲ ਕੇ ਲੋਕਾਂ ਨੇ ਇੱਕ ਸੋਚ ਦੇ ਮਗਰ ਵੋਟ ਪਾ ਕੇ ਇੱਕ ਕੈਂਡੀਡੇਟ ਨੂੰ ਜਿਤਾਤਾ, ਜਿਹੜਾ ਉੱਥੇ ਖੁਦ ਮੇਰੇ ਖਿਆਲ ਦਲਜੀਤ ਜੀ ਆਪ ਕਦੇ ਗਿਆ ਹੀ ਨਹੀਂ ਹੋਣਾ। ਇੱਕ ਕਹ ਲਓਗੇ ਕੰਪੇਨਿੰਗ ਕਰਨ ਜਾਣਾ ਹੁੰਦਾ ਆ, ਉਹ ਦੂਰ ਬੈਠੇ ਆਪਣੀ ਘੋੜੇ ਦੜਾ ਗਿਆ। ਉਸ ਨੂੰ ਕਵਰ ਅਪ ਕਰਨ ਦੇ ਲਈ ਉਸ ਹਾਰ ਨੂੰ, ਵੈਸੇ ਤਾਂ ਇਹਨਾਂ ਨੇ ਹਾਰ ਉਹ ਮੰਨਿਆ ਹੀ ਨਹੀਂ, ਉਹ ਤਾਂ ਕਹਿ ਰਹੇ ਵੀ ਉਹ ਸੋਚ ਇਹੋ ਜਿਹੀ ਚੱਲ ਗਈ ਆ, ਲੇਕਿਨ ਦਿਮਾਗ ਦੇ ਵਿੱਚ ਹੈਗਾ ਕਿ ਜੇ ਅਸੀਂ ਇੱਥੇ ਹਾਰ ਜਾਂਦੇ ਆ ਫੇਰ ਸਾਡੀ ਨਮੋਸ਼ੀ ਹੈਗੀ ਆ। ਸੋ ਇਹਦੇ ਵਿੱਚ ਹੁਣ ਜੇ ਆਮ ਆਦਮੀ ਪਾਰਟੀ ਦੀ ਹੁਣ ਗੱਲ ਕਰੀਏ ਤਾਂ ਖੋਰਾ ਦਲਜੀਤ ਜੀ ਆਮ ਆਦਮੀ ਪਾਰਟੀ ਨੂੰ ਸਿਰਫ ਇਸ ਗੱਲੋਂ ਲੱਗ ਸਕਦਾ ਆ, ਜੇ ਜਿਹੜੀ ਕਹਿੰਦੇ ਹੁੰਦੇ ਨਾ ਵੀ ਅਕਾਲੀ ਦਲ ਦੇ ਨਾਲ ਬੀਐਸਪੀ ਤੇ ਉਧਰ ਬੀਜੇਪੀ ਆ, ਕਿ ਵੋਟ ਬੈਂਕ ਜੇ ਕੱਟ ਵੱਢ ਹੋ ਗਈ ਉਹ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਜਾਏਗਾ। ਦੂਸਰਾ, ਮੌਜੂਦਾ ਜਿਹੜੀ ਸਰਕਾਰ ਹੁੰਦੀ ਆ, ਉਹਦੇ ਕੋਲ ਆਪਣੀ ਮਸ਼ੀਨਰੀ ਹੁੰਦੀ ਆ, ਉਹਦੇ ਕੋਲ ਆਪਣੀ ਪਾਵਰ ਹੁੰਦੀ ਆ। ਖਬਰਾਂ 'ਚ ਵੀ ਕੁਝ ਸੁਣਨ ਨੂੰ ਮਿਲਿਆ, ਪਰ ਸਪਸ਼ਟ ਤੌਰ ਤੇ ਜੀ ਇਹਨਾਂ ਕੋਲ ਸਾਹਮਣੇ ਨਿਕਲ ਕੇ ਵੈਸੇ ਆਇਆ ਨਹੀਂ ਹੈਗਾ ਵੱਡੀਆਂ ਅਖਬਾਰਾਂ 'ਚ ਕਿ ਧੱਕਾ ਹੋਇਆ ਹੋਵੇ, ਲੇਕਿਨ ਉਦਾਂ ਹਲਕੇ ਪੱਧਰ ਤੇ ਕਾਂਗਰਸ ਨੇ ਵੀ ਫਲੋਰ ਲੈਵਲ ਤੋਂ ਚੱਲਦਾ। ਹਾਂਜੀ, ਤੇ ਉਹਦੇ ਹਿਸਾਬ ਨਾਲ ਆਪਾਂ ਦੇਖ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਫਿਰ ਪਲੜਾ ਭਾਰੀ ਹੋ ਵੀ ਸਕਦਾ ਜੇ ਦੋ ਚੀਜ਼ਾਂ ਮੈਚ ਕਰਨ। ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਦਾ ਜਿਹੜਾ ਇੱਕ ਹਮਦਰਦੀ ਵੋਟ ਕਹਿੰਦੇ ਹੁੰਦੇ ਆ ਵੀ ਜਦੋਂ ਕਿਸੇ ਦੀ ਡੈਥ ਹੁੰਦੀ ਆ ਉਹਦੇ ਪਰਿਵਾਰ ਨੂੰ ਇਸੇ ਕਰਕੇ ਸੀਟ ਜਿਹੜੀ ਆ ਦਿੱਤੀ ਜਾਂਦੀ, ਉਹਨੇ ਧਰਮ ਪਤਨੀ ਨੂੰ ਦੇ ਦਿੱਤੀ ਸੰਤੋਖ ਚੌਧਰੀ ਦੇ, ਤੇ ਉਹ ਜਿਹੜਾ ਆ ਉਹਦਾ ਸੀਨ ਕਿੱਦਾਂ ਚੱਲਦਾ ਕਿ ਉਹ ਹਮਦਰਦੀ ਵੋਟ ਜਾਂ ਇਹ ਸੁਰੱਖਿਅਤ ਮੰਨੀ ਜਾਂਦੀ ਆ ਕਾਂਗਰਸ ਦੀ। ਬਹੁਤ ਜ਼ਿਆਦਾ ਵਾਰੀ ਜਿਹੜੀ ਇੱਥੋਂ ਕਾਂਗਰਸ ਜਿਹੜੀ ਆ ਉਹੀ ਇੱਥੋਂ ਸੀਟ ਲੈ ਕੇ ਜਾਂਦੀ ਰਹੀ ਆ ਪੱਕੀ, ਜਦੋਂ ਸੀਟ ਜਿਹੜੀ ਮੰਨੀ, ਈਵਨ ਕਿ ਜਦੋਂ ਆਮ ਆਦਮੀ ਪਾਰਟੀ ਦਾ ਜਿਹੜਾ ਏਡਾ ਜ਼ਿਆਦਾ ਇੱਕ ਹਨੇਰੀ ਸੀ ਵਿਧਾਨ ਸਭਾ ਦੇ ਵਿੱਚ, ਉਸ ਵੇਲੇ ਵੀ ਇੱਥੋਂ ਜ਼ਿਆਦਾ ਸੀਟਾਂ ਜਿਹੜੀਆਂ ਕਾਂਗਰਸ ਨੂੰ ਗਈਆਂ। ਕਾਂਗਰਸ ਸੇਫ ਸਥਿਤੀ ਦੇ ਵਿੱਚ ਕਿਹੜੀ ਪਾਰਟੀ ਸੇਫ ਸਥਿਤੀ ਦੇ ਵਿੱਚ ਆ, ਉਹ ਮੈਂ ਪਹਿਲਾਂ ਹੀ ਕਿਹਾ ਵੀ ਕਲੀਅਰ ਕੱਟ ਕੁਝ ਕਹਿਣਾ ਮੁਸ਼ਕਲ ਆ। ਕਾਂਗਰਸ ਸੰਦਰਭ ਦੇ ਵਿੱਚ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਉਹਨਾਂ ਦੀ ਪੁਰਾਣੀ ਸੀਟ ਸੀਗੀ, ਸੰਤੋਖ ਚੌਧਰੀ ਉਹਨਾਂ ਦਾ ਆਪਣਾ ਇੱਕ ਰੁਤਬਾ ਸੀਗਾ, ਉਹਨਾਂ ਦਾ ਪਿੰਡਾਂ ਦੇ ਵਿੱਚ ਅੱਜ ਵੀ ਕੇਡਰ ਹੈਗਾ ਆ, ਜਿੱਦਾਂ ਅਕਾਲੀਆਂ ਦਾ ਕੇਡਰ ਆ, ਕਾਂਗਰਸ ਦਾ ਕੇਡਰ ਵੀ ਅੱਜ ਹੈਗਾ ਆ। ਉੱਥੇ ਸ਼ਾਇਦ ਆਮ ਆਦਮੀ ਪਾਰਟੀ ਵਾਲੇ ਜਾਂ ਬੀਜੇਪੀ ਵਾਲੇ ਸ਼ਾਇਦ ਕਿਤੇ ਹਜੇ ਖੁਸਤੇ ਨਜ਼ਰ ਆ ਰਹੇ ਆ, ਚਲੋ ਉਹਨਾਂ ਤੇ ਆਪਾਂ ਨਹੀਂ ਜਾਂਦੇ ਹੈਗੇ। ਸੋ ਪਹਿਲੀ ਗੱਲ ਤਾਂ ਪੁਰਾਣੀ ਸੀਟ ਹੋਣ ਕਰਕੇ ਇਹਨਾਂ ਦੇ ਸ਼ਾਬਾਸ਼ ਹੈ, ਇਹਨਾਂ ਨੇ ਇੱਕ ਜੁਟਤਾ ਦਿਖਾਈ ਆ ਉੱਥੇ, ਕਾਮਾ ਰੌਲੀ ਨਹੀਂ ਪਾਈ ਹੈਗੀ ਕਿ ਤੂੰ ਮਾੜਾ ਤੂੰ ਚੰਗਾ, ਇਹਨੂੰ ਨਹੀਂ ਖੜਾ ਕੀਤਾ ਜਾਂ ਉਹਨੂੰ ਨਹੀਂ ਖੜਾ ਕੀਤਾ। ਸੋ ਕਾਂਗਰਸ ਦੇ ਲਈ ਸਿਰਫ ਇੱਕੋ ਹੀ ਚੀਜ਼ ਆ ਕਿ ਉਹਨਾਂ ਨੂੰ ਆਪਣੀ ਸਾਖ ਬਚਾਉਣੀ ਉੱਥੇ ਪੈਣੀ ਆ। ਜੇ ਅੱਜ ਕਾਂਗਰਸ ਉੱਥੇ ਸਾਖ ਨਹੀਂ ਬਚਾਉਂਦੀ, ਇਹ ਸੀਟ ਉਹਨਾਂ ਦੇ ਹੱਥੋਂ ਨਿਕਲ ਜਾਂਦੀ ਆ, ਫਿਰ ਮੇਰੇ ਖਿਆਲ ਇਹਨਾਂ ਦੇ ਵਿੱਚ ਹੁਣ ਬਹੁਤ ਵੱਡੀਆਂ ਫਿਰ ਗੱਲਾਂ ਨਿਕਲ ਕੇ ਆਉਣਗੀਆਂ ਕਿ ਸਾਨੂੰ ਤਾਂ ਤੁਸੀਂ ਪੁੱਛਿਆ ਨਹੀਂ ਸੀਗਾ, ਜਾਂ ਐ ਤਾਂ ਚੁੱਪ ਰਹਿ ਗਏ, ਜਾਂ ਇਹਦੀ ਜਗ੍ਹਾ ਏਦਾਂ ਕਰ ਲੈਂਦੇ ਜਾਂ ਏਦਾਂ ਕਰ ਲੈਂਦੇ। ਸੋ ਫਿਲਹਾਲ ਸਾਖ ਬਚਾਉਣ ਦੀ ਗੱਲ ਆ। ਬਾਕੀ ਤੁਸੀਂ ਕਿਹਾ ਸੀਗਾ ਕਿ ਜਿਸ ਟਾਈਮ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਪੂਰੀ ਸੋਚ ਉਹਦੀ ਹਵਾ ਝੁੱਲੀ ਸੀ, ਉਹਨਾਂ ਟਾਈਮਾਂ ਦੇ ਵਿੱਚ ਵੀ ਇਹਨਾਂ ਨੇ 5 ਸੀਟਾਂ ਦੇ ਵਿੱਚੋਂ ਖਿੱਚ ਲਈਆਂ ਸੀਗੀਆਂ। ਸੋ ਕੇਡਰ ਤਾਂ ਹੈਗਾ ਆ,
ਤੇ ਪਲੱਸ ਇਹਨਾਂ ਕੋਲ ਜੇ ਉਹ ਕਹਿ ਲਓ ਕਿ ਇੱਕ ਹਮਦਰਦੀ ਵੋਟ ਇਸ ਟਾਈਮ ਜੇ ਚੱਲ ਗਈ ਆ ਤਾਂ ਇਹ ਇਹਨਾਂ ਦੇ ਖਾਤੇ ਪੈ ਵੀ ਸਕਦੀ ਖੈਰ ਜੀ। ਦਲ ਬਦਲੀਆਂ ਦੀ ਆਪਾਂ ਗੱਲ ਕਰ ਲਈਏ ਤਾਂ ਸਾਡਾ ਸਾਹਿਬ ਕਿ ਦਲ ਬਦਲੀ ਵੀ ਬਹੁਤ ਹੋਏ ਆ। ਦੇਖੋ ਤੁਹਾਨੂੰ ਕਿਤੇ ਤਿੱਖੇ ਨਾ ਹੋ ਜਾਣ, ਦਲ ਬਦਲੀ ਸਿੱਧਾ ਕਹੀ ਜਾਂਦੇ ਆ। ਨਹੀਂ ਦੇਖੋ ਸੁਸ਼ੀਲ ਕੁਮਾਰ ਰਿੰਕੂ ਦੀ ਆਪਾਂ ਗੱਲ ਕਰ ਲਈਏ, ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਆ। ਜਿਹੜੇ ਇੰਦਰ ਅਟਵਾਲ ਹੈਗੇ ਆ ਉਹ ਵੀ ਅਕਾਲੀ ਦਲ ਨੂੰ ਛੱਡ ਕੇ ਜਿਹੜੇ ਅਟਵਾਲ ਸਾਹਿਬ ਜਿਹੜੇ ਹਿਸਾਬ ਨਾਲ ਇੱਥੋਂ ਰਹੇ ਆ ਤੇ ਉਹਨਾਂ ਅਕਾਲੀ ਦਲ ਨੂੰ ਛੱਡ ਕੇ ਉਹ ਭਾਜਪਾ ਦੇ ਵੱਲੋਂ ਜਿਹੜੀ ਚੋਣ ਆ ਉਹ ਲੜ ਰਹੇ ਆ। ਸੁੱਖੀ ਸਾਹਿਬ ਦੀ ਆਪਾਂ ਗੱਲ ਕਰ ਰਹੀ ਆ, ਭਾਵੇਂ ਕਿ ਸਮਝੌਤਾ ਆ ਉਹ BSP ਦੇ ਵਿੱਚੋਂ ਅਕਾਲੀ ਚ ਆਏ ਆ, ਭਾਵੇਂ ਉਹ ਚਲੋ ਇੱਕੋ ਹੀ ਜਿਹੜੀ ਗੱਲ ਆ। ਤੇ ਇਹ ਜਿਹੜਾ ਇਹਦਾ ਵੀ ਖਾਮਿਆਜਾ ਲੋਕਾਂ ਦੇ ਵਿੱਚ ਹੈਗਾ ਕਿ ਜਿਹੜਾ ਵਿਰੋਧ ਹੋ ਸਕਦਾ ਇਸ ਗੱਲ ਦਾ ਵੀ ਕਿ ਲੋਕਾਂ ਨੂੰ ਜਿਹੜਾ ਲੱਗਦਾ ਯਾਰ ਇਹ ਸਾਡਾ ਬੰਦਾ ਨਹੀਂ। ਦੇਖੋ ਦਲਜੀਤ ਜੀ, ਲੋਕਾਂ ਦਾ ਜਿਹੜਾ ਦਿਮਾਗ ਹੈ, ਸੋਚ ਹੈ ਨਾ, ਵੰਡੀ ਤਾਂ ਹੋਈ ਆ। ਕੋਈ ਪਾਰਟੀ ਦੇ ਪਿੱਛੇ ਆ, ਕੋਈ ਬੰਦੇ ਦੇ ਪਿੱਛੇ ਆ, ਲੀਡਰ ਦੇ ਪਿੱਛੇ ਆ, ਤੇ ਕੋਈ ਕਹਿ ਲਾ ਕਿ ਨਹੀਂ ਇਹ ਮੇਰੀ ਕੌਮ ਦਾ, ਇਹ ਮੇਰੀ ਜਾਤੀ ਦਾ, ਮੈਂ ਤਾਂ ਇਹਦੇ ਨਾਲ ਹੀ ਜਾਣਾ ਆ। ਬੀਜੇਪੀ ਨੂੰ ਇਸ ਚੋਣਾਂ ਦੇ ਵਿੱਚ ਜੇ ਇੱਕ ਸਿੱਧੀ ਸ਼ਾਬਾਸ਼ ਦੇਣੀ ਬਣਦੀ ਹੋਵੇ, ਸਿੱਧੀ ਸ਼ਾਬਾਸ਼ ਉਹਨਾਂ ਨੇ ਇਹ ਨਹੀਂ ਬਣਦੀ ਕਿ ਉਹਨਾਂ ਨੇ ਜਿੱਤ ਜਾਣਾ ਆ ਜਾਂ ਉਹਨਾਂ ਨੇ ਹਾਰ ਜਾਣਾ ਆ। ਬੀਜੇਪੀ ਨੇ ਇਹ ਵਾਲੀ ਜਿਹੜੀ ਚੋਣ ਆ ਪੂਰੀ ਸ਼ਿੱਦਤ ਨਾਲ ਲੜੀ ਆ, ਇਹ 'ਚ ਕੋਈ ਅਥਕਤਨੀ ਨਹੀਂ ਹੈਗੀ। ਉਹਨਾਂ ਨੇ ਪੇਂਡੂ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ ਤੇ ਸ਼ਹਿਰੀ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ। ਇਹ ਇਹਨਾਂ ਦੀ ਮਜਬੂਰੀ ਵੀ ਬਣਦੀ ਹੈ, ਕਿਉਂਕਿ ਜੇ ਉਹ ਪੇਂਡੂ ਵੋਟ ਦੀ ਕਾਟ ਨਹੀਂ ਮਾਰਦੇ ਜਾਂ ਸ਼ਹਿਰੀ ਵੋਟ ਦੀ ਕਾਟ ਨਹੀਂ ਮਾਰਦੇ ਹੈਗੇ ਤਾਂ ਇਹਦਾ ਮਤਲਬ ਉਹ BSP ਜਾਂ ਅਕਾਲੀ ਦਲ ਦੇ ਵਿੱਚੋਂ ਵੋਟ ਬੈਂਕ ਨਹੀਂ ਲੈ ਕੇ ਆਏ, ਫਿਰ ਤਾਂ ਫਿਰ ਵੀ ਫਾੜੀ ਚੱਲ ਜਾਣਗੇ ਫਿਰ। ਲੇਕਿਨ ਇਹ ਕਹਾਣੀ ਸੰਗਰੂਰ ਦੇ ਵਿੱਚ ਦਹਾਈ ਨਹੀਂ ਗਈ ਸੀ। ਅਕਾਲੀ ਦਲ BJP ਤੋਂ ਸੰਗਰੂਰ 'ਚ ਪਿੱਛੇ ਸੀਗਾ। ਸੋ ਦੂਸਰਾ ਜਿਹੜੇ ਇਹਨਾਂ ਨੇ ਪਿੰਡ ਆਪਣੇ ਬੂਥ ਲਾਉਣ ਦੀ ਗੱਲ ਕੀਤੀ ਆ, ਮੈਨੂੰ ਨਹੀਂ ਲੱਗਦਾ ਕਦੀ BJP ਨੇ ਪਿੰਡ ਬੂਥ ਲਾਏ ਆ, ਲੇਕਿਨ ਇਹਨਾਂ ਨੇ ਇਸ ਵਾਰ ਕੋਸ਼ਿਸ਼ ਕੀਤੀ ਆ। ਉਹ ਖਾਲੀ ਗਏ ਆ ਜਾਂ ਭਰੇ ਗਏ ਆ, ਇਹ ਗੱਲਾਂ ਤੁਸੀਂ ਅਖਬਾਰਾਂ 'ਚ ਖੈਰ ਇਹ ਵੀ ਜਿੱਦਾਂ ਕਿਸਾਨ ਮੋਰਚੇ ਤੋਂ ਬਾਅਦ ਜਿਸ ਤਰੀਕੇ ਦਾ ਵਿਰੋਧ ਜਿਹੜਾ BJP ਦਾ ਹੋਇਆ ਸੀ ਕਿ ਲੋਕੀ ਜਿਹੜਾ ਨਾ ਸੁਣਨਾ ਨਹੀਂ ਸੀ ਪਸੰਦ ਕਰਦੇ ਭਾਜਪਾ ਦਾ ਜਾਂ ਮੋਦੀ ਦਾ, ਇਸ ਵੇਲੇ ਕਹਿ ਲਓ ਕਿ ਕਾਫੀ ਟੱਕਰ ਜਿਹੜੀ ਆ ਦੇ ਰਹੀ ਆ, ਖਾਸ ਤੌਰ ਦੇ ਉੱਤੇ ਸ਼ਹਿਰੀ ਇਲਾਕਿਆਂ ਦੇ ਵਿੱਚ ਬੜਾ ਇੱਕ ਵੋਟ ਬੈਂਕ ਪੱਕਾ ਉਹਨਾਂ ਦਾ ਹੈਗਾ ਆ। ਇਹਦਾ ਇੱਕ ਤਰ੍ਹਾਂ ਦੇ ਨਾਲ ਇਹ ਵੀ ਆ ਕਿ BJP ਸ਼ਾਇਦ ਸ਼ਕਤੀ ਪ੍ਰਦਰਸ਼ਨੀ ਕਰਦੀ ਹੋਵੇ, ਕੱਲ ਨੂੰ ਅਕਾਲੀ ਦਲ ਦੇ ਨਾਲ ਜੇ ਆਪਾਂ ਸਮਝੌਤਾ ਕਰਨਾ ਆ ਤੇ ਉਹਦੇ ਕੋਲੋਂ ਜਿੱਦਾਂ ਪਹਿਲਾਂ 23 ਸੀਟਾਂ ਲੈਂਦੇ ਹੁੰਦੇ ਸੀ ਵਿਧਾਨ ਸਭਾ ਦੇ ਵਿੱਚ ਕਿ ਹੁਣ ਅਸੀਂ ਅੱਧ ਦੇ ਵਿੱਚ ਅਸੀਂ ਲੜਾਂਗੇ, ਸ਼ਾਇਦ ਇਹ ਵੀ ਇੱਕ ਉਹਨਾਂ ਦਾ ਕਟੀਰੀਆ ਹੋ ਸਕਦਾ। ਅਕਾਲੀ ਦਲ ਜਿੱਦਾਂ ਤੁਸੀਂ ਕਿਹਾ ਨਾ ਕਿ ਅਕਾਲੀ ਦਲ ਹਜੇ ਉਸੇ ਦੁਚਿੱਤੀ 'ਚ ਫਸਿਆ ਹੋਇਆ ਕਿ ਲੋਕਾਂ ਨੇ ਉਹਨੂੰ ਮਾਫੀਨਾਮਾ ਨਹੀਂ ਦਿੱਤਾ, ਕਿਉਂਕਿ ਕੋਰਟਾਂ ਕਚਹਿਰੀਆਂ ਨੇ ਕੀ ਸਜ਼ਾਵਾਂ ਦੇਣੀਆਂ ਜਾਂ ਕੀ ਫੈਸਲੇ ਕਰਨੇ ਆ ਉਹ ਤਾਂ ਹੁਣ ਦੂਰ ਦੀ ਕੌਡੀ ਹਜੇ। ਤੇ ਕੁਛ ਤਾਂ ਹੁਣ ਤੁਹਾਡੇ ਸਾਹਮਣੇ ਜਿੱਦਾਂ ਪ੍ਰਕਾਸ਼ ਸਿੰਘ ਬਾਦਲ ਮਹਿਰੂਮ ਉਹ ਚਲੇ ਗਏ ਆ, ਕੁਛ ਵਿੱਚ ਰਹਿ ਗਿਆ ਜਿਨ੍ਹਾਂ ਦੇ ਉੱਪਰ ਇਹ ਕੇਸ ਚੱਲਦੇ ਪਏ ਆ, ਪਤਾ ਨਹੀਂ ਕਦੋਂ ਇਹਨਾਂ ਦੇ ਫੈਸਲੇ ਹੋਣੇ ਆ। ਪਰ ਦੋਨਾਂ ਜਿਹੜੀਆਂ ਪਾਰਟੀਆਂ ਸੀਗੀਆਂ BJP ਜਾਂ ਅਕਾਲੀ ਦਲ, ਉਹਨਾਂ ਨੇ ਇੱਕ ਪੈਂਤੜਾ ਜ਼ਰੂਰ ਖੇਲਿਆ ਕਿ ਆਪਣੇ ਆਪ ਨੂੰ ਅਲੱਗ ਕਰ ਲਿਆ। ਅਲੱਗ ਕਰਨ ਦਾ ਇੱਕ ਦਲਜੀਤ ਜੀ ਇਹ ਵੀ ਬਣ ਸਕਦਾ ਕਿ ਅਸੀਂ ਉਹਨਾਂ ਦਾ ਦੋਸ਼ ਕਿਉਂ ਚੱਕੀਏ। ਜੇ ਪੰਜਾਬ ਦੀ ਆਵਾਮ ਦੀ ਜ਼ਿਆਦਾ ਸੋਚ ਇਸ ਗੱਲ ਚੱਲੀ ਆ ਕਿ ਅਕਾਲੀ ਉਹ ਤੁਹਾਡੇ ਰਾਜ ਦੇ ਵਿੱਚ ਸਾਰਾ ਕੁਝ ਹੋਇਆ, ਤੁਸੀਂ ਸਮੇਂ ਸਿਰ ਇਹਨਾਂ ਚੀਜ਼ਾਂ ਦਾ ਇਨਸਾਫ ਨਹੀਂ ਕੀਤਾ, ਤੁਸੀਂ ਵਿੱਚ ਸ਼ਮੂਲੀਅਤ ਕੀਤੀ ਸੀਗੀ ਤੇ ਤੁਸੀਂ ਮਾੜੇ ਆ, ਅਸੀਂ ਤੁਹਾਨੂੰ ਦੋਸ਼ੀ ਠਹਿਰਾਤਾ ਕਿ ਆਮ ਲੋਕ ਰਾਏ ਆ। BJP ਨੇ ਆਪਣੇ ਆਪ ਨੂੰ ਅਲੱਗ ਕਰਕੇ ਆਪਣਾ ਝੰਡਾ ਚੱਕ ਲਿਆ ਕਿ ਨਹੀਂ ਸਾਡੇ ਬਾਰੇ ਵੀ ਸੋਚੋ, ਅਸੀਂ ਥੋੜਾ ਸੀ ਇਹਨਾਂ ਦੇ ਨਾਲ, ਸਾਨੂੰ ਤੁਸੀਂ ਲੈ ਕੇ ਆਓਗੇ, ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਉੱਥੋਂ ਉਹ ਥੋੜੇ ਜਿੱਤਦੇ ਵੀ ਦਿਸਦੇ ਆ। ਤੀਸਰਾ, BJP ਦੇ ਲੀਡਰਾਂ ਕੋ ਕਹਿਣ ਨੂੰ ਕੀ ਸੀ, ਹੋਰ ਕੋਈ ਦਲਜੀਤ ਜੀ ਕੋਈ ਖਾਸ ਗੱਲ ਨਹੀਂ ਸੀਗੀ। ਵੈਸੇ ਤਾਂ ਇਹ ਜਿਹੜੀ ਇਲੈਕਸ਼ਨ ਸੀਗੀ ਕਿਸੇ ਮੁੱਦੇ ਤੇ ਲੜੀਆਂ ਹੀ ਨਹੀਂ ਗਈਆਂ, ਮੈਂ ਸਾਫ਼ ਹੀ ਕਹਿ ਦਿੰਦਾ, ਕੋਈ ਮੁੱਦਾ ਸਾਹਮਣੇ ਨਹੀਂ ਆਇਆ। ਲੁਕਮਾ ਜਾਂ ਮਾੜਾ ਜਾਂ ਉਹ ਵੀ ਮੇਨ ਲੀਡਰ ਨੇ ਘੱਟ ਬੋਲਿਆ, ਪਿੱਛੋਂ ਆ ਕੇ ਕਿਸੇ ਨੇ ਆ ਕੇ ਬੋਲ ਦਿੱਤਾ। ਦੇਖ ਲਓ ਜੀ, ਫਿਰ ਦਿੱਲੀ ਦੇ ਵਿੱਚ ਤਾਂ ਹੁਣ ਸਾਡਾ ਫਿਰ ਰਾਜ ਆ, ਗਾਹਾਂ ਵੀ ਅਸੀਂ ਆਉਣਾ ਆ। ਇੱਕ ਦਾਬਾ ਵੋਟਾਂ ਦੇ ਪਾਤਾ ਕਿ ਜੇ ਤੁਸੀਂ ਸਾਨੂੰ ਇੱਥੇ ਮੌਕਾ ਦੇ ਦੋਗੇ ਤਾਲਮੇਲ ਫਿਰ ਸੋਹਣਾ ਬਣ ਜਾਊਗਾ, ਤੁਹਾਡਾ ਜੀਵਨ ਸਫਲਾ ਹੋ ਜਾਊਗਾ। ਇਸ ਤਰ੍ਹਾਂ ਦੇ ਲੱਛੇਦਾਰ ਭਾਸ਼ਣ ਵੀ ਦੇ ਦਿੱਤੇ ਆ। ਤੇ ਤੀਸਰਾ ਜਿਹੜੀ ਇੱਕ ਅਹਿਮ ਚੀਜ਼ ਆ, ਜੇ BJP ਕੋਲ ਕੁਝ ਦੇਣ ਪਾਉਣ ਨੂੰ ਇੱਥੇ ਹੈ ਨਹੀਂ ਸੀ ਜਾਂ ਉਹਨਾਂ ਨੇ ਮੰਨਿਆ ਸੀਗਾ ਕਿ ਅਸੀਂ ਕਿਹੜਾ ਕੋਈ ਸੀਟ ਜਿੱਤਣੀ ਆ, ਫਿਰ ਵੀ ਉਹਨਾਂ ਨੇ ਇੰਨੀ ਸ਼ਿੱਦਤ ਨਾਲ ਇਹ ਚੋਣ ਕਿਉਂ ਲੜੀ ਆ, ਉਹ ਵੀ ਇੱਕ 10 ਮਹੀਨੇ ਦੇ ਕੈਂਡੀਡੇਟ ਦੇ ਉੱਪਰ। ਤੇ ਉਸ ਤੋਂ ਬਾਅਦ ਤਾਂ 2024 ਚ ਫਿਰ ਨਵੀਂ ਗੇਮ ਖੇਲਣੀ ਪੈਣੀ ਆ। ਉਹਦਾ ਦਲਜੀਤ ਜੀ ਇੱਕ ਸਿੱਧਾ ਔਰ ਸਾਫ਼ ਰੀਜ਼ਨ ਇਹੀ ਹੈ ਜੀ, ਇੱਕ ਰੀਜ਼ਨ ਇਹੀ ਆ ਕਿ ਆਪਣੇ ਆਪ ਨੂੰ ਅਲੱਗ ਕਰਕੇ ਦੱਸੋ ਕਿ ਭਾਈ ਜੀ ਇਹ ਦੋਸ਼ੀ ਆ ਤੇ ਇਹਨਾਂ ਨੂੰ ਮਨਾਂ ਨਾਲ ਸਜ਼ਾਵਾਂ ਦੇਣੀਆਂ ਦਿਓ, ਕੋਰਟ ਆਪਣੀਆਂ ਦਿੰਦੀ ਰਹਿਣਗੀਆਂ, ਸਾਡੇ ਬਾਰੇ ਥੋੜਾ ਹੋਰ ਹਿਸਾਬ ਨਾਲ ਸੋਚੋ, ਅਸੀਂ ਇਦਾਂ ਦੇ ਨਹੀਂ ਹੈਗੇ। ਦੂਸਰਾ ਇਹ ਆ, ਕੱਲ ਨੂੰ ਅਗਰ BJP ਜਾਂ ਅਕਾਲੀ ਦਲ ਜਿਸ ਤਰ੍ਹਾਂ ਦੇ ਹੁਣ ਸੁਰ ਨਿਕਲ ਕੇ ਵੀ ਆਇਆ ਸੀ, 2-3 ਲੀਡਰਾਂ ਦੇ ਬਿਆਨ ਵੀ ਆਇਆ ਕਿ ਅਸੀਂ ਇਕੱਠੇ ਹੋਣ ਜਾ ਰਹੇ ਹਾਂ, ਹੋ ਵੀ ਸਕਦੇ ਆ ਰਾਜਨੀਤਿਕ ਪਾਰਟੀਆਂ ਨੇ। ਜੇ BSP ਦੇ ਨਾਲ ਅਕਾਲੀ ਦਲ ਦਾ ਮਿਲਵਰਤਨ ਸਹੀ ਨਾ ਹੋਇਆ, ਹੋ ਸਕਦਾ ਕੱਲ ਨੂੰ BJP ਦੇ ਨਾਲ ਇਹਨਾਂ ਦਾ ਗੱਠਜੋੜ ਹੋ ਜਾਵੇ। BJP ਨੇ ਨਾਲ ਜਾਂ ਅਕਾਲੀ ਦਲ ਦਾ ਜੇ ਗੱਠਜੋੜ ਸੰਭਵ ਹੋਇਆ ਤਾਂ ਉੱਥੇ ਇੱਕ ਸਮੀਕਰਨ ਦੇਖੀ ਜਾਊਗੀ ਕਿ ਵੋਟ ਬੈਂਕ ਕਿਹਦਾ ਜ਼ਿਆਦਾ ਆ, ਕੇਡਰ ਕਿਹਦਾ ਜ਼ਿਆਦਾ ਕੰਮ ਕਰ ਰਿਹਾ ਹੈ। ਕੇਡਰ ਜਿਹਦਾ ਕੰਮ ਕਰਦਾ ਹੋਊਗਾ ਤਾਂ ਉਹਨੂੰ ਵੋਟ ਬੈਂਕ ਜਾਏਗੀ। ਸੰਗਰੂਰ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਫਾੜੀ ਰਿਹਾ ਆ,
ਅਕਾਲੀ ਦਲ ਸਾਬਤ ਨਹੀਂ ਕਰ ਸਕਿਆ ਕਿ ਅਸੀਂ ਤੁਹਾਡੇ ਨਾਲ ਖਰੇ ਹਾਂ। ਉੱਥੇ ਬੀਜੇਪੀ ਵਾਲੇ ਆਪਣੇ ਆਪ ਨੂੰ ਖਰਾ ਸਾਬਤ ਕਰ ਗਏ। ਬੀਜੇਪੀ ਨੇ ਜਾਣਬੁੱਝ ਕੇ ਇੱਥੇ ਜ਼ੋਰ ਲਾਇਆ ਹੋਇਆ, ਸੀਟ ਸ਼ਾਇਦ ਜਿੱਤਣ ਲਈ ਨਹੀਂ, ਅਕਾਲੀ ਦਲ ਨੂੰ ਇਹ ਦਿਖਾਉਣ ਦੇ ਲਈ ਕਿ ਅਸੀਂ ਤੁਹਾਡੇ ਨਾਲ ਇੱਥੇ ਵੀ ਬਿਹਤਰ ਹਾਂ। ਕੱਲ ਨੂੰ ਇਹ ਚਾਹੇ ਹਾਰ ਜਾਣ ਇਹ, ਲੇਕਿਨ ਚੌਥੇ ਦੇ ਵਿੱਚੋਂ ਤੀਜੇ ਨੰਬਰ ਤੇ ਬੀਜੇਪੀ ਆ ਜਾਂਦੀ ਆ ਜਾਂ ਇੱਕ ਨੰਬਰ ਅਕਾਲੀ ਦਲ ਪਿੱਛੇ ਖਿਸਕ ਜਾਂਦੇ ਆ। ਇਹ ਅਕਾਲੀ ਦਲ ਲਈ ਨਮੋਸ਼ੀ ਹੋਏਗੀ ਔਰ ਬੀਜੇਪੀ ਲਈ ਬਸ ਇੰਨੀ ਜਿੱਤ ਹੋਏਗੀ। ਜਦੋਂ ਕੱਲ ਨੂੰ ਇਹ ਮਲਬਾਤਣ ਕਰਨਗੇ, ਬੀਜੇਪੀ ਵਾਲੇ ਆਪਣੇ ਉੱਪਰ ਲੱਤ ਉੱਪਰ ਰੱਖਣਗੇ, ਸੀਟ ਮਨਮਰਜ਼ੀ ਦੀ ਲਿਆ ਕਰਨਗੇ ਕਿ ਅਸੀਂ ਤਾਂ ਤੁਹਾਡੇ ਨਾਲ ਖਰੇ ਆ। ਤੇ ਚਲੋ ਖੈਰ, ਮੈਂ ਲਾਸਟ ਦੇ ਵਿੱਚ ਇੱਕ ਤੁਸੀਂ ਦੱਸਦੇ ਆ ਵੀ ਅਹਿਮ ਇੱਕ ਕੈਂਡੀਡੇਟ ਇੱਥੇ ਹੈਗਾ ਨੀਟੂ ਸ਼ਟਰਾਂ ਵਾਲਾ। ਖਾਸ ਤੌਰ ਤੇ ਭਾਵੇਂ ਵੋਟਾਂ ਨਾ ਪਈਆਂ ਹੁਣ, ਪਰ ਉਹਨੇ ਦਿਲ ਬਹੁਤ ਲਾਇਆ ਸੋਸ਼ਲ ਮੀਡੀਆ ਦੇ ਉੱਤੇ ਵੀ। ਤੇ ਚਲੋ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਵਿਚਾਰੇ ਨੇ 2 ਵਾਰੀ ਕੁੱਟ ਵੀ ਖਾਧੀ ਆ, ਭਾਵੇਂ ਵੋਟਾਂ ਮਿਲਣ ਨਾ ਮਿਲਣ। ਪਰ ਇੱਕ ਤਰ੍ਹਾਂ ਦੇ ਨਾਲ ਨੀਟੂ ਸ਼ਟਰਾਂ ਵਾਲਾ ਇਹ ਜ਼ਰੂਰ ਕਹਿਣ ਦੇ ਵਿੱਚ ਸਫਲ ਹੋਇਆ, ਕਿਉਂਕਿ ਪਹਿਲਾਂ ਲੋਕਾਂ ਨੂੰ ਇਹ ਲੱਗਦਾ ਹੈ ਵੀ ਸ਼ਾਇਦ ਅਸੀਂ ਤਾਂ ਲੜੇ ਨਹੀਂ ਸਕਦੇ। ਘੱਟੋ ਘੱਟ ਜੇ ਕਹੀਏ ਆਪਾਂ ਵੀ ਉਹਨੇ ਇੱਕ ਇਹ ਜਾਗਰਤੀ ਤਾਂ ਲਿਆਂਦੀ ਆ ਵੀ ਲੋਕਾਂ ਨੂੰ ਇਹ ਲੱਗਣ ਲੱਗਾ ਹਾਂ ਆਪਾਂ ਵੀ ਪੇਪਰ ਭਰ ਸਕਦੇ ਹਾਂ, ਇੰਡੀਪੈਂਡੈਂਟਲੀ ਅਸੀਂ ਵੀ ਕੁਝ ਕਰ ਸਕਦੇ ਹਾਂ। ਇੱਕ ਤਰ੍ਹਾਂ ਦੇ ਨਾਲ ਜ਼ਰੂਰ ਇਸ ਗੱਲ ਦਾ ਪ੍ਰਚਾਰ ਜਿਹੜਾ ਹੋਇਆ ਕਿ ਆਮ ਬੰਦਾ ਜਿਹੜਾ ਆ ਉਹ ਵੀ ਇਹਨਾਂ ਨੂੰ ਜਿਹੜੇ ਵੱਡੇ ਵੱਡੇ ਧੜੱਲੇਦਾਰ ਮੰਨੇ ਜਾਂਦੇ, ਕਿਉਂਕਿ ਇਹ ਕਰੋੜਾਂ ਦੀ ਗੇਮ ਹੁੰਦੀ ਆ, ਕਿ ਆਮ ਬੰਦਾ ਵੀ ਜੇ ਆ ਨਜ਼ਾਰਾ ਲੈਣ ਦੇ ਲਈ ਜ਼ਰੂਰ ਇੱਕ ਤਰ੍ਹਾਂ ਦੇ ਨਾਲ ਖੜ ਸਕਦਾ ਆ। ਜੇ ਦਲਜੀਤ ਜੀ ਮੰਨ ਲਓ ਜਦੋਂ ਸੰਗਰੂਰ ਦੀ ਇਲੈਕਸ਼ਨ ਹੋਈ ਆ ਜੀ, ਲੋਕਾਂ ਨੇ ਫਤਵਾ ਦੇ ਦਿੱਤਾ ਕਿ ਕੋਈ ਪਾਰਟੀ ਨਹੀਂ, ਨੋ ਪਾਰਟੀ, ਅਸੀਂ ਤਾਂ ਇਸ ਸੋਚ ਨੂੰ ਵੋਟ ਪਾਵਾਂਗੇ। ਉਸ ਸੋਚ ਨੂੰ ਕੱਲ੍ਹ ਸਿਮਰਜੀਤ ਸਿੰਘ ਮਾਨ ਨੇ ਕੈਸ਼ੀ ਕਰਨਾ ਕਹਿ ਸਕਦੇ ਹਾਂ, ਜਾਂ ਚਲੋ ਉਹਨਾਂ ਦੀ ਇਸ ਤਰ੍ਹਾਂ ਸੋਚ ਸੀਗੀ ਵੀ ਉਹਨਾਂ ਨਾਲ ਮੈਚ ਕਰਕੇ ਲੋਕਾਂ ਨੇ ਉਧਰ ਦੇ ਦਿੱਤਾ। ਮੰਨ ਲਓ ਉੱਥੇ ਸਿਮਰਜੀਤ ਸਿੰਘ ਮਾਨ ਨਹੀਂ ਸੀਗੇ, ਉੱਥੇ ਨੀਟੂ ਸ਼ਟਰ ਵਾਲਾ ਫਿੱਟ ਹੋ ਜਾਂਦਾ, ਜਿੱਤ ਗਿਆ ਸੀ ਨਾ। ਸੋਚ ਉਹ ਥੋੜਾ ਦੇਰ ਜਾਂ ਮਹੀਨਾ ਜਾਂ ਸਾਲ ਪਹਿਲਾਂ ਉਦਾਂ ਦੀ ਸੋਚ ਦੇ ਥੋੜੇ ਬਿਆਨ ਦਿੰਦਾ ਰਹਿੰਦਾ, ਸੋਚ ਜੁੜ ਜਾਣੀ ਸੀ, ਲੋਕਾਂ ਨੂੰ ਲੱਗਣਾ ਵੀ ਇਹ ਰਾਈਟ ਕੈਂਡੀਡੇਟ ਹੈ। ਸੋ ਇਹ ਮੌਕਾ ਮਿਲ ਸਕਦਾ ਕਿਤੇ। ਬਿਲਕੁਲ, ਕੋਈ ਨਹੀਂ, ਨੀਟੂ ਸ਼ਟਰ ਵਾਲੇ ਇੱਦਾਂ ਲੱਗੇ ਰਹੋ। ਘੱਟੋ ਘੱਟ ਜਿਹੜੇ ਇੱਕ ਹੁੰਦਾ ਨਹੀਂ ਕਿ ਆਪਾਂ ਇੱਕ ਫਿਲਮ ਦੇਖਦੇ ਆ ਜਾਂ ਸ਼ੇਕਸਪੀਅਰ ਦੇ ਜਿਹੜੇ ਡਰਾਮੇ ਆ ਉਹ ਦੇਖਦੇ ਆ, ਉਹ ਚ ਇੱਕ ਬੰਦਾ ਹੁੰਦਾ ਉਹ ਹਸਾਉਣ ਲਈ ਰੱਖਿਆ ਹੁੰਦਾ ਕਮੇਡੀਅਨ, ਤੇ ਇਹ ਜ਼ਰੂਰ ਨੀਟੂ ਸ਼ਟਰਾਂ ਵਾਲਾ ਲੋਕਾਂ ਦਾ ਵੀ ਇੰਟਰਸਟ ਜਿਹੜਾ ਵੋਟ ਪਾਉਂਦੇ ਨਹੀਂ ਪਾਉਂਦੇ ਉਹ ਬਾਅਦ ਦੀ ਗੱਲ ਹੈ, ਤੇ ਘੱਟੋ ਘੱਟ ਜਿਹੜਾ ਫਨ ਜ਼ਰੂਰ ਹੋ ਜਾਂਦਾ। ਖੈਰ ਦੋਸਤੋ, 13 ਤਰੀਕ ਨੂੰ ਆਪਾਂ ਰਿਜ਼ਲਟ ਜਿਹੜੇ ਦੇਖਦੇ ਆ। ਖਾਸ ਤੌਰ ਦੇ ਉੱਤੇ ਅੱਜ ਜਿਹੜੇ ਇਸ ਗੱਲ ਵਿੱਚ ਡਿਸਕਸ਼ਨ ਲਸਾੜਾ ਸਾਹਿਬ ਨੇ ਜੋ ਕੁਝ ਦੱਸਿਆ, ਉਹ 2024 ਦੀਆਂ ਚੋਣਾਂ ਦੇ ਵਿੱਚ ਕੀ ਹੋ ਸਕਦਾ, ਜਾਂ ਜਿਹੜੇ ਰਾਜਨੀਤਿਕ ਹਾਲਾਤ ਕਿੱਧਰ ਵੱਲ ਨੂੰ ਜਾ ਸਕਦੇ, ਕਿੱਧਰ ਵੱਲ ਨੂੰ ਕਰਵਟ ਲੈ ਸਕਦੇ ਆ। ਫਿਰ ਗੱਲਬਾਤ ਜਿਹੜੀ ਆ ਅਗਲੇ ਪ੍ਰੋਗਰਾਮ ਦੇ ਵਿੱਚ ਹੋਰ ਕਰਾਂਗੇ। ਹਰਜੀਤ ਲਸਾੜਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਟੂਡੀਓ ਦੇ ਵਿੱਚ ਆਏ। ਤੇ ਦਰਸ਼ਕੋ, ਤੁਸੀਂ ਵੀ ਇੰਡੋਸ ਟੀਵੀ ਦੇ ਚੈਨਲ ਦੇ ਉੱਤੇ ਤੁਸੀਂ ਫੀਡਬੈਕ ਦੇ ਸਕਦੇ ਹੋ ਇਸ ਜਿਹੜੀ ਅੱਜ ਦੀ ਡਿਸਕਸ਼ਨ ਹੈ ਇਸ ਬਾਬਤ। ਮਿਲਾਂਗੇ ਹੁਣ ਅਗਲੇ ਪ੍ਰੋਗਰਾਮ ਦੇ ਵਿੱਚ। ਆਪਣਾ ਖਿਆਲ ਰੱਖਿਓ, ਰੱਬ ਰਾਖਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਦੋਸਤੋ, ਅੱਜ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਆਏ ਹਾਂ ਜਲੰਧਰ ਇਲੈਕਸ਼ਨ ਦੇ ਬਾਰੇ। ਜਲੰਧਰ ਚੋਣਾਂ ਜਿਹੜੀਆਂ 10 ਤਰੀਕ ਨੂੰ ਵੋਟਾਂ ਪੈ ਗਈਆਂ, 54% ਦੇ ਕਰੀਬ ਜਿਹੜੀ VOTING ਉੱਥੇ ਹੋਈ ਆ। 13 ਤਰੀਕ ਨੂੰ ਰਿਜ਼ਲਟ ਜਿਹੜਾ ਉਹ ਆ ਜਾਣਾ ਆ, ਤੇ ਕੈਂਡੀਡੇਟਸ ਦੀ ਜਿਹੜੀ ਕਿਸਮਤ ਆ ਉਹ EVM ਮਸ਼ੀਨਾਂ ਦੇ ਵਿੱਚ ਕੈਦ ਹੋ ਗਈ ਆ। ਪਰ ਕਿਹੋ ਜਿਹੇ ਪੱਖ ਹੈਗੇ ਆ, ਬਾਈਪੋਲ ਵੀ ਜਿਹੜੇ ਆ ਆਉਣੇ ਸ਼ੁਰੂ ਹੋ ਗਏ ਆ, ਖਾਸ ਤੌਰ ਦੇ ਉੱਤੇ ਕਿਉਂਕਿ ਕਰਨਾਟਕ ਦੇ ਵਿੱਚ ਵੀ ਚੋਣਾਂ ਹੋਈਆਂ, ਜਿੱਥੇ ਕਿ ਕਾਂਗਰਸ ਤੇ ਭਾਜਪਾ ਦੇ ਵਿੱਚ ਬਹੁਤ ਤਕੜੀ ਜਿਹੜੀ ਟੱਕਰ ਆ ਉੱਥੇ ਹੋਈ ਆ। ਤੇ ਨਾਲ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਹੈਂਗ ਜਿਹੜੀ ਮੈਜੋਰਟੀ ਆ ਉਹ ਸਾਰਿਆਂ ਨੂੰ ਮਿਲੇ, ਤੇ ਉਹਦੇ ਨਾਲ ਸ਼ਾਇਦ ਜਨਤਾ ਦਲ ਜਿਹੜਾ ਸੈਕੂਲਰ ਆ ਦੇਵੇ ਗੌੜਾ ਵਾਲਾ, ਤੇ ਹੋ ਸਕਦਾ ਉਹਨੂੰ ਵੀ ਕੁਛ ਨਾ ਕੁਛ ਜਿਹੜਾ ਉਹਦੇ ਵਿੱਚੋਂ ਪ੍ਰਾਪਤ ਹੋ ਜਾਵੇ। ਉਹਦੀ ਜਿਹੜੀ ਭੂਮਿਕਾ ਆ ਉਹ ਅਹਿਮ ਹੋ ਜਾਣੀ ਆ। ਪਰ ਅੱਜ ਦਾ ਜਿਹੜਾ ਮੁੱਦਾ ਆ ਆਪਾਂ ਜਲੰਧਰ ਬਾਈਪੋਲ ਦੇ ਅਕੋਰਡਿੰਗ ਰੱਖਾਂਗੇ, ਜਿੱਥੇ ਕਿ ਮਰਹੂਮ ਸੰਤੋਖ ਚੌਧਰੀ ਜਿਹੜੇ ਕਿ ਜਿੱਤੇ ਹੋਏ ਸੀ। ਰਾਹੁਲ ਗਾਂਧੀ ਦੀ ਕੰਪੇਨ ਜਿਹੜੀ ਚੱਲ ਰਹੀ ਸੀ, ਜਦੋਂ ਉਹਨਾਂ ਨੇ ਰੋਡ ਸ਼ੋਅ ਜਿਹੜੇ ਇੱਧਰ ਕਰ ਰਹੇ ਸੀ, ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗਏ ਸੀ, ਉਸ ਦੇ ਦੌਰਾਨ ਉਹਨਾਂ ਨੂੰ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਜਿਹੜੀ ਹੋ ਗਈ ਸੀ। ਉਸ ਤੋਂ ਬਾਅਦ ਇਹ ਸੀਟ ਖਾਲੀ ਸੀ, ਭਾਵੇਂ ਕਿ ਸਿਰਫ 1 ਸਾਲ ਦੇ ਕਰੀਬ ਜਿਹੜਾ ਬਚਿਆ ਹੋਇਆ ਸੀ ਸਮਾਂ, ਪਰ ਕਿਉਂਕਿ 6 ਮਹੀਨੇ ਦੇ ਵਿੱਚ ਜਿਹੜੀ ਇਲੈਕਸ਼ਨਸ ਆ ਉਹ ਕਰਾਉਣੀਆਂ ਹੁੰਦੀਆਂ ਆ, ਉਸੇ ਆਧਾਰ ਦੇ ਉੱਤੇ ਜਿਹੜੀ ਇਲੈਕਸ਼ਨ ਆ ਉਹ ਹੋਈ ਆ। ਪਰ ਲੋਕਾਂ ਦਾ ਵੀ ਏਡਾ ਕੋਈ ਤਕੜਾ ਰੁਝਾਨ ਦੇਖਣ ਨੂੰ ਜਿਹੜਾ ਨਹੀਂ ਮਿਲਿਆ, ਕਿਉਂਕਿ ਇਹ ਸ਼ੋਅ ਹੀ ਕਰਦਾ 54% ਜਿਹੜੀ VOTING ਹੋਈ ਆ। ਤੇ ਖੈਰ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਚਰਚਾ ਜਿਹੜੀ ਕਰਾਂਗੇ, ਤੇ ਨਾਲ ਨੇ ਮੇਰੇ ਹਰਜੀਤ ਲਸਾੜਾ ਜੀ। ਹਰਜੀਤ ਲਸਾੜਾ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਤੇ ਲਸਾੜਾ ਸਾਹਿਬ, VOTING ਦੇ ਵਿੱਚ ਕਿਉਂਕਿ ਆਪਣੇ ਹੁੰਦਾ ਆ ਵੀ ਬਹੁਤ ਜ਼ਿਆਦਾ VOTING, ਵੈਸੇ ਤਾਂ ਇਹ ਹੁੰਦਾ ਆ ਵੀ ਜਿੰਨੀ ਛੋਟੀ ਚੋਣ ਹੁੰਦੀ ਆ ਉਨੀ ਜਿਹੜੀ ਲੋਕਾਂ ਦੇ ਵਿੱਚ ਇਨਵੋਲਵਮੈਂਟ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ। ਖਾਸ ਤੌਰ ਤੇ ਜੇ ਆਪਾਂ ਸਰਪੰਚ ਦੀ ਗੱਲ ਕਰ ਲਈਏ, ਉੱਥੇ ਬਹੁਤ ਜ਼ਿਆਦਾ VOTING ਹੁੰਦੀ ਆ। ਪਰ ਲੋਕ ਸਭਾ ਦੇ ਵਿੱਚ ਰੁਝਾਨ ਏਡਾ ਦੇਖਿਆ ਨਹੀਂ ਜਾਂਦਾ, ਪਰ ਬਾਈਪੋਲ ਹੋਈ ਆ ਤੇ ਏਡਾ ਰੁਝਾਨ ਜਿਹੜਾ ਆ ਬਹੁਤਾ ਚੱਲਿਆ ਨਹੀਂ ਲੋਕਾਂ ਦੇ ਵਿੱਚ, ਸ਼ਾਇਦ ਇਸ ਕਰਕੇ ਕਿ ਸਾਲ ਦੇ ਲਈ ਚਲੋ ਚੋਣਾਂ ਆ, ਤੇ 54% ਜਿਹੜੀ ਕਿਹੋ ਜਿਹਾ ਲੱਗਦਾ ਬਹੁਤ ਘੱਟ ਜਿਹੜੀ ਹੋਈ ਆ। ਜੀ ਦਲਜੀਤ ਜੀ, ਤੁਸੀਂ ਸਾਲ ਦਾ ਸਮਾਂ ਬੋਲਿਆ, ਵੈਸੇ 10 ਮਹੀਨੇ ਬਚੇ ਆ। 10 ਮਹੀਨੇ ਦਾ MP ਬਣਨਾ ਹੈ, ਫਿਰ 2024 ਤੁਹਾਡੀ ਅਮਰੂਹਾਂ ਦੇ ਉੱਪਰ ਖੜਾ ਆ।
54% ਦੀ ਤੁਸੀਂ ਗੱਲ ਕੀਤੀ ਆ। ਸੋ 54% ਰੁਝਾਨ ਕੋਈ ਐਡਾ ਨਹੀਂ ਹੈਗਾ, ਆਪਾਂ ਕਹਿੰਦੇ 50-50 ਰਹਿ ਗਿਆ ਆ ਜੀ। ਲੇਕਿਨ ਦੋ ਤਿੰਨ ਚੀਜ਼ਾਂ ਇਹਦੇ ਵਿੱਚ ਦੇਖਣੇ ਵਾਲੀਆਂ ਆ ਕਿ ਲੋਕਾਂ ਨੇ ਚਾਹੇ ਰੁਝਾਨ ਘੱਟ ਲਾਇਆ, ਲੇਕਿਨ ਜਿਹੜੀਆਂ ਪਾਰਟੀਆਂ ਸੀਗੀਆਂ ਉਹਨਾਂ ਇਹਨਾਂ ਨੇ ਪੂਰਾ ਨਿੱਠ ਕੇ ਇਹਦੇ ਵਿੱਚ ਧਿਆਨ ਲਗਾਇਆ। ਗੱਲ ਵੀ ਇੱਜ਼ਤ ਦਾਅ ਤੇ ਲੱਗੀ ਹੋਈ ਸੀਗੀ। ਕੋਈ ਚਾਹੁੰਦਾ ਸੀਗਾ ਕਿ ਸਾਡੀ ਸੰਗਰੂਰ ਦੀ ਹਾਰ ਆ, ਅਸੀਂ ਇੱਥੋਂ ਦੁਬਾਰਾ ਦਾ ਹਰਾ ਨਾ ਦਈਏ। ਕਿਸੇ ਦਾ ਇਹ ਦਾਅ ਤੇ ਲੱਗਾ ਸੀਗਾ ਕਿ ਇਹ ਤਾਂ ਸਾਡੀ ਸੀਟ ਹੁੰਦੀ ਆ, ਕਿਤੇ ਅਸੀਂ ਹਾਰ ਕੇ ਤਾਂ ਨਮੋਸ਼ੀ ਬਹੁਤ ਹੋਣੀ ਆ। ਤਾਂ ਉਹਦੇ ਸੰਦਰਭ ਦੇ ਵਿੱਚ ਉਹ ਵਾਲੀ ਪਾਰਟੀ ਫਿਰ ਇਸ ਵਾਰ ਕਿਸੇ ਲੀਡਰ ਨੇ ਕੋਈ ਘਟੀਆ ਬਿਆਨ ਨਹੀਂ ਦਿੱਤਾ ਜਾਂ ਇਹ ਨਹੀਂ ਉੱਥੇ ਸ਼ੋਅ ਕੀਤਾ ਕਿ ਅਸੀਂ ਆਪਸ ਵਿੱਚ ਲੜੇ ਹੋਏ ਆ। ਚੁੱਪ ਚਪੀ ਤਾਂ ਇੱਕ ਦੂਸਰੇ ਨੂੰ ਸਮਰਥਨ ਦੇ ਕੇ ਚੋਣ ਲੜੀ। ਆਪਾਂ ਲੀਡਰ ਦੀ ਗੱਲ ਕਰ ਲਈ, ਬਿਆਨਾਂ ਦੀ ਗੱਲ ਕਰ ਲਈਏ, ਉਮੀਦਵਾਰ ਬਾਕੀ ਤਾਂ ਬੋਲਦੇ ਰਹੇ ਆ, ਜਿਹੜੇ ਵੱਡੇ ਲੀਡਰ ਆ ਉਹ ਦਿੰਦੇ ਰਹੇ ਆ ਬਿਆਨ, ਪਰ ਕੈਂਡੀਡੇਟ ਜਿੰਨੇ ਵੀ ਆ, ਚਾਹੇ ਉਹ ਕਾਂਗਰਸ ਦੇ ਸੀ, ਕਾਂਗਰਸ ਦੇ ਤੁਸੀਂ ਦੇਖੋ ਵੀ ਖਬਰਾਂ ਦੇ ਵਿੱਚ ਆਏ ਨਹੀਂ ਉਹ ਬੀਬੀ ਜੀ ਮਿਸਿਸ ਸੰਤੋਸ਼ ਚੌਧਰੀ, ਤੇ ਉਦੋਂ ਇਲਾਵਾ ਜਿੰਨੇ ਵੀ ਚਾਹੇ ਉਹ ਅਕਾਲੀ ਦਲ ਦੇ ਨੇ ਉਹਨਾਂ ਦਾ ਜਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਨੇ, ਚਾਹੇ ਸੰਯੁਕਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੇ, ਕਿਸੇ ਦਾ ਵੀ ਬਿਆਨ ਜਿਹੜਾ ਆ ਬਿਆਨਬਾਜ਼ੀ ਆਈ ਨਹੀਂ। ਇਹ ਤੋਂ ਕੀ ਲੱਗਦੇ ਹੋ ਵੀ ਚੁੱਪ-ਚਾਪ ਜਿਹੇ ਇਹ ਚੋਣਾਂ ਦੇ ਵਿੱਚ ਮੁੱਦੇ ਜਿਹੜੇ ਰਹੇ ਆ? ਜੀ ਦਲਜੀਤ, ਬਹੁਤ ਅਹਿਮ ਤੁਸੀਂ ਵਿੱਚੋਂ ਇੱਕ ਹਿੱਸਾ ਕੱਢ ਲਿਆ ਆ ਵੀ ਸਾਰਾ ਚੁੱਪ-ਚਾਪ ਆ, ਲੇਕਿਨ ਉਸ ਚੁੱਪ-ਚਾਪ ਦੇ ਵਿੱਚ ਪੂਰਾ ਤਾਮ-ਝਾਮ ਲੱਗਿਆ ਹੋਇਆ ਸੀਗਾ। ਇਸ ਚੁੱਪ-ਚਾਪ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਦੱਸਦਾ ਕਿ ਸਾਡੇ ਕੋਲ ਕੁੱਲ 19 ਉਮੀਦਵਾਰ ਸੀ, ਜਿਹਦੇ ਵਿੱਚ ਸਾਡੇ ਕੋਲ 15 ਮੇਲ ਤੇ 4 ਔਰਤਾਂ ਸੀਗੀਆਂ। ਤਕਰੀਬਨ 16,21,800 ਵੋਟਰ, ਜਿਹਦੇ ਵਿੱਚ ਸ਼ਹਿਰੀ ਆਬਾਦੀ ਜਿਹੜੀ ਵੋਟ ਸੀ 52.93 ਤੇ ਸਾਡੇ ਕੋਲ ਪਿੰਡੂ ਸੀਗੀ 47.07। ਤੇ ਜੇ ਦਲਿਤ ਭਾਈਚਾਰੇ ਦੀ ਆਪਾਂ ਗੱਲ ਕਰੀਏ ਤਾਂ 32% ਹਿੱਸਾ ਫਿਰ ਵੀ ਉੱਥੇ ਕਾਊਂਟ ਕਰਦਾ ਆ, ਜਲੰਧਰ ਦਾ ਜਿਹੜਾ ਪੂਰਾ ਏਰੀਆ। ਤੇ ਉਮੀਦਵਾਰ ਸਾਡੇ ਕੋਲ 19 ਜਿਨ੍ਹਾਂ ਨੇ ਆਪਣੀ ਕਿਸਮਤ ਅਜਮਾਉਣੀ ਆ। ਸੋ ਫਿਲਹਾਲ ਤਾਂ ਚਲੋ ਹੁਣ ਬਟਨਾਂ ਦੇ ਵਿੱਚ ਕੈਦ ਹੋ ਗਏ ਆ। ਬੀਜੇਪੀ ਦੇ ਸੀਗੇ ਸਾਡੇ ਕੋਲ ਇੰਦਰ ਇਕਬਾਲ ਅਟਵਾਲ ਹੋਣੀ, ਅਕਾਲੀ ਦਲ ਤੇ ਬੀਐਸਪੀ ਦਾ ਜਿਹੜਾ ਸਾਂਝਾ ਮੋਰਚਾ ਸੀਗਾ ਡਾਕਟਰ ਸੁਖੀ, ਮੈਨੂੰ ਲੱਗਦਾ ਉਹ ਆਪਣੇ ਕਲੀਨਿਕਾਂ ਨੂੰ ਛੱਡ ਕੇ ਹੁਣ ਵੋਟਾਂ ਵਾਲੇ ਹੋ ਗਏ ਆ, ਪਤਾ ਨਹੀਂ ਹੁਣ ਕਿਸ ਤਰ੍ਹਾਂ ਦਾ ਭਵਿੱਖ ਰਹੇਗਾ। ਤੇ ਸਾਡੇ ਕੋਲ ਆਮ ਆਦਮੀ ਪਾਰਟੀ ਦੇ ਸੀਗੇ ਸੁਸ਼ੀਲ ਕੁਮਾਰ ਰਿੰਕੂ, ਤੇ ਸਿਮਰਜੀਤ ਸਿੰਘ ਮਾਨ ਹੋਣਾ ਦਾ ਉਮੀਦਵਾਰ ਵੀ ਵੈਸੇ ਇਸ ਚੋਣਾਂ ਦੇ ਵਿੱਚ ਹੈਗਾ ਆ। ਮੈਨੂੰ ਨਹੀਂ ਲੱਗਦਾ ਉਹਦੀ ਬੈਕਫੁੱਟ ਤੇ ਸਪੋਰਟ ਦੇ ਉੱਪਰ ਮਾਨ ਸਾਹਿਬ ਆਪ ਆਏ ਆ ਕਦੀ ਖੁੱਲ ਕੇ, ਚਾਹੇ ਉਹ ਸੰਗਰੂਰ ਦੇ ਵਿੱਚ ਜਿੱਥੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਫਤਵਾ ਦੇ ਦਿੱਤਾ। ਉਹ ਅਸਲ ਦੇ ਵਿੱਚ ਕੀ ਆ ਕਿ ਉੱਥੇ ਪਾਰਟੀ ਨਹੀਂ ਕੋਈ ਹਰੀ ਸੀ ਦਲਜੀਤ ਜੀ, ਉੱਥੇ ਲੋਕਾਂ ਨੇ ਇੱਕ ਸੋਚ ਨੂੰ ਵੋਟ ਪਾਤੀ। ਉਹ ਸੀਗੀ ਦੀਪ ਸਿੱਧੂ ਦੀ ਮੌਤ ਐਕਸੀਡੈਂਟ ਜਿਹੜੀ ਹੋਈ ਆ, ਤੇ ਸਾਡੇ ਕੋਲ ਦੂਜੀ ਸੀਗੀ ਮੂਸੇਵਾਲੇ ਦੀ ਮੌਤ, ਜਿਹਦਾ ਕਹਿ ਲਓ ਕਿ ਨੰਗੀ ਅੱਖੀ ਕਤਲ ਕਰ ਦਿੱਤਾ ਗਿਆ। ਉਸ ਸੋਚ ਦਾ ਸਮਰਥਨ ਕਰ ਦਿੱਤਾ ਸੀਗਾ ਸਿਮਰਜੀਤ ਸਿੰਘ ਮਾਨ ਨੇ। ਤੇ ਇਸੇ ਕਰਕੇ ਮੈਨੂੰ ਲੱਗਦਾ ਕਿ ਜਿੰਨੀਆਂ ਉੱਥੇ ਪਾਰਟੀਆਂ ਹਾਰ ਕੇ ਗਈਆਂ, ਅਕਾਲੀ ਦਲ ਤਾਂ ਚਲੋ ਫਾਡੀ ਤੇ ਆ ਗਿਆ, ਉਹਨਾਂ ਨੇ ਇਸ ਗੱਲ ਦਾ ਸੋਗ ਹੀ ਨਹੀਂ ਮਨਾਇਆ। ਉਹਨਾਂ ਨੇ ਇੱਕੋ ਉਹਦਾ ਕਹਿ ਲਓ ਕਿ ਉੱਤਰ ਰੱਖ ਦਿੱਤਾ ਕਿ ਨਹੀਂ, ਇੱਥੇ ਸੋਚੇ ਹੋਰ ਕੰਮ ਕਰਕੇ ਸਾਡੀ ਹਾਰ ਹੀ ਹੈ ਨਹੀਂਗੀ। ਇਸੇ ਕਰਕੇ ਲੋਕ ਚਾਹੇ ਇੱਥੇ ਥੋੜੇ ਜਿਹਾ ਸ਼ਾਂਤੀ ਰਹਿ ਗਿਆ, ਚੁੱਪ ਰਹਿ ਗਿਆ, ਘੱਟ ਵੋਟਿੰਗ ਕਰਨ ਆਏ, ਲੇਕਿਨ ਪਾਰਟੀਆਂ ਦੀ ਆਪਣੀ ਨਾ ਕਹਿ ਲਓ ਕਿ ਉੱਥੇ ਕੜਿੱਕੀ ਫਸੀ ਹੋਈ ਹੈ ਕਿ ਅਸੀਂ ਉਹ ਜਿਹੜਾ ਲਾਂਭਾ ਆ ਜਿੱਥੇ ਸਾਨੂੰ ਕੋਈ ਪਤਾ ਹੀ ਨਹੀਂ ਲੱਗਾ ਕਿ ਸਾਨੂੰ ਨਤਾਰ ਕਿਉਂ ਦਿੱਤਾ ਗਿਆ, ਇੱਥੇ ਅਸੀਂ ਜਿੱਤਣਾ ਹੀ ਜਿੱਤਣਾ ਆ। ਤੇ ਇਹਦੇ ਵਿੱਚ ਸਾਡੇ ਕੋਲ ਕਾਂਗਰਸ ਆਪਣਾ ਪੁਰਾਣਾ ਵਕਾਰ ਬਚਾਉਣਾ ਚਾਹੁੰਦੀ ਹੈ ਕਿ ਇਹ ਤਾਂ ਸਾਡੀ ਸੀਟ ਸੀਗੀ, ਸਾਡੇ ਇੱਥੇ ਵੋਟਾਂ ਹੋਣੀਆਂ। ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਸੰਗਰੂਰ ਵਾਲਾ ਉਹ ਜਿਹੜਾ ਕਲੇਸ਼ ਆ ਉਹ ਦੁਬਾਰਾ ਗੜ ਨਾ ਪਵੇ, ਇੱਥੋਂ ਸਾਨੂੰ ਪੁਸ਼ ਮਿਲੇ। ਤੇ ਬੀਜੇਪੀ ਨੂੰ ਇੱਥੇ ਇੱਕ ਹਲਕੀ ਸ਼ਾਬਾਸ਼ ਦੇਣੀ ਬਣਦੀ ਹੈ ਕਿ ਉਹਨਾਂ ਨੇ ਪਿੰਡ ਪਿੰਡ ਜਾ ਕੇ ਨਾ ਬੂਥ ਲਾਉਣ ਤੱਕ ਦੀ ਗੱਲ ਕੀਤੀ ਆ। ਇਹਦਾ ਮਤਲਬ ਸਾਨੂੰ ਇਹ ਦੇਖਣਾ ਪਊਗਾ ਕਿ ਜਿਹੜੀ ਇਹ ਜਿਮਨੀ ਚੋਣ ਹੋ ਕੇ ਹਟੀ ਆ ਮੌਜੂਦਾ, ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਮੌਜੂਦਾ ਹਕੂਮਤ ਨੇ ਕਿਆ ਖੱਟਿਆ, ਦੂਸਰਾ ਵਿਰੋਧੀ ਧਿਰ ਇਹਦੇ ਵਿੱਚ ਕਿੰਨੀ ਕੁ ਬਾਜੀ ਮਾਰ ਕੇ ਗਏ ਆ, ਤੇ ਤੀਸਰਾ ਇੱਕ ਜਿਹੜਾ ਫੈਕਟਰ ਆ ਕਿ ਜਿਹੜਾ ਬੀਜੇਪੀ ਅਕਾਲੀ ਦਲ ਤੇ ਬੀਐਸਪੀ ਦਾ ਆ। ਆਪਾਂ ਇਹਦੀ ਥੋੜੀ ਗਾਹਾਂ ਜਾ ਕੇ ਚਰਚਾ ਕਰਾਂਗੇ। ਜਿਹੜਾ ਵੋਟ ਬੈਂਕ ਦੀ ਕਹਿੰਦੇ ਨਾ ਰੇਸ਼ੋ ਟੁੱਟਦੀ ਆ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਮਾਰ ਬੀਜੇਪੀ ਅਕਾਲੀ ਦਲ ਤੇ ਬੀਐਸਪੀ ਇਹ ਤਿੰਨਾਂ ਦੇ ਜਿਹੜਾ ਵੋਟ ਬੈਂਕ ਹੈ ਨਾ, ਉੱਥੇ ਘਸਮਾਨ ਜ਼ਿਆਦਾ ਬਚਣਾ ਆ। ਤੇ ਜੇ ਇਹ ਘਸਮਾਨ ਪੇਂਡੂ ਵੋਟ ਦਾ, ਸ਼ਹਿਰੀ ਵੋਟ ਦਾ ਤੇ ਦਲਿਤ ਵੋਟ ਦਾ, ਇਹ ਜੇ ਘਸਮਾਨ ਪੈ ਗਿਆ ਤਾਂ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਬੜੇ ਆਰਾਮ ਨਾਲ ਨਿੱਤਰ ਕੇ ਬਾਹਰ ਆਣਗੇ, ਚਾਹੇ ਥੋੜੀਆਂ ਵੋਟਾਂ ਨਾਲ ਨਿੱਤਰ ਕੇ। ਪਰ ਇਹ ਤਾਂ ਇੱਕ ਜ਼ਰੂਰ ਸਾਬਤ ਹੋਇਆ ਵੀ ਅਕਾਲੀ ਦਲ ਦੇ ਲਈ ਇੱਕ ਕਹਿ ਲਓ ਵੀ ਇੱਕ ਖੁਸ਼ੀ ਦਾ ਪਲ ਹੀ ਕਹਿ ਲਓ ਕਿ ਉਸ ਤਰੀਕੇ ਦਾ ਵਿਰੋਧ ਨਹੀਂ ਹੋਇਆ ਜਿੰਨਾ ਕਿ 2017 ਦੀਆਂ ਚੋਣਾਂ ਤੋਂ ਲਗਾਤਾਰ ਜਿਹੜਾ ਚੱਲਦਾ ਆ ਰਿਹਾ ਕਿ ਲੋਕੀ ਬਹੁਤ ਜ਼ਿਆਦਾ ਭੰਡਦੇ ਆ। ਪਰ ਇਸ ਵਾਰ ਜਿਹੜਾ ਉਮੀਦਵਾਰ ਵੀ ਸ਼ਾਇਦ ਸੁਖਵਿੰਦਰ ਸੁੱਖੀ, ਭਾਵੇਂ ਕਿ ਚਰਚਾ ਜਿਹੜੀ ਆ ਕਈ ਹੋਰ ਨਾਮਾਂ ਦੇ ਉੱਤੇ ਵੀ ਚੱਲਦੀ ਰਹੀ ਆ, ਈਵਨ ਕਿ ਬੀਐਸਪੀ ਨੂੰ ਵੀ ਇਹ ਸੀਟ ਦੇਣ ਲਈ ਛੱਡਣ ਲਈ ਉਹ ਤਿਆਰ ਪਹਿਲਾਂ ਚੱਲ ਰਹੀ ਸੀ ਗੱਲ, ਭਾਵੇਂ ਕਿ ਸੁਖਵਿੰਦਰ ਸੁੱਖੀ ਬੇਸਿਕਲੀ ਇਹ ਵੀ ਬੀਐਸਪੀ ਦੇ ਹੀ ਰਹੇ ਆ,
ਪਹਿਲਾਂ ਚੋਣਾਂ ਕਾਫੀ ਲੜੀਆਂ ਇਹਨਾਂ ਨੇ, ਲੋਕ ਸਭਾ ਦੀਆਂ ਵੀ ਤੇ ਵਿਧਾਨ ਸਭਾ ਦੀਆਂ ਵੀ BSP ਦੇ ਵੱਲੋਂ, ਪਰ ਉਹਨਾਂ ਨੂੰ ਜਿਹੜਾ ਉਤਾਰਿਆ ਗਿਆ। ਪਰ ਅਕਾਲੀ ਦਲ ਲਈ ਤਾਂ ਖੁਸ਼ੀ ਦੀ ਗੱਲ ਇਹ ਹੈਗੀ ਆ ਕਿ ਖਾਸ ਤੌਰ ਦੇ ਉੱਤੇ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਵੀ BSP ਇੱਕ ਬਹੁਤ ਵੱਡਾ, ਜਾਂ ਕਹਿ ਲਓ ਕਿ ਪੰਜਾਬ ਦਾ ਜੇ ਆਪਾਂ ਕੱਢਣਾ ਹੋਵੇ ਕਿ BSP ਦਾ ਵੱਡਾ ਵੋਟ ਬੈਂਕ ਇਸ ਲੋਕ ਸਭਾ ਹਲਕੇ ਦੇ ਵਿੱਚ ਆ। ਕਿੱਦਾਂ ਲੱਗਦਾ ਹੈ ਕਿ ਤੁਹਾਨੂੰ ਬਈ ਟੱਕਰ ਤਾਂ ਫੇਰ ਵੀ ਮਜ਼ਬੂਤ ਹੈਗੀ ਆ ਅਕਾਲੀ ਦਲ ਦੀ? ਜੀ ਦਲਜੀਤ ਜੀ, ਅਕਾਲੀ ਦਲ ਦੇ ਉੱਪਰ ਜਾਣ ਤੋਂ ਪਹਿਲਾਂ ਨਾ ਆਪਾਂ ਸ਼ੁਰੂਆਤ ਕਰਾਂਗੇ ਮੌਜੂਦਾ ਹਕੂਮਤ ਦੇ ਉੱਪਰ, ਫਿਰ ਆਪਾਂ ਕਾਂਗਰਸ ਨੂੰ ਵੀ ਲੈ ਕੇ ਚੱਲਦੇ ਹਾਂ, ਕਿਉਂਕਿ ਜਦੋਂ ਅਕਾਲੀ ਦਲ ਨੂੰ ਆਪਾਂ ਨੂੰ ਦੱਸਣਾ ਪਏਗਾ ਨਾ, ਉਹਦੇ ਨਾਲ ਫਿਰ BSP ਦਾ ਰੋਲ ਵੀ ਅਦਾ ਕਰਨਾ ਪਏਗਾ। 32% ਕਹਿੰਦੇ ਉਹਨਾਂ ਦਾ ਦਲਿਤ ਭਾਈਚਾਰਾ ਹੈਗਾ ਆ, ਇੱਕ ਪੱਕੀ ਵੋਟ ਮੰਨ ਕੇ ਚੱਲਦੇ ਆ। ਤੇ ਇੱਕ ਫੈਕਟਰ ਸਾਨੂੰ ਇਹ ਵੀ ਦੇਖਣਾ ਪਏਗਾ ਕਿ ਹੁਣ ਉਹ ਜਿਹੜਾ ਨਾਮ ਹੈ ਨਾ ਬਲਕੌਰ ਸਿੰਘ, ਹੁਣ ਮੂਹਰੇ ਬਾਪੂ ਲੱਗ ਗਿਆ ਹੈ ਕਿ ਬਾਪੂ ਬਲਕੌਰ ਸਿੰਘ ਦਾ ਜਿਹੜੀਆਂ ਉੱਥੇ ਰੈਲੀਆਂ ਕਰ ਗਿਆ ਬਈ ਵੋਟ ਜਿਹਨੂੰ ਮਰਜ਼ੀ ਪਾ ਦਿਓ, ਪਰ ਮੌਜੂਦਾ ਜਿਹੜੀ ਸੂਬਾ ਸਰਕਾਰ ਹੈ ਉਹਨੂੰ ਵੋਟ ਨਾ ਪਾ ਦਿਓ। ਇਹ ਵੀ ਇੱਕ ਰਾਜਨੀਤਿਕ ਖੇਡ ਦੇਖਣੀ ਪੈਣੀ ਆ ਕਿ ਕਿਤੇ ਇਸ ਸੋਚ ਦੇ ਮਗਰ ਲਾ ਕੇ ਉਹ ਸੰਗਰੂਰ ਵਾਲਾ ਕਿਤੇ ਸੀਨਾ ਦੌਰਾ ਦਾ ਹਰਾ ਹੋ ਜਾਵੇ। ਸੋ ਪਹਿਲੀ ਗੱਲ ਤਾਂ ਦਲਜੀਤ ਦੇ ਵਿੱਚ ਇਹ ਸਮਝਣੇ ਵਾਲੀ ਗੱਲ ਆ ਕਿ ਜਦੋਂ ਕੋਈ ਚੋਣ ਹੁੰਦੀ ਆ, ਵੈਸੇ ਜਿਹੜੀਆਂ ਜਿਮਨੀ ਚੋਣਾਂ ਹੁੰਦੀਆਂ ਆ ਉਹ ਵੀ ਇੰਨੇ ਘੱਟ ਸਮੇਂ ਲਈ, ਜਿਹੜਾ 10 ਮਹੀਨੇ ਲਈ MP ਬਣਨਾ ਆ, ਵੈਸੇ ਸਰਕਾਰਾਂ ਇੰਨਾ ਜ਼ੋਰ ਲਾਉਂਦੀਆਂ ਨਹੀਂ ਹੁੰਦੀਆਂ, ਪਰ ਇੱਥੇ ਇੱਜ਼ਤ ਦਾ ਸਵਾਲ ਬਣ ਗਿਆ। ਇੱਜ਼ਤ ਨਾਲੋਂ ਵੀ ਜ਼ਿਆਦਾ ਜ਼ਰੂਰੀ ਇਹ ਹੁੰਦਾ ਹੈ ਵੀ ਜੇ ਤਾਂ ਮੁਕਾਬਲਾ ਦੋ ਪਾਸੜ ਮੁਕਾਬਲਾ ਹੋਵੇ, ਜਾਂ ਆ ਜਾਂ ਆਓ ਆ, ਫਿਰ ਤਾਂ ਸੀਨ ਪੱਤੇ ਕਲੀਅਰ ਹੁੰਦੇ ਆ। ਕਈ ਵਾਰ ਮੁਕਾਬਲਾ ਹੁੰਦਾ ਤਿਕੋਣਾ, ਤਿਕੋਣੇ ਦੇ ਵਿੱਚ ਸੀਨ ਕਲੀਅਰ ਹੋ ਜਾਂਦਾ, ਲੇਕਿਨ ਤਿਲਕਣਬਾਜ਼ੀ ਬੜੀ ਨਾ ਦਿਲਚਸਪ ਜਿਹੀ ਲੱਗਦੀ ਆ, ਨਜ਼ਾਰਾ ਆਉਂਦਾ ਆ, ਵੋਟਰਾਂ ਨੂੰ ਬਹੁਤ ਨਜ਼ਾਰਾ ਆਉਂਦਾ ਕਿ ਦੇਖੋ ਹੁਣ ਕਿੱਦਾਂ ਤੁਰੇ ਫਿਰਦੇ ਆ, ਘੁੰਮਦੇ ਫਿਰਦੇ ਆ। ਇੱਥੇ ਪੰਗਾ ਕੁਛ ਹੋਰੇ ਪੈ ਗਿਆ ਦਲਜੀਤ ਜੀ, ਚੁਕਾਉਣਾ ਮੁਕਾਬਲਾ ਬਣ ਗਿਆ। 4 ਕੈਂਡੀਡੇਟ ਤੁਹਾਡੇ ਨਿੱਤਰ ਕੇ ਸਾਹਮਣੇ ਆਏ ਹੋਏ ਆ, ਔਰ 4 ਕੈਂਡੀਡੇਟ ਇਸ ਕਰਕੇ ਫਸੇ ਹੋਏ ਆ ਕਿ ਸਿੱਧਾ ਹੀ ਸਿੱਧਾ ਇਹ ਆ ਕਿ ਜਿਹਦਾ ਵੋਟ ਬੈਂਕ ਕਿਸੇ ਨੇ ਕੱਟ ਕੇ ਖਾ ਲਿਆ ਉਹ ਗਿਆ, ਤੇ ਜਿਹੜਾ ਵੋਟ ਬੈਂਕ ਨਾਲ ਲੈ ਕੇ ਗਿਆ ਬਣਦਾ ਉਹਦਾ ਵੀ ਕੁਝ ਨਹੀਂ ਦਿਸਦਾ ਹੈਗਾ, ਕਿਉਂਕਿ ਉਹਦਾ ਆਪਣਾ ਵੋਟ ਬੈਂਕ ਵੀ ਹਜੇ ਘੱਟੇ ਹੀ ਆ। ਸੋ ਹੁਣ ਆਪਾਂ ਆਮ ਆਦਮੀ ਪਾਰਟੀ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ। ਪਹਿਲੀ ਗੱਲ ਤਾਂ ਕਲੀਅਰ ਕੱਟ ਦਲਜੀਤ ਜੀ, ਕਿਉਂਕਿ ਸਾਰਿਆਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਹੋਏਗਾ ਕਿ ਇਹ ਕੀ ਬੋਲਣਗੇ ਵੀ ਕਿਹੜੀ ਪਾਰਟੀ ਜਿੱਤੂ। ਮੈਂ ਪਹਿਲਾਂ ਹੀ ਕਲੀਅਰ ਕਰ ਦਵਾਂ ਕਿ ਜਦ ਚੁਕਾਉਣਾ ਮੁਕਾਬਲਾ ਹੁੰਦਾ ਨਾ, ਕਲੀਅਰ ਕੱਟ ਕੁਝ ਨਹੀਂ ਦਿਸਦਾ ਹੈਗਾ। ਇਹ ਤਾਂ ਹੁਣ ਜੋ ਲੋਕਾਂ ਨੇ 54% ਲੋਕਾਂ ਨੇ ਕੈਦ ਕਰ ਦਿੱਤਾ ਨਾ, ਪਤਾ ਨਹੀਂ ਉਹਦੇ ਵਿੱਚ ਕੀ ਕੈਦ ਕਰਤਾ, ਇਹ ਵਸੋਂ ਬਾਹਰ ਦੀ ਗੱਲ ਆ। ਪਰ ਇਹ ਜ਼ਰੂਰ ਹੁੰਦਾ ਲੋਕਾਂ ਦੇ ਮਨਾਂ ਦੇ ਵਿੱਚ ਕਿ ਜਿਹੜੀ ਆਪਾਂ ਸਮੀਕਰਨਾਂ ਦਲਜੀਤ ਦੇ ਸਕਦੇ ਹਾਂ, ਉਹੀ ਮੈਂ ਸਮੀਕਰਨਾਂ ਦੇ ਵਿੱਚੋਂ ਘੁਮਾਉਣ ਦੀ ਕੋਸ਼ਿਸ਼ ਕਰਦਾ। ਤੇ ਬਾਈ ਪੋਲ ਜਦੋਂ ਹੁੰਦੀ ਆ ਉਹ ਚ ਕਿਹਾ ਜਾਂਦਾ ਵੀ ਸੱਤਾਧਾਰ ਜਿੱਤਣ ਦੇ ਜ਼ਿਆਦਾ ਚਾਂਸਸ ਹੁੰਦੇ ਆ, ਪਰ ਇਸ ਵਾਰ ਜਿਹੜਾ ਆ ਉਹ ਇਹ ਚ ਵੀ ਤਿਲਕਣ। ਚਲੋ ਦਲਜੀਤ ਜੀ ਆਪਾਂ ਸੱਤਾਧਾਰ ਤੋਂ ਸ਼ੁਰੂ ਕਰ ਲੈਂਦੇ ਹਾਂ ਫਿਰ। ਸੱਤਾਧਾਰ ਜਿਹੜੀ ਮੌਜੂਦਾ ਸਰਕਾਰ ਆ ਉਹਨੇ ਆਪਣਾ ਪੂਰਾ ਤਾਮਝਾਮ ਇੱਥੇ ਲਗਾਇਆ। ਉਹਨਾਂ ਦਾ ਤਾਮਝਾਮ ਲਗਾਉਣ ਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਖ ਸਕਦੇ ਵੀ ਕੇਜਰੀਵਾਲ ਜਲੰਧਰ ਆਏ ਨੇ, ਉਹਨਾਂ ਨੇ ਚੁੱਪ ਚਪੀਤੇ ਕਹਿ ਸਕਦਾ ਮੈਂ, ਪਿੰਡਾਂ ਦੇ ਸਰਪੰਚਾਂ ਨੂੰ ਕਾਲਾਂ ਗਈਆਂ, ਪਿੰਡਾਂ ਦੇ ਸਰਪੰਚ ਉੱਥੇ ਆਏ ਨੇ, ਚਾਹੇ ਉਹ ਕਿਸੇ ਹੋਰ ਸਰਕਾਰ ਦੇ ਹਮਾਇਤੀ ਸੀਗੇ ਜਾਂ ਹੋਰ ਕਿਸੇ ਪਾਰਟੀ ਸੀਗੇ। ਉਹਨਾਂ ਨੂੰ ਇੱਕ ਗੱਲ ਸਪਸ਼ਟ ਮੀਡੀਆ ਦੇ ਵਿੱਚ ਸਾਹਮਣੇ ਨਿਕਲ ਕੇ ਆਈ ਹੈ, ਕਹਿੰਦੇ ਵੀ ਦੇਖੋ ਸਾਲ ਹੋਇਆ ਆ, 4 ਸਾਲ ਪਏ ਆ, 4 ਸਾਲ ਤੁਹਾਡਾ ਸਾਡੇ ਨਾਲ ਬਾਹ ਪੈਣਾ, ਹੁਣ ਤੁਸੀਂ ਦੇਖ ਲਓ ਕਿੱਦਾਂ ਕਰਨੀ ਆ। ਅਸੀਂ ਤਾਂ ਤੁਹਾਡਾ ਚੰਗਾ ਹੀ ਸੋਚਾਂਗੇ, ਬਾਕੀ ਤੁਸੀਂ ਦੇਖ ਲਓ। ਹੁਣ ਇਹ ਕੀ ਸਲਾਹ ਆ? ਇਹ ਤਾਂ ਫਿਰ ਉਹੀ ਪੁਰਾਣੇ ਪੈਂਤੜੇ ਜਿਹੜੇ ਆ ਆਮ ਆਦਮੀ ਪਾਰਟੀ ਜਿਹੜੀ ਅਪਣਾ ਰਹੀ ਬਸ ਉਹ ਕਹਿ ਲਓ ਕਿ ਗੁੜ ਦਿੱਤਾ ਆ ਥੋੜਾ ਜਿਹਾ, ਉਹ ਕਹਿੰਦੇ ਹੁੰਦੇ ਨਾ ਵੀ ਅੱਕ ਦਾ ਰਸ ਲਾ ਕੇ, ਤੁਸੀਂ ਦੇਖ ਲਓ ਵੀ ਇਹ ਗੁੜ ਆ ਕਿ ਹੁਣ ਅੱਕ ਦਾ ਰਸ ਆ। ਇਹਦਾ ਵਿਰੋਧ ਵੀ ਦੱਬੀ ਸੁਰ ਦੇ ਵਿੱਚ ਹੋਇਆ ਕਿ ਤੁਸੀਂ ਸਲਾਹ ਦੇ ਰਹੇ ਹੋ, ਤੁਸੀਂ ਮਸ਼ਵਰਾ ਦੇ ਰਹੇ ਹੋ ਕਿ ਧਮਕੀ ਦੇ ਰਹੇ ਹੋ ਕਿ 4 ਸਾਲ ਅਜੇ ਪਏ ਆ, ਸਾਡੇ ਨਾਲ ਉੱਠਣਾ ਬੈਠਣਾ ਆ, ਵੀ ਦੇਖ ਲਓ ਕਿੱਦਾਂ ਕਰਨੀ ਆ। ਸੋ ਇੱਕ ਤਾਂ ਇਹ ਸਾਰਿਆਂ ਦੇ ਕੰਨੀ ਪਾਇਆ ਗਿਆ। ਦੂਜਾ ਦਲਜੀਤ ਜੀ, ਇਹ ਚੈਲੰਜ ਆ ਆਮ ਆਦਮੀ ਪਾਰਟੀ ਦੇ ਲਈ, ਮੌਜੂਦਾ ਸੂਬਾ ਸਰਕਾਰ ਦੇ ਲਈ, ਕਿ ਜਿਹੜਾ ਸੰਗਰੂਰ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਧਕੇਲ ਕੇ ਲੋਕਾਂ ਨੇ ਇੱਕ ਸੋਚ ਦੇ ਮਗਰ ਵੋਟ ਪਾ ਕੇ ਇੱਕ ਕੈਂਡੀਡੇਟ ਨੂੰ ਜਿਤਾਤਾ, ਜਿਹੜਾ ਉੱਥੇ ਖੁਦ ਮੇਰੇ ਖਿਆਲ ਦਲਜੀਤ ਜੀ ਆਪ ਕਦੇ ਗਿਆ ਹੀ ਨਹੀਂ ਹੋਣਾ। ਇੱਕ ਕਹਿ ਲਓਗੇ ਕੰਪੇਨਿੰਗ ਕਰਨ ਜਾਣਾ ਹੁੰਦਾ ਆ, ਉਹ ਦੂਰ ਬੈਠੇ ਆਪਣੀ ਘੋੜੇ ਦੜਾ ਗਿਆ। ਉਸ ਨੂੰ ਕਵਰ ਅਪ ਕਰਨ ਦੇ ਲਈ ਉਸ ਹਾਰ ਨੂੰ, ਵੈਸੇ ਤਾਂ ਇਹਨਾਂ ਨੇ ਹਾਰ ਉਹ ਮੰਨਿਆ ਹੀ ਨਹੀਂ, ਉਹ ਤਾਂ ਕਹਿ ਰਹੇ ਵੀ ਉਹ ਸੋਚ ਇਹੋ ਜਿਹੀ ਚੱਲ ਗਈ ਆ, ਲੇਕਿਨ ਦਿਮਾਗ ਦੇ ਵਿੱਚ ਹੈਗਾ ਕਿ ਜੇ ਅਸੀਂ ਇੱਥੇ ਹਾਰ ਜਾਂਦੇ ਆ ਫੇਰ ਸਾਡੀ ਨਮੋਸ਼ੀ ਹੈਗੀ ਆ। ਸੋ ਇਹਦੇ ਵਿੱਚ ਹੁਣ ਜੇ ਆਮ ਆਦਮੀ ਪਾਰਟੀ ਦੀ ਹੁਣ ਗੱਲ ਕਰੀਏ ਤਾਂ ਖੋਰਾ ਦਲਜੀਤ ਜੀ ਆਮ ਆਦਮੀ ਪਾਰਟੀ ਨੂੰ ਸਿਰਫ ਇਸ ਗੱਲੋਂ ਲੱਗ ਸਕਦਾ ਆ, ਜੇ ਜਿਹੜੀ ਕਹਿੰਦੇ ਹੁੰਦੇ ਨਾ ਵੀ ਅਕਾਲੀ ਦਲ ਦੇ ਨਾਲ BSP ਤੇ ਉਧਰ BJP ਆ, ਕਿ ਵੋਟ ਬੈਂਕ ਜੇ ਕੱਟ ਵੱਢ ਹੋ ਗਈ ਉਹ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਜਾਏਗਾ। ਦੂਸਰਾ, ਮੌਜੂਦਾ ਜਿਹੜੀ ਸਰਕਾਰ ਹੁੰਦੀ ਆ ਉਹ ਕੋਲ ਆਪਣੀ ਮਸ਼ੀਨਰੀ ਹੁੰਦੀ ਆ, ਉਹਦੇ ਕੋਲ ਆਪਣੀ ਪਾਵਰ ਹੁੰਦੀ ਆ। ਖਬਰਾਂ 'ਚ ਵੀ ਕੁਝ ਸੁਣਨ ਨੂੰ ਮਿਲਿਆ, ਪਰ ਸਪਸ਼ਟ ਤੌਰ ਤੇ ਜੀ ਇਹਨਾਂ ਕੋਲ ਸਾਹਮਣੇ ਨਿਕਲ ਕੇ ਵੈਸੇ ਆਇਆ ਨਹੀਂ ਹੈਗਾ ਵੱਡੀਆਂ ਅਖਬਾਰਾਂ 'ਚ ਕਿ ਧੱਕਾ ਹੋਇਆ ਹੋਵੇ, ਲੇਕਿਨ ਉੱਦਾਂ
ਹਲਕੇ ਪੱਧਰ ਤੇ ਕਾਂਗਰਸ ਨੇ ਵੀ ਫਲੋਰ ਲੈਵਲ ਤੋਂ ਕਿਹਾ ਚੱਲਦਾ। ਹਾਂਜੀ, ਤੇ ਉਹਦੇ ਹਿਸਾਬ ਨਾਲ ਆਪਾਂ ਦੇਖ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਫਿਰ ਪਲੜਾ ਭਾਰੀ ਹੋ ਵੀ ਸਕਦਾ ਜੇ ਦੋ ਚੀਜ਼ਾਂ। ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਦਾ ਜਿਹੜਾ ਇੱਕ ਹਮਦਰਦੀ ਵੋਟ ਕਹਿੰਦੇ ਹੁੰਦੇ ਆ ਵੀ ਜਦੋਂ ਕਿਸੇ ਦੀ ਡੈਥ ਹੁੰਦੀ ਆ ਉਹਦੇ ਪਰਿਵਾਰ ਨੂੰ ਇਸੇ ਕਰਕੇ ਸੀਟ ਜਿਹੜੀ ਆ ਦਿੱਤੀ ਜਾਂਦੀ, ਉਹਨੇ ਧਰਮ ਪਤਨੀ ਨੂੰ ਦੇ ਦਿੱਤੀ ਸੰਤੋਖ ਚੌਧਰੀ ਦੇ, ਤੇ ਉਹ ਜਿਹੜਾ ਆ ਉਹਦਾ ਸੀਨ ਕਿੱਦਾਂ ਚੱਲਦਾ ਕਿ ਉਹ ਹਮਦਰਦੀ ਵੋਟ ਜਾਂ ਇਹ ਸੁਰੱਖਿਅਤ ਮੰਨੀ ਜਾਂਦੀ ਆ ਕਾਂਗਰਸ ਦੀ। ਬਹੁਤ ਜ਼ਿਆਦਾ ਵਾਰੀ ਜਿਹੜੀ ਇੱਥੋਂ ਕਾਂਗਰਸ ਜਿਹੜੀ ਆ ਉਹੀ ਇੱਥੋਂ ਸੀਟ ਲੈ ਕੇ ਜਾਂਦੀ ਰਹੀ ਆ ਪੱਕੀ। ਜਦੋਂ ਸੀਟ ਜਿਹੜੀ ਮੰਨੀ, ਈਵਨ ਕਿ ਜਦੋਂ ਆਮ ਆਦਮੀ ਪਾਰਟੀ ਦਾ ਜਿਹੜਾ ਏਡਾ ਜ਼ਿਆਦਾ ਇੱਕ ਹਨੇਰੀ ਸੀ ਵਿਧਾਨ ਸਭਾ ਦੇ ਵਿੱਚ, ਉਸ ਵੇਲੇ ਵੀ ਇੱਥੋਂ ਜ਼ਿਆਦਾ ਸੀਟਾਂ ਜਿਹੜੀਆਂ ਕਾਂਗਰਸ ਨੂੰ ਗਈਆਂ। ਕਾਂਗਰਸ ਸੇਫ ਸਥਿਤੀ ਦੇ ਵਿੱਚ ਜਿਹੜੀ ਪਾਰਟੀ ਸੇਫ ਸਥਿਤੀ ਦੇ ਵਿੱਚ ਆ, ਉਹ ਮੈਂ ਪਹਿਲਾਂ ਕਿਹਾ ਵੀ ਕਲੀਅਰ ਕੱਟ ਕੁਝ ਕਹਿਣਾ ਮੁਸ਼ਕਲ ਆ। ਕਾਂਗਰਸ ਸੰਦਰਭ ਦੇ ਵਿੱਚ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਉਹਨਾਂ ਦੀ ਪੁਰਾਣੀ ਸੀਟ ਸੀਗੀ, ਸੰਤੋਖ ਚੌਧਰੀ ਉਹਨਾਂ ਦਾ ਆਪਣਾ ਇੱਕ ਰੁਤਬਾ ਸੀਗਾ, ਉਹਨਾਂ ਦਾ ਪਿੰਡਾਂ ਦੇ ਵਿੱਚ ਅੱਜ ਵੀ ਕੇਡਰ ਹੈਗਾ ਆ, ਜਿੱਦਾਂ ਅਕਾਲੀਆਂ ਦਾ ਕੇਡਰ ਆ, ਕਾਂਗਰਸ ਦਾ ਕੇਡਰ ਵੀ ਅੱਜ ਹੈਗਾ ਆ। ਉੱਥੇ ਸ਼ਾਇਦ ਆਮ ਆਦਮੀ ਪਾਰਟੀ ਵਾਲੇ ਜਾਂ ਬੀਜੇਪੀ ਵਾਲੇ ਸ਼ਾਇਦ ਕਿਤੇ ਹਜੇ ਖੁਸਦੇ ਨਜ਼ਰ ਆ ਰਹੇ ਆ, ਚਲੋ ਉਹਨਾਂ ਤੇ ਆਪਾਂ ਨੂੰ ਨਹੀਂ ਜਾਂਦੇ ਹੈਗੇ। ਸੋ ਪਹਿਲੀ ਗੱਲ ਤਾਂ ਪੁਰਾਣੀ ਸੀਟ ਹੋਣ ਕਰਕੇ ਇਹਨਾਂ ਦੀ ਸ਼ਾਬਾਸ਼ ਹੈ, ਇਹਨਾਂ ਨੇ ਇੱਕ ਜੁਟਤਾ ਦਿਖਾਈ ਆ ਉੱਥੇ, ਕਾਮਾ ਰੌਲੀ ਨਹੀਂ ਪਾਈ ਹੈਗੀ ਕਿ ਤੂੰ ਮਾੜਾ ਤੂੰ ਚੰਗਾ, ਇਹਨੂੰ ਨਹੀਂ ਖੜਾ ਕੀਤਾ ਜਾਂ ਉਹਨੂੰ ਨਹੀਂ ਖੜਾ ਕੀਤਾ। ਸੋ ਕਾਂਗਰਸ ਦੇ ਲਈ ਸਿਰਫ ਇੱਕੋ ਹੀ ਚੀਜ਼ ਆ ਕਿ ਉਹਨਾਂ ਨੂੰ ਆਪਣੀ ਸਾਖ ਬਚਾਉਣੀ ਉੱਥੇ ਪੈਣੀ ਆ। ਜੇ ਅੱਜ ਕਾਂਗਰਸ ਉੱਥੇ ਸਾਖ ਨਹੀਂ ਬਚਾਉਂਦੀ, ਇਹ ਸੀਟ ਉਹਨਾਂ ਦੇ ਹੱਥੋਂ ਨਿਕਲ ਜਾਂਦੀ ਆ, ਫਿਰ ਮੇਰੇ ਖਿਆਲ ਇਹਨਾਂ ਦੇ ਵਿੱਚ ਹੁਣ ਬਹੁਤ ਵੱਡੀਆਂ ਫਿਰ ਗੱਲਾਂ ਨਿਕਲ ਕੇ ਆਉਣੀਆਂ ਕਿ ਸਾਨੂੰ ਤਾਂ ਤੁਸੀਂ ਪੁੱਛਿਆ ਨਹੀਂ ਸੀਗਾ, ਜਾਂ ਐ ਤਾਂ ਚੁੱਪ ਰਹਿ ਗਏ, ਜਾਂ ਇਹਦੀ ਜਗ੍ਹਾ ਏਦਾਂ ਕਰ ਲੈਂਦੇ ਜਾਂ ਏਦਾਂ ਕਰ ਲੈਂਦੇ। ਸੋ ਫਿਲਹਾਲ ਸਾਖ ਬਚਾਉਣ ਦੀ ਗੱਲ ਆ। ਬਾਕੀ ਤੁਸੀਂ ਕਿਹਾ ਸੀਗਾ ਕਿ ਜਿਸ ਟਾਈਮ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਪੂਰੀ ਸੋਚ ਉਹਦੀ ਹਵਾ ਝੁੱਲੀ ਸੀ, ਉਹਨਾਂ ਟਾਈਮਾਂ ਦੇ ਵਿੱਚ ਵੀ ਇਹਨਾਂ ਨੇ 5 ਸੀਟਾਂ ਉਹਦੇ ਵਿੱਚੋਂ ਖਿੱਚ ਲਈਆਂ ਸੀਗੀਆਂ। ਸੋ ਕੇਡਰ ਤਾਂ ਹੈਗਾ ਆ, ਤੇ ਪਲੱਸ ਇਹਨਾਂ ਕੋਲ ਜੇ ਉਹ ਕਹਿ ਲਓ ਕਿ ਇੱਕ ਹਮਦਰਦੀ ਵੋਟ ਇਸ ਟਾਈਮ ਜੇ ਚੱਲ ਗਈ ਆ ਤਾਂ ਇਹ ਇਹਨਾਂ ਦੇ ਖਾਤੇ ਪੈ ਵੀ ਸਕਦੀ। ਖੈਰ ਜੀ, ਦਲ ਬਦਲੀਆਂ ਦੀ ਆਪਾਂ ਗੱਲ ਕਰ ਲਈਏ ਤਾਂ ਸਾਡਾ ਸਾਹਿਬ ਕਿ ਦਲ ਬਦਲੀ ਵੀ ਬਹੁਤ ਹੋਏ ਆ। ਦੇਖੋ ਤੁਹਾਨੂੰ ਕਿਤੇ ਤਿੱਖੇ ਨਾ ਹੋ ਜਾਣ, ਦਲ ਬਦਲੀ ਸਿੱਧਾ ਕਹੀ ਜਾਂਦੇ ਆ। ਨਹੀਂ ਦੇਖੋ, ਸੁਸ਼ੀਲ ਕੁਮਾਰ ਰਿੰਕੂ ਦੀ ਆਪਾਂ ਗੱਲ ਕਰ ਲਈਏ, ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਆ। ਜਿਹੜੇ ਇੰਦਰ ਅਟਵਾਲ ਹੈਗੇ ਆ, ਉਹ ਵੀ ਅਕਾਲੀ ਦਲ ਨੂੰ ਛੱਡ ਕੇ ਜਿਹੜੇ ਅਟਵਾਲ ਸਾਹਿਬ ਜਿਹੜੇ ਹਿਸਾਬ ਇੱਥੋਂ ਰਹੇ ਆ, ਤੇ ਉਹਨਾਂ ਅਕਾਲੀ ਦਲ ਨੂੰ ਛੱਡ ਕੇ ਉਹ ਭਾਜਪਾ ਦੇ ਵੱਲੋਂ ਜਿਹੜੀ ਚੋਣ ਆ ਉਹ ਲੜ ਰਹੇ ਆ। ਸੁੱਖੀ ਸਾਹਿਬ ਦੀ ਆਪਾਂ ਗੱਲ ਕਰ ਰਹੀ ਆ, ਭਾਵੇਂ ਕਿ ਸਮਝੌਤਾ ਆ ਉਹ BSP ਦੇ ਵਿੱਚੋਂ ਅਕਾਲੀ ਚ ਆਏ ਆ, ਭਾਵੇਂ ਉਹ ਚਲੋ ਇੱਕੋ ਹੀ ਜਿਹੜੀ ਗੱਲ ਆ। ਤੇ ਇਹ ਜਿਹੜਾ ਇਹਦਾ ਵੀ ਖਾਮਿਆਜਾ ਲੋਕਾਂ ਦੇ ਵਿੱਚ ਹੈਗਾ ਕਿ ਜਿਹੜਾ ਵਿਰੋਧ ਹੋ ਸਕਦਾ ਇਸ ਗੱਲ ਦਾ ਵੀ ਕਿ ਲੋਕਾਂ ਨੂੰ ਜਿਹੜਾ ਲੱਗਦਾ ਯਾਰ ਇਹ ਸਾਡਾ ਬੰਦਾ ਨਹੀਂ। ਦੇਖੋ ਦਲਜੀਤ ਜੀ, ਲੋਕਾਂ ਦਾ ਜਿਹੜਾ ਦਿਮਾਗ ਹੈ, ਸੋਚ ਹੈ ਨਾ, ਵੰਡੀ ਤਾਂ ਹੋਈ ਆ। ਕੋਈ ਪਾਰਟੀ ਦੇ ਪਿੱਛੇ ਆ, ਕੋਈ ਬੰਦੇ ਦੇ ਪਿੱਛੇ ਆ, ਲੀਡਰ ਦੇ ਪਿੱਛੇ ਆ, ਤੇ ਕੋਈ ਕਹਿ ਕਿ ਨਹੀਂ ਇਹ ਮੇਰੀ ਕੌਮ ਦਾ, ਇਹ ਮੇਰੀ ਜਾਤੀ ਦਾ, ਮੈਂ ਤਾਂ ਇਹਦੇ ਨਾਲ ਹੀ ਜਾਣਾ ਆ। ਬੀਜੇਪੀ ਨੂੰ ਇਸ ਚੋਣਾਂ ਦੇ ਵਿੱਚ ਜੇ ਇੱਕ ਸਿੱਧੀ ਸ਼ਾਬਾਸ਼ ਦੇਣੀ ਬਣਦੀ ਹੋਵੇ, ਸਿੱਧੀ ਸ਼ਾਬਾਸ਼ ਉਹਨਾਂ ਨੂੰ ਇਹ ਨਹੀਂ ਬਣਦੀ ਕਿ ਉਹਨਾਂ ਨੇ ਜਿੱਤ ਜਾਣਾ ਆ ਜਾਂ ਉਹਨਾਂ ਨੇ ਹਾਰ ਜਾਣਾ ਆ। ਬੀਜੇਪੀ ਨੇ ਇਹ ਵਾਲੀ ਜਿਹੜੀ ਚੋਣ ਆ ਪੂਰੀ ਸ਼ਿੱਦਤ ਨਾਲ ਲੜੀ ਆ, ਇਹ 'ਚ ਕੋਈ ਅਥਕਤਨੀ ਨਹੀਂ ਹੈਗੀ। ਉਹਨਾਂ ਨੇ ਪੇਂਡੂ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ ਤੇ ਸ਼ਹਿਰੀ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ। ਇਹ ਇਹਨਾਂ ਦੀ ਮਜਬੂਰੀ ਵੀ ਬਣਦੀ ਹੈ, ਕਿਉਂਕਿ ਜੇ ਉਹ ਪੇਂਡੂ ਵੋਟ ਦੀ ਕਾਟ ਨਹੀਂ ਮਾਰਦੇ ਜਾਂ ਸ਼ਹਿਰੀ ਵੋਟ ਦੀ ਕਾਟ ਨਹੀਂ ਮਾਰਦੇ ਹੈਗੇ ਤਾਂ ਇਹਦਾ ਮਤਲਬ ਉਹ BSP ਜਾਂ ਅਕਾਲੀ ਦਲ ਦੇ ਵਿੱਚੋਂ ਵੋਟ ਬੈਂਕ ਨਹੀਂ ਲੈ ਕੇ ਆਏ, ਫਿਰ ਵੀ ਫਾੜੀ ਚੱਲ ਜਾਣਗੇ ਫਿਰ। ਲੇਕਿਨ ਇਹ ਕਹਾਣੀ ਸੰਗਰੂਰ ਦੇ ਵਿੱਚ ਦਿਖਾਈ ਨਹੀਂ ਗਈ ਸੀ। ਅਕਾਲੀ ਦਲ BJP ਤੋਂ ਸੰਗਰੂਰ ਚ ਪਿੱਛੇ ਸੀਗਾ। ਸੋ ਦੂਸਰਾ ਜਿਹੜੇ ਇਹਨਾਂ ਨੇ ਪਿੰਡ ਆਪਣੇ ਬੂਥ ਲਾਉਣ ਦੀ ਗੱਲ ਕੀਤੀ ਆ, ਮੈਨੂੰ ਨਹੀਂ ਲੱਗਦਾ ਕਦੀ BJP ਨੇ ਪਿੰਡ ਬੂਥ ਲਾਏ ਆ, ਲੇਕਿਨ ਇਹਨਾਂ ਨੇ ਇਸ ਵਾਰ ਕੋਸ਼ਿਸ਼ ਕੀਤੀ ਆ। ਉਹ ਖਾਲੀ ਗਏ ਆ ਜਾਂ ਭਰੇ ਗਏ ਆ, ਇਹ ਗੱਲਾਂ ਤੁਸੀਂ ਅਖਬਾਰਾਂ 'ਚ ਖੈਰ ਇਹ ਵੀ ਜਿੱਦਾਂ ਕਿਸਾਨ ਮੋਰਚੇ ਤੋਂ ਬਾਅਦ ਜਿਸ ਤਰੀਕੇ ਦਾ ਵਿਰੋਧ ਜਿਹੜਾ BJP ਦਾ ਹੋਇਆ ਸੀ ਕਿ ਲੋਕੀ ਜਿਹੜਾ ਨਾਂ ਸੁਣਨਾ ਨਹੀਂ ਸੀ ਪਸੰਦ ਕਰਦੇ ਭਾਜਪਾ ਦਾ ਜਾਂ ਮੋਦੀ ਦਾ, ਇਸ ਵੇਲੇ ਕਹਿ ਲਓ ਕਿ ਕਾਫੀ ਟੱਕਰ ਜਿਹੜੀ ਆ ਦੇ ਰਹੀ ਆ, ਖਾਸ ਤੌਰ ਦੇ ਉੱਤੇ ਸ਼ਹਿਰੀ ਇਲਾਕਿਆਂ ਦੇ ਵਿੱਚ ਬੜਾ ਇੱਕ ਵੋਟ ਬੈਂਕ ਪੱਕਾ ਉਹਨਾਂ ਦਾ ਹੈਗਾ ਆ। ਇਹਦਾ ਇੱਕ ਤਰ੍ਹਾਂ ਦੇ ਨਾਲ ਇਹ ਵੀ ਆ ਕਿ BJP ਸ਼ਾਇਦ ਸ਼ਕਤੀ ਪ੍ਰਦਰਸ਼ਨੀ ਕਰਦੀ ਹੋਵੇ, ਕੱਲ ਨੂੰ ਅਕਾਲੀ ਦਲ ਦੇ ਨਾਲ ਆਪਾਂ ਸਮਝੌਤਾ ਕਰਨਾ ਆ ਤੇ ਉਹਦੇ ਕੋਲ ਜਿੱਦਾਂ ਪਹਿਲਾਂ 23 ਸੀਟਾਂ ਲੈਂਦੇ ਹੁੰਦੇ ਸੀ ਵਿਧਾਨ ਸਭਾ ਦੇ ਵਿੱਚ ਕਿ ਹੁਣ ਅਸੀਂ ਅੱਧ ਦੇ ਵਿੱਚ ਅਸੀਂ ਲੜਾਂਗੇ, ਸ਼ਾਇਦ ਇਹ ਵੀ ਇੱਕ ਉਹਨਾਂ ਦਾ ਕ੍ਰਾਈਟੇਰੀਆ ਹੋ ਸਕਦਾ। ਅਕਾਲੀ ਦਲ ਜਿੱਦਾਂ ਤੁਸੀਂ ਕਿਹਾ ਨਾ ਕਿ ਅਕਾਲੀ ਦਲ ਹਜੇ ਉਸੇ ਦੁਚਿੱਤੀ 'ਚ ਫਸਿਆ ਹੋਇਆ ਕਿ ਲੋਕਾਂ ਨੇ ਉਹਨੂੰ ਮਾਫੀਨਾਮਾ ਨਹੀਂ ਦਿੱਤਾ, ਕਿਉਂਕਿ ਕੋਰਟਾਂ ਕਚਹਿਰੀਆਂ ਨੇ ਕੀ ਸਜ਼ਾਵਾਂ ਦੇਣੀਆਂ ਜਾਂ ਕੀ ਫੈਸਲੇ ਕਰਨੇ ਆ ਉਹ ਤਾਂ ਹੁਣ ਦੂਰ ਦੀ ਕੌਡੀ ਹਜੇ। ਤੇ ਕੁਛ ਤਾਂ ਹੁਣ ਤੁਹਾਡੇ ਸਾਹਮਣੇ ਜਿੱਦਾਂ ਪ੍ਰਕਾਸ਼ ਸਿੰਘ ਬਾਦਲ ਮਹਿਰੂਮ ਉਹ ਚਲੇ ਗਏ ਆ, ਕੁਛ ਵਿੱਚ ਰਹਿ ਗਿਆ ਜਿਨ੍ਹਾਂ ਦੇ ਉੱਪਰ ਇਹ ਕੇਸ ਚੱਲਦੇ ਪਏ ਆ, ਪਤਾ ਨਹੀਂ ਕਦੋਂ ਇਹਨਾਂ ਦੇ ਫੈਸਲੇ ਹੋਣੇ ਆ। ਪਰ ਦੋਨਾਂ ਜਿਹੜੀਆਂ ਪਾਰਟੀਆਂ ਸੀਗੀਆਂ BJP ਜਾਂ ਅਕਾਲੀ ਦਲ, ਉਹਨਾਂ ਨੇ ਇੱਕ ਪੈਂਤੜਾ ਜ਼ਰੂਰ ਖੇਲਿਆ ਕਿ ਆਪਣੇ ਆਪ ਨੂੰ ਅਲੱਗ ਕਰ ਲਿਆ। ਅਲੱਗ ਕਰਨ ਦਾ ਇੱਕ ਦਲਜੀਤ ਜੀ ਇਹ ਵੀ ਬਣ ਸਕਦਾ ਕਿ ਅਸੀਂ ਉਹਨਾਂ ਦਾ ਦੋਸ਼ ਕਿਉਂ ਚੱਕੀਏ,
ਜੇ ਪੰਜਾਬ ਦੀ ਆਵਾਮ ਦੀ ਜ਼ਿਆਦਾ ਸੋਚ ਇਸ ਗੱਲ ਚੱਲੀ ਆ ਕਿ ਅਕਾਲੀਓ ਤੁਹਾਡੇ ਰਾਜ ਦੇ ਵਿੱਚ ਸਾਰਾ ਕੁਝ ਹੋਇਆ, ਤੁਸੀਂ ਸਮੇਂ ਸਿਰ ਇਹਨਾਂ ਚੀਜ਼ਾਂ ਦਾ ਇਨਸਾਫ ਨਹੀਂ ਕੀਤਾ ਔਰ ਤੁਸੀਂ ਵਿੱਚ ਸ਼ਮੂਲੀਅਤ ਕੀਤੀ ਸੀਗੀ ਤੇ ਤੁਸੀਂ ਮਾੜੇ ਆ, ਅਸੀਂ ਤੁਹਾਨੂੰ ਦੋਸ਼ੀ ਠਹਿਰਾਤਾ ਕਿ ਆਮ ਲੋਕ ਰਾਏ ਆ। ਬੀਜੇਪੀ ਨੇ ਆਪਣੇ ਆਪ ਨੂੰ ਅਲੱਗ ਕਰਕੇ ਆਪਣਾ ਝੰਡਾ ਚੱਕ ਲਿਆ ਕਿ ਨਹੀਂ, ਸਾਡੇ ਬਾਰੇ ਵੀ ਸੋਚੋ, ਅਸੀਂ ਥੋੜਾ ਸੀ ਇਹਨਾਂ ਦੇ ਨਾਲ, ਸਾਨੂੰ ਤੁਸੀਂ ਲੈ ਕੇ ਆਓਗੇ, ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਉੱਥੋਂ ਉਹ ਥੋੜੇ ਜਿੱਤਦੇ ਵੀ ਦਿਸਦੇ ਆ। ਤੀਸਰਾ, ਬੀਜੇਪੀ ਦੇ ਲੀਡਰਾਂ ਕੋ ਕਹਿਣ ਨੂੰ ਕੀ ਸੀ, ਹੋਰ ਕੋਈ ਦਲਜੀਤ ਜੀ ਕੋਈ ਖਾਸ ਗੱਲ ਨਹੀਂ ਸੀਗੀ। ਵੈਸੇ ਤਾਂ ਇਹ ਜਿਹੜੀ ਇਲੈਕਸ਼ਨ ਸੀਗੀ ਕਿਸੇ ਮੁੱਦੇ ਤੇ ਲੜੀਆਂ ਹੀ ਨਹੀਂ ਗਈਆਂ, ਮੈਂ ਸਾਫ਼ ਹੀ ਕਹਿ ਦਿੰਦਾ, ਕੋਈ ਮੁੱਦਾ ਸਾਹਮਣੇ ਨਹੀਂ ਆਇਆ। ਲੁਕਮਾ ਜਾ ਮਾੜਾ ਜਾ ਉਹ ਵੀ ਮੇਨ ਲੀਡਰ ਨੇ ਘੱਟ ਬੋਲਿਆ, ਪਿੱਛੋਂ ਆ ਕੇ ਕਿਸੇ ਨੇ ਆ ਕੇ ਬੋਲ ਦਿੱਤਾ। ਦੇਖ ਲਓ ਜੀ, ਫਿਰ ਦਿੱਲੀ ਦੇ ਵਿੱਚ ਤਾਂ ਹੁਣ ਸਾਡਾ ਫਿਰ ਰਾਜ ਆ, ਗਾਹਾਂ ਵੀ ਅਸੀਂ ਆਉਣਾ ਆ। ਇੱਕ ਦਾਬਾ ਵੋਟਾਂ ਦੇ ਪਾਤਾ ਕਿ ਜੇ ਤੁਸੀਂ ਸਾਨੂੰ ਇੱਥੇ ਮੌਕਾ ਦੇ ਦੋਗੇ ਤਾਲਮੇਲ ਫਿਰ ਸੋਹਣਾ ਬਣ ਜਾਊਗਾ, ਤੁਹਾਡਾ ਜੀਵਨ ਸਫਲਾ ਹੋ ਜਾਊਗਾ। ਇਸ ਤਰ੍ਹਾਂ ਦੇ ਲੱਛੇਦਾਰ ਭਾਸ਼ਣ ਵੀ ਦੇ ਦਿੱਤੇ ਆ। ਤੇ ਤੀਸਰਾ, ਜਿਹੜੀ ਇੱਕ ਅਹਿਮ ਚੀਜ਼ ਆ, ਜੇ ਬੀਜੇਪੀ ਕੋਲ ਕੁਝ ਦੇਣ ਪਾਉਣ ਇੱਥੇ ਹੈ ਨਹੀਂ ਸੀ, ਜਾਂ ਉਹਨਾਂ ਨੇ ਮੰਨਿਆ ਸੀਗਾ ਕਿ ਅਸੀਂ ਕਿਹੜਾ ਕੋਈ ਸੀਟ ਜਿੱਤਣੀ ਆ, ਫਿਰ ਵੀ ਉਹਨਾਂ ਨੇ ਇੰਨੀ ਸ਼ਿੱਦਤ ਨਾਲ ਇਹ ਚੋਣ ਕਿਉਂ ਲੜੀ ਆ, ਉਹ ਵੀ ਇੱਕ 10 ਮਹੀਨੇ ਦੇ ਕੈਂਡੀਡੇਟ ਦੇ ਉੱਪਰ। ਤੇ ਉਸ ਤੋਂ ਬਾਅਦ ਤਾਂ 2024 ਚ ਫਿਰ ਨਵੀਂ ਗੇਮ ਖੇਲਣੀ ਪੈਣੀ ਆ। ਉਹਦਾ ਦਲਜੀਤ ਜੀ ਇੱਕ ਸਿੱਧਾ ਔਰ ਸਾਫ਼ ਰੀਜ਼ਨ ਇਹੀ ਹੈ, ਇੱਕ ਰੀਜ਼ਨ ਇਹੀ ਹੈ ਕਿ ਆਪਣੇ ਆਪ ਨੂੰ ਅਲੱਗ ਕਰਕੇ ਦੱਸੋ ਕਿ ਭਾਈ ਜੀ ਇਹ ਦੋਸ਼ੀ ਆ ਤੇ ਇਹਨਾਂ ਨੂੰ ਮਨਾਨਾ ਸਜ਼ਾਵਾਂ ਦੇਣੀਆਂ ਦਿਓ, ਕੋਰਟ ਆਪਣੀਆਂ ਦਿੰਦੀ ਰਹਿਣਗੇ, ਸਾਡੇ ਬਾਰੇ ਥੋੜਾ ਹੋਰ ਹਿਸਾਬ ਨਾਲ ਸੋਚੋ, ਅਸੀਂ ਇਦਾਂ ਦੇ ਨਹੀਂ ਹੈਗੇ। ਦੂਸਰਾ ਇਹ ਆ, ਕੱਲ ਨੂੰ ਅਗਰ ਬੀਜੇਪੀ ਜਾਂ ਅਕਾਲੀ ਦਲ, ਜਿਸ ਤਰ੍ਹਾਂ ਦੇ ਹੁਣ ਸੁਰ ਨਿਕਲ ਕੇ ਵੀ ਆਇਆ ਸੀ, 2-3 ਲੀਡਰਾਂ ਦੇ ਬਿਆਨ ਵੀ ਆਇਆ ਕਿ ਅਸੀਂ ਇਕੱਠੇ ਹੋਣ ਜਾ ਰਹੇ ਹਾਂ, ਹੋ ਵੀ ਸਕਦੇ ਆ ਰਾਜਨੀਤਿਕ ਪਾਰਟੀਆਂ ਨੇ। ਜੇ ਬੀਐਸਪੀ ਦੇ ਨਾਲ ਅਕਾਲੀ ਦਲ ਦਾ ਮਿਲਵਰਤਨ ਸਹੀ ਨਾ ਹੋਇਆ, ਹੋ ਸਕਦਾ ਕੱਲ ਨੂੰ ਬੀਜੇਪੀ ਦੇ ਨਾਲ ਇਹਨਾਂ ਦਾ ਗੱਠਜੋੜ ਹੋ ਜਾਵੇ। ਬੀਜੇਪੀ ਨੇ ਨਾਲ ਜਾਂ ਅਕਾਲੀ ਦਲ ਦਾ ਜੇ ਗੱਠਜੋੜ ਸੰਭਵ ਹੋਇਆ ਤਾਂ ਉੱਥੇ ਇੱਕ ਸਮੀਕਰਨ ਦੇਖੀ ਜਾਊਗੀ ਕਿ ਵੋਟ ਬੈਂਕ ਕਿਹਦਾ ਜ਼ਿਆਦਾ ਆ, ਕੇਡਰ ਕਿਹਦਾ ਜ਼ਿਆਦਾ ਕੰਮ ਕਰ ਰਿਹਾ ਹੈ। ਕੇਡਰ ਜਿਹਦਾ ਕੰਮ ਕਰਦਾ ਹੋਊਗਾ ਤਾਂ ਉਹਨੂੰ ਵੋਟ ਬੈਂਕ ਜਾਏਗੀ। ਸੰਗਰੂਰ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਫਾੜੀ ਰਿਹਾ ਆ, ਅਕਾਲੀ ਦਲ ਸਾਬਤ ਨਹੀਂ ਕਰ ਸਕਿਆ ਕਿ ਅਸੀਂ ਤੁਹਾਡੇ ਨਾਲ ਖਰੇ ਹਾਂ। ਉੱਥੇ ਬੀਜੇਪੀ ਵਾਲੇ ਆਪਣੇ ਆਪ ਨੂੰ ਖਰਾ ਸਾਬਤ ਕਰ ਗਏ। ਬੀਜੇਪੀ ਨੇ ਜਾਣਬੁੱਝ ਕੇ ਇੱਥੇ ਜ਼ੋਰ ਲਾਇਆ ਹੋਇਆ, ਸੀਟ ਸ਼ਾਇਦ ਜਿੱਤਣ ਲਈ ਨਹੀਂ, ਅਕਾਲੀ ਦਲ ਨੂੰ ਇਹ ਦਿਖਾਉਣ ਦੇ ਲਈ ਕਿ ਅਸੀਂ ਤੁਹਾਡੇ ਨਾਲ ਇੱਥੇ ਵੀ ਬਿਹਤਰ ਹਾਂ। ਕੱਲ ਨੂੰ ਇਹ ਚਾਹੇ ਹਾਰ ਜਾਣ ਇਹ, ਲੇਕਿਨ ਚੌਥੇ ਦੇ ਵਿੱਚੋਂ ਤੀਜੇ ਨੰਬਰ ਤੇ ਬੀਜੇਪੀ ਆ ਜਾਂਦੀ ਆ, ਜਾਂ ਇੱਕ ਨੰਬਰ ਅਕਾਲੀ ਦਲ ਪਿੱਛੇ ਖਿਸਕ ਜਾਂਦੇ ਆ, ਇਹ ਅਕਾਲੀ ਦਲ ਲਈ ਨਮੋਸ਼ੀ ਹੋਏਗੀ ਔਰ ਬੀਜੇਪੀ ਲਈ ਬਸ ਇੰਨੀ ਜਿੱਤ ਹੋਏਗੀ। ਜਦੋਂ ਕੱਲ ਨੂੰ ਇਹ ਮਿਲਵਰਤਨ ਕਰਨਗੇ, ਬੀਜੇਪੀ ਵਾਲੇ ਆਪਣੇ ਉੱਪਰ ਲੱਤ ਉੱਪਰ ਰੱਖਣਗੇ, ਸੀਟ ਮਨਮਰਜ਼ੀ ਦੀ ਲਿਆ ਕਰਨਗੇ ਕਿ ਅਸੀਂ ਤਾਂ ਤੁਹਾਡੇ ਨਾਲ ਖਰੇ ਆ। ਤੇ ਚਲੋ ਖੈਰ, ਮੈਂ ਲਾਸਟ ਦੇ ਵਿੱਚ ਇੱਕ ਤੁਸੀਂ ਦੱਸਦੇ ਆ ਵੀ ਅਹਿਮ ਇੱਕ ਕੈਂਡੀਡੇਟ ਇੱਥੇ ਹੈਗਾ ਨੀਟੂ ਸ਼ਟਰਾਂ ਵਾਲਾ, ਖਾਸ ਤੌਰ ਤੇ ਭਾਵੇਂ ਵੋਟਾਂ ਨਾ ਪਈਆਂ ਹੁਣ, ਪਰ ਉਹਨੇ ਦਿਲ ਬਹੁਤ ਲਾਇਆ ਸੋਸ਼ਲ ਮੀਡੀਆ ਦੇ ਉੱਤੇ ਵੀ। ਤੇ ਚਲੋ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਵਿਚਾਰੇ ਨੇ 2 ਵਾਰੀ ਕੁੱਟ ਵੀ ਖਾਧੀ ਆ, ਭਾਵੇਂ ਵੋਟਾਂ ਮਿਲਣ ਨਾ ਮਿਲਣ, ਪਰ ਇੱਕ ਤਰ੍ਹਾਂ ਦੇ ਨਾਲ ਨੀਟੂ ਸ਼ਟਰਾਂ ਵਾਲਾ ਇਹ ਜ਼ਰੂਰ ਕਹਿਣ ਦੇ ਵਿੱਚ ਸਫਲ ਹੋਇਆ, ਕਿਉਂਕਿ ਪਹਿਲਾਂ ਲੋਕਾਂ ਨੂੰ ਇਹ ਲੱਗਦਾ ਹੈ ਵੀ ਸ਼ਾਇਦ ਅਸੀਂ ਤਾਂ ਲੜੇ ਨਹੀਂ ਸਕਦੇ। ਘੱਟੋ ਘੱਟ ਜੇ ਕਹੀਏ ਆਪਾਂ ਵੀ ਉਹਨੇ ਇੱਕ ਇਹ ਜਾਗਰਤੀ ਤਾਂ ਲਿਆਂਦੀ ਆ ਵੀ ਲੋਕਾਂ ਨੂੰ ਇਹ ਲੱਗਣ ਲੱਗਾ ਹਾਂ ਆਪਾਂ ਵੀ ਪੇਪਰ ਭਰ ਸਕਦੇ ਹਾਂ, ਇੰਡੀਪੈਂਡੈਂਟਲੀ ਅਸੀਂ ਵੀ ਕੁਝ ਕਰ ਸਕਦੇ ਹਾਂ। ਇੱਕ ਤਰ੍ਹਾਂ ਦੇ ਨਾਲ ਜ਼ਰੂਰ ਇਸ ਗੱਲ ਦਾ ਪ੍ਰਚਾਰ ਜਿਹੜਾ ਹੋਇਆ ਕਿ ਆਮ ਬੰਦਾ ਜਿਹੜਾ ਆ ਉਹ ਵੀ ਇਹਨਾਂ ਨੂੰ ਜਿਹੜੇ ਵੱਡੇ ਵੱਡੇ ਧੜੱਲੇਦਾਰ ਮੰਨੇ ਜਾਂਦੇ, ਕਿਉਂਕਿ ਇਹ ਕਰੋੜਾਂ ਦੀ ਗੇਮ ਹੁੰਦੀ ਆ, ਕਿ ਆਮ ਬੰਦਾ ਵੀ ਜੇ ਆ ਨਜ਼ਾਰਾ ਲੈਣ ਦੇ ਲਈ ਜ਼ਰੂਰ ਇੱਕ ਤਰ੍ਹਾਂ ਦੇ ਨਾਲ ਖੜ ਸਕਦਾ ਆ। ਜੇ ਦਲਜੀਤ ਜੀ ਮੰਨ ਲਓ ਜਦੋਂ ਸੰਗਰੂਰ ਦੀ ਇਲੈਕਸ਼ਨ ਹੋਈ ਆ ਜੀ, ਲੋਕਾਂ ਨੇ ਫਤਵਾ ਦੇ ਦਿੱਤਾ ਕਿ ਕੋਈ ਪਾਰਟੀ ਨਹੀਂ, ਨੋ ਪਾਰਟੀ, ਅਸੀਂ ਤਾਂ ਇਸ ਸੋਚ ਨੂੰ ਵੋਟ ਪਾਵਾਂਗੇ। ਉਸ ਸੋਚ ਨੂੰ ਕੱਲ੍ਹ ਸਿਮਰਜੀਤ ਸਿੰਘ ਮਾਨ ਨੇ ਕੈਸ਼ੇ ਕਰਨਾ ਕਹਿ ਸਕਦੇ ਹਾਂ, ਜਾਂ ਚਲੋ ਉਹਨਾਂ ਦੀ ਇਸ ਤਰ੍ਹਾਂ ਸੋਚ ਸੀਗੀ ਵੀ ਉਹਨਾਂ ਨਾਲ ਮੈਚ ਕਰਕੇ ਲੋਕਾਂ ਨੇ ਉਧਰ ਦੇ ਦਿੱਤਾ। ਮੰਨ ਲਓ ਉੱਥੇ ਸਿਮਰਜੀਤ ਸਿੰਘ ਮਾਨ ਨਹੀਂ ਸੀਗੇ, ਉੱਥੇ ਨੀਟੂ ਸ਼ਟਰ ਵਾਲਾ ਫਿੱਟ ਹੋ ਜਾਂਦਾ, ਜਿੱਤ ਗਿਆ ਸੀ ਨਾ। ਸੋਚ ਉਹ ਥੋੜਾ ਦੇਰ ਜਾਂ ਮਹੀਨਾ ਜਾਂ ਸਾਲ ਪਹਿਲਾਂ ਉਦਾਂ ਦੀ ਸੋਚ ਦੇ ਥੋੜੇ ਬਿਆਨ ਦਿੰਦਾ ਰਹਿੰਦਾ, ਸੋਚ ਜੁੜ ਜਾਣੀ ਸੀ, ਲੋਕਾਂ ਨੂੰ ਲੱਗਣਾ ਵੀ ਇਹ ਰਾਈਟ ਕੈਂਡੀਡੇਟ ਹੈ। ਸੋ ਇਹ ਮੌਕਾ ਮਿਲ ਸਕਦਾ ਕਿਤੇ। ਬਿਲਕੁਲ, ਕੋਈ ਨਹੀਂ, ਨੀਟੂ ਸ਼ਟਰ ਵਾਲੇ ਇੱਦਾਂ ਲੱਗੇ ਰਹੋ। ਘੱਟੋ ਘੱਟ ਜਿਹੜੇ ਇੱਕ ਹੁੰਦਾ ਨਹੀਂ ਕਿ ਆਪਾਂ ਇੱਕ ਫਿਲਮ ਦੇਖਦੇ ਆ ਜਾਂ ਸ਼ੇਕਸਪੀਅਰ ਦੇ ਜਿਹੜੇ ਡਰਾਮੇ ਆ ਉਹ ਦੇਖਦੇ ਆ, ਉਹ ਚ ਇੱਕ ਬੰਦਾ ਹੁੰਦਾ ਉਹ ਹਸਾਉਣ ਲਈ ਰੱਖਿਆ ਹੁੰਦਾ ਕਮੇਡੀਅਨ, ਤੇ ਇਹ ਜ਼ਰੂਰ ਨੀਟੂ ਸ਼ਟਰਾਂ ਵਾਲਾ ਲੋਕਾਂ ਦਾ ਵੀ ਇੰਟਰਸਟ ਜਿਹੜਾ ਵੋਟ ਪਾਉਂਦੇ ਨਹੀਂ ਪਾਉਂਦੇ ਉਹ ਬਾਅਦ ਦੀ ਗੱਲ ਆ, ਕਿ ਘੱਟੋ ਘੱਟ ਜਿਹੜਾ ਫਨ ਜ਼ਰੂਰ ਹੋ ਜਾਂਦਾ। ਖੈਰ ਦੋਸਤੋ, 13 ਤਰੀਕ ਨੂੰ ਆਪਾਂ ਰਿਜ਼ਲਟ ਜਿਹੜੇ ਦੇਖਦੇ ਆ, ਖਾਸ ਤੌਰ ਤੇ ਅੱਜ ਜਿਹੜੇ ਇਸ ਗੱਲ ਵਿੱਚ ਡਿਸਕਸ਼ਨ ਲਸਾੜਾ ਸਾਹਿਬ ਨੇ ਜੋ ਕੁਝ ਦੱਸਿਆ, ਉਹ 2024 ਦੀਆਂ ਚੋਣਾਂ ਦੇ ਵਿੱਚ ਕੀ ਹੋ ਸਕਦਾ, ਜਾਂ ਜਿਹੜੇ ਰਾਜਨੀਤਿਕ ਹਾਲਾਤ ਕਿੱਧਰ ਵੱਲ ਨੂੰ ਜਾ ਸਕਦੇ, ਕਿੱਧਰ ਵੱਲ ਨੂੰ ਕਰਵਟ ਲੈ ਸਕਦੇ ਆ। ਫਿਰ ਗੱਲਬਾਤ ਜਿਹੜੀ ਆ ਅਗਲੇ ਪ੍ਰੋਗਰਾਮ ਦੇ ਵਿੱਚ ਹੋਰ ਕਰਾਂਗੇ। ਹਰਜੀਤ ਲਸਾੜਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਟੂਡੀਓ ਦੇ ਵਿੱਚ ਆਏ। ਤੇ ਦਰਸ਼ਕੋ, ਤੁਸੀਂ ਵੀ ਇੰਡੋਸ ਟੀਵੀ ਦੇ ਚੈਨਲ ਦੇ ਉੱਤੇ ਤੁਸੀਂ ਫੀਡਬੈਕ ਦੇ ਸਕਦੇ ਹੋ ਇਸ ਜਿਹੜੀ ਅੱਜ ਦੀ ਡਿਸਕਸ਼ਨ ਹੈ ਇਸ ਬਾਬਤ। ਮਿਲਾਂਗੇ ਹੁਣ ਅਗਲੇ ਪ੍ਰੋਗਰਾਮ ਦੇ ਵਿੱਚ। ਆਪਣਾ ਖਿਆਲ ਰੱਖਿਓ, ਰੱਬ ਰਾਖਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਦੋਸਤੋ, ਅੱਜ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਆਏ ਹਾਂ ਜਲੰਧਰ ਇਲੈਕਸ਼ਨ ਦੇ ਬਾਰੇ। ਜਲੰਧਰ ਚੋਣਾਂ ਜਿਹੜੀਆਂ 10 ਤਰੀਕ ਨੂੰ ਵੋਟਾਂ ਪੈ ਗਈਆਂ,
54% ਦੇ ਕਰੀਬ ਜਿਹੜੀ VOTING ਉੱਥੇ ਹੋਈ ਆ। 13 ਤਰੀਕ ਨੂੰ ਰਿਜ਼ਲਟ ਜਿਹੜਾ ਉਹ ਆ ਜਾਣਾ ਆ ਤੇ ਕੈਂਡੀਡੇਟਸ ਦੀ ਜਿਹੜੀ ਕਿਸਮਤ ਆ ਉਹ EVM ਮਸ਼ੀਨਾਂ ਦੇ ਵਿੱਚ ਕੈਦ ਹੋ ਗਈ ਆ। ਪਰ ਕਿਹੋ ਜਿਹੇ ਪੱਖ ਹੈਗੇ ਆ ਬਾਈਪੋਲ ਵੀ ਜਿਹੜੇ ਆ ਆਉਣੇ ਸ਼ੁਰੂ ਹੋ ਗਏ ਆ, ਖਾਸ ਤੌਰ ਦੇ ਉੱਤੇ ਕਿਉਂਕਿ ਕਰਨਾਟਕ ਦੇ ਵਿੱਚ ਵੀ ਚੋਣਾਂ ਹੋਈਆਂ ਜਿੱਥੇ ਕਿ ਕਾਂਗਰਸ ਤੇ ਭਾਜਪਾ ਦੇ ਵਿੱਚ ਬਹੁਤ ਤਕੜੀ ਜਿਹੜੀ ਟੱਕਰ ਆ ਉੱਥੇ ਹੋਈ ਆ ਤੇ ਨਾਲ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਹੈਂਗ ਜਿਹੜੀ ਮੈਜੋਰਟੀ ਆ ਉਹ ਸਾਰਿਆਂ ਨੂੰ ਮਿਲੇ ਤੇ ਉਹਦੇ ਨਾਲ ਸ਼ਾਇਦ ਜਨਤਾ ਦਲ ਜਿਹੜਾ ਸੈਕੂਲਰ ਆ ਦੇਵੇ ਗੌੜਾ ਵਾਲਾ ਤੇ ਹੋ ਸਕਦਾ ਉਹਨੂੰ ਵੀ ਕੁਛ ਨਾ ਕੁਛ ਜਿਹੜਾ ਉਹਦੇ ਵਿੱਚੋਂ ਪ੍ਰਾਪਤ ਹੋ ਜਾਵੇ। ਉਹਦੀ ਜਿਹੜੀ ਭੂਮਿਕਾ ਆ ਉਹ ਅਹਿਮ ਹੋ ਜਾਣੀ ਆ। ਪਰ ਅੱਜ ਦਾ ਜਿਹੜਾ ਮੁੱਦਾ ਆ ਆਪਾਂ ਜਲੰਧਰ ਬਾਈਪੋਲ ਦੇ ਅਕੋਰਡਿੰਗ ਰੱਖਾਂਗੇ ਜਿੱਥੇ ਕਿ ਮਰਹੂਮ ਸੰਤੋਖ ਚੌਧਰੀ ਜਿਹੜੇ ਕਿ ਜਿੱਤੇ ਹੋਏ ਸੀ। ਰਾਹੁਲ ਗਾਂਧੀ ਦੀ ਕੰਪੇਨ ਜਿਹੜੀ ਚੱਲ ਰਹੀ ਸੀ ਜਦੋਂ ਉਹਨਾਂ ਨੇ ਰੋਡ ਸ਼ੋਅ ਜਿਹੜੇ ਇੱਧਰ ਕਰ ਰਹੇ ਸੀ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗਏ ਸੀ, ਉਸ ਦੇ ਦੌਰਾਨ ਉਹਨਾਂ ਨੂੰ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਜਿਹੜੀ ਹੋ ਗਈ ਸੀ। ਉਸ ਤੋਂ ਬਾਅਦ ਇਹ ਸੀਟ ਖਾਲੀ ਸੀ ਭਾਵੇਂ ਕਿ ਸਿਰਫ 1 ਸਾਲ ਦੇ ਕਰੀਬ ਜਿਹੜਾ ਬਚਿਆ ਹੋਇਆ ਸੀ ਸਮਾਂ, ਪਰ ਕਿਉਂਕਿ 6 ਮਹੀਨੇ ਦੇ ਵਿੱਚ ਜਿਹੜੀ ਇਲੈਕਸ਼ਨਸ ਆ ਉਹ ਕਰਾਉਣੀਆਂ ਹੁੰਦੀਆਂ ਆ, ਉਸੇ ਆਧਾਰ ਦੇ ਉੱਤੇ ਜਿਹੜੀ ਇਲੈਕਸ਼ਨ ਆ ਉਹ ਹੋਈ ਆ। ਪਰ ਲੋਕਾਂ ਦਾ ਵੀ ਏਡਾ ਕੋਈ ਤਕੜਾ ਰੁਝਾਨ ਦੇਖਣ ਨੂੰ ਜਿਹੜਾ ਨਹੀਂ ਮਿਲਿਆ ਕਿਉਂਕਿ ਇਹ ਸ਼ੋਅ ਹੀ ਕਰਦਾ 54% ਜਿਹੜੀ VOTING ਹੋਈ ਆ। ਤੇ ਖੈਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਚਰਚਾ ਜਿਹੜੀ ਕਰਾਂਗੇ ਤੇ ਨਾਲ ਨੇ ਮੇਰੇ ਹਰਜੀਤ ਲਸਾੜਾ ਜੀ। ਹਰਜੀਤ ਲਸਾੜਾ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ। ਤੇ ਲਸਾੜਾ ਸਾਹਿਬ VOTING ਦੇ ਵਿੱਚ ਕਿਉਂਕਿ ਆਪਣੇ ਹੁੰਦਾ ਆ ਵੀ ਬਹੁਤ ਜ਼ਿਆਦਾ VOTING, ਵੈਸੇ ਤਾਂ ਇਹ ਹੁੰਦਾ ਆ ਵੀ ਜਿੰਨੀ ਛੋਟੀ ਚੋਣ ਹੁੰਦੀ ਆ ਉਨੀ ਜਿਹੜੀ ਲੋਕਾਂ ਦੇ ਵਿੱਚ ਇਨਵੋਲਵਮੈਂਟ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ। ਖਾਸ ਤੌਰ ਤੇ ਜੇ ਆਪਾਂ ਸਰਪੰਚ ਦੀ ਗੱਲ ਕਰ ਲਈਏ ਉੱਥੇ ਬਹੁਤ ਜ਼ਿਆਦਾ VOTING ਹੁੰਦੀ ਆ, ਪਰ ਲੋਕ ਸਭਾ ਦੇ ਵਿੱਚ ਰੁਝਾਨ ਏਡਾ ਦੇਖਿਆ ਨਹੀਂ ਜਾਂਦਾ। ਪਰ ਬਾਈਪੋਲ ਹੋਈ ਆ ਤੇ ਏਡਾ ਰੁਝਾਨ ਜਿਹੜਾ ਆ ਬਹੁਤਾ ਚੱਲਿਆ ਨਹੀਂ ਲੋਕਾਂ ਦੇ ਵਿੱਚ, ਸ਼ਾਇਦ ਇਸ ਕਰਕੇ ਕਿ ਸਾਲ ਦੇ ਲਈ ਚਲੋ ਚੋਣਾਂ ਆ ਤੇ 54% ਜਿਹੜੀ ਕਿਹੋ ਜਿਹਾ ਲੱਗਦਾ ਬਹੁਤ ਘੱਟ ਜਿਹੜੀ ਹੋਈ ਆ। ਜੀ ਦਲਜੀਤ ਜੀ, ਤੁਸੀਂ ਸਾਲ ਦਾ ਸਮਾਂ ਬੋਲਿਆ, ਵੈਸੇ 10 ਮਹੀਨੇ ਬਚੇ ਆ। 10 ਮਹੀਨੇ ਦਾ MP ਬਣਨਾ ਹੈ, ਫਿਰ 224 ਤੁਹਾਡੀਆਂ ਬਰੂਹਾਂ ਦੇ ਉੱਪਰ ਖੜਾ ਆ। 54% ਦੀ ਤੁਸੀਂ ਗੱਲ ਕੀਤੀ ਆ, ਸੋ 54% ਰੁਝਾਨ ਕੋਈ ਐਡਾ ਨਹੀਂ ਹੈਗਾ, ਆਪਾਂ ਕਹਿੰਦੇ 50-50 ਰਹਿ ਗਿਆ ਆ। ਲੇਕਿਨ 2-3 ਚੀਜ਼ਾਂ ਇਹਦੇ ਵਿੱਚ ਦੇਖਣੇ ਵਾਲੀਆਂ ਆ ਕਿ ਲੋਕਾਂ ਨੇ ਚਾਹੇ ਰੁਝਾਨ ਘੱਟ ਲਾਇਆ, ਲੇਕਿਨ ਜਿਹੜੀਆਂ ਪਾਰਟੀਆਂ ਸੀਗੀਆਂ ਉਹਨੇ ਇਹਨਾਂ ਨੇ ਪੂਰਾ ਨਿੱਠ ਕੇ ਇਹਦੇ ਵਿੱਚ ਧਿਆਨ ਲਗਾਇਆ। ਗੱਲ ਕਿ ਵੀ ਇੱਜ਼ਤ ਦਾਅ ਤੇ ਲੱਗੀ ਹੋਈ ਸੀਗੀ। ਕੋਈ ਚਾਹੁੰਦਾ ਸੀਗਾ ਕਿ ਸਾਡੀ ਸੰਗਰੂਰ ਦੀ ਹਾਰ ਆ, ਅਸੀਂ ਇੱਥੋਂ ਦੁਬਾਰਾ ਦਾ ਹਰਾ ਨਾ ਦਈਏ। ਕਿਸੇ ਦਾ ਇਹ ਦਾਅ ਤੇ ਲੱਗਾ ਸੀਗਾ ਕਿ ਇਹ ਤਾਂ ਸਾਡੀ ਸੀਟ ਹੁੰਦੀ ਆ, ਕਿਤੇ ਅਸੀਂ ਹਾਰ ਕੇ ਤਾਂ ਨਮੋਸ਼ੀ ਬਹੁਤ ਹੋਣੀ ਆ। ਤਾਂ ਉਹਦੇ ਸੰਦਰਭ ਦੇ ਵਿੱਚ ਉਹ ਵਾਲੀ ਪਾਰਟੀ ਫਿਰ ਇਸ ਵਾਰ ਕਿਸੇ ਲੀਡਰ ਨੇ ਕੋਈ ਘਟੀਆ ਬਿਆਨ ਨਹੀਂ ਦਿੱਤਾ ਜਾਂ ਇਹ ਨਹੀਂ ਉੱਥੇ ਸ਼ੋਅ ਕੀਤਾ ਕਿ ਅਸੀਂ ਆਪਸ ਵਿੱਚ ਲੜੇ ਹੋਏ ਆ। ਚੁੱਪ-ਚੁਪੀ ਤਾਂ ਇੱਕ ਦੂਸਰੇ ਨੂੰ ਸਮਰਥਨ ਦੇ ਕੇ ਚੋਣ ਲੜੀ। ਆਪਾਂ ਲੀਡਰ ਦੀ ਗੱਲ ਕਰ ਲਈ, ਬਿਆਨਾਂ ਦੀ ਗੱਲ ਕਰ ਲਈਏ, ਉਮੀਦਵਾਰ ਬਾਕੀ ਤਾਂ ਬੋਲਦੇ ਰਹੇ ਆ, ਜਿਹੜੇ ਵੱਡੇ ਲੀਡਰ ਆ ਉਹ ਦਿੰਦੇ ਰਹੇ ਆ ਬਿਆਨ, ਪਰ ਕੈਂਡੀਡੇਟ ਜਿੰਨੇ ਵੀ ਆ ਚਾਹੇ ਉਹ ਕਾਂਗਰਸ ਦੇ ਸੀ, ਕਾਂਗਰਸ ਦੇ ਤੁਸੀਂ ਦੇਖੋ ਵੀ ਖਬਰਾਂ ਦੇ ਵਿੱਚ ਆਏ ਨਹੀਂ ਉਹ ਬੀਬੀ ਜੀ ਮਿਸਿਸ ਸੰਤੋਖ ਚੌਧਰੀ, ਤੇ ਉਦੋਂ ਇਲਾਵਾ ਜਿੰਨੇ ਵੀ ਚਾਹੇ ਉਹ ਅਕਾਲੀ ਦਲ ਦੇ ਨੇ ਉਹਨਾਂ ਦਾ ਜਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਨੇ, ਚਾਹੇ ਸੰਯੁਕਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੇ, ਕਿਸੇ ਦਾ ਵੀ ਬਿਆਨ ਜਿਹੜਾ ਆ ਬਿਆਨਬਾਜ਼ੀ ਆਈ ਨਹੀਂ। ਇਹ ਤੋਂ ਕੀ ਲੱਗਦੇ ਹੋ ਵੀ ਚੁੱਪ-ਚਾਪ ਜਿਹੇ ਇਹ ਚੋਣਾਂ ਦੇ ਵਿੱਚ ਮੁੱਦੇ ਜਿਹੜੇ ਰਹੇ ਆ? ਜੀ ਦਲਜੀਤ, ਬਹੁਤ ਅਹਿਮ ਤੁਸੀਂ ਵਿੱਚੋਂ ਇੱਕ ਹਿੱਸਾ ਕੱਢ ਲਿਆ ਆ ਵੀ ਸਾਰਾ ਚੁੱਪ-ਚਾਪ ਆ, ਲੇਕਿਨ ਉਸ ਚੁੱਪ-ਚਾਪ ਦੇ ਵਿੱਚ ਪੂਰਾ ਤਾਮ-ਝਾਮ ਲੱਗਿਆ ਹੋਇਆ ਸੀਗਾ। ਇਸ ਚੁੱਪ-ਚਾਪ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਦੱਸਦਾ ਕਿ ਸਾਡੇ ਕੋਲ ਕੁੱਲ 19 ਉਮੀਦਵਾਰ ਸੀ, ਜਿਹਦੇ ਵਿੱਚ ਸਾਡੇ ਕੋਲ 15 ਮੇਲ ਤੇ 4 ਔਰਤਾਂ ਸੀਗੀਆਂ। ਤਕਰੀਬਨ 16,21,800 ਵੋਟਰ, ਜਿਹਦੇ ਵਿੱਚ ਸ਼ਹਿਰੀ ਆਬਾਦੀ ਜਿਹੜੀ ਵੋਟ ਸੀ 52.93 ਤੇ ਸਾਡੇ ਕੋਲ ਪਿੰਡੂ ਸੀਗੀ 47.07। ਤੇ ਜੇ ਦਲਿਤ ਭਾਈਚਾਰੇ ਦੀ ਆਪਾਂ ਗੱਲ ਕਰੀਏ ਤਾਂ 32% ਹਿੱਸਾ ਫਿਰ ਵੀ ਉੱਥੇ ਕਾਊਂਟ ਕਰਦਾ ਆ ਜਲੰਧਰ ਦਾ ਜਿਹੜਾ ਪੂਰਾ ਏਰੀਆ। ਤੇ ਉਮੀਦਵਾਰ ਸਾਡੇ ਕੋਲ 19 ਜਿਨ੍ਹਾਂ ਨੇ ਆਪਣੀ ਕਿਸਮਤ ਅਜਮਾਉਣੀ ਆ। ਸੋ ਫਿਲਹਾਲ ਤਾਂ ਚਲੋ ਹੁਣ ਬਟਨਾਂ ਦੇ ਵਿੱਚ ਕੈਦ ਹੋ ਗਏ ਆ। BJP ਦੇ ਸੀਗੇ ਸਾਡੇ ਕੋਲ ਇੰਦਰ ਇਕਬਾਲ ਅਟਵਾਲ ਹੋਣੀ, ਅਕਾਲੀ ਦਲ ਤੇ BSP ਦਾ ਜਿਹੜਾ ਸਾਂਝਾ ਮੋਰਚਾ ਸੀਗਾ ਡਾਕਟਰ ਸੁਖੀ, ਮੈਨੂੰ ਲੱਗਦਾ ਉਹ ਆਪਣੇ ਕਲੀਨਿਕਾਂ ਨੂੰ ਛੱਡ ਕੇ ਹੁਣ ਵੋਟਾਂ ਵਾਲੇ ਹੋ ਗਏ ਆ, ਪਤਾ ਨਹੀਂ ਹੁਣ ਕਿਸ ਤਰ੍ਹਾਂ ਦਾ ਭਵਿੱਖ ਰਹੇਗਾ। ਤੇ ਸਾਡੇ ਕੋਲ ਆਮ ਆਦਮੀ ਪਾਰਟੀ ਦੇ ਸੀਗੇ ਸੁਸ਼ੀਲ ਕੁਮਾਰ ਰਿੰਕੂ, ਤੇ ਸਿਮਰਜੀਤ ਸਿੰਘ ਮਾਨ ਹੋਣਾ ਦਾ ਉਮੀਦਵਾਰ ਵੀ ਵੈਸੇ ਇਸ ਚੋਣਾਂ ਦੇ ਵਿੱਚ ਹੈਗਾ ਆ। ਮੈਨੂੰ ਨਹੀਂ ਲੱਗਦਾ ਉਹਦੀ ਬੈਕਫੁੱਟ ਤੇ ਸਪੋਰਟ ਦੇ ਉੱਪਰ ਮਾਨ ਸਾਹਿਬ ਆਪ ਆਏ ਆ ਕਦੀ ਖੁੱਲ ਕੇ, ਚਾਹੇ ਉਹ ਸੰਗਰੂਰ ਦੇ ਵਿੱਚ ਜਿੱਥੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਫਤਵਾ ਦੇ ਦਿੱਤਾ। ਉਹ ਅਸਲ ਦੇ ਵਿੱਚ ਕੀ ਆ ਕਿ ਉੱਥੇ ਪਾਰਟੀ ਨਹੀਂ ਕੋਈ ਹਰੀ ਸੀ ਦਲਜੀਤ ਜੀ, ਉੱਥੇ ਲੋਕਾਂ ਨੇ ਇੱਕ ਸੋਚ ਨੂੰ ਵੋਟ ਪਾਤੀ। ਉਹ ਸੀਗੀ ਦੀਪ ਸਿੱਧੂ ਦੀ ਮੌਤ ਐਕਸੀਡੈਂਟ ਜਿਹੜੀ ਹੋਈ ਆ, ਤੇ ਸਾਡੇ ਕੋਲ ਦੂਜੀ ਸੀਗੀ ਮੂਸੇਵਾਲੇ ਦੀ ਮੌਤ, ਜਿਹਦਾ ਕਹਿ ਲਓ ਕਿ ਨੰਗੀ ਅੱਖੀ ਕਤਲ ਕਰ ਦਿੱਤਾ ਗਿਆ। ਉਸ ਸੋਚ ਦਾ ਸਮਰਥਨ ਕਰ ਦਿੱਤਾ ਸੀਗਾ ਸਿਮਰਜੀਤ ਸਿੰਘ ਮਾਨ ਨੇ। ਤੇ ਇਸੇ ਕਰਕੇ ਮੈਨੂੰ ਲੱਗਦਾ ਕਿ ਜਿੰਨੀਆਂ ਉੱਥੇ ਪਾਰਟੀਆਂ ਹਾਰ ਕੇ ਗਈਆਂ, ਅਕਾਲੀ ਦਲ ਤਾਂ ਚਲੋ ਫਾਡੀ ਤੇ ਆ ਗਿਆ,
ਉਹਨਾਂ ਨੇ ਇਸ ਗੱਲ ਦਾ ਸੋਗ ਹੀ ਨਹੀਂ ਮਨਾਇਆ। ਉਹਨਾਂ ਨੇ ਇੱਕੋ ਉਹਦਾ ਕਹਿ ਲਓ ਕਿ ਉੱਤਰ ਰੱਖ ਦਿੱਤਾ ਕਿ ਨਹੀਂ, ਇੱਥੇ ਸੋਚੇ ਹੋਰ ਕੰਮ ਕਰਕੇ ਸਾਡੀ ਹਾਰ ਹੀ ਹੈ ਨਹੀਂਗੀ। ਇਸੇ ਕਰਕੇ ਲੋਕ ਚਾਹੇ ਇੱਥੇ ਥੋੜੇ ਜਿਹਾ ਸ਼ਾਂਤੀ ਰਹਿ ਗਿਆ, ਚੁੱਪ ਰਹਿ ਗਿਆ, ਘੱਟ ਵੋਟਿੰਗ ਕਰਨ ਆਏ, ਲੇਕਿਨ ਪਾਰਟੀਆਂ ਦੀ ਆਪਣੀ ਨਾ ਕਹਿ ਲਓ ਕਿ ਉੱਥੇ ਕੜਿੱਕੀ ਫਸੀ ਹੋਈ ਹੈ ਕਿ ਅਸੀਂ ਉਹ ਜਿਹੜਾ ਲਾਂਭਾ ਆ ਜਿੱਥੇ ਸਾਨੂੰ ਕੋਈ ਪਤਾ ਹੀ ਨਹੀਂ ਲੱਗਾ ਕਿ ਸਾਨੂੰ ਨਤਾਰ ਕਿਉਂ ਦਿੱਤਾ ਗਿਆ, ਇੱਥੇ ਅਸੀਂ ਜਿੱਤਣਾ ਹੀ ਜਿੱਤਣਾ ਆ। ਤੇ ਇਹਦੇ ਵਿੱਚ ਸਾਡੇ ਕੋਲ ਕਾਂਗਰਸ ਆਪਣਾ ਪੁਰਾਣਾ ਵਕਾਰ ਬਚਾਉਣਾ ਚਾਹੁੰਦੀ ਹੈ ਕਿ ਇਹ ਤਾਂ ਸਾਡੀ ਸੀਟ ਸੀਗੀ, ਸਾਡੇ ਇੱਥੇ ਵੋਟਾਂ ਹੋਣੀਆਂ। ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਸੰਗਰੂਰ ਵਾਲਾ ਉਹ ਜਿਹੜਾ ਕਲੇਸ਼ ਆ ਉਹ ਦੁਬਾਰਾ ਗੜ ਨਾ ਪਵੇ, ਇੱਥੋਂ ਸਾਨੂੰ ਪੁਸ਼ ਮਿਲੇ ਜੀ। ਤੇ ਬੀਜੇਪੀ ਨੂੰ ਇੱਥੇ ਇੱਕ ਹਲਕੀ ਸ਼ਾਬਾਸ਼ ਦੇਣੀ ਬਣਦੀ ਹੈ ਕਿ ਉਹਨਾਂ ਨੇ ਪਿੰਡ ਜਾ ਕੇ ਨਾ ਬੂਥ ਲਾਉਣ ਤੱਕ ਦੀ ਗੱਲ ਕੀਤੀ ਆ। ਇਹਦਾ ਮਤਲਬ ਸਾਨੂੰ ਇਹ ਦੇਖਣਾ ਪਊਗਾ ਕਿ ਜਿਹੜੀ ਇਹ ਜ਼ਿਮਨੀ ਚੋਣ ਹੋ ਕੇ ਹਟੀ ਆ ਮੌਜੂਦਾ, ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਮੌਜੂਦਾ ਹਕੂਮਤ ਨੇ ਕਿਆ ਖੱਟਿਆ, ਦੂਸਰਾ ਵਿਰੋਧੀ ਧਿਰ ਇਹਦੇ ਵਿੱਚ ਕਿੰਨੀ ਕੁ ਬਾਜੀ ਮਾਰ ਕੇ ਗਏ ਆ, ਤੇ ਤੀਸਰਾ ਇੱਕ ਜਿਹੜਾ ਫੈਕਟਰ ਆ ਕਿ ਜਿਹੜਾ ਬੀਜੇਪੀ, ਅਕਾਲੀ ਦਲ ਤੇ ਬੀਐਸਪੀ ਦਾ ਆ। ਆਪਾਂ ਇਹਦੀ ਥੋੜੀ ਗਾਹਾਂ ਜਾ ਕੇ ਚਰਚਾ ਕਰਾਂਗੇ। ਜਿਹੜਾ ਵੋਟ ਬੈਂਕ ਦੀ ਕਹਿੰਦੇ ਨਾ ਰੇਸ਼ੋ ਟੁੱਟਦੀ ਆ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਮਾਰ ਬੀਜੇਪੀ, ਅਕਾਲੀ ਦਲ ਤੇ ਬੀਐਸਪੀ, ਇਹ ਤਿੰਨਾਂ ਦੇ ਜਿਹੜਾ ਵੋਟ ਬੈਂਕ ਹੈ ਨਾ, ਉੱਥੇ ਘਸਮਾਨ ਜ਼ਿਆਦਾ ਬਚਣਾ ਆ। ਤੇ ਜੇ ਇਹ ਘਸਮਾਨ ਪੇਂਡੂ ਵੋਟ ਦਾ, ਸ਼ਹਿਰੀ ਵੋਟ ਦਾ ਤੇ ਦਲਿਤ ਵੋਟ ਦਾ, ਇਹ ਜੇ ਘਸਮਾਨ ਪੈ ਗਿਆ ਤਾਂ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਬੜੇ ਆਰਾਮ ਨਾਲ ਨਿੱਤਰ ਕੇ ਬਾਹਰ ਆਣਗੇ, ਚਾਹੇ ਥੋੜੀਆਂ ਵੋਟਾਂ ਨਾਲ ਨਿੱਤਰ ਕੇ। ਪਰ ਇਹ ਤਾਂ ਇੱਕ ਜ਼ਰੂਰ ਸਾਬਤ ਹੋਇਆ ਵੀ ਅਕਾਲੀ ਦਲ ਦੇ ਲਈ ਇਹ ਇੱਕ ਕਹਿ ਲਓ ਵੀ ਇੱਕ ਖੁਸ਼ੀ ਦਾ ਪਲ ਹੀ ਕਹਿ ਲਓ ਕਿ ਉਸ ਤਰੀਕੇ ਦਾ ਵਿਰੋਧ ਨਹੀਂ ਹੋਇਆ ਜਿੰਨਾ ਕਿ 2017 ਦੀਆਂ ਚੋਣਾਂ ਤੋਂ ਲਗਾਤਾਰ ਜਿਹੜਾ ਚੱਲਦਾ ਆ ਰਿਹਾ ਕਿ ਲੋਕੀ ਬਹੁਤ ਜ਼ਿਆਦਾ ਭੰਡਦੇ ਆ। ਪਰ ਇਸ ਵਾਰ ਜਿਹੜਾ ਉਮੀਦਵਾਰ ਵੀ ਸ਼ਾਇਦ ਸੁਖਵਿੰਦਰ ਸੁੱਖੀ, ਭਾਵੇਂ ਕਿ ਚਰਚਾ ਜਿਹੜੀ ਆ ਕਈ ਹੋਰ ਨਾਮਾਂ ਦੇ ਉੱਤੇ ਵੀ ਚੱਲਦੀ ਰਹੀ ਆ, ਈਵਨ ਕਿ ਬੀਐਸਪੀ ਨੂੰ ਵੀ ਇਹ ਸੀਟ ਦੇਣ ਲਈ ਛੱਡਣ ਲਈ ਉਹ ਤਿਆਰ ਪਹਿਲਾਂ ਚੱਲ ਰਹੀ ਸੀ ਗੱਲ, ਭਾਵੇਂ ਕਿ ਸੁਖਵਿੰਦਰ ਸੁੱਖੀ ਬੇਸਿਕਲੀ ਇਹ ਵੀ ਬੀਐਸਪੀ ਦੇ ਹੀ ਰਹੇ ਆ। ਪਹਿਲਾਂ ਚੋਣਾਂ ਕਾਫੀ ਲੜੀਆਂ ਇਹਨਾਂ ਨੇ, ਲੋਕ ਸਭਾ ਦੀਆਂ ਵੀ ਤੇ ਵਿਧਾਨ ਸਭਾ ਦੀਆਂ ਵੀ ਬੀਐਸਪੀ ਦੇ ਵੱਲੋਂ, ਪਰ ਉਹਨਾਂ ਨੂੰ ਜਿਹੜਾ ਉਤਾਰਿਆ ਗਿਆ। ਪਰ ਅਕਾਲੀ ਦਲ ਲਈ ਤਾਂ ਖੁਸ਼ੀ ਦੀ ਗੱਲ ਇਹ ਹੈਗੀ ਆ ਕਿ ਖਾਸ ਤੌਰ ਦੇ ਉੱਤੇ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਵੀ ਬੀਐਸਪੀ ਇੱਕ ਬਹੁਤ ਵੱਡਾ, ਜਾਂ ਕਹਿ ਲਓ ਕਿ ਪੰਜਾਬ ਦਾ ਜੇ ਆਪਾਂ ਕੱਢਣਾ ਹੋਵੇ ਕਿ ਬੀਐਸਪੀ ਦਾ ਵੱਡਾ ਵੋਟ ਬੈਂਕ ਇਸ ਲੋਕ ਸਭਾ ਹਲਕੇ ਦੇ ਵਿੱਚ ਆ। ਕਿੱਦਾਂ ਲੱਗਦਾ ਹੈ ਕਿ ਤੁਹਾਨੂੰ ਬਈ ਟੱਕਰ ਤਾਂ ਫੇਰ ਵੀ ਮਜ਼ਬੂਤ ਹੈਗੀ ਆ ਅਕਾਲੀ ਦਲ ਦੀ? ਜੀ ਦਲਜੀਤ ਜੀ, ਅਕਾਲੀ ਦਲ ਦੇ ਉੱਪਰ ਜਾਣ ਤੋਂ ਪਹਿਲਾਂ ਨਾ ਆਪਾਂ ਸ਼ੁਰੂਆਤ ਕਰਾਂਗੇ ਮੌਜੂਦਾ ਹਕੂਮਤ ਦੇ ਉੱਪਰ, ਫਿਰ ਆਪਾਂ ਕਾਂਗਰਸ ਨੂੰ ਵੀ ਲੈ ਕੇ ਚੱਲਦੇ ਹਾਂ, ਕਿਉਂਕਿ ਜਦੋਂ ਅਕਾਲੀ ਦਲ ਨੂੰ ਆਪਾਂ ਨੂੰ ਦੱਸਣਾ ਪਏਗਾ ਨਾ, ਉਹਦੇ ਨਾਲ ਫਿਰ ਬੀਐਸਪੀ ਦਾ ਰੋਲ ਵੀ ਅਦਾ ਕਰਨਾ ਪਏਗਾ। 32% ਕਹਿੰਦੇ ਉਹਨਾਂ ਦਾ ਦਲਿਤ ਭਾਈਚਾਰਾ ਹੈਗਾ ਆ, ਇੱਕ ਪੱਕੀ ਵੋਟ ਮਾਰ ਕੇ ਚੱਲਦੇ ਆ। ਤੇ ਇੱਕ ਫੈਕਟਰ ਸਾਨੂੰ ਇਹ ਵੀ ਦੇਖਣਾ ਪਏਗਾ ਕਿ ਹੁਣ ਉਹ ਜਿਹੜਾ ਨਾਮ ਹੈ ਨਾ ਬਲਕੌਰ ਸਿੰਘ, ਹੁਣ ਮੂਹਰੇ ਬਾਪੂ ਲੱਗ ਗਿਆ ਹੈ ਕਿ ਬਾਪੂ ਬਲਕੌਰ ਸਿੰਘ ਦਾ ਜਿਹੜੀਆਂ ਉੱਥੇ ਰੈਲੀਆਂ ਕਰ ਗਿਆ ਵੀ ਵੋਟ ਜਿਹਨੂੰ ਮਰਜ਼ੀ ਪਾ ਦਿਓ, ਪਰ ਮੌਜੂਦਾ ਜਿਹੜੀ ਸੂਬਾ ਸਰਕਾਰ ਹੈ ਉਹਨੂੰ ਵੋਟ ਨਾ ਪਾ ਦਿਓ। ਇਹ ਵੀ ਇੱਕ ਰਾਜਨੀਤਿਕ ਖੇਡ ਦੇਖਣੀ ਪੈਣੀ ਆ ਕਿ ਕਿਤੇ ਇਸ ਸੋਚ ਦੇ ਮਗਰ ਲਾ ਕੇ ਉਹ ਸੰਗਰੂਰ ਵਾਲਾ ਕਿਤੇ ਸੀਨ ਨਾ ਦੁਆਰਾ ਦਾ ਹਰਾ ਹੋ ਜਾਵੇ। ਸੋ ਪਹਿਲੀ ਗੱਲ ਤਾਂ ਦਲਜੀਤ ਦੇ ਵਿੱਚ ਇਹ ਸਮਝਣੇ ਵਾਲੀ ਗੱਲ ਆ ਕਿ ਜਦੋਂ ਕੋਈ ਚੋਣ ਹੁੰਦੀ ਆ, ਵੈਸੇ ਜਿਹੜੀਆਂ ਇਹ ਜਿਮਨੀ ਚੋਣਾਂ ਹੁੰਦੀਆਂ ਆ ਉਹ ਵੀ ਇੰਨੇ ਘੱਟ ਸਮੇਂ ਲਈ, ਜਿਹੜਾ 10 ਮਹੀਨੇ ਲਈ ਐਮਪੀ ਬਣਨਾ ਆ, ਵੈਸੇ ਸਰਕਾਰਾਂ ਇੰਨਾ ਜ਼ੋਰ ਲਾਉਂਦੀਆਂ ਨਹੀਂ ਹੁੰਦੀਆਂ, ਪਰ ਇੱਥੇ ਇੱਜ਼ਤ ਦਾ ਸਵਾਲ ਬਣ ਗਿਆ। ਇੱਜ਼ਤ ਨਾਲੋਂ ਵੀ ਜ਼ਿਆਦਾ ਜ਼ਰੂਰੀ ਇਹ ਹੁੰਦਾ ਹੈ ਵੀ ਜੇ ਤਾਂ ਮੁਕਾਬਲਾ ਦੋ ਪਾਸੜ ਮੁਕਾਬਲਾ ਹੋਵੇ, ਜਾਂ ਆ ਜਾਂ ਆਓ ਆ, ਫਿਰ ਤਾਂ ਸੀਨ ਪੱਤੇ ਕਲੀਅਰ ਹੁੰਦੇ ਆ। ਕਈ ਵਾਰ ਮੁਕਾਬਲਾ ਹੁੰਦਾ ਤਿਕੋਣਾ, ਤਿਕੋਣੇ ਦੇ ਵਿੱਚ ਸੀਨ ਕਲੀਅਰ ਹੋ ਜਾਂਦਾ, ਲੇਕਿਨ ਤਿਲਕਣਬਾਜ਼ੀ ਬੜੀ ਨਾ ਦਿਲਚਸਪ ਜਿਹੀ ਲੱਗਦੀ ਆ, ਨਜ਼ਾਰਾ ਆਉਂਦਾ ਆ, ਵੋਟਰਾਂ ਨੂੰ ਬਹੁਤ ਨਜ਼ਾਰਾ ਆਉਂਦਾ ਕਿ ਦੇਖੋ ਹੁਣ ਕਿੱਦਾਂ ਤੁਰੇ ਫਿਰਦੇ ਆ, ਘੁੰਮਦੇ ਫਿਰਦੇ ਆ। ਇੱਥੇ ਪੰਗਾ ਕੁਛ ਹੋਰੇ ਪੈ ਗਿਆ ਦਲਜੀਤ ਜੀ, ਚੁਕਾਉਣਾ ਮੁਕਾਬਲਾ ਬਣ ਗਿਆ। 4 ਕੈਂਡੀਡੇਟ ਤੁਹਾਡੇ ਨਿੱਤਰ ਕੇ ਸਾਹਮਣੇ ਆਏ ਹੋਏ ਆ, ਔਰ 4 ਕੈਂਡੀਡੇਟ ਇਸ ਕਰਕੇ ਫਸੇ ਹੋਏ ਆ ਕਿ ਸਿੱਧਾ ਹੀ ਸਿੱਧਾ ਇਹ ਆ ਕਿ ਜਿਹਦਾ ਵੋਟ ਬੈਂਕ ਕਿਸੇ ਨੇ ਕੱਟ ਕੇ ਖਾ ਲਿਆ ਉਹ ਗਿਆ, ਤੇ ਜਿਹੜਾ ਵੋਟ ਬੈਂਕ ਨਾਲ ਲੈ ਕੇ ਗਿਆ ਬਣਦਾ ਉਹਦਾ ਵੀ ਕੁਝ ਨਹੀਂ ਦਿਸਦਾ ਹੈਗਾ, ਕਿਉਂਕਿ ਉਹਦਾ ਆਪਣਾ ਵੋਟ ਬੈਂਕ ਵੀ ਹਜੇ ਘੱਟੇ ਹੀ ਆ। ਸੋ ਹੁਣ ਆਪਾਂ ਆਮ ਆਦਮੀ ਪਾਰਟੀ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ। ਪਹਿਲੀ ਗੱਲ ਤਾਂ ਕਲੀਅਰ ਕੱਟ ਦਲਜੀਤ ਜੀ, ਕਿਉਂਕਿ ਸਾਰਿਆਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਹੋਏਗਾ ਕਿ ਇਹ ਕੀ ਬੋਲਣਗੇ ਵੀ ਕਿਹੜੀ ਪਾਰਟੀ ਜਿੱਤੂ। ਮੈਂ ਪਹਿਲਾਂ ਹੀ ਕਲੀਅਰ ਕਰ ਦਵਾਂ ਕਿ ਜਦ ਚੁਕਾਉਣਾ ਮੁਕਾਬਲਾ ਹੁੰਦਾ ਨਾ, ਕਲੀਅਰ ਕੱਟ ਕੁਝ ਨਹੀਂ ਦਿਸਦਾ ਹੈਗਾ। ਇਹ ਤਾਂ ਹੁਣ ਜੋ ਲੋਕਾਂ ਨੇ 54% ਦੀ ਲੋਕਾਂ ਨੇ ਕੈਦ ਕਰ ਦਿੱਤਾ ਨਾ, ਪਤਾ ਨਹੀਂ ਉਹਦੇ ਵਿੱਚ ਕੀ ਕੈਦ ਕਰਤਾ, ਇਹ ਵਸੋਂ ਬਾਹਰ ਦੀ ਗੱਲ ਆ। ਪਰ ਇਹ ਜ਼ਰੂਰ ਹੁੰਦਾ ਲੋਕਾਂ ਦੇ ਮਨਾਂ ਦੇ ਵਿੱਚ ਕਿ ਜਿਹੜੀ ਆਪਾਂ ਸਮੀਕਰਨਾਂ ਦਲਜੀਤ ਦੇ ਸਕਦੇ ਹਾਂ, ਉਹੀ ਮੈਂ ਸਮੀਕਰਨਾਂ ਦੇ ਵਿੱਚੋਂ ਘੁਮਾਉਣ ਦੀ ਕੋਸ਼ਿਸ਼ ਕਰਦਾ। ਤੇ ਬਾਈ ਪੋਲ ਜਦੋਂ ਹੁੰਦੀ ਆ ਉਹ ਚ ਕਿਹਾ ਜਾਂਦਾ ਵੀ ਸੱਤਾਧਾਰ ਜਿੱਤਣ ਦੇ ਜ਼ਿਆਦਾ ਚਾਂਸਸ ਹੁੰਦੇ ਆ, ਪਰ ਇਸ ਵਾਰ ਜਿਹੜਾ ਆ ਉਹ ਇਹ ਚ ਵੀ ਤਿਲਕਣ ਦਲਜੀਤ ਜੀ ਆਪਾਂ ਸੱਤਾਧਾਰ ਤੋਂ ਸ਼ੁਰੂ ਕਰ ਲੈਂਦੇ ਹਾਂ ਫਿਰ। ਸੱਤਾਧਾਰ ਜਿਹੜੀ ਮੌਜੂਦਾ ਸਰਕਾਰ ਆ ਉਹਨੇ ਆਪਣਾ ਪੂਰਾ ਤਾਮਝਾਮ ਇੱਥੇ ਲਗਾਇਆ। ਉਹਨਾਂ ਦਾ ਤਾਮਝਾਮ ਲਗਾਉਣ ਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਖ ਸਕਦੇ, ਕੇਜਰੀਵਾਲ ਦੇ ਅੰਦਰ ਆਏ ਨੇ, ਉਹਨਾਂ ਨੇ ਚੁੱਪ ਚਪੀਤੇ ਕਹਿ ਸਕਦਾ ਮੈਂ, ਪਿੰਡਾਂ ਦੇ ਸਰਪੰਚਾਂ ਨੂੰ ਕਾਲਾਂ ਗਈਆਂ, ਪਿੰਡਾਂ ਦੇ ਸਰਪੰਚ ਉੱਥੇ ਆਏ ਨੇ,
ਚਾਹੇ ਉਹ ਕਿਸੇ ਹੋਰ ਸਰਕਾਰ ਦੇ ਹਮਾਇਤੀ ਸੀਗੇ ਜਾਂ ਹੋਰ ਕਿਸੇ ਪਾਰਟੀ ਸੀਗੇ, ਉਹਨਾਂ ਨੂੰ ਇੱਕ ਗੱਲ ਸਪਸ਼ਟ ਮੀਡੀਆ ਦੇ ਵਿੱਚ ਸਾਹਮਣੇ ਨਿਕਲ ਕੇ ਆਈ ਹੈ, ਕਹਿੰਦੇ ਵੀ ਦੇਖੋ ਸਾਲ ਹੋਇਆ ਆ, 4 ਸਾਲ ਪਏ ਆ, 4 ਸਾਲ ਤੁਹਾਡਾ ਸਾਡੇ ਨਾਲ ਬਾਹ ਪੈਣਾ, ਹੁਣ ਤੁਸੀਂ ਦੇਖ ਲਓ ਕਿੱਦਾਂ ਕਰਨੀ ਹੈ। ਅਸੀਂ ਤਾਂ ਤੁਹਾਡਾ ਚੰਗਾ ਹੀ ਸੋਚਾਂਗੇ, ਬਾਕੀ ਤੁਸੀਂ ਦੇਖ ਲਓ। ਹੁਣ ਇਹ ਕਿ ਸਲਾਹ ਆ, ਇਹ ਤਾਂ ਫਿਰ ਉਹੀ ਪੁਰਾਣੇ ਪੈਂਤੜੇ ਜਿਹੜੇ ਆਮ ਆਦਮੀ ਪਾਰਟੀ ਜਿਹੜੀ ਅਪਣਾ ਰਹੀ ਬਸ ਉਹ ਕਹਿ ਲਓ ਕਿ ਗੁੜ ਦਿੱਤਾ ਆ ਥੋੜਾ ਜਿਹਾ, ਉਹ ਕਹਿੰਦੇ ਹੁੰਦੇ ਨਾ ਵੀ ਅੱਕ ਦਾ ਰਸ ਲਾ ਕੇ ਤੁਸੀਂ ਦੇਖ ਲਓ ਵੀ ਇਹ ਗੁੜ ਆ ਕਿ ਹੁਣ ਅੱਕ ਦਾ ਰਸ ਆ। ਇਹਦਾ ਵਿਰੋਧ ਵੀ ਦੱਬੀ ਸੁਰ ਦੇ ਵਿੱਚ ਹੋਇਆ ਕਿ ਤੁਸੀਂ ਸਲਾਹ ਦੇ ਰਹੇ ਹੋ, ਤੁਸੀਂ ਮਸ਼ਵਰਾ ਦੇ ਰਹੇ ਹੋ ਕਿ ਧਮਕੀ ਦੇ ਰਹੇ ਹੋ ਕਿ 4 ਸਾਲ ਅਜੇ ਪਏ ਆ, ਸਾਡੇ ਨਾਲ ਉੱਠਣਾ ਬੈਠਣਾ ਆ, ਵੀ ਦੇਖ ਲਓ ਕਿੱਦਾਂ ਕਰਨੀ ਆ। ਸੋ ਇੱਕ ਤਾਂ ਇਹ ਸਾਰਿਆਂ ਦੇ ਕੰਨੀ ਪਾਇਆ ਗਿਆ। ਦੂਜਾ ਦਲਜੀਤ ਜੀ, ਇਹ ਚੈਲੰਜ ਆ ਆਮ ਆਦਮੀ ਪਾਰਟੀ ਦੇ ਲਈ, ਮੌਜੂਦਾ ਸੂਬਾ ਸਰਕਾਰ ਦੇ ਲਈ, ਕਿ ਜਿਹੜਾ ਸੰਗਰੂਰ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਧਕੇਲ ਕੇ ਲੋਕਾਂ ਨੇ ਇੱਕ ਸੋਚ ਦੇ ਮਗਰ ਵੋਟ ਪਾ ਕੇ ਇੱਕ ਕੈਂਡੀਡੇਟ ਨੂੰ ਜਿਤਾਤਾ, ਜਿਹੜਾ ਉੱਥੇ ਖੁਦ ਮੇਰੇ ਖਿਆਲ ਦਲਜੀਤ ਜੀ ਆਪ ਕਦੇ ਗਿਆ ਹੀ ਨਹੀਂ ਹੋਣਾ। ਇੱਕ ਕਹਿ ਲਓਗੇ ਕੰਪੇਨਿੰਗ ਕਰਨ ਜਾਣਾ ਹੁੰਦਾ ਆ, ਉਹ ਦੂਰ ਬੈਠੇ ਆਪਣੀ ਘੋੜੇ ਦੜਾ ਗਿਆ। ਉਸ ਨੂੰ ਕਵਰ ਅਪ ਕਰਨ ਦੇ ਲਈ ਉਸ ਹਾਰ ਨੂੰ, ਵੈਸੇ ਤਾਂ ਇਹਨਾਂ ਨੇ ਹਾਰ ਉਹ ਮੰਨਿਆ ਹੀ ਨਹੀਂ, ਉਹ ਤਾਂ ਕਹਿ ਰਹੇ ਵੀ ਉਹ ਸੋਚ ਇਹੋ ਜਿਹੀ ਚੱਲ ਗਈ ਆ, ਲੇਕਿਨ ਦਿਮਾਗ ਦੇ ਵਿੱਚ ਹੈਗਾ ਕਿ ਜੇ ਅਸੀਂ ਇੱਥੇ ਹਾਰ ਜਾਂਦੇ ਆ ਫਿਰ ਸਾਡੀ ਨਮੋਸ਼ੀ ਹੈਗੀ ਆ। ਸੋ ਇਹਦੇ ਵਿੱਚ ਹੁਣ ਜੇ ਆਮ ਆਦਮੀ ਪਾਰਟੀ ਦੀ ਹੁਣ ਗੱਲ ਕਰੀਏ ਤਾਂ ਖੋਰਾ ਦਲਜੀਤ ਜੀ ਆਮ ਆਦਮੀ ਪਾਰਟੀ ਨੂੰ ਸਿਰਫ ਇਸ ਗੱਲੋਂ ਲੱਗ ਸਕਦਾ ਆ, ਜੇ ਜਿਹੜੀ ਕਹਿੰਦੇ ਹੁੰਦੇ ਨਾ ਵੀ ਅਕਾਲੀ ਦਲ ਦੇ ਨਾਲ ਬੀਐਸਪੀ ਤੇ ਉਧਰ ਬੀਜੇਪੀ ਆ, ਕਿ ਵੋਟ ਬੈਂਕ ਜੇ ਕੱਟ ਵੱਢ ਹੋ ਗਈ ਉਹ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਜਾਏਗਾ। ਦੂਸਰਾ, ਮੌਜੂਦਾ ਜਿਹੜੀ ਸਰਕਾਰ ਹੁੰਦੀ ਆ, ਉਹ ਕੋਲ ਆਪਣੀ ਮਸ਼ੀਨਰੀ ਹੁੰਦੀ ਆ, ਉਹਦੇ ਕੋਲ ਆਪਣੀ ਪਾਵਰ ਹੁੰਦੀ ਆ। ਖਬਰਾਂ 'ਚ ਵੀ ਕੁਝ ਸੁਣਨ ਨੂੰ ਮਿਲਿਆ, ਪਰ ਸਪਸ਼ਟ ਤੌਰ ਤੇ ਜੀ ਇਹਨਾਂ ਕੋਲ ਸਾਹਮਣੇ ਨਿਕਲ ਕੇ ਵੈਸੇ ਆਇਆ ਨਹੀਂ ਹੈਗਾ ਵੱਡੀਆਂ ਅਖਬਾਰਾਂ 'ਚ ਕਿ ਧੱਕਾ ਹੋਇਆ ਹੋਵੇ, ਲੇਕਿਨ ਉਦਾਂ ਹਲਕੇ ਪੱਧਰ ਤੇ ਕਾਂਗਰਸ ਨੇ ਵੀ ਫਲੋਰ ਲੈਵਲ ਤੋਂ ਕਿਹਾ, ਤੇ ਉਹਦੇ ਹਿਸਾਬ ਨਾਲ ਆਪਾਂ ਦੇਖ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਫਿਰ ਪਲੜਾ ਭਾਰੀ ਹੋ ਵੀ ਸਕਦਾ। ਜੇ ਦੋ ਚੀਜ਼ਾਂ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਦਾ ਜਿਹੜਾ ਇੱਕ ਹਮਦਰਦੀ ਵੋਟ ਕਹਿੰਦੇ ਹੁੰਦੇ ਆ ਵੀ ਜਦੋਂ ਕਿਸੇ ਦੀ ਡੈਥ ਹੁੰਦੀ ਆ ਉਹਦੇ ਪਰਿਵਾਰ ਨੂੰ ਇਸੇ ਕਰਕੇ ਸੀਟ ਜਿਹੜੀ ਆ ਦਿੱਤੀ ਜਾਂਦੀ, ਉਹਨੇ ਧਰਮ ਪਤਨੀ ਨੂੰ ਦੇ ਦਿੱਤੀ ਸੰਤੋਖ ਚੌਧਰੀ ਦੇ, ਤੇ ਉਹ ਜਿਹੜਾ ਆ ਉਹਦਾ ਸੀਨ ਕਿੱਦਾਂ ਚੱਲਦਾ ਕਿ ਉਹ ਹਮਦਰਦੀ ਵੋਟ ਜਾਂ ਇਹ ਸੁਰੱਖਿਅਤ ਮੰਨੀ ਜਾਂਦੀ ਆ ਕਾਂਗਰਸ ਦੀ। ਬਹੁਤ ਜ਼ਿਆਦਾ ਵਾਰੀ ਜਿਹੜੀ ਇੱਥੋਂ ਕਾਂਗਰਸ ਜਿਹੜੀ ਆ ਉਹੀ ਇੱਥੋਂ ਸੀਟ ਲੈ ਕੇ ਜਾਂਦੀ ਰਹੀ ਆ, ਪੱਕੀ ਜਦੋਂ ਸੀਟ ਜਿਹੜੀ ਮੰਨੀ, ਈਵਨ ਕਿ ਜਦੋਂ ਆਮ ਆਦਮੀ ਪਾਰਟੀ ਦਾ ਜਿਹੜਾ ਏਡਾ ਜ਼ਿਆਦਾ ਇੱਕ ਹਨੇਰੀ ਸੀ ਵਿਧਾਨ ਸਭਾ ਦੇ ਵਿੱਚ, ਉਸ ਵੇਲੇ ਵੀ ਇੱਥੋਂ ਜ਼ਿਆਦਾ ਸੀਟਾਂ ਜਿਹੜੀਆਂ ਕਾਂਗਰਸ ਨੂੰ ਗਈਆਂ। ਕਾਂਗਰਸ ਸੇਫ ਸਥਿਤੀ ਦੇ ਵਿੱਚ, ਜਿਹੜੀ ਪਾਰਟੀ ਸੇਫ ਸਥਿਤੀ ਦੇ ਵਿੱਚ ਆ, ਉਹ ਮੈਂ ਪਹਿਲਾਂ ਹੀ ਕਿਹਾ ਵੀ ਕਲੀਅਰ ਕੱਟ ਕੁਝ ਕਹਿਣਾ ਮੁਸ਼ਕਿਲ ਆ। ਕਾਂਗਰਸ ਸੰਦਰਭ ਦੇ ਵਿੱਚ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਉਹਨਾਂ ਦੀ ਪੁਰਾਣੀ ਸੀਟ ਸੀਗੀ, ਸੰਤੋਖ ਚੌਧਰੀ ਉਹਨਾਂ ਦਾ ਆਪਣਾ ਇੱਕ ਰੁਤਬਾ ਸੀਗਾ, ਉਹਨਾਂ ਦਾ ਪਿੰਡਾਂ ਦੇ ਵਿੱਚ ਅੱਜ ਵੀ ਕੇਡਰ ਹੈਗਾ ਆ, ਜਿੱਦਾਂ ਅਕਾਲੀਆਂ ਦਾ ਕੇਡਰ ਆ, ਕਾਂਗਰਸ ਦਾ ਕੇਡਰ ਵੀ ਅੱਜ ਹੈਗਾ ਆ। ਉੱਥੇ ਸ਼ਾਇਦ ਆਮ ਆਦਮੀ ਪਾਰਟੀ ਵਾਲੇ ਜਾਂ ਬੀਜੇਪੀ ਵਾਲੇ ਸ਼ਾਇਦ ਕਿਤੇ ਹਜੇ ਖੁਸਦੇ ਨਜ਼ਰ ਆ ਰਹੇ ਆ, ਚਲੋ ਉਹਨਾਂ ਤੇ ਆਪਾਂ ਨੂੰ ਨਹੀਂ ਜਾਂਦੇ ਹੈਗੇ। ਸੋ ਪਹਿਲੀ ਗੱਲ ਤਾਂ ਪੁਰਾਣੀ ਸੀਟ ਹੋਣ ਕਰਕੇ ਇਹਨਾਂ ਦੇ ਸ਼ਾਬਾਸ਼ ਹੈ, ਇਹਨਾਂ ਨੇ ਇੱਕ ਜੁਟਤਾ ਦਿਖਾਈ ਆ ਉੱਥੇ, ਕਾਮਾ ਰੌਲੀ ਨਹੀਂ ਪਾਈ ਹੈਗੀ ਕਿ ਤੂੰ ਮਾੜਾ ਤੂੰ ਚੰਗਾ, ਇਹਨੂੰ ਨਹੀਂ ਖੜਾ ਕੀਤਾ ਜਾਂ ਉਹਨੂੰ ਨਹੀਂ ਖੜਾ ਕੀਤਾ। ਸੋ ਕਾਂਗਰਸ ਦੇ ਲਈ ਸਿਰਫ ਇੱਕੋ ਹੀ ਚੀਜ਼ ਆ ਕਿ ਉਹਨਾਂ ਨੂੰ ਆਪਣੀ ਸਾਖ ਬਚਾਉਣੀ ਉੱਥੇ ਪੈਣੀ ਆ। ਜੇ ਅੱਜ ਕਾਂਗਰਸ ਉੱਥੇ ਸਾਖ ਨਹੀਂ ਬਚਾਉਂਦੀ, ਇਹ ਸੀਟ ਉਹਨਾਂ ਦੇ ਹੱਥੋਂ ਨਿਕਲ ਜਾਂਦੀ ਆ, ਫਿਰ ਮੇਰੇ ਖਿਆਲ ਇਹਨਾਂ ਦੇ ਵਿੱਚ ਹੁਣ ਬਹੁਤ ਵੱਡੀਆਂ ਫਿਰ ਗੱਲਾਂ ਨਿਕਲ ਕੇ ਆਉਣਗੀਆਂ ਕਿ ਸਾਨੂੰ ਤਾਂ ਤੁਸੀਂ ਪੁੱਛਿਆ ਨਹੀਂ ਸੀਗਾ, ਜਾਂ ਐ ਤਾਂ ਚੁੱਪ ਰਹਿ ਗਏ, ਜਾਂ ਇਹਦੀ ਜਗ੍ਹਾ ਏਦਾਂ ਕਰ ਲੈਂਦੇ ਜਾਂ ਏਦਾਂ ਕਰ ਲੈਂਦੇ। ਸੋ ਫਿਲਹਾਲ ਸਾਖ ਬਚਾਉਣ ਦੀ ਗੱਲ ਆ। ਬਾਕੀ ਤੁਸੀਂ ਕਿਹਾ ਸੀਗਾ ਕਿ ਜਿਸ ਟਾਈਮ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਪੂਰੀ ਸੋਚ ਉਹਦੀ ਹਵਾ ਝੁੱਲੀ ਸੀ, ਉਹਨਾਂ ਟਾਈਮਾਂ ਦੇ ਵਿੱਚ ਵੀ ਇਹਨਾਂ ਨੇ 5 ਸੀਟਾਂ ਉਹਦੇ ਵਿੱਚੋਂ ਖਿੱਚ ਲਈਆਂ ਸੀਗੀਆਂ। ਸੋ ਕੇਡਰ ਤਾਂ ਹੈਗਾ ਆ, ਤੇ ਪਲੱਸ ਇਹਨਾਂ ਕੋਲ ਜੇ ਉਹ ਕਹਿ ਲਓ ਕਿ ਇੱਕ ਹਮਦਰਦੀ ਵੋਟ ਇਸ ਟਾਈਮ ਜੇ ਚੱਲ ਗਈ ਆ ਤਾਂ ਇਹ ਇਹਨਾਂ ਦੇ ਖਾਤੇ ਪੈ ਵੀ ਸਕਦੀ। ਖੈਰ ਜੀ, ਦਲ ਬਦਲੀਆਂ ਦੀ ਆਪਾਂ ਗੱਲ ਕਰ ਲਈਏ ਤਾਂ ਸਾਡਾ ਸਾਹਿਬ ਕਿ ਦਲ ਬਦਲੀ ਵੀ ਬਹੁਤ ਹੋਏ ਆ। ਦੇਖੋ ਤੁਹਾਨੂੰ ਕਿਤੇ ਤਿੱਖੇ ਨਾ ਹੋ ਜਾਣ, ਦਲ ਬਦਲੀ ਸਿੱਧਾ ਕਹੀ ਜਾਂਦੇ ਆ। ਨਹੀਂ ਦੇਖੋ, ਸੁਸ਼ੀਲ ਕੁਮਾਰ ਰਿੰਕੂ ਦੀ ਆਪਾਂ ਗੱਲ ਕਰ ਲਈਏ, ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਆ। ਜਿਹੜੇ ਇੰਦਰ ਅਟਵਾਲ ਹੈਗੇ ਆ, ਉਹ ਵੀ ਅਕਾਲੀ ਦਲ ਨੂੰ ਛੱਡ ਕੇ ਜਿਹੜੇ ਅਟਵਾਲ ਸਾਹਿਬ ਜਿਹੜੇ ਹਿਸਾਬ ਇੱਥੋਂ ਰਹੇ ਆ, ਤੇ ਉਹਨਾਂ ਅਕਾਲੀ ਦਲ ਨੂੰ ਛੱਡ ਕੇ ਉਹ ਭਾਜਪਾ ਦੇ ਵੱਲੋਂ ਜਿਹੜੀ ਚੋਣ ਆ ਉਹ ਲੜ ਰਹੇ ਆ। ਸੁੱਖੀ ਸਾਹਿਬ ਦੀ ਆਪਾਂ ਗੱਲ ਕਰ ਰਹੀ ਆ, ਭਾਵੇਂ ਕਿ ਸਮਝੌਤਾ ਆ ਉਹ ਬੀਐਸਪੀ ਦੇ ਵਿੱਚੋਂ ਅਕਾਲੀ ਚ ਆਏ ਆ, ਭਾਵੇਂ ਉਹ ਚਲੋ ਇੱਕੋ ਹੀ ਜਿਹੜੀ ਗੱਲ ਆ। ਤੇ ਇਹ ਜਿਹੜਾ ਇਹਦਾ ਵੀ ਖਾਮਿਆਜਾ ਲੋਕਾਂ ਦੇ ਵਿੱਚ ਹੈਗਾ ਕਿ ਜਿਹੜਾ ਵਿਰੋਧ ਹੋ ਸਕਦਾ ਇਸ ਗੱਲ ਦਾ ਵੀ, ਕਿ ਲੋਕਾਂ ਨੂੰ ਜਿਹੜਾ ਲੱਗਦਾ ਯਾਰ ਇਹ ਸਾਡਾ ਬੰਦਾ ਨਹੀਂ। ਦੇਖੋ ਦਲਜੀਤ ਜੀ, ਲੋਕਾਂ ਦਾ ਜਿਹੜਾ ਦਿਮਾਗ ਹੈ, ਸੋਚ ਹੈ ਨਾ, ਵੰਡੀ ਤਾਂ ਹੋਈ ਆ। ਕੋਈ ਪਾਰਟੀ ਦੇ ਪਿੱਛੇ ਆ, ਕੋਈ ਬੰਦੇ ਦੇ ਪਿੱਛੇ ਆ, ਲੀਡਰ ਦੇ ਪਿੱਛੇ ਆ, ਤੇ ਕੋਈ ਕਹਿ ਲਾ ਕਿ ਨਹੀਂ ਇਹ ਮੇਰੀ ਕੌਮ ਦਾ, ਇਹ ਮੇਰੀ ਜਾਤੀ ਦਾ, ਮੈਂ ਤਾਂ ਇਹਦੇ ਨਾਲ ਹੀ ਜਾਣਾ ਆ। ਬੀਜੇਪੀ ਨੂੰ ਇਸ ਚੋਣਾਂ ਦੇ ਵਿੱਚ ਜੇ ਇੱਕ ਸਿੱਧੀ ਸ਼ਾਬਾਸ਼ ਦੇਣੀ ਬਣਦੀ ਹੋਵੇ, ਸਿੱਧੀ ਸ਼ਾਬਾਸ਼ ਉਹਨਾਂ ਨੂੰ ਇਹ ਨਹੀਂ ਬਣਦੀ ਕਿ ਉਹਨਾਂ ਨੇ ਜਿੱਤ ਜਾਣਾ ਆ ਜਾਂ ਉਹਨਾਂ ਨੇ ਹਾਰ ਜਾਣਾ ਆ।
ਬੀਜੇਪੀ ਨੇ ਇਹ ਵਾਲੀ ਜਿਹੜੀ ਚੋਣ ਆ ਪੂਰੀ ਸ਼ਿੱਦਤ ਨਾਲ ਲੜੀ ਆ, ਇਹ 'ਚ ਕੋਈ ਅਥਕਥਨੀ ਨਹੀਂ ਹੈਗੀ। ਉਹਨਾਂ ਨੇ ਪਿੰਡੂ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ ਤੇ ਸ਼ਹਿਰੀ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ। ਇਹ ਇਹਨਾਂ ਦੀ ਮਜਬੂਰੀ ਵੀ ਬਣਦੀ ਹੈ, ਕਿਉਂਕਿ ਜੇ ਉਹ ਪਿੰਡੂ ਵੋਟ ਦੀ ਕਾਟ ਨਹੀਂ ਮਾਰਦੇ, ਸ਼ਹਿਰੀ ਵੋਟ ਦੀ ਕਾਟ ਨਹੀਂ ਮਾਰਦੇ ਹੈਗੇ, ਤਾਂ ਇਹਦਾ ਮਤਲਬ ਉਹ ਬੀਐਸਪੀ ਜਾਂ ਅਕਾਲੀ ਦਲ ਦੇ ਵਿੱਚੋਂ ਵੋਟ ਬੈਂਕ ਨਹੀਂ ਲੈ ਕੇ ਆਏ, ਫਿਰ ਵੀ ਫਾਟੀ ਚੱਲ ਜਾਣਗੇ ਫਿਰ। ਲੇਕਿਨ ਇਹ ਕਹਾਣੀ ਸੰਗਰੂਰ ਦੇ ਵਿੱਚ ਦੁਹਰਾਈ ਨਹੀਂ ਗਈ ਸੀ। ਅਕਾਲੀ ਦਲ ਬੀਜੇਪੀ ਤੋਂ ਸੰਗਰੂਰ 'ਚ ਪਿੱਛੇ ਸੀਗਾ। ਸੋ ਦੂਸਰਾ ਜਿਹੜੇ ਇਹਨਾਂ ਨੇ ਪਿੰਡ ਆਪਣੇ ਬੂਥ ਲਾਉਣ ਦੀ ਗੱਲ ਕੀਤੀ ਆ, ਮੈਨੂੰ ਨਹੀਂ ਲੱਗਦਾ ਕਦੀ ਬੀਜੇਪੀ ਨੇ ਪਿੰਡ ਬੂਥ ਲਾਏ ਆ, ਲੇਕਿਨ ਇਹਨਾਂ ਨੇ ਇਸ ਵਾਰ ਕੋਸ਼ਿਸ਼ ਕੀਤੀ ਆ। ਉਹ ਖਾਲੀ ਗਏ ਆ ਜਾਂ ਭਰੇ ਗਏ ਆ, ਇਹ ਗੱਲਾਂ ਤੁਸੀਂ ਅਖਬਾਰਾਂ 'ਚ ਖੈਰ ਇਹ ਵੀ ਜਿੱਦਾਂ ਕਿਸਾਨ ਮੋਰਚੇ ਤੋਂ ਬਾਅਦ ਜਿਸ ਤਰੀਕੇ ਦਾ ਵਿਰੋਧ ਜਿਹੜਾ ਬੀਜੇਪੀ ਦਾ ਹੋਇਆ ਸੀ ਕਿ ਲੋਕੀ ਜਿਹੜਾ ਨਾ ਸੁਣਨਾ ਨਹੀਂ ਸੀ ਪਸੰਦ ਕਰਦੇ ਭਾਜਪਾ ਦਾ ਜਾਂ ਮੋਦੀ ਦਾ, ਇਸ ਵੇਲੇ ਕਹਿ ਲਓ ਕਿ ਕਾਫੀ ਟੱਕਰ ਜਿਹੜੀ ਆ ਦੇ ਰਹੀ ਆ, ਖਾਸ ਤੌਰ ਦੇ ਉੱਤੇ ਸ਼ਹਿਰੀ ਇਲਾਕਿਆਂ ਦੇ ਵਿੱਚ ਬੜਾ ਇੱਕ ਵੋਟ ਬੈਂਕ ਪੱਕਾ ਉਹਨਾਂ ਦਾ ਹੈਗਾ ਆ। ਇਹਦਾ ਇੱਕ ਤਰ੍ਹਾਂ ਦੇ ਨਾਲ ਇਹ ਵੀ ਆ ਕਿ ਬੀਜੇਪੀ ਸ਼ਾਇਦ ਸ਼ਕਤੀ ਪ੍ਰਦਰਸ਼ਨੀ ਕਰਦੀ ਹੋਵੇ ਕੱਲ ਨੂੰ ਅਕਾਲੀ ਦਲ ਦੇ ਨਾਲ ਜੇ ਆਪਾਂ ਸਮਝੌਤਾ ਕਰਨਾ ਆ ਤੇ ਉਹਦੇ ਕੋਲੋਂ ਜਿੱਦਾਂ ਪਹਿਲਾਂ 23 ਸੀਟਾਂ ਲੈਂਦੇ ਹੁੰਦੇ ਸੀ ਵਿਧਾਨ ਸਭਾ ਦੇ ਵਿੱਚ ਕਿ ਹੁਣ ਅਸੀਂ ਅੱਧ ਦੇ ਵਿੱਚ ਅਸੀਂ ਲੜਾਂਗੇ, ਸ਼ਾਇਦ ਇਹ ਵੀ ਇੱਕ ਉਹਨਾਂ ਦਾ ਕਟੀਰੀਆ ਹੋ ਸਕਦਾ। ਅਕਾਲੀ ਦਲ ਜਿੱਦਾਂ ਤੁਸੀਂ ਕਿਹਾ ਨਾ ਕਿ ਅਕਾਲੀ ਦਲ ਹਜੇ ਉਸੇ ਦੁਚਿੱਤੀ 'ਚ ਫਸਿਆ ਹੋਇਆ ਕਿ ਲੋਕਾਂ ਨੇ ਉਹਨੂੰ ਮਾਫੀਨਾਮਾ ਨਹੀਂ ਦਿੱਤਾ, ਕਿਉਂਕਿ ਕੋਰਟਾਂ ਕਚਹਿਰੀਆਂ ਨੇ ਕੀ ਸਜ਼ਾਵਾਂ ਦੇਣੀਆਂ ਜਾਂ ਕੀ ਫੈਸਲੇ ਕਰਨੇ ਆ ਉਹ ਤਾਂ ਹੁਣ ਦੂਰ ਦੀ ਕੌਡੀ ਹਜੇ। ਤੇ ਕੁਛ ਤਾਂ ਹੁਣ ਤੁਹਾਡੇ ਸਾਹਮਣੇ ਜਿੱਦਾਂ ਪ੍ਰਕਾਸ਼ ਸਿੰਘ ਬਾਦਲ ਮਹਿਰੂਮ ਉਹ ਚਲੇ ਗਏ ਆ, ਕੁਛ ਵਿੱਚ ਰਹਿ ਗਿਆ ਜਿਨ੍ਹਾਂ ਦੇ ਉੱਪਰ ਇਹ ਕੇਸ ਚੱਲਦੇ ਪਏ ਆ, ਪਤਾ ਨਹੀਂ ਕਦੋਂ ਇਹਨਾਂ ਦੇ ਫੈਸਲੇ ਹੋਣੇ ਆ। ਪਰ ਦੋਨਾਂ ਜਿਹੜੀਆਂ ਪਾਰਟੀਆਂ ਸੀਗੀਆਂ ਬੀਜੇਪੀ ਜਾਂ ਅਕਾਲੀ ਦਲ, ਉਹਨਾਂ ਨੇ ਇੱਕ ਪੈਂਤੜਾ ਜ਼ਰੂਰ ਖੇਲਿਆ ਕਿ ਆਪਣੇ ਆਪ ਨੂੰ ਅਲੱਗ ਕਰ ਲਿਆ। ਅਲੱਗ ਕਰਨ ਦਾ ਇੱਕ ਦਲਜੀਤ ਜੀ ਇਹ ਵੀ ਬਣ ਸਕਦਾ ਕਿ ਅਸੀਂ ਉਹਨਾਂ ਦਾ ਦੋਸ਼ ਕਿਉਂ ਚੱਕੀਏ। ਜੇ ਪੰਜਾਬ ਦੀ ਆਵਾਮ ਦੀ ਜ਼ਿਆਦਾ ਸੋਚ ਇਸ ਗੱਲ ਚੱਲੀ ਆ ਕਿ ਅਕਾਲੀਓ ਤੁਹਾਡੇ ਰਾਜ ਦੇ ਵਿੱਚ ਸਾਰਾ ਕੁਝ ਹੋਇਆ, ਤੁਸੀਂ ਸਮੇਂ ਸਿਰ ਇਹਨਾਂ ਚੀਜ਼ਾਂ ਦਾ ਇਨਸਾਫ ਨਹੀਂ ਕੀਤਾ, ਤੁਸੀਂ ਵਿੱਚ ਸ਼ਮੂਲੀਅਤ ਕੀਤੀ ਸੀਗੀ ਤੇ ਤੁਸੀਂ ਮਾੜੇ ਆ, ਅਸੀਂ ਤੁਹਾਨੂੰ ਦੋਸ਼ੀ ਠਹਿਰਾਤਾ ਕਿ ਆਮ ਲੋਕ ਰਾਏ ਆ। ਬੀਜੇਪੀ ਨੇ ਆਪਣੇ ਆਪ ਨੂੰ ਅਲੱਗ ਕਰਕੇ ਆਪਣਾ ਝੰਡਾ ਚੱਕ ਲਿਆ ਕਿ ਨਹੀਂ ਸਾਡੇ ਬਾਰੇ ਵੀ ਸੋਚੋ, ਅਸੀਂ ਥੋੜਾ ਸੀ ਇਹਨਾਂ ਦੇ ਨਾਲ, ਸਾਨੂੰ ਤੁਸੀਂ ਲੈ ਕੇ ਆਓਗੇ, ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਉੱਥੋਂ ਉਹ ਥੋੜੇ ਜਿੱਤਦੇ ਵੀ ਦਿਸਦੇ ਆ। ਤੀਸਰਾ, ਬੀਜੇਪੀ ਦੇ ਲੀਡਰਾਂ ਕੋ ਕਹਿਣ ਨੂੰ ਕੀ ਸੀ, ਹੋਰ ਕੋਈ ਦਲਜੀਤ ਜੀ ਕੋਈ ਖਾਸ ਗੱਲ ਨਹੀਂ ਸੀਗੀ। ਵੈਸੇ ਤਾਂ ਇਹ ਜਿਹੜੀ ਇਲੈਕਸ਼ਨ ਸੀਗੀ ਕਿਸੇ ਮੁੱਦੇ ਤੇ ਲੜੀਆਂ ਹੀ ਨਹੀਂ ਗਈਆਂ, ਮੈਂ ਸਾਫ਼ ਹੀ ਕਹਿ ਦਿੰਦਾ, ਕੋਈ ਮੁੱਦਾ ਸਾਹਮਣੇ ਨਹੀਂ ਆਇਆ। ਲੁਕਮਾ ਜਾਂ ਮਾੜਾ ਜਾਂ ਉਹ ਵੀ ਮੇਨ ਲੀਡਰ ਨੇ ਘੱਟ ਬੋਲਿਆ, ਪਿੱਛੋਂ ਆ ਕੇ ਕਿਸੇ ਨੇ ਆ ਕੇ ਬੋਲ ਦਿੱਤਾ। ਦੇਖ ਲਓ ਜੀ, ਫਿਰ ਦਿੱਲੀ ਦੇ ਵਿੱਚ ਤਾਂ ਹੁਣ ਸਾਡਾ ਫਿਰ ਰਾਜ ਆ, ਗਾਹਾਂ ਵੀ ਅਸੀਂ ਆਉਣਾ ਆ। ਇੱਕ ਦਾਬਾ ਵੋਟਾਂ ਦੇ ਪਾਤਾ ਕਿ ਜੇ ਤੁਸੀਂ ਸਾਨੂੰ ਇੱਥੇ ਮੌਕਾ ਦੇ ਦੋਗੇ ਤਾਲਮੇਲ ਫਿਰ ਸੋਹਣਾ ਬਣ ਜਾਊਗਾ, ਤੁਹਾਡਾ ਜੀਵਨ ਸਫਲਾ ਹੋ ਜਾਊਗਾ। ਇਸ ਤਰ੍ਹਾਂ ਦੇ ਲੱਛੇਦਾਰ ਭਾਸ਼ਣ ਵੀ ਦੇ ਦਿੱਤੇ ਆ। ਤੇ ਤੀਸਰਾ ਜਿਹੜੀ ਇੱਕ ਅਹਿਮ ਚੀਜ਼ ਆ, ਜੇ ਬੀਜੇਪੀ ਕੋਲ ਕੁਝ ਦੇਣ ਪਾਉਣ ਉੱਥੇ ਹੈ ਨਹੀਂ ਸੀ, ਜਾਂ ਉਹਨਾਂ ਨੇ ਮੰਨਿਆ ਸੀਗਾ ਕਿ ਅਸੀਂ ਕਿਹੜਾ ਕੋਈ ਸੀਟ ਜਿੱਤਣੀ ਆ, ਫਿਰ ਵੀ ਉਹਨਾਂ ਨੇ ਇੰਨੀ ਸ਼ਿੱਦਤ ਨਾਲ ਇਹ ਚੋਣ ਕਿਉਂ ਲੜੀ ਆ, ਉਹ ਵੀ ਇੱਕ 10 ਮਹੀਨੇ ਦੇ ਕੈਂਡੀਡੇਟ ਦੇ ਉੱਪਰ। ਤੇ ਉਸ ਤੋਂ ਬਾਅਦ ਤਾਂ 2024 'ਚ ਫਿਰ ਨਵੀਂ ਗੇਮ ਖੇਲਣੀ ਪੈਣੀ ਆ। ਉਹਦਾ ਦਲਜੀਤ ਜੀ ਇੱਕ ਸਿੱਧਾ ਔਰ ਸਾਫ਼ ਰੀਜ਼ਨ ਇਹੀ ਹੈ, ਇੱਕ ਰੀਜ਼ਨ ਇਹੀ ਆ ਕਿ ਆਪਣੇ ਆਪ ਨੂੰ ਅਲੱਗ ਕਰਕੇ ਦੱਸੋ ਕਿ ਭਾਈ ਜੀ ਇਹ ਦੋਸ਼ੀ ਆ ਤੇ ਇਹਨਾਂ ਨੂੰ ਮਨਾਨਾ ਸਜ਼ਾਵਾਂ ਦੇਣੀਆਂ ਦਿਓ, ਕੋਰਟ ਆਪਣੀਆਂ ਦਿੰਦੀ ਰਹਿਣਗੀਆਂ, ਸਾਡੇ ਬਾਰੇ ਥੋੜਾ ਹੋਰ ਹਿਸਾਬ ਨਾਲ ਸੋਚੋ, ਅਸੀਂ ਇਦਾਂ ਦੇ ਨਹੀਂ ਹੈਗੇ। ਦੂਸਰਾ ਇਹ ਆ, ਕੱਲ ਨੂੰ ਅਗਰ ਬੀਜੇਪੀ ਜਾਂ ਅਕਾਲੀ ਦਲ, ਜਿਸ ਤਰ੍ਹਾਂ ਦੇ ਹੁਣ ਸੁਰ ਨਿਕਲ ਕੇ ਵੀ ਆਇਆ ਸੀ, 2-3 ਲੀਡਰਾਂ ਦੇ ਬਿਆਨ ਵੀ ਆਇਆ ਕਿ ਅਸੀਂ ਇਕੱਠੇ ਹੋਣ ਜਾ ਰਹੇ ਹਾਂ, ਹੋ ਵੀ ਸਕਦੇ ਆ ਰਾਜਨੀਤਿਕ ਪਾਰਟੀਆਂ ਨੇ। ਜੇ ਬੀਐਸਪੀ ਦੇ ਨਾਲ ਅਕਾਲੀ ਦਲ ਦਾ ਮਿਲਵਰਤਨ ਸਹੀ ਨਾ ਹੋਇਆ, ਹੋ ਸਕਦਾ ਕੱਲ ਨੂੰ ਬੀਜੇਪੀ ਦੇ ਨਾਲ ਇਹਨਾਂ ਦਾ ਗੱਠਜੋੜ ਹੋ ਜਾਵੇ। ਬੀਜੇਪੀ ਨੇ ਨਾਲ ਜਾਂ ਅਕਾਲੀ ਦਲ ਦਾ ਜੇ ਗੱਠਜੋੜ ਸੰਭਵ ਹੋਇਆ ਤਾਂ ਉੱਥੇ ਇੱਕ ਸਮੀਕਰਨ ਦੇਖੀ ਜਾਊਗੀ ਕਿ ਵੋਟ ਬੈਂਕ ਕਿਹਦਾ ਜ਼ਿਆਦਾ ਆ, ਕੇਡਰ ਕਿਹਦਾ ਜ਼ਿਆਦਾ ਕੰਮ ਕਰ ਰਿਹਾ ਹੈ। ਕੇਡਰ ਜਿਹਦਾ ਕੰਮ ਕਰਦਾ ਹੋਊਗਾ ਤਾਂ ਉਹਨੂੰ ਵੋਟ ਬੈਂਕ ਜਾਏਗੀ। ਸੰਗਰੂਰ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਫਾੜੀ ਰਿਹਾ ਆ, ਅਕਾਲੀ ਦਲ ਸਾਬਤ ਨਹੀਂ ਕਰ ਸਕਿਆ ਕਿ ਅਸੀਂ ਤੁਹਾਡੇ ਨਾਲ ਖਰੇ ਹਾਂ। ਉੱਥੇ ਬੀਜੇਪੀ ਵਾਲੇ ਆਪਣੇ ਆਪ ਨੂੰ ਖਰਾ ਸਾਬਤ ਕਰ ਗਏ। ਬੀਜੇਪੀ ਨੇ ਜਾਣਬੁੱਝ ਕੇ ਇੱਥੇ ਜ਼ੋਰ ਲਾਇਆ ਹੋਇਆ, ਸੀਟ ਸ਼ਾਇਦ ਜਿੱਤਣ ਲਈ ਨਹੀਂ, ਅਕਾਲੀ ਦਲ ਨੂੰ ਇਹ ਦਿਖਾਉਣ ਦੇ ਲਈ ਕਿ ਅਸੀਂ ਤੁਹਾਡੇ ਨਾਲ ਇੱਥੇ ਵੀ ਬਿਹਤਰ ਹਾਂ। ਕੱਲ ਨੂੰ ਇਹ ਚਾਹੇ ਹਾਰ ਜਾਣ ਇਹ, ਲੇਕਿਨ ਚੌਥੇ ਦੇ ਵਿੱਚੋਂ ਤੀਜੇ ਨੰਬਰ ਤੇ ਬੀਜੇਪੀ ਆ ਜਾਂਦੀ ਹੈ ਜਾਂ ਇੱਕ ਨੰਬਰ ਅਕਾਲੀ ਦਲ ਪਿੱਛੇ ਖਿਸਕ ਜਾਂਦੇ ਆ, ਇਹ ਅਕਾਲੀ ਦਲ ਦੀ ਨਮੋਸ਼ੀ ਹੋਏਗੀ ਔਰ ਬੀਜੇਪੀ ਲਈ ਬਸ ਇੰਨੀ ਜਿੱਤ ਹੋਏਗੀ। ਜਦੋਂ ਕੱਲ ਨੂੰ ਇਹ ਮਿਲਵਰਤਨ ਕਰਨਗੇ, ਬੀਜੇਪੀ ਵਾਲੇ ਆਪਣੇ ਉੱਪਰ ਲੱਤ ਉੱਪਰ ਰੱਖਣਗੇ, ਸੀਟ ਮਨਮਰਜ਼ੀ ਦੀ ਲਿਆ ਕਰਨਗੇ ਕਿ ਅਸੀਂ ਤਾਂ ਤੁਹਾਡੇ ਨਾਲ ਖਰੇ ਆ। ਤੇ ਚਲੋ ਖੈਰ, ਮੈਂ ਲਾਸਟ ਦੇ ਵਿੱਚ ਇੱਕ ਤੁਸੀਂ ਦੱਸਦੇ ਆ ਵੀ ਅਹਿਮ ਇੱਕ ਕੈਂਡੀਡੇਟ ਇੱਥੇ ਹੈਗਾ ਨੀਟੂ ਸ਼ਟਰਾਂ ਵਾਲਾ, ਖਾਸ ਤੌਰ ਦੇ ਉੱਤੇ ਭਾਵੇਂ ਵੋਟਾਂ ਨਾ ਪਈਆਂ ਹੁਣ ਪਰ ਉਹਨੇ ਦਿਲ ਬਹੁਤ ਲਾਇਆ ਸੋਸ਼ਲ ਮੀਡੀਆ ਦੇ ਉੱਤੇ ਵੀ। ਤੇ ਚਲੋ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਵਿਚਾਰੇ ਨੇ 2 ਵਾਰੀ ਕੁੱਟ ਵੀ ਖਾਧੀ ਆ, ਭਾਵੇਂ ਵੋਟਾਂ ਮਿਲਣ ਨਾ ਮਿਲਣ, ਪਰ ਇੱਕ ਤਰ੍ਹਾਂ ਦੇ ਨਾਲ ਨੀਟੂ ਸ਼ਟਰਾਂ ਵਾਲਾ ਇਹ ਜ਼ਰੂਰ ਕਹਿਣ ਦੇ ਵਿੱਚ ਸਫਲ ਹੋਇਆ
ਕਿਉਂਕਿ ਪਹਿਲਾਂ ਲੋਕਾਂ ਨੂੰ ਇਹ ਲੱਗਦਾ ਹੈ ਵੀ ਸ਼ਾਇਦ ਅਸੀਂ ਤਾਂ ਲੜੇ ਨਹੀਂ ਸਕਦੇ। ਘੱਟੋ ਘੱਟ ਜੇ ਕਹੀਏ ਆਪਾਂ ਵੀ ਉਹਨੇ ਇੱਕ ਇਹ ਜਾਗਰਤੀ ਤਾਂ ਲਿਆਂਦੀ ਆ ਵੀ ਲੋਕਾਂ ਨੂੰ ਇਹ ਲੱਗਣ ਲੱਗਾ ਹਾਂ ਆਪਾਂ ਵੀ ਪੇਪਰ ਭਰ ਸਕਦੇ ਹਾਂ, ਇੰਡੀਪੈਂਡੈਂਟਲੀ ਅਸੀਂ ਵੀ ਕੁਝ ਕਰ ਸਕਦੇ ਹਾਂ। ਇੱਕ ਤਰ੍ਹਾਂ ਦੇ ਨਾਲ ਜ਼ਰੂਰ ਇਸ ਗੱਲ ਦਾ ਪ੍ਰਚਾਰ ਜਿਹੜਾ ਹੋਇਆ ਕਿ ਆਮ ਬੰਦਾ ਜਿਹੜਾ ਆ ਉਹ ਵੀ ਇਹਨਾਂ ਨੂੰ ਜਿਹੜੇ ਵੱਡੇ ਵੱਡੇ ਧੜੱਲੇਦਾਰ ਮੰਨੇ ਜਾਂਦੇ, ਕਿਉਂਕਿ ਇਹ ਕਰੋੜਾਂ ਦੀ ਗੇਮ ਹੁੰਦੀ ਆ, ਕਿ ਆਮ ਬੰਦਾ ਵੀ ਜੇ ਆ ਨਜ਼ਾਰਾ ਲੈਣ ਦੇ ਲਈ ਜ਼ਰੂਰ ਇੱਕ ਤਰ੍ਹਾਂ ਦੇ ਨਾਲ ਖੜ ਸਕਦਾ ਆ। ਜੇ ਦਲਜੀਤ ਜੀ ਮੰਨ ਲਓ ਜਦੋਂ ਸੰਗਰੂਰ ਦੀ ਇਲੈਕਸ਼ਨ ਹੋਈ ਆ ਜੀ, ਲੋਕਾਂ ਨੇ ਫਤਵਾ ਦੇ ਦਿੱਤਾ ਕਿ ਕੋਈ ਪਾਰਟੀ ਨਹੀਂ, ਨੋ ਪਾਰਟੀ, ਅਸੀਂ ਤਾਂ ਇਸ ਸੋਚ ਨੂੰ ਵੋਟ ਪਾਵਾਂਗੇ, ਉਸ ਸੋਚ ਨੂੰ ਕੱਲ੍ਹ ਸਿਮਰਜੀਤ ਸਿੰਘ ਮਾਨ ਨੇ ਕੈਸ਼ੇ ਕਰਨਾ ਕਹਿ ਸਕਦੇ ਹਾਂ, ਜਾਂ ਚਲੋ ਉਹਨਾਂ ਦੀ ਇਸ ਤਰ੍ਹਾਂ ਸੋਚ ਸੀਗੀ ਵੀ ਉਹਨਾਂ ਨਾਲ ਮੈਚ ਕਰਕੇ ਲੋਕਾਂ ਨੇ ਉਧਰ ਦੇ ਦਿੱਤਾ। ਮੰਨ ਲਓ ਉੱਥੇ ਸਿਮਰਜੀਤ ਸਿੰਘ ਮਾਨ ਨਹੀਂ ਸੀਗੇ, ਉੱਥੇ ਨੀਟੂ ਸ਼ਟ ਵਾਲਾ ਫਿੱਟ ਹੋ ਜਾਂਦਾ, ਜਿੱਤ ਗਿਆ ਸੀ ਨਾ। ਸੋਚ ਉਹ ਥੋੜਾ ਦੇਰ ਜਾਂ ਮਹੀਨਾ ਜਾਂ ਸਾਲ ਪਹਿਲਾਂ ਉਦਾਂ ਦੀ ਸੋਚ ਦੇ ਥੋੜੇ ਬਿਆਨ ਦਿੰਦਾ ਰਹਿੰਦਾ, ਸੋਚ ਜੁੜ ਜਾਣੀ ਸੀ, ਲੋਕਾਂ ਨੂੰ ਲੱਗਣਾ ਵੀ ਇਹ ਰਾਈਟ ਕੈਂਡੀਡੇਟ ਹੈ। ਸੋ ਇਹ ਮੌਕਾ ਮਿਲ ਸਕਦਾ ਕਿਤੇ। ਬਿਲਕੁਲ, ਕੋਈ ਨਹੀਂ, ਨੀਟੂ ਸ਼ਟਰ ਵਾਲੇ ਇੱਦਾਂ ਲੱਗੇ ਰਹੋ। ਘੱਟੋ ਘੱਟ ਜਿਹੜੇ ਇੱਕ ਹੁੰਦਾ ਨਹੀਂ ਕਿ ਆਪਾਂ ਇੱਕ ਫਿਲਮ ਦੇਖਦੇ ਆ ਜਾਂ ਸ਼ੇਕਸਪੀਅਰ ਦੇ ਜਿਹੜੇ ਡਰਾਮੇ ਆ ਉਹ ਦੇਖਦੇ ਆ, ਉਹ ਚ ਇੱਕ ਬੰਦਾ ਹੁੰਦਾ ਉਹ ਹਸਾਉਣ ਲਈ ਰੱਖਿਆ ਹੁੰਦਾ ਕਮੇਡੀਅਨ, ਤੇ ਇਹ ਜ਼ਰੂਰ ਨੀਟੂ ਸ਼ਟਰਾਂ ਵਾਲਾ ਲੋਕਾਂ ਦਾ ਵੀ ਇੰਟਰਸਟ ਜਿਹੜਾ ਵੋਟ ਪਾਉਂਦੇ ਨਹੀਂ ਪਾਉਂਦੇ ਉਹ ਬਾਅਦ ਦੀ ਗੱਲ ਆ, ਤੇ ਘੱਟੋ ਘੱਟ ਜਿਹੜਾ ਫਨ ਜ਼ਰੂਰ ਹੋ ਜਾਂਦਾ। ਖੈਰ ਦੋਸਤੋ 13 ਤਰੀਕ ਨੂੰ ਆਪਾਂ ਰਿਜ਼ਲਟ ਜਿਹੜੇ ਦੇਖਦੇ ਆ, ਖਾਸ ਤੌਰ ਤੇ ਅੱਜ ਜਿਹੜੇ ਇਸ ਗੱਲ ਵਿੱਚ ਡਿਸਕਸ਼ਨ ਲਸਾੜਾ ਸਾਹਿਬ ਨੇ ਜੋ ਕੁਝ ਦੱਸਿਆ ਉਹ 2024 ਦੀਆਂ ਚੋਣਾਂ ਦੇ ਵਿੱਚ ਕੀ ਹੋ ਸਕਦਾ, ਜਾਂ ਜਿਹੜੇ ਰਾਜਨੀਤਿਕ ਹਾਲਾਤ ਕਿੱਧਰ ਵੱਲ ਨੂੰ ਜਾ ਸਕਦੇ, ਕਿੱਧਰ ਵੱਲ ਨੂੰ ਕਰਵਟ ਲੈ ਸਕਦੇ ਆ। ਫਿਰ ਗੱਲਬਾਤ ਜਿਹੜੀ ਆ ਅਗਲੇ ਪ੍ਰੋਗਰਾਮ ਦੇ ਵਿੱਚ ਹੋਰ ਕਰਾਂਗੇ। ਹਰਜੀਤ ਲਸਾੜਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਟੂਡੀਓ ਦੇ ਵਿੱਚ ਆਏ। ਤੇ ਦਰਸ਼ਕੋ ਤੁਸੀਂ ਵੀ ਇੰਡੋਸ ਟੀਵੀ ਦੇ ਚੈਨਲ ਦੇ ਉੱਤੇ ਤੁਸੀਂ ਫੀਡਬੈਕ ਦੇ ਸਕਦੇ ਹੋ ਇਸ ਜਿਹੜੀ ਅੱਜ ਦੀ ਡਿਸਕਸ਼ਨ ਹੈ ਇਸ ਬਾਬਤ। ਮਿਲਾਂਗੇ ਹੁਣ ਅਗਲੇ ਪ੍ਰੋਗਰਾਮ ਦੇ ਵਿੱਚ, ਆਪਣਾ ਖਿਆਲ ਰੱਖਿਓ, ਰੱਬ ਰਾਖਾ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਦੋਸਤੋ ਅੱਜ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਆਏ ਹਾਂ ਜਲੰਧਰ ਇਲੈਕਸ਼ਨ ਦੇ ਬਾਰੇ। ਜਲੰਧਰ ਚੋਣਾਂ ਜਿਹੜੀਆਂ 10 ਤਰੀਕ ਨੂੰ ਵੋਟਾਂ ਪੈ ਗਈਆਂ, 54% ਦੇ ਕਰੀਬ ਜਿਹੜੀ VOTING ਉੱਥੇ ਹੋਈ ਆ। 13 ਤਰੀਕ ਨੂੰ ਰਿਜ਼ਲਟ ਜਿਹੜਾ ਉਹ ਆ ਜਾਣਾ ਆ, ਤੇ ਕੈਂਡੀਡੇਟਸ ਦੀ ਜਿਹੜੀ ਕਿਸਮਤ ਆ ਉਹ EVM ਮਸ਼ੀਨਾਂ ਦੇ ਵਿੱਚ ਕੈਦ ਹੋ ਗਈ ਆ। ਪਰ ਕਿਹੋ ਜਿਹੇ ਪੱਖ ਹੈਗੇ ਆ, ਬਾਈਪੋਲ ਵੀ ਜਿਹੜੇ ਆ ਆਉਣੇ ਸ਼ੁਰੂ ਹੋ ਗਏ ਆ, ਖਾਸ ਤੌਰ ਦੇ ਉੱਤੇ ਕਿਉਂਕਿ ਕਰਨਾਟਕ ਦੇ ਵਿੱਚ ਵੀ ਚੋਣਾਂ ਹੋਈਆਂ ਜਿੱਥੇ ਕਿ ਕਾਂਗਰਸ ਤੇ ਭਾਜਪਾ ਦੇ ਵਿੱਚ ਬਹੁਤ ਤਕੜੀ ਜਿਹੜੀ ਟੱਕਰ ਆ ਉੱਥੇ ਹੋਈ ਆ। ਤੇ ਨਾਲ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਹੈਂਗ ਜਿਹੜੀ ਮੈਜੋਰਟੀ ਆ ਉਹ ਸਾਰਿਆਂ ਨੂੰ ਮਿਲੇ, ਤੇ ਉਹਦੇ ਨਾਲ ਸ਼ਾਇਦ ਜਨਤਾ ਦਲ ਜਿਹੜਾ ਸੈਕੂਲਰ ਆ ਦੇਵੇ ਗੌੜਾ ਵਾਲਾ, ਤੇ ਹੋ ਸਕਦਾ ਉਹਨੂੰ ਵੀ ਕੁਛ ਨਾ ਕੁਛ ਜਿਹੜਾ ਉਹਦੇ ਵਿੱਚੋਂ ਪ੍ਰਾਪਤ ਹੋ ਜਾਵੇ, ਉਹਦੀ ਜਿਹੜੀ ਭੂਮਿਕਾ ਆ ਉਹ ਅਹਿਮ ਹੋ ਜਾਣੀ ਆ। ਪਰ ਅੱਜ ਦਾ ਜਿਹੜਾ ਮੁੱਦਾ ਆ ਆਪਾਂ ਜਲੰਧਰ ਬਾਈਪੋਲ ਦੇ ਅਕੋਰਡਿੰਗ ਰੱਖਾਂਗੇ, ਜਿੱਥੇ ਕਿ ਮਰਹੂਮ ਸੰਤੋਖ ਚੌਧਰੀ ਜਿਹੜੇ ਕਿ ਜਿੱਤੇ ਹੋਏ ਸੀ। ਰਾਹੁਲ ਗਾਂਧੀ ਦੀ ਕੰਪੇਨ ਜਿਹੜੀ ਚੱਲ ਰਹੀ ਸੀ ਜਦੋਂ ਉਹਨਾਂ ਨੇ ਰੋਡ ਸ਼ੋਅ ਜਿਹੜੇ ਇੱਧਰ ਕਰ ਰਹੇ ਸੀ, ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗਏ ਸੀ, ਉਸ ਦੇ ਦੌਰਾਨ ਉਹਨਾਂ ਨੂੰ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਜਿਹੜੀ ਹੋ ਗਈ ਸੀ। ਉਸ ਤੋਂ ਬਾਅਦ ਇਹ ਸੀਟ ਖਾਲੀ ਸੀ, ਭਾਵੇਂ ਕਿ ਸਿਰਫ 1 ਸਾਲ ਦੇ ਕਰੀਬ ਜਿਹੜਾ ਬਚਿਆ ਹੋਇਆ ਸੀ ਸਮਾਂ, ਪਰ ਕਿਉਂਕਿ 6 ਮਹੀਨੇ ਦੇ ਵਿੱਚ ਜਿਹੜੀ ਇਲੈਕਸ਼ਨਸ ਆ ਉਹ ਕਰਾਉਣੀਆਂ ਹੁੰਦੀਆਂ ਆ, ਉਸੇ ਆਧਾਰ ਦੇ ਉੱਤੇ ਜਿਹੜੀ ਇਲੈਕਸ਼ਨ ਆ ਉਹ ਹੋਈ ਆ। ਪਰ ਲੋਕਾਂ ਦਾ ਵੀ ਏਡਾ ਕੋਈ ਤਕੜਾ ਰੁਝਾਨ ਦੇਖਣ ਨੂੰ ਜਿਹੜਾ ਨਹੀਂ ਮਿਲਿਆ, ਕਿਉਂਕਿ ਇਹ ਸ਼ੋਅ ਹੀ ਕਰਦਾ 54% ਜਿਹੜੀ VOTING ਹੋਈ ਆ। ਤੇ ਖੈਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਚਰਚਾ ਜਿਹੜੀ ਕਰਾਂਗੇ, ਤੇ ਨਾਲ ਨੇ ਮੇਰੇ ਹਰਜੀਤ ਲਸਾੜਾ ਜੀ। ਹਰਜੀਤ ਲਸਾੜਾ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਤੇ ਲਸਾੜਾ ਸਾਹਿਬ VOTING ਦੇ ਵਿੱਚ ਕਿਉਂਕਿ ਆਪਣੇ ਹੁੰਦਾ ਆ ਵੀ ਬਹੁਤ ਜ਼ਿਆਦਾ VOTING, ਵੈਸੇ ਤਾਂ ਇਹ ਹੁੰਦਾ ਆ ਵੀ ਜਿੰਨੀ ਛੋਟੀ ਚੋਣ ਹੁੰਦੀ ਆ ਉਨੀ ਜਿਹੜੀ ਲੋਕਾਂ ਦੇ ਵਿੱਚ ਇਨਵੋਲਵਮੈਂਟ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ, ਖਾਸ ਤੌਰ ਤੇ ਜੇ ਆਪਾਂ ਸਰਪੰਚ ਦੀ ਗੱਲ ਕਰ ਲਈਏ ਉੱਥੇ ਬਹੁਤ ਜ਼ਿਆਦਾ VOTING ਹੁੰਦੀ ਆ। ਪਰ ਲੋਕ ਸਭਾ ਦੇ ਵਿੱਚ ਰੁਝਾਨ ਏਡਾ ਦੇਖਿਆ ਨਹੀਂ ਜਾਂਦਾ, ਪਰ ਬਾਈਪੋਲ ਹੋਈ ਆ ਤੇ ਏਡਾ ਰੁਝਾਨ ਜਿਹੜਾ ਆ ਬਹੁਤਾ ਚੱਲਿਆ ਨਹੀਂ ਲੋਕਾਂ ਦੇ ਵਿੱਚ, ਸ਼ਾਇਦ ਇਸ ਕਰਕੇ ਕਿ ਸਾਲ ਦੇ ਲਈ ਚਲੋ ਚੋਣਾਂ ਆ, ਤੇ 54% ਜਿਹੜੀ ਕਿਹੋ ਜਿਹਾ ਲੱਗਦਾ ਬਹੁਤ ਘੱਟ ਜਿਹੜੀ ਹੋਈ ਆ। ਜੀ ਦਲਜੀਤ ਜੀ, ਤੁਸੀਂ ਸਾਲ ਦਾ ਸਮਾਂ ਬੋਲਿਆ, ਵੈਸੇ 10 ਮਹੀਨੇ ਬਚੇ ਆ। 10 ਮਹੀਨੇ ਦਾ MP ਬਣਨਾ ਹੈ, 2024 ਤੁਹਾਡੀਆਂ ਬਰੂਹਾਂ ਦੇ ਉੱਪਰ ਖੜਾ ਆ। 54% ਦੀ ਤੁਸੀਂ ਗੱਲ ਕੀਤੀ ਆ, ਸੋ 54% ਰੁਝਾਨ ਕੋਈ ਐਡਾ ਨਹੀਂ ਹੈਗਾ, ਆਪਾਂ ਕਹਿੰਦੇ 50-50 ਰਹਿ ਗਿਆ ਆ। ਲੇਕਿਨ 2-3 ਚੀਜ਼ਾਂ ਇਹਦੇ ਵਿੱਚ ਦੇਖਣੇ ਵਾਲੀਆਂ ਆ ਕਿ ਲੋਕਾਂ ਨੇ ਚਾਹੇ ਰੁਝਾਨ ਘੱਟ ਲਾਇਆ, ਲੇਕਿਨ ਜਿਹੜੀਆਂ ਪਾਰਟੀਆਂ ਸੀਗੀਆਂ ਉਹਨਾਂ ਇਹਨਾਂ ਨੇ ਪੂਰਾ ਨਿੱਠ ਕੇ ਇਹਦੇ ਵਿੱਚ ਧਿਆਨ ਲਗਾਇਆ। ਗੱਲ ਕਿ ਵੀ ਇੱਜ਼ਤ ਦਾਅ ਤੇ ਲੱਗੀ ਹੋਈ ਸੀਗੀ। ਕੋਈ ਚਾਹੁੰਦਾ ਸੀਗਾ ਕਿ ਸਾਡੀ ਸੰਗਰੂਰ ਦੀ ਹਾਰ ਆ, ਅਸੀਂ ਇੱਥੋਂ ਦੁਬਾਰਾ ਦੁਹਰਾ ਨਾ ਦਈਏ। ਕਿਸੇ ਦਾ ਇਹ ਦਾਅ ਤੇ ਲੱਗਾ ਸੀਗਾ ਕਿ ਇਹ ਤਾਂ ਸਾਡੀ ਸੀਟ ਹੁੰਦੀ ਆ, ਕਿਤੇ ਅਸੀਂ ਹਾਰ ਕੇ ਤਾਂ ਨਮੋਸ਼ੀ ਬਹੁਤ ਹੋਣੀ ਆ। ਤਾਂ ਉਹਦੇ ਸੰਦਰਭ ਦੇ ਵਿੱਚ ਉਹ ਵਾਲੀ ਪਾਰਟੀ ਫਿਰ ਇਸ ਵਾਰ ਕਿਸੇ ਲੀਡਰ ਨੇ ਕੋਈ ਘਟੀਆ ਬਿਆਨ ਨਹੀਂ ਦਿੱਤਾ, ਜਾਂ ਇਹ ਨਹੀਂ ਉੱਥੇ ਸ਼ੋਅ ਕੀਤਾ ਕਿ ਅਸੀਂ ਆਪਸ ਵਿੱਚ ਲੜੇ ਹੋਏ ਆ।
ਚੁੱਪ ਚਪੀਤ ਇੱਕ ਦੂਸਰੇ ਨੂੰ ਸਮਰਥਨ ਦੇ ਕੇ ਚੋਣ ਲੜੀ। ਆਪਾਂ ਲੀਡਰ ਦੀ ਗੱਲ ਕਰ ਲਈ, ਬਿਆਨਾਂ ਦੀ ਗੱਲ ਕਰ ਲਈਏ, ਉਮੀਦਵਾਰ ਬਾਕੀ ਤਾਂ ਬੋਲਦੇ ਰਹੇ ਆ, ਜਿਹੜੇ ਵੱਡੇ ਲੀਡਰ ਆ ਉਹ ਦਿੰਦੇ ਰਹੇ ਆ ਬਿਆਨ, ਪਰ ਕੈਂਡੀਡੇਟ ਜਿੰਨੇ ਵੀ ਆ, ਚਾਹੇ ਉਹ ਕਾਂਗਰਸ ਦੇ ਸੀ, ਕਾਂਗਰਸ ਦੇ ਤੁਸੀਂ ਦੇਖੋ ਵੀ ਖਬਰਾਂ ਦੇ ਵਿੱਚ ਆਏ ਨਹੀਂ ਉਹ ਬੀਬੀ ਜੀ ਮਿਸਿਸ ਸੰਤੋਸ਼ ਚੌਧਰੀ, ਤੇ ਉਦੋਂ ਇਲਾਵਾ ਜਿੰਨੇ ਵੀ ਚਾਹੇ ਉਹ ਅਕਾਲੀ ਦਲ ਦੇ ਨੇ ਉਹਨਾਂ ਦਾ, ਜਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਨੇ, ਚਾਹੇ ਸੰਯੁਕਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੇ, ਕਿਸੇ ਦਾ ਵੀ ਬਿਆਨ ਜਿਹੜਾ ਆ ਬਿਆਨਬਾਜ਼ੀ ਆਈ ਨਹੀਂ। ਇਹ ਤੋਂ ਕੀ ਲੱਗਦੇ ਹੋ ਵੀ ਚੁੱਪ-ਚਾਪ ਜਿਹੇ ਇਹ ਚੋਣਾਂ ਦੇ ਵਿੱਚ ਮੁੱਦੇ ਜਿਹੜੇ ਰਹੇ ਆ? ਜੀ ਦਲਜੀਤ ਜੀ, ਬਹੁਤ ਅਹਿਮ ਤੁਸੀਂ ਵਿੱਚੋਂ ਇੱਕ ਹਿੱਸਾ ਕੱਢ ਲਿਆ ਆ ਵੀ ਸਾਰਾ ਚੁੱਪ-ਚਾਪ ਆ, ਲੇਕਿਨ ਉਸ ਚੁੱਪ-ਚਾਪ ਦੇ ਵਿੱਚ ਪੂਰਾ ਤਾਮਝਾਮ ਲੱਗਿਆ ਹੋਇਆ ਸੀਗਾ। ਇਸ ਚੁੱਪ-ਚਾਪ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਦੱਸਦਾ ਕਿ ਸਾਡੇ ਕੋਲ ਕੁੱਲ 19 ਉਮੀਦਵਾਰ ਸੀ, ਜਿਹਦੇ ਵਿੱਚ ਸਾਡੇ ਕੋਲ 15 ਮੇਲ ਤੇ 4 ਔਰਤਾਂ ਸੀਗੀਆਂ। ਤਕਰੀਬਨ 16,21,800 ਵੋਟਰ, ਜਿਹਦੇ ਵਿੱਚ ਸ਼ਹਿਰੀ ਆਬਾਦੀ ਜਿਹੜੀ ਵੋਟ ਸੀ 52.93 ਤੇ ਸਾਡੇ ਕੋਲ ਪਿੰਡੂ ਸੀਗੀ 47.07। ਤੇ ਜੇ ਦਲਿਤ ਭਾਈਚਾਰੇ ਦੀ ਆਪਾਂ ਗੱਲ ਕਰੀਏ ਤਾਂ 32% ਹਿੱਸਾ ਫਿਰ ਵੀ ਉੱਥੇ ਕਾਊਂਟ ਕਰਦਾ ਆ, ਜਲੰਧਰ ਦਾ ਜਿਹੜਾ ਪੂਰਾ ਏਰੀਆ। ਤੇ ਉਮੀਦਵਾਰ ਸਾਡੇ ਕੋਲ 19 ਜਿਨ੍ਹਾਂ ਨੇ ਆਪਣੀ ਕਿਸਮਤ ਅਜਮਾਉਣੀ ਆ। ਸੋ ਫਿਲਹਾਲ ਤਾਂ ਚਲੋ ਹੁਣ ਬਟਨਾਂ ਦੇ ਵਿੱਚ ਕੈਦ ਹੋ ਗਏ ਆ। ਬੀਜੇਪੀ ਦੇ ਸੀਗੇ ਸਾਡੇ ਕੋਲ ਇੰਦਰ ਇਕਬਾਲ ਅਟਵਾਲ ਹੋਣੀ, ਅਕਾਲੀ ਦਲ ਤੇ ਬੀਐਸਪੀ ਦਾ ਜਿਹੜਾ ਸਾਂਝਾ ਮੋਰਚਾ ਸੀਗਾ ਡਾਕਟਰ ਸੁਖੀ, ਮੈਨੂੰ ਲੱਗਦਾ ਉਹ ਆਪਣੇ ਕਲੀਨਿਕਾਂ ਨੂੰ ਛੱਡ ਕੇ ਹੁਣ ਵੋਟਾਂ ਵਾਲੇ ਹੋ ਗਏ ਆ, ਪਤਾ ਨਹੀਂ ਹੁਣ ਕਿਸ ਤਰ੍ਹਾਂ ਦਾ ਭਵਿੱਖ ਰਹੇਗਾ। ਤੇ ਸਾਡੇ ਕੋਲ ਆਮ ਆਦਮੀ ਪਾਰਟੀ ਦੇ ਸੀਗੇ ਸੁਸ਼ੀਲ ਕੁਮਾਰ ਰਿੰਕੂ, ਤੇ ਸਿਮਰਜੀਤ ਸਿੰਘ ਮਾਨ ਹੋਣਾ ਦਾ ਉਮੀਦਵਾਰ ਵੀ ਵੈਸੇ ਇਸ ਚੋਣਾਂ ਦੇ ਵਿੱਚ ਹੈਗਾ ਆ। ਮੈਨੂੰ ਨਹੀਂ ਲੱਗਦਾ ਉਹਦੀ ਬੈਕਫੁੱਟ ਤੇ ਸਪੋਰਟ ਦੇ ਉੱਪਰ ਇਹ ਮਾਨ ਸਾਹਿਬ ਆਪ ਆਏ ਆ ਕਦੀ ਖੁੱਲ ਕੇ, ਚਾਹੇ ਉਹ ਸੰਗਰੂਰ ਦੇ ਵਿੱਚ ਜਿੱਥੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਫਤਵਾ ਦੇ ਦਿੱਤਾ। ਉਹ ਅਸਲ ਦੇ ਵਿੱਚ ਕੀ ਆ ਕਿ ਉੱਥੇ ਪਾਰਟੀ ਨਹੀਂ ਕੋਈ ਹਰੀ ਸੀ ਦਲਜੀਤ ਜੀ, ਉੱਥੇ ਲੋਕਾਂ ਨੇ ਇੱਕ ਸੋਚ ਨੂੰ ਵੋਟ ਪਾਤੀ। ਉਹ ਸੀਗੀ ਦੀਪ ਸਿੱਧੂ ਦੀ ਮੌਤ ਐਕਸੀਡੈਂਟ ਜਿਹੜੀ ਹੋਈ ਆ, ਤੇ ਸਾਡੇ ਕੋਲ ਦੂਜੀ ਸੀਗੀ ਮੂਸੇਵਾਲੇ ਦੀ ਮੌਤ, ਜਿਹਦਾ ਕਹਿ ਲਓ ਕਿ ਨੰਗੀ ਅੱਖੀ ਕਤਲ ਕਰ ਦਿੱਤਾ ਗਿਆ। ਉਸ ਸੋਚ ਦਾ ਸਮਰਥਨ ਕਰ ਦਿੱਤਾ ਸੀਗਾ ਸਿਮਰਜੀਤ ਸਿੰਘ ਮਾਨ ਨੇ। ਤੇ ਇਸੇ ਕਰਕੇ ਮੈਨੂੰ ਲੱਗਦਾ ਕਿ ਜਿੰਨੀਆਂ ਉੱਥੇ ਪਾਰਟੀਆਂ ਹਾਰ ਕੇ ਗਈਆਂ, ਅਕਾਲੀ ਦਲ ਤਾਂ ਚਲੋ ਫਾਡੀ ਤੇ ਆ ਗਿਆ, ਉਹਨਾਂ ਨੇ ਇਸ ਗੱਲ ਦਾ ਸੋਗ ਹੀ ਨਹੀਂ ਮਨਾਇਆ। ਉਹਨਾਂ ਨੇ ਇੱਕੋ ਉਹਦਾ ਕਹਿ ਲਓ ਕਿ ਉੱਤਰ ਰੱਖ ਦਿੱਤਾ ਕਿ ਨਹੀਂ, ਇੱਥੇ ਸੋਚੇ ਹੋਰ ਕੰਮ ਕਰਕੇ ਸਾਡੀ ਹਾਰ ਹੀ ਹੈ ਨਹੀਂਗੀ। ਇਸੇ ਕਰਕੇ ਲੋਕ ਚਾਹੇ ਇੱਥੇ ਥੋੜੇ ਜਿਹਾ ਸ਼ਾਂਤੀ ਰਹਿ ਗਿਆ, ਚੁੱਪ ਰਹਿ ਗਿਆ, ਘੱਟ ਵੋਟਿੰਗ ਕਰਨ ਆਏ, ਲੇਕਿਨ ਪਾਰਟੀਆਂ ਦੀ ਆਪਣੀ ਨਾ ਕਹਿ ਲਓ ਕਿ ਉੱਥੇ ਕੜਿੱਕੀ ਫਸੀ ਹੋਈ ਹੈ ਕਿ ਅਸੀਂ ਉਹ ਜਿਹੜਾ ਲਾਂਭਾ ਆ, ਜਿੱਥੇ ਸਾਨੂੰ ਕੋਈ ਪਤਾ ਹੀ ਨਹੀਂ ਲੱਗਾ ਕਿ ਸਾਨੂੰ ਨਤਾਰ ਕਿਉਂ ਦਿੱਤਾ ਗਿਆ, ਇੱਥੇ ਅਸੀਂ ਜਿੱਤਣਾ ਹੀ ਜਿੱਤਣਾ ਆ। ਤੇ ਇਹਦੇ ਵਿੱਚ ਸਾਡੇ ਕੋਲ ਕਾਂਗਰਸ ਆਪਣਾ ਪੁਰਾਣਾ ਵਕਾਰ ਬਚਾਉਣਾ ਚਾਹੁੰਦੀ ਹੈ ਕਿ ਇਹ ਤਾਂ ਸਾਡੀ ਸੀਟ ਸੀਗੀ, ਸਾਡੇ ਇੱਥੇ ਵੋਟਾਂ ਹੋਣੀਆਂ। ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਸੰਗਰੂਰ ਵਾਲਾ ਉਹ ਜਿਹੜਾ ਕਲੇਸ਼ ਆ ਉਹ ਦੁਬਾਰਾ ਗੜਨਾ ਪਵੇ, ਇੱਥੋਂ ਸਾਨੂੰ ਪੁਸ਼ ਮਿਲੇ। ਤੇ ਬੀਜੇਪੀ ਨੂੰ ਇੱਥੇ ਇੱਕ ਹਲਕੀ ਸ਼ਾਬਾਸ਼ ਦੇਣੀ ਬਣਦੀ ਹੈ ਕਿ ਉਹਨਾਂ ਨੇ ਪਿੰਡ ਪਿੰਡ ਜਾ ਕੇ ਨਾ ਬੂਥ ਲਾਉਣ ਤੱਕ ਦੀ ਗੱਲ ਕੀਤੀ ਆ। ਇਹਦਾ ਮਤਲਬ ਸਾਨੂੰ ਇਹ ਦੇਖਣਾ ਪਊਗਾ ਕਿ ਜਿਹੜੀ ਇਹ ਜਿਮਨੀ ਚੋਣ ਹੋ ਕੇ ਹਟੀ ਆ ਮੌਜੂਦਾ, ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਮੌਜੂਦਾ ਹਕੂਮਤ ਨੇ ਕਿਆ ਖੱਟਿਆ, ਦੂਸਰਾ ਵਿਰੋਧੀ ਧਿਰ ਇਹਦੇ ਵਿੱਚ ਕਿੰਨੀ ਕੁ ਬਾਜੀ ਮਾਰ ਕੇ ਗਏ ਆ, ਤੇ ਤੀਸਰਾ ਇੱਕ ਜਿਹੜਾ ਫੈਕਟਰ ਆ ਕਿ ਜਿਹੜਾ ਬੀਜੇਪੀ ਅਕਾਲੀ ਦਲ ਤੇ ਬੀਐਸਪੀ ਦਾ ਆ। ਆਪਾਂ ਇਹਦੀ ਥੋੜੀ ਗਾਹਾਂ ਜਾ ਕੇ ਚਰਚਾ ਕਰਾਂਗੇ। ਜਿਹੜਾ ਵੋਟ ਬੈਂਕ ਦੀ ਕਹਿੰਦੇ ਨਾ ਰੇਸ਼ੋ ਟੁੱਟਦੀ ਆ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਮਾਰ ਬੀਜੇਪੀ ਅਕਾਲੀ ਦਲ ਤੇ ਬੀਐਸਪੀ, ਇਹ ਤਿੰਨਾਂ ਦੇ ਜਿਹੜਾ ਵੋਟ ਬੈਂਕ ਹੈ ਨਾ, ਉੱਥੇ ਇੱਕ ਸਮਾਨ ਜ਼ਿਆਦਾ ਬਚਣਾ ਆ। ਤੇ ਜੇ ਇਹ ਇੱਕ ਸਮਾਨ ਪੇਂਡੂ ਵੋਟ ਦਾ, ਸ਼ਹਿਰੀ ਵੋਟ ਦਾ ਤੇ ਦਲਿਤ ਵੋਟ ਦਾ, ਇਹ ਜੇ ਇੱਕ ਸਮਾਨ ਪੈ ਗਿਆ ਤਾਂ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਬੜੇ ਆਰਾਮ ਨਾਲ ਨਿੱਤਰ ਕੇ ਬਾਹਰ ਆਣਗੇ, ਚਾਹੇ ਥੋੜੀਆਂ ਵੋਟਾਂ ਨਾਲ ਨਿੱਤਰ ਕੇ। ਪਰ ਇਹ ਤਾਂ ਇੱਕ ਜ਼ਰੂਰ ਸਾਬਤ ਹੋਇਆ ਵੀ ਅਕਾਲੀ ਦਲ ਦੇ ਲਈ ਇੱਕ ਕਹਿ ਲਓ ਵੀ ਇੱਕ ਖੁਸ਼ੀ ਦਾ ਪਲ ਹੀ ਕਹਿ ਲਓ ਕਿ ਉਸ ਤਰੀਕੇ ਦਾ ਵਿਰੋਧ ਨਹੀਂ ਹੋਇਆ ਜਿੰਨਾ ਕਿ 2017 ਦੀਆਂ ਚੋਣਾਂ ਤੋਂ ਲਗਾਤਾਰ ਜਿਹੜਾ ਚੱਲਦਾ ਆ ਰਿਹਾ ਕਿ ਲੋਕੀ ਬਹੁਤ ਜ਼ਿਆਦਾ ਭੰਡਦੇ ਆ। ਪਰ ਇਸ ਵਾਰ ਜਿਹੜਾ ਉਮੀਦਵਾਰ ਵੀ ਸ਼ਾਇਦ ਸੁਖਵਿੰਦਰ ਸੁੱਖੀ, ਭਾਵੇਂ ਕਿ ਚਰਚਾ ਜਿਹੜੀ ਆ ਕਈ ਹੋਰ ਨਾਮਾਂ ਦੇ ਉੱਤੇ ਵੀ ਚੱਲਦੀ ਰਹੀ ਆ, ਈਵਨ ਕਿ ਬੀਐਸਪੀ ਨੂੰ ਵੀ ਇਹ ਸੀਟ ਦੇਣ ਲਈ ਛੱਡਣ ਲਈ ਉਹ ਤਿਆਰ ਪਹਿਲਾਂ ਚੱਲ ਰਹੀ ਸੀ ਗੱਲ, ਭਾਵੇਂ ਕਿ ਸੁਖਵਿੰਦਰ ਸੁੱਖੀ ਬੇਸਿਕਲੀ ਇਹ ਵੀ ਬੀਐਸਪੀ ਦੇ ਹੀ ਰਹੇ ਆ। ਪਹਿਲਾਂ ਚੋਣਾਂ ਕਾਫੀ ਲੜੀਆਂ ਇਹਨਾਂ ਨੇ, ਲੋਕ ਸਭਾ ਦੀਆਂ ਵੀ ਤੇ ਵਿਧਾਨ ਸਭਾ ਦੀਆਂ ਵੀ ਬੀਐਸਪੀ ਦੇ ਵੱਲੋਂ, ਪਰ ਉਹਨਾਂ ਨੂੰ ਜਿਹੜਾ ਉਤਾਰਿਆ ਗਿਆ। ਪਰ ਅਕਾਲੀ ਦਲ ਲਈ ਤਾਂ ਖੁਸ਼ੀ ਦੀ ਗੱਲ ਇਹ ਹੈਗੀ ਆ ਕਿ ਖਾਸ ਤੌਰ ਦੇ ਉੱਤੇ, ਕਿਉਂਕਿ ਜਿੱਦਾਂ ਦੱਸਿਆ ਵੀ ਬੀਐਸਪੀ ਇੱਕ ਬਹੁਤ ਵੱਡਾ, ਜਾਂ ਕਹਿ ਲਓ ਕਿ ਪੰਜਾਬ ਦਾ ਜੇ ਆਪਾਂ ਕੱਢਣਾ ਹੋਵੇ ਕਿ ਬੀਐਸਪੀ ਦਾ ਵੱਡਾ ਵੋਟ ਬੈਂਕ ਇਸ ਲੋਕ ਸਭਾ ਹਲਕੇ ਦੇ ਵਿੱਚ ਆ। ਕਿੱਦਾਂ ਲੱਗਦਾ ਹੈ ਕਿ ਤੁਹਾਨੂੰ ਬਈ ਟੱਕਰ ਤਾਂ ਫੇਰ ਵੀ ਮਜ਼ਬੂਤ ਹੈਗੀ ਆ ਅਕਾਲੀ ਦਲ ਦੀ? ਜੀ ਦਲਜੀਤ ਜੀ, ਅਕਾਲੀ ਦਲ ਦੇ ਉੱਪਰ ਜਾਣ ਤੋਂ ਪਹਿਲਾਂ ਨਾ ਆਪਾਂ ਸ਼ੁਰੂਆਤ ਕਰਾਂਗੇ ਮੌਜੂਦਾ ਹਕੂਮਤ ਦੇ ਉੱਪਰ, ਫਿਰ ਆਪਾਂ ਕਾਂਗਰਸ ਨੂੰ ਵੀ ਲੈ ਕੇ ਚੱਲਦੇ ਹਾਂ, ਕਿਉਂਕਿ ਜਦੋਂ ਅਕਾਲੀ ਦਲ ਨੂੰ ਆਪਾਂ ਨੂੰ ਦੱਸਣਾ ਪਏਗਾ ਨਾ, ਉਹਦੇ ਨਾਲ ਫਿਰ ਬੀਐਸਪੀ ਦਾ ਰੋਲ ਵੀ ਅਦਾ ਕਰਨਾ ਪਏਗਾ। 32% ਕਹਿੰਦੇ ਉਹਨਾਂ ਦਾ ਦਲਿਤ ਦਾ ਭਾਈਚਾਰਾ ਹੈਗਾ ਆ, ਇੱਕ ਪੱਕੀ ਵੋਟ ਮਾਰ ਕੇ ਚੱਲਦੇ ਆ।
ਤੇ ਇੱਕ ਫੈਕਟਰ ਸਾਨੂੰ ਇਹ ਵੀ ਦੇਖਣਾ ਪਏਗਾ ਕਿ ਹੁਣ ਉਹ ਜਿਹੜਾ ਨਾਮ ਹੈ ਨਾ ਬਲਕੌਰ ਸਿੰਘ, ਹੁਣ ਮੂਹਰੇ ਬਾਪੂ ਲੱਗ ਗਿਆ ਹੈ ਕਿ ਬਾਪੂ ਬਲਕੌਰ ਸਿੰਘ ਦਾ ਜਿਹੜੀਆਂ ਉੱਥੇ ਰੈਲੀਆਂ ਕਰ ਗਿਆ ਵੀ ਵੋਟ ਜਿਹਨੂੰ ਮਰਜ਼ੀ ਪਾ ਦਿਓ, ਪਰ ਮੌਜੂਦਾ ਜਿਹੜੀ ਸੂਬਾ ਸਰਕਾਰ ਹੈ ਉਹਨੂੰ ਵੋਟ ਨਾ ਪਾ ਦਿਓ। ਇਹ ਵੀ ਇੱਕ ਰਾਜਨੀਤਿਕ ਖੇਡ ਦੇਖਣੀ ਪੈਣੀ ਆ ਕਿ ਕਿਤੇ ਇਸ ਸੋਚ ਦੇ ਮਗਰ ਲਾ ਕੇ ਉਹ ਸੰਗਰੂਰ ਵਾਲਾ ਕਿਤੇ ਸੀਨਾ ਦੌਰਾ ਦਾ ਹਰਾ ਹੋ ਜਾਵੇ। ਸੋ ਪਹਿਲੀ ਗੱਲ ਤਾਂ ਦਲਜੀਤ ਦੇ ਵਿੱਚ ਇਹ ਸਮਝਣੇ ਵਾਲੀ ਗੱਲ ਆ ਕਿ ਜਦੋਂ ਕੋਈ ਚੋਣ ਹੁੰਦੀ ਆ, ਵੈਸੇ ਜਿਹੜੀਆਂ ਇਹ ਜਿਮਨੀ ਚੋਣਾਂ ਹੁੰਦੀਆਂ ਆ ਉਹ ਵੀ ਇੰਨੇ ਘੱਟ ਸਮੇਂ ਲਈ, ਜਿਹੜਾ 10 ਮਹੀਨੇ ਲਈ MP ਬਣਨਾ ਆ, ਵੈਸੇ ਸਰਕਾਰਾਂ ਇੰਨਾ ਜ਼ੋਰ ਲਾਉਂਦੀਆਂ ਨਹੀਂ ਹੁੰਦੀਆਂ, ਪਰ ਇੱਥੇ ਇੱਜ਼ਤ ਦਾ ਸਵਾਲ ਬਣ ਗਿਆ। ਇੱਜ਼ਤ ਨਾਲੋਂ ਵੀ ਜ਼ਿਆਦਾ ਜ਼ਰੂਰੀ ਇਹ ਹੁੰਦਾ ਹੈ ਵੀ ਜੇ ਤਾਂ ਮੁਕਾਬਲਾ ਦੋ ਪਾਸੜ ਮੁਕਾਬਲਾ ਹੋਵੇ, ਜਾਂ ਆ ਜਾਂ ਆਓ ਆ, ਫਿਰ ਤਾਂ ਸੀਨ ਪੱਤੇ ਕਲੀਅਰ ਹੁੰਦੇ ਆ। ਕਈ ਵਾਰ ਮੁਕਾਬਲਾ ਹੁੰਦਾ ਤਿਕੋਣਾ, ਤਿਕੋਣੇ ਦੇ ਵਿੱਚ ਸੀਨ ਕਲੀਅਰ ਹੋ ਜਾਂਦਾ, ਲੇਕਿਨ ਤਿਲਕਣਬਾਜ਼ੀ ਬੜੀ ਨਾ ਦਿਲਚਸਪ ਜਿਹੀ ਲੱਗਦੀ ਆ, ਨਜ਼ਾਰਾ ਆਉਂਦਾ ਆ, ਵੋਟਰਾਂ ਨੂੰ ਬਹੁਤ ਨਜ਼ਾਰਾ ਆਉਂਦਾ ਕਿ ਦੇਖੋ ਹੁਣ ਕਿੱਦਾਂ ਤੁਰੇ ਫਿਰਦੇ ਆ, ਘੁੰਮਦੇ ਫਿਰਦੇ ਆ। ਇੱਥੇ ਪੰਗਾ ਕੁਛ ਹੋਰੇ ਪੈ ਗਿਆ ਦਲਜੀਤ ਜੀ, ਚੁਕਾਉਣਾ ਮੁਕਾਬਲਾ ਬਣ ਗਿਆ। 4 ਕੈਂਡੀਡੇਟ ਤੁਹਾਡੇ ਨਿੱਤਰ ਕੇ ਸਾਹਮਣੇ ਆਏ ਹੋਏ ਆ, ਔਰ 4 ਕੈਂਡੀਡੇਟ ਇਸ ਕਰਕੇ ਫਸੇ ਹੋਏ ਆ ਕਿ ਸਿੱਧਾ ਹੀ ਸਿੱਧਾ ਇਹ ਆ ਕਿ ਜਿਹਦਾ ਵੋਟ ਬੈਂਕ ਕਿਸੇ ਨੇ ਕੱਟ ਕੇ ਖਾ ਲਿਆ ਉਹ ਗਿਆ, ਤੇ ਜਿਹੜਾ ਵੋਟ ਬੈਂਕ ਨਾਲ ਲੈ ਕੇ ਗਿਆ ਬਣਦਾ ਉਹਦਾ ਵੀ ਕੁਝ ਨਹੀਂ ਦਿਸਦਾ ਹੈਗਾ, ਕਿਉਂਕਿ ਉਹਦਾ ਆਪਣਾ ਵੋਟ ਬੈਂਕ ਵੀ ਹਜੇ ਘੱਟੇ ਹੀ ਆ। ਸੋ ਹੁਣ ਆਪਾਂ ਆਮ ਆਦਮੀ ਪਾਰਟੀ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ। ਪਹਿਲੀ ਗੱਲ ਤਾਂ ਕਲੀਅਰ ਕੱਟ ਦਲਜੀਤ ਜੀ, ਕਿਉਂਕਿ ਸਾਰਿਆਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਹੋਏਗਾ ਕਿ ਇਹ ਕੀ ਬੋਲਣਗੇ ਵੀ ਕਿਹੜੀ ਪਾਰਟੀ ਜਿੱਤੂ। ਮੈਂ ਪਹਿਲਾਂ ਹੀ ਕਲੀਅਰ ਕਰ ਦਵਾਂ ਕਿ ਜਦ ਚੁਕਾਉਣਾ ਮੁਕਾਬਲਾ ਹੁੰਦਾ ਨਾ, ਕਲੀਅਰ ਕੱਟ ਕੁਝ ਨਹੀਂ ਦਿਸਦਾ ਹੈਗਾ। ਇਹ ਤਾਂ ਹੁਣ ਜੋ ਲੋਕਾਂ ਨੇ 54% ਲੋਕਾਂ ਨੇ ਕੈਦ ਕਰ ਦਿੱਤਾ ਨਾ, ਪਤਾ ਨਹੀਂ ਉਹਦੇ ਵਿੱਚ ਕੀ ਕੈਦ ਕਰਤਾ, ਇਹ ਵਸੋਂ ਬਾਹਰ ਦੀ ਗੱਲ ਆ। ਪਰ ਇਹ ਜ਼ਰੂਰ ਹੁੰਦਾ ਲੋਕਾਂ ਦੇ ਮਨਾਂ ਦੇ ਵਿੱਚ ਕਿ ਜਿਹੜੀ ਆਪਾਂ ਸਮੀਕਰਨਾਂ ਦਲਜੀਤ ਦੇ ਸਕਦੇ ਹਾਂ, ਉਹੀ ਮੈਂ ਸਮੀਕਰਨਾਂ ਦੇ ਵਿੱਚੋਂ ਘੁਮਾਉਣ ਦੀ ਕੋਸ਼ਿਸ਼ ਕਰਦਾ। ਤੇ ਬਾਈ ਪੋਲ ਜਦੋਂ ਹੁੰਦੀ ਆ ਉਹ ਚ ਕਿਹਾ ਜਾਂਦਾ ਵੀ ਸੱਤਾਧਾਰ ਜਿੱਤਣ ਦੇ ਜ਼ਿਆਦਾ ਚਾਂਸਸ ਹੁੰਦੇ ਆ, ਪਰ ਇਸ ਵਾਰ ਜਿਹੜਾ ਆ ਉਹ ਇਹ ਚ ਵੀ ਚਲੋ ਦਲਜੀਤ ਜੀ ਆਪਾਂ ਸੱਤਾਧਾਰ ਤੋਂ ਸ਼ੁਰੂ ਕਰ ਲੈਂਦੇ ਹਾਂ ਫਿਰ। ਸੱਤਾਧਾਰ ਜਿਹੜੀ ਮੌਜੂਦਾ ਸਰਕਾਰ ਆ ਉਹਨੇ ਆਪਣਾ ਪੂਰਾ ਤਾਮਝਾਮ ਵਿੱਚ ਲਗਾਇਆ। ਉਹਨਾਂ ਦਾ ਤਾਮਝਾਮ ਲਗਾਉਣ ਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਖ ਸਕਦੇ ਵੀ ਕੇਜਰੀਵਾਲ ਜਲੰਧਰ ਆਏ ਨੇ, ਉਹਨਾਂ ਨੇ ਚੁੱਪ ਚਪੀਤੇ ਕਹਿ ਸਕਦਾ ਮੈਂ, ਪਿੰਡਾਂ ਦੇ ਸਰਪੰਚਾਂ ਨੂੰ ਕਾਲਾਂ ਗਈਆਂ, ਪਿੰਡਾਂ ਦੇ ਸਰਪੰਚ ਉੱਥੇ ਆਏ ਨੇ, ਚਾਹੇ ਉਹ ਕਿਸੇ ਹੋਰ ਸਰਕਾਰ ਦੇ ਹਮਾਇਤੀ ਸੀਗੇ ਜਾਂ ਹੋਰ ਕਿਸੇ ਪਾਰਟੀ ਸੀਗੇ, ਉਹਨਾਂ ਨੂੰ ਇੱਕ ਗੱਲ ਸਪਸ਼ਟ ਮੀਡੀਆ ਦੇ ਵਿੱਚ ਸਾਹਮਣੇ ਨਿਕਲ ਕੇ ਆਈ ਹੈ, ਕਹਿੰਦੇ ਵੀ ਦੇਖੋ ਸਾਲ ਹੋਇਆ ਆ, 4 ਸਾਲ ਪਏ ਆ, 4 ਸਾਲ ਤੁਹਾਡਾ ਸਾਡੇ ਨਾਲ ਬਾਹ ਪੈਣਾ, ਹੁਣ ਤੁਸੀਂ ਦੇਖ ਲਓ ਕਿੱਦਾਂ ਕਰਨੀ ਆ। ਅਸੀਂ ਤਾਂ ਤੁਹਾਡਾ ਚੰਗਾ ਹੀ ਸੋਚਾਂਗੇ, ਬਾਕੀ ਤੁਸੀਂ ਦੇਖ ਲਓ। ਹੁਣ ਇਹ ਕਿ ਸਲਾਹ ਆ, ਇਹ ਤਾਂ ਫਿਰ ਉਹੀ ਪੁਰਾਣੇ ਪੈਂਤੜੇ ਜਿਹੜੇ ਆ ਆਮ ਆਦਮੀ ਪਾਰਟੀ ਜਿਹੜੀ ਅਪਣਾ ਰਹੀ ਹੈ, ਇਹਦਾ ਵੀ ਤਾਂ ਕਹਿ ਲਓ ਕਿ ਗੁੜ ਦਿੱਤਾ ਆ ਥੋੜਾ ਜਿਹਾ, ਉਹ ਕਹਿੰਦੇ ਹੁੰਦੇ ਨਾ ਵੀ ਅੱਕ ਦਾ ਰਸ ਲਾ ਕੇ ਤੇ ਤੁਸੀਂ ਦੇਖ ਲਓ ਵੀ ਇਹ ਗੁੜ ਆ ਕਿ ਹੁਣ ਅੱਕ ਦਾ ਰਸ ਆ। ਇਹਦਾ ਵਿਰੋਧ ਵੀ ਦੱਬੀ ਸੁਰ ਦੇ ਵਿੱਚ ਹੋਇਆ ਕਿ ਤੁਸੀਂ ਸਲਾਹ ਦੇ ਰਹੇ ਹੋ, ਤੁਸੀਂ ਮਸ਼ਵਰਾ ਦੇ ਰਹੇ ਹੋ ਕਿ ਧਮਕੀ ਦੇ ਰਹੇ ਹੋ ਕਿ 4 ਸਾਲ ਅਜੇ ਪਏ ਆ, ਸਾਡੇ ਨਾਲ ਉੱਠਣਾ ਬੈਠਣਾ ਆ, ਵੀ ਦੇਖ ਲਓ ਕਿੱਦਾਂ ਕਰਨੀ ਆ। ਸੋ ਇੱਕ ਤਾਂ ਇਹ ਸਾਰਿਆਂ ਦੇ ਕੰਨੀ ਪਾਇਆ ਗਿਆ। ਦੂਜਾ ਦਲਜੀਤ ਜੀ ਇਹ ਚੈਲੰਜ ਆ ਆਮ ਆਦਮੀ ਪਾਰਟੀ ਦੇ ਲਈ, ਮੌਜੂਦਾ ਸੂਬਾ ਸਰਕਾਰ ਦੇ ਲਈ, ਕਿ ਜਿਹੜਾ ਸੰਗਰੂਰ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਧਕੇਲ ਕੇ ਲੋਕਾਂ ਨੇ ਇੱਕ ਸੋਚ ਦੇ ਮਗਰ ਵੋਟ ਪਾ ਕੇ ਇੱਕ ਕੈਂਡੀਡੇਟ ਨੂੰ ਜਿਤਾਤਾ, ਜਿਹੜਾ ਉੱਥੇ ਖੁਦ ਮੇਰੇ ਖਿਆਲ ਦਲਜੀਤ ਜੀ ਆਪ ਕਦੇ ਗਿਆ ਹੀ ਨਹੀਂ ਹੋਣਾ। ਇੱਕ ਕਹਿ ਲਓਗੇ ਕੰਪੇਨਿੰਗ ਕਰਨ ਜਾਣਾ ਹੁੰਦਾ ਆ, ਉਹ ਦੂਰ ਬੈਠੇ ਆਪਣੀ ਘੋੜੇ ਦੜਾ ਗਿਆ। ਉਸ ਨੂੰ ਕਵਰ ਅਪ ਕਰਨ ਦੇ ਲਈ ਉਸ ਹਾਰ ਨੂੰ, ਵੈਸੇ ਤਾਂ ਇਹਨਾਂ ਨੇ ਹਾਰ ਉਹ ਮੰਨਿਆ ਹੀ ਨਹੀਂ, ਉਹ ਤਾਂ ਕਹਿ ਰਹੇ ਵੀ ਉਹ ਸੋਚ ਇਹੋ ਜਿਹੀ ਚੱਲ ਗਈ ਆ, ਲੇਕਿਨ ਦਿਮਾਗ ਦੇ ਵਿੱਚ ਹੈਗਾ ਕਿ ਜੇ ਅਸੀਂ ਇੱਥੇ ਹਾਰ ਜਾਂਦੇ ਆ ਫੇਰ ਸਾਡੀ ਨਮੋਸ਼ੀ ਹੈਗੀ ਆ। ਸੋ ਇਹਦੇ ਵਿੱਚ ਹੁਣ ਜੇ ਆਮ ਆਦਮੀ ਪਾਰਟੀ ਦੀ ਹੁਣ ਗੱਲ ਕਰੀਏ ਤਾਂ ਖੋਰਾ ਦਲਜੀਤ ਜੀ ਆਮ ਆਦਮੀ ਪਾਰਟੀ ਨੂੰ ਸਿਰਫ ਇਸ ਗੱਲੋਂ ਲੱਗ ਸਕਦਾ ਆ, ਜੇ ਜਿਹੜੀ ਕਹਿੰਦੇ ਹੁੰਦੇ ਨਾ ਵੀ ਅਕਾਲੀ ਦਲ ਦੇ ਨਾਲ BSP ਤੇ ਉਧਰ BJP ਆ, ਕਿ ਵੋਟ ਬੈਂਕ ਜੇ ਕੱਟ ਵੱਢ ਹੋ ਗਈ ਉਹ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਜਾਏਗਾ। ਦੂਸਰਾ, ਮੌਜੂਦਾ ਜਿਹੜੀ ਸਰਕਾਰ ਹੁੰਦੀ ਆ ਉਹ ਕੋਲ ਆਪਣੀ ਮਸ਼ੀਨਰੀ ਹੁੰਦੀ ਆ, ਉਹਦੇ ਕੋਲ ਆਪਣੀ ਪਾਵਰ ਹੁੰਦੀ ਆ। ਖਬਰਾਂ 'ਚ ਵੀ ਕੁਝ ਸੁਣਨ ਨੂੰ ਮਿਲਿਆ, ਪਰ ਸਪਸ਼ਟ ਤੌਰ ਤੇ ਜੀ ਇਹਨਾਂ ਕੋਲ ਸਾਹਮਣੇ ਨਿਕਲ ਕੇ ਵੈਸੇ ਆਇਆ ਨਹੀਂ ਹੈਗਾ ਵੱਡੀਆਂ ਅਖਬਾਰਾਂ 'ਚ ਕਿ ਧੱਕਾ ਹੋਇਆ ਹੋਵੇ, ਲੇਕਿਨ ਉਦਾਂ ਹਲਕੇ ਪੱਧਰ ਤੇ ਕਾਂਗਰਸ ਨੇ ਵੀ ਫਲੋਰ ਲੈਵਲ ਤੋਂ ਚੱਲਦਾ। ਹਾਂਜੀ, ਤੇ ਉਹਦੇ ਹਿਸਾਬ ਨਾਲ ਆਪਾਂ ਦੇਖ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਫਿਰ ਪਲੜਾ ਭਾਰੀ ਹੋ ਵੀ ਸਕਦਾ ਜੇ ਦੋ ਚੀਜ਼ਾਂ ਮੈਚ ਕਰਨ। ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਦਾ ਜਿਹੜਾ ਇੱਕ ਹਮਦਰਦੀ ਵੋਟ ਕਹਿੰਦੇ ਹੁੰਦੇ ਆ ਵੀ ਜਦੋਂ ਕਿਸੇ ਦੀ ਡੈਥ ਹੁੰਦੀ ਆ ਉਹਦੇ ਪਰਿਵਾਰ ਨੂੰ ਇਸੇ ਕਰਕੇ ਸੀਟ ਜਿਹੜੀ ਆ ਦਿੱਤੀ ਜਾਂਦੀ, ਉਹਨੇ ਧਰਮ ਪਤਨੀ ਨੂੰ ਦੇ ਦਿੱਤੀ ਸੰਤੋਸ਼ ਚੌਧਰੀ ਦੇ, ਤੇ ਉਹ ਜਿਹੜਾ ਆ ਉਹਦਾ ਸੀਨ ਕਿੱਦਾਂ ਚੱਲਦਾ ਕਿ ਉਹ ਹਮਦਰਦੀ ਵੋਟ ਜਾਂ ਇਹ ਸੁਰੱਖਿਅਤ ਮੰਨੀ ਜਾਂਦੀ ਆ ਕਾਂਗਰਸ ਦੀ। ਬਹੁਤ ਜ਼ਿਆਦਾ ਵਾਰੀ ਜਿਹੜੀ ਇੱਥੋਂ ਕਾਂਗਰਸ ਜਿਹੜੀ ਆ ਉਹੀ ਇੱਥੋਂ ਸੀਟ ਲੈ ਕੇ ਜਾਂਦੀ ਰਹੀ ਆ ਪੱਕੀ, ਜਦੋਂ ਸੀਟ ਜਿਹੜੀ ਮੰਨੀ, ਈਵਨ ਕਿ ਜਦੋਂ ਆਮ ਆਦਮੀ ਪਾਰਟੀ ਦਾ ਜਿਹੜਾ ਏਡਾ ਜ਼ਿਆਦਾ ਇੱਕ ਹਨੇਰੀ ਸੀ ਵਿਧਾਨ ਸਭਾ ਦੇ ਵਿੱਚ, ਉਸ ਵੇਲੇ ਵੀ ਇੱਥੋਂ ਜ਼ਿਆਦਾ ਸੀਟਾਂ ਜਿਹੜੀਆਂ ਕਾਂਗਰਸ ਨੂੰ ਗਈਆਂ। ਕਾਂਗਰਸ ਸੇਫ ਸਥਿਤੀ ਦੇ ਵਿੱਚ
ਜਿਹੜੀ ਪਾਰਟੀ ਸੇਫ ਸਥਿਤੀ ਦੇ ਵਿੱਚ ਆ ਉਹ ਮੈਂ ਪਹਿਲਾਂ ਹੀ ਕਿਹਾ ਵੀ ਕਲੀਅਰ ਕੱਟ ਕੁਝ ਕਹਿਣਾ ਮੁਸ਼ਕਲ ਆ। ਕਾਂਗਰਸ ਸੰਦਰਭ ਦੇ ਵਿੱਚ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਉਹਨਾਂ ਦੀ ਪੁਰਾਣੀ ਸੀਟ ਸੀਗੀ, ਚੌਧਰੀ ਸੰਦੋਖ ਚੌਧਰੀ ਉਹਨਾਂ ਦਾ ਆਪਣਾ ਇੱਕ ਰੁਤਬਾ ਸੀਗਾ, ਉਹਨਾਂ ਦਾ ਪਿੰਡਾਂ ਦੇ ਵਿੱਚ ਅੱਜ ਵੀ ਕੇਡਰ ਹੈਗਾ ਆ, ਜਿੱਦਾਂ ਅਕਾਲੀਆਂ ਦਾ ਕੇਡਰ ਆ ਕਾਂਗਰਸ ਦਾ ਕੇਡਰ ਵੀ ਅੱਜ ਹੈਗਾ ਆ। ਉੱਥੇ ਸ਼ਾਇਦ ਆਮ ਆਦਮੀ ਪਾਰਟੀ ਵਾਲੇ ਜਾਂ ਬੀਜੇਪੀ ਵਾਲੇ ਸ਼ਾਇਦ ਕਿਤੇੋਂ ਹਜੇ ਖੁਸ਼ਤੇ ਨਜ਼ਰ ਆ ਰਹੇ ਆ, ਚਲੋ ਉਹਨਾਂ ਤੇ ਆਪਾਂ ਨਹੀਂ ਜਾਂਦੇ ਹੈਗੇ। ਸੋ ਪਹਿਲੀ ਗੱਲ ਤਾਂ ਪੁਰਾਣੀ ਸੀਟ ਹੋਣ ਕਰਕੇ ਇਹਨਾਂ ਦੀ ਸ਼ਾਬਾਸ਼ ਹੈ, ਇਹਨਾਂ ਨੇ ਇੱਕ ਜੁਟਤਾ ਦਿਖਾਈ ਆ ਉੱਥੇ, ਕਾਮਾ ਰੌਲੀ ਨਹੀਂ ਪਾਈ ਹੈਗੀ ਕਿ ਤੂੰ ਮਾੜਾ ਤੂੰ ਚੰਗਾ, ਇਹਨੂੰ ਨਹੀਂ ਖੜਾ ਕੀਤਾ ਜਾਂ ਉਹਨੂੰ ਨਹੀਂ ਖੜਾ ਕੀਤਾ। ਸੋ ਕਾਂਗਰਸ ਦੇ ਲਈ ਸਿਰਫ ਇੱਕੋ ਹੀ ਚੀਜ਼ ਆ ਕਿ ਉਹਨਾਂ ਨੂੰ ਆਪਣੀ ਸਾਖ ਬਚਾਉਣੀ ਉੱਥੇ ਪੈਣੀ ਆ। ਜੇ ਅੱਜ ਕਾਂਗਰਸ ਉੱਥੇ ਸਾਖ ਨਹੀਂ ਬਚਾਉਂਦੀ, ਇਹ ਸੀਟ ਉਹਨਾਂ ਦੇ ਹੱਥੋਂ ਨਿਕਲ ਜਾਂਦੀ ਆ, ਫਿਰ ਮੇਰੇ ਖਿਆਲ ਇਹਨਾਂ ਦੇ ਵਿੱਚ ਹੁਣ ਬਹੁਤ ਵੱਡੀਆਂ ਫਿਰ ਗੱਲਾਂ ਨਿਕਲ ਕੇ ਆਉਣਗੀਆਂ ਕਿ ਸਾਨੂੰ ਤਾਂ ਤੁਸੀਂ ਪੁੱਛਿਆ ਨਹੀਂ ਸੀਗਾ, ਜਾਂ ਐ ਤਾਂ ਚੁੱਪ ਰਹਿ ਗਏ, ਜਾਂ ਇਹਦੀ ਜਗ੍ਹਾ ਏਦਾਂ ਕਰ ਲੈਂਦੇ ਜਾਂ ਏਦਾਂ ਕਰ ਲੈਂਦੇ। ਸੋ ਫਿਲਹਾਲ ਸਾਖ ਬਚਾਉਣ ਦੀ ਗੱਲ ਆ। ਬਾਕੀ ਤੁਸੀਂ ਕਿਹਾ ਸੀਗਾ ਕਿ ਜਿਸ ਟਾਈਮ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਪੂਰੀ ਸੋਚ ਉਹਦੀ ਹਵਾ ਝੁੱਲੀ ਸੀ, ਉਹਨਾਂ ਟਾਈਮਾਂ ਦੇ ਵਿੱਚ ਵੀ ਇਹਨਾਂ ਨੇ 5 ਸੀਟਾਂ ਦੇ ਵਿੱਚੋਂ ਖਿੱਚ ਲਈਆਂ ਸੀਗੀਆਂ। ਸੋ ਕੇਡਰ ਤਾਂ ਹੈਗਾ ਆ, ਤੇ ਪਲੱਸ ਇਹਨਾਂ ਕੋਲ ਜੇ ਉਹ ਕਹਿ ਲਓ ਕਿ ਇੱਕ ਹਮਦਰਦੀ ਵੋਟ ਇਸ ਟਾਈਮ ਜੇ ਚੱਲ ਗਈ ਆ ਤਾਂ ਇਹ ਇਹਨਾਂ ਦੇ ਖਾਤੇ ਪੈ ਵੀ ਸਕਦੀ। ਖੈਰ ਜੀ, ਦਲ ਬਦਲੀਆਂ ਦੀ ਆਪਾਂ ਗੱਲ ਕਰ ਲਈਏ ਤਾਂ ਸਾਡਾ ਸਾਹਿਬ ਕਿ ਦਲ ਬਦਲੀ ਵੀ ਬਹੁਤ ਹੋਏ ਆ। ਦੇਖੋ ਤੁਹਾਨੂੰ ਕਿਤੇ ਤਿੱਖੇ ਨਾ ਹੋ ਜਾਣ, ਦਲ ਬਦਲੀ ਸਿੱਧਾ ਕਹੀ ਜਾਂਦੇ ਆ। ਨਹੀਂ ਦੇਖੋ, ਸੁਸ਼ੀਲ ਕੁਮਾਰ ਰਿੰਕੂ ਦੀ ਆਪਾਂ ਗੱਲ ਕਰ ਲਈਏ, ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਆ। ਜਿਹੜੇ ਇੰਦਰ ਅਟਵਾਲ ਹੈਗੇ ਆ ਉਹ ਵੀ ਅਕਾਲੀ ਦਲ ਨੂੰ ਛੱਡ ਕੇ, ਜਿਹੜੇ ਅਟਵਾਲ ਸਾਹਿਬ ਜਿਹੜੇ ਹਿਸਾਬ ਨਾਲ ਇੱਥੋਂ ਰਹੇ ਆ, ਤੇ ਉਹਨਾਂ ਅਕਾਲੀ ਦਲ ਨੂੰ ਛੱਡ ਕੇ ਉਹ ਭਾਜਪਾ ਦੇ ਵੱਲੋਂ ਜਿਹੜੀ ਚੋਣ ਆ ਉਹ ਲੜ ਰਹੇ ਆ। ਸੁੱਖੀ ਸਾਹਿਬ ਦੀ ਆਪਾਂ ਗੱਲ ਕਰ ਰਹੀ ਆ, ਭਾਵੇਂ ਕਿ ਸਮਝੌਤਾ ਆ ਉਹ BSP ਦੇ ਵਿੱਚੋਂ ਅਕਾਲੀ ਚ ਆਏ ਆ, ਭਾਵੇਂ ਉਹ ਚਲੋ ਇੱਕੋ ਹੀ ਜਿਹੜੀ ਗੱਲ ਆ। ਤੇ ਇਹ ਜਿਹੜਾ ਇਹਦਾ ਵੀ ਖਾਮਿਆਜਾ ਲੋਕਾਂ ਦੇ ਵਿੱਚ ਹੈਗਾ ਕਿ ਜਿਹੜਾ ਵਿਰੋਧ ਹੋ ਸਕਦਾ ਇਸ ਗੱਲ ਦਾ ਵੀ, ਕਿ ਲੋਕਾਂ ਨੂੰ ਜਿਹੜਾ ਲੱਗਦਾ ਯਾਰ ਇਹ ਸਾਡਾ ਬੰਦਾ ਨਹੀਂ। ਦੇਖੋ ਦਲਜੀਤ ਜੀ, ਲੋਕਾਂ ਦਾ ਜਿਹੜਾ ਦਿਮਾਗ ਹੈ, ਸੋਚ ਹੈ ਨਾ, ਵੰਡੀ ਤਾਂ ਹੋਈ ਆ। ਕੋਈ ਪਾਰਟੀ ਦੇ ਪਿੱਛੇ ਆ, ਕੋਈ ਬੰਦੇ ਦੇ ਪਿੱਛੇ ਆ, ਲੀਡਰ ਦੇ ਪਿੱਛੇ ਆ, ਤੇ ਕੋਈ ਕਹਿ ਲਾ ਕਿ ਨਹੀਂ ਇਹ ਮੇਰੀ ਕੌਮ ਦਾ, ਇਹ ਮੇਰੀ ਜਾਤੀ ਦਾ, ਮੈਂ ਤਾਂ ਇਹਦੇ ਨਾਲ ਹੀ ਜਾਣਾ ਆ। ਬੀਜੇਪੀ ਨੂੰ ਇਸ ਚੋਣਾਂ ਦੇ ਵਿੱਚ ਜੇ ਇੱਕ ਸਿੱਧੀ ਸ਼ਾਬਾਸ਼ ਦੇਣੀ ਬਣਦੀ ਹੋਵੇ, ਸਿੱਧੀ ਸ਼ਾਬਾਸ਼ ਉਹਨਾਂ ਨੇ ਇਹ ਨਹੀਂ ਬਣਦੀ ਕਿ ਉਹਨਾਂ ਨੇ ਜਿੱਤ ਜਾਣਾ ਆ ਜਾਂ ਉਹਨਾਂ ਨੇ ਹਾਰ ਜਾਣਾ ਆ। ਬੀਜੇਪੀ ਨੇ ਇਹ ਵਾਲੀ ਜਿਹੜੀ ਚੋਣ ਆ ਪੂਰੀ ਸ਼ਿੱਦਤ ਨਾਲ ਲੜੀ ਆ, ਇਹ 'ਚ ਕੋਈ ਅਥਕਤਨੀ ਨਹੀਂ ਹੈਗੀ। ਉਹਨਾਂ ਨੇ ਪੇਂਡੂ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ ਤੇ ਸ਼ਹਿਰੀ ਵੋਟ ਬੈਂਕ ਨੂੰ ਵੀ ਪ੍ਰਭਾਵਿਤ ਕੀਤਾ। ਇਹ ਇਹਨਾਂ ਦੀ ਮਜਬੂਰੀ ਵੀ ਬਣਦੀ ਹੈ, ਕਿਉਂਕਿ ਜੇ ਉਹ ਪੇਂਡੂ ਵੋਟ ਦੀ ਕਾਟ ਨਹੀਂ ਮਾਰਦੇ ਜਾਂ ਸ਼ਹਿਰੀ ਵੋਟ ਦੀ ਕਾਟ ਨਹੀਂ ਮਾਰਦੇ ਹੈਗੇ ਤਾਂ ਇਹਦਾ ਮਤਲਬ ਉਹ BSP ਜਾਂ ਅਕਾਲੀ ਦਲ ਦੇ ਵਿੱਚੋਂ ਵੋਟ ਬੈਂਕ ਨਹੀਂ ਲੈ ਕੇ ਆਏ, ਫਿਰ ਤਾਂ ਫਿਰ ਵੀ ਫਾੜੀ ਚੱਲ ਜਾਣਗੇ ਫਿਰ। ਲੇਕਿਨ ਇਹ ਕਹਾਣੀ ਸੰਗਰੂਰ ਦੇ ਵਿੱਚ ਦਹਾਈ ਨਹੀਂ ਗਈ ਸੀ। ਅਕਾਲੀ ਦਲ BJP ਤੋਂ ਸੰਗਰੂਰ 'ਚ ਪਿੱਛੇ ਸੀਗਾ। ਸੋ ਦੂਸਰਾ, ਜਿਹੜੇ ਇਹਨਾਂ ਨੇ ਪਿੰਡ ਆਪਣੇ ਬੂਥ ਲਾਉਣ ਦੀ ਗੱਲ ਕੀਤੀ ਆ, ਮੈਨੂੰ ਨਹੀਂ ਲੱਗਦਾ ਕਦੀ BJP ਨੇ ਪਿੰਡ ਬੂਥ ਲਾਏ ਆ, ਲੇਕਿਨ ਇਹਨਾਂ ਨੇ ਇਸ ਵਾਰ ਕੋਸ਼ਿਸ਼ ਕੀਤੀ ਆ। ਉਹ ਖਾਲੀ ਗਏ ਆ ਜਾਂ ਭਰੇ ਗਏ ਆ, ਇਹ ਗੱਲਾਂ ਤੁਸੀਂ ਅਖਬਾਰਾਂ 'ਚ ਖੈਰ ਇਹ ਵੀ ਜਿੱਦਾਂ ਕਿਸਾਨ ਮੋਰਚੇ ਤੋਂ ਬਾਅਦ ਜਿਸ ਤਰੀਕੇ ਦਾ ਵਿਰੋਧ ਜਿਹੜਾ BJP ਦਾ ਹੋਇਆ ਸੀ ਕਿ ਲੋਕੀ ਜਿਹੜਾ ਨਾ ਸੁਣਨਾ ਨਹੀਂ ਸੀ ਪਸੰਦ ਕਰਦੇ ਭਾਜਪਾ ਦਾ ਜਾਂ ਮੋਦੀ ਦਾ, ਇਸ ਵੇਲੇ ਕਹਿ ਲਓ ਕਿ ਕਾਫੀ ਟੱਕਰ ਜਿਹੜੀ ਆ ਦੇ ਰਹੀ ਆ, ਖਾਸ ਤੌਰ ਦੇ ਉੱਤੇ ਸ਼ਹਿਰੀ ਇਲਾਕਿਆਂ ਦੇ ਵਿੱਚ ਬੜਾ ਇੱਕ ਵੋਟ ਬੈਂਕ ਪੱਕਾ ਉਹਨਾਂ ਦਾ ਹੈਗਾ ਆ। ਇਹਦਾ ਇੱਕ ਤਰ੍ਹਾਂ ਦੇ ਨਾਲ ਇਹ ਵੀ ਆ ਕਿ BJP ਸ਼ਾਇਦ ਸ਼ਕਤੀ ਪ੍ਰਦਰਸ਼ਨੀ ਕਰਦੀ ਹੋਵੇ, ਕੱਲ ਨੂੰ ਅਕਾਲੀ ਦਲ ਦੇ ਨਾਲ ਜੇ ਆਪਾਂ ਸਮਝੌਤਾ ਕਰਨਾ ਆ ਤੇ ਉਹਦੇ ਕੋਲੋਂ ਜਿੱਦਾਂ ਪਹਿਲਾਂ 23 ਸੀਟਾਂ ਲੈਂਦੇ ਹੁੰਦੇ ਸੀ ਵਿਧਾਨ ਸਭਾ ਦੇ ਵਿੱਚ, ਕਿ ਹੁਣ ਅਸੀਂ ਅੱਧ ਦੇ ਵਿੱਚ ਅਸੀਂ ਲੜਾਂਗੇ, ਸ਼ਾਇਦ ਇਹ ਵੀ ਇੱਕ ਉਹਨਾਂ ਦਾ ਕ੍ਰਾਈਟੇਰੀਆ ਹੋ ਸਕਦਾ। ਅਕਾਲੀ ਦਲ, ਜਿੱਦਾਂ ਤੁਸੀਂ ਕਿਹਾ ਨਾ ਕਿ ਅਕਾਲੀ ਦਲ ਹਜੇ ਉਸੇ ਦੁਚਿੱਤੀ 'ਚ ਫਸਿਆ ਹੋਇਆ ਕਿ ਲੋਕਾਂ ਨੇ ਉਹਨੂੰ ਮਾਫੀਨਾਮਾ ਨਹੀਂ ਦਿੱਤਾ, ਕਿਉਂਕਿ ਕੋਰਟਾਂ ਕਚਹਿਰੀਆਂ ਨੇ ਕੀ ਸਜ਼ਾਵਾਂ ਦੇਣੀਆਂ ਜਾਂ ਕੀ ਫੈਸਲੇ ਕਰਨੇ ਆ ਉਹ ਤਾਂ ਹੁਣ ਦੂਰ ਦੀ ਕੌਡੀ ਹਜੇ। ਤੇ ਕੁਛ ਤਾਂ ਹੁਣ ਤੁਹਾਡੇ ਸਾਹਮਣੇ, ਜਿੱਦਾਂ ਪ੍ਰਕਾਸ਼ ਸਿੰਘ ਬਾਦਲ ਮਹਿਰੂਮ ਉਹ ਚਲੇ ਗਏ ਆ, ਕੁਛ ਵਿੱਚ ਰਹਿ ਗਿਆ ਜਿਨ੍ਹਾਂ ਦੇ ਉੱਪਰ ਇਹ ਕੇਸ ਚੱਲਦੇ ਪਏ ਆ, ਪਤਾ ਨਹੀਂ ਕਦੋਂ ਇਹਨਾਂ ਦੇ ਫੈਸਲੇ ਹੋਣੇ ਆ। ਪਰ ਦੋਨਾਂ ਜਿਹੜੀਆਂ ਪਾਰਟੀਆਂ ਸੀਗੀਆਂ BJP ਜਾਂ ਅਕਾਲੀ ਦਲ, ਉਹਨਾਂ ਨੇ ਇੱਕ ਪੈਂਤੜਾ ਜ਼ਰੂਰ ਖੇਲਿਆ ਕਿ ਆਪਣੇ ਆਪ ਨੂੰ ਅਲੱਗ ਕਰ ਲਿਆ। ਅਲੱਗ ਕਰਨ ਦਾ ਇੱਕ ਦਲਜੀਤ ਜੀ ਇਹ ਵੀ ਬਣ ਸਕਦਾ ਕਿ ਅਸੀਂ ਉਹਨਾਂ ਦਾ ਦੋਸ਼ ਕਿਉਂ ਚੱਕੀਏ। ਜੇ ਪੰਜਾਬ ਦੀ ਆਵਾਮ ਦੀ ਜ਼ਿਆਦਾ ਸੋਚ ਇਸ ਗੱਲ ਚੱਲੀ ਆ ਕਿ ਅਕਾਲੀ ਉਹ ਤੁਹਾਡੇ ਰਾਜ ਦੇ ਵਿੱਚ ਸਾਰਾ ਕੁਝ ਹੋਇਆ, ਤੁਸੀਂ ਸਮੇਂ ਸਿਰ ਇਹਨਾਂ ਚੀਜ਼ਾਂ ਦਾ ਇਨਸਾਫ ਨਹੀਂ ਕੀਤਾ, ਤੁਸੀਂ ਵਿੱਚ ਸ਼ਮੂਲੀਅਤ ਕੀਤੀ ਸੀਗੀ ਤੇ ਤੁਸੀਂ ਮਾੜੇ ਆ, ਅਸੀਂ ਤੁਹਾਨੂੰ ਦੋਸ਼ੀ ਠਹਿਰਾਤਾ ਕਿ ਆਮ ਲੋਕ ਰਾਏ ਆ। BJP ਨੇ ਆਪਣੇ ਆਪ ਨੂੰ ਅਲੱਗ ਕਰਕੇ ਆਪਣਾ ਝੰਡਾ ਚੱਕ ਲਿਆ ਕਿ ਨਹੀਂ, ਸਾਡੇ ਬਾਰੇ ਵੀ ਸੋਚੋ, ਅਸੀਂ ਥੋੜਾ ਸੀ ਇਹਨਾਂ ਦੇ ਨਾਲ, ਸਾਨੂੰ ਤੁਸੀਂ ਲੈ ਕੇ ਆਓਗੇ, ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਉੱਥੋਂ ਉਹ ਥੋੜੇ ਜਿੱਤਦੇ ਵੀ ਦਿਸਦੇ ਆ। ਤੀਸਰਾ, BJP ਦੇ ਲੀਡਰਾਂ ਕੋ ਕਹਿਣ ਨੂੰ ਕੀ ਸੀ, ਹੋਰ ਕੋਈ ਦਲਜੀਤ ਜੀ ਕੋਈ ਖਾਸ ਗੱਲ ਨਹੀਂ ਸੀਗੀ। ਵੈਸੇ ਤਾਂ ਇਹ ਜਿਹੜੀ ਇਲੈਕਸ਼ਨ ਸੀਗੀ ਕਿਸੇ ਮੁੱਦੇ ਤੇ ਲੜੀਆਂ ਹੀ ਨਹੀਂ ਗਈਆਂ, ਮੈਂ ਸਾਫ਼ ਹੀ ਕਹਿ ਦਿੰਦਾ, ਕੋਈ ਮੁੱਦਾ ਸਾਹਮਣੇ ਨਹੀਂ ਆਇਆ। ਲੁਕਮਾ ਜਾਂ ਮਾੜਾ ਜਾਂ ਉਹ ਵੀ ਮੇਨ ਲੀਡਰ ਨੇ ਘੱਟ ਬੋਲਿਆ, ਪਿੱਛੋਂ ਆ ਕੇ ਕਿਸੇ ਨੇ ਆ ਕੇ ਬੋਲ ਦਿੱਤਾ। ਦੇਖ ਲਓ ਜੀ, ਫਿਰ ਦਿੱਲੀ ਦੇ ਵਿੱਚ ਤਾਂ ਹੁਣ ਸਾਡਾ ਫਿਰ ਰਾਜ ਆ, ਗਾਹਾਂ ਵੀ ਅਸੀਂ ਆਉਣਾ ਆ। ਇੱਕ ਦਾਬਾ ਵੋਟਾਂ ਦੇ ਪਾਤਾ ਕਿ ਜੇ ਤੁਸੀਂ ਸਾਨੂੰ ਇੱਥੇ ਮੌਕਾ ਦੇ ਦੋਗੇ ਤਾਲਮੇਲ ਫਿਰ ਸੋਹਣਾ ਬਣ ਜਾਊਗਾ, ਤੁਹਾਡਾ ਜੀਵਨ ਸਫਲਾ ਹੋ ਜਾਊਗਾ। ਇਸ ਤਰ੍ਹਾਂ ਦੇ ਲੱਛੇਦਾਰ ਭਾਸ਼ਣ ਵੀ ਦੇ ਦਿੱਤੇ ਆ।
ਤੇ ਤੀਸਰਾ ਜਿਹੜੀ ਇੱਕ ਅਹਿਮ ਚੀਜ਼ ਆ, ਜੇ ਬੀਜੇਪੀ ਕੋਲ ਕੁਝ ਦੇਣ ਪਾਉਣ ਨੂੰ ਇੱਥੇ ਹੈ ਨਹੀਂ ਸੀ, ਜਾਂ ਉਹਨਾਂ ਨੇ ਮੰਨਿਆ ਸੀਗਾ ਕਿ ਅਸੀਂ ਕਿਹੜਾ ਕੋਈ ਸੀਟ ਜਿੱਤਣੀ ਆ, ਫੇਰ ਵੀ ਉਹਨਾਂ ਨੇ ਇੰਨੀ ਸ਼ਿੱਦਤ ਨਾਲ ਇਹ ਚੋਣ ਕਿਉਂ ਲੜੀ ਆ, ਉਹ ਵੀ ਇੱਕ 10 ਮਹੀਨੇ ਦੇ ਕੈਂਡੀਡੇਟ ਦੇ ਉੱਪਰ। ਤੇ ਉਸ ਤੋਂ ਬਾਅਦ ਤਾਂ 2024 ਚ ਫੇਰ ਨਵੀਂ ਗੇਮ ਖੇਲਣੀ ਪੈਣੀ ਆ। ਉਹਦਾ ਦਲਜੀਤ ਜੀ ਇੱਕ ਸਿੱਧਾ ਔਰ ਸਾਫ਼ ਰੀਜ਼ਨ ਇਹੀ ਹੈ ਜੀ, ਇੱਕ ਰੀਜ਼ਨ ਇਹੀ ਆ ਕਿ ਆਪਣੇ ਆਪ ਨੂੰ ਅਲੱਗ ਕਰਕੇ ਦੱਸੋ ਕਿ ਭਾਈ ਜੀ ਇਹ ਦੋਸ਼ੀ ਆ ਤੇ ਇਹਨਾਂ ਨੂੰ ਮਨਾਂ ਨਾਲ ਸਜ਼ਾਵਾਂ ਦੇਣੀਆਂ ਦਿਓ, ਕੋਰਟ ਆਪਣੀਆਂ ਦਿੰਦੀ ਰਹਿਣਗੀਆਂ, ਸਾਡੇ ਬਾਰੇ ਥੋੜਾ ਹੋਰ ਹਿਸਾਬ ਨਾਲ ਸੋਚੋ, ਅਸੀਂ ਇਦਾਂ ਦੇ ਨਹੀਂ ਹੈਗੇ। ਦੂਸਰਾ ਇਹ ਆ, ਕੱਲ ਨੂੰ ਅਗਰ ਬੀਜੇਪੀ ਜਾਂ ਅਕਾਲੀ ਦਲ, ਜਿਸ ਤਰ੍ਹਾਂ ਦੇ ਹੁਣ ਸੁਰ ਨਿਕਲ ਕੇ ਵੀ ਆਇਆ ਸੀ, 2-3 ਲੀਡਰਾਂ ਦੇ ਬਿਆਨ ਵੀ ਆਇਆ ਕਿ ਅਸੀਂ ਇਕੱਠੇ ਹੋਣ ਜਾ ਰਹੇ ਹਾਂ, ਹੋ ਵੀ ਸਕਦੇ ਆ ਰਾਜਨੀਤਿਕ ਪਾਰਟੀਆਂ ਨੇ, ਜੇ ਬੀਐਸਪੀ ਦੇ ਨਾਲ ਅਕਾਲੀ ਦਲ ਦਾ ਮਿਲਵਰਤਨ ਸਹੀ ਨਾ ਹੋਇਆ, ਹੋ ਸਕਦਾ ਕੱਲ ਨੂੰ ਬੀਜੇਪੀ ਦੇ ਨਾਲ ਇਹਨਾਂ ਦਾ ਗੱਠਜੋੜ ਹੋ ਜਾਵੇ। ਬੀਜੇਪੀ ਨੇ ਨਾਲ ਜਾਂ ਅਕਾਲੀ ਦਲ ਦਾ ਜੇ ਗੱਠਜੋੜ ਸੰਭਵ ਹੋਇਆ ਤਾਂ ਉੱਥੇ ਇੱਕ ਸਮੀਕਰਨ ਦੇਖੀ ਜਾਊਗੀ ਕਿ ਵੋਟ ਬੈਂਕ ਕਿਹਦਾ ਜ਼ਿਆਦਾ ਆ, ਕੇਡਰ ਕਿਹਦਾ ਜ਼ਿਆਦਾ ਕੰਮ ਕਰ ਰਿਹਾ ਹੈ। ਕੇਡਰ ਜਿਹਦਾ ਕੰਮ ਕਰਦਾ ਹੋਊਗਾ ਤਾਂ ਉਹਨੂੰ ਵੋਟ ਬੈਂਕ ਜਾਏਗੀ। ਸੰਗਰੂਰ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਫਾੜੀ ਰਿਹਾ ਆ, ਅਕਾਲੀ ਦਲ ਸਾਬਤ ਨਹੀਂ ਕਰ ਸਕਿਆ ਕਿ ਅਸੀਂ ਤੁਹਾਡੇ ਨਾਲ ਖਰੇ ਹਾਂ, ਉੱਥੇ ਬੀਜੇਪੀ ਵਾਲੇ ਆਪਣੇ ਆਪ ਨੂੰ ਖਰਾ ਸਾਬਤ ਕਰ ਗਏ। ਬੀਜੇਪੀ ਨੇ ਜਾਣਬੁੱਝ ਕੇ ਇੱਥੇ ਜ਼ੋਰ ਲਾਇਆ ਹੋਇਆ, ਸੀਟ ਸ਼ਾਇਦ ਜਿੱਤਣ ਲਈ ਨਹੀਂ, ਅਕਾਲੀ ਦਲ ਨੂੰ ਇਹ ਦਿਖਾਉਣ ਲਈ ਕਿ ਅਸੀਂ ਤੁਹਾਡੇ ਨਾਲ ਇੱਥੇ ਵੀ ਬਿਹਤਰ ਹਾਂ। ਕੱਲ ਨੂੰ ਇਹ ਚਾਹੇ ਹਾਰ ਜਾਣ ਇਹ, ਲੇਕਿਨ ਚੌਥੇ ਦੇ ਵਿੱਚੋਂ ਤੀਜੇ ਨੰਬਰ ਤੇ ਬੀਜੇਪੀ ਆ ਜਾਂਦੀ ਆ, ਜਾਂ ਇੱਕ ਨੰਬਰ ਅਕਾਲੀ ਦਲ ਪਿੱਛੇ ਖਿਸਕ ਜਾਂਦੇ ਆ, ਇਹ ਅਕਾਲੀ ਦਲ ਲਈ ਨਮੋਸ਼ੀ ਹੋਏਗੀ ਔਰ ਬੀਜੇਪੀ ਲਈ ਬਸ ਇੰਨੀ ਜਿੱਤ ਹੋਏਗੀ। ਜਦੋਂ ਕੱਲ ਨੂੰ ਇਹ ਮਿਲਵਰਤਨ ਕਰਨਗੇ, ਬੀਜੇਪੀ ਵਾਲੇ ਆਪਣੇ ਉੱਪਰ ਲੱਤ ਉੱਪਰ ਰੱਖਣਗੇ, ਸੀਟ ਮਨਮਰਜ਼ੀ ਦੀ ਲਿਆ ਕਰਨਗੇ ਕਿ ਅਸੀਂ ਤਾਂ ਤੁਹਾਡੇ ਨਾਲ ਖਰੇ ਆ। ਤੇ ਚਲੋ ਖੈਰ, ਮੈਂ ਲਾਸਟ ਦੇ ਵਿੱਚ ਇੱਕ ਤੁਸੀਂ ਦੱਸਦੇ ਆ ਵੀ ਅਹਿਮ ਇੱਕ ਕੈਂਡੀਡੇਟ ਇੱਥੇ ਹੈਗਾ ਨੀਟੂ ਸ਼ਟਰਾਂ ਵਾਲਾ, ਖਾਸ ਤੌਰ ਤੇ ਭਾਵੇਂ ਵੋਟਾਂ ਨਾ ਪਈਆਂ ਹੁਣ, ਪਰ ਉਹਨੇ ਦਿਲ ਬਹੁਤ ਲਾਇਆ ਸੋਸ਼ਲ ਮੀਡੀਆ ਦੇ ਉੱਤੇ ਵੀ। ਤੇ ਚਲੋ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਵਿਚਾਰੇ ਨੇ 2 ਵਾਰੀ ਕੁੱਟ ਵੀ ਖਾਧੀ ਆ, ਭਾਵੇਂ ਵੋਟਾਂ ਮਿਲਣ ਨਾ ਮਿਲਣ, ਪਰ ਇੱਕ ਤਰ੍ਹਾਂ ਦੇ ਨਾਲ ਨੀਟੂ ਸ਼ਟਰਾਂ ਵਾਲਾ ਇਹ ਜ਼ਰੂਰ ਕਹਿਣ ਦੇ ਵਿੱਚ ਸਫਲ ਹੋਇਆ, ਕਿਉਂਕਿ ਪਹਿਲਾਂ ਲੋਕਾਂ ਨੂੰ ਇਹ ਲੱਗਦਾ ਹੈ ਵੀ ਸ਼ਾਇਦ ਅਸੀਂ ਤਾਂ ਲੜੇ ਨਹੀਂ ਸਕਦੇ। ਘੱਟੋ ਘੱਟ ਜੇ ਕਹੀਏ ਆਪਾਂ ਵੀ ਉਹਨੇ ਇੱਕ ਇਹ ਜਾਗਰਤੀ ਤਾਂ ਲਿਆ